थले आ जाओ जरा कोई थले आ जाओ थले आके रास्ते जो पछाड़ के ना पीछे बड़ा बड़ा रास्ता वापस दे दो जी, तेरा रास्ता धक्का नहीं मारे मेरे कहने इधर हो पीछे थोड़ा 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 जगह दे दो जगह बस बड़ा भाई जी बहुत वड्डा उपराला और बहुत खुशी वाली गल है कि बहुत हज़ारां जिहड़े नौजवान ने अज इस उपराले दे विच पहुंचे ने और तुहाडा बहुत वड्डा उपराला। सब तो पहला की कहना चाहोगे? देखो वाहिगुरू जी का खालसा वाहिगुरू जी की फतेह। देखो मेरा कोई उपराला नहीं, ये महाराज सच्चे पातशाह की बख्शिश है। उन्होंने बुलाया, असीं उन्होंने सदे पे आए। मेरी जिहड़ी सेवा सतगुरु सच्चे पातशाह ने लाई है पूरी कर जी। अमरपाल जी एक वड्डी जिम्मेवारी होंदी है क्योंकि नौजवानों दे विच चेटक लग गई, अमृत छक लेना, अज सारे नौजवानों ने गुरु वाले बन जाना, पर एक जिम्मेवारी बहुत वड्डी हो जाती है। उस तो बाद खास तौर पर तुहाडे मोढिਆਂ ते जिहड़ी जिम्मेवारी तुसीं लैके आए हो, विदेश तो पंजाब पहुंचे, एक वड्डी जिम्मेवारी है तुहाडे कोल। की उम्मीद रखते हो ना नवे नौजवानों तो जिहड़े अज तुहाडे नाल साथी बन जा रहे हैं? देखो नौजवान पूरे जज्बे च ने ते नौजवानों का गुरु प्रेम पूरा है, सो इस करके मैनू पूरा भरोसा है गुरु साहब से कि वो नौजवानों के सिर पर हथ रख के साढ़े सारे अपने पंथ की सेवा कर
ਅਮਰਪਾਲ ਜੀ, ਕਿਉਂਕਿ ਇਹ ਗੁਰੂ ਨਾਲ ਜੁੜੀ ਹੋਈ ਗੱਲ ਹੈ ਤਾਂ ਇੱਕ ਟੀਚਾ ਮਿਥਿਆ ਜਾਂਦਾ। ਤੁਸੀਂ ਵੀ ਕਿਹਾ ਸੀ ਕਿ ਮੇਰਾ ਇੱਕ ਟੀਚਾ ਹੈ, ਟੀਚੇ ਨੂੰ ਮਿੱਥ ਕੇ ਇਹ ਸਾਰਾ ਕੁਝ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਵਾਲੇ ਬਣਨਾ ਜ਼ਰੂਰੀ ਹੈ, ਇਹ ਵੀ ਤੁਸੀਂ ਕਿਹਾ ਸੀਗਾ। ਇਸ ਟੀਚੇ ਵਾਸਤੇ ਜਿਹੜਾ ਮੇਰਾ ਸਵਾਲ ਹੈ ਕਿ ਇਸ ਟੀਚੇ ਵਾਸਤੇ ਇੱਕ ਵੱਡੀ ਜ਼ਿੰਮੇਵਾਰੀ ਆ ਉਹਨਾਂ ਨੌਜਵਾਨਾਂ 'ਤੇ ਵੀ, ਕਿਉਂਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਜਿਹਨੇ ਟੀਚਾ ਮਿਥਿਆ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਖੜੀਆਂ ਨੇ। ਨੌਜਵਾਨਾਂ ਨੂੰ ਇਹ ਸਮਝਾ ਸਕੇ ਹੋ ਜਾਂ ਸਮਝਾ ਸਕੋਗੇ ਕਿ ਜਿਸ ਰਾਹ ਤੇ ਜਾ ਰਹੇ ਹੋ ਜਾਂ ਇਸ ਰਾਹ ਨੂੰ ਹਮੇਸ਼ਾ ਹੀ ਸਟੇਟ ਨੇ ਗਲਤ ਮੰਨਿਆ, ਹਮੇਸ਼ਾ ਹੀ ਵਿਰੋਧ ਕੀਤਾ ਔਰ ਵਿਰੋਧ ਕਰਕੇ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਆਪਣੇ ਤੰਤਰ ਰਚੇ, ਕੀ ਨੌਜਵਾਨਾਂ ਨੂੰ ਇਹ ਗੱਲ ਸਮਝਾ ਸਕੇ ਹੋ ਕਿ ਇਹ ਰਾਹ ਜ਼ਰੂਰ ਕਿਤੇ ਨਾ ਕਿਤੇ ਕੰਡਿਆਂ ਦਾ ਤਾਜ ਹੈ? ਦੇਖੋ, ਅਸੀਂ ਪਹਿਲਾਂ ਕਿਹਾ ਬਾਣੀ ਦਾ ਫਰਮਾਨ ਹੈ, ਪਹਿਲਾ ਮਨ ਕਬੂਲ ਜੀਵਨ ਕੀ ਸ਼ੁਰੂਆਤ ਹੋ ਸਭਨਾ ਕੀ ਰੇਣਕਾ ਆਓ ਹਮਾਰੇ ਪਾਸ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ ਹੈ ਤੇ ਇਹ ਫਰਮਾਨ ਕੀਤਾ। ਸੋ ਨੌਜਵਾਨ ਭਲੀ ਭਾਂਤ ਜਾਣੂ ਨੇ ਕਿਹੜੇ ਰਾਹ ਤੇ ਤੁਰ ਰਹੇ ਆ। ਹਿੰਦੁਸਤਾਨ ਦੀ ਹਕੂਮਤ ਇਹ ਸੋਚੇ ਕਿ ਸਿੱਖਾਂ ਨੂੰ ਹੱਕ ਦੇਣੇ ਕਿ ਨਹੀਂ। ਪਰ ਉਹਨਾਂ ਨੇ ਹਮੇਸ਼ਾ ਹੀ, ਅਮਰਪਾਲ ਜੀ, ਮੈਂ ਉਹੀ ਸਵਾਲ ਆ ਕਿ ਉਹਨਾਂ ਨੇ ਹਮੇਸ਼ਾ ਹੀ ਅੱਗੇ ਨਹੀਂ ਵਧਣ ਦਿੱਤਾ ਕਿਸੇ ਨੂੰ ਵੀ, ਜਿਹੜਾ ਇਹ ਸੋਚ ਲੈ ਕੇ ਚੱਲਿਆ। ਜਿਹੜਾ ਉਹਨਾਂ ਦੀ ਅੱਖ 'ਚ ਰੜਕਣ ਲੱਗ ਗਿਆ, ਉਹਨਾਂ ਨੇ ਕੋਈ ਵੀ ਢੰਗ ਤਰੀਕਾ ਅਪਣਾਇਆ, ਉਸ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਮੇਰੇ ਗਿਆਨ ਜਾਂ ਮੇਰੇ ਆਇਆ ਪੰਥ ਮੇਰੇ ਜਾਣ ਤੋਂ ਬਿਨਾਂ ਕਿਤੇ ਬੰਦ ਨਹੀਂ ਹੋ ਜਾਣਾ। ਮੇਰੇ ਵਰਗੇ ਹਜ਼ਾਰਾਂ ਲੋਕ ਇੱਥੇ ਆਉਣਗੇ ਜਿਹਦੀ ਸਤਿਗੁਰੂ ਸੱਚੇ ਪਾਤਸ਼ਾਹ ਸੇਵਾ ਲਾਉਣਗੇ। ਸੋ ਨਾ ਤੇ ਮੇਰੇ ਗਿਆਨ ਤੋਂ ਮਸਿਆ ਲੱਗਣ ਹਟਣੀ ਹੈ। ਮਹਾਰਾਜ ਨੇ ਕਿਸੇ ਨਾ ਕਿਸੇ ਦੀ ਸੇਵਾ ਲਾ ਕੇ ਪੰਥ ਦੀ ਆਵਾਜ਼ ਬੁਲੰਦ ਕਰਨੀ ਹੈ। ਜਿੰਨਾ ਚਿਰ ਰਾਜ ਭਾਗ ਨਹੀਂ ਆਉਂਦਾ, ਖਾਲਸੇ ਰਾਜ ਨਹੀਂ ਹੁੰਦਾ, ਨੌਜਵਾਨ ਨਹੀਂ ਆਉਂਦਾ। ਟੀਚਾ ਸਿੱਧਾ, ਸਿੱਧਾ ਬਿਲਕੁਲ ਸਿੱਧਾ ਟੀਚਾ, ਰਾਜ ਕਰੇਗਾ ਖਾਲਸਾ ਕੀ ਰਹੇ। ਠੀਕ ਹੈ। ਤਾਂ ਬੋਲੇ ਸੋ ਨਿਹਾਲ। ਮੇਰੇ ਹੋ ਜਾ ਪਿੱਛੇ ਭਾਈ, ਅੱਗੇ ਰਸਤਾ ਆ ਮੜਾ ਸੱਜੇ ਮੜਾ ਬਾਰੇ ਖੋਲੋ ਜੋ ਮੜਾ धीरे थोड़ा धीरे चलो चलो ਆਪਾਂ ਜਿੱਥੇ ਮਰਜ਼ੀ ਭਟਕਦੇ ਫਿਰੀਏ, ਚਾਹੇ ਵੈਸਟ ਜਿਹੜੀ ਹੋਵੇਗੀ ਉੱਥੇ ਤੁਰ ਪਈਏ। ਜਿਹੜੀ ਸਿੱਖ ਨੂੰ ਜਿਹੜੀ ਸ਼ਾਂਤੀ ਹੈ ਤੇ ਮੁਕਤੀ ਹੈ ਗੁਰੂ ਦੇ ਚਰਨਾਂ ਵਿੱਚ। ਸੋ ਇਹਨਾਂ ਨੌਜਵਾਨਾਂ ਦੇ ਅੰਦਰ ਜਜ਼ਬਾ ਜ਼ਰੂਰ ਪਿਆ ਅੰਮ੍ਰਿਤਪਾਲ, ਧਰਮ ਪਰਿਵਰਤਨ ਦੀ ਲਹਿਰ ਬੜੀ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ, ਕਿਵੇਂ ਠੱਲ ਪਊਗੀ ਇਹਨੂੰ? ਅੱਜ ਤੁਸੀਂ ਅੰਮ੍ਰਿਤ ਛਕ ਰਹੇ ਹੋ, ਤੁਹਾਡੇ ਨਾਲ ਨੌਜਵਾਨੀ ਦਾ ਕਾਫਲਾ ਵਾ, ਤੋਰੋਗੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿ ਆਓ ਆਪਾਂ ਇੱਕ ਵਾਰੀ ਫਿਰ ਲਹਿਰ ਤੋਰੀਏ, ਜਿਹੜੇ ਸਾਡੇ ਵੀਰ ਗੁੰਮਰਾਹ ਹੋ ਕੇ ਦੂਜੇ ਪਾਸੇ ਜਾ ਰਹੇ? ਬਿਲਕੁਲ ਜੀ। ਦੇਖੋ, ਜਿਹੜਾ ਇੱਕ ਸਿੱਖ ਗੁਰੂ ਨੂੰ ਆਪਣਾ ਸੀਸ ਭੇਟ ਕਰ ਦਿੰਦਾ, ਉਹ 10 ਸਿੱਖਾਂ ਨੂੰ ਹੋਰ ਪ੍ਰੇਰਿਤ ਕਰਦਾ। ਤੇ ਇੱਦਾਂ ਹੀ ਅਸੀਂ ਪਿੰਡੋਂ ਪਿੰਡ ਜਾਵਾਂਗੇ। ਜਿਹੜੇ ਲੋਕ, ਜਿਹੜੇ ਸਿੱਖ ਬਦਕਿਸਮਤੀ ਦੇ ਨਾਲ ਗੁਰੂ ਦੇ ਤੋਂ ਦੂਰ ਹੋਏ ਨੇ, ਉਹਨਾਂ ਨੂੰ ਗੁਰੂ ਦੇ ਨੇੜੇ ਲਿਆਉਣਾ ਚਾਹੀਦਾ। ਪਤਿੱਤ ਵੀਰ ਆ ਸਾਡੇ, ਕਈ ਵਾਰ ਨਾ ਸਾਡੇ ਆਗੂ ਹੁੰਦੇ ਆ, ਲਾਗੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ, ਧੱਕੇ ਪਿੱਛੇ ਕੀਤਾ ਜਾਂਦਾ, ਤੇਰੀ ਕਟੇਂਗਾ ਤੂੰ ਲਾਗੇ ਨਹੀਂ ਆ ਸਕਦਾ। ਕੋਈ ਲਹਿਰ ਇਹੋ ਜਿਹੀ ਚੱਲੂਗੀ ਉਹਨਾਂ ਨੂੰ ਆਪਾਂ ਲਾਗੇ ਲਈਏ, ਸਾਡੇ ਵੀਰ ਜੇ ਪਤਿੱਤ ਹੋਏ? ਨਹੀਂ, ਦੇਖੋ, ਉਹਨਾਂ ਨਾਲ ਜ਼ਿਆਦਾ ਪ੍ਰੇਮ ਹੈ, ਕਿਉਂਕਿ ਜਿਨ੍ਹਾਂ ਨੇ ਕੇਸ ਰੱਖ ਲਏ ਨੇ, ਬਾਣੀ ਦੇ ਧਾਰਨੀ ਹੋ ਗਏ ਨੇ, ਉਹ ਤੇ ਘਰ ਮੋੜ ਹੈ। ਜਿਹੜਾ ਘਰੋਂ ਬਾਹਰ ਤੁਰਿਆ ਫਿਰ ਉਹਨੂੰ ਪ੍ਰੇਮ ਨਾਲ ਬੁਲਾਉਣਾ ਚਾਹੀਦਾ। ਸਾਡਾ ਜ਼ਿਆਦਾ ਪ੍ਰੇਮ ਉਹਨਾਂ ਨੌਜਵਾਨਾਂ ਨਾਲ ਹੈ ਜਿਨ੍ਹਾਂ ਨੇ ਕੇਸ ਨਹੀਂ ਰੱਖੇ। ਪ੍ਰੇਮ ਨਾਲ ਹੀ ਇਹਨਾਂ 'ਤੇ ਕੇਸ ਦਾੜਾ ਰਖਾਵਾਂਗੇ ਤੇ ਬਾਣੀ ਅੱਗੇ ਵੀ ਇਦਾਂ ਜਥਿਆਂ ਦੇ ਰੂਪ ਦੇ ਵਿੱਚ ਅੰਮ੍ਰਿਤ ਸੰਚਾਰ ਦੇ ਸਮਾਗਮ ਕਰਵਾਏ ਜਾਣਗੇ। ਜੀ। ਵਾਰਸ ਪੰਜਾਬ ਦੇ ਜਥੇਬੰਦੀ ਅਗਲਾ ਪ੍ਰੋਗਰਾਮ ਕੀ ਹੋਊਗਾ? ਪਿੰਡਾਂ ਵਾਲੇ ਪਾਸੇ ਨੂੰ ਕੂਚ ਕਰੋਗੇ? ਇਹ ਜਿਹੜਾ 3-4 ਇਸ ਟਾਈਮ ਦੇ ਉੱਤੇ ਮੁੱਦੇ ਮੇਨ ਹੈਗੇ ਆ, ਜਾਂ ਧਰਮ ਪਰਿਵਰਤਨ ਦੀ ਗੱਲ ਕਰੀਏ, ਪ੍ਰੀਤੀਆਂ ਜਿਹੜੀਆਂ ਹੈਗੀਆਂ ਵੈਸੇ? ਦੇਖੋ, 29 ਤਰੀਕ ਨੂੰ ਪਹਿਲਾਂ ਦੇ ਪ੍ਰੋਗਰਾਮ ਪਿੰਡ ਹੋ ਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡ ਵਾਲਿਆਂ ਦੇ ਜਨਮ ਸਥਾਨ ਦੇ ਉੱਤੇ ਜਥੇਬੰਦੀ ਦੀ ਵਰ੍ਹੇਗੰਢ ਹੈ। ਉੱਥੇ ਮੇਰੀ ਦਸਤਾਰਬੰਦੀ ਹੋਣੀ ਹੈ। ਸੇਵਾ ਮੈਨੂੰ ਜਿਹੜੀ ਆ ਪਹਿਲਾਂ ਦੀ ਮਿਲੀ ਹੋਈ ਹੈ, ਉਦੋਂ ਮੈਂ ਬਾਹਰ ਸੀ, ਤੇ ਹੁਣ ਦਸਤਾਰਬੰਦੀ ਹੋਊਗੀ। ਉਸ ਤੋਂ ਬਾਅਦ 'ਚ ਅਸੀਂ ਪਿੰਡੋਂ ਪਿੰਡ ਜਿਹੜਾ ਜਾ ਕੇ ਪ੍ਰਚਾਰ ਕਰਾਂਗੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋ ਕੇ ਬਾਹਰ ਨਿਕਲੇ ਹੋ, ਕੀ ਮਨ 'ਚ ਆਇਆ ਵਿਆਹ ਚਾਰ ਹੁਣ ਤੇ ਅੰਮ੍ਰਿਤ ਛਕਣਾ ਥੋੜੀ ਦੇਰ ਤੱਕ ਫਿਰ ਵੀ ਕੁਝ ਭਾਵ ਨੌਜਵਾਨਾਂ ਦੀ ਇਹ ਸੰਦੇਸ਼ ਹੈ ਵੀ ਇੱਥੇ ਆਓ, ਗੁਰੂ ਨੂੰ ਹਾਜ਼ਰ ਮੰਨ ਕੇ ਤੇ ਗੁਰੂ ਦੇ ਅੱਗੇ ਦਰ ਲੱਗ ਕੇ ਲਿਖੇ। ਧੰਨਵਾਦ।
ਅਜੇ ਹੀਟ ਪਾਉਣੀ ਚੱਲ ਬਾਈ ਹੋਏ ਪਾਸੇ ਮੜੇ ਤੁਰ ਮੜੇ ਪਿੱਛੇ ਹੋ ਜਾਣਾ, ਜਦ ਪਿੱਛੇ ਹੋ ਕੇ ਬਣਾ ਲਓ, ਪਿੱਛੇ ਹੋ ਜਾ ਪਿੱਛੇ। ਅੱਗੋਂ ਬਣਾ ਪਛਾਣ ਤੁਰਿਆ ਉੱਪਰ ਇਧਰ ਮਾੜਾ ਭਾਜੀ ਛੱਡ ਕੇ ਆਏ ਆ, ਕੋਈ ਵੀ ਪ੍ਰਾਣੀ ਅੰਮ੍ਰਿਤ ਆਏ ਆ ਕਿ ਤੁਹਾਨੂੰ ਸਾਰਿਆਂ ਨੂੰ ਮਿਲ ਸਕਣ। ਸੋ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਆ। ਆਪੋ ਆਪਣੇ ਨਾਮ ਲਿਖਾ ਦਿਓ ਜਿਨ੍ਹਾਂ ਦੇ ਨਹੀਂ ਨਾਂ ਲਿਖਾਏ। ਸਿੰਘ ਆਉਣਗੇ ਤੁਹਾਡੇ ਕੋਲ ਕਾਪੀਆਂ ਲੈ ਕੇ ਆਉਣਗੇ, ਜਾਂ ਤੁਸੀਂ ਇੱਕ ਸਾਈਡ ਤੇ ਹੋ ਜੇ ਜਿਨ੍ਹਾਂ ਨੇ ਨਾਮ ਲਿਖਾਉਣੇ ਆ, ਤਾਂ ਕਿ ਪਤਾ ਲੱਗ ਸਕੇ ਵੀ ਕਿੰਨੇ ਸਿੰਘ ਆ, ਫਿਰ ਉਸ ਹਿਸਾਬ ਨਾਲ ਪ੍ਰਬੰਧ ਕੀਤਾ ਜਾਵੇ। ਜਿਨ੍ਹਾਂ ਨੇ ਅੰਮ੍ਰਿਤ ਛਕਿਆ ਏ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਦਰਸ਼ਨ ਮੇਲੇ ਕਰ ਲਓ, ਫਿਰ ਅੰਮ੍ਰਿਤ ਛਕਣ ਤੋਂ ਬਾਅਦ 'ਚ ਤੁਹਾਨੂੰ ਮਿਲਿਆ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ। ਜਿਹੜੇ ਰਹਿ ਗਏ ਆ ਮੇਰਾ ਵੀਰ ਤੁਸੀਂ ਆਪ ਸੂਝਵਾਨ ਤੇ ਆਪੇ ਜਾਣੇ ਇੱਕ ਇੱਕ ਦੋ ਦੋ ਜਾਣੇ ਉੱਠ ਕੇ ਕਰੀ ਜਾਂਦੇ ਸੱਜੇ ਹੱਥ ਜਿਨ੍ਹਾਂ ਦੇ ਨਾਮ ਨਹੀਂ ਤੇ ਲਿਖਣ ਜਿਨ੍ਹਾਂ ਦੀ ਗਾਤਰਾ ਸਾਹਿਬ ਦੇ ਵਿੱਚ ਕਿਰਪਾਨ ਲੂਜ਼ ਆ, ਭੈਣ ਜੀ ਹੋਣੀ ਪਿੱਛੇ ਬੈਠੇ ਸੂਈ ਧਾਗਾ ਲੱਗੇ, ਉਹ ਜੇ ਸਹੀ ਕਰਵਾਉਣਾ ਚਾਹੁੰਦੇ ਤੇ ਇੱਧਰ ਕਰਵਾ ਸਕਦੇ। ਵਾਹਿਗੁਰੂ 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 ਜੀ ਵਾਹਿਗੁਰੂ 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 ਵਾਹਿਗੁਰੂ। ਬੱਲੇ ਬਾਇਆ ਥੱਲੇ ਗੁਰੂ ਪਿਆਰੀ ਸਾਧ ਸੰਗਤ ਜੀ,
ਇਹਨਾਂ ਦੀ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਇੱਕ ਕੰਮ ਆਪਾਂ ਕਰੀਏ ਵੀ ਭੈਣਾਂ ਇੱਕ ਸਾਈਡ ਤੇ ਬੈਠ ਜਾਣ ਤੇ ਵੀਰ ਆਪਣੇ ਇੱਕ ਸਾਈਡ ਤੇ ਬੈਠ ਜਾਣ ਤੇ ਜਿਹੜੇ ਸਿੰਘ ਖਲੋਤੇ ਆ ਉਹ ਵੀ ਬੈਠ ਜਾਣ ਥੱਲੇ। ਚੰਗੀ ਗੱਲ ਹੈ, ਕਿਉਂਕਿ ਫਿਰ ਤੇ ਖੁੱਲੇ ਹੋ ਕੇ ਬੈਠੋ, ਜੋੜਨ ਦੀ ਲੋੜ ਨਹੀਂ। ਮਾਈਕ ਆਪਣੇ ਕੋਲ ਆ ਗਿਆ। ਦੇਖੋ ਇੱਕ ਤਾਂ ਮੇਰੀ ਬੇਨਤੀ ਪਹਿਲਾਂ ਜਿਹੜੀ ਮੈਂ ਕਰਨੀ ਹੈ ਸਾਰਿਆਂ ਤੋਂ, ਤੁਸੀਂ ਇੰਨੀ ਦੂਰ ਚੱਲ ਕੇ ਆਏ ਜੋ ਤਾਂ ਗੁਰੂ ਨੇ ਤੁਹਾਨੂੰ ਸੱਦਿਆ। ਇਹ ਬੜੀ ਮਹਾਰਾਜ ਦੀ ਕਿਰਪਾ ਹੋਈ ਹੈ, ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ। ਤੇ ਕੋਈ ਵੀ ਸਿੱਖ ਜਿਹੜਾ ਇੱਥੇ ਆਇਆ ਉਹ ਗੁਰੂ ਦੀ ਜਿਹੜੀ ਦਾਤ ਹੈ ਖੰਡੇ ਬਾਟੇ ਦੀ ਬੋਲ ਉਹ ਤੋਂ ਵਾਂਝਾ ਵਾਪਸ ਨਾ ਜਾਵੇ। ਕਿਉਂਕਿ ਜੇ ਕੋਈ ਪਿਆਸਾ ਖੂਹ ਦੇ ਪਾਸ ਆ ਕੇ ਵੀ ਪਿਆਸ ਨੂੰ ਬੁਝਾਵੇ ਤੇ ਮੁੜ ਜਾਵੇ ਤੇ ਫਿਰ ਉਹਦੇ ਕਰਮਾਂ ਦਾ ਦੋਸ਼ ਉਹਨੂੰ ਆਪਣੇ ਨੂੰ ਮਿਲਦਾ। ਤੇ ਜਿਨ੍ਹਾਂ ਨੌਜਵਾਨਾਂ ਨੇ ਅਜੇ ਤੱਕ ਨਾਂ ਨਹੀਂ ਲਿਖਾਏ, ਕਿਤੇ ਲਿਖਦੇ ਨਾਂ, ਉੱਧਰ ਵੀ ਸਿੰਘ ਬੈਠੇ ਨੇ ਤੇ ਇੱਧਰ ਵੀ ਬੈਠੇ ਨੇ, ਆਪਾਂ ਆਪਣੇ ਨਾਂ ਲਿਖਾਓ। ਹੁਣ ਬਹੁਤ ਆਪਾਂ ਇੰਤਜ਼ਾਰ ਕੀਤਾ, ਬੜੀ ਭਟਕਣਾ ਜੀਵਨ 'ਚ ਵੇਖੀ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਲੱਗ ਕੇ ਜਿਹੜੀ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਉਹਨਾਂ ਨੇ, ਉਹ ਆਪਾਂ ਪ੍ਰਾਪਤ ਕਰਨੀ ਹੈ। ਤੇ ਨਾਲ ਹੀ ਗੁਰੂ ਦੇ ਚਰਨਾਂ 'ਚ ਆਪਣਾ ਸੀਸ ਭੇਟ ਕਰ ਦੇਣਾ। ਜਿਵੇਂ ਗੁਰੂ ਨੇ 5 ਪਿਆਰਿਆਂ ਦੇ ਸੀਸ ਲੈ ਕੇ 5 ਸਿੱਖਾਂ ਦੇ ਤੇ ਉਹਨਾਂ ਨੂੰ ਬਾਅਦ ਖੰਡੇ ਬਾਟੇ ਦੇ ਅੰਮ੍ਰਿਤ ਨਾਲ ਜਿਉਂਦੇ ਕਰਕੇ ਤੇ 5 ਪਿਆਰੇ ਬਣਾਇਆ ਸੀ। ਇਵੇਂ ਗੁਰੂ ਸਾਹਿਬ ਨੇ ਸਾਡਾ ਪਹਿਲਾ ਜੀਵਨ ਹੈ, ਉਹਦੇ ਦੋਸ਼ ਹੈ, ਉਹਦੇ ਪਾਪ ਹੈ, ਉਹ ਆਪਣੇ ਕੋਲ ਰੱਖ ਲੈਣੇ ਨੇ ਤੇ ਸਾਨੂੰ ਇੱਕ ਨਵਾਂ ਜੀਵਨ ਦੇਣਾ। ਉਸ ਨਵੇਂ ਜੀਵਨ ਦੇ ਵਿੱਚ ਅਸੀਂ ਨਵੀਂ ਮਰਿਆਦਾ ਨਾਲ ਜੀਣਾ ਹੈ। ਸਾਡੇ ਮਾਂ ਪਿਓ ਗੁਰੂ ਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਮਾਤਾ ਸਾਹਿਬ ਕੌਰ ਜੀ, ਇਹ ਸਾਡੇ ਮਾਂ ਪਿਓ ਹੋਣਗੇ। ਤੇ ਅੱਜ ਆਪਾਂ ਆਪਣੇ ਘਰੇ ਬੈਠੇ ਉਹ ਸ੍ਰੀ ਸਾਹਿਬ ਬਾਅਦ ਤੁਸੀਂ ਚੰਗੀ ਬਣਾਇਓ, ਕਿਉਂਕਿ 2 ਚੀਜ਼ਾਂ ਤੇ ਕਦੀ ਕੰਜੂਸੀ ਨਹੀਂ ਕਰਨੀ। ਇੱਕ ਜਿਹੜਾ ਸਾਧਨ ਹੈ ਤੁਹਾਡਾ ਤੇ ਇੱਕ ਜਿਹੜੀ ਤੁਹਾਡੀ ਸ਼ਸਤਰ ਹੈ। 2 ਚੀਜ਼ਾਂ ਹਮੇਸ਼ਾ ਤੇੜ ਕਸ਼ਹਿਰਾ ਰਹਿ ਜਾਵੇ ਕੋਈ ਗੱਲ ਨਹੀਂ, ਸਿਰ ਤੇ ਛੱਤ ਰਵੇ ਨਾ ਰਵੇ ਕੋਈ ਗੱਲ ਨਹੀਂ, ਇਹਨਾਂ 2 ਚੀਜ਼ਾਂ ਤੇ ਕਦੇ ਕੰਪਰੋਮਾਈਜ਼ ਨਹੀਂ ਕਰਨਾ। ਸਰਦਾਰ ਲਿਟਰੇਚਰ ਹਾਊਸ ਵਾਲੇ ਸੁਖਵਿੰਦਰ ਸਿੰਘ ਜੀ ਇੱਥੇ ਖੜੇ ਆ ਸਾਹਮਣੇ, ਉਹਨਾਂ ਕੋਲ ਕਕਾਰ ਨੇ। ਜਿਹੜੇ ਸਿੰਘ ਨੂੰ ਕਕਾਰ ਚਾਹੀਦੇ ਨੇ ਉਹਨਾਂ ਕੋਲੋਂ ਲੈ ਸਕਦਾ। ਤੇ ਬਾਕੀ ਜਿਹੜੀਆਂ ਸੰਗਤਾਂ ਬਾਹਰ ਤੁਰੀਆਂ ਫਿਰਦੀਆਂ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਦੀਵਾਨ 'ਚ ਆਣ ਕੇ ਸੱਜਣ, ਦੀਵਾਨ 'ਚ ਆ ਕੇ ਬੈਠ ਜਾਓ। ਮੇਰੀ ਬੇਨਤੀ ਹੈ ਕਿ ਜਿਹੜੇ ਵੀ ਸਿੰਘ ਬਾਹਰ ਨੇ, ਇੱਕ 2 ਸਿੰਘਾਂ ਨੂੰ ਭੇਜੋ ਬਾਹਰ। ਤੇ ਹੁਣ ਇੱਕ ਗੱਲ ਮੈਂ ਹੁਣ ਕਰ ਦੇਵਾਂ ਸਾਫ਼, ਅੰਮ੍ਰਿਤ ਛਕਣ ਵੇਲੇ ਆਪਾਂ ਸਾਰੇ ਬਰਾਬਰ ਹਾਂ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ। ਕੋਈ ਬੰਦਾ ਇਹ ਨਾ ਸੋਚੇ ਵੀ ਮੈਂ ਕੋ ਅੰਮ੍ਰਿਤ ਵੱਖਰਾ ਛਕਣ ਜਾਣਾ, ਤੁਸੀਂ ਵੱਖਰਾ ਛਕਣਾ। ਗੁਰੂ ਦੀ ਨਜ਼ਰ ਦੇ ਵਿੱਚ ਆਪਾਂ ਸਾਰੇ ਕੋਈ, ਕਿਸੇ 'ਚ ਕੋਈ ਭੇਦਭਾਵ ਨਹੀਂ। ਤੁਹਾਡੇ ਜੀਵਨ 'ਚ ਪਹਿਲਾਂ ਕੀ ਹੋਇਆ ਉਹਦੇ ਲਈ ਗੁਰੂ ਨੇ ਤੁਹਾਨੂੰ ਮਾਫ ਕਰ ਦੇਣਾ ਹੈ, ਪਰ ਆਉਣ ਵਾਲੇ ਸਮੇਂ 'ਚ ਜਿਹੜੀ ਗੁਰੂ ਮਰਿਆਦਾ ਹੈ, ਜਿਹੜੀ 5 ਪਿਆਰਿਆਂ ਤੁਹਾਨੂੰ ਦੱਸਣੀ ਹੈ, ਉਹਦਾ ਪੂਰਨ ਤੌਰ 'ਤੇ ਪਾਲਣ ਕਰਨਾ। ਕੋਸ਼ਿਸ਼ ਸਦਾ ਕਰਨੀ ਹੈ, ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਹੈ ਵੀ ਮਹਾਰਾਜ ਆਪ ਸੇਵਾ ਲੈਣ, ਆਪ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਆਪ ਨਿਤਨੇਮ ਦੀ ਬਾਣੀਆਂ ਪੜ੍ਹਨ ਦੀ ਸਮਰੱਥਾ ਬਖਸ਼ਣ, ਆਪ ਤੁਹਾਡੇ ਕੋਲ ਨਾਮ ਜਪਾਉਣ। ਜੀਵਨ ਦਾ ਐਸਾ ਅਧਿਆਤਮ ਦਾ ਤੁਹਾਡੇ ਤੇ ਜਿਹੜਾ ਕਾਇਆ ਕਲਪ ਹੋ ਗਿਆ ਰੂਹ ਦਾ, ਕਿ ਤੁਸੀਂ ਤੁਰੇ ਫਿਰਦੇ ਵੀ ਵਾਹਿਗੁਰੂ ਵਾਹਿਗੁਰੂ ਕਰੋ। ਕਿਉਂਕਿ ਦੇਖੋ, ਜਦੋਂ ਆਪਾਂ ਕੌਮੀ ਸੰਘਰਸ਼ ਦੀ ਗੱਲ ਕਰਦੇ ਹਾਂ, ਕੌਮੀ ਆਜ਼ਾਦੀ ਦੀ ਗੱਲ ਕਰਦੇ ਹਾਂ, ਤੇ ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਵੀ ਅਸੀਂ ਅਧਿਆਤਮ ਨਾਲ ਕਿੰਨਾ ਜੁੜੀਏ, ਅਸੀਂ ਗੁਰੂ ਦੇ ਨਾਲ, ਗੁਰੂ ਦੇ ਚਰਨਾਂ ਦੇ ਵਿੱਚ ਸਾਡਾ ਕਿੰਨਾ ਸਮਰਪਣ ਹੈ। ਸੋ ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ, ਕਈ ਅਜੇ ਵੀ ਇੱਥੇ ਬੈਠੇ ਨੇ ਜਿਨ੍ਹਾਂ ਦੇ ਮਨ 'ਚ ਕੋਈ ਵਿਚਿਤੀ ਹੈਗੀ ਹੈ ਵੀ ਅਸੀਂ ਇਸ ਰਾਹ 'ਤੇ ਤੁਰ ਸਕਦੇ ਕਿ ਨਹੀਂ ਤੁਰ ਸਕਦੇ। ਦੇਖੋ, ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਘਰਾਂ ਤੋਂ ਇੱਥੇ ਲੈ ਕੇ ਆਇਆ, ਜਿਹਨੇ ਮੇਰੀ ਸੇਵਾ ਲਾਈ ਹੈ, ਜਿਹਨੇ ਮੈਨੂੰ ਆਪਣਾ ਕੁੱਕਰ ਬਣਾ ਕੇ ਤੁਹਾਡੇ 'ਚ ਛੱਡਿਆ ਤੇ ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਇਕੱਠੇ ਕਰਕੇ ਲੈ ਕੇ ਆਵਾਂ, ਉਹ ਸਤਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਫਲ ਵੀ ਬਖਸ਼ੂਗਾ। ਪਰ ਉਸ ਦਿਨ ਬਖਸ਼ਣਾ ਹੈ ਜਿਸ ਦਿਨ ਤੁਸੀਂ ਸਾਰੀਆਂ ਡੋਰੀਆਂ ਉੱਤੇ ਛੁੱਟਦੀਆਂ। ਜੇ ਤੁਹਾਡੇ ਮਨ 'ਚ ਇੱਕ ਰੰਜ ਮਾਤਰ ਵੀ ਇਹ ਹੈ ਕਿ ਨਹੀਂ ਜੀ ਮੈਂ ਅੰਮ੍ਰਿਤ ਛਕਣਾ, ਫਿਰ ਨਹੀਂ ਛਕਿਆ ਜਾਣਾ। ਜੇ ਇਹ ਆ ਕਿ ਸੱਚੇ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਾਉਣਾ ਤੇ ਸਾਡੇ ਕੋਲ ਕੋਈ ਹੋਰ ਰਾਹ ਨਹੀਂ। ਕਿਉਂਕਿ ਰਾਤੀ ਗਿਆਨੀ ਰਾਮ ਸਿੰਘ ਜੀ ਨੇ ਕਥਾ ਕੀਤੀ ਸੀ, ਤੁਸੀਂ ਸਰਵਣ ਕੀਤੀ ਸਾਰਿਆਂ ਨੇ, ਉਹ 'ਚੋਂ ਲੱਗਿਆ ਸੀ ਵੀ ਨਿਗੜਾ ਨਹੀਂ ਰਹਿਣਾ ਚਾਹੀਦਾ ਉਹ ਦੁੱਖ ਨੂੰ ਭਜਾਉਣ। ਨਿਗੜਾ ਹੋਣਾ ਮਾੜੀ ਗੱਲ ਹੈ, ਨਿਗੜੇ ਦਾ ਨਾਂ ਨਿਗੜਾ ਹੁੰਦਾ।
ਦੇ ਸਿੱਖ ਜਿਹੜੇ ਇੱਥੇ ਪਹੁੰਚ ਨਹੀਂ ਸਕਦੇ, ਉਹਨਾਂ ਦੇ ਮਨ 'ਚ ਤ੍ਰਿਸ਼ਨਾ ਵੀ ਅਸੀਂ ਇੱਥੇ ਪਹੁੰਚੀਏ। ਤੁਹਾਡੀ ਖੁਸ਼ਕਿਸਮਤੀ ਹੈ, ਗੁਰੂ ਦੀ ਕੋਈ ਰਹਿਮਤ ਹੈ ਕਿ ਤੁਸੀਂ ਇੱਥੇ ਪਹੁੰਚੇ ਜੋ। ਤੇ ਇੱਥੇ ਪਹੁੰਚਣ ਤੋਂ ਬਾਵਜੂਦ ਜੇ ਅਸੀਂ ਇੱਥੋਂ ਸੁੱਕੇ ਮੁੜਦੇ ਹਾਂ, ਜੇ ਅਸੀਂ ਇੱਥੋਂ ਖੰਡੇ ਬਾਟੀ ਦੀ ਪੌੜ ਨਹੀਂ ਪ੍ਰਾਪਤ ਕਰਦੇ, ਗੁਰੂ ਪਾਸੋਂ ਛਕਦੇ ਨਹੀਂ, ਤੇ ਮੇਰੇ ਖਿਆਲ ਨਾਲ ਉਹ ਫਿਰ ਉਹਦੇ ਲਈ ਦੋਸ਼ੀ ਫਿਰ ਆਪਾਂ ਜੇ ਕਹੀਏ ਵੀ ਸਾਨੂੰ ਆਜ਼ਾਦੀ ਨਹੀਂ ਮਿਲਦੀ, ਸਾਡੇ ਆਹ ਵਿਕਾਰ ਪੈ ਗਏ, ਫਲਾਣਾ ਸਾਡਾ ਧਰਮ ਪਰਿਵਰਤਨ ਕਰਾ ਰਿਹਾ, ਤਾਂ ਉਹਦੇ 'ਚ ਸਾਡਾ ਵੀ ਦੋਸ਼ ਹੈ। ਉਹਨਾਂ ਦਾ ਤਾਂ ਹੈਗਾ ਹੀ, ਉਹ ਆਪਣੇ ਕੰਮ ਤੇ ਲੱਗੇ ਨੇ, ਜਿੰਨਾ ਕਰਨਾ ਸਾਡਾ, ਜਿੰਨਾ ਸਾਨੂੰ ਨਸਲਕੁਸ਼ੀ ਕਰਨੀ ਉਹ ਵੀ ਆਪਣੇ ਕੰਮ ਤੇ ਲੱਗੇ। ਸਾਡਾ ਅਸੀਂ ਨਸਲ ਬਚਾਉਣੀ ਹੈ। ਹੁਣ ਬਹੁਤ ਨੌਜਵਾਨ ਕਹਿੰਦੇ ਵੀ ਨਸਲਕੁਸ਼ੀ ਕਿਵੇਂ ਹੋ ਰਹੀ ਹੈ। ਦੇਖੋ, ਜੇ ਇੱਕ ਪੁੱਤਰ ਆਪਣੇ ਪਿਓ ਵਰਗਾ ਨਹੀਂ ਲੱਗਦਾ ਤੇ ਨਸਲ ਬਦਲ ਗਈ ਨਾ। ਸ਼ੇਰਾਂ ਦੇ ਪੁੱਤਰ ਸ਼ੇਰਾਂ ਵਰਗੇ ਲੱਗਦੇ ਨੇ, ਜੇ ਸ਼ੇਰਾਂ ਦੇ ਪੁੱਤਰ ਹਿਰਨਾਂ ਵਰਗੇ ਲੱਗਣ ਲੱਗ ਪੈਣ ਤੇ ਕਹੂਗਾ ਵੀ ਇੱਕੋ ਨਸਲ ਚੋਂ। ਤੇ ਸਾਡਾ ਪਿਤਾ ਕੌਣ ਹੈ? ਕਲਗੀਧਰ ਪਾਤਸ਼ਾਹ। ਤੇ ਅਸੀਂ ਕਲਗੀਧਰ ਪਾਤਸ਼ਾਹ ਵਰਗੇ ਲੱਗਦੇ ਨਹੀਂ ਲੱਗਦੇ। ਜਿੰਨਾ ਚਿਰ ਨਹੀਂ ਲੱਗਦੇ ਤੇ ਨਸਲਕੁਸ਼ੀ ਕਿਹਾ ਜਾਊਗਾ ਇਹਨੂੰ, ਹੋਰ ਕੀ। ਅਸੀਂ ਤਾਂ ਆਪਣੇ ਦੁਨਿਆਵੀ ਪਿਓ ਦਾਦੇ ਉਹਨਾਂ ਵਰਗੇ ਨਹੀਂ ਲੱਗਦੇ। ਇੱਕ ਦਾਦੇ ਨੂੰ ਪੋਤੇ ਦੇ ਨਾਲ ਖਿਲਾਰ ਦਈਏ ਤੇ ਪਛਾਣ ਨਹੀਂ ਆਉਂਦੀ ਵੀ ਇੱਕੋ ਨਸਲ ਚੋਂ, ਇੱਕੋ ਪਰਿਵਾਰ ਚੋਂ। ਸੋ ਜੇ ਇਹ ਹਾਲਾਤ ਪਹੁੰਚ ਗਿਆ ਤੇ ਨਸਲਕੁਸ਼ੀ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਜਿਹੜੀਆਂ ਕੌਮਾਂ ਆਪਣੇ ਬਾਣੇ ਤੋਂ, ਆਪਣੇ ਸਰੂਪ ਤੋਂ, ਆਪਣੇ ਚਿਹਰੇ ਮੋਹਰਿਆਂ ਤੋਂ, ਆਪਣੇ ਦਾੜਿਆਂ ਤੋਂ, ਆਪਣੀ ਦਸਤਾਰਾਂ ਤੋਂ ਘਿਰਣਾ ਕਰਨ ਲੱਗ ਜਾਣ, ਉਹ ਨਸਲਕੁਸ਼ੀ ਦੀਆਂ ਗੁਲਾਮ ਹੋ ਚੁੱਕੀਆਂ। ਸੋ ਇਹ ਮੈਂ ਬੇਨਤੀਆਂ ਕਰਨੀਆਂ, ਤੁਸੀਂ ਬਰਾਜੋ ਸਾਰੇ ਜਣੇ ਬੈਠੋ ਤੇ ਫਿਰ ਥੋੜੇ ਚਿਰ ਨੂੰ ਹੋਰ। ਦੇਖੋ, ਇਹ ਭਾਈ ਸਾਹਿਬ ਨੇ ਸੁਖਵਿੰਦਰ ਸਿੰਘ ਸਰਦਾਰ ਲਿਟਰੇਚਰ ਹਾਊਸ ਤੋਂ ਇਹ ਕਕਾਰਾਂ ਦੀ ਸੇਵਾ ਕਰ ਰਹੇ ਨੇ। ਤੇ ਜਿਹੜੇ ਵੀ ਸਿੰਘਾਂ ਨੇ ਨਾਂ ਲਿਖਾਤੇ ਤੇ ਕਕਾਰ ਇਹਨਾਂ ਪਾਸੋਂ ਪ੍ਰਾਪਤ ਕਰ ਲਓ। ਕੱਲੇ ਕੱਲੇ ਜਾਇਓ ਇਹਨਾਂ ਦੇ ਨਾਲ, ਮਤਲਬ ਉੱਥੇ ਕੋਈ ਜ਼ਿਆਦਾ ਭੀੜ ਭੜੱਕਾ ਨਾ ਹੋਵੇ। ਕੱਲੇ ਕੱਲੇ ਸਿੰਘ ਜਾਓ। ਦੇਖੋ, ਅੱਜ ਸਹਿਜ 'ਚ ਰਹਿਣਾ ਆਪਣੇ ਕੋਲ ਤਾਂ ਉਮਰ ਪਈ ਹੈ, ਗਰਮ ਵੀ ਗੱਲਾਂ ਕਰਨੀਆਂ, ਦੁੱਖੀਆਂ ਕਰਨੀਆਂ ਕਰਦੇ ਮੈਂ ਕਰੀ ਜਾਣਾ, ਤੁਹਾਨੂੰ ਪਤਾ ਹੀ। ਪਰ ਅੱਜ ਆਪਾਂ ਸਹਿਜ 'ਚ ਰਹਿਣਾ, ਕਿਉਂਕਿ ਅੱਜ ਆਪਾਂ ਗੁਰੂ ਨੂੰ ਮਿਲਣਾ, ਤੇ ਗੁਰੂ ਨੂੰ ਮਿਲਣ ਲੱਗਿਆਂ ਸਿੱਖਾਂ 'ਚ ਸਹਿਜ ਹੋਣਾ ਚਾਹੀਦਾ। ਵੀਰਤਾ ਤੇ ਗੁੱਸੇ 'ਚ ਬੜਾ ਫਰਕ ਹੁੰਦਾ। ਗੁੱਸਾ ਹੋਣਾ ਜ਼ਰੂਰੀ, ਉਹ 'ਚ ਵੀਰਤਾ ਪੈਦਾ ਹੁੰਦੀ ਹੈ। ਪਰ ਅੱਜ ਆਪਾਂ ਕਿਸੇ ਵੀ ਤਰੀਕੇ ਦੀ, ਜੇ ਕੋਈ ਕਹੇ ਵੀ ਇੱਥੇ ਭੀੜ ਭੜੱਕਾ ਹੋਵੇ, ਵੇਖਣ ਵਾਲੇ ਨੂੰ ਲੱਗੇ ਵੀ ਇਹ ਗੁਰੂ ਨੂੰ ਮਿਲਣਾ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਆ ਸਿੰਘ ਸਾਹਿਬ ਨੇ, ਸੁਖਵਿੰਦਰ ਸਿੰਘ ਜੀ, ਸਰਦਾਰ ਲਿਟਰੇਚਰ ਹਾਊਸ ਤੋਂ, ਬਿਲਕੁਲ ਬਾਹਰ ਗੇਟ ਦੇ ਬਾਹਰ ਗੱਡੀ ਹੈ ਇਹਨਾਂ ਦੀ, ਉੱਥੇ ਤੁਸੀਂ ਜਾ ਕੇ ਆਪਣੇ ਆਪਣੇ ਕਕਾਰ ਇਹਨਾਂ ਪਾਸੋਂ ਪ੍ਰਾਪਤ ਕਰ ਲਓ। ਜਿਨ੍ਹਾਂ ਕੋਲ ਨਹੀਂ ਹੈਗੇ, ਜਿਨ੍ਹਾਂ ਕੋਲ ਹੈਗੇ ਆ, ਬਹੁਤ ਚੰਗੀ ਗੱਲ ਹੈ। ਤੇ ਜਿਨ੍ਹਾਂ ਨੇ ਨਾਂ ਲਿਖਾਤੇ ਉਹ ਕਕਾਰ ਹਾਸਲ ਕਰ ਲਓ। ਜਿਨ੍ਹਾਂ ਨਾਂ ਨਹੀਂ ਲਿਖਾਏ, ਪਹਿਲਾਂ ਨਾਂ ਲਿਖਾਓ ਤੇ ਫਿਰ ਕਕਾਰ ਹਾਸਲ ਕਰੋ। ਹਾਂਜੀ, 100 ਸਿੰਘਾਂ ਦਾ ਜਥਾ ਆਪਾਂ ਤੋਰਨਾ ਹੈ। ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰ ਦੇਣਾ ਤੇ ਇਹ ਮਹਿਸੂਸ ਕਰਨਾ ਹੈ ਕਿ ਗੁਰੂ ਨੇ ਸੀਸ ਤੁਹਾਡਾ ਧੜ ਤੋਂ ਜੁਦਾ ਕਰਕੇ ਤੇ ਖੰਡੇ ਬਾਟੇ ਦੀ ਪੌੜ ਨੂੰ ਦੁਬਾਰਾ ਤੁਹਾਨੂੰ ਜਿਉਂਦੇ ਕਰਨਾ। ਇਹ ਮਹਿਸੂਸ ਕਰਕੇ ਜਾਣਾ। ਇਹ ਕੋਈ ਕੱਲੀ ਰਵਾਇਤ ਨਹੀਂ ਸਮਝਣਾ ਇਹਨੂੰ। ਇਹ ਮਹਿਸੂਸ ਜੇ ਤੁਸੀਂ ਨਾ ਕਰਦੇ ਜਾਂ ਨਹੀਂ ਕਰਦੇ ਤੇ ਇਹ ਫਿਰ ਤੁਹਾਡੇ ਵਾਸਤੇ ਇੱਕ ਰਵਾਇਤ ਬਣ ਜਾਣੀ, ਜਿਵੇਂ ਦੂਜੀਆਂ ਧਰਮਾਂ ਦੇ ਵਿੱਚ ਕੋਈ ਸੁਣਨ ਦੀ ਰਵਾਇਤ ਹੈ, ਕਿਤੇ ਕੋਈ ਰਵਾਇਤ। ਸਾਡੀ ਉਹ ਰਵਾਇਤ ਨਹੀਂ। ਸਾਡਾ ਜੀਵਨ ਦਾ ਕਾਇਆ ਕਲਪ ਹੁੰਦਾ ਹੈ, ਅਸੀਂ ਮਰ ਕੇ ਦੁਬਾਰਾ ਜਿਉਂਦੇ। ਜਿਹੜੇ ਅੰਮ੍ਰਿਤ ਬਲਾਖੀ ਨੇ, ਬੀਬੀਆਂ ਭੈਣਾਂ ਭਰਾ ਸਾਰੇ, ਜਿਨ੍ਹਾਂ ਦੇ ਕਕਾਰ ਪੂਰੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇੱਕ ਸਾਈਡ ਤੇ ਖੜ ਜਾਣ, ਆਪਾਂ ਜੱਥੇ ਬਣਾ ਕੇ ਤੋਰੀਏ। ਸਾਡੀ ਪਿਆਸ ਤੋਂ
ਇੱਥੇ ਪਾ ਰਹੇ ਇਹਨੂੰ ਦੇ ਦੋ ਅਮਰਿਤਪਾਲ ਜੀ ਇਸ ਕਰਕੇ ਜੀ ਆਪਾਂ ਇੱਥੇ ਚਰਮੱਟੀ ਜਵਾਨੋ ਮੈਂ ਇੱਧਰ ਚੱਲਣਾ ਨਹੀਂ और तो बना के इसमें खड़े जाए हो गया बाकी बंदे इधर आओ ਚਲੋ ਇੱਧਰ ਪਿੱਛੇ ਬੈਠੋ सारे नौजवान जंगल के पक्के में पहुंचे ਸਾਰੇ ਇੱਧਰ ਆਓ ਸਾਰੇ ਮੌਜ ਮੈਂ ਦਿੰਦੀ ਆ ਮੌਜ ਮੈਂ ਦਿੰਦੀ ਆ ਯਾਰ ਲਾਈਟ ਘੱਟ ਕਰਨਗੇ ਯਾਰ ਬਹਿ ਜਾਓ ਤੁਹਾਨੂੰ ਬਿਠਾਉਣਾ ਤੇ ਇੱਥੇ ਆਏ ਸੀ ਜਿਹੜੇ ਅੰਮ੍ਰਿਤ ਭਲਾਖੇ ਨੇ ਉਹ ਆਪਣੇ ਖੱਬੇ ਹੱਥ ਖੜੇ ਨੇ ਸਾਰੇ। ਸੋ ਵੀਰਾਂ ਨੂੰ ਬੇਨਤੀ ਹੈ ਆਪਣੀ ਜ਼ਿੰਮੇਵਾਰੀ ਸਮਝਣੀ। ਆਪਾਂ ਜਿੰਨੇ ਨੌਜਵਾਨ ਵੀਰ ਇੱਥੇ ਇਕੱਤਰ ਹੋਏ ਨੇ ਜ਼ਿੰਮੇਵਾਰੀ ਸਮਝਣੀ। ਕਿਸੇ ਨੇ ਵੀ ਧੱਕਾ ਨਹੀਂ ਕਰਨਾ, ਧੱਕਾ ਨਹੀਂ ਕਿਸੇ ਨੂੰ ਮਾਰਨਾ। ਬੇਨਤੀ ਹੈ ਵੀ ਥੋੜੀ ਜਗ੍ਹਾ ਖੋਲ੍ਹਣ ਦੀ ਕੋਸ਼ਿਸ਼ ਕਰੋ। ਆਪਾਂ ਬੇਨਤੀ ਹੈ ਇੱਕ ਸਾਈਡ ਤੇ ਹੋ ਜਾਓ ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਅੱਜ ਗੁਰੂ ਕੀ ਪਹੁੰਚ ਛਕਣੀ ਹੈ, ਉਹ 100 ਸਿੰਘ ਦਾ ਜੱਥਾ ਆਪਣੇ ਖੱਬੇ ਹੱਥ ਖੜਾ ਆ ਤੇ ਉਹਨਾਂ ਦੇ ਨਾਲ ਖੜਨ ਦੀ ਕਿਰਪਾ। ਬੈਠੋ ਇੱਕ ਨਾ ਦੇਖੋ ਆਪਾਂ ਆਏ ਕਿਹੜੇ ਕੰਮ ਆ ਤੇ ਆਪਾਂ ਬਹਿਣ ਨਹੀਂ। ਜੇ ਮੇਰੇ ਕਹਿਣ ਤੇ ਤੁਸੀਂ ਬਹਿਣਾ ਨਹੀਂ ਤੇ ਮੈਂ ਅਗਵਾਈ ਕਾਹਦੀ ਕਰਨੀ। ਜੇ ਅੰਮ੍ਰਿਤ ਛਕਾਉਣਾ ਉਹਨਾਂ ਨੇ ਉੱਥੇ ਸਾਰੇ ਸਿੰਘਾਂ ਨੂੰ ਇੱਕ ਵਾਰੀ ਅੰਮ੍ਰਿਤ ਨਹੀਂ ਛਕਿਆ ਜਾਣਾ। ਆਪਾਂ ਜਥੇ ਬਣਾ ਕੇ ਤੋਰਨੇ ਆ। ਸੋ ਬੇਨਤੀ ਪ੍ਰਵਾਨ ਕਰੋ ਮੇਰੇ ਵੀਰ, ਇੱਧਰ ਆਣ ਕੇ ਬੈਠੋ। ਜਿਹੜੇ ਮੀਡੀਆ ਦੇ ਪਿੱਛੇ ਸਿੰਘ ਖੜੇ ਆ ਉਹ ਵੀ ਇੱਧਰ ਆ ਜਾਓ। ਜੇ ਤੁਹਾਡੇ ਸਾਰਿਆਂ ਦੇ ਲੈਣਾ ਕੋਈ ਗੱਲ ਨਹੀਂ, ਤਾਂ ਕਰੋ।
ਥੱਲੇ ਆ ਜਾਓ ਜਿਹੜਾ ਕੋਈ ਥੱਲੇ ਆ ਜਾਓ ਥੱਲੇ ਆ ਕੇ ਰਸਤੇ ਚੋਂ ਪਛਾਣ ਕੇ ਨਾ ਪਿੱਛੇ बड़ा बड़ा रास्ता वापस दे दो जी, मेरा रास्ता। मैं तो कहानी मारे मेरे कहने इधर हो पीछे हो थोड़ा जगह दे दो जगह बस बड़ा मैं ਭਾਈ ਜੀ ਬਹੁਤ ਵੱਡਾ ਉਪਰਾਲਾ ਔਰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬਹੁਤ ਹਜ਼ਾਰਾਂ ਜਿਹੜੇ ਨੌਜਵਾਨ ਨੇ ਅੱਜ ਇਸ ਉਪਰਾਲੇ ਦੇ ਵਿੱਚ ਪਹੁੰਚੇ ਨੇ ਔਰ ਤੁਹਾਡਾ ਬਹੁਤ ਵੱਡਾ ਉਪਰਾਲਾ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ? ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਮੇਰਾ ਕੋਈ ਉਪਰਾਲਾ ਨਹੀਂ, ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਹੈ। ਉਹਨਾਂ ਨੇ ਬੁਲਾਇਆ, ਅਸੀਂ ਉਹਨਾਂ ਦੇ ਸੱਦੇ ਤੇ ਆਏ। ਸੋ ਮੇਰੀ ਜਿਹੜੀ ਸੇਵਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਲਾਈ ਹੈ ਪੂਰੀ ਕਰ ਜੀ ਅਮਰਪਾਲ ਜੀ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿਉਂਕਿ ਨੌਜਵਾਨਾਂ ਦੇ ਵਿੱਚ ਚੇਟਕ ਲੱਗ ਗਈ, ਅੰਮ੍ਰਿਤ ਛਕ ਲੈਣਾ ਅੱਜ ਸਾਰੇ ਨੌਜਵਾਨਾਂ ਨੇ ਗੁਰੂ ਵਾਲੇ ਬਣ ਜਾਣਾ, ਪਰ ਇੱਕ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਂਦੀ ਹੈ ਉਸ ਤੋਂ ਬਾਅਦ। ਖਾਸ ਤੌਰ ਤੇ ਤੁਹਾਡੇ ਮੋਢਿਆਂ ਤੇ ਜਿਹੜੀ ਜ਼ਿੰਮੇਵਾਰੀ ਤੁਸੀਂ ਲੈ ਕੇ ਆਏ ਹੋ, ਵਿਦੇਸ਼ ਤੋਂ ਪੰਜਾਬ ਪਹੁੰਚੇ, ਇੱਕ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ। ਕੀ ਉਮੀਦ ਰੱਖਦੇ ਹੋ ਉਹਨਾਂ ਨਵੇਂ ਨੌਜਵਾਨਾਂ ਤੋਂ ਜਿਹੜੇ ਅੱਜ ਤੁਹਾਡੇ ਨਾਲ ਸਾਥੀ ਬਣ ਜਾ ਰਹੇ? ਦੇਖੋ ਨੌਜਵਾਨ ਪੂਰੇ ਜਜ਼ਬੇ 'ਚ ਨੇ ਤੇ ਨੌਜਵਾਨਾਂ ਦੇ ਵਿੱਚ ਗੁਰੂ ਪ੍ਰੇਮ ਪੂਰਾ ਹੈ। ਸੋ ਇਸ ਕਰਕੇ ਮੈਨੂੰ ਪੂਰਾ ਭਰੋਸਾ ਹੈ ਗੁਰੂ ਸਾਹਿਬ ਤੇ ਵੀ ਉਹ ਨੌਜਵਾਨਾਂ ਦੇ ਉੱਤੇ ਸਿਰ ਤੇ ਹੱਥ ਰੱਖ ਕੇ ਸਾਡੇ ਸਾਰਿਆਂ ਦੇ ਉੱਤੇ ਆਪਣੇ ਪੰਥ ਦੀ ਸੇਵਾ ਕਰਦੇ। ਅਮਰਪਾਲ ਜੀ, ਕਿਉਂਕਿ ਇਹ ਗੁਰੂ ਨਾਲ ਜੁੜੀ ਹੋਈ ਗੱਲ ਹੈ ਤਾਂ ਇੱਕ ਟੀਚਾ ਮਿਥਿਆ ਜਾਂਦਾ। ਤੁਸੀਂ ਵੀ ਕਿਹਾ ਸੀ ਕਿ ਮੇਰਾ ਇੱਕ ਟੀਚਾ ਹੈ, ਟੀਚੇ ਨੂੰ ਮਿੱਥ ਕੇ ਇਹ ਸਾਰਾ ਕੁਝ ਕਰਨ ਦੇ ਲਈ ਸਭ ਤੋਂ ਪਹਿਲਾਂ ਗੁਰੂ ਵਾਲੇ ਬਣਨਾ ਜ਼ਰੂਰੀ ਹੈ, ਇਹ ਵੀ ਤੁਸੀਂ ਕਿਹਾ ਸੀਗਾ। ਇਸ ਟੀਚੇ ਵਾਸਤੇ ਜਿਹੜਾ ਮੇਰਾ ਸਵਾਲ ਹੈ ਕਿ ਇਸ ਟੀਚੇ ਵਾਸਤੇ ਇੱਕ ਵੱਡੀ ਜ਼ਿੰਮੇਵਾਰੀ ਆ ਉਹਨਾਂ ਨੌਜਵਾਨਾਂ ਤੇ ਵੀ, ਕਿਉਂਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਜਿਹਨੇ ਟੀਚਾ ਮਿਥਿਆ, ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਾਹਮਣੇ ਖੜੀਆਂ ਨੇ। ਨੌਜਵਾਨਾਂ ਨੂੰ ਇਹ ਸਮਝਾ ਸਕੇ ਹੋ ਜਾਂ ਸਮਝਾ ਸਕੋਗੇ ਕਿ ਜਿਸ ਰਾਹ ਤੇ ਜਾ ਰਹੇ ਹੋ ਜਾਂ ਇਸ ਰਾਹ ਨੂੰ ਹਮੇਸ਼ਾ ਹੀ ਸਟੇਟ ਨੇ ਗਲਤ ਮੰਨਿਆ, ਹਮੇਸ਼ਾ ਹੀ ਵਿਰੋਧ ਕੀਤਾ ਔਰ ਵਿਰੋਧ ਕਰਕੇ ਉਹਨਾਂ ਨੇ ਹੋਰ ਵੀ ਬਹੁਤ ਸਾਰੇ ਜਿਹੜੇ ਆ ਆਪਣੇ ਤੰਤਰ ਰਚੇ। ਕੀ ਨੌਜਵਾਨਾਂ ਨੂੰ ਇਹ ਗੱਲ ਸਮਝਾ ਸਕੇ ਹੋ ਕਿ ਇਹ ਰਾਹ ਜ਼ਰੂਰ ਕਿਤੇ ਨਾ ਕਿਤੇ ਕੰਡਿਆਂ ਦਾ ਤਾਜ ਹੈ? ਦੇਖੋ ਅਸੀਂ ਪਹਿਲਾਂ ਕਿਹਾ ਬਾਣੀ ਦਾ ਫਰਮਾਨ ਹੈ, ਪਹਿਲਾ ਮਨ ਕਬੂਰ ਜੀਵਨ ਕੀ ਸ਼ੁਰੂਆਤ ਹੋ ਸਭਨਾ ਕੀ ਰੇਣੁਕਾ ਤੋਂ ਆਓ ਹਮਾਰੇ ਪਾਸ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਵਾਜ਼ ਦਿੱਤੀ ਹੈ ਤੇ ਫਰਮਾਨ ਕੀਤਾ। ਸੋ ਨੌਜਵਾਨ ਭਲੀ ਭਾਂਤ ਜਾਣੂ ਨੇ ਕਿਹੜੇ ਰਾਹ ਤੇ ਤੁਰ ਰਹੇ ਹਨ। ਹਿੰਦੁਸਤਾਨ ਦੀ ਹਕੂਮਤ ਇਹ ਸੋਚੇ ਕਿ ਸਿੱਖਾਂ ਨੂੰ ਹੱਕ ਦੇਣੇ ਕਿ ਨਹੀਂ। ਪਰ ਉਹਨਾਂ ਨੇ ਹਮੇਸ਼ਾ ਹੀ, ਅਮਰਪਾਲ ਜੀ, ਮੈਂ ਉਹੀ ਸਵਾਲ ਆ ਕਿ ਉਹਨਾਂ ਨੇ ਹਮੇਸ਼ਾ ਹੀ ਅੱਗੇ ਨਹੀਂ ਵਧਣ ਦਿੱਤਾ ਕਿਸੇ ਨੂੰ ਵੀ, ਜਿਹੜਾ ਇਹ ਸੋਚ ਲੈ ਕੇ ਚੱਲਿਆ। ਜਿਹੜਾ ਉਹਨਾਂ ਦੀ ਅੱਖ 'ਚ ਰੜਕਣ ਲੱਗ ਗਿਆ, ਉਹਨਾਂ ਨੇ ਕੋਈ ਵੀ ਢੰਗ ਤਰੀਕਾ ਅਪਣਾਇਆ, ਉਸ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਮੇਰੇ ਗਿਆਨ ਜਾਂ ਮੇਰੇ ਆਇਆ ਪੰਥ ਮੇਰੇ ਜਾਣ ਤੋਂ ਬਿਨਾਂ ਕਿਤੇ ਬੰਦ ਨਹੀਂ ਹੋ ਜਾਣਾ। ਮੇਰੇ ਵਰਗੇ ਹਜ਼ਾਰਾਂ ਲੋਕ ਇੱਥੇ ਆਉਣਗੇ ਜਿਹਦੀ ਸਤਿਗੁਰੂ ਸੱਚੇ ਪਾਤਸ਼ਾਹ ਸੇਵਾ ਲਾਉਣਗੇ। ਸੋ ਨਾ ਤੇ ਮੇਰੇ ਗਿਆਨ ਕੋ ਮਸਿਆ ਨੂੰ ਹਟਣੀ ਹੈ। ਮਹਾਰਾਜ ਨੇ ਕਿਸੇ ਨਾ ਕਿਸੇ ਦੀ ਸੇਵਾ ਲਾ ਕੇ ਪੰਥ ਦੀ ਆਵਾਜ਼ ਬੁਲੰਦ ਕਰਨੀ ਹੈ। ਜਿੰਨਾ ਚਿਰ ਰਾਜ ਭਾਗ ਨਹੀਂ ਆਉਂਦਾ, ਖਾਲਸੇ ਰਾਜ ਨਹੀਂ ਹੁੰਦਾ, ਨੌਜਵਾਨ ਨਹੀਂ ਆਉਂਦਾ। ਟੀਚਾ ਸਿੱਧਾ ਬਿਲਕੁਲ ਸਿੱਧਾ ਟੀਚਾ, ਰਾਜ ਕਰੇਗਾ ਖਾਲਸਾ ਕੀ ਰਹੇ। ਠੀਕ ਹੈ। ਤਾਂ ਬੋਲੇ ਸੋ ਨਿਹਾਲ।
मेरे मेरे आप हो जाओ पीछे भाई आगे मड़ा सजे मड़ा अरे खोलो जो मड़ा थोड़ा चलो ਉਹਨੇ ਗੁਰੂ ਨੇ ਉਹਨੂੰ ਆਪਣੇ ਕੋਲ ਬੁਲਾ ਹੀ ਲੈਣਾ ਆਪਾਂ ਜਿੱਥੇ ਮਰਜ਼ੀ ਭਟਕਦੇ ਫਿਰੀਏ ਚਾਹੇ ਵੈਸਟ ਜਿਹੜੀ ਉਹਦੀ ਦੀ ਉੱਥੇ ਤੁਰ ਪਈ ਜਿਹੜੀ ਸਿੱਖ ਨੂੰ ਜਿਹੜੀ ਸ਼ਾਂਤੀ ਹੈ ਮੁਕਤੀ ਹੈ ਗੁਰੂ ਦੇ ਚਰਨਾਂ ਸੋ ਇਹਨਾਂ ਨੌਜਵਾਨਾਂ ਦੇ ਅੰਦਰ ਜਜ਼ਬਾ ਇਸ ਪ੍ਰੋਗਰਾਮ ਨੇ ਮਤਲਬ ਧਰਮ ਪਰਿਵਰਤਨ ਦੀ ਲਹਿਰ ਬੜੀ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ ਕਿਵੇਂ ਠੱਲ ਪਊਗੀ ਇਹਨੂੰ ਅੱਜ ਤੁਸੀਂ ਅੰਮ੍ਰਿਤ ਛਕ ਰਹੇ ਹੋ ਤੁਹਾਡੇ ਨਾਲ ਨੌਜਵਾਨੀ ਦਾ ਕਾਫਲਾ ਵਾ ਤੋਰੋਗੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿ ਆਓ ਆਪਾਂ ਇੱਕ ਵਾਰੀ ਫਿਰ ਲਹਿਰ ਤੋਰੀਏ ਜਿਹੜੇ ਸਾਡੇ ਵੀਰ ਗੁੰਮਰਾਹ ਹੋ ਕੇ ਦੂਜੇ ਪਾਸੇ ਜਾ ਰਹੇ ਬਿਲਕੁਲ ਜੀ ਦੇਖੋ ਜਿਹੜਾ ਇੱਕ ਸਿੱਖ ਗੁਰੂ ਨੂੰ ਆਪਣਾ ਸੀਸ ਭੇਟ ਕਰ ਦਿੰਦਾ ਉਹ 10 ਸਿੱਖਾਂ ਨੂੰ ਹੋਰ ਪ੍ਰੇਰਿਤ ਕਰਦਾ ਤੇ ਇਦਾਂ ਹੀ ਅਸੀਂ ਪਿੰਡੋਂ ਪਿੰਡ ਜਾਵਾਂਗੇ ਜਿਹੜੇ ਲੋਕ ਜਿਹੜੇ ਸਿੱਖ ਬਦਕਿਸਮਤੀ ਦੇ ਨਾਲ ਗੁਰੂ ਦੇ ਤੋਂ ਦੂਰ ਹੋਏ ਨੇ ਉਹਨਾਂ ਨੂੰ ਗੁਰੂ ਦੇ ਨੇੜੇ ਲਿਆਉਣਗੇ ਪਤਿਤ ਵੀਰ ਆ ਸਾਡੇ ਕਈ ਵਾਰ ਨਾ ਸਾਡੇ ਆਗੂ ਹੁੰਦੇ ਆ ਲਾਗੇ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਧੱਕੇ ਪਿੱਛੇ ਕੀਤਾ ਜਾਂਦਾ ਤੇਰੀ ਕਟੇਂਗਾ ਤੂੰ ਲਾਗੇ ਨਹੀਂ ਆ ਸਕਦਾ ਕੋਈ ਲਹਿਰ ਇਹੋ ਜਿਹੀ ਚੱਲੂਗੀ ਉਹਨਾਂ ਨੂੰ ਆਪਾਂ ਲਾਗੇ ਲਈਏ ਸਾਡੇ ਵੀਰ ਜੇ ਪਤਿਤ ਹੋਏ ਨਹੀਂ ਦੇਖੋ ਉਹਨਾਂ ਨਾਲ ਜ਼ਿਆਦਾ ਪ੍ਰੇਮ ਹੈ ਕਿਉਂਕਿ ਜਿਹੜੇ ਜਿਨ੍ਹਾਂ ਨੇ ਕੇਸ ਰੱਖ ਲਏ ਨੇ ਬਾਣੀ ਦੇ ਧਾਰਨੀ ਹੋ ਗਏ ਨੇ ਉਹ ਤੇ ਘਰ ਮੋੜ ਆਏ ਜਿਹੜਾ ਘਰੋਂ ਬਾਹਰ ਤੁਰਿਆ ਫਿਰ ਉਹਨੂੰ ਪ੍ਰੇਮ ਨਾਲ ਬੁਲਾਉਣਾ ਚਾਹੀਦਾ ਸਾਡਾ ਜ਼ਿਆਦਾ ਪ੍ਰੇਮ ਉਹਨਾਂ ਨੌਜਵਾਨਾਂ ਨਾਲ ਹੈ ਜਿਨ੍ਹਾਂ ਨੇ ਵੀ ਕੇਸ ਨਹੀਂ ਰੱਖੇ ਪ੍ਰੇਮ ਨਾਲ ਹੀ ਇਹਨਾਂ ਤੇ ਕੇਸ ਦਾੜਾ ਰਖਾਵਾਂਗੇ ਤੇ ਬਾਣੀ ਅੱਗੇ ਵੀ ਇਦਾਂ ਜੱਥਿਆਂ ਦੇ ਰੂਪ ਦੇ ਵਿੱਚ ਅੰਮ੍ਰਿਤ ਸੰਚਾਰ ਦੇ ਸਮਾਗਮ ਕਰਵਾਏ ਜਾਣਗੇ ਜੀ ਵਾਰਸ ਪੰਜਾਬ ਦੇ ਜਥੇਬੰਦੀ ਅਗਲਾ ਪ੍ਰੋਗਰਾਮ ਕੀ ਹੋਊਗਾ ਪਿੰਡਾਂ ਵਾਲੇ ਪਾਸੇ ਨੂੰ ਕੂਚ ਕਰੋਗੇ ਇਹ ਜਿਹੜਾ 3-4 ਇਸ ਟਾਈਮ ਦੇ ਉੱਤੇ ਮੁੱਦੇ ਮੇਨ ਹੈਗੇ ਆ ਜਾਂ ਧਰਮ ਪਰਿਵਰਤਨ ਦੀ ਗੱਲ ਕਰੀਏ ਪ੍ਰੀਤੀਆਂ ਜਿਹੜੀਆਂ ਹੈਗੀਆਂ ਵੈਸੇ ਦੇਖੋ 29 ਤਰੀਕ ਨੂੰ ਪਹਿਲਾਂ ਦੇ ਪ੍ਰੋਗਰਾਮ ਪਿੰਡ ਰੋਡ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡ ਵਾਲਿਆਂ ਦੇ ਜਨਮ ਸਥਾਨ ਦੇ ਉੱਤੇ ਜਥੇਬੰਦੀ ਦੀ ਵਰ੍ਹੇਗੰਢ ਹੈ ਉੱਥੇ ਮੇਰੀ ਦਸਤਾਰਬੰਦੀ ਹੋਣੀ ਹੈ ਸੇਵਾ ਮੈਨੂੰ ਜਿਹੜੀ ਆ ਪਹਿਲਾਂ ਦੀ ਮਿਲੀ ਹੋਈ ਉਦੋਂ ਮੈਂ ਬਾਹਰ ਸੀ ਤੇ ਹੁਣ ਦਸਤਾਰਬੰਦੀ ਹੋਊਗੀ ਉਸ ਤੋਂ ਬਾਅਦ 'ਚ ਅਸੀਂ ਪਿੰਡੋਂ ਪਿੰਡ ਜਿਹੜਾ ਜਾ ਕੇ ਪ੍ਰਚਾਰ ਕਰਾਂਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਨਤਮਸਤਕ ਹੋ ਕੇ ਬਾਹਰ ਨਿਕਲੇ ਹੋ ਕੀ ਮਨ ਚ ਆਇਆ ਵਿਆਚਾਰ ਹੁਣ ਤੇ ਅੰਮ੍ਰਿਤ ਛਕਣਾ ਥੋੜੀ ਦੇਰ ਤੱਕ ਫਿਰ ਵੀ ਕੁਝ ਭਾਵ ਨੌਜਵਾਨਾਂ ਦੀ ਇਹ ਸੰਦੇਸ਼ ਵੀ ਇੱਥੇ ਆਓ ਗੁਰੂ ਨੂੰ ਹਾਜ਼ਰ ਨਾ ਮੰਨ ਕੇ ਤੇ ਉਹਦੇ ਅੱਗੇ ਦਰ ਲੱਗ ਲਿਖੇ ਧੰਨਵਾਦ ਮੇਰੇ ਲਾਗੇ ਰਹਿਣਾ ਚਲੋ ਜੀ ਚੱਲ ਭਾਈ ਹੋਏ ਪਾਸੇ ਮੜੇ ਤੁਰ ਮੜੇ ਪਿੱਛੇ ਹੋ ਜਾਣਾ ਜਦ ਪਿੱਛੇ ਹੋ ਕੇ ਬਣਾ ਲਓ ਪਿੱਛੇ ਹੋ ਜਾ ਪਿੱਛੇ ਅੱਗੋਂ ਬਣਾ ਪਛਾਣ ਤੁਰਿਆ ਭਾਜੀ
ਕੋਈ ਥੋੜੀ ਜਿਹੀ ਬੈਠ ਮੈਂ ਤਾਂ ਮੈਂ ਗਿਆ ਹੋਇਆ ਤੇਰੇ ਇੱਥੇ ਨਾਮ ਲਿਖਾ ਦੇਣ ਕਿਉਂਕਿ ਅੰਮ੍ਰਿਤ ਛਕਣ ਵਾਸਤੇ ਤੁਸੀਂ ਅੱਜ ਘਰ-ਬਾਰ ਛੱਡ ਕੇ ਆਏ ਆ ਕੋਈ ਵੀ ਪ੍ਰਾਣੀ ਅੰਮ੍ਰਿਤ ਆਏ ਆ ਕਿ ਤੁਹਾਨੂੰ ਸਾਰਿਆਂ ਨੂੰ ਮਿਲ ਸਕਣ ਸੋ ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਆ ਆਪੋ ਆਪਣੇ ਨਾਮ ਲਿਖਾ ਦਿਓ ਜਿਨ੍ਹਾਂ ਦੇ ਨਹੀਂ ਨਾਂ ਲਿਖਾਏ ਸਿੰਘ ਆਉਣਗੇ ਤੁਹਾਡੇ ਕੋਲ ਕਾਪੀਆਂ ਲੈ ਕੇ ਆਉਣਗੇ ਜਾਂ ਤੁਸੀਂ ਇੱਕ ਸਾਈਡ ਤੇ ਉਹਦੇ ਜਿਨ੍ਹਾਂ ਦੇ ਨਾਮ ਲਿਖਾਉਣੇ ਆ ਤਾਂ ਕਿ ਪਤਾ ਲੱਗ ਸਕੇ ਵੀ ਕਿੰਨੇ ਸਿੰਘ ਆ ਫਿਰ ਉਸ ਹਿਸਾਬ ਨਾਲ ਪ੍ਰਬੰਧ ਕੀਤਾ ਜਾਵੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਏ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਦਰਸ਼ਨ ਮੇਲੇ ਕਰ ਲਓ ਫਿਰ ਅੰਮ੍ਰਿਤ ਛਕਣ ਤੋਂ ਬਾਅਦ ਚ ਤੁਹਾਨੂੰ ਮਿਲਿਆ ਜਾਊਗਾ ਜੀ ਵਾਹਿਗੁਰੂ ਜੀ ਕਾ ਖਾਲਸਾ ਨਾਲ ਖਾਲੋ ਜਿਹੜੇ ਰਹਿ ਗਏ ਆ ਤੀਆਂ ਨੇ ਰਾਤ ਉਹ ਪਾਰਟੀ ਸਾਡੇ ਲੈ ਕੇ ਮੇਰਾ ਵੀ ਤੁਸੀਂ ਆਪ ਸੂਝ ਮਾਰਦੇ ਆਪੇ ਜਾਣੇ ਏਡੇ ਤੇ ਦੋ ਜਾਣੇ ਉੱਠ ਕੇ ਕਰੀ ਜਾਂਦੇ ਸੱਜੇ ਹੱਥ ਜਿਨ੍ਹਾਂ ਦੇ ਨਾਮ ਨਹੀਂ ਤੇ ਲਿਖਣਾ ਜਿਨ੍ਹਾਂ ਦੀ ਗਾਤਰਾ ਸਾਹਿਬ ਦੇ ਵਿੱਚ ਕਿਰਪਾਨ ਯੂਜ਼ ਆ ਭੈਣ ਜੀ ਹੁਣੀ ਪਿੱਛੇ ਬੈਠੇ ਸੂਈ ਧਾਗਾ ਲੱਗੇ ਉਹ ਜੇ ਸਹੀ ਕਰਵਾਉਣਾ ਚਾਹੁੰਦੇ ਤੇ ਇੱਧਰ ਕਰਵਾ ਸਕਦੇ ਵਾਹਿਗੁਰੂ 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 ਜੀ ਵਾਹਿਗੁਰੂ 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 ਬੱਲੇ ਬਾਇਆ ਥੱਲੇ ਗੁਰੂ ਪਿਆਰੀ ਸਾਧ ਸੰਗਤ ਜੀ ਪਹਿਲਾਂ ਤੇ ਗੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਇੱਕ ਕੰਮ ਆਪਾਂ ਕਰੀਏ ਵੀ ਭੈਣਾਂ ਇੱਕ ਸਾਈਡ ਤੇ ਬੈਠ ਜਾਣ ਤੇ ਵੀਰ ਆਪਣੇ ਇੱਕ ਸਾਈਡ ਤੇ ਬੈਠ ਜਾਣ ਤੇ ਜਿਹੜੇ ਸਿੰਘ ਖਲੋਤੇ ਆ ਉਹ ਵੀ ਬੈਠ ਜਾਣ ਥੱਲੇ ਚੰਗੀ ਗੱਲ ਹੈ ਕਿਉਂਕਿ ਫਿਰ ਤੇ ਖੁੱਲੇ ਹੋ ਕੇ ਬੈਠੋ ਜੋੜਨ ਦੀ ਲੋੜ ਨਹੀਂ ਮਾਈਕ ਆਪਣੇ ਕੋਲ ਆ ਗਿਆ ਦੇਖੋ ਇੱਕ ਤਾਂ ਮੇਰੀ ਬੇਨਤੀ ਪਹਿਲਾਂ ਜਿਹੜੀ ਮੈਂ ਕਰਨੀ ਹੈ ਸਾਰਿਆਂ ਤੋਂ ਤੁਸੀਂ ਇੰਨੀ ਦੂਰ ਚੱਲ ਕੇ ਆਏ ਜੋ ਕਿ ਗੁਰੂ ਨੇ ਤੁਹਾਨੂੰ ਸੱਦਿਆ ਇਹ ਬੜੀ ਮਹਾਰਾਜ ਦੀ ਕਿਰਪਾ ਹੋਈ ਹੈ ਇੰਨਾ ਮੌਸਮ ਖਰਾਬ ਹੋਣ ਦੇ ਬਾਵਜੂਦ ਤੁਸੀਂ ਇੱਥੇ ਪਹੁੰਚੇ ਤੇ ਕੋਈ ਵੀ ਸਿੱਖ ਜਿਹੜਾ ਇੱਥੇ ਆਇਆ ਉਹ ਗੁਰੂ ਦੀ ਜਿਹੜੀ ਦਾਤ ਹੈ ਖੰਡੇ ਬਾਟੇ ਦੀ ਬੋਲ ਉਹ ਤੋਂ ਵਾਂਝਾ ਵਾਪਸ ਨਾ ਜਾਏ ਕਿਉਂਕਿ ਜੇ ਕੋਈ ਪਿਆਸਾ ਖੂਹ ਦੇ ਪਾਸ ਆ ਕੇ ਵੀ ਪਿਆਸ ਨੂੰ ਬੁਝਾਵੇ ਤੇ ਮੁੜ ਜਾਵੇ ਤੇ ਫਿਰ ਉਹਦੇ ਕਰਮਾਂ ਦਾ ਦੋਸ਼ ਉਹਨੂੰ ਆਪਣੇ ਨੂੰ ਮਿਲਦਾ ਸੋ ਜਿਨ੍ਹਾਂ ਨੌਜਵਾਨਾਂ ਨੇ ਅਜੇ ਤੱਕ ਨਾਂ ਨਹੀਂ ਲਿਖਾਏ ਕਿਤੇ ਲਿਖਦੇ ਨਾਂ ਉੱਧਰ ਵੀ ਸਿੰਘ ਬੈਠੇ ਨੇ ਤੇ ਇੱਧਰ ਵੀ ਬੈਠੇ ਨੇ ਆਪਾਂ ਆਪਣੇ ਨਾਂ ਲਿਖਾਓ ਹੁਣ ਬਹੁਤ ਆਪਾਂ ਇੰਤਜ਼ਾਰ ਕੀਤਾ ਬੜੀ ਭਟਕਣਾ ਜੀਵਨ 'ਚ ਵੇਖੀ ਹੈ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਲੱਗ ਕੇ ਜਿਹੜੀ ਖੰਡੇ ਬਾਟੇ ਦੀ ਪੌਲ ਤਿਆਰ ਕਰਨੀ ਉਹਨਾਂ ਨੇ ਉਹ ਆਪਾਂ ਪ੍ਰਾਪਤ ਕਰਨੀ ਹੈ ਤੇ ਨਾਲ ਹੀ ਗੁਰੂ ਦੇ ਚਰਨਾਂ 'ਚ ਆਪਣਾ ਸੀਸ ਭੇਟ ਕਰ ਦੇਣਾ ਜਿਵੇਂ ਗੁਰੂ ਨੇ
ਪੰਜ ਪਿਆਰਿਆਂ ਦੇ ਸੀਸ ਲੈ ਕੇ ਪੰਜ ਸਿੱਖਾਂ ਦੇ ਤੇ ਉਹਨਾਂ ਨੂੰ ਬਾਅਦ ਖੰਡੇ ਬਾਟੇ ਦੇ ਅੰਮ੍ਰਿਤ ਨਾਲ ਜਿਉਂਦੇ ਕਰਕੇ ਤੇ ਪੰਜ ਪਿਆਰੇ ਬਣਾਇਆ ਸੀ। ਇਵੇਂ ਗੁਰੂ ਸਾਹਿਬ ਨੇ ਸਾਡਾ ਪਹਿਲਾ ਜੀਵਨ ਹੈ, ਉਹਦੇ ਦੋਸ਼ ਹੈ, ਉਹਦੇ ਪਾਪ ਹੈ, ਉਹ ਆਪਣੇ ਕੋਲ ਰੱਖ ਲੈਣੇ ਨੇ ਤੇ ਸਾਨੂੰ ਇੱਕ ਨਵਾਂ ਜੀਵਨ ਦੇਣਾ। ਉਸ ਨਵੇਂ ਜੀਵਨ ਦੇ ਵਿੱਚ ਅਸੀਂ ਨਵੀਂ ਮਰਿਆਦਾ ਨਾਲ ਜੀਣਾ ਹੈ। ਸਾਡੇ ਮਾਂ ਪਿਓ ਗੁਰੂ ਗੋਬਿੰਦ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਮਾਤਾ ਸਾਹਿਬ ਕੌਰ ਜੀ, ਇਹ ਸਾਡੇ ਮਾਂ ਪਿਓ ਹੋਣਗੇ ਤੇ ਅੱਜ ਆਪਾਂ ਆਪਣੇ ਘਰੇ ਬੈਠੇ ਉਹ ਸ੍ਰੀ ਸਾਹਿਬ ਬਾਅਦ ਤੁਸੀਂ ਚੰਗੇ ਬਣਾਇਓ, ਕਿਉਂਕਿ ਦੋ ਚੀਜ਼ਾਂ ਤੇ ਕਦੀ ਕੰਜੂਸੀ ਨਹੀਂ ਕਰਨੀ। ਇੱਕ ਜਿਹੜਾ ਸਾਧਨ ਹੈ ਤੁਹਾਡਾ ਤੇ ਇੱਕ ਜਿਹੜੀ ਤੁਹਾਡੀ ਸ਼ਸਤਰ ਹੈ, ਦੋ ਚੀਜ਼ਾਂ ਹਮੇਸ਼ਾ ਤੇੜ ਕਸ਼ਹਿਰਾ ਰਹਿ ਜਾਵੇ ਕੋਈ ਗੱਲ ਨਹੀਂ, ਸਿਰ ਤੇ ਛੱਤ ਰਵੇ ਨਾ ਰਵੇ ਕੋਈ ਗੱਲ ਨਹੀਂ, ਇਹਨਾਂ ਦੋ ਚੀਜ਼ਾਂ ਤੇ ਕਦੇ ਕੰਪਰੋਮਾਈਜ਼ ਨਹੀਂ ਕਰਨਾ। ਸਰਦਾਰ ਲਿਟਰੇਚਰ ਹਾਊਸ ਵਾਲੇ ਸੁਖਵਿੰਦਰ ਸਿੰਘ ਜੀ ਇੱਥੇ ਖੜੇ ਆ ਸਾਹਮਣੇ, ਉਹਨਾਂ ਕੋਲ ਕਕਾਰ ਨੇ, ਜਿਹੜੇ ਸਿੰਘ ਨੂੰ ਕਕਾਰ ਚਾਹੀਦੇ ਨੇ ਉਹਨਾਂ ਕੋਲੋਂ ਲੈ ਸਕਦਾ। ਤੇ ਬਾਕੀ ਜਿਹੜੀਆਂ ਸੰਗਤਾਂ ਬਾਹਰ ਤੁਰੀਆਂ ਫਿਰਦੀਆਂ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਦੀਵਾਨ 'ਚ ਆਣ ਕੇ ਸੱਜਣ, ਦੀਵਾਨ 'ਚ ਆ ਕੇ ਬੈਠ ਜਾਓ। ਮੇਰੀ ਬੇਨਤੀ ਹੈ ਕਿ ਜਿਹੜੇ ਵੀ ਸਿੰਘ ਬਾਹਰ ਨੇ ਇੱਕ ਦੋ ਸਿੰਘਾਂ ਨੂੰ ਭੇਜੋ ਬਾਹਰ। ਇੱਕ ਗੱਲ ਮੈਂ ਹੁਣ ਕਰ ਦੇਵਾਂ ਸਾਫ਼, ਅੰਮ੍ਰਿਤ ਛਕਣ ਵੇਲੇ ਆਪਾਂ ਸਾਰੇ ਬਰਾਬਰ ਹਾਂ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ। ਕੋਈ ਬੰਦਾ ਇਹ ਨਾ ਸੋਚੇ ਵੀ ਮੈਂ ਕੋ ਅੰਮ੍ਰਿਤ ਵੱਖਰਾ ਛਕਣ ਜਾਣਾ ਤੁਸੀਂ ਵੱਖਰਾ ਛਕਣਾ। ਗੁਰੂ ਦੀ ਨਜ਼ਰ ਦੇ ਵਿੱਚ ਆਪਾਂ ਸਾਰੇ ਕੋਈ, ਕਿਸੇ 'ਚ ਕੋਈ ਭੇਦਭਾਵ ਨਹੀਂ। ਤੁਹਾਡੇ ਜੀਵਨ 'ਚ ਪਹਿਲਾਂ ਕੀ ਹੋਇਆ ਉਹਦੇ ਲਈ ਗੁਰੂ ਨੇ ਤੁਹਾਨੂੰ ਮਾਫ ਕਰ ਦੇਣਾ, ਪਰ ਆਉਣ ਵਾਲੇ ਸਮੇਂ 'ਚ ਜਿਹੜੀ ਗੁਰੂ ਮਰਿਆਦਾ, ਜਿਹੜੀ ਪੰਜ ਪਿਆਰਿਆਂ ਦਾ ਮਿਸ਼ਨ, ਉਹਦਾ ਪੂਰਨ ਤੌਰ 'ਤੇ ਪਾਲਣ ਕਰਨਾ, ਕੋਸ਼ਿਸ਼ ਸਦਾ ਕਰਨੀ ਹੈ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਨੀ ਹੈ ਵੀ ਮਹਾਰਾਜ ਆਪ ਸੇਵਾ ਲੈਣ, ਆਪ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣ, ਆਪ ਨਿਤਨੇਮ ਦੀ ਬਾਣੀਆਂ ਪੜ੍ਹਨ ਦੀ ਸਮਰੱਥਾ ਬਖਸ਼ਣ, ਆਪ ਤੁਹਾਡੇ ਕੋਲ ਨਾਮ ਜਪਾਉਣ, ਜੀਵਨ ਦਾ ਐਸਾ ਅਧਿਆਤਮ ਦਾ ਤੁਹਾਡੇ ਤੇ ਜਿਹੜਾ ਕਾਇਆ ਕਲ ਬੋਲਿਆ ਰੂਗਾ ਕਿ ਤੁਸੀਂ ਤੁਰੇ ਫਿਰਦੇ ਵੀ ਵਾਹਿਗੁਰੂ ਵਾਹਿਗੁਰੂ ਕਰੋ। ਕਿਉਂਕਿ ਦੇਖੋ, ਜਦੋਂ ਆਪਾਂ ਕੌਮੀ ਸੰਘਰਸ਼ ਦੀ ਗੱਲ ਕਰਦੇ ਹਾਂ, ਕੌਮੀ ਆਜ਼ਾਦੀ ਦੀ ਗੱਲ ਕਰਦੇ ਹਾਂ, ਤੇ ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਵੀ ਅਸੀਂ ਅਧਿਆਤਮ ਨਾਲ ਕਿੰਨਾ ਜੁੜੇ ਹਾਂ, ਅਸੀਂ ਗੁਰੂ ਦੇ ਨਾਲ, ਗੁਰੂ ਦੇ ਚਰਨਾਂ ਦੇ ਵਿੱਚ ਸਾਡਾ ਕਿੰਨਾ ਸਮਰਪਣ ਹੈ। ਸੋ ਇਸ ਕਰਕੇ ਸਾਰੇ ਨੌਜਵਾਨਾਂ ਨੂੰ ਬੇਨਤੀ, ਕਈ ਅਜੇ ਵੀ ਇੱਥੇ ਬੈਠੇ ਨੇ ਜਿਨ੍ਹਾਂ ਦੇ ਮਨ 'ਚ ਕੋਈ ਵਿਚਿਤੀ ਹੈਗੀ ਹੈ ਕਿ ਅਸੀਂ ਇਸ ਰਾਹ 'ਤੇ ਤੁਰ ਸਕਦੇ ਕਿ ਨਹੀਂ ਤੁਰ ਸਕਦੇ। ਦੇਖੋ, ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਘਰੋਂ ਤੋਂ ਇੱਥੇ ਲੈ ਕੇ ਆਇਆ, ਜਿਹਨੇ ਮੇਰੀ ਸੇਵਾ ਲਾਈ ਹੈ, ਜਿਹਨੇ ਮੈਨੂੰ ਆਪਣਾ ਪੁੱਤਰ ਬਣਾ ਕੇ ਤੁਹਾਡੇ 'ਚ ਛੱਡਿਆ ਤੇ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਇਕੱਠੇ ਕਰਕੇ ਲੈ ਕੇ ਆਵਾਂ, ਉਹ ਸਤਿਗੁਰ ਸੱਚੇ ਪਾਤਸ਼ਾਹ ਤੁਹਾਨੂੰ ਕੱਲ੍ਹ ਵੀ ਬਖਸ਼ੂਗਾ, ਪਰ ਉਸ ਦਿਨ ਬਖਸ਼ਣਾ ਹੈ ਜਿਸ ਦਿਨ ਤੁਸੀਂ ਸਾਰੀਆਂ ਡੋਰੀਆਂ ਉੱਤੇ ਛੁੱਟਦੀਆਂ। ਜੇ ਤੁਹਾਡੇ ਮਨ 'ਚ ਇੱਕ ਰੰਜ ਮਾਤਰ ਵੀ ਇਹ ਹੈ ਕਿ ਨਹੀਂ ਜੀ ਮੈਂ ਅੰਮ੍ਰਿਤ ਛਕਣਾ, ਫਿਰ ਨਹੀਂ ਛਕਿਆ ਜਾਣਾ। ਜੇ ਇਹ ਆ ਵੀ ਤਕੀਏ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੇ ਅੰਮ੍ਰਿਤ ਛਕਾਉਣਾ ਤੇ ਸਾਡੇ ਕੋਲ ਕੋਈ ਹੋਰ ਰਾਹ ਨਹੀਂ। ਕਿਉਂਕਿ ਰਾਤੀ ਗਿਆਨੀ ਰਾਮ ਸਿੰਘ ਜੀ ਨੇ ਕਥਾ ਕੀਤੀ ਸੀ, ਤੁਸੀਂ ਸਰਵਣ ਕੀਤੀ ਸਾਰਿਆਂ ਨੇ, ਉਹ 'ਚੋਂ ਲੱਗਿਆ ਸੀ ਵੀ ਨਿਗੜਾ ਨਹੀਂ ਰਹਿਣਾ ਚਾਹੀਦਾ ਮਨੁੱਖ ਨੂੰ। ਨਿਗੜਾ ਹੋਣਾ ਮਾੜੀ ਗੱਲ ਹੈ, ਨਿਗੜੇ ਦਾ ਨਾਂ ਹੀ ਬੁਰਾ ਹੁੰਦਾ। ਸੋ ਆਪਾਂ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ, ਇੱਥੇ ਚੱਲ ਕੇ ਆਏ ਤਾਂ ਬੜੀ, ਦੇਖੋ ਕਰੋੜਾਂ ਦੀ ਆਬਾਦੀ ਹੈ ਪੰਜਾਬ ਦੇ ਵਿੱਚ, ਸੰਸਾਰ ਭਰ ਦੇ ਸਿੱਖ ਜਿਹੜੇ ਇੱਥੇ ਪਹੁੰਚ ਨਹੀਂ ਸਕਦੇ, ਉਹਨਾਂ ਦੇ ਮਨ 'ਚ ਤ੍ਰਿਸ਼ਨਾ ਵੀ ਅਸੀਂ ਇੱਥੇ ਪਹੁੰਚੀਏ। ਤੁਹਾਡੀ ਖੁਸ਼ਕਿਸਮਤੀ ਹੈ, ਗੁਰੂ ਦੀ ਕੋਈ ਰਹਿਮਤ ਹੈ ਕਿ ਤੁਸੀਂ ਇੱਥੇ ਪਹੁੰਚੇ ਜੋ। ਤੇ ਇੱਥੇ ਪਹੁੰਚਣ ਤੋਂ ਬਾਵਜੂਦ ਜੇ ਅਸੀਂ ਇੱਥੋਂ ਸੁੱਕੇ ਮੁੜਦੇ ਹਾਂ, ਜੇ ਅਸੀਂ ਇੱਥੋਂ ਖੰਡੇ ਬਾਟੀ ਦੀ ਪੌੜ ਨਹੀਂ ਪ੍ਰਾਪਤ ਕਰਦੇ, ਗੁਰੂ ਪਾਸੋਂ ਛਕਦੇ ਨਹੀਂ, ਤੇ ਮੇਰੇ ਖਿਆਲ ਨਾਲ ਉਹ ਫਿਰ ਉਹਦੇ ਲਈ ਦੋਸ਼ੀ ਫਿਰ ਆਪਾਂ ਜੇ ਕਹੀਏ ਵੀ ਸਾਨੂੰ ਆਜ਼ਾਦੀ ਨਹੀਂ ਮਿਲਦੀ, ਸਾਡੇ ਆਪ ਅਕਾਲ ਪੈ ਗਏ, ਫਲਾਣਾ ਸਾਡਾ ਧਰਮ ਪਰਿਵਰਤਨ ਕਰਾ ਰਿਹਾ, ਤਾਂ ਉਹਦੇ 'ਚ ਸਾਡਾ ਵੀ ਦੋਸ਼ ਹੈ। ਉਹਨਾਂ ਦਾ ਤਾਂ ਹੈਗਾ ਹੀ, ਉਹ ਆਪਣੇ ਕੰਮ ਤੇ ਲੱਗੇ ਨੇ, ਜਿੰਨਾ ਕਰਨਾ ਸਾਡਾ, ਜਿੰਨਾ ਸਾਨੂੰ ਨਸਲਕੁਸ਼ੀ ਕਰਨੀ ਉਹ ਵੀ ਆਪਣੇ ਕੰਮ ਤੇ ਲੱਗੇ। ਸਾਡਾ ਅਸੀਂ ਨਸਲ ਬਚਾਉਣੀ ਹੈ। ਹੁਣ ਬਹੁਤ ਨੌਜਵਾਨ ਕਹਿੰਦੇ ਵੀ ਨਸਲਕੁਸ਼ੀ ਕਿਵੇਂ ਹੋ ਰਹੀ। ਦੇਖੋ, ਜੇ ਇੱਕ ਪੁੱਤਰ ਆਪਣੇ ਪਿਓ ਵਰਗਾ ਨਹੀਂ ਲੱਗਦਾ ਤੇ ਨਸਲ ਬਦਲ ਗਈ ਨਾ। ਸ਼ੇਰਾਂ ਦੇ ਪੁੱਤਰ ਸ਼ੇਰਾਂ ਵਰਗੇ ਲੱਗਦੇ ਨੇ, ਜੇ ਸ਼ੇਰਾਂ ਦੇ ਪੁੱਤਰ ਹਿਰਨਾਂ ਵਰਗੇ ਲੱਗਣ ਲੱਗ ਪੈਣ ਤੇ ਕਹੂਗਾ ਵੀ ਇੱਕੋ ਨਸਲ 'ਚ ਨੇ, ਤੇ ਸਾਡਾ ਪਿਤਾ ਕੌਣ ਹੈ? Thank you.
ਤੇ ਅਸੀਂ ਕਲਗੀਧਰ ਪਾਤਸ਼ਾਹ ਕੇ ਲੱਗਦੇ ਨਹੀਂ ਲੱਗਦੇ। ਜਿੰਨਾ ਚਿਰ ਨਹੀਂ ਲੱਗਦੇ ਤੇ ਨਸਲ ਕੁਸ਼ੀ ਕਿਹਾ ਜਾਊਗਾ ਇਹਨੂੰ, ਹੋਰ ਕੀ। ਅਸੀਂ ਤੇ ਆਪਣੇ ਦੁਨਿਆਵੀ ਪਿਓ ਦਾਦੇ ਉਹਨਾਂ ਵਰਗੇ ਨਹੀਂ ਲੱਗਦੇ। ਇੱਕ ਦਾਦੇ ਨੂੰ ਪੋਤੇ ਦੇ ਨਾਲ ਧਾਰ ਦਈਏ ਤੇ ਪਛਾਣ ਨਹੀਂ ਆਉਂਦੀ ਵੀ ਇੱਕੋ ਨਸਲ ਚੋਂ, ਇੱਕੋ ਪਰਿਵਾਰ ਚੋਂ। ਸੋ ਜੇ ਇਹ ਹਾਲਾਤ ਪਹੁੰਚ ਗਏ ਤੇ ਨਸਲ ਕੁਸ਼ੀ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਜਿਹੜੀਆਂ ਕੌਮਾਂ ਆਪਣੇ ਬਾਣੇ ਤੋਂ, ਆਪਣੇ ਸਰੂਪ ਤੋਂ, ਆਪਣੇ ਚਿਹਰੇ ਮੋਹਰਿਆਂ ਤੋਂ, ਆਪਣੇ ਦਾੜਿਆਂ ਤੋਂ, ਆਪਣੀ ਦਸਤਾਰਾਂ ਤੋਂ ਘਿਰਣਾ ਕਰਨ ਲੱਗ ਜਾਣ, ਉਹ ਨਸਲਕੁਸ਼ੀ ਦੀਆਂ ਗੁਲਾਮ ਹੋ ਚੁੱਕੀਆਂ। ਸੋ ਇਹ ਮੈਂ ਬੇਨਤੀਆਂ ਕਰਨੀਆਂ, ਤੁਸੀਂ ਬਰਾਜੋ ਸਾਰੇ ਜਣੇ ਬੈਠੋ ਤੇ ਫਿਰ ਥੋੜ੍ਹੇ ਚਿਰ ਨੂੰ ਹੋਰ ਦੇਖੋ। ਇਹ ਭਾਈ ਸਾਹਿਬ ਨੇ ਸੁਖਵਿੰਦਰ ਸਿੰਘ ਸਰਦਾਰ ਲਿਟਰੇਚਰ ਹਾਊਸ ਤੋਂ ਇਹ ਕਕਾਰਾਂ ਦੀ ਸੇਵਾ ਕਰ ਰਹੇ ਨੇ ਤੇ ਜਿਹੜੇ ਵੀ ਸਿੰਘਾਂ ਨੇ ਨਾਂ ਲਿਖਾਤੇ ਆ ਤੇ ਕਕਾਰ ਇਹਨਾਂ ਪਾਸੋਂ ਪ੍ਰਾਪਤ ਕਰ ਲਓ। ਕੱਲੇ ਕੱਲੇ ਜਾਇਓ ਇਹਨਾਂ ਦੇ ਨਾਲ, ਮਤਲਬ ਉੱਥੇ ਕੋਈ ਜ਼ਿਆਦਾ ਭੀੜ ਭੜੱਕਾ ਨਾ ਹੋਵੇ। ਕੱਲੇ ਕੱਲੇ ਸਿੰਘ ਜਾਓ। ਦੇਖੋ ਅੱਜ ਸਹਿਜ 'ਚ ਰਹਿਣਾ, ਆਪਣੇ ਕੋਲ ਤਾਂ ਉਮਰ ਪਈ ਹੈ, ਗਰਮ ਵੀ ਗੱਲਾਂ ਕਰਨੀਆਂ, ਤੱਤੀਆਂ ਕਰਨੀਆਂ, ਕਰ ਦੇਂਗੇ, ਮੈਂ ਕਰੀ ਜਾਣਾ, ਤੁਹਾਨੂੰ ਪਤਾ ਹੀ। ਪਰ ਅੱਜ ਆਪਾਂ ਸਹਿਜ 'ਚ ਰਹਿਣਾ, ਕਿਉਂਕਿ ਅੱਜ ਆਪਾਂ ਗੁਰੂ ਨੂੰ ਮਿਲਣਾ ਤੇ ਗੁਰੂ ਨੂੰ ਮਿਲਣ ਲੱਗਿਆਂ ਸਿੱਖਾਂ 'ਚ ਸਹਿਜ ਹੋਣਾ ਚਾਹੀਦਾ। ਵੀਰਤਾ ਤੇ ਗੁੱਸੇ 'ਚ ਬੜਾ ਫਰਕ ਹੁੰਦਾ। ਗੁੱਸਾ ਹੋਣਾ ਜ਼ਰੂਰੀ, ਉਹ 'ਚ ਵੀਰਤਾ ਪੈਦਾ ਹੁੰਦੀ ਹੈ। ਪਰ ਅੱਜ ਆਪਾਂ ਕਿਸੇ ਵੀ ਤਰੀਕੇ ਦੀ, ਜੇ ਕੋਈ ਕਹੋ ਵੀ ਇੱਥੇ ਭੀੜ ਭੜਕਾ ਹੋਵੇ, ਵੇਖਣ ਵਾਲੇ ਨੂੰ ਲੱਗੇ ਵੀ ਇਹ ਗੁਰੂ ਨੂੰ ਮਿਲਣਾ ਹੈ, ਇੱਦਾਂ ਨਹੀਂ ਹੋਣਾ ਚਾਹੀਦਾ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ। ਆ ਸਿੰਘ ਸਾਹਿਬ ਨੇ, ਸੁਖਵਿੰਦਰ ਸਿੰਘ ਜੀ, ਸਰਦਾਰ ਲਿਟਰੇਚਰ ਹਾਊਸ ਤੋਂ, ਬਿਲਕੁਲ ਬਾਹਰ ਗੇਟ ਦੇ ਬਾਹਰ ਗੱਡੀ ਹੈ ਇਹਨਾਂ ਦੀ, ਉੱਥੇ ਤੁਸੀਂ ਜਾ ਕੇ ਆਪਣੇ ਆਪਣੇ ਕਕਾਰ ਇਹਨਾਂ ਪਾਸੋਂ ਪ੍ਰਾਪਤ ਕਰ ਲਓ। ਜਿਨ੍ਹਾਂ ਕੋਲ ਨਹੀਂ ਹੈਗੇ, ਜਿਨ੍ਹਾਂ ਕੋਲ ਹੈਗੇ ਆ, ਬਹੁਤ ਚੰਗੀ ਗੱਲ ਹੈ। ਤੇ ਜਿਨ੍ਹਾਂ ਨੇ ਨਾਂ ਲਿਖਾਤੇ ਉਹ ਕਕਾਰ ਹਾਸਲ ਕਰ ਲਓ। ਜਿਨ੍ਹਾਂ ਨਾਂ ਨਹੀਂ ਲਿਖਾਏ ਉਹ ਪਹਿਲਾਂ ਨਾਂ ਲਿਖਾਓ ਤੇ ਫਿਰ ਕਕਾਰ ਹਾਸਲ ਕਰੋ। ਉੱਥੇ ਉਹ ਪਹੁੰਚੇ ਜਿਨ੍ਹਾਂ ਜਨਮਾਂ ਦੇ ਪਾਪ ਮਿਟਾ ਕੇ ਤੇ ਮੁਕਤੀ ਪ੍ਰਾਪਤ ਕਰ ਲਈ ਹੈ। ਹੁਣ ਤੁਸੀਂ ਉੱਥੋਂ ਉੱਠ ਕੇ ਤੇ ਮੁਕਤੀ ਪ੍ਰਾਪਤ ਕਰਨ ਦੀ ਤਿਆਰੀ ਕਰੋ। ਵੀਰੇ ਲਾਈਵ ਵੀ ਫੜ ਲਾ, ਥੋੜਾ ਪਿੱਛੇ ਲਾਈਵ ਵੀ ਫੜ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਇੰਤਜ਼ਾਰ ਨਹੀਂ ਕਰਨਾ। ਦੇਖੋ ਇਹ ਨਹੀਂ ਵੀ ਗੁਰੂ ਨੂੰ ਤੁਹਾਡੀ ਲੋੜ ਹੈ, ਇਹ ਭੁਲੇਖਾ ਆਪਣੇ ਮਨ 'ਚੋਂ ਅਸੀਂ ਕੱਢ ਦਈਏ ਵੀ ਗੁਰੂ ਨੂੰ ਸਾਡੀ ਬਹੁਤ ਲੋੜ ਹੈ ਜੀ, ਅਸੀਂ ਉੱਥੇ ਗਿਣਤੀ ਵਧਾਉਣੀ ਹੈ। ਉੱਥੇ ਮਹਾਰਾਜ ਦੀ ਕਲਾ ਦਾ 1.25 ਲੱਖ ਫੌਜ, ਇੱਕ ਨੂੰ 1.25 ਲੱਖ ਕਹਿੰਦੇ ਗੁਰੂ ਸਾਹਿਬ, ਉੱਥੇ ਜਾਣਾ ਇੱਕ ਨਹੀਂ ਆ, ਬਾਹਰ 1.25 ਲੱਖ ਨਿਕਲ ਕੇ ਮਹਾਰਾਜ ਨੂੰ ਤੇ ਕਿਸੇ ਦੀ ਲੋੜ ਨਹੀਂ। ਉਹਨਾਂ ਨੇ 40 ਸਿੱਖਾਂ ਨੂੰ 10 ਲੱਖ ਦੀ ਫੌਜ ਨਾਲ ਲੜਾ, ਇੱਥੇ 40 ਉਹਨਾਂ ਦੇ ਕਿੰਨੇ ਵੱਧ ਗਏ, ਸੈਂਕੜੇ ਗਿਣਤੀ ਪਹੁੰਚ ਕੇ ਹਜ਼ਾਰਾਂ 'ਚ ਪਹੁੰਚ ਗਏ। ਪਰ ਮੈਂ ਤੁਹਾਨੂੰ ਗਾ ਰਿਹਾ, ਬਾਰ-ਬਾਰ ਬੇਨਤੀਆਂ ਤਾਂ ਕਰ ਰਿਹਾ ਤੁਹਾਡੇ ਚਰਨਾਂ 'ਚ। ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਲੱਭਦੇ ਹੁੰਦੇ, ਜਿੱਥੇ ਖੂਹ ਹੋਵੇ ਤੇ ਪਿਆਸ ਲੱਗੀ ਹੋਵੇ ਜੁਗਾਂ ਦੀ, ਜਨਮਾਂ ਦੀ, ਤੇ ਖੂਹ ਦੇ ਲਾਗੇ ਆਣ ਕੇ ਵੀ ਪਿਆਸੇ ਰਹੀਏ, ਤੇ ਫਿਰ ਦੋਸ਼ੀ ਕੌਣ? ਗੁਰੂ ਅੱਗੇ ਅਸੀਂ ਦੋਸ਼ੀ ਹਾਂ ਨਾ। ਤੇ ਜੇ ਅਸੀਂ ਦੋਸ਼ੀ ਹਾਂ ਤੇ ਗੁਰੂ ਨੇ ਤਾਂ ਕਿਹਾ ਵੀ ਆਓ ਤੁਹਾਡੇ ਦੋਸ਼ ਮੁਕਤ ਕਰਦੇ। ਜਿਹੜੇ ਮਨ 'ਚ ਸ਼ੰਕੇ ਨੇ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਹੁਣੇ ਅਰਦਾਸ ਕਰੋ ਆਪਣੇ ਮਨ ਦੇ ਵਿੱਚ। ਇੱਕ ਅਰਦਾਸ ਹੁਣੇ ਕਰੋ
ਬਸੰਤ ਸਿੰਘ ਕਰ ਦੇਣਗੇ ਅਰਦਾਸ ਇਹਦੇ ਸਾਰੀ ਸੰਗਤਾਂ ਦੇ ਨਾਂ ਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ, ਆਪ ਸੀਸ ਲੈਣ ਵਾਲੇ ਆ, ਆਪ ਮਾਰਨ ਵਾਲੇ ਆ ਤੇ ਆਪ ਜਿਉਣ ਵਾਲੇ ਆ। ਤੇ ਜਿਹੜੇ ਮਹਾਰਾਜ ਨੇ ਆਪ ਮਾਰਨਾ ਜਿਉਣਾ ਸਵਾਸ ਸਵਾਸ ਤੁਹਾਨੂੰ ਬਚਾਈ ਰੱਖਣਾ ਹੈ, ਉਹ ਸਤਿਗੁਰ ਸੱਚਾ ਪਾਤਸ਼ਾਹ ਤੁਹਾਨੂੰ ਤੋਂ ਰਹਿਤ ਵੀ ਦਿਖਾਊਗਾ। ਜੇ ਤੁਸੀਂ ਕਹਿੰਦੇ ਜੋ ਕਿ ਦਿੱਲੀ ਦੀ ਹਕੂਮਤ ਨਾਲ ਲੜਦੇ ਆ, ਸਿਰ ਮਾਰ ਦਾਂਗੇ ਅਸੀਂ, ਤੇ ਕਹਿੰਦੇ ਜੋ ਨਾ ਦਾਅਵਾ ਕਰਦੇ ਜੋ ਕਿ ਦਿੱਲੀ ਸਾਨੂੰ ਮੰਗਾ ਕੇ ਵੇਖੇ, ਤੇ ਸਿਰ ਜੇ ਮਹਾਰਾਜ ਦੇ ਚਰਨਾਂ 'ਚ ਨਹੀਂ ਵਾਰਿਆ ਦਿੱਲੀ ਵਾਲੇ ਕਿੱਥੋਂ ਵਾਰਨਗੇ? ਇਹਨਾਂ ਸਿਰਾਂ ਦੇ ਮੁੱਲ ਨਹੀਂ ਪਏ ਜਿਹੜੇ ਸਾਡੇ ਆ, ਸਿਰਾਂ ਦੇ ਮੁੱਲ ਉਹਨਾਂ ਗੁਰਸਿੱਖਾਂ ਤੇ ਉਹਨਾਂ ਗੁਰਮੁਖਾਂ ਦੇ ਪਏ ਆ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਛਕੀ ਸੀ। ਸਾਡੇ ਸਿਰ ਦਾ ਕੋਈ ਮੁੱਲ ਨਹੀਂ ਖੰਡੇ ਬਾਟੇ ਦੀ ਪਹੁਲ ਤੋਂ, ਇਹਦੀ ਕਿਸੇ ਨੂੰ ਲੋੜ ਨਹੀਂ। ਤੁਸੀਂ ਦੀਪ ਸਿੱਧੂ ਦੇ ਭੋਗ ਤੇ ਲੱਖਾਂ ਦਾ ਇਕੱਠ ਕੀਤਾ, ਸੰਸਕਾਰ ਦੇ ਕੇ ਨਾਅਰਾ ਲਾਇਆ, ਗੁਰੂ ਅੱਗੇ ਤਰਲਾ ਕੀਤਾ ਕਿ ਸੱਚੇ ਪਾਤਸ਼ਾਹ ਸਾਡੇ ਗਾਦਰੇ ਪਵਾ ਦਿਓ। ਹੁਣ ਗੁਰੂ ਨੇ ਕਕਾਰ ਵੀ ਭੇਟ ਕੀਤੇ, ਸਾਰਾ ਕੁਝ ਹੀ ਦੇਰ ਤੱਕ ਕੋਲੋਂ, ਅਜੇ ਵੀ ਭਾਈ ਦੇ ਫਰੀਏ ਤੇ ਫਿਰ ਉਹ ਮੜੀ ਦੇ ਅਸੀਂ ਝੂਠਾ ਰੋਏ ਸੀ। ਉਹਦਾ ਸੁਪਨਾ ਰਹਿ ਗਿਆ ਕਿ ਮੈਂ ਖੰਡੇ ਬਾਟੇ ਦੀ ਪਹੁਲ ਛਕਾਂ, ਤੇ ਉਹਨੂੰ ਪ੍ਰੇਮ ਕਰਨ ਵਾਲੇ ਜਿਹੜੇ ਆ ਉਹ ਖੰਡੇ ਬਾਟੇ ਦੀ ਪਹੁਲ ਤੋਂ ਲੋਕਦੇ ਫਿਰ। ਇਹ ਕਿੱਦਾਂ ਦਾ ਇਨਸਾਫ ਹੈ ਸ਼ਹੀਦਾਂ ਦੇ ਨਾਲ? ਕਿਹੜਾ ਸਿੱਖ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਢੱਡਾਂ ਵਾਲਿਆਂ ਨੂੰ ਗੁਰੂ ਨੂੰ ਪ੍ਰੇਮ ਕਰੀਏ ਅਸੀਂ? ਉਹਨਾਂ ਦਾ ਗੁਰੂ ਨਾਲ ਪ੍ਰੇਮ ਇੰਨਾ ਅਥਾਹ ਸੀ, ਇੰਨਾ ਅਕਿਆਏ ਆ ਕਿ ਲੁਕਿਆ ਨਹੀਂ ਜਾ ਸਕਦਾ, ਇੰਨਾ ਅਥਾਹ ਹੈ ਕਿ ਉਹਦੇ ਥਾਹ ਨਹੀਂ ਪਾਈ ਜਾ ਸਕਦੀ। ਜਿਨ੍ਹਾਂ ਸਿੰਘਾਂ ਨੇ, ਸਿੰਘਣੀਆਂ ਨੇ, ਭੈਣਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਔਰ ਸਿੰਘਾਂ ਦੇ ਨਾਲ ਜਾ ਕੇ ਖੜ ਜਾਓ। ਮਰਜੀਵਣਿਆਂ ਦੀ ਫੌਜ ਹੈ, ਉਹ ਪਰਵਾਨੇ ਆ ਜਿਨ੍ਹਾਂ ਸ਼ਮਾ ਬਲੀ ਵੇਖ ਲਈ ਹੈ, ਤੇ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਮਾਰ ਮਿਟਣਾ, ਅਸੀਂ ਕੀੜੇ ਮਕੌੜੇ ਲਾ ਜਾਣਾ ਸਾਰਿਆਂ ਦੇ ਪਿੱਛੇ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ, ਗੁਰੂ ਦਾ ਹੁਕਮ ਪ੍ਰਵਾਨ ਕਰੋ। ਮੈਂ ਬੇਨਤੀ ਦੇ ਰੂਪ 'ਚ ਤੁਹਾਨੂੰ ਸੁਣਾ ਰਿਹਾ, ਤੁਹਾਡਾ ਛੋਟਾ ਭਰਾ ਜਾਣ ਕੇ ਮੈਂ ਤੁਹਾਡਾ ਛੋਟਾ ਵੀਰ ਹਾਂ, ਕਿਸੇ ਦਾ ਵੱਡਾ ਹੋਊਗਾ ਉਮਰ ਦੇ ਵਿੱਚ, ਪਰ ਇਹ ਸਮਝ ਲਓ ਕਿ ਗੁਰੂ ਨੇ ਮੇਰੀ ਸੇਵਾ ਇਸ ਕੰਮ ਤੇ ਲਾਈ ਹੈ। ਅੱਛਾ, ਹੁਣ ਸਮਝ ਲੱਗ ਰਹੀ? ਦੇਖੋ, ਮੈਨੂੰ ਬਹੁਤ ਤਜਰਬਾ ਨਹੀਂ ਮਾਈਕਾਂ ਤੇ ਬੋਲਣ ਦਾ, ਪਰ ਮੈਨੂੰ ਇੰਨਾ ਕੁ ਪਤਾ ਹੈ ਕਿ ਜਦੋਂ ਕਿਸੇ ਦੇ ਹਿਰਦੇ 'ਚ ਗੁਰੂ ਪ੍ਰੇਮ ਜਾਗ ਜੇ, ਤੁਸੀਂ ਜਿਹਨੂੰ ਪ੍ਰੇਮ ਕਰੋ ਤੇ ਕੋਈ ਤੁਹਾਨੂੰ ਉਹਦੇ ਤੋਂ ਦੂਰ ਰੱਖਣਾ ਚਾਹਵੇ, ਤੇ ਤੁਹਾਡੇ ਮਨ 'ਚ ਹੁੰਦਾ ਵੀ 7 ਸਮੁੰਦਰ ਪਾਰ ਕਰਕੇ ਮੈਨੂੰ ਮਿਲ ਗਏ ਜਾ ਕੇ। ਤੇ ਆਪਾਂ ਗੁਰੂ ਦੀ ਧਰਤੀ ਤੇ ਆਏ ਆ, ਗੁਰੂ ਦੀ ਧਰਤੀ ਤੋਂ ਬੇਵਕੂਫ ਹੋ ਕੇ ਨਹੀਂ ਜਾਣਾ, ਗੁਰੂ ਦੀ ਧਰਤੀ ਤੋਂ ਗੁਰੂ ਵੱਲ ਪਿੱਠ ਕਰਕੇ ਨਹੀਂ ਮੁੜਨਾ, ਗੁਰੂ ਦੀ ਧਰਤੀ ਤੋਂ ਸਿੰਘ ਸੱਜ ਕੇ ਮੁੜਨਾ, ਤੇ ਸਿੰਘਾਂ ਤੇ ਸਦਾ ਗੁਰੂ ਦਾ ਪਹਿਰਾ, ਸ਼ਹੀਦਾਂ ਦਾ ਪਹਿਰਾ ਵੀ ਸਿੰਘਾਂ ਦੀ। ਸੋ ਇਹ ਬੇਨਤੀ ਕਬੂਲ ਕਰੋ। ਹੁਣ ਤੁਸੀਂ ਜਥੇ ਹੋ ਜਾਓ ਸ਼ਾਮਲ, ਜਿਹਦੇ ਕੋਲ ਸਿੰਘ ਕੋਲ ਕਕਾਰ ਨਹੀਂ ਹੈਗੇ ਉਹ ਵੀ ਆ ਜਾਏ, ਉਹਨੂੰ ਕਕਾਰ ਭੇਟ ਕਰ ਦੇਗੇ। ਸਟੇਜ ਤੇ ਕਕਾਰ ਭਰਿਆ ਆ ਜਾਓ, ਆ ਕੇ ਮੇਰਾ ਵੀਰ ਚਲੋ ਸਿਰ ਦਈਏ ਗੁਰੂ ਨੂੰ। ਬਹੁਤ ਅਸੀਂ ਭਟਕਣਾ ਜੀਵਨ ਦੀ ਵੇਖ ਲਈ ਹੈ, ਇਹ ਤੋਂ ਹੋਰ ਕੁਝ ਨਹੀਂ ਨਿਕਲਣਾ, ਪਦਾਰਥ ਦੇ ਵਿੱਚੋਂ ਕੁਝ ਨਹੀਂ ਤੁਹਾਨੂੰ ਮਿਲਣਾ। ਕੋਈ ਨਵੀਂ ਚੀਜ਼ ਖਰੀਦੋ 10 ਦਿਨਾਂ ਬਾਅਦ ਪੁਰਾਣੀ ਹੋ ਜਾਂਦੀ, ਕੋਈ ਨਵਾਂ ਰਿਸ਼ਤਾ ਬਣਾਓ 10 ਦਿਨਾਂ ਬਾਅਦ ਪੁਰਾਣਾ ਹੋ ਜਾਂਦਾ। ਗੁਰੂ ਦਾ ਪ੍ਰੇਮ, ਗੁਰੂ ਦੇ ਨਾਲ ਪ੍ਰੇਮ ਇੱਕ ਐਸਾ ਰਿਸ਼ਤਾ ਹੈ ਸਿੱਖ ਦਾ ਜਿਹੜਾ ਦਿਨੋਂ ਦਿਨ ਵੱਧਦਾ, ਕਦੇ ਘਟਦਾ ਨਹੀਂ। ਸੰਸਾਰ ਦੀ ਹਰ ਚੀਜ਼ ਘਟਦੀ ਹੈ, ਨਾਸ਼ਮਾਨ ਹੈ, ਖਤਮ ਹੋ ਰਹੀ ਹੈ, ਇਹ ਧਰਤੀਆਂ ਬ੍ਰਹਮੰਡ ਸ੍ਰਿਸ਼ਟੀਆਂ ਖਤਮ ਹੋਣ ਦੇ ਨਾਲ ਤੁਰ ਪਈਆਂ ਨੇ, ਪਰ ਗੁਰੂ ਦਾ ਪ੍ਰੇਮ ਸਿੱਖ ਦਾ ਜਿਹੜਾ ਹੈ ਉਹ ਸਦੀਵ ਕਾਲ ਤੱਕ ਵੱਧਦਾ ਜਾਣਾ, ਉਹ ਜੁਗੋ ਜੁਗ ਉਹਨੇ ਵੱਧਦਾ ਹੀ ਜਾਣਾ, ਕਦੇ ਘਟਣਾ ਨਹੀਂ। ਸ਼ਰਤ ਇਹ ਹੈ ਕਿ ਗੁਰੂ ਦੇ ਹੁਕਮ ਚੋਂ 1 ਇੰਚ ਵੀ ਬਾਹਰ ਨਹੀਂ ਹੋਣਾ ਸਿੱਖ ਨੇ ਕਦੇ, ਜੇ ਉਹਦੇ ਭਾਣੇ ਚੋਂ ਬਾਹਰ ਨਹੀਂ ਹੋਣਾ। ਜੇ ਉਹਦਾ ਭਾਣਾ ਕਹਿੰਦਾ ਕਿ ਤੁਸੀਂ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਤੇ ਤੁਸੀਂ ਉਹਦਾ ਭਾਣਾ ਮੰਨੋ। ਜੇ ਉਹਦਾ ਭਾਣਾ ਕਹਿੰਦਾ ਕਿ ਤੁਹਾਡਾ ਸੀਸ ਉਹਦੇ ਚਰਨਾਂ 'ਚ ਜਾਵੇ, ਤਾਂ ਤੁਸੀਂ ਮੰਨਣਾ। ਜੇ ਉਹਦਾ ਭਾਣਾ ਕਹਿੰਦਾ ਵੀ ਤੁਹਾਡਾ ਸੀਸ ਦਿੱਲੀ ਦੀ ਹਕੂਮਤ ਦੇ ਖਿਲਾਫ ਗੁਰੂ ਕਿਤੇ ਲੇਖੇ ਲਾ ਦੇਵੇ, ਤਾਂ ਉਹਦਾ ਭਾਣਾ ਮੰਨਦਾ। ਸੋ ਇਹ ਮੇਰੀ ਬੇਨਤੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਕਰਨੀ ਹੈ, ਕਈ ਇੱਥੇ ਕਹਿ ਰਹੇ ਕਿ ਅਸੀਂ ਚੂੜਾ ਛਕਣਾ ਹੈ। ਦੇਖੋ, ਗੁਰੂ ਨੇ ਸੀਸ ਮੰਗਿਆ, ਤੁਸੀਂ ਕਹੋ ਵੀ ਅਸੀਂ ਗੁਰੂ ਨੂੰ ਚੀਚੀ ਵੱਢ ਕੇ ਦੇ ਦੇਣੀ ਹੈ, ਕੋਈ ਕਹੇ ਮੈਂ ਬਾਂਹ ਵੱਢ ਕੇ ਦੇ ਦੇਣਾ। ਜਦੋਂ ਮੰਗਿਆ ਹੀ ਸੀਸ ਹੈ ਤੇ ਗਾੜੀ ਚੂੜਾ ਕੀ ਹੁੰਦਾ? ਚੂੜਾ ਨਹੀਂ ਛਕੀਦਾ ਹੁੰਦਾ, ਅੰਮ੍ਰਿਤ ਪੂਰਾ ਛਕੀਦਾ। ਗੁਰੂ ਨੂੰ ਜੇ ਗੁਰੂ ਅੱਗੇ ਮਿਟਣਾ ਹੈ ਤਾਂ ਪੂਰੇ ਮਿਟੋ। ਇਹ ਨਹੀਂ ਵੀ ਲੰਮੇ ਪੈ ਕੇ ਨਾਟਕ ਜੇ ਕਰਕੇ ਉੱਠਾਏ ਵੀ ਬਸ ਅਸੀਂ ਖਾਣਾ ਪੂਰਤੀ ਕਰਨੀ, ਇਹਦਾ ਨਹੀਂ ਕੰਮ ਕਰਨਾ। ਚੂੜੇ ਦੀ ਕੋਈ ਮਰਿਆਦਾ ਨਹੀਂ, ਮਰਿਆਦਾ ਖੰਡੇ ਬਾਟੇ ਦੀ ਪਹੁਲ ਦੀ ਪੂਰੀ ਹੈ, ਉਹ ਪੂਰੀ ਖੰਡੇ ਬਾਟੇ ਦੀ ਪਹੁਲ ਛਕਣੀ। ਠੀਕ ਹੈ, ਤਿਆਰੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਟੇਜ ਵਾਲੇ ਵੀਰਾਂ ਨੂੰ ਬੇਨਤੀ ਹੈ ਥੋੜਾ ਸਾਈਡ ਤੇ ਹੋ ਜਾਓ, ਕਿਉਂਕਿ ਤੁਸੀਂ ਅੰਮ੍ਰਿਤ ਛਕਣ ਆਏ ਆ ਤੇ ਸੁਰ ਸਿੰਘ ਵਾਲੇ ਬਾਬਾ ਜੀ ਜਿਹੜੇ ਸੰਪਰਦਾਇ ਵਿਧੀ ਚੰਦ ਜੀ ਦੀ ਸੰਪਰਦਾ ਦੇ ਵਾਰਸ ਆ, ਉਹਨਾਂ ਨੇ ਖੁਸ਼ ਹੋ ਕੇ ਭਾਈ ਸਾਹਿਬ ਦਾ ਸਨਮਾਨ ਭੇਜਿਆ ਹੈ ਇਸ ਤਖਤ ਤੇ। ਉਹਨਾਂ ਜੀ ਸੁਰ ਸਿੰਘ ਵਾਲਿਆਂ ਨੇ ਸਨਮਾਨ ਭੇਜਿਆ ਹੈ। ਬੇਨਤੀ ਇਹ ਹੈ ਕਿ ਜਿਹੜੇ ਆਮ ਤੌਰ ਤੇ ਇੱਧਰ ਵੀ ਸਾਈਡ ਹਜੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉੱਠ ਕੇ ਉਹ ਸਾਹਮਣੇ ਕਤਾਰ ਦੇ ਵਿੱਚ ਚਲੇ ਜਾਓ ਜਿਨ੍ਹਾਂ ਨੇ ਅੰਮ੍ਰਿਤ ਛਕਣਾ। ਜਿਹੜੇ ਸੁਰ ਸਿੰਘ ਤੋਂ ਸਿੰਘ ਆਏ ਆ, ਬਾਬਾ ਜੀ ਨੇ ਸਨਮਾਨ ਭੇਜਿਆ। ਸਾਰੇ ਸਿੰਘ ਬੋਲੇ ਸੋ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਹਰ ਵਾਰ ਸਾਡਾ ਸਾਥ ਦਿੱਤਾ ਹੈ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਇਸੇ ਭਾਈ ਸਾਹਿਬ ਸਾਥ ਦੇਣਾ। ਜਿਨ੍ਹਾਂ ਵੀਰਾਂ ਦਾ ਅਜੇ ਮਨ ਨਹੀਂ ਬਣਿਆ, ਮਨ ਬਣਾ ਲਓ। ਮਨ ਬਣਨਾ ਵੀ ਇਸੇ ਅਸਥਾਨ ਤੇ ਆ। ਜੇ ਇਸ ਅਸਥਾਨ ਤੋਂ ਖੁੰਝ ਗਏ ਤੇ ਫਿਰ ਤੁਸੀਂ ਕਿਹੜੇ ਖਾਲਸਾ ਰਾਜ ਦਾ ਦਾਅਵਾ ਕਰੋਗੇ? ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਆਪ ਅੰਮ੍ਰਿਤ ਛਕ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਪੰਜਾਬ ਭੇਜਿਆ ਸੀ, ਕਿਉਂਕਿ ਫੇਰ ਖਾਲਸਾ ਰਾਜ ਮਿਲਿਆ ਸੀ। ਤੇ ਜੇ ਤੁਸੀਂ ਅੱਜ ਪਹੁੰਚ ਗਏ ਤੇ ਫਿਰ ਖਾਲਸਾ ਦਾ ਰਾਜ ਆਪਾਂ ਕਿਵੇਂ ਲਵਾਂਗੇ ਜੇ ਅੰਮ੍ਰਿਤਧਾਰੀ ਨਾ ਹੋਏ? ਸੋ ਗੁਰੂ ਦੇ ਬਚਨ ਨੂੰ ਮੰਨੋ। ਵਾਰ-ਵਾਰ ਗੁਰੂ ਬੇਨਤੀ ਕਰ ਰਿਹਾ ਹੈ। ਗੁਰੂ ਦਾ ਵੈਸੇ ਹੁਕਮ ਪਰ ਭਾਈ ਸਾਹਿਬ ਬੇਨਤੀ ਕਰ ਰਹੇ ਆ। ਤੇ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਸਰੀਰਕ ਰੂਪ ਵਿੱਚ ਬੇਨਤੀ ਕਰਕੇ ਗਏ ਸੀਗੇ, ਫਿਰ ਉਹਨਾਂ ਤੋਂ ਇਲਾਵਾ ਸੰਘਰਸ਼ ਚੱਲਿਆ, ਉਹਨਾਂ ਨੇ ਬੇਨਤੀਆਂ ਕੀਤੀਆਂ ਤੇ ਹੁਣ ਆਪ ਜੀ ਨੂੰ ਬੇਨਤੀ ਕਰਦੇ ਆ। ਇਹ ਵੀ ਇੱਕ ਸੰਘਰਸ਼ ਆ। ਦੂਜੀ ਬੇਨਤੀ, ਅੱਜ 25 ਸਤੰਬਰ ਆ। ਅੱਜ ਦੇ ਦਿਨ ਭਾਈ ਦੀਪ ਸਿੱਧੂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਦੇ ਦਿਨ ਹੀ ਇਹ ਅਚਨਚੇਤ ਗੱਲ ਹੋਈ ਆ। ਗੁਰੂ ਦਾ ਵਰਤਾਰਾ ਵਰਤਿਆ ਹੈ ਕਿ ਅੱਜ ਦੇ ਦਿਨ ਹੀ ਭਾਈ ਅਮਰਤਪਾਲ ਸਿੰਘ ਜੀ 25 ਸਤੰਬਰ ਨੂੰ ਅੰਮ੍ਰਿਤ ਛਕ ਰਹੇ ਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸੰਘਰਸ਼ ਭਾਈ ਦੀਪ ਸਿੱਧੂ ਛੱਡ ਕੇ ਗਿਆ ਸੀ, ਅੰਮ੍ਰਿਤ ਛਕਣ ਦੀ ਉਹਦੇ ਮਨ ਦੇ ਵਿੱਚ ਇੱਛਾ ਸੀ, ਉਹ ਇੱਛਾ ਅੱਜ ਭਾਈ ਸਾਹਿਬ ਦੀ ਪੂਰੀ ਹੋ ਰਹੀ ਆ। ਸਮਝ ਲਓ ਕਿ ਅੱਜ ਧਰਮ ਯੁੱਧ ਦਾ ਮੋਰਚਾ ਇਸ ਅਸਥਾਨ ਤੋਂ ਲੱਗ ਚੁੱਕਿਆ ਹੈ। ਇਹ ਧਰਮ ਯੁੱਧ ਤਾਂ ਬਣੂਗਾ ਜੇ ਆਪਾਂ ਗੁਰੂ ਵਾਲੇ ਬਣਾਂਗੇ ਤੇ ਆਪਣੇ ਧਰਮ ਤੇ ਖੜਾਂਗੇ। ਸੋ ਹੁਣੇ ਫੈਸਲਾ ਕਰ ਲਓ, ਦੁਚਿੱਤੀ ਦੇ ਵਿੱਚ ਨਾ ਪਿਓ। ਘਰ-ਬਾਰ ਛੱਡ ਕੇ ਕੱਲ੍ਹ ਦੇ ਤੁਸੀਂ ਆਏ ਆ ਤੇ ਇਹ ਗੁਰੂ ਦੀ ਕਿਰਪਾ ਹੈ ਕਿ ਤੁਸੀਂ 24 ਘੰਟੇ ਗੁਰੂ ਦੇ ਦਰ ਤੇ ਗੋਦ ਦੇ ਵਿੱਚ ਬੈਠੇ ਹੋ। ਸ਼ਾਇਦ ਕਦੇ ਤੁਸੀਂ ਆਏ ਹੋਵੋਗੇ, ਦਰਸ਼ਨ ਮੇਲੇ ਕਰਕੇ ਚਲੇ ਗਏ ਹੋਵੋਗੇ। ਸੋ ਬੇਨਤੀ ਆ ਕਿ ਜਿਨ੍ਹਾਂ ਸਿੰਘਾਂ ਨੇ ਅੰਮ੍ਰਿਤ ਛਕਣਾ ਉਹ ਉੱਠ ਕੇ ਚਲੇ ਜਾਓ। ਬਾਕੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤ ਛਕਣ ਵਾਲਿਆਂ ਤੋਂ ਇਲਾਵਾ ਕੋਈ ਵੀ ਸਿੰਘ ਉੱਠ ਕੇ ਉੱਧਰ ਨਾ ਜਾਵੇ। ਕੋਈ ਵੀ ਸਿੰਘ ਆਪਣੀ ਜਗ੍ਹਾ ਤੋਂ ਨਾ ਉੱਠੇ। ਇਹ ਬੇਨਤੀ ਆ, ਉਹਨੂੰ ਗੁਰੂ ਦਾ ਵਾਸਤਾ ਹੈ ਜਿਹੜਾ ਆਪਣੀ ਜਗ੍ਹਾ ਤੋਂ ਉੱਠੇਗਾ। ਜਥੇ ਨੂੰ ਤੋੜਨਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਆ, ਉਹਨਾਂ ਟਾਈਮ ਤੁਸੀਂ ਮਨ ਬਣਾਓ ਤੇ ਮਹਾਂਪੁਰਖਾਂ ਦਾ ਧਿਆਨ ਕਰੋ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਉਹ ਇੱਕ ਧਾਰਨਾ ਪੜ੍ਹਦੇ ਸੀ, ਉਸ ਧਾਰਨਾ ਨੂੰ ਅੱਜ ਸੱਚ ਕਰਕੇ ਦਿਖਾ ਲਓ। ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ
ਸਾਰੀ ਸੰਗਤ ਨੂੰ ਬੇਨਤੀ ਆ ਕਿ ਗੁਰੂ ਦਾ ਵਾਸਤਾ ਹੈ, ਇੱਥੇ ਹੀ ਭਾਈ ਸਾਹਿਬ ਨੇ ਫਿਰ ਵਾਪਸ ਆ ਜਾਣਾ। ਸਾਰੇ ਵੀਰ ਇੱਥੇ ਸੱਜੇ ਰਹੋ। ਜੇ ਕਿਸੇ ਨੇ ਲੰਗਰ ਪ੍ਰਸ਼ਾਦਾ ਛਕਣਾ, ਜਿਹਦਾ ਅੰਮ੍ਰਿਤ ਛਕਿਆ ਹੈ, ਗੁਰੂ ਦੇ ਦਰਸ਼ਨ ਕਰ ਲਿਓ, ਦਰਸ਼ਨ ਕਰ ਲਓ। ਭਾਈ ਸਾਹਿਬ ਨੇ ਫਿਰ ਇੱਥੇ ਸਟੇਜ ਤੇ ਆ ਜਾਣਾ। ਬਾਕੀ ਸਿੰਘ ਜਿਹੜੇ ਹੈਗੇ ਆ ਗੁਰੂ ਨਾਲ ਪ੍ਰੇਮ, ਦੇਖੋ ਬੰਦਗੀ ਕੇਵਲ ਭੋਰੇ ਤੇ ਬੈਠ ਕੇ ਨਹੀਂ ਹੁੰਦੀ। ਤੁਸੀਂ ਇੱਥੇ ਗੁਰੂ ਵਾਸਤੇ ਸਮਾਂ ਕੱਢਿਆ ਏ, ਇਹ ਵੀ ਤੁਹਾਡੀ ਬਹੁਤ ਵੱਡੀ ਬੰਦਗੀ ਆ। ਜਿਨ੍ਹਾਂ ਦਾ ਮਨ ਨਹੀਂ ਬਣਿਆ, ਮਨ ਬਣਾ ਲਓ, ਜ਼ਬਰਦਸਤੀ ਕਿਸੇ ਨਾਲ ਨਹੀਂ, ਕਿਉਂਕਿ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ, ਸਾਡੇ ਤਾਂ ਇਹ ਕੰਮ ਆ ਕੇ ਪ੍ਰਚਾਰ ਕਰਨਾ। ਪਰ ਪੰਜ ਪਿਆਰਿਆਂ ਨੇ ਕਹਿਣਾ ਹੈ ਕਿ ਜੇ ਗੁਰੂ ਨੂੰ ਸੀਸ ਦੇਣਾ ਤਾਂ ਇੱਥੇ ਬੈਠ ਜਾਓ, ਜੇ ਮਨ ਨਹੀਂ ਕਰਦੇ ਤਾਂ ਬਾਹਰ ਚਲੇ ਜਾਓ, ਜ਼ਬਰਦਸਤੀ ਕਿਸੇ ਨਾਲ ਨਹੀਂ ਕੀਤੀ। ਸੋ ਬੇਨਤੀ ਆ ਕਿ ਜਿਨ੍ਹਾਂ ਨੇ ਕੋਈ ਪ੍ਰਸ਼ਾਦਾ ਪਾਣੀ ਛਕਣਾ, ਉਹ ਪ੍ਰਸ਼ਾਦਾ ਪਾਣੀ ਵੀ ਛਕ ਲਓ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਉਹ ਉੱਥੇ ਭਾਈ ਸਾਹਿਬ ਦੇ ਨਾਲ ਜਥੇ ਵਿੱਚ ਰਵਾਨਾ ਹੋ ਜਾਓ। ਭਾਈ ਸਾਹਿਬ ਨੇ ਵੀ ਅੰਮ੍ਰਿਤ ਛਕਣਾ ਹੈ। ਸੋ ਇਸ ਕਰਕੇ ਬੇਨਤੀ ਆ ਕਿ ਜਿਹੜੇ ਦੂਰੋਂ ਨੇੜੇ ਛਕ ਆ ਰਹੇ ਆ, ਜਿਨ੍ਹਾਂ ਦੇ ਨਾਮ ਨਹੀਂ ਲਿਖਾਏ, ਉਹ ਵੀ ਲਿਖਾ ਦਿਓ। ਜਿਨ੍ਹਾਂ ਕੋਲ ਕਕਾਰ ਨਹੀਂ ਹੈਗੇ, ਉਹ ਵੀ ਇੱਥੋਂ ਕਕਾਰ ਲੈ ਲਓ। ਖੱਬੇ ਹੱਥ ਸਟੇਜ ਲੱਗੀ ਹੋਈ ਆ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਜੇ ਤੁਹਾਡਾ ਵੀ ਮਨ ਬਣ ਗਿਆ ਵੇਖ ਕੇ, ਕੁਛ ਨਹੀਂ ਹੁੰਦਾ। ਸ਼੍ਰੀ ਸਾਹਿਬ ਆਉਣ ਤੋਂ ਕੋਈ ਨਹੀਂ ਰੋਕਦਾ। ਜੇ ਤੁਹਾਡਾ ਚਿਹਰਾ ਮੋੜਾ ਸਾਡੇ ਅੱਗਾ ਹੋਊਗਾ ਤੇ ਤੁਹਾਡੇ ਚੈਨਲ ਵਾਲੇ ਵੀ ਕਹਿਣਗੇ ਵੀ ਯਾਰ ਤੇਰਾ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਤੁਸੀਂ ਵੀ ਮਨ ਬਣਾ ਲਓ ਤੇ ਤੁਸੀਂ ਇਹ ਨਾ ਸੋਚਿਆ ਕਰੋ ਕਿ ਜੇ ਅਸੀਂ ਜ਼ਿੰਦਗੀ 'ਚ ਕੰਮ ਕਰਦੇ ਹਾਂ ਤੇ ਅਸੀਂ ਕੋਈ ਵੱਖਰੇ ਹਾਂ, ਪਰ ਤੁਸੀਂ ਸਾਡੇ ਭਰਾ ਹੈ। ਤੇ ਅਸੀਂ ਤੁਹਾਡੇ ਚੈਨਲ ਵਾਲਿਆਂ ਨੂੰ ਇੱਥੇ ਬੇਨਤੀ ਕਰ ਦਿੰਦੇ ਹਾਂ, ਜਿਹੜੇ ਤੁਹਾਡੇ ਚੈਨਲਾਂ ਦੇ ਹੈਡ ਆ, ਵੀ ਭਾਈ ਜੇ ਕੋਈ ਸਾਡਾ ਗੁਰਮੁਖ ਪਿਆਰਾ ਮੀਡੀਆ ਵਾਲਾ ਵੀਰ ਅੰਮ੍ਰਿਤ ਛਕਣਾ ਚਾਹੁੰਦਾ ਤੇ ਉਹਨੂੰ ਅੰਮ੍ਰਿਤ ਜ਼ਰੂਰ ਛਕਾਇਓ। ਇਹ ਤੁਹਾਡੇ ਵੀ ਵੱਡੇ ਪੁੰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਦੇ ਬਖਸ਼ੀ ਆਪਾਂ ਨੂੰ, ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬੜੇ ਭਾਗਾਂ ਵਾਲੇ ਹੋ ਜੋ ਅੱਜ ਵੀਰ ਅੰਮ੍ਰਿਤਪਾਲ ਦੇ ਸਨੇਹ ਦੇ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਇਹ ਤਖਤਾਂ ਦੇ ਦਰਸ਼ਨ ਕਰਨ ਲਈ ਸਾਰੀ ਸੰਗਤ ਇਸ ਸਥਾਨ ਤੇ ਪੁੱਜੀ ਹੈ, ਦੀਵਾਨ ਹਾਲ ਵਿੱਚ ਬੈਠੀ ਹੈ। ਸੋ ਧੰਨ ਭਾਗ ਹੈ ਜੀ, ਆਇਆਂ ਨੂੰ ਬੜੇ ਵੱਡੇ ਭਾਗ ਨੇ ਜਿਹੜੇ ਇਸ ਧਰਤੀ ਤੇ ਆਣ ਕੇ ਦਰਸ਼ਨ ਕਰਨੇ ਨੇ। ਸੋ ਇੱਕ ਆਪਾਂ ਸ਼ਬਦ ਪੜ੍ਹਨਾ ਹੈ, ਆਪ ਸਾਰੀ ਸੰਗਤ ਮਗਰ ਮਗਰ ਜ਼ਰੂਰ ਬੋਲਿਓ। ਬੇਨਤੀ ਆ ਜ਼ਰੂਰੀ ਉਹ ਜੀ ਦਿੱਤਿਆਂ ਬਾਦ ਨਹੀਂ ਰਹਿਣਾ, ਧਰਮ ਛੱਡ ਦਿੱਤਿਆਂ ਬਾਦ ਨਹੀਂ ਰਹਿਣਾ, ਦਿੱਤਿਆਂ ਬਾਦ ਨਹੀਂ ਰਹਿਣਾ, ਧਰਮ ਛੱਡ ਦਿੱਤਿਆਂ ਬਾਦ ਨਹੀਂ ਰਹਿਣਾ। ਬੋਲੋ ਜੀ, ਸਿੰਘ ਦਿੱਤਿਆਂ ਬਾਦ ਨਹੀਂ ਰਹਿਣਾ, ਦਿੱਤਿਆਂ ਬਾਦ ਨਹੀਂ ਰਹਿਣਾ, ਦਿੱਤਿਆਂ ਬਾਦ ਨਹੀਂ ਰਹਿਣਾ, ਦਿੱਤਿਆਂ ਬਾਦ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਦ ਨਹੀਂ ਰਹਿਣਾ।
ਅਗਲੀ ਜਿਹੜੀ ਸਟੇਜ ਦੀ ਕਾਰਵਾਈ ਉਹ ਸਾਂਭਣਗੇ। ਸਾਡੇ ਕੋਲ ਗਿਆਨੀ ਬਿਕਰਮਜੀਤ ਸਿੰਘ ਵੀ ਪਹੁੰਚ ਚੁੱਕੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ, ਗੁਰੂ ਦੇ ਨਾਂ ਤੇ ਜੁੜੇ ਹੋਈਏ, ਉਹਨੂੰ ਸੰਗਤ ਕਹਿੰਦੇ ਆ। ਆਪਾਂ ਸਾਰੇ ਸੰਗਤੀ ਰੂਪ 'ਚ ਬੈਠੇ ਹੋਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਲਾ ਵਰਤ ਰਹੀ ਹੈ ਕਿ ਅੰਮ੍ਰਿਤ ਲਾਠੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੰਮ੍ਰਿਤ ਛਕਣ ਦੇ ਲਈ ਲਗਾਤਾਰ ਤੱਕ ਹਿੱਸਾ ਵੱਲ ਜਾ ਰਿਹਾ ਹੈ। ਇੱਥੇ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸਾਂ ਉਹ ਇਹ ਆ ਕਿ ਜਿਹੜੀ ਰਾਜਸੀ ਤਾਕਤ ਹੈ, ਜਿਹੜੇ ਜੇ ਤੁਸੀਂ ਚੇਤਾ ਕਰੋ ਜਿਹੜੀ ਮੈਂ ਅੱਜ ਦੀ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਪੋਲੀਟੀਕਲ ਪਾਵਰ ਹੈ ਉਹਦੇ ਨਾਲ ਹੀ ਧਰਮ ਸੁਰੱਖਿਅਤ ਰਹਿੰਦੇ। ਆਪਾਂ ਵਾਰ-ਵਾਰ ਸਤਿਗੁਰ ਦਾ ਬਚਨ ਦਿਖਾਉਂਦੇ ਹਾਂ ਕਿ ਰਾਜ ਤੋਂ ਬਿਨਾਂ ਧਰਮ ਸੁਰੱਖਿਅਤ ਨਹੀਂ ਰਹਿੰਦੇ। ਜੇ ਤੁਹਾਡਾ ਰਾਜ ਨਹੀਂ ਤਾਂ ਫਿਰ ਤੁਹਾਡਾ ਧਰਮ ਜਿਹੜਾ ਵਾ ਉਹਦੇ ਵਿੱਚ ਵੇਖ ਰਹੇ ਹੋ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ ਹਮਲੇ ਹੋ ਰਹੇ। ਇਹ ਹਮਲੇ ਕਿਵੇਂ ਰੁਕਦੇ ਆ? ਪੂਰੀ ਤਰ੍ਹਾਂ ਇਹ ਉਦੋਂ ਹੀ ਰੁਕਦੇ ਆ ਜਦੋਂ ਸਾਡਾ ਆਪਣਾ ਰਾਜ ਪਾਲ ਹੋਵੇ। ਇਸ ਤੋਂ ਪਹਿਲਾਂ ਅਸੀਂ ਭਾਰਤੀ ਅਦਾਲਤਾਂ ਦੀ ਟੇਕ ਨਹੀਂ ਰੱਖ ਸਕਦੇ। ਇਹ ਕਹੀਏ ਕਿ ਥਾਣੇ ਵਿਚਾਰੇ ਸਾਨੂੰ ਇਨਸਾਫ ਦੇ ਦੇਣਗੇ, ਨਹੀਂ। ਭਾਈ ਜੀ ਜੇ ਇਹ ਗੱਲ ਹੋਵੇ ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਹਮਲੇ ਕੀਤੇ, ਜਿਹਨੂੰ ਅਸੀਂ ਬੇਅਦਬੀ ਕਹਿੰਦੇ ਹਾਂ, ਡੇਰਾ ਸਿਰਸਾ ਜਿਹੜਾ ਜਿਹਦਾ ਮੁਖੀ ਬਹੁਤ ਹੀ ਬਦਨੂਮੇ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਬੰਦ ਹੈ, ਉਸ ਦੇ ਜਿਹੜੇ ਚੇਲਿਆਂ ਨੇ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸੁਰੱਖਿਆ ਜਿਹੜੀ ਹੈ ਸਰਕਾਰ ਦੇ ਰਹੀ। ਜਦੋਂ ਇਹ ਕੁਝ ਵਾਪਰ ਰਿਹਾ ਹੋਵੇ ਫਿਰ ਅਸੀਂ ਕਿਵੇਂ ਨਾ ਕਹੀਏ ਕਿ ਬੇਅਦਬੀਆਂ ਕਰਵਾਉਣ ਦੇ ਵਿੱਚ ਸਰਕਾਰਾਂ ਨਹੀਂ ਸ਼ਾਮਲ। ਸੋ ਇਹ ਜਿਹੜਾ ਤੁਸੀਂ ਜਥੇਬੰਦਕ ਹੋਵੋਗੇ, ਇੰਜ ਸੰਗਤ 'ਚ ਬੈਠੋਗੇ, ਫਿਰ ਤੁਹਾਨੂੰ ਸਾਰੀਆਂ ਗੱਲਾਂ ਦੀ ਕਲੈਰਿਟੀ ਆਊਗੀ, ਤੁਹਾਨੂੰ ਸਾਰੀ ਗੱਲਾਂ ਦੀ ਸਮਝ ਲੱਗੂਗੀ ਕਿ ਤੁਹਾਡੇ ਨਾਲ ਵਾਪਰ ਕੀ ਰਿਹਾ। ਕਿਉਂਕਿ ਜਿੰਨਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਉਹ ਤੋਂ ਵੱਡੀ ਸਮਝ ਪੈਦਾ ਹੋ ਜੇ ਤਾਂ ਫਿਰ ਨੁਕਸਾਨ ਰੁਕਿਆ ਕਰਦੇ ਆ। ਤੇ ਜੇ ਸਾਨੂੰ ਸਮਝ ਨਾ ਹੋਵੇ ਕਿ ਸਾਡੇ ਨਾਲ ਹੋ ਕੀ ਰਿਹਾ। ਹੁਣ ਇੱਥੇ ਬਹੁਤ ਹੀ ਪੁੱਠਾ ਜਿਹਾ ਚਲਣ ਚੱਲਿਆ ਹੋਇਆ, ਜਿਹੜਾ ਤੁਹਾਨੂੰ ਜਾਗਰੂਕ ਕਰੇ
ਜਿਹੜਾ ਤੁਹਾਨੂੰ ਜਗਾਵੇ ਉਹਨੂੰ ਆਪਣੇ ਬੰਦੇ ਕਹਿਣਗੇ ਜੀ ਦੁਸ਼ਮਣ ਦਾ ਬੰਦਾ। ਦੁਸ਼ਮਣ ਤੁਹਾਨੂੰ ਕਿਉਂ ਜਗਾਊਗਾ? ਦੁਸ਼ਮਣ ਤੁਹਾਡੇ 'ਚ ਆਪਣਾ ਬੰਦਾ ਭੇਜ ਕੇ ਕਿਉਂ ਜਗਾਊਗਾ? ਸਾਡਾ ਜਾਗਣਾ ਦੁਸ਼ਮਣ ਦੇ ਲਈ, ਦੁਸ਼ਮਣ ਤਾਕਤਾਂ ਲਈ, ਗੁਰੂ ਪੰਥ ਦੀਆਂ ਦੋਖੀ ਤਾਕਤਾਂ ਦੇ ਲਈ ਖਤਰਨਾਕ ਹੈ। ਆਪਾਂ ਵੇਖ ਰਹੇ ਹਾਂ ਕਿ ਕੱਲ ਤੋਂ ਹੀ ਜਿਹੜੀਆਂ ਭਾਰਤੀ ਖੂਫੀਆ ਏਜੰਸੀਆਂ ਨੇ ਸਰਗਰਮੀ ਦੇ ਨਾਲ ਨੋਟ ਕਰ ਰਹੀਆਂ ਕਿ ਇਸ ਪੰਥ ਦੀ ਸਟੇਜ ਤੋਂ ਕਿਹੜੀ ਆਵਾਜ਼ ਜਾ ਰਹੀ ਹੈ। ਬਕੌਲ ਸੰਤ ਜਰਨੈਲ ਸਿੰਘ ਜੀ ਕਹਿੰਦੇ ਕਿ ਤੁਸੀਂ ਉਸ ਗੱਲ ਦੀ ਸੂਹ ਕਰਨ ਆਓ ਜਿੱਥੇ ਅੰਦਰ ਹੋਰ ਤੇ ਬਾਹਰ ਗੱਲ ਕੋਈ ਹੋਰ ਕਹਿਣੀ ਹੋਵੇ। ਇੱਥੇ ਗੱਲ ਤਾਂ ਚੱਲਦੀ ਆ ਕਿ ਭਾਈ ਅਮਰਪਾਲ ਸਿੰਘ ਬਾਹਰ ਆਉਂਦੇ ਆ, ਉਹ ਤੁਹਾਨੂੰ ਕਹਿੰਦੇ ਆ ਭਾਈ ਜੀ ਮਨ ਬਣਾਓ ਤੇ ਆਪਾਂ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪਾਹਲ ਛਕ ਕੇ ਅੰਮ੍ਰਿਤਧਾਰੀ ਹੋ ਜਾਈਏ। ਇਸ ਗੱਲ ਦੀ ਕੋਈ ਸੂਹ ਲੈਣ ਆਵੇ ਉਹ ਗੱਲ ਸਮਝ ਤੋਂ ਸਾਡੇ ਵੀ ਬਾਹਰ ਹੈ, ਕਿਉਂਕਿ ਗੁਰੂ ਦੇ ਜਹਾਜ਼ੇ ਚੜ੍ਹਨ ਆਏ ਹੋਏ ਸੀ। ਇਸ ਜਹਾਜ਼ੇ ਚੜ੍ਹ ਕੇ ਤੁਸੀਂ ਡੁੱਬਣਾ ਕਦੇ ਨਹੀਂ। ਜਿਹੜੇ ਕੋਈ ਅਨਮਤੀਆਂ ਦੇ ਡੇਰੇ ਜਾਂਦੇ ਆ, ਆਪਣੀ ਸ਼ਰਧਾ ਬੰਦੇ ਦੇ ਅੰਦਰ ਸ਼ਰਧਾ ਹੁੰਦੀ ਆ, ਉਸ ਸ਼ਰਧਾ ਨੂੰ ਜੇ ਈਸਾਈ ਦੇਰਾਵਾਦ ਵਰਤ ਲਵੇ ਉਹ ਫਿਰ ਪਖੰਡ ਕਰਦੇ ਆ। ਉਹ 'ਚ ਸ਼ੋਸ਼ਣ ਹੁੰਦਾ। ਸਭ ਤੋਂ ਪਹਿਲਾਂ ਸ਼ੋਸ਼ਣ ਪੈਸੇ ਦਾ ਹੁੰਦਾ, ਤੁਹਾਡੇ ਸਮੇਂ ਦਾ ਹੁੰਦਾ। ਤੁਸੀਂ ਜਾਓਗੇ, ਆਪਣਾ ਕਿਰਾਇਆ ਖਰਚ ਕੇ ਆਪਣਾ ਸਮਾਂ ਦਿਓਗੇ। ਹੁਣ ਜਿਹੜਾ ਵੀ ਕੋਈ ਬੰਦਾ ਉਹਨੇ ਕੋਈ ਦਿਹਾੜੀ ਲਾਉਣੀ ਆ, ਆਪਣਾ ਕਾਮਕਾਜ ਕਰਨਾ, ਉਹਦਾ ਉਹ ਵੀ ਨੁਕਸਾਨ ਹੋਣਾ, ਉਹ ਦਿਨ ਵੀ ਟੁੱਟਣਾ। ਉਸ ਤੋਂ ਬਾਅਦ ਅਗਲਾ ਸ਼ੋਸ਼ਣ ਇਹੋ ਜਿਹਾ ਕਿ ਉਹ ਗੱਲ ਕਰ ਲੈਣੀ ਚਾਹੀਦੀ। ਸਾਡੇ ਧੀਆਂ ਭੈਣਾਂ ਬੈਠੀਆਂ ਹੋਈਆਂ, ਇਹ ਨਕਲੀ ਡੇਰੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਰੋੜਦੇ ਆ। ਜੇ ਨਾ ਰੋੜਦੇ ਹੋਣ ਤੇ ਡੇਰਾ ਸਿਰਸਾ ਦੇ ਮੁਖੀ ਦੇ ਉੱਤੇ ਬਲਾਤਕਾਰ ਦੇ ਕੇਸ ਕਿਵੇਂ ਚੱਲ ਜਾਂਦਾ, ਉਹ 'ਚ ਉਹਨੂੰ ਸਜ਼ਾ ਕਿਵੇਂ ਮਿਲ ਜਾਂਦੀ। ਸੋ ਇਹਨਾਂ ਡੇਰਿਆਂ ਨੇ ਸਾਰੇ ਤਰੀਕਿਆਂ ਦਾ ਸ਼ੋਸ਼ਣ ਕਰਨਾ ਹੁੰਦਾ। ਉਹਨਾਂ ਦੀ ਆਦਤ ਹੈ, ਭੋਲੇ ਲੋਕ ਠੱਗੇ ਜਾਂਦੇ ਆ, ਇਹ ਕੁਛ ਵਾਪਰਦਾ। ਤੇ ਜਿਹੜੇ ਦਰ ਤੇ ਤੁਸੀਂ ਆਏ ਹੋ, ਇੱਥੋਂ ਜ਼ਿੰਦਗੀ ਮਿਲਦੀ ਆ, ਇੱਥੋਂ ਦਾਤਾਂ ਮਿਲਦੀਆਂ, ਇੱਥੋਂ ਦੁੱਖ ਕੱਢੇ ਜਾਂਦੇ ਆ। ਇੱਥੇ ਸਿੱਖ ਨੂੰ ਜੇ ਦੁੱਖ ਵੀ ਹੋਵੇ ਉਹ ਭਾਣੇ 'ਚ ਰਹਿੰਦਾ, ਉਹ ਭਾਣੇ 'ਚ ਕਹਿੰਦਾ ਮਹਾਰਾਜ ਮੇਰੇ ਲਈ ਦੁੱਖ ਤੇ ਸੁੱਖ ਇੱਕੋ ਜਿਹਾ। ਨੌਵੇਂ ਪਾਤਸ਼ਾਹ ਨੇ ਆਪਣੀ ਬਾਣੀ ਸਰੋਗ ਮੱਲਾ ਨਾਵਾਂ ਦੇ ਵਿੱਚ ਵਾਰ-ਵਾਰ ਸਿੱਖਾਂ ਨੂੰ ਕਿਹਾ, ਸਾਡੇ ਲਈ ਮਹਾਰਾਜ ਨੇ ਬਾਣੀ ਰਚੀ ਆ, ਜਿਹੜੀ ਅਕਾਲੀ ਬਾਣੀ ਆ ਉਹ ਸਾਡੇ ਲਈ ਰਚੀ ਆ। ਸਤਿਗੁਰ ਨੇ ਮਹਾਰਾਜ ਨੇ ਕਿਹਾ ਕਿ ਸਿੱਖ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣਦਾ। ਇਹ ਅਵਸਥਾ ਬਹੁਤ ਉੱਚੀ, ਪਰ ਅਸੀਂ ਕੋਸ਼ਿਸ਼ ਤਾਂ ਕਰਨੀ ਹੈ ਨਾ। ਕੋਸ਼ਿਸ਼ ਤਾਂ ਕਰਾਂਗੇ ਜੇ ਸਾਨੂੰ ਪਤਾ ਹੋਊਗਾ। ਪਤਾ ਕਰਨ ਦੇ ਲਈ ਗੁਰੂ ਦੀ ਸ਼ਰਨ 'ਚ ਜਾਣਾ ਪੈਂਦਾ। ਸੋ ਜਿਹੜਾ ਨੇ ਮਹਾਰਾਜ ਨੇ ਇੰਨੇ ਸਮੇਂ ਦੇ ਵਿੱਚ ਸਦੀਆਂ ਦੀ ਘਾੜ ਕਮਾਈ ਸਾਡੀ ਝੋਲੀ ਪਾ ਦਿੱਤੀ, ਅੰਮ੍ਰਿਤ ਦਾ ਵਾਢਾ ਤਿਆਰ ਕੀਤਾ, ਇਸ ਮੁਬਾਰਕ ਧਰਤੀ ਦੇ ਉੱਤੇ ਕੀਤਾ, ਉੱਥੇ ਅੰਮ੍ਰਿਤ ਸੰਚਾਰ ਹੋ ਰਿਹਾ। ਭਾਈ ਅਮਰਪਾਲ ਸਿੰਘ ਵਾਰ-ਵਾਰ ਆ ਕੇ ਕਹਿੰਦੇ ਆ, ਜਿਹੜੇ ਨੌਜਵਾਨ ਜੱਗੋਂ ਤੱਕੀ 'ਚ ਆ ਇਹ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ, ਉਹਨਾਂ ਨੂੰ ਲਕੀਰ ਟੱਪਣੀ ਚਾਹੀਦੀ। ਕਿਉਂਕਿ ਮਨ ਨੂੰ ਜਦੋਂ ਅਸੀਂ ਪਾਪ ਕਰਦੇ ਹਾਂ, ਕੋਈ ਬੰਦਾ ਪਾਪ ਕਰਦਾ, ਦਿਲ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਭਾਈ ਤੂੰ ਪਾਪ ਨਾ ਕਰ। ਕੋਈ ਬੰਦਾ ਚੋਰੀ ਕਰਨ ਲੱਗਦਾ, ਦਿਲ ਇੱਕ ਵਾਰ ਡਰਾਉਂਦਾ ਵਾ ਬੰਦੇ ਨੂੰ ਕਿ ਭਾਈ ਤੂੰ ਚੋਰੀ ਨਾ ਕਰ। ਕੋਈ ਜਿਹੜਾ ਸ਼ਰਾਬ ਦੇ ਠੇਕੇ ਵੱਲ ਚਲ ਜਾਂਦਾ, ਉਸ ਨੂੰ ਪਤਾ ਹੁੰਦਾ ਕਿ ਨਸ਼ਾ ਕਰਕੇ ਬੁਰੀਆਂ ਆਦਤਾਂ ਹੋਣੀਆਂ, ਬੁਰੇ ਕੰਮ ਹੋਣੇ, ਉਸਨੇ ਡਿੱਗਣਾ ਨਸ਼ਾ ਕਰਕੇ, ਪਰ ਉਹ ਬੰਦਾ ਉਸ ਗੱਲ ਨੂੰ ਕੱਢ ਕੇ ਫਿਰ ਵੀ ਸ਼ਰਾਬ ਦੇ ਨਸ਼ੇ ਤੇ ਜਾਂਦਾ। ਸੋ ਇਸ ਤੋਂ ਅੱਗੇ ਅਸੀਂ ਉਸ ਦਿਲ ਦੀ ਆਵਾਜ਼ ਨੂੰ ਸੁਣਨਾ ਕਿ ਜਿਹੜੇ ਆਖਰ ਵਿੱਚ ਹੁਣ ਜਿਹੜੀ ਬੇਨਤੀ ਆਈ ਆ ਉਹ ਇਹ ਆ ਕਿ ਅਜੇ ਵੀ ਕੋਈ ਪ੍ਰਾਣੀ ਰਹਿੰਦਾ ਹੋਵੇ ਤਾਂ ਉਹ ਕਿਰਪਾ ਕਰਕੇ ਉਸ ਹੱਥ ਮਹਾਰਾਜ ਦੇ ਜਹਾਜ਼ ਦੇ ਸਵਾਰ ਹੋਣ ਲਈ ਜ਼ਰੂਰ ਜਾਵੇ। ਇਹ ਬੜੀ ਕਰਮਾਂ ਦੇ ਨਾਲ ਇਹ ਦਾਤ ਮਿਲਦੀ ਆ।
ਅਸੀਂ ਤੁਹਾਨੂੰ ਵਾਰ-ਵਾਰ ਪ੍ਰੇਰ ਰਹੇ ਹਾਂ। ਮੈਂ ਇਸ ਕਰਕੇ ਪ੍ਰੇਰ ਦਾ ਜੋਗਾ ਹੋਇਆ ਕਿ ਗੁਰੂ ਨੇ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੀ ਹੋਈ। ਸੋ ਅਸੀਂ ਜੇ ਖੁਦ ਤੁਸੀਂ ਅੰਮ੍ਰਿਤ ਛਕ ਲਓਗੇ, ਜਿਹਨੇ ਹਾਲੇ ਨਹੀਂ ਛਕਿਆ ਉਹ ਹੋਰਾਂ ਨੂੰ ਪ੍ਰੇਰ ਸਕੂਗਾ। ਸੋ ਮੈਂ ਇਹ ਕੁੱਲ ਜਿਹੜਾ ਕੁਛ ਚੱਲ ਰਿਹਾ, ਮੈਂ ਉਹ ਟੋਟੈਲਿਟੀ ਦੀ ਗੱਲ ਕਰ ਰਿਹਾ ਕਿ ਇੱਥੇ ਕਿਵੇਂ ਸ਼ੋਸ਼ਣ ਹੁੰਦੇ ਆ, ਕਿਵੇਂ ਲੋਕਾਂ ਨੂੰ ਵਰਤਿਆ ਜਾਂਦਾ। ਕੋਈ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਕੋਈ ਕਹਿੰਦਾ ਜੀ ਜੇ ਕੋਈ ਈਸਾਈਆਂ ਦੇ ਡੇਰੇ ਤੇ ਜਾਂਦਾ ਸਾਨੂੰ ਕੀ ਫਰਕ ਪੈਂਦਾ। ਉਹ ਕਹਿੰਦੇ ਜਿਹੜਾ ਬੱਚਾ ਪਹਿਲਾਂ ਜਾਵੇ ਸਾਨੂੰ ਕੀ ਹੈ। ਦੇਖਣ ਨੂੰ ਇਹ ਗੱਲ ਜਾਪਦੀ ਵੀ ਸਹੀ ਹੈ। ਬੰਦੇ ਇਹ ਸੋਚਦੇ ਆ ਜਿਹੜਾ ਗੁਰੂ ਦਾ ਨਾ ਹੋਇਆ ਕਿਸੇ ਹੋਰ ਦੇ ਚਲਾ ਗਿਆ ਚਲਾ ਗਿਆ। ਗੱਲ ਇਹ ਨਹੀਂ ਗੀ, ਗੱਲ ਇੱਥੇ ਨਹੀਂ ਰੁਕੀ। ਉਹਨਾਂ ਡੇਰਿਆਂ ਨੇ ਉਹਨਾਂ ਬੰਦਿਆਂ ਸਾਡਿਆਂ ਬੰਦਿਆਂ ਨੂੰ ਵੜ ਕੇ ਬੇਅਦਬੀਆਂ ਕਰਵਾਉਣੀਆਂ। ਜਿੱਥੇ ਪਖੰਡ ਹੋ ਰਿਹਾ ਹੋਵੇ, ਤੁਸੀਂ ਪਖੰਡ ਨੂੰ ਜਦੋਂ ਡੱਕਣ ਜਾਣਾ, ਉਹਨਾਂ ਬੰਦਿਆਂ ਨੂੰ ਕਿਵੇਂ ਡਾਂਗਾ ਬਣਾ ਲੈਣਗੇ। ਉਹ ਸਾਡੇ ਆਪਣੇ ਬੰਦੇ ਹੀ ਸਾਡੇ ਨਾਲ ਲੜਨੇ। ਸੋ ਇਸ ਕਰਕੇ ਜਿਹੜਾ ਕੋਈ ਭਟਕਿਆ ਹੋਵੇ ਉਹਨੂੰ ਬਹੁਤ ਹੀ ਪ੍ਰੇਮ ਦੇ ਨਾਲ, ਸਿੱਖੀ ਦਾ ਮਾਰਗ ਕੋਈ ਧੱਕੇ ਦਾ ਮਾਰਗ ਨਹੀਂ, ਇਹ ਪ੍ਰੇਮ ਦਾ ਰਾਹ। ਜਿਹੜਾ ਗੁਲਾਬ ਦਾ ਫੁੱਲ ਆ ਉਹਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਮੇਰੇ ਤੋਂ ਖੁਸ਼ਬੂ ਆ ਰਹੀ ਹੈ। ਤੁਸੀਂ ਲਾਗੇ ਜਾਓ, ਤੁਹਾਨੂੰ ਪਤਾ ਲੱਗ ਜਾਣਾ ਕਿ ਗੁਲਾਬ ਆ। ਗੁਲਾਬ ਨੂੰ ਦੱਸਣਾ ਨਹੀਂ ਪੈਂਦਾ ਕਿ ਉਹ ਗੁਲਾਬ ਆ। ਹੁਣ ਇਸ ਤੋਂ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਦਾਸੀਆਂ ਕੀਤੀਆਂ, ਦੂਰ ਦੁਰਾਡੇ ਜਾ ਕੇ ਦੁਨੀਆ ਨੂੰ ਤਾਰਿਆ, ਗੁਰੂ ਨੇ ਕਿਸੇ ਨੂੰ ਨਹੀਂ ਕਿਹਾ ਕਿ ਭਾਈ ਮੇਰਾ ਸਿੱਖ ਬਣ ਜਾ। ਗੁਰੂ ਨੇ ਉਹਦੇ ਨਾਲ ਵਿਚਾਰਾ ਕੀਤੀ ਤੇ ਉਹ ਗੁਰੂ ਦੇ ਚਰਨਾਂ ਦੇ ਵਿੱਚ ਇੱਥੇ ਰਾਜ ਤੈ ਪਏ। ਜਿਨ੍ਹਾਂ ਦਾ ਪੇਸ਼ਾ ਠੱਗੀ ਸੀ ਉਹ ਭਾਈ ਸੱਜਣ ਬਣ ਗਏ। ਸੋ ਇਸ ਕਰਕੇ ਜਿਹੜੇ ਵੀ ਜਿਨ੍ਹਾਂ ਦਾ ਵੀ ਇਸ ਰੂਪ ਦੇ ਵਿੱਚ ਗੁਰੂ ਜਿਨ੍ਹਾਂ ਦੇ ਮਨਾਂ ਤੇ ਕਿਰਪਾ ਕਰ ਰਿਹਾ ਉਹ ਉਸ ਪਾਸੇ ਜਾ ਰਹੇ ਆ। ਜਿਨ੍ਹਾਂ ਦਾ ਹਾਲੇ ਅਜੇ ਮਨ ਨਹੀਂ ਬਣਦਾ, ਕੋਈ ਵਾਰ-ਵਾਰ ਸੋਚਦੇ ਆ, ਮੇਰੀ ਤੁਹਾਡੇ ਤੱਕ ਇੱਕੋ ਦਰਖਾਸਤ ਆ ਕਿ ਭਾਈ ਜੀ ਤੁਸੀਂ ਮਹਾਰਾਜ ਦੇ ਅੱਗੇ ਅਰਦਾਸ ਕਰੋ। ਅਰਦਾਸ ਬਹੁਤ ਭਾਰਿਆ, ਅਰਦਾਸ ਕਰੋ ਕਿ ਗੁਰੂ ਸਾਹਿਬ ਸਾਨੂੰ ਇਸ ਦੇ ਯੋਗ ਬਣਾ ਦੇ, ਮਹਾਰਾਜ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼। ਸੋ ਅਸੀਂ ਅਰਦਾਸ ਵਾਰ-ਵਾਰ ਕਰਾਂਗੇ। ਮੈਂ ਕਈ ਗੁਰਸਿੱਖਾਂ ਬਾਰੇ ਜਾਣਦਾ ਜਿਹੜੇ ਹੋਰਾਂ ਗੁਰਸਿੱਖਾਂ ਬਾਰੇ ਅਰਦਾਸ ਕਰਿਆ ਕਰਦੇ ਸਨ ਕਿ ਭਾਈ ਮੇਰਾ ਦੋਸਤ, ਮੇਰਾ ਫਲਾਣਾ ਰਿਸ਼ਤੇਦਾਰ ਗੁਰੂ ਵਾਲਾ ਬਣ ਜਾਏ। ਜਿਹੜਾ ਸੱਚਾ ਸੁੱਚਾ ਸਿੱਖ ਹੋਵੇ ਉਹਦੀ ਕੀਤੀ ਅਰਦਾਸ ਗੁਰੂ ਸੁਣਦਾ, ਉਹ ਫਿਰ ਥਾਂ ਪੈਂਦੀ ਆ, ਉਹ ਫਿਰ ਫਲ ਮਿਲਦਾ। ਸੋ ਮੈਂ ਆਖਰ ਦੇ ਵਿੱਚ ਫਿਰ ਕਹਾਂ, ਸ਼ਾਇਦ ਵਿਚਾਰਾਂ ਦੀ ਇੱਥੇ ਸਮਾਪਤੀ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਹੋਰੇ ਆਉਣਗੇ। ਜੇ ਉਹਨਾਂ ਨੂੰ ਹਾਲੇ ਸਮਾਂ ਲੱਗਣਾ, ਹਾਂਜੀ 2 ਵਾਰ ਜਥੇ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਾ ਚੁੱਕੇ ਆ, ਸੈਂਕੜੇ ਦੀ ਗਿਣਤੀ ਦੇ ਵਿੱਚ। ਹੁਣ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਨੇ, ਉਹਨਾਂ ਨੂੰ ਉੱਥੇ ਸਮਾਂ ਲੱਗਣਾ। ਹੋਰ ਕਿਸੇ ਭਾਈ ਸਿੱਖ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਜਾਣਾ ਹੋਵੇ ਜਾਂ ਸਾਨੂੰ ਦੱਸ ਦਿਓ, ਜਾਂ ਪਰਲੇ ਪਾਸੇ ਆਪ ਜੀ ਸੱਜਣ ਦੀ ਕਿਰਪਾਲਤਾ ਕਰੋ। ਮੈਂ ਵਿਚਾਰਾਂ ਨੂੰ ਸੰਕੋਚਦਾ ਗੁਰੂ ਦੇ ਦਰ ਦੇ ਉੱਤੇ, ਇਸ ਪਾਵਨ ਇਤਿਹਾਸਿਕ ਥਾਂ ਦੇ ਉੱਤੇ ਕੁਝ ਬੋਲਦਿਆਂ ਖਾਮੀ ਰਹਿ ਗਈ ਹੋਵੇ, ਉਹ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਰੂਪ ਗੁਰੂ ਦੀ ਸੰਗਤ ਤੇ ਸਾਡੇ ਪਾਤਸ਼ਾਹ ਆਪ ਬਖਸ਼ਿੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਪਤਨਪ੍ਰੀਤ ਸਿੰਘ ਜੀ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ 2 ਗਰੁੱਪ ਵੱਡੇ ਸੀਗੇ ਅੰਮ੍ਰਿਤਪਾਨ ਕਰਨ ਵਾਸਤੇ ਉਹ ਜਾ ਚੁੱਕੇ ਨੇ। ਜੇ ਸੰਗਤ ਦੇ ਵਿੱਚ ਅਜੇ ਵੀ ਕੋਈ ਇਹੋ ਜਿਹੀ ਸੰਗਤ ਹੈਗੀ ਆ ਜਿਨ੍ਹਾਂ ਨੂੰ ਅਜੇ ਵੀ ਮਨ 'ਚ ਹੈਗਾ ਕਿ ਅਸੀਂ ਅੰਮ੍ਰਿਤਪਾਨ ਕਰਨਾ, ਜਾਂ ਘਰੋਂ ਤਿਆਰੀ ਕਰਕੇ ਆਏ ਨੇ ਤਾਂ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੋਵੇ ਕਿ ਸ਼ਾਇਦ ਕੋਈ ਹੋਰ ਗਰੁੱਪ ਜਾਊਗਾ, ਉਹਨਾਂ ਨੂੰ ਬੇਨਤੀ ਹੈ ਕਿ ਸੰਗਤ ਸਾਰੀ ਜਿਹੜੀ ਸੀ ਉਹ ਇੱਕ ਵਾਰੀ ਚਲੇ ਗਈ ਹੈ। ਸੋ ਜੇ ਕੋਈ 1-2 ਸਿੰਘ ਜਾਂ ਬੀਬੀਆਂ ਭੈਣਾਂ ਚਲੇ ਗਈਆਂ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਸਟੇਜ 'ਤੇ ਆ ਕੇ ਦੱਸ ਦਿਓ ਤਾਂ ਕਿ ਆਪਾਂ ਤੁਹਾਨੂੰ ਹੁਣੇ ਜਿਹੜਾ ਹੈ ਉਹ ਤਿਉਹਾਰ ਦੇ ਵਿੱਚ ਪਹੁੰਚਾ ਦਈਏ। ਜੇ ਕੋਈ ਸੰਗਤ ਰਹਿੰਦੀ ਆ ਤਾਂ ਉੱਥੇ ਸਟੇਜ 'ਤੇ ਆ ਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਠ ਕੇ ਤੇ ਮੁਕਤੀ ਪ੍ਰਾਪਤ ਕਰਨ ਦੀ ਤਿਆਰੀ ਕਰੋ। ਵੀਰੇ ਲਾਈਵ ਫੜ ਲਾ, ਥੋੜਾ ਪਿੱਛੇ ਲਾਈਵ ਫੜ। ਤੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਇੰਤਜ਼ਾਰ ਨਹੀਂ ਕਰਨਾ। ਦੇਖੋ ਇਹ ਨਹੀਂ ਵੀ ਗੁਰੂ ਨੂੰ ਤੁਹਾਡੀ ਲੋੜ ਹੈ, ਇਹ ਭੁਲੇਖਾ ਆਪਣੇ ਮਨ 'ਚੋਂ ਅਸੀਂ ਕੱਢ ਦਈਏ ਵੀ ਗੁਰੂ ਨੂੰ ਸਾਡੀ ਬਹੁਤ ਲੋੜ ਹੈ ਜੀ, ਅਸੀਂ ਉੱਥੇ ਗਿਣਤੀ ਵਧਾਉਣੀ ਹੈ, ਉੱਥੇ ਮਹਾਰਾਜ ਦੀ ਕਲਾ ਦਾ 1.25 ਲੱਖ ਫੌਜ, ਇੱਕ ਨੂੰ 1.25 ਲੱਖ ਕਹਿੰਦੇ ਗੁਰੂ ਸਾਹਿਬ, ਉੱਥੇ ਜਾਣਾ ਇੱਕ ਨਹੀਂ ਆ, ਬਾਹਰ 1.25 ਲੱਖ ਨਿਕਲ ਕੇ ਆਉਣਾ। ਮਹਾਰਾਜ ਨੂੰ ਤੇ ਕਿਸੇ ਦੀ ਲੋੜ ਨਹੀਂ, ਉਹਨਾਂ ਨੇ 40 ਸਿੱਖਾਂ ਨੂੰ 10 ਲੱਖ ਦੀ ਫੌਜ ਨਾਲ ਲੜਾ, ਇੱਥੇ 40 ਨੂੰ ਤਾਂ ਕਿੰਨੇ ਵੱਧ ਗਏ, ਸੈਂਕੜੇ ਦੀ ਗਿਣਤੀ ਪਹੁੰਚ ਗਈ, ਹਜ਼ਾਰਾਂ 'ਚ ਪਹੁੰਚ ਗਈ। ਪਰ ਮੈਂ ਤੁਹਾਨੂੰ ਨਾਮ ਗਾ ਰਿਹਾ, ਬਾਰ-ਬਾਰ ਬੇਨਤੀਆਂ ਤਾਂ ਕਰ ਰਿਹਾ ਤੁਹਾਡੇ ਚਰਨਾਂ 'ਚ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਲੱਭਦੇ ਹੁੰਦੇ। ਜਿੱਥੇ ਖੂਹ ਹੋਵੇ ਤੇ ਪਿਆਸ ਲੱਗੀ ਹੋਵੇ ਜੁਗਾਂ ਦੀ ਜਨਮਾਂ ਦੀ, ਤੇ ਖੂਹ ਦੇ ਲਾਗੇ ਆਣ ਕੇ ਵੀ ਪਿਆਸੇ ਰਹੀਏ, ਤੇ ਫਿਰ ਦੋਸ਼ੀ ਕੌਣ? ਗੁਰੂ ਆ ਕਿ ਅਸੀਂ ਦੋਸ਼ੀ ਹਾਂ ਨਾ। ਤੇ ਜੇ ਅਸੀਂ ਦੋਸ਼ੀ ਹਾਂ ਤੇ ਗੁਰੂ ਨੇ ਤਾਂ ਕਿਹਾ ਵੀ ਆਓ ਤੁਹਾਡੇ ਦੋਸ਼ ਮੁਕਤ ਕਰਦੇ। ਜਿਹੜੇ ਮਨ 'ਚ ਸ਼ੰਕੇ ਨੇ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਹੁਣੇ ਅਰਦਾਸ ਕਰੋ ਆਪਣੇ ਮਨ ਦੇ ਵਿੱਚ। ਇੱਕ ਅਰਦਾਸ ਹੁਣੇ ਕਰੋ, ਬਸੰਤ ਸਿੰਘ ਕਰ ਦੇਣਗੇ ਅਰਦਾਸ ਇਹਦੀ ਸਾਰੀ ਸੰਗਤਾਂ ਦੇ ਨਾਂ ਦੀ, ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ, ਆਪ ਸੀਸ ਲੈਣ ਵਾਲੇ ਆ, ਆਪ ਮਾਰਨ ਵਾਲੇ ਆ ਤੇ ਆਪ ਜਿਉਣ ਵਾਲੇ ਆ। ਤੇ ਜਿਹੜੇ ਮਹਾਰਾਜ ਨੇ ਆਪ ਮਾਰਨਾ ਜਿਉਣਾ ਸਵਾਸ ਸਵਾਸ ਤੁਹਾਨੂੰ ਬਚਾਈ ਰੱਖਣਾ ਹੈ, ਉਹ ਸਤਿਗੁਰ ਸੱਚਾ ਪਾਤਸ਼ਾਹ ਤੁਹਾਨੂੰ ਤੋਂ ਰਹਿਤ ਵੀ ਦਿਖਾਊਗਾ। ਜੇ ਤੁਸੀਂ ਕਹਿੰਦੇ ਜੋ ਕਿ ਦਿੱਲੀ ਦੀ ਹਕੂਮਤ ਨਾਲ ਲੜਦੇ ਆ, ਸਿਰ ਮਾਰ ਦਿਆਂਗੇ ਅਸੀਂ, ਤੇ ਕਹਿੰਦੇ ਜੋ ਨਾ ਦਾਅਵਾ ਕਰਦੇ ਜੋ ਕਿ ਦਿੱਲੀ ਸਾਨੂੰ ਮੰਗਾ ਕੇ ਦੇਖੇ। ਬੋਲਣ ਦੇ ਰਾਤੋਂ ਕਬੂ ਨਾਨਕ ਦੇ ਕਰ ਹੱਥ ਆਏ ਜਾਂਦੀ ਏਕਤਾ ਮਿਲਾਏ ਜਾਂਦੀ ਹੋਮ ਜੀ ਮੁਚੀਰਤਾ ਤੀਮਨ ਪੁਰਾਣੀ ਆਪ ਹੀ ਪ੍ਰਪੰਚ ਜਾਂਦੇ ਧਰਮ ਸੱਤ ਜਾਂਦੇ ਵਰਨ ਕਰਤ ਜਾਂਦੇ ਸਹਿਤ ਵਿਧਾਨ ਕੀ ਦੇਵੀ ਦੇਵ ਦੇਹਰਾ ਸੰਤੋਖ ਸਿੰਘ ਦੂਰ ਹੋਏ ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਕਰਮ ਸੂਰ ਮੂਰਤ ਲਾਹੋਤੀ ਜਪ ਕਰੁਣਾ ਨਿਹਾਨ ਕੀ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵਤਾਰ ਜਗ ਮਗ ਜੋਤ ਵਿਰਾਜ ਗਈ ਸ੍ਰੀ ਗੁਰੂ ਗ੍ਰੰਥ ਵਿਹਾਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਜੀ ਵੱਡੇ ਭਾਗ ਹਨ। ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ, ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਿਰਦੇਸ਼ ਉੱਪਰ ਉਹਨਾਂ ਦੇ ਸੱਦੇ ਤੋਂ ਇਕੱਤਰ ਹੋਏ ਆ। ਖੰਡੇ ਬਾਟੇ ਦਾ ਅੰਮ੍ਰਿਤਪਾਨ ਹੋ ਰਿਹਾ ਹੈ। ਸਭ ਤੋਂ ਪਹਿਲਾਂ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਹੁਣ ਤੱਕ ਨਾਮ ਨਹੀਂ ਲਿਖਵਾਏ ਉਹ ਭਾਈ ਮਨ ਬਣਾਓ, ਨਾਮ ਲਿਖਵਾ ਕੇ ਕਤਾਰ ਬਹਿਣ ਕੇ ਪੰਜਾਂ ਪਿਆਰਿਆਂ ਤੋਂ ਖੰਡੇ ਬਾਟੇ ਦੀ ਕੌਲ ਪ੍ਰਾਪਤ ਕਰੋ। ਗੁਰੂ ਖਾਲਸਾ ਜੀ ਅੱਜ ਆਪਾਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਆ, ਜਿੱਥੇ ਸਾਡੇ ਪਿਤਾ ਦਸ਼ਮੇਸ਼ ਗੁਰੂ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ 1699 ਦੀ ਵਿਸਾਖੀ ਨੂੰ
ਸਾਡੀ ਸਾਜਨਾ ਕੀਤੀ ਪੰਥ ਖਾਲਸੇ ਦੀ ਨੀਂਹ ਰੱਖੀ ਸਾਧ ਸੰਗਤ ਜੀ। ਖਾਲਸਾ ਸਜਾਇਆ, ਆਪਣਾ ਰੂਪ ਦਿੱਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ। ਠੰਡੇ ਪਾਣੀ ਦਾ ਅੰਮ੍ਰਿਤ ਛਕਾ ਕੇ ਬਚਨ ਕਹਿ ਦਿੱਤੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਖਾਲਸਾ ਮੇਰਾ ਖਾਸ ਰੂਪ ਹੈ ਤੇ ਮੈਂ ਆਪਣੇ ਖਾਲਸੇ ਦੇ ਵਿੱਚ ਵਾਸਾ ਕਰਦਾ। ਖਾਲਸਾ ਮੇਰਾ ਪੁੱਤਰ ਹੈ, ਜਿਹੜਾ ਵੀ ਠੰਡੇ ਬਾਟੇ ਦਾ ਅੰਮ੍ਰਿਤ ਛਕਦਾ ਹੈ ਉਹ ਸਿੱਖ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤਰ ਹੈ। ਜੇ ਕੋਈ ਬੀਬੀ ਅੰਮ੍ਰਿਤ ਛਕਦੀ ਹੈ ਉਹ ਗੁਰੂ ਕਲਗੀਧਰ ਪਾਤਸ਼ਾਹ ਦੀ ਪੁੱਤਰੀ ਹੈ, ਧੀ ਹੈ। ਐਸੇ ਖਿਤਾਬ ਸਾਨੂੰ ਕਲਗੀਧਰ ਜੀ ਨੇ ਦਿੱਤੇ ਹੋਣ, ਆਪਣਾ ਸਰਬੰਸ ਵਾਰ ਕੇ ਬਚਨ ਕਹਿ ਦਿੱਤੇ ਹੋਣ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਖ ਚਾਰ, ਚਾਰ हुए तो क्या हुआ जीवत लाख हजार। गुरु खालसा जी अज कई पढ़े लिखे नौजवान प्रश्न करते हैं ਅੰਮ੍ਰਿਤ ਛਕਣ ਦੀ ਲੋੜ ਕੀ ਹੈ। ਇਸੇ ਸੰਬੰਧ ਦੇ ਵਿੱਚ ਮੈਂ 2-4 ਵਿਚਾਰਾਂ ਕਰਕੇ ਸਮਾਪਤੀ ਕਰਨ ਦਾ ਯਤਨ ਕਰਾਂਗਾ। ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਪਹਿਲਾ ਤਾਂ ਇਹ ਪ੍ਰਸ਼ਨ ਸਾਡੇ ਮਨ ਦੇ ਵਿੱਚ ਪੈਦਾ ਹੀ ਕਿਉਂ ਹੋਇਆ, ਜਦੋਂ ਸਾਡੇ ਪਿਤਾ ਨੇ ਪੰਜਾਂ ਤੋਂ ਪੌੜ ਛੱਡੀ ਹੋਵੇ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਬਣੇ ਹੋਣ ਤੇ ਪੰਜਾਂ ਪਿਆਰਿਆਂ ਨੇ ਗੁਰੂ ਤੋਂ ਅੰਮ੍ਰਿਤ ਪਾਨ ਕੀਤਾ ਹੋਵੇ। ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਜੋਰਾਵਰ ਤੇ ਫਤਿਹ ਸਿੰਘ, ਮਾਤਾ ਗੁਜਰ ਕੌਰ, ਮਾਤਾ ਜੀਤ ਕੌਰ ਤੇ ਸੁੰਦਰ ਕੌਰ, ਸਮੁੱਚੇ ਸਤਿਗੁਰਾਂ ਦੇ ਪਰਿਵਾਰ ਨੇ ਠੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਹੋਵੇ, 5 ਪ੍ਰਕਾਰ ਧਾਰਨ ਕਰਦੇ ਹੋਣ। ਸਾਡਾ ਇਹ ਪ੍ਰਸ਼ਨ ਨਹੀਂ ਸਾਧ ਸੰਗਤ ਜੀ ਬਣਦਾ। ਕੋਈ ਗੁੰਜਾਇਸ਼ ਨਹੀਂ ਛੱਡੀ ਸਤਿਗੁਰਾਂ ਨੇ। ਜੇ ਫਿਰ ਵੀ ਕੋਈ ਕਹੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਸਾਧ ਸੰਗਤ ਜੀ ਇਹਦੇ ਇਤਿਹਾਸ ਦੇ ਵਿੱਚੋਂ ਬੜੀਆਂ ਠੋਸ 2-3 ਮਿਸਾਲਾਂ ਮਿਲਦੀਆਂ ਨੇ। ਜਦੋਂ ਆਪਾਂ ਇਤਿਹਾਸ ਦੇ ਪੰਨੇ ਪੜ੍ਹਦੇ ਹਾਂ, ਇਸੇ ਸਥਾਨ 'ਤੇ ਸਾਧ ਸੰਗਤ ਜੀ ਪਾਸ ਹੀ ਗੁਰਦੁਆਰਾ ਬਿਖੌਰ ਸਾਹਿਬ ਹੈ, ਜਿੱਥੇ ਕਲਗੀਧਰ ਜੀ ਨੇ ਸ੍ਰੀ ਚੌਪਈ ਸਾਹਿਬ ਦੀ ਬਾਣੀ ਉਚਾਰਨ ਕੀਤੀ। ਇੱਥੇ ਸਾਧ ਸੰਗਤ ਜੀ ਬਾਬਾ ਕਲਾਧਾਰੀ ਜੀ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਚੱਲ ਕੇ ਆਏ। ਬਾਬਾ ਕਲਾਧਾਰੀ ਜੀ ਬੇਦੀ ਕੁਲ ਦੇ ਵਿੱਚੋਂ ਸੀ, ਗੁਰੂ ਨਾਨਕ ਸਾਹਿਬ ਜੀ ਦੀ ਕੁਲ ਦੇ ਵਿੱਚੋਂ। ਇਹਨਾਂ ਨੇ ਬੇਨਤੀ ਕੀਤੀ ਗੁਰੂ ਪਾਤਸ਼ਾਹ ਅੱਗੇ ਗੁਰੂ ਨਾਨਕ ਸਾਹਿਬ ਜੀ ਦੀ ਕੁਲ ਨਹੀਂ ਚੱਲ ਰਹੀ, ਸਾਡੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ ਹੋਈ। ਤਾਂ ਕਲਗੀਧਰ ਪਾਤਸ਼ਾਹ ਜੀ ਨੇ ਪੁੱਛਿਆ ਕਿ ਬਾਬਾ ਕਲਾਧਾਰੀ ਜੀ ਤੁਸੀਂ ਠੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੈ। ਅੱਗੋਂ ਜਵਾਬ ਦਿੱਤਾ ਜੀ ਅਸੀਂ ਠੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ। ਗੁਰੂ ਪਾਤਸ਼ਾਹ ਕਹਿਣ ਲੱਗੇ ਇਹਨਾਂ ਦੇ ਵਿੱਚੋਂ ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਅੰਸ਼ ਬੰਸ ਨੇ ਅੰਮ੍ਰਿਤ ਛਕ ਲਿਆ ਹੈ। ਭੱਲਿਆਂ ਦੇ ਵਿੱਚੋਂ ਸਤਿਗੁਰੂ ਅਮਰਦਾਸ ਸਾਹਿਬ ਜੀ ਦੀ ਅੰਸ਼ ਬੰਸ ਨੇ ਅੰਮ੍ਰਿਤ ਪਾਨ ਕਰ ਲਿਆ। ਸੋਢੀਆਂ ਦੇ ਵਿੱਚੋਂ ਕਈਆਂ ਨੇ ਅੰਮ੍ਰਿਤ ਪਾਨ ਕਰ ਲਿਆ ਤੇ ਤੁਸੀਂ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੀ ਕੁਲ ਹੋ ਕੇ ਅਜੇ ਤੱਕ ਅੰਮ੍ਰਿਤ ਪਾਨ ਨਹੀਂ ਕੀਤਾ। ਠੰਡੇ ਬਾਟੇ ਦਾ ਅੰਮ੍ਰਿਤ ਛਕੋ ਫਿਰ ਕੁਲ ਚੱਲੇਗੀ। ਕਲਾਧਾਰੀ ਜੀ ਨੇ ਬੇਨਤੀ ਕੀਤੀ, ਮਹਾਰਾਜ ਉਮਰ ਵਡੇਰੀ ਹੋ ਚੁੱਕੀ ਹੈ, ਆਪ ਜੀ ਦੀ ਕਿਰਪਾ ਨਾਲ ਮੈਨੂੰ ਇੱਕ ਪੁੱਤਰ ਪ੍ਰਾਪਤ ਹੋਇਆ ਜਿਹਦਾ ਨਾਮ ਅਜੀਤ ਸਿੰਘ ਹੋਇਆ। ਉਹਨੂੰ ਅੰਮ੍ਰਿਤ ਪਾਨ ਕਰਵਾਇਆ ਗਿਆ ਤੇ ਕਲਗੀਧਰ ਪਾਤਸ਼ਾਹ ਜੀ ਨੇ ਉਸ ਵੇਲੇ ਇਸੇ ਧਰਤੀ ਤੋਂ ਸਾਧ ਸੰਗਤ ਜੀ ਵਰਦਾਨ ਬਖਸ਼ਿਆ। ਗਰੀਬ ਨਵਾਜ ਕਹਿਣ ਲੱਗੇ ਤੁਹਾਡੀ ਕੁਲ ਦੇ ਵਿੱਚ ਐਸਾ ਸਾਹਿਬਜ਼ਾਦਾ ਪ੍ਰਗਟ ਹੋਵੇਗਾ ਜਿਹੜਾ ਕਾਠ ਦੀਆਂ ਤੋਪਾਂ ਚਲਾਵੇਗਾ। ਇਹ ਅੰਮ੍ਰਿਤ ਦੀ ਮਹਾਨਤਾ ਤੇ ਸ਼ਕਤੀ ਹੈ। ਸਾਧ ਸੰਗਤ ਜੀ ਬਾਬਾ ਸਾਹਿਬ ਸਿੰਘ ਜੀ ਨੇ ਜਨਮ ਲਿਆ ਬੇਦੀ ਕੁਲ ਦੇ ਵਿੱਚ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਕਾਠ ਦੀਆਂ ਤੋਪਾਂ ਚਲਾਉਂਦੇ ਰਹੇ। ਜਦੋਂ ਬੇਦੀ ਕੁਲ ਤੋਂ ਅੰਮ੍ਰਿਤ ਛਕਣਾ ਪੈ ਗਿਆ, ਉਹਨਾਂ ਨੂੰ ਸਾਧ
ਮਾਲਵੇ ਦਾ ਇਤਿਹਾਸ ਪੜ੍ਹੀਏ। ਕਲਗੀਧਰ ਪਾਤਸ਼ਾਹ ਸਨਮਾਨ ਸਮਾਨ ਕੇ ਜਦੋਂ ਮਾਲਵੇ ਦੇ ਵਿੱਚ ਵਿਚਰਦੇ ਹੋਏ ਗਏ, ਉਸ ਵੇਲੇ ਸਾਧ ਸੰਗਤ ਭਾਈ ਕੇ ਨਗਰ ਬਾਬਾ ਭਗਤੂ ਸਾਹਿਬ ਜੀ ਦੇ ਪੋਤਰੇ ਦਇਆਲ ਦਾਸ ਜੀ ਹੋਏ ਨੇ। ਭਾਈ ਭਗਤੂ ਸਾਹਿਬ ਜੀ, ਜਿਨ੍ਹਾਂ ਨੂੰ ਗੁਰੂ ਰਾਮਦਾਸ ਸਾਹਿਬ ਜੀ ਦਾ ਪੁੱਤਰ ਕਿਹਾ ਜਾਂਦਾ, ਗੁਰੂ ਰਾਮਦਾਸ ਸਾਹਿਬ ਜੀ ਦੀ ਸੇਵਾ ਕਰਕੇ ਬਾਬਾ ਆਦਿ ਜੀ ਨੇ ਵਰ ਪ੍ਰਾਪਤ ਕੀਤਾ ਸੀ ਤੇ ਭਾਈ ਭਗਤੂ ਸਾਹਿਬ ਜੀ ਦਾ ਜਨਮ ਹੋਇਆ। ਉਸ ਭਾਈ ਭਗਤੂ ਸਾਹਿਬ ਜੀ ਦੀ ਕੁੱਲ ਦੇ ਵਿੱਚ ਇਹਨਾਂ ਦੇ ਪੋਤਰੇ ਹੋਏ ਦਇਆਲ ਦਾਸ। ਜਦੋਂ ਸੁਣਿਆ ਮਾਲਵੇ ਦੇ ਵਿੱਚ ਕਲਗੀਧਰ ਪਾਤਸ਼ਾਹ ਆਏ ਨੇ, ਇਹਨਾਂ ਨੇ ਬੇਨਤੀ ਕੀਤੀ ਕਿ ਗੁਰੂ ਪਾਤਸ਼ਾਹ ਸਾਡੇ ਘਰ ਵਿੱਚ ਚਰਨ ਪਾਓ, ਸੰਗਤਾਂ ਸਮੇਤ ਪ੍ਰਸ਼ਾਦਾ ਛਕੋ। ਕਲਗੀਧਰ ਪਾਤਸ਼ਾਹ ਚੱਲ ਕੇ ਗਏ, ਘਰ ਦੇ ਵਿੱਚ ਚਰਨ ਪਾਏ, ਬੇਨਤੀ ਕੀਤੀ ਮਹਾਰਾਜ ਪ੍ਰਸ਼ਾਦਾ ਤਿਆਰ ਹੈ, ਆਪ ਸੰਗਤਾਂ ਸਮੇਤ ਭੋਗ ਲਾ ਕੇ ਛਕ ਲਓ। ਕਲਗੀਧਰ ਪਾਤਸ਼ਾਹ ਜੀ ਨੇ ਉਸ ਵੇਲੇ ਪੁੱਛਿਆ ਕਿ ਦਇਆਲ ਦਾਸ ਮੇਰਾ ਅੰਮ੍ਰਿਤ ਛਕਿਆ ਹੋਇਆ? ਕਹਿਣ ਲੱਗਾ ਜੀ ਅੰਮ੍ਰਿਤ ਤਾਂ ਛਕਿਆ ਨਹੀਂ। ਫਿਰ ਮਹਾਰਾਜ ਕਹਿੰਦੇ ਪਹਿਲਾਂ ਅੰਮ੍ਰਿਤ ਪਾਨ ਕਰ ਪੰਜਾਂ ਪਿਆਰਿਆਂ ਤੋਂ, ਫਿਰ ਤੇਰੇ ਪ੍ਰਸ਼ਾਦੇ ਨੂੰ ਭੋਗ ਲੱਗੇਗਾ। ਕਹਿਣ ਲੱਗਾ ਜੀ ਭੋਗ ਲਗਾ ਦਿਓ, ਮੈਂ ਅੰਮ੍ਰਿਤ ਛਕ ਲਵਾਂਗਾ। ਮਹਾਰਾਜ ਕਹਿਣ ਲੱਗੇ ਪਹਿਲਾਂ ਅੰਮ੍ਰਿਤ ਛਕ, ਫਿਰ ਤੇਰੇ ਘਰ ਦਾ ਅਸੀਂ ਪ੍ਰਸ਼ਾਦਾ ਛਕਾਂਗੇ। ਅੱਗੋਂ ਕੋਈ ਜਵਾਬ ਨਾ ਦਿੱਤਾ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਉੱਠ ਕੇ ਤੁਰ ਪਏ। ਘੋੜੇ ਨੂੰ ਸਾਧ ਸੰਗਤ ਦੀ ਪਿਆਸ ਲੱਗੀ, ਗੱਲਾਂ ਬਹੁਤ ਖਿਆਲ ਦੇ ਨਾਲ ਸੁਣਨ ਵਾਲੀਆਂ ਨੇ। ਅੰਮ੍ਰਿਤ ਦੀ ਲੋੜ ਕੀ ਹੈ, ਸਾਡੇ ਪਿਤਾ ਦਾ ਸਾਨੂੰ ਕੀ ਹੁਕਮ ਹੈ ਤੇ ਅਸੀਂ ਕਿਸ ਰਾਹ ਤੇ ਤੁਰ ਰਹੇ ਹਾਂ। ਦੇਖੋ ਸਾਧ ਸੰਗਤ ਜੀ, ਬਹੁਤ ਕਿੰਤੂ ਪਰੰਤੂ ਮੀਡੀਆ ਦੇ ਵਿੱਚ ਸੁਣੀਦਾ ਹੈ ਕਿ ਇਹ ਨੌਜਵਾਨ ਪੰਥ ਦਾ ਕੀ ਸਵਾਲ ਲੈਣਗੇ। ਬੜੇ ਬਜ਼ੁਰਗ ਬੈਠੇ ਹੋਏ ਨੇ ਜਥੇਬੰਦੀਆਂ ਦੇ, ਜਿਹੜੇ ਮੁਖੀ ਨੇ ਜਾਂ ਹੋਰ ਨੇ, ਇਹ ਨੌਜਵਾਨਾਂ ਦਾ ਕਾਫਲਾ ਤੁਰਿਆ, ਇਹਦਾ ਭੜਕਾਊ ਪ੍ਰਚਾਰ ਕਰਦੇ ਨੇ। ਮੈਂ ਇੱਕ ਬੇਨਤੀ ਕਰਦਾ, ਜਿਹੜਾ ਅੱਜ ਆਪਾਂ ਨੂੰ ਗੁਰੂ ਕਲਗੀਧਰ ਜੀ ਦੇ ਅੰਮ੍ਰਿਤ ਦੇ ਨਾਲ ਜੋੜ ਰਿਹਾ ਹੋਵੇ, ਇਹਨੂੰ ਤੁਸੀਂ ਭੜਕਾਊ ਪ੍ਰਚਾਰ ਸਮਝਦੇ ਜੇ? ਸਭ ਤੋਂ ਪਹਿਲੀ ਲੋੜ ਤਾਂ ਸਾਨੂੰ ਠੰਡੇ ਬਾਟੇ ਦਾ ਅੰਮ੍ਰਿਤ ਛਕਣ ਦੀ ਹੈ। ਜਦੋਂ ਸਾਧ ਸੰਗਤ ਜੀ ਸਿੱਖ ਦੇ ਬੱਚੇ ਦਾ ਜਨਮ ਹੁੰਦਾ ਮਾਤ ਲੋਕ ਦੇ ਵਿੱਚ, ਚਾਹੇ ਉਹ ਬੱਚਾ ਹੋਵੇ ਚਾਹੇ ਬੱਚੀ ਹੋਵੇ, ਸਭ ਤੋਂ ਪਹਿਲਾਂ ਨੂੰ ਅੰਮ੍ਰਿਤ ਦੀ ਗੁੜਤੀ ਦਿੱਤੀ ਜਾਂਦੀ ਹੈ। ਇਹ ਪੰਜਾਂ ਪਿਆਰਿਆਂ ਵੱਲੋਂ ਕਲਗੀਧਰ ਪਾਤਸ਼ਾਹ ਵੱਲੋਂ ਹੁਕਮ ਹੈ। ਮਾਤ ਲੋਕ ਤੇ ਆ ਕੇ ਇਹ ਬੱਚਾ ਆਪਣੀ ਮਾਂ ਦਾ ਦੁੱਧ ਨਹੀਂ ਚੁੰਘਦਾ, ਇਹ ਪਹਿਲਾਂ ਨੂੰ ਅੰਮ੍ਰਿਤ ਦੀ ਗੁੜਤੀ ਦੇਣ ਦਾ ਹੁਕਮ ਕਲਗੀਧਰ ਜੀ ਨੇ ਸਾਨੂੰ ਕੀਤਾ। ਮਨ ਮੱਤਾ ਜੋ ਮਰਜ਼ੀ ਕਰੀ ਜਾਈਏ, ਕਿਸੇ ਦੀ ਗੁੜਤੀ ਅਸੀਂ ਦੇ ਦਈਏ, ਗੁੜ ਚਕਾ ਦਈਏ, ਪਰ ਪਹਿਲਾਂ ਸਾਨੂੰ ਹੁਕਮ ਹੈ ਕਿ ਸਰਬਲੋਹ ਦੇ ਬਾਟੇ ਦੇ ਵਿੱਚ ਜਲ ਪਾਇਆ ਜਾਵੇ, 5 ਪਤਾਸੇ ਪਾ ਕੇ ਤਿਆਰ ਕਰ ਤਿਆਰ ਸਿੰਘ ਹੋਵੇ, ਪੰਜਾਂ ਬਾਣੀਆਂ ਦਾ ਨਿਤਨੇਮੀ, ਉਹ ਸ਼੍ਰੀ ਸਾਹਿਬ ਫੇਰ ਕੇ ਜਪਜੀ ਸਾਹਿਬ ਦਾ ਪਾਠ ਪੜ੍ਹੇ ਤੇ ਸ਼੍ਰੀ ਸਾਹਿਬ ਦੀ ਲੋਕ ਦੇ ਨਾਲ ਬੱਚੇ ਦੇ ਮੁਖ ਦੇ ਵਿੱਚ ਅੰਮ੍ਰਿਤ ਪਾਇਆ ਜਾਵੇ। ਪਹਿਲੇ ਦਿਨ ਅੰਮ੍ਰਿਤ ਦੀ ਗੁੜਤੀ ਬੱਚੇ ਦੇ ਮੁਖ ਦੇ ਵਿੱਚ ਜਾਵੇ ਤੇ ਜਦੋਂ ਬੱਚੇ ਦੀ ਸੁਰਤ ਸੰਭਲ ਜਾਵੇ, ਉਸੇ ਦਿਨ ਉਹਨੂੰ 5 ਪ੍ਰਕਾਰ ਧਾਰਨ ਕਰਕੇ ਪੰਜਾਂ ਪਿਆਰਿਆਂ ਨੂੰ ਠੰਡੇ ਬਾਟੇ ਦਾ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ। ਇਹ ਤਾਂ ਸਾਡੀ ਬਦਕਿਸਮਤੀ ਹੈ ਕਿ ਕਈ ਜਵਾਨੀ ਦੇ ਵਿੱਚ ਆ ਗਏ, ਕਈਆਂ ਦੇ ਭੌਲੇ ਆ ਗਏ, ਕਈ ਬਿਰਧ ਹੋ ਗਏ ਤੇ ਗੁਰੂ ਪਾਤਸ਼ਾਹ ਦੀ ਦਾਤ ਅਸੀਂ ਹੁਣ ਤੱਕ ਪ੍ਰਾਪਤ ਨਹੀਂ ਕੀਤੀ, ਜਿਨ੍ਹਾਂ ਨੇ ਸਾਡੇ ਤੋਂ ਸਰਬੰਸ ਮਾਰਿਆ ਹੋਵੇ। ਜਦੋਂ ਦਇਆਲ ਦਾਸ ਦੇ ਘਰੋਂ ਕਲਗੀਧਰ ਪਾਤਸ਼ਾਹ ਜੀ ਜਾਣ ਲੱਗੇ, ਘੋੜੇ ਨੂੰ ਪਿਆਸ ਲੱਗੀ। ਗੁਰੂ ਖਾਲਸਾ ਜੀ, ਜਦੋਂ ਪਿਆਸ ਲੱਗੀ, ਸਿੰਘਾਂ ਨੇ ਸੋਚਿਆ ਵੀ ਪਾਣੀ ਪਿਆ ਲਈਏ, ਘੋੜੇ ਨੂੰ ਜਲ ਛਕਾ ਲਈਏ। ਤੇ ਬੱਚਾ ਬਣਿਆ ਹੋਇਆ ਸੀ ਦਇਆਲ ਦਾਸ ਦੇ ਘਰ ਦੇ ਬਾਹਰ। ਜਦੋਂ ਘੋੜੇ ਨੂੰ ਸਾਧ ਸੰਗਤ ਜੀ ਕੇ ਬੱਚੇ ਦੇ ਨੇੜੇ ਕੀਤਾ ਜਲ ਛਕਾਉਣ ਵਾਸਤੇ, ਘੋੜੇ ਨੇ ਜਲ ਨਾ ਛਕਿਆ। ਸਿੰਘ ਹੈਰਾਨ ਹੋ ਗਏ, ਪਾਤਸ਼ਾਹ ਘੋੜਾ ਪਿਆਸਾ ਪਰ ਜਲ ਨਹੀਂ ਛਕਦਾ। ਕਲਗੀਧਰ ਮੁਸਕਰਾ ਕੇ ਕਹਿਣ ਲੱਗੇ, ਗੁਰੂ ਖਾਲਸਾ ਜੀ, ਦਇਆਲ ਦਾਸ ਦੇ ਪਾਣੀ ਦੇ ਵਿੱਚੋਂ ਵੀ ਨਿਗੁਰੇ ਪੁਣੇ ਦੀ ਬਦਬੂ ਆਉਂਦੀ ਹੈ। ਤੋ ਸਤਿਨਾਮ ਸ੍ਰੀ ਵਾਹਿਗੁਰੂ। ਕਲਗੀਧਰ ਦੇ ਜਾਨਵਰਾਂ ਨੂੰ ਇੰਨਾ ਗਿਆਨ ਹੈ ਕਿ ਨਿਗੁਰੇ ਦੇ ਘਰ ਦਾ ਸਾਧ ਸੰਗਤ ਜੀ ਜਲ ਨਹੀਂ ਛਕਦਾ ਗੁਰੂ ਦਾ ਘੋੜਾ, ਤੇ ਅਸੀਂ ਕਲਗੀਧਰ ਜੀ ਨੂੰ ਕਿੱਥੇ ਪ੍ਰਸੰਨ ਕਰ ਲਵਾਂਗੇ ਅੰਮ੍ਰਿਤ ਛਕੇ ਤੋਂ ਬਗੈਰ। ਇਸੇ ਵਾਸਤੇ ਗੁਰੂ ਪਾਤਸ਼ਾਹ ਜੀ ਨੇ ਹਦਾਇਤ ਕੀਤੀ ਹੈ। ਗੁਰੂ ਮਹਾਰਾਜ ਸਾਹਿਬ ਉੱਥੋਂ ਚੱਲ ਪਏ। ਸਾਧ ਸੰਗਤ ਉਸ ਵੇਲੇ ਦਇਆਲ ਦਾਸ ਨੂੰ ਕਿਸੇ ਪਿਆਰੇ ਪ੍ਰੇਮੀ ਨੇ ਕਿਹਾ
ਦਿਆਲ ਦਾਸ ਦੇ ਮਨ 'ਚ ਆਇਆ ਵੀ ਮੈਂ ਠੰਡੇ ਬਾਟੇ ਦਾ ਅੰਮ੍ਰਿਤ ਛਕਾਂ, ਨਿਗੋਰੇ ਪੜੇ ਨਹੀਂ ਦੂਰ ਲਾਵਾਂ। ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਇਹ ਦਾਤ ਮੈਨੂੰ ਬਖਸ਼ ਦਿਓ। ਹੁਣ ਵੀ ਕਈਆਂ ਦਾ ਜੇ ਮਨ ਨਹੀਂ ਨਾ ਬਣਦਾ, ਜਿਨ੍ਹਾਂ ਦੇ ਲਗਾਉਣੇ ਭੋਗ ਤਲਗੀ ਧਰ ਦੀ ਲੈਣੀ ਹੈ ਖੁਸ਼ੀ, ਉਹ ਤਾਂ ਚਲੇ ਗਏ ਅੰਮ੍ਰਿਤ ਛਕਣ ਵਾਸਤੇ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਅਜੇ ਸਾਧ ਸੰਗਤ ਕੁਝ ਭੁਲੇਖਾ ਜਿਹਾ ਵੀ ਅਜੇ ਕੁਝ ਹੋਰ ਵੇਖਦੇ ਨੂੰ ਕੀ ਬਣਦਾ ਹੈ। ਇਹ ਭੁਲੇਖੇ ਨਹੀਂ ਸਾਡੇ ਇਸ ਤਰ੍ਹਾਂ ਨਿਕਲਦੇ। ਜਦੋਂ ਠੰਡੇ ਬਾਟੇ ਦਾ ਅੰਮ੍ਰਿਤ ਛਕ ਲਵਾਂਗੇ, ਰਹਿਤ ਆਪ ਸਤਿਗੁਰਾਂ ਨੇ ਰਖਾਉਣੀ ਹੈ। ਗੁਰੂ ਮਹਾਰਾਜ ਸਾਹਿਬ ਜਿਨ੍ਹਾਂ ਨੇ ਸਵਾ ਲੱਖ ਦੇ ਨਾਲ ਦੇਖੋ ਹੈਰਾਨਗੀ ਹੁੰਦੀ ਹੈ। ਇਹ ਤਾਂ ਅੰਮ੍ਰਿਤ ਇਹੋ ਜਿਹਾ ਸਾਧ ਸੰਗਤ ਕਲਗੀ ਧਰ ਜੀ ਨੇ ਕਿਹਾ ਜਿਹਦੇ ਮੁਖ 'ਚ ਚਲੇ ਗਿਆ, ਸਵਾ ਲੱਖ ਦੇ ਨਾਲ ਲੜਨ ਦੀ ਸਮਰੱਥਾ ਰੱਖਦਾ। ਤੇ ਸਾਨੂੰ ਰਹਿਤ ਰੱਖਣ ਦੇ ਵਿੱਚ ਸ਼ੰਕਾ ਪਈ ਵੀ ਕਦੀ ਰਹਿਤ ਵੀ ਰੱਖੀ ਜਾਣੀ ਕਿ ਨਹੀਂ, ਫਿਰ ਅਸੀਂ ਕਿੰਨੀ ਕੀ ਕੁਰਬਾਨੀ ਕਰ ਸਕਦੇ ਹਾਂ। ਸਾਧ ਸੰਗਤ ਦਿਆਲ ਦਾਸ ਨੇ ਕਿਹਾ, ਮਹਾਰਾਜ ਅੰਮ੍ਰਿਤ ਦੀ ਪਹੁੰਚ ਦਿਓ। ਉਸ ਵੇਲੇ ਪੰਜਾਂ ਪਿਆਰਿਆਂ ਨੂੰ ਕਲਗੀ ਧਰ ਜੀ ਨੇ ਕਿਹਾ ਅੰਮ੍ਰਿਤ ਛਕਾਇਆ ਜਾਵੇ। ਦਿਆਲ ਦਾਸ ਨੇ ਅੰਮ੍ਰਿਤ ਛਕਿਆ, ਦਿਆਲ ਸਿੰਘ ਨਾਮ ਰਖਵਾਇਆ। ਤੇ ਦਿਆਲ ਮਹਾਰਾਜ ਕਹਿੰਦੇ ਹੁਣ ਭੋਗ ਲਾਈਏ, ਜਿਹੜਾ ਪ੍ਰਸ਼ਾਦਾ ਛਕੀਏ। ਕਹਿ ਲੱਗਾ ਜੀ ਕਈ ਦਿਨ ਲੰਘ ਗਏ, ਦਾਲਾਂ ਸਬਜ਼ੀਆਂ ਤੇ ਖੱਟੀਆਂ ਹੋ ਗਈਆਂ, ਪ੍ਰਸ਼ਾਦੇ ਬਗੇ ਹੋ ਗਏ, ਕਿਰਮ ਚੱਲ ਪਏ, ਮਹਾਰਾਜ ਹੁਣ ਛਕਣ ਦੇ ਯੋਗ ਨਹੀਂ ਰਹੇ। ਕਲਗੀਧਰ ਪਾਤਸ਼ਾਹ ਕਹਿੰਦੇ ਤੇਰੀ ਭਾਵਨਾ ਤਾਂ ਨਹੀਂ ਪੁਰਾਣੀ ਹੋਈ, ਤੇਰੀ ਭਾਵਨਾ ਤੇ ਤਾਜ਼ੀ ਹੈ ਨਾ। ਅਸੀਂ ਪ੍ਰੇਮ ਦਾ ਭੋਜਨ ਛਕਦੇ ਹਾਂ, ਲਿਆ ਪ੍ਰਸ਼ਾਦਾ ਅਸੀਂ ਭੋਗ ਲਾਈਏ। ਜਦੋਂ ਸਾਧ ਸੰਗਤ ਦਾ ਪ੍ਰਸ਼ਾਦਾ ਥਾਲ ਦੇ ਵਿੱਚ ਸਜਾਇਆ ਗਿਆ ਤੇ ਉਹ ਹੀ ਪ੍ਰਸ਼ਾਦਾ ਤਰੋ ਤਾਜ਼ਾ ਹੋ ਗਿਆ। ਕਲਗੀਧਰ ਜੀ ਦੀ ਕਿਰਪਾ ਦੇ ਨਾਲ ਸਤਿਗੁਰਾਂ ਨੇ ਭੋਗ ਲਾਇਆ। ਇਸੇ ਧਰਤੀ ਦੀ ਇੱਕ ਘਟਨਾ ਹੋਰ ਵੀ ਆਪ ਸੁਣਦੇ ਹੋ। ਦੱਲੇ ਚੌਧਰੀ ਨੇ ਵੀ ਕਿਹਾ ਸੀ, ਬੜੀ ਸੇਵਾ ਕੀਤੀ ਸੀ ਕਲਗੀਧਰ ਪਾਤਸ਼ਾਹ ਦੀ। ਤੇ ਇੱਕ ਦਿਨ ਕਹਿਣ ਲੱਗਾ, ਕਲਗੀਧਰ ਜੀ ਨੇ ਕਿਹਾ, ਜੱਲਿਆ ਸੇਵਾ ਬਹੁਤ ਕੀਤੀ ਹੈ, ਦੱਸ ਕੀ ਤੇਰੀ ਮੰਗ ਹੈ। ਕਹਿਣ ਲੱਗਾ, ਮਹਾਰਾਜ ਪੀੜੀ ਦੀ ਜਿੰਨਾ ਥਾਂ ਮੈਨੂੰ ਸੱਚਖੰਡ ਦੇ ਵਿੱਚ ਆਪਣੇ ਚਾਲਾਂ ਦੇ ਵਿੱਚ ਬਖਸ਼ ਦਿਓ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿਣ ਲੱਗੇ, ਦੱਲਿਆ ਜੇ ਸੱਚਖੰਡ ਦੇ ਵਿੱਚ ਤੈਨੂੰ ਥਾਂ ਚਾਹੀਦਾ ਹੈ ਤੇ ਠੰਡੇ ਬਾਟੇ ਦਾ ਅੰਮ੍ਰਿਤ ਛਕ, ਗੁਰੂ ਵਾਲਾ ਧਨ, ਫਿਰ ਤੈਨੂੰ ਦਰਗਾਹ ਦੇ ਵਿੱਚ ਢੋਈ ਮਿਲੇਗੀ। ਤੇ ਜੇ ਠੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਦਾ, ਸੂਈ ਦੇ ਨੱਕੇ ਜਿੰਨਾ ਥਾਂ ਵੀ ਕਿਸੇ ਨੂੰ ਦਰਗਾਹ ਦੇ ਵਿੱਚ ਨਹੀਂ ਮਿਲ ਸਕਦਾ। ਇਹ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ। ਦੱਲੇ ਨੇ ਸਾਧ ਸੰਗਤ ਹੁਕਮ ਮੰਨ ਕੇ ਆਪਣੇ ਪਰਿਵਾਰ ਸਮੇਤ ਠੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਆਪਣਾ ਸਾਧ ਸੰਗਤ ਲੋਕ ਤੇ ਪਰਲੋਕ ਸਵਾਰਿਆ। ਗੁਰੂ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਬੜਾ ਇਤਿਹਾਸ ਸਾਨੂੰ ਬਾਰ-ਬਾਰ ਦੱਸਦਾ ਹੈ। ਇਹ ਇਤਿਹਾਸ ਦੇ ਪੰਨੇ ਨੇ ਭਾਈ ਜੈਤੇ ਨੇ ਬੜੀ ਵੱਡੀ ਸੇਵਾ ਕੀਤੀ ਸੀ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਜਦੋਂ ਇਸ ਧਰਤੀ ਤੇ ਪਹੁੰਚੇ ਸੀ ਨਾ ਭਾਈ ਜੈਤਾ ਜੀ, ਕਲਗੀਧਰ ਜੀ ਨੇ ਗੱਲ ਵੱਖਰੀ ਚ ਲੈ ਕੇ ਕਹਿ ਦਿੱਤਾ ਸੀ, ਰੰਗ ਰੇਟੇ ਗੁਰੂ ਕੇ ਬੇਟੇ। ਇਹ ਤਾਂ ਸਾਨੂੰ ਬਚਨ ਸਾਰਿਆਂ ਨੂੰ ਚੇਤੇ ਹੈ ਕਿ ਮਹਾਰਾਜ ਨੇ ਕਿਹਾ ਰੰਗ ਰੇਟੇ ਗੁਰੂ ਕੇ ਬੇਟੇ। ਪਰ 1699 ਦੀ ਵਿਸਾਖੀ ਅਸੀਂ ਕਿਉਂ ਭੁੱਲ ਗਏ? ਜਿੱਦਣ ਇੱਥੇ ਅੰਮ੍ਰਿਤ ਤਿਆਰ ਕੀਤਾ ਕਲਗੀਧਰ ਜੀ ਨੇ, ਉਸ ਦਿਨ ਭਾਈ ਜੈਤੇ ਨੂੰ ਵੀ ਹੁਕਮ ਹੋਇਆ। ਸਤਿਗੁਰਾਂ ਨੇ ਕਿਹਾ ਸਾਰੇ ਅੰਮ੍ਰਿਤ ਛਕੋ। ਭਾਈ ਜੈਤੇ ਨੇ ਇਹ ਕਿਹਾ, ਮੈਂ ਗੁਰੂ ਘਰ ਦੀ ਬੜੀ ਸੇਵਾ ਕੀਤੀ, ਮੇਰਾ ਮਨ ਪਵਿੱਤਰ ਹੋ ਗਿਆ, ਮੈਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਜੈਤੇ ਨੇ ਵੀ ਸਾਧ ਸੰਗਤ ਅੰਮ੍ਰਿਤ ਛਕ ਕੇ ਇਸ ਧਰਤੀ ਤੇ ਆਪਣਾ ਨਾਮ ਜੀਵਨ ਸਿੰਘ ਰਖਾਇਆ। ਜੈਤਾ ਨਾ ਪਹਿਲਾ ਨਾਮ ਉਹਦਾ, ਦੂਸਰਾ ਨਾਮ ਆਪਾਂ ਲੈਂਦੇ ਜੀਵਨ ਸਿੰਘ। ਜੀਵਨ ਸਿੰਘ ਤਾਂ ਹੋਇਆ ਕਿ ਉਹਨੇ ਠੰਡੇ ਬਾਟੇ ਦਾ ਅੰਮ੍ਰਿਤ ਛਕਿਆ। ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬਖਸ਼ਦੇ ਹੋਏ ਹੈ। ਬਾਬਾ ਰਾਮਗੋਰ ਸਾਹਿਬ ਜੀ ਬ੍ਰਹਮ ਗਿਆਨੀ, ਬਾਬਾ ਬੁੱਢਾ ਸਾਹਿਬ ਜੀ ਦੇ 7ਵੇਂ ਥਾਂ ਤੇ ਜਿੱਦਣ ਠੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਇਆ, ਉਹਨਾਂ ਨੂੰ ਤਾਂ ਬ੍ਰਹਮ ਗਿਆਨ ਸੀ। ਤੇ ਜੇ ਉਹ ਕਹਿ ਦਿੰਦੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੇ ਜਲਾ, ਕਿ ਬ੍ਰਹਮ ਗਿਆਨੀ ਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਹੈ। ਪਰ ਬਾਬਾ ਬੁੱਢਾ ਸਾਹਿਬ ਜੀ ਦੀ ਅੰਸ਼ ਬੰਸ ਨੇ ਗੁਰੂ ਘਰ ਤੋਂ ਮੁਨਕਰ ਹੋ ਕੇ ਬਚਨ ਨਹੀਂ ਕਰੇ, ਸਗੋਂ ਸਾਧ ਸੰਗਤ ਹੱਥ ਜੋੜ ਕੇ ਕਿਹਾ ਮੈਨੂੰ ਵੀ ਅੰਮ੍ਰਿਤ ਛਕਾ ਦਿਓ। ਬਾਬਾ ਰਾਮਗੋਰ ਸਾਹਿਬ ਜੀ ਅੰਮ੍ਰਿਤ ਪਾਨ ਕਰਕੇ ਉਹਨਾਂ ਨੇ ਆਪਣਾ ਨਾਮ ਭਾਈ ਗੁਰਬਖਸ਼ ਸਿੰਘ ਰਖਾਇਆ। ਜਿਨ੍ਹਾਂ ਨੇ ਵਾਰਤਕ ਰੂਪ ਦੇ ਵਿੱਚ 10 ਪਾਤਸ਼ਾਹੀਆਂ ਦਾ ਇਤਿਹਾਸ ਗੁਰੂ ਖਾਲਸੇ ਨੂੰ ਸੁਣਾਇਆ ਸੀ। ਸਾਧ ਸੰਗਤ ਅਸੀਂ ਕਿਉਂ ਮੁਨਕਰ ਹੁੰਦੇ ਠੰਡੇ ਬਾਟੇ ਦੇ ਅੰਮ੍ਰਿਤ ਤੋਂ? ਇਸ ਵਾਸਤੇ ਅੱਜ ਸਾਨੂੰ ਲੋੜ ਹੈ ਜਾਣਨ ਦੀ। ਜੇ
ਛਕ ਲੈਣੀ ਚਾਹੀਦੀ ਹੈ। ਇਸ ਤੋਂ ਵੱਡਾ ਸਥਾਨ ਤਾਂ ਹੋਰ ਕੋਈ ਹੋ ਨਹੀਂ ਸਕਦਾ। ਜੇ ਕਿਸੇ ਦੇ ਮਨ 'ਚ ਹੋਵੇ ਫੇਰ ਛਕ ਲਾਂਗੇ। ਇੱਥੇ ਅੱਜ ਆਇਓ ਤੁਸੀਂ ਚੱਲ ਕੇ, ਖਾਲੀ ਨਾ ਜਾਓ। ਇਸ ਦਾਤ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਕੇ ਜਹਾਜ਼ੇ ਚੜੋ, ਸਤਿਗੁਰੂ ਪਾਤਸ਼ਾਹ ਜੀ ਦੇ ਪੁੱਤਰ ਤੇ ਪੁੱਤਰੀਆਂ ਬਣ ਕੇ ਆਪਣਾ ਜੀਵਨ ਸੰਵਾਰੀਏ। ਇਹਨਾਂ ਤੋਂ ਹੀ ਗੱਲ ਕਹਿੰਦਾ ਹੋਇਆ ਦਾਸ ਪਿਤਾ ਦਾ ਜਾਗ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਿਰ ਜੇ ਮਹਾਰਾਜ ਦੇ ਚਰਨਾਂ 'ਚ ਨਹੀਂ ਵਾਰਿਆ, ਦਿੱਲੀਆਂ ਕਿੱਥੋਂ ਵਾਰਨਗੇ? ਇਹਨਾਂ ਸਿਰਾਂ ਦੇ ਮੁੱਲ ਨਹੀਂ ਪਏ ਜਿਹੜੇ ਸਾਡੇ ਆ। ਸਿਰਾਂ ਦੇ ਮੁੱਲ ਉਹਨਾਂ ਗੁਰਸਿੱਖਾਂ ਤੇ ਉਹਨਾਂ ਗੁਰਮੁਖਾਂ ਦੇ ਪਏ ਆ ਜਿਨ੍ਹਾਂ ਨੇ ਖੰਡੇ ਬਾਣੇ ਦੀ ਮੌਤ ਛਕੀ ਸੀ। ਸਾਡੇ ਸਿਰ ਦਾ ਕੋਈ ਮੁੱਲ ਨਹੀਂ ਖੰਡੇ ਬਾਣੇ ਦੀ ਮੌਤ ਤੋਂ, ਇਹਦੀ ਕਿਸੇ ਨੂੰ ਲੋੜ ਨਹੀਂ। ਤੁਸੀਂ ਦੀਪ ਸਿੱਧੂ ਦੇ ਭੋਗ ਤੇ ਲੱਖਾਂ ਦਾ ਇਕੱਠ ਕੀਤਾ, ਸੰਸਕਾਰ ਦੇ ਕੇ ਨਾਅਰਾ ਲਾਇਆ, ਗੁਰੂ ਅੱਗੇ ਤਰਲਾ ਕੀਤਾ ਵੀ ਸੱਚੇ ਪਾਤਸ਼ਾਹ ਸਾਡੇ ਗਾਦਰੇ ਪਵਾ ਦਿਓ। ਹੁਣ ਗੁਰੂ ਨੇ ਕਕਾਰ ਵੀ ਭੇਟ ਕੀਤੇ, ਸਾਰਾ ਕੁਝ ਹੀ ਦੇ ਦਿੱਤਾ ਕੋਲੋਂ, ਤੇ ਅਜੇ ਵੀ ਭਾਈ ਦੇ ਫਰੀਏ ਤੇ ਫਿਰ ਉਹ ਮੜੀ ਤੇ ਅਸੀਂ ਝੂਠਾ ਰੋਏ ਸੀ। ਉਹਦਾ ਸੁਪਨਾ ਰਹਿ ਗਿਆ ਕਿ ਮੈਂ ਖੰਡੇ ਬਾਣੇ ਦੀ ਪਹੁਲ ਛਕਾਂ, ਤੇ ਉਹਨੂੰ ਪ੍ਰੇਮ ਕਰਨ ਵਾਲੇ ਜਿਹੜੇ ਆ ਉਹ ਖੰਡੇ ਬਾਣੇ ਦੀ ਪਹੁਲ ਤੋਂ ਲੋਕ ਨੇ। ਫਿਰ ਇੱਕ ਦਾ ਨਾ ਇਨਸਾਫ ਹੈ ਸ਼ਹੀਦਾਂ ਦੇ ਨਾਲ। ਕਿਹੜਾ ਸਿੱਖ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਢਿੱਡਾਂ ਵਾਲਿਆਂ ਨੂੰ ਗੁਰੂ ਨੂੰ ਪ੍ਰੇਮ ਕਰੀਏ ਅਸੀਂ? ਉਹਨਾਂ ਦਾ ਗੁਰੂ ਨਾਲ ਪ੍ਰੇਮ ਇੰਨਾ ਅਥਾਹ ਸੀ, ਇਹਨਾਂ ਕਹਿਆ ਕਿ ਲੁਕਿਆ ਨਹੀਂ ਜਾ ਸਕਦਾ, ਇਹਨਾਂ ਅਥਾਹ ਹੈ ਕਿ ਉਹਦੇ ਥਾਹ ਨਹੀਂ ਪਾਈ ਜਾ ਸਕਦੀ। ਜਿਨ੍ਹਾਂ ਸਿੰਘਾਂ ਨੇ, ਸਿੰਘਣੀਆਂ ਨੇ, ਭੈਣਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਔਰ ਸਿੰਘਾਂ ਦੇ ਨਾਲ ਜਾ ਕੇ ਖੜ ਜਾਓ। ਮਰਜੀਵੜਿਆਂ ਦੀ ਫੌਜ ਹੈ, ਉਹ ਪਰਵਾਨੇ ਆ ਜਿਨ੍ਹਾਂ ਸ਼ਮਾ ਬਲੀ ਵੇਖ ਲਈ ਹੈ, ਤੇ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਮਾਰ ਮਿਟਣਾ, ਅਸੀਂ ਕੀੜੇ ਮਕੌੜੇ ਲਾ ਜਾਣਾ ਸਾਰਿਆਂ ਦੇ ਪਿੱਛੇ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ, ਗੁਰੂ ਦਾ ਹੁਕਮ ਪ੍ਰਵਾਨ ਕਰੋ। ਮੈਂ ਬੇਨਤੀ ਦੇ ਰੂਪ 'ਚ ਤੁਹਾਨੂੰ ਸੁਣਾ ਰਿਹਾ, ਤੁਹਾਡਾ ਛੋਟਾ ਭਰਾ ਜਾਣ ਕੇ, ਮੈਂ ਤੁਹਾਡਾ ਛੋਟਾ ਵੀਰ ਹਾਂ, ਕਿਸੇ ਦਾ ਵੱਡਾ ਹੋਊਗਾ ਉਮਰ ਦੇ ਵਿੱਚ, ਪਰ ਇਹ ਸਮਝ ਲਓ ਕਿ ਗੁਰੂ ਨੇ ਮੇਰੀ ਸੇਵਾ ਇਸ ਕੰਮ ਤੇ ਲਾਈ ਹੈ। ਅੱਛਾ, ਹੁਣ ਸਮਝ ਲੱਗ ਰਹੀ? ਦੇਖੋ, ਮੈਨੂੰ ਬਹੁਤ ਤਜਰਬਾ ਨਹੀਂ ਮਾਈਕਾਂ ਤੇ ਬੋਲਣ ਦਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਕਿਸੇ ਦੇ ਹਿਰਦੇ 'ਚ ਗੁਰੂ ਪ੍ਰੇਮ ਜਾਗ ਜੇ, ਤੁਸੀਂ ਜਿਹਨੂੰ ਪ੍ਰੇਮ ਕਰੋ ਤੇ ਕੋਈ ਤੁਹਾਨੂੰ ਉਹਦੇ ਤੋਂ ਦੂਰ ਰੱਖਣਾ ਚਾਹਵੇ, ਤਾਂ ਤੁਹਾਡੇ ਮਨ 'ਚ ਹੁੰਦਾ ਵੀ 7 ਸਮੁੰਦਰ ਪਾਰ ਕਰਕੇ ਮੈਨੂੰ ਮਿਲ ਜਾ ਕੇ। ਤੇ ਆਪਾਂ ਗੁਰੂ ਦੀ ਧਰਤੀ ਤੇ ਆਏ ਹਾਂ, ਗੁਰੂ ਦੀ ਧਰਤੀ ਤੋਂ ਬੇਵਕੂਫ ਹੋ ਕੇ ਨਹੀਂ ਜਾਣਾ, ਗੁਰੂ ਦੀ ਧਰਤੀ ਤੋਂ ਗੁਰੂ ਵੱਲ ਪਿੱਠ ਕਰਕੇ ਨਹੀਂ ਮੁੜਨਾ, ਗੁਰੂ ਦੀ ਧਰਤੀ ਤੋਂ ਸਿੰਘ ਸੱਜ ਕੇ ਮੁੜਨਾ। ਤੇ ਸਿੰਘਾਂ ਤੇ ਸਦਾ ਗੁਰੂ ਦਾ ਪਹਿਰਾ, ਸ਼ਹੀਦਾਂ ਦਾ ਪਹਿਰਾ ਵੀ ਸਿੰਘਾਂ ਦੀ। ਸੋ ਇਹ ਬੇਨਤੀ ਕਬੂਲ ਕਰੋ। ਹੁਣ ਤੁਸੀਂ ਜਥੇ 'ਚ ਹੋ ਜਾਓ ਸ਼ਾਮ, ਜਿਹਦੇ ਕੋਲ ਸਿੰਘ ਕੋਲ ਕਕਾਰ ਨਹੀਂ ਹੈਗੇ ਉਹ ਵੀ ਆ ਜਾਏ, ਉਹਨੂੰ ਕਕਾਰ ਭੇਟ ਕਰ ਦੇਗੇ। ਸਟੇਜ ਤੇ ਕਕਾਰ ਪਿਆ, ਆ ਜਾਓ, ਆ ਕੇ ਮੇਰਾ ਵੀਰ ਚਲੋ ਸਿਰ ਦਈਏ ਗੁਰੂ ਨੂੰ। ਬਹੁਤ ਅਸੀਂ ਭਟਕਣਾ ਜੀਵਨ ਦੀ ਵੇਖ ਲਈ ਹੈ, ਇਹ 'ਚੋਂ ਹੋਰ ਕੁਛ ਨਹੀਂ ਨਿਕਲਣਾ, ਪਦਾਰਥ ਦੇ ਵਿੱਚੋਂ ਕੁਛ ਨਹੀਂ ਤੁਹਾਨੂੰ ਮਿਲਣਾ। ਕੋਈ ਨਵੀਂ ਚੀਜ਼ ਖਰੀਦੋ 10 ਦਿਨਾਂ ਬਾਅਦ ਪੁਰਾਣੀ ਹੋ ਜਾਂਦੀ, ਕੋਈ ਨਵਾਂ ਰਿਸ਼ਤਾ ਬਣਾਓ 10 ਦਿਨਾਂ ਬਾਅਦ ਪੁਰਾਣਾ ਹੋ ਜਾਂਦਾ। ਗੁਰੂ ਦਾ ਪ੍ਰੇਮ, ਗੁਰੂ ਦੇ ਨਾਲ ਪ੍ਰੇਮ ਇੱਕ ਐਸਾ ਰਿਸ਼ਤਾ ਹੈ ਸਿੱਖ ਦਾ ਜਿਹੜਾ ਦਿਨੋਂ ਦਿਨ ਵੱਧਦਾ ਹੈ, ਕਦੇ ਘਟਦਾ ਨਹੀਂ। ਸੰਸਾਰ ਦੀ ਹਰ ਚੀਜ਼ ਘਟਦੀ ਹੈ, ਨਾਸ਼ਮਾਨ ਹੈ, ਖਤਮ ਹੋ ਰਹੀ ਹੈ। ਇਹ ਧਰਤੀਆਂ, ਬ੍ਰਹਮੰਡ, ਸ੍ਰਿਸ਼ਟੀਆਂ ਖਤਮ ਹੋਣ ਦੇ ਨਾਲ ਤੁਰ ਪਈਆਂ ਨੇ, ਪਰ ਗੁਰੂ ਦਾ ਪ੍ਰੇਮ ਸਿੱਖ ਦਾ ਜਿਹੜਾ ਹੈ ਉਹ ਸਦੀਵ ਕਾਲ ਤੱਕ ਵੱਧਦਾ ਜਾਂਦਾ, ਉਹ ਜੁਗੋ ਜੁਗ ਉਹਨੇ ਵੱਧਦਾ ਹੀ ਜਾਣਾ, ਕਦੇ ਘਟਣਾ ਨਹੀਂ। ਸ਼ਰਤ ਇਹ ਹੈ ਕਿ ਗੁਰੂ ਦੇ ਹੁਕਮ 'ਚੋਂ 1 ਇੰਚ ਵੀ ਬਾਹਰ ਨਹੀਂ ਹੋਣਾ ਸਿੱਖ ਨੇ ਕਦੇ। ਜੇ ਉਹਦੇ ਭਾਣੇ 'ਚੋਂ ਬਾਹਰ ਨਹੀਂ ਹੋਣਾ, ਜੇ ਉਹਦਾ ਭਾਣਾ ਕਹਿੰਦਾ ਕਿ ਤੁਸੀਂ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਤੇ ਤੁਸੀਂ ਉਹਦਾ ਭਾਣਾ ਮੰਨੋ।
ਜੇ ਉਹਦਾ ਭਾਣਾ ਕਹਿੰਦਾ ਕਿ ਤੁਹਾਡਾ ਸੀਸ ਉਹਦੇ ਚਰਨਾਂ 'ਚ ਜਾਵੇ ਤਾਂ ਤੁਸੀਂ ਮੰਨਣਾ ਹੈ। ਜੇ ਉਹਦਾ ਭਾਣਾ ਕਹਿੰਦਾ ਵੀ ਤੁਹਾਡਾ ਸੀਸ ਦਿੱਲੀ ਦੀ ਹਕੂਮਤ ਦੇ ਖਿਲਾਫ ਗੁਰੂ ਕਿਤੇ ਲਿਖੇ ਲਾ ਦੇਵੇ ਤਾਂ ਉਹਦਾ ਭਾਣਾ ਮੰਨਦਾ। ਸੋ ਇਹ ਮੇਰੀ ਬੇਨਤੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਕਰਨੀ ਹੈ। ਕਈ ਇੱਥੇ ਕਹਿ ਰਹੇ ਕਿ ਅਸੀਂ ਚੂੜਾ ਛਕਣਾ ਹੈ। ਦੇਖੋ ਗੁਰੂ ਨੇ ਸੀਸ ਮੰਗਿਆ, ਤੁਸੀਂ ਕਹੋ ਕਿ ਅਸੀਂ ਗੁਰੂ ਨੂੰ ਚੀਚੀ ਵੱਢ ਕੇ ਦੇ ਦੇਣੀ ਹੈ। ਕੋਈ ਕਹੇ ਮੈਂ ਬਾਂਹ ਵੱਢ ਕੇ ਦੇ ਦਿੰਦਾ। ਜਦੋਂ ਮੰਗਿਆ ਹੀ ਸੀਸ ਹੈ ਤੇ ਗਾੜੀ ਚੂੜਾ ਕੀ ਹੁੰਦਾ? ਚੂੜਾ ਨਹੀਂ ਛਕੀਦਾ ਹੁੰਦਾ, ਅੰਮ੍ਰਿਤ ਪੂਰਾ ਛਕੀਦਾ। ਗੁਰੂ ਨੂੰ ਜੇ ਗੁਰੂ ਅੱਗੇ ਮਿਟਣਾ ਹੈ ਤਾਂ ਪੂਰੇ ਮਿਟੋ। ਇਹ ਨਹੀਂ ਵੀ ਲੰਮੇ ਪੈ ਕੇ ਨਾਟਕ ਜੇ ਕਰਕੇ ਉਠਾਏ ਕੋਈ ਬਸ ਅਸੀਂ ਖਾਣਾ ਪੂਰਤੀ ਕਰਨੀ, ਇਹਦਾ ਨਹੀਂ ਕੰਮ ਕਰਨਾ। ਚੂੜੇ ਦੀ ਕੋਈ ਮਰਿਆਦਾ ਨਹੀਂ। ਮਰਿਆਦਾ ਖੰਡੇ ਬਾਣੇ ਦੀ ਪਹੁਲ ਦੀ ਪੂਰੀ ਹੈ, ਉਹ ਪੂਰੀ ਖੰਡੇ ਬਾਣੇ ਦੀ ਪਹੁਲ ਛਕਣੀ। ਠੀਕ ਹੈ, ਤਿਆਰੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਟੇਜ ਵਾਲੇ ਵੀਰਾਂ ਨੂੰ ਬੇਨਤੀ ਹੈ ਥੋੜਾ ਸਾਈਡ ਤੇ ਹੋ ਜਾਓ, ਕਿਉਂਕਿ ਤੁਸੀਂ ਅੰਮ੍ਰਿਤ ਛਕਣ ਆਏ ਆ। ਤੇ ਸੁਰ ਸਿੰਘ ਵਾਲੇ ਬਾਬਾ ਜੀ ਜਿਹੜੇ ਸੰਪਰਦਾਇ ਬਿਧੀ ਚੰਦ ਜੀ ਦੀ ਸੰਪਰਦਾ ਦੇ ਵਾਰਸ ਆ, ਉਹਨਾਂ ਨੇ ਖੁਸ਼ ਹੋ ਕੇ ਭਾਈ ਸਾਹਿਬ ਦਾ ਸਨਮਾਨ ਭੇਜਿਆ ਇਸ ਤਖਤ ਤੇ। ਉਹਨਾਂ ਨੂੰ ਜੀ ਸੁਰ ਸਿੰਘ ਵਾਲਿਆਂ ਨੇ ਸਨਮਾਨ ਭੇਜਿਆ ਹੈ। ਬੇਨਤੀ ਇਹ ਹੈ ਕਿ ਜਿਹੜੇ ਅੰਮ੍ਰਿਤ ਭਾਗੀ ਇੱਧਰ ਵੀ ਸਾਈਡ ਹਜੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉੱਠ ਕੇ ਉਹ ਸਾਹਮਣੇ ਕਤਾਰ ਦੇ ਵਿੱਚ ਚਲੇ ਜਾਓ ਜਿਨ੍ਹਾਂ ਨੇ ਅੰਮ੍ਰਿਤ ਛਕਣਾ। ਜਿਹੜੇ ਸੁਰ ਸਿੰਘ ਤੋਂ ਸਿੰਘ ਆਏ ਆ, ਬਾਬਾ ਜੀ ਨੇ ਸਨਮਾਨ ਭੇਜਿਆ। ਸਾਰੇ ਸਿੰਘ ਬੋਲੇ ਸੋ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਹਰ ਵਾਰੀ ਸਾਡਾ ਸਾਥ ਦਿੱਤਾ ਹੈ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਇਸੇ ਭਾਈ ਸਾਹਿਬ ਦਾ ਸਾਥ ਦੇਣਾ। ਜਿਨ੍ਹਾਂ ਵੀਰਾਂ ਦਾ ਅਜੇ ਮਨ ਨਹੀਂ ਬਣਿਆ, ਮਨ ਬਣਾ ਲਓ। ਮਨ ਬਣਨਾ ਵੀ ਇਸੇ ਅਸਥਾਨ ਤੇ ਆ। ਜੇ ਇਸ ਅਸਥਾਨ ਤੋਂ ਖੁੰਝ ਗਏ ਤੇ ਫਿਰ ਤੁਸੀਂ ਕਿਹੜੇ ਖਾਲਸਾ ਰਾਜ ਦਾ ਦਾਅਵਾ ਕਰੋਗੇ? ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਆਪ ਅੰਮ੍ਰਿਤ ਛਕ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਪੰਜਾਬ ਭੇਜਿਆ ਸੀ ਕਿਉਂਕਿ ਫੇਰ ਖਾਲਸਾ ਰਾਜ ਮਿਲਿਆ ਸੀ। ਤੇ ਜੇ ਤੁਸੀਂ ਅੱਜ ਪਹੁੰਚ ਗਏ ਤੇ ਫਿਰ ਖਾਲਸਾ ਦਾ ਰਾਜ ਆਪਾਂ ਕਿਵੇਂ ਲਵਾਂਗੇ ਜੇ ਅੰਮ੍ਰਿਤਧਾਰੀ ਨਾ ਹੋਏ? ਸੋ ਗੁਰੂ ਦੇ ਬਚਨ ਨੂੰ ਮੰਨੋ। ਵਾਰ-ਵਾਰ ਗੁਰੂ ਬੇਨਤੀ ਕਰ ਰਿਹਾ ਹੈ। ਗੁਰੂ ਦਾ ਵੈਸੇ ਹੁਕਮ ਆ, ਪਰ ਭਾਈ ਸਾਹਿਬ ਬੇਨਤੀ ਕਰ ਰਹੇ ਆ। ਤੇ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਸਰੀਰਕ ਰੂਪ ਵਿੱਚ ਬੇਨਤੀ ਕਰਕੇ ਗਏ ਸੀਗੇ। ਫਿਰ ਉਹਨਾਂ ਤੋਂ ਇਲਾਵਾ ਸੰਘਰਸ਼ ਚੱਲਿਆ, ਉਹਨਾਂ ਨੇ ਬੇਨਤੀਆਂ ਕੀਤੀਆਂ ਤੇ ਹੁਣ ਆਪ ਜੀ ਨੂੰ ਬੇਨਤੀ ਕਰਦੇ ਆ। ਇਹ ਵੀ ਇੱਕ ਸੰਘਰਸ਼ ਆ। ਦੂਜੀ ਬੇਨਤੀ, ਅੱਜ 25 ਸਤੰਬਰ ਆ। ਅੱਜ ਦੇ ਦਿਨ ਭਾਈ ਦੀਪ ਸਿੱਧੂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਦੇ ਦਿਨ ਹੀ ਇਹ ਅਚਨਚੇਤ ਗੱਲ ਹੋਈ ਆ। ਗੁਰੂ ਦਾ ਵਰਤਾਰਾ ਵਰਤਿਆ ਹੈ ਕਿ ਅੱਜ ਦੇ ਦਿਨ ਹੀ ਭਾਈ ਅਮਰਤਪਾਲ ਸਿੰਘ ਜੀ 25 ਸਤੰਬਰ ਨੂੰ ਅੰਮ੍ਰਿਤ ਛਕ ਰਹੇ ਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸੰਘਰਸ਼ ਬਾਈ ਦੀਪ ਸਿੱਧੂ ਛੱਡ ਕੇ ਗਿਆ ਸੀ, ਅੰਮ੍ਰਿਤ ਛਕਣ ਦੀ ਉਹਦੇ ਮਨ ਦੇ ਵਿੱਚ ਇੱਛਾ ਸੀ, ਉਹ ਇੱਛਾ ਅੱਜ ਭਾਈ ਸਾਹਿਬ ਦੀ ਪੂਰੀ ਹੋ ਰਹੀ ਆ। ਸਮਝ ਲਓ ਕਿ ਅੱਜ ਧਰਮ ਯੁੱਧ ਦਾ ਮੋਰਚਾ ਇਸ ਸਥਾਨ ਤੋਂ ਲੱਗ ਚੁੱਕਿਆ ਹੈ। ਇਹ ਧਰਮ ਯੁੱਧ ਤਾਂ ਬਣੂਗਾ ਜੇ ਆਪਾਂ ਗੁਰੂ ਵਾਲੇ ਬਣਾਂਗੇ ਤੇ ਆਪਣੇ ਧਰਮ ਤੇ ਖੜਾਂਗੇ। ਸੋ ਹੁਣੇ ਫੈਸਲਾ ਕਰ ਲਓ, ਦੁਚਿੱਤੀ ਦੇ ਵਿੱਚ ਨਾ ਪਿਓ। ਘਰ-ਬਾਰ ਛੱਡ ਕੇ ਕੱਲ੍ਹ ਦੇ ਤੁਸੀਂ ਆਏ ਆ ਤੇ ਇਹ ਗੁਰੂ ਦੀ ਕਿਰਪਾ ਹੈ ਕਿ ਤੁਸੀਂ 24 ਘੰਟੇ ਗੁਰੂ ਦੇ ਦਰ ਤੇ ਗੋਦ ਦੇ ਵਿੱਚ ਬੈਠੇ ਹੋ। ਸ਼ਾਇਦ ਕਦੇ ਤੁਸੀਂ ਆਏ ਹੋਵੋਗੇ, ਦਰਸ਼ਨ ਮੇਲੇ ਕਰਕੇ ਚਲੇ ਗਏ ਹੋਵੋਗੇ। ਸੋ ਬੇਨਤੀ ਆ ਕਿ ਜਿਨ੍ਹਾਂ ਸਿੰਘਾਂ ਨੇ ਅੰਮ੍ਰਿਤ ਛਕਣਾ ਉਹ ਉੱਠ ਕੇ ਚਲੇ ਜਾਓ। ਬਾਕੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤ ਛਕਣ ਵਾਲਿਆਂ ਤੋਂ ਇਲਾਵਾ ਕੋਈ ਵੀ ਸਿੰਘ ਉੱਠ ਕੇ ਉੱਧਰ ਨਾ ਜਾਵੇ। ਕੋਈ ਵੀ ਸਿੰਘ ਆਪਣੀ ਜਗ੍ਹਾ ਤੋਂ ਨਾ ਉੱਠੇ। ਇਹ ਬੇਨਤੀ ਆ, ਉਹਨੂੰ ਗੁਰੂ ਦਾ ਵਾਸਤਾ ਹੈ ਜਿਹੜਾ ਆਪਣੀ ਜਗ੍ਹਾ ਤੋਂ ਉੱਠੇਗਾ। ਜਥੇ ਨੂੰ ਤੋੜਨਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਆ, ਉਹਨਾਂ ਟਾਈਮ ਤੁਸੀਂ ਮਨ ਬਣਾਓ ਤੇ ਮਹਾਂਪੁਰਖਾਂ ਦਾ ਧਿਆਨ ਕਰੋ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਉਹ ਇੱਕ ਧਾਰਨਾ ਪੜ੍ਹਦੇ ਸੀ, ਉਸ ਧਾਰਨਾ ਨੂੰ ਅੱਜ ਸੱਚ ਕਰਕੇ ਦਿਖਾ ਲਓ। ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ।
ਬਾਕੀ ਸਿੰਘ ਜਿਹੜੇ ਹੈਗੇ ਆ ਗੁਰੂ ਨਾਲ ਪ੍ਰੇਮ, ਦੇਖੋ ਬੰਦਗੀ ਕੇਵਲ ਭੋਰੇ 'ਚ ਬੈਠ ਕੇ ਨਹੀਂ ਹੁੰਦੀ। ਤੁਸੀਂ ਇੱਥੇ ਗੁਰੂ ਵਾਸਤੇ ਸਮਾਂ ਕੱਢਿਆ ਏ, ਇਹ ਵੀ ਤੁਹਾਡੀ ਬਹੁਤ ਵੱਡੀ ਬੰਦਗੀ ਆ। ਜਿਨ੍ਹਾਂ ਦਾ ਮਨ ਨਹੀਂ ਬਣਿਆ, ਮਨ ਬਣਾ ਲਓ, ਜ਼ਬਰਦਸਤੀ ਕਿਸੇ ਨਾਲ ਨਹੀਂ, ਕਿਉਂਕਿ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ, ਸਾਡੇ ਤਾਂ ਇਹ ਕੰਮ ਆ ਕੇ ਪ੍ਰਚਾਰ ਕਰਨਾ। ਪਰ ਪੰਜ ਪਿਆਰਿਆਂ ਨੇ ਕਹਿਣਾ ਹੈ ਕਿ ਜੇ ਗੁਰੂ ਸੀਸ ਦੇਣਾ ਤੇ ਇੱਥੇ ਬੈਠ ਜਾਓ, ਜੇ ਮਨ ਨਹੀਂ ਕਰਦੇ ਤਾਂ ਬਾਹਰ ਚਲੇ ਜਾਓ, ਜ਼ਬਰਦਸਤੀ ਕਿਸੇ ਨਾਲ ਨਹੀਂ। ਸੋ ਬੇਨਤੀ ਆ ਕਿ ਜਿਨ੍ਹਾਂ ਨੇ ਕੋਈ ਪ੍ਰਸ਼ਾਦਾ ਪਾਣੀ ਛਕਣਾ, ਉਹ ਪ੍ਰਸ਼ਾਦਾ ਪਾਣੀ ਵੀ ਛਕ ਲਓ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ ਉੱਥੇ ਭਾਈ ਸਾਹਿਬ ਦੇ ਨਾਲ ਜਥੇ ਵਿੱਚ ਰਵਾਨਾ ਹੋ ਜਾਓ। ਭਾਈ ਸਾਹਿਬ ਨੇ ਵੀ ਅੰਮ੍ਰਿਤ ਛਕਣਾ ਹੈ। ਸੋ ਇਸ ਕਰਕੇ ਬੇਨਤੀ ਆ ਕਿ ਜਿਹੜੇ ਦੂਰੋਂ ਨੇੜੇ ਸਿੰਘ ਆ ਰਹੇ ਆ, ਇਹਨਾਂ ਦੇ ਨਾਮ ਨਹੀਂ ਲਿਖਾਏ, ਉਹ ਵੀ ਲਿਖਾ ਦਿਓ। ਜਿਨ੍ਹਾਂ ਕੋਲ ਕਕਾਰ ਨਹੀਂ ਹੈਗੇ ਉਹ ਵੀ ਇੱਥੋਂ ਕਕਾਰ ਲੈ ਲਓ। ਖੱਬੇ ਹੱਥ ਸਟੇਜ ਲੱਗੀ ਹੋਈ ਆ। ਮੀਡੀਆ ਦੇ ਵੀਰਾਂ ਨੂੰ ਬੇਨਤੀ ਆ ਕਿ ਜੇ ਤੁਹਾਡਾ ਵੀ ਮਨ ਬਣ ਗਿਆ ਵੇਖ ਕੇ, ਕੁਛ ਨਹੀਂ ਹੁੰਦਾ, ਸ਼੍ਰੀ ਸਾਹਿਬ ਆਉਣ ਤੋਂ ਕੋਈ ਨਹੀਂ ਰੋਕਦਾ। ਜੇ ਤੁਹਾਡਾ ਚਿਹਰਾ ਵਾਲਾ ਸਾਡੇ ਵਰਗਾ ਹੋਊਗਾ ਤੇ ਤੁਹਾਡੇ ਚੈਨਲ ਵਾਲੇ ਵੀ ਕਹਿਣਗੇ ਵੀ ਯਾਰ ਤੇਰਾ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਤੁਸੀਂ ਵੀ ਮਨ ਬਣਾ ਲਓ ਤੇ ਤੁਸੀਂ ਇਹ ਨਾ ਸੋਚਿਆ ਕਰੋ ਕਿ ਜੇ ਅਸੀਂ ਮੀਡੀਆ 'ਚ ਕੰਮ ਕਰਦੇ ਹਾਂ ਤੇ ਅਸੀਂ ਕੋਈ ਵੱਖਰੇ ਹਾਂ, ਪਰ ਤੁਸੀਂ ਸਾਡੇ ਭਰਾ ਹੈ। ਤੇ ਅਸੀਂ ਤੁਹਾਡੇ ਚੈਨਲ ਵਾਲਿਆਂ ਨੂੰ ਇੱਥੇ ਬੇਨਤੀ ਕਰ ਦਿੰਦੇ ਜਿਹੜੇ ਤੁਹਾਡੇ ਚੈਨਲਾਂ ਦੇ ਹੈਡ ਆ ਵੀ ਭਾਈ ਜੇ ਕੋਈ ਸਾਡਾ ਗੁਰਮੁਖ ਪਿਆਰਾ ਮੀਡੀਆ ਵਾਲਾ ਵੀਰ ਅੰਮ੍ਰਿਤ ਛਕਣਾ ਚਾਹੁੰਦਾ ਤੇ ਉਹਨੂੰ ਅੰਮ੍ਰਿਤ ਜ਼ਰੂਰ ਛਕਾਇਓ। ਇਹ ਤੁਹਾਡੇ ਵੀ ਵੱਡੇ ਪੁੰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਆਪਾਂ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬੜੇ ਭਾਗਾਂ ਵਾਲੇ ਹੋ ਜੋ ਅੱਜ ਵੀਰ ਅੰਮ੍ਰਿਤਪਾਲ ਦੇ ਸਨੇਹ ਦੇ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਇਹ ਤਖਤਾਂ ਦੇ ਦਰਸ਼ਨ ਕਰਨ ਲਈ ਸਾਰੀ ਸੰਗਤ ਇਸ ਸਥਾਨ ਤੇ ਪੁੱਜੀ ਹੈ, ਦੀਵਾਨ ਹਾਲ ਵਿੱਚ ਬੈਠੀ ਹੈ। ਸੋ ਧੰਨ ਭਾਗ ਹੈ ਜੀ, ਆਇਆਂ ਨੂੰ ਬੜੇ ਵੱਡੇ ਭਾਗ ਨੇ ਜਿਹੜੇ ਇਸ ਧਰਤੀ ਤੇ ਆਣ ਕੇ ਦਰਸ਼ਨ ਕਰਨੇ ਨੇ। ਸੋ ਇੱਕ ਆਪਾਂ ਸ਼ਬਦ ਪੜ੍ਹਨਾ ਹੈ, ਆਪ ਸਾਰੀ ਸੰਗਤ ਮਗਰ ਮਗਰ ਜ਼ਰੂਰ ਬੋਲਿਓ। ਬੇਨਤੀ
ਗਿਆਨੀ ਗੁਰਮੀਤ ਸਿੰਘ ਵੀ ਪਹੁੰਚ ਚੁੱਕੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤੁਸੀਂ ਵੀ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ, ਗੁਰੂ ਦੇ ਨਾਮ ਤੇ ਜੁੜੇ ਹੋਈਏ, ਉਹਨੂੰ ਸੰਗਤ ਕਹਿੰਦੇ ਆ। ਆਪਾਂ ਸਾਰੇ ਸੰਗਤੀ ਰੂਪ 'ਚ ਬੈਠੇ ਹੋਏ ਹਾਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਲਾ ਵਰਤ ਰਹੀ ਹੈ ਕਿ ਅੰਮ੍ਰਿਤ ਲਾਠੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੰਮ੍ਰਿਤ ਛਕਣ ਦੇ ਲਈ ਲਗਾਤਾਰ ਤੱਕ ਹਿੱਸਾ ਵੱਲ ਜਾ ਰਿਹਾ ਹੈ। ਇੱਥੇ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸਾਂ ਉਹ ਇਹ ਆ ਕਿ ਜਿਹੜੀ ਰਾਜਸੀ ਤਾਕਤ ਹੈ, ਜਿਹੜੇ ਜੇ ਤੁਸੀਂ ਚੇਤਾ ਕਰੋ ਜਿਹੜੀ ਮੈਂ ਦੀ ਗੱਲ ਕਰਕੇ ਹਟਿਆ ਕਿ ਜਿਹੜੀ ਪੋਲੀਟੀਕਲ ਪਾਵਰ ਹੈ ਉਹਦੇ ਨਾਲ ਹੀ ਧਰਮ ਸੁਰੱਖਿਅਤ ਰਹਿੰਦੇ। ਆਪਾਂ ਵਾਰ-ਵਾਰ ਸਤਿਗੁਰ ਦਾ ਵਚਨ ਦਿਖਾਉਂਦੇ ਹਾਂ ਕਿ ਰਾਜ ਤੋਂ ਬਿਨਾਂ ਧਰਮ ਸੁਰੱਖਿਅਤ ਨਹੀਂ ਰਹਿੰਦੇ। ਜੇ ਤੁਹਾਡਾ ਰਾਜ ਨਹੀਂ ਤਾਂ ਫਿਰ ਤੁਹਾਡਾ ਧਰਮ ਜਿਹੜਾ ਵਾ ਉਹਦੇ ਵਿੱਚ ਵੇਖ ਰਹੇ ਹੋ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ ਹਮਲੇ ਹੋ ਰਹੇ। ਇਹ ਹਮਲੇ ਕਿਵੇਂ ਰੋਕਦੇ ਆ? ਪੂਰੀ ਤਰ੍ਹਾਂ ਇਹ ਉਦੋਂ ਹੀ ਰੁਕਣੇ ਆ ਜਦੋਂ ਸਾਡਾ ਆਪਣਾ ਰਾਜ ਪਾਲ ਹੋ ਜਾਏ। ਇਸ ਤੋਂ ਪਹਿਲਾਂ ਅਸੀਂ ਭਾਰਤੀ ਅਦਾਲਤਾਂ ਦੀ ਟੇਕ ਨਹੀਂ ਰੱਖ ਸਕਦੇ। ਇਹ ਕਹੀਏ ਕਿ ਥਾਣੇ ਵਿਚਾਰੇ ਸਾਨੂੰ ਇਨਸਾਫ ਦੇ ਦੇਣਗੇ, ਨਹੀਂ ਭਾਈ ਜੀ। ਜੇ ਇਹ ਗੱਲ ਹੋਵੇ ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਹਮਲੇ ਕੀਤੇ, ਜਿਹਨੂੰ ਅਸੀਂ ਬੇਅਦਬੀ ਕਹਿੰਦੇ ਹਾਂ, ਡੇਰਾ ਸਿਰਸਾ ਜਿਹੜਾ ਜਿਹਦਾ ਮੁਖੀ ਬਹੁਤ ਹੀ ਬਦਨੂਮੇ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਬੰਦ ਹੈ, ਉਸ ਦੇ ਜਿਹੜੇ ਚੇਲਿਆਂ ਨੇ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸੁਰੱਖਿਆ ਜਿਹੜੀ ਹੈ ਸਰਕਾਰ ਦੇ ਰਹੀ। ਜਦੋਂ ਇਹ ਕੁਝ ਵਾਪਰ ਰਿਹਾ ਹੋਵੇ ਫਿਰ ਅਸੀਂ ਕਿਵੇਂ ਨਾ ਕਹੀਏ ਕਿ ਬੇਅਦਬੀਆਂ ਕਰਵਾਉਣ ਦੇ ਵਿੱਚ ਸਰਕਾਰ ਨਾਲ ਨਹੀਂ ਸ਼ਾਮਲ। ਸੋ ਇਹ ਜਿਹੜਾ ਤੁਸੀਂ ਜਥੇਬੰਦਕ ਹੋਵੋਗੇ, ਇਹ ਸੰਗਤ 'ਚ ਬੈਠੋਗੇ, ਫਿਰ ਤੁਹਾਨੂੰ ਸਾਰੀਆਂ ਗੱਲਾਂ ਦੀ ਕਲੈਰਿਟੀ ਆਊਗੀ, ਤੁਹਾਨੂੰ ਸਾਰੀ ਗੱਲਾਂ ਦੀ ਸਮਝ ਲੱਗੂਗੀ ਕਿ ਤੁਹਾਡੇ ਨਾਲ ਵਾਪਰ ਕੀ ਰਿਹਾ। ਕਿਉਂਕਿ ਜਿੰਨਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਉਹ ਤੋਂ ਵੱਡੀ ਸਮਝ ਪੈਦਾ ਹੋ ਜੇ ਤਾਂ ਫਿਰ ਨੁਕਸਾਨ ਰੁਕਿਆ ਕਰਦੇ ਆ। ਤੇ ਜੇ ਸਾਨੂੰ ਸਮਝ ਨਾ ਹੋਵੇ ਕਿ ਸਾਡੇ ਨਾਲ ਹੋ ਕੀ ਰਿਹਾ, ਹੁਣ ਇੱਥੇ ਬਹੁਤ ਹੀ ਪੁੱਠਾ ਜਿਹਾ ਚਰਨ ਚੱਲਿਆ ਹੋਇਆ, ਜਿਹੜਾ ਤੁਹਾਨੂੰ ਜਾਗਰੂਕ ਕਰੇ, ਜਿਹੜਾ ਤੁਹਾਨੂੰ ਜਗਾਵੇ। ਉਹਨੂੰ ਆਪਣੇ ਬੰਦੇ ਕਹਿਣਗੇ ਜੀ ਦੁਸ਼ਮਣ ਦਾ ਬੰਦਾ
ਦੁਸ਼ਮਣ ਤੁਹਾਨੂੰ ਕਿਉਂ ਜਗਾਊਗਾ? ਦੁਸ਼ਮਣ ਤੁਹਾਡੇ 'ਚ ਆਪਣਾ ਬੰਦਾ ਭੇਜ ਕੇ ਕਿਉਂ ਜਗਾਊਗਾ? ਸਾਡਾ ਜਾਗਣਾ ਦੁਸ਼ਮਣ ਦੇ ਲਈ, ਦੁਸ਼ਮਣ ਤਾਕਤਾਂ ਲਈ, ਗੁਰੂ ਪੰਥ ਦੀਆਂ ਦੋਖੀ ਤਾਕਤਾਂ ਦੇ ਲਈ ਖਤਰਨਾਕ ਹੈ। ਆਪਾਂ ਵੇਖ ਰਹੇ ਹਾਂ ਕਿ ਕੱਲ ਤੋਂ ਹੀ ਜਿਹੜੀਆਂ ਭਾਰਤੀ ਖੂਫੀਆ ਏਜੰਸੀਆਂ ਨੇ ਸਰਗਰਮੀ ਦੇ ਨਾਲ ਨੋਟ ਕਰ ਰਹੀਆਂ ਕਿ ਇਸ ਪੰਥ ਦੀ ਸਟੇਜ ਤੋਂ ਕਿਹੜੀ ਆਵਾਜ਼ ਜਾ ਰਹੀ ਹੈ। ਬਕੌਲ ਸੰਤ ਜਰਨੈਲ ਸਿੰਘ ਜੀ ਕਹਿੰਦੇ ਕਿ ਤੁਸੀਂ ਉਸ ਗੱਲ ਦੀ ਸੂਹ ਕਰਨ ਆਓ ਜਿੱਥੇ ਅੰਦਰ ਹੋਰ ਤੇ ਬਾਹਰ ਗੱਲ ਕੋਈ ਹੋਰ ਕਹਿਣੀ ਹੋ। ਇੱਥੇ ਗੱਲ ਤਾਂ ਚੱਲ ਰਹੀ ਆ ਕਿ ਭਾਈ ਅਮਰਪਾਲ ਸਿੰਘ ਬਾਹਰ ਆਉਂਦੇ ਆ, ਉਹ ਤੁਹਾਨੂੰ ਕਹਿੰਦੇ ਆ ਭਾਈ ਜੀ ਮਨ ਬਣਾਓ ਤੇ ਆਪਾਂ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪਹੁਲ ਛਕ ਕੇ ਅੰਮ੍ਰਿਤਧਾਰੀ ਹੋ ਜਾਈਏ। ਇਸ ਗੱਲ ਦੀ ਕੋਈ ਸੂਹ ਲੈਣ ਆਵੇ ਉਹ ਗੱਲ ਸਮਝ ਤੋਂ ਸਾਡੇ ਵੀ ਬਾਹਰ ਹੈ, ਕਿਉਂਕਿ ਗੁਰੂ ਦੇ ਜਹਾਜ਼ੇ ਚੜ੍ਹਨ ਆਏ ਹੋਏ ਸੀ। ਇਸ ਜਹਾਜ਼ੇ ਚੜ੍ਹ ਕੇ ਤੁਸੀਂ ਡੁੱਬਣਾ ਕਦੇ ਨਹੀਂ। ਜਿਹੜੇ ਕੋਈ ਅਨਮਤੀਆਂ ਦੇ ਡੇਰੇ ਜਾਂਦੇ ਆ, ਆਪਣੀ ਸ਼ਰਧਾ ਬੰਦੇ ਦੇ ਅੰਦਰ ਸ਼ਰਧਾ ਹੁੰਦੀ ਆ, ਉਸ ਸ਼ਰਧਾ ਨੂੰ ਜੇ ਈਸਾਈ ਡੇਰਾਵਾਦ ਵਰਤ ਲਵੇ ਉਹ ਫਿਰ ਪਖੰਡ ਕਰਦੇ ਆ। ਉਹ 'ਚ ਸ਼ੋਸ਼ਣ ਹੁੰਦਾ। ਸਭ ਤੋਂ ਪਹਿਲਾਂ ਸ਼ੋਸ਼ਣ ਪੈਸੇ ਦਾ ਹੁੰਦਾ, ਤੁਹਾਡੇ ਸਮੇਂ ਦਾ ਹੁੰਦਾ। ਤੁਸੀਂ ਜਾਓਗੇ, ਆਪਣਾ ਕਿਰਾਇਆ ਖਰਚ ਕੇ ਆਪਣਾ ਸਮਾਂ ਦਿਓਗੇ। ਹੁਣ ਜਿਹੜਾ ਵੀ ਕੋਈ ਬੰਦਾ ਉਹਨੇ ਕੋਈ ਦਿਹਾੜੀ ਲਾਉਣੀ ਆ, ਆਪਣਾ ਕੰਮਕਾਜ ਕਰਨਾ, ਉਹਦਾ ਉਹ ਵੀ ਨੁਕਸਾਨ ਹੋਣਾ, ਉਹ ਦਿਨ ਵੀ ਟੁੱਟਣਾ। ਉਸ ਤੋਂ ਬਾਅਦ ਅਗਲਾ ਸ਼ੋਸ਼ਣ ਇਹੋ ਜਿਹਾ ਕਿ ਉਹ ਗੱਲ ਕਰ ਲੈਣੀ ਚਾਹੀਦੀ। ਸਾਡੇ ਧੀਆਂ ਭੈਣਾਂ ਬੈਠੀਆਂ ਹੋਈਆਂ, ਇਹ ਨਕਲੀ ਡੇਰੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਰੋੜਦੇ ਆ। ਜੇ ਨਾ ਰੋੜਦੇ ਹੋਣ ਤੇ ਡੇਰਾ ਸਿਰਸਾ ਦੇ ਮੁਖੀ ਦੇ ਉੱਤੇ ਬਲਾਤਕਾਰ ਦੇ ਕੇਸ ਕਿਵੇਂ ਚੱਲ ਜਾਂਦਾ, ਉਹ 'ਚ ਉਹਨੂੰ ਸਜ਼ਾ ਕਿਵੇਂ ਮਿਲ ਜਾਂਦੀ। ਸੋ ਇਹਨਾਂ ਡੇਰਿਆਂ ਨੇ ਸਾਰੇ ਤਰੀਕਿਆਂ ਦਾ ਸ਼ੋਸ਼ਣ ਕਰਨਾ ਹੁੰਦਾ। ਉਹਨਾਂ ਦੀ ਆਦਤ ਹੈ, ਭੋਲੇ ਲੋਕ ਠੱਗੇ ਜਾਂਦੇ ਆ, ਇਹ ਕੁਛ ਵਾਪਰਦਾ। ਤੇ ਜਿਹੜੇ ਦਰ ਤੇ ਤੁਸੀਂ ਆਏ ਹੋ, ਇੱਥੋਂ ਜ਼ਿੰਦਗੀ ਮਿਲਦੀ ਆ, ਇੱਥੋਂ ਦਾਤਾਂ ਮਿਲਦੀਆਂ, ਇੱਥੋਂ ਦੁੱਖ ਕੱਢੇ ਜਾਂਦੇ ਆ। ਇੱਥੇ ਸਿੱਖ ਨੂੰ ਜੇ ਦੁੱਖ ਵੀ ਹੋਵੇ ਉਹ ਭਾਣੇ 'ਚ ਰਹਿੰਦਾ, ਉਹ ਭਾਣੇ 'ਚ ਕਹਿੰਦਾ ਮਹਾਰਾਜ ਮੇਰੇ ਲਈ ਦੁੱਖ ਤੇ ਸੁੱਖ ਇੱਕੋ ਜਿਹਾ। ਨੌਵੇਂ ਪਾਤਸ਼ਾਹ ਨੇ ਆਪਣੀ ਬਾਣੀ ਸ਼ਲੋਕ ਮੱਲਾ ਨਾਵਾਂ ਦੇ ਵਿੱਚ ਵਾਰ-ਵਾਰ ਸਿੱਖਾਂ ਨੂੰ ਕਿਹਾ। ਸਾਡੇ ਲਈ ਮਹਾਰਾਜ ਨੇ ਬਾਣੀ ਰਚੀ ਆ, ਜਿਹੜੀ ਅਕਾਲੀ ਬਾਣੀ ਆ ਉਹ ਸਾਡੇ ਲਈ ਰਚੀ ਆ ਸਤਿਗੁਰ ਨੇ। ਮਹਾਰਾਜ ਨੇ ਕਿਹਾ ਕਿ ਸਿੱਖ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣਦਾ। ਇਹ ਅਵਸਥਾ ਬਹੁਤ ਉੱਚੀ ਹੈ, ਪਰ ਅਸੀਂ ਕੋਸ਼ਿਸ਼ ਤਾਂ ਕਰਨੀ ਹੈ ਨਾ। ਕੋਸ਼ਿਸ਼ ਤਾਂ ਕਰਾਂਗੇ ਜੇ ਸਾਨੂੰ ਪਤਾ ਹੋਊਗਾ। ਪਤਾ ਕਰਨ ਦੇ ਲਈ ਗੁਰੂ ਦੀ ਸ਼ਰਨ 'ਚ ਜਾਣਾ ਪੈਂਦਾ। ਸੋ ਜਿਹੜਾ ਨੇਮ ਮਹਾਰਾਜ ਨੇ ਇੰਨੇ ਸਮੇਂ ਦੇ ਵਿੱਚ ਸਦੀਆਂ ਦੀ ਘਾੜ ਕਮਾਈ ਸਾਡੀ ਝੋਲੀ ਪਾ ਦਿੱਤੀ, ਅੰਮ੍ਰਿਤ ਦਾ ਵਾਟਾ ਤਿਆਰ ਕੀਤਾ, ਇਸ ਮੁਬਾਰਕ ਧਰਤੀ ਦੇ ਉੱਤੇ ਕੀਤਾ, ਉੱਥੇ ਅੰਮ੍ਰਿਤ ਸੰਚਾਰ ਹੋ ਰਿਹਾ। ਭਾਈ ਅਮਰਪਾਲ ਸਿੰਘ ਵਾਰ-ਵਾਰ ਆ ਕੇ ਕਹਿੰਦੇ ਆ, ਜਿਹੜੇ ਨੌਜਵਾਨ ਜੱਗੂ ਤੱਕੀ 'ਚ ਆ ਕਿ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ, ਉਹਨਾਂ ਨੂੰ ਲਕੀਰ ਟੱਪਣੀ ਚਾਹੀਦੀ। ਕਿਉਂਕਿ ਮਨ ਨੂੰ ਜਦੋਂ ਅਸੀਂ ਪਾਪ ਕਰਦੇ ਹਾਂ, ਕੋਈ ਬੰਦਾ ਪਾਪ ਕਰਦਾ, ਦਿਲ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਭਾਈ ਤੂੰ ਪਾਪ ਨਾ ਕਰ। ਕੋਈ ਬੰਦਾ ਚੋਰੀ ਕਰਨ ਲੱਗਦਾ, ਦਿਲ ਇੱਕ ਵਾਰ ਡਰਾਉਂਦਾ ਵਾ ਬੰਦੇ ਨੂੰ ਕਿ ਭਾਈ ਤੂੰ ਚੋਰੀ ਨਾ ਕਰ। ਕੋਈ ਜਿਹੜਾ ਸ਼ਰਾਬ ਦੇ ਠੇਕੇ ਵੱਲ ਜਦੋਂ ਜਾਂਦਾ, ਉਸ ਨੂੰ ਪਤਾ ਹੁੰਦਾ ਕਿ ਨਸ਼ਾ ਕਰਕੇ ਬੁਰੀਆਂ ਆਦਤਾਂ ਹੋਣੀਆਂ, ਬੁਰੇ ਕੰਮ ਹੋਣੇ, ਉਸਨੇ ਡਿੱਗਣਾ ਨਸ਼ਾ ਕਰਕੇ। ਪਰ ਉਹ ਬੰਦਾ ਉਸ ਗੱਲ ਨੂੰ ਕੱਢ ਕੇ ਫਿਰ ਵੀ ਸ਼ਰਾਬ ਦੇ ਨਸ਼ੇ ਤੇ ਜਾਂਦਾ। ਸੋ ਇਸ ਤੋਂ ਅੱਗੇ ਅਸੀਂ ਉਸ ਦਿਲ ਦੀ ਆਵਾਜ਼ ਨੂੰ ਸੁਣਨਾ ਕਿ ਜਿਹੜੇ ਆਖਰ ਵਿੱਚ ਹੁਣ ਜਿਹੜੀ ਬੇਨਤੀ ਆਈ ਆ ਉਹ ਇਹ ਆ ਕਿ ਅਜੇ ਵੀ ਕੋਈ ਪ੍ਰਾਣੀ ਰਹਿੰਦਾ ਹੋਵੇ ਤਾਂ ਉਹ ਕਿਰਪਾ ਕਰਕੇ ਉਸ ਹੱਥ ਮਹਾਰਾਜ ਦੇ ਜਹਾਜ਼ ਤੇ ਸਵਾਰ ਹੋਣ ਲਈ ਜ਼ਰੂਰ ਜਾਵੇ। ਇਹ ਬੜੀ ਕਰਮਾਂ ਦੇ ਨਾਲ ਇਹ ਦਾਤ ਮਿਲਦੀ ਆ। ਅਸੀਂ ਤੁਹਾਨੂੰ ਵਾਰ-ਵਾਰ ਪ੍ਰੇਰ ਰਹੇ ਹਾਂ। ਮੈਂ ਇਸ ਕਰਕੇ ਪ੍ਰੇਰ ਦਾ ਜੋਗਾ ਹੋਇਆ ਕਿ ਗੁਰੂ ਨੇ ਮੈਨੂੰ ਵੀ ਅੰਮ੍ਰਿਤ
ਸੋ ਅਸੀਂ ਜੇ ਖੁਦ ਤੁਸੀਂ ਅੰਮ੍ਰਿਤ ਛਕ ਲਓਗੇ, ਜਿਹਨੇ ਹਾਲੇ ਨਹੀਂ ਛਕਿਆ ਉਹ ਹੋਰਾਂ ਨੂੰ ਪ੍ਰੇਰ ਸਕੂਗਾ। ਸੋ ਮੈਂ ਇਹ ਕੁੱਲ ਜਿਹੜਾ ਕੁਛ ਚੱਲ ਰਿਹਾ, ਮੈਂ ਉਹ ਟੋਟੈਲਿਟੀ ਦੀ ਗੱਲ ਕਰ ਰਿਹਾ ਕਿ ਇੱਥੇ ਕਿਵੇਂ ਸ਼ੋਸ਼ਣ ਹੁੰਦੇ ਨੇ, ਕਿਵੇਂ ਲੋਕਾਂ ਨੂੰ ਵਰਤਿਆ ਜਾਂਦਾ। ਕੋਈ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਕੋਈ ਕਹਿੰਦਾ ਜੀ ਜੇ ਕੋਈ ਈਸਾਈਆਂ ਦੇ ਡੇਰੇ ਤੇ ਜਾਂਦਾ ਸਾਨੂੰ ਕੀ ਫਰਕ ਪੈਂਦਾ। ਉਹ ਕਹਿੰਦੇ ਜਿਹੜਾ ਕੱਚਾ ਪਹਿਲਾਂ ਜਾਵੇ ਸਾਨੂੰ ਕੀ ਹੈ। ਦੇਖਣ ਨੂੰ ਇਹ ਗੱਲ ਜਾਪਦੀ ਵੀ ਸਹੀ ਹੈ। ਬੰਦੇ ਇਹ ਸੋਚਦੇ ਆ ਜਿਹੜਾ ਗੁਰੂ ਦਾ ਨਾਮ ਹੋਇਆ ਕਿਸੇ ਹੋਰ ਦੇ ਚਲਾ ਗਿਆ ਤੇ ਚਲਾ ਗਿਆ। ਗੱਲ ਇਹ ਨਹੀਂ ਗੀ, ਗੱਲ ਇੱਥੇ ਨਹੀਂ ਰੁਕੀ। ਉਹਨਾਂ ਡੇਰਿਆਂ ਨੇ ਉਹਨਾਂ ਬੰਦਿਆਂ ਸਾਡਿਆਂ ਬੰਦਿਆਂ ਨੂੰ ਵਰਤ ਕੇ ਬੇਅਦਬੀਆਂ ਕਰਵਾਉਣੀਆਂ। ਜਿੱਥੇ ਪਖੰਡ ਹੋ ਰਿਹਾ ਹੋਵੇ, ਤੁਸੀਂ ਪਖੰਡ ਨੂੰ ਜਦੋਂ ਕੱਢਣ ਜਾਣਾ ਉਹਨਾਂ ਬੰਦਿਆਂ ਨੂੰ ਕਿਵੇਂ ਡਾਂਗਾ ਫੜਾ ਲੈਣਗੇ। ਉਹ ਸਾਡੇ ਆਪਣੇ ਬੰਦੇ ਹੀ ਸਾਡੇ ਨਾਲ ਲੜਨੇ। ਸੋ ਇਸ ਕਰਕੇ ਜਿਹੜਾ ਕੋਈ ਭਟਕਿਆ ਹੋਵੇ ਉਹਨੂੰ ਬਹੁਤ ਹੀ ਪ੍ਰੇਮ ਦੇ ਨਾਲ, ਸਿੱਖੀ ਦਾ ਮਾਰਗ ਕੋਈ ਧੱਕੇ ਦਾ ਮਾਰਗ ਨਹੀਂ, ਇਹ ਪ੍ਰੇਮ ਦਾ ਰਾਹ। ਜਿਹੜਾ ਗੁਲਾਬ ਦਾ ਫੁੱਲ ਆ ਉਹਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਮੇਰੇ ਤੋਂ ਖੁਸ਼ਬੂ ਆ ਰਹੀ ਹੈ। ਤੁਸੀਂ ਲਾਗੇ ਜਾਓ ਤੁਹਾਨੂੰ ਪਤਾ ਲੱਗ ਜਾਣਾ ਕਿ ਗੁਲਾਬ ਆ। ਗੁਲਾਬ ਨੂੰ ਦੱਸਣਾ ਨਹੀਂ ਪੈਂਦਾ ਕਿ ਉਹ ਗੁਲਾਬ ਆ। ਹੁਣ ਇਸ ਤੋਂ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਦਾਸੀਆਂ ਕੀਤੀਆਂ, ਦੂਰ ਦੁਰਾਡੇ ਜਾ ਕੇ ਦੁਨੀਆ ਨੂੰ ਤਾਰਿਆ, ਗੁਰੂ ਨੇ ਕਿਸੇ ਨੂੰ ਨਹੀਂ ਕਿਹਾ ਕਿ ਭਾਈ ਮੇਰਾ ਸਿੱਖ ਬਣ ਜਾ। ਗੁਰੂ ਨੇ ਉਹਦੇ ਨਾਲ ਵਿਚਾਰਾ ਕੀਤਾ ਤੇ ਉਹ ਗੁਰੂ ਦੇ ਚਰਨਾਂ ਦੇ ਵਿੱਚ ਇੱਥੇ ਰਾਜ ਤੈ ਪਏ। ਜਿਨ੍ਹਾਂ ਦਾ ਪੇਸ਼ਾ ਠੱਗੀ ਸੀ ਉਹ ਭਾਈ ਸੱਜਣ ਬਣ ਗਏ। ਸੋ ਇਸ ਕਰਕੇ ਜਿਹੜੇ ਵੀ ਜਿਨ੍ਹਾਂ ਦਾ ਵੀ ਇਸ ਰੂਪ ਦੇ ਵਿੱਚ ਗੁਰੂ ਜਿਨ੍ਹਾਂ ਦੇ ਮਨਾਂ ਤੇ ਕਿਰਪਾ ਕਰ ਰਿਹਾ ਉਹ ਉਸ ਪਾਸੇ ਜਾ ਰਹੇ ਆ। ਜਿਨ੍ਹਾਂ ਦਾ ਹਾਲੇ ਅਜੇ ਮਨ ਨਹੀਂ ਬਣਦਾ, ਕੋਈ ਵਾਰ-ਵਾਰ ਸੋਚਦੇ ਆ ਮੇਰੀ ਤੁਹਾਡੇ ਤੱਕ ਇੱਕੋ ਦਰਖਾਸਤ ਆ ਕਿ ਭਾਈ ਜੀ ਤੁਸੀਂ ਮਹਾਰਾਜ ਦੇ ਅੱਗੇ ਅਰਦਾਸ ਕਰੋ। ਅਰਦਾਸ ਬਹੁਤ ਭਾਰਿਆ, ਅਰਦਾਸ ਕਰੋ ਕਿ ਗੁਰੂ ਸਾਹਿਬ ਸਾਨੂੰ ਇਸ ਦੇ ਯੋਗ ਬਣਾ ਦੇ, ਮਹਾਰਾਜ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼। ਸੋ ਅਸੀਂ ਅਰਦਾਸ ਵਾਰ-ਵਾਰ ਕਰਾਂਗੇ। ਮੈਂ ਕਈ ਗੁਰਸਿੱਖਾਂ ਬਾਰੇ ਜਾਣਦਾ ਜਿਹੜੇ ਹੋਰਾਂ ਗੁਰਸਿੱਖਾਂ ਬਾਰੇ ਅਰਦਾਸ ਕਰਿਆ ਕਰਦੇ ਸਨ ਕਿ ਭਾਈ ਮੇਰਾ ਦੋਸਤ, ਮੇਰਾ ਫਲਾਣਾ ਰਿਸ਼ਤੇਦਾਰ ਗੁਰੂ ਵਾਲਾ ਬਣ ਜਾਏ। ਜਿਹੜਾ ਸੱਚਾ ਸੁੱਚਾ ਸਿੱਖ ਹੋਵੇ ਉਹਦੀ ਕੀਤੀ ਅਰਦਾਸ ਗੁਰੂ ਸੁਣਦਾ, ਉਹ ਫਿਰ ਥਾਂ ਪੈਂਦੀ ਆ, ਉਹ ਫਿਰ ਫਲ ਮਿਲਦਾ। ਸੋ ਮੈਂ ਆਖਰ ਦੇ ਵਿੱਚ ਫਿਰ ਕਹਾਂ, ਸ਼ਾਇਦ ਵਿਚਾਰਾਂ ਦੀ ਇੱਥੇ ਸਮਾਪਤੀ ਹੋਵੇ। ਭਾਈ ਅੰਮ੍ਰਿਤਪਾਲ ਸਿੰਘ ਹੋਰੇ ਆਉਣਗੇ, ਜੇ ਉਹਨਾਂ ਨੂੰ ਹਾਲੇ ਸਮਾਂ ਲੱਗਣਾ। ਹਾਂਜੀ, 2 ਵਾਰ ਜਥੇ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਾ ਚੁੱਕੇ ਆ, ਸੈਂਕੜੇ ਦੀ ਗਿਣਤੀ ਦੇ ਵਿੱਚ। ਹੁਣ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਨੇ, ਉਹਨਾਂ ਨੂੰ ਉੱਥੇ ਸਮਾਂ ਲੱਗਣਾ। ਹੋਰ ਕਿਸੇ ਭਾਈ ਸਿੰਘ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਜਾਣਾ ਹੋਵੇ ਜਾਂ ਸਾਨੂੰ ਦੱਸ ਦਿਓ, ਜਾਂ ਪਰਲੇ ਪਾਸੇ ਆਪ ਜੀ ਸੱਜਣ ਦੀ ਕਿਰਪਾਲਤਾ ਕਰੋ। ਮੈਂ ਵਿਚਾਰਾਂ ਨੂੰ ਸੰਕੋਚਦਾ ਗੁਰੂ ਦੇ ਦਰ ਦੇ ਉੱਤੇ, ਇਸ ਪਾਵਨ ਇਤਿਹਾਸਿਕ ਥਾਂ ਦੇ ਉੱਤੇ ਕੁਝ ਬੋਲਦਿਆਂ ਖਾਮੀ ਰਹਿ ਗਈ ਹੋਵੇ, ਉਹ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਰੂਪ ਗੁਰੂ ਦੀ ਸੰਗਤ ਤੇ ਸਾਡੇ ਪਾਤਸ਼ਾਹ ਆਪ ਬਖਸ਼ਿੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਪਤਨਪ੍ਰੀਤ ਸਿੰਘ ਜੀ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ 2 ਗਰੁੱਪ ਵੱਡੇ ਸੀਗੇ ਅੰਮ੍ਰਿਤਪਾਨ ਕਰਨ ਵਾਸਤੇ ਉਹ ਜਾ ਚੁੱਕੇ ਨੇ। ਜੇ ਸੰਗਤ ਦੇ ਵਿੱਚ ਅਜੇ ਵੀ ਕੋਈ ਇਹੋ ਜਿਹੀ ਸੰਗਤ ਹੈਗੀ ਆ ਜਿਨ੍ਹਾਂ ਨੂੰ ਅਜੇ ਵੀ ਮਨ 'ਚ ਹੈਗਾ ਕਿ ਅਸੀਂ ਅੰਮ੍ਰਿਤਪਾਨ ਕਰਨਾ, ਜਾਂ ਘਰੋਂ ਤਿਆਰੀ ਕਰਕੇ ਆਏ ਨੇ ਤਾਂ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੋਵੇ ਕਿ ਸ਼ਾਇਦ ਕੋਈ ਹੋਰ ਗਰੁੱਪ ਜਾਊਗਾ, ਉਹਨਾਂ ਨੂੰ ਬੇਨਤੀ ਹੈ ਕਿ ਸੰਗਤ ਸਾਰੀ ਜਿਹੜੀ ਸੀ ਇੱਕ ਵਾਰੀ ਚਲੇ ਗਈ ਹੈ। ਸੋ ਜੇ ਕੋਈ 1-2 ਸਿੰਘ ਜਾਂ ਬੀਬੀਆਂ ਭੈਣਾਂ ਖਰੀਦੀਆਂ ਤਾਂ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਸਟੇਜ ਤੇ ਆ ਕੇ ਦੱਸ ਦਿਓ ਤਾਂ ਕਿ ਆਪਾਂ ਤੁਹਾਨੂੰ ਹੁਣੇ ਜਿਹੜਾ ਹੈ ਉੱਥੇ ਹਾਲ ਦੇ ਵਿੱਚ ਪਹੁੰਚਾ ਦਈਏ। ਜੇ ਕੋਈ ਸੰਗਤ ਰਹਿੰਦੀ ਆ ਤਾਂ ਉੱਥੇ ਸਟੇਜ ਤੇ ਆ ਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠ ਕੇ ਤੇ ਮੁਕਤੀ ਪ੍ਰਾਪਤ ਕਰਨ ਦੀ ਤਿਆਰੀ ਕਰੋ। ਵੀਰੇ ਲਾਈਵ ਫੜ ਲਾ, ਥੋੜਾ ਪਿੱਛੇ ਲਾਈਵ ਫੜ। ਤੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਇੰਤਜ਼ਾਰ ਨਹੀਂ ਕਰਨਾ। ਦੇਖੋ ਇਹ ਨਹੀਂ ਵੀ ਗੁਰੂ ਨੂੰ ਤੁਹਾਡੀ ਲੋੜ ਹੈ, ਇਹ ਭੁਲੇਖਾ ਆਪਣੇ ਮਨ 'ਚੋਂ ਅਸੀਂ ਕੱਢ ਦਈਏ ਵੀ ਗੁਰੂ ਨੂੰ ਸਾਡੀ ਬਹੁਤ ਲੋੜ ਹੈ ਜੀ, ਅਸੀਂ ਉੱਥੇ ਗਿਣਤੀ ਵਧਾਉਣੀ ਹੈ। ਉੱਥੇ ਮਹਾਰਾਜ ਦੀ ਕਲਾ ਦਾ 1.25 ਲੱਖ ਫੌਜ, 1 ਨੂੰ 1.25 ਲੱਖ ਕਹਿੰਦੇ ਗੁਰੂ ਸਾਹਿਬ, ਉੱਥੇ ਜਾਣਾ ਇੱਕ ਨਹੀਂ ਆ, ਬਾਹਰ 1.25 ਲੱਖ ਨਿਕਲ ਕੇ ਆਉਣਾ।
ਮਹਾਰਾਜ ਨੂੰ ਤੇ ਕਿਸੇ ਦੀ ਲੋੜ ਨਹੀਂ। ਉਹਨੇ ਨੇ 40 ਸਿੱਖਾਂ ਨੂੰ 10 ਲੱਖ ਦੀ ਫੌਜ ਨਾਲ ਲੜਾ ਇੱਥੇ 40 ਨੂੰ ਤਾਂ ਕਿੰਨੇ ਵੱਧ ਗਏ, ਸੈਂਕੜੇ ਦੀ ਗਿਣਤੀ ਪਹੁੰਚ ਗਈ, ਹਜ਼ਾਰਾਂ 'ਚ ਪਹੁੰਚ ਗਈ। ਪਰ ਮੈਂ ਤੁਹਾਨੂੰ ਨਾਮ ਗਾ ਰਿਹਾ, ਬਾਰ-ਬਾਰ ਬੇਨਤੀਆਂ ਤਾਂ ਕਰ ਰਿਹਾ ਤੁਹਾਡੇ ਚਰਨਾਂ 'ਚ। ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਲੱਭਦੇ ਹੁੰਦੇ। ਜਿੱਥੇ ਖੂਹ ਹੋਵੇ ਤੇ ਪਿਆਸ ਲੱਗੀ ਹੋਵੇ ਜੁਗਾਂ ਦੀ ਜਨਮਾਂ ਦੀ, ਤੇ ਖੂਹ ਦੇ ਲਾਗੇ ਆਣ ਕੇ ਵੀ ਪਿਆਸੇ ਰਹੀਏ, ਤੇ ਫਿਰ ਦੋਸ਼ੀ ਕੌਣ? ਗੁਰੂ ਅੱਗੇ ਅਸੀਂ ਦੋਸ਼ੀ ਹਾਂ। ਤੇ ਜੇ ਅਸੀਂ ਦੋਸ਼ੀ ਹਾਂ ਤੇ ਗੁਰੂ ਨੇ ਤਾਂ ਕਿਹਾ ਕਿ ਆਓ ਤੁਹਾਡੇ ਦੋਸ਼ ਮੁਕਤ ਕਰਦੇ। ਜਿਹੜੇ ਮਨ 'ਚ ਸ਼ੰਕੇ ਨੇ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਹੁਣੇ ਅਰਦਾਸ ਕਰੋ ਆਪਣੇ ਮਨ ਦੇ ਵਿੱਚ। ਇੱਕ ਅਰਦਾਸ ਹੁਣੇ ਕਰੋ, ਬਸੰਤ ਸਿੰਘ ਕਰ ਦੇਣਗੇ ਅਰਦਾਸ ਇਹਦੀ ਸਾਰੀ ਸੰਗਤਾਂ ਦੇ ਨਾਂ ਦੀ, ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ, ਆਪ ਸੀਸ ਲੈਣ ਵਾਲੇ ਆ, ਆਪ ਮਾਰਨ ਵਾਲੇ ਆ ਤੇ ਆਪ ਜਿਉਣ ਵਾਲੇ ਆ। ਤੇ ਜਿਹੜੇ ਮਹਾਰਾਜ ਨੇ ਆਪ ਮਾਰਨਾ ਜਿਉਣਾ ਸਵਾਸ ਸਵਾਸ ਤੁਹਾਨੂੰ ਬਚਾਈ ਰੱਖਣਾ ਹੈ, ਉਹ ਸਤਿਗੁਰ ਸੱਚਾ ਪਾਤਸ਼ਾਹ ਤੁਹਾਨੂੰ ਕੋ ਰਹਿਤ ਵੀ ਦਿਖਾਊਗਾ। ਜੇ ਤੁਸੀਂ ਕਹਿੰਦੇ ਜੋ ਕਿ ਦਿੱਲੀ ਦੀ ਹਕੂਮਤ ਨਾਲ ਲੜਦੇ ਆ, ਸਿਰ ਮਾਰ ਦਿਆਂਗੇ ਅਸੀਂ, ਤੇ ਕਹਿੰਦੇ ਜੋ ਨਾ ਦਾਅਵਾ ਕਰਦੇ ਜੋ ਕਿ ਦਿੱਲੀ ਸਾਨੂੰ ਮੰਗਾ ਕੇ ਦੇਖੇ, ਤੇ ਸਿਰ ਜੇ ਮਹਾਰਾਜ ਦੇ ਚਰਨਾਂ 'ਚ ਨਹੀਂ ਵਾਰਿਆ, ਦਿੱਲੀ ਵਾਲਾ ਕਿੱਥੋਂ ਮਾਰਾਂਗੇ? ਇਹਨਾਂ ਸਿਰਾਂ ਦੇ ਮੁੱਲ ਨਹੀਂ ਪਏ ਜਿਹੜੇ ਸਾਡੇ ਆ। ਸਿਰਾਂ ਦੇ ਮੁੱਲ ਉਹਨਾਂ ਗੁਰਸਿੱਖਾਂ ਤੇ ਉਹਨਾਂ ਗੁਰਮੁਖਾਂ ਦੇ ਪਏ ਆ ਜਿਨ੍ਹਾਂ ਨੇ ਖੰਡੇ ਬਾਟੇ ਦੀ ਮੌਤ ਛਕੀ। ਸਾਡੇ ਸਿਰ ਦਾ ਕੋਈ ਮੁੱਲ ਨਹੀਂ ਖੰਡੇ ਬਾਟੇ ਦੀ ਮੌਤ ਤੋਂ, ਇਹਦੀ ਕਿਸੇ ਨੂੰ ਲੋੜ ਨਹੀਂ। ਤੁਸੀਂ ਦੀਪ ਸਿੱਧੂ ਦੇ ਭੋਗ ਤੇ ਲੱਖਾਂ ਦਾ ਇਕੱਠ ਕੀਤਾ, ਸੰਸਕਾਰ ਤੇ ਇਹ ਨਾਅਰਾ ਲਾਇਆ, ਗੁਰੂ ਅੱਗੇ ਤਰਲਾ ਕੀਤਾ ਕਿ ਸੱਚੇ ਪਾਤਸ਼ਾਹ ਸਾਡੇ ਗਾਦਰੇ ਪਵਾ ਦਿਓ। ਹੁਣ ਗੁਰੂ ਨੇ ਕਕਾਰ ਵੀ ਭੇਟ ਕੀਤੇ, ਸਾਰਾ ਕੁਝ ਹੀ ਦੇਰ ਤੱਕ ਕੋਲੋਂ, ਤੇ ਅਜੇ ਵੀ ਭਾਈ ਦੇ ਫਰੀਏ ਤੇ ਫਿਰ ਉਹ ਮੜੀ ਦੇ ਅਸੀਂ ਝੂਠਾ ਰੋਏ ਸੀ। ਉਹਦਾ ਸੁਪਨਾ ਰਹਿ ਗਿਆ ਕਿ ਮੈਂ ਖੰਡੇ ਬਾਟੇ ਦੀ ਪੌਲ ਛਕਾਂ, ਤੇ ਉਹਨੂੰ ਪ੍ਰੇਮ ਕਰਨ ਵਾਲੇ ਜਿਹੜੇ ਆ ਉਹ ਖੰਡੇ ਬਾਟੇ ਦੀ ਪੌਲ ਤੋਂ ਲੋਕਦੇ। ਫਿਰ ਇਹ ਕਿੱਦਾਂ ਦਾ ਇਨਸਾਫ ਹੈ ਸ਼ਹੀਦਾਂ ਦੇ ਨਾਲ? ਕਿਹੜਾ ਸਿੱਖ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਢਿੱਡਾਂ ਵਾਲਿਆਂ ਨੂੰ ਗੁਰੂ ਨੂੰ ਪ੍ਰੇਮ ਕਰੀਏ ਅਸੀਂ? ਉਹਨਾਂ ਦਾ ਗੁਰੂ ਨਾਲ ਪ੍ਰੇਮ ਇੰਨਾ ਅਥਾਹ ਸੀ, ਇੰਨਾ ਅਕਿਆਏ ਆ ਕਿ ਰੁਕਿਆ ਨਹੀਂ ਜਾ ਸਕਦਾ, ਇੰਨਾ ਅਥਾਹ ਹੈ ਕਿ ਉਹਦੇ ਥਾਹ ਨਹੀਂ ਪਾਈ ਜਾ ਸਕਦੀ। ਜਿਨ੍ਹਾਂ ਸਿੰਘਾਂ ਨੇ, ਸਿੰਘਣੀਆਂ ਨੇ, ਭੈਣਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਔਰ ਉਹ ਸਿੰਘਾਂ ਦੇ ਨਾਲ ਜਾ ਕੇ ਖੜ ਜਾਓ। ਮਰਜੀਵੜਿਆਂ ਦੀ ਫੌਜ ਹੈ, ਉਹ ਪਰਵਾਨੇ ਆ ਜਿਨ੍ਹਾਂ ਸ਼ਮਾ ਬਲੀ ਵੇਖ ਲਈ ਹੈ, ਤੇ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਮਾਰ ਮਿਟਣਾ, ਅਸੀਂ ਕੀੜੇ ਮਕਾੜੇ ਲਾ ਜਾਣਾ ਸਾਰਿਆਂ ਦੇ ਪਿੱਛੇ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ, ਗੁਰੂ ਦਾ ਹੁਕਮ ਪ੍ਰਵਾਨ ਕਰੋ। ਮੈਂ ਬੇਨਤੀ ਦੇ ਰੂਪ 'ਚ ਤੁਹਾਨੂੰ ਸੁਣਾ ਰਿਹਾ, ਤੁਹਾਡਾ ਛੋਟਾ ਭਰਾ ਜਾਣ ਕੇ, ਮੈਂ ਤੁਹਾਡਾ ਛੋਟਾ ਵੀਰ ਹਾਂ, ਕਿਸੇ ਦਾ ਵੱਡਾ ਹੋਊਗਾ ਉਮਰ ਦੇ ਵਿੱਚ, ਪਰ ਇਹ ਸਮਝ ਲਓ ਕਿ ਗੁਰੂ ਨੇ ਮੇਰੀ ਸੇਵਾ ਇਸ ਕੰਮ ਤੇ ਲਾਈ ਹੈ। ਅੱਛਾ, ਹੁਣ ਸਮਝ ਲੱਗ ਰਹੀ? ਦੇਖੋ, ਮੈਨੂੰ ਬਹੁਤ ਤਜਰਬਾ ਨਹੀਂ ਮਾਈਕਾਂ ਤੇ ਬੋਲਣ ਦਾ, ਪਰ ਮੈਨੂੰ ਇਹਨਾਂ ਕੁ ਪਤਾ ਹੈ ਕਿ ਜਦੋਂ ਕਿਸੇ ਦੇ ਹਿਰਦੇ 'ਚ ਗੁਰੂ ਪ੍ਰੇਮ ਜਾਗ ਜੇ, ਤੁਸੀਂ ਜਿਹਨੂੰ ਪ੍ਰੇਮ ਕਰੋ ਤੇ ਕੋਈ ਤੁਹਾਨੂੰ ਉਹਦੇ ਤੋਂ ਦੂਰ ਰੱਖਣਾ ਚਾਹਵੇ, ਤਾਂ ਤੁਹਾਡੇ ਮਨ 'ਚ ਹੁੰਦਾ ਵੀ 7 ਸਮੁੰਦਰ ਪਾਰ ਕਰਕੇ ਮੈਨੂੰ ਮਿਲੀਏ ਜਾ ਕੇ। ਤੇ ਆਪਾਂ ਗੁਰੂ ਦੀ ਧਰਤੀ ਤੇ ਆਏ ਆ, ਗੁਰੂ ਦੀ ਧਰਤੀ ਤੋਂ ਬੇਵਕੂਫ ਹੋ ਕੇ ਨਹੀਂ ਜਾਣਾ, ਗੁਰੂ ਦੀ ਧਰਤੀ ਤੋਂ ਗੁਰੂ ਵੱਲ ਪਿੱਠ ਕਰਕੇ ਨਹੀਂ ਮੁੜਨਾ, ਗੁਰੂ ਦੀ ਧਰਤੀ ਤੋਂ ਸਿੰਘ ਸੱਜ ਕੇ ਮੁੜਨਾ, ਤੇ ਸਿੰਘਾਂ ਤੇ ਸਦਾ ਗੁਰੂ ਦਾ ਪਹਿਰਾ, ਸ਼ਹੀਦਾਂ ਦਾ ਪਹਿਰਾ ਵੀ ਸਿੰਘਾਂ ਤੇ। ਸੋ ਇਹ ਬੇਨਤੀ ਕਬੂਲ ਕਰੋ। ਹੁਣ ਤੁਸੀਂ ਜਥੇ 'ਚ ਹੋ ਜਾਓ ਸ਼ਾਮਲ। ਜਿਹਦੇ ਕੋਲ ਸਿੰਘ ਕੋਲ ਕਕਾਰ ਨਹੀਂ ਹੈਗੇ ਉਹ ਵੀ ਆ ਜਾਏ, ਉਹਨੂੰ ਕਕਾਰ ਭੇਟ ਕਰ ਦੇਣਗੇ। ਸਟੇਜ ਤੇ ਕਕਾਰ ਪਿਆ, ਆ ਜਾਓ, ਤੇ ਆ ਕੇ ਮੇਰਾ ਵੀਰ ਚਲੋ ਸਿਰ ਦਈਏ ਗੁਰੂ ਨੂੰ। ਬਹੁਤ ਅਸੀਂ ਭਟਕਣਾ ਜੀਵਨ ਦੀ ਵੇਖ ਲਈ ਹੈ, ਇਹ 'ਚੋਂ ਹੋਰ ਕੁਛ ਨਹੀਂ ਨਿਕਲਣਾ, ਪਦਾਰਥ ਦੇ ਵਿੱਚੋਂ ਕੁਛ ਨਹੀਂ ਤੁਹਾਨੂੰ ਮਿਲਣਾ। ਕੋਈ ਨਵੀਂ ਚੀਜ਼ ਖਰੀਦੋ 10 ਦਿਨਾਂ ਬਾਅਦ ਪੁਰਾਣੀ ਹੋ ਜਾਂਦੀ, ਕੋਈ ਨਵਾਂ ਰਿਸ਼ਤਾ ਬਣਾਓ 10 ਦਿਨਾਂ ਬਾਅਦ ਪੁਰਾਣਾ ਹੋ ਜਾਂਦਾ। ਗੁਰੂ ਦਾ ਪ੍ਰੇਮ, ਗੁਰੂ ਦੇ ਨਾਲ ਪ੍ਰੇਮ ਇੱਕ ਐਸਾ ਰਿਸ਼ਤਾ ਹੈ ਸਿੱਖ ਦਾ, ਜਿਹੜਾ ਦਿਨੋਂ ਦਿਨ ਵੱਧਦਾ, ਕਦੇ ਘਟਦਾ ਨਹੀਂ। ਸੰਸਾਰ ਦੀ ਹਰ ਚੀਜ਼ ਘਟਦੀ ਹੈ, ਨਾਸ਼ਮਾਨ ਹੈ, ਖਤਮ ਹੋ ਰਹੀ ਹੈ, ਇਹ ਧਰਤੀਆਂ ਬ੍ਰਹਮੰਡ ਸ੍ਰਿਸ਼ਟੀਆਂ ਖਤਮ ਹੋਣ ਦੇ ਨਾਲ ਤੁਰ ਪਈਆਂ ਨੇ, ਪਰ ਗੁਰੂ ਦਾ ਪ੍ਰੇਮ ਸਿੱਖ ਦਾ ਜਿਹੜਾ ਹੈ ਉਹ ਸਦੀਵ ਕਾਲ ਤੱਕ ਵੱਧਦਾ ਜਾਣਾ, ਉਹ ਜੁਗੋ ਜੁਗ ਉਹਨੇ ਵੱਧਦਾ ਹੀ ਜਾਣਾ, ਕਦੇ ਘਟਣਾ ਨਹੀਂ। ਸ਼ਰਤ ਇਹ ਹੈ ਕਿ ਗੁਰੂ ਦੇ ਹੁਕਮ 'ਚੋਂ 1 ਇੰਚ ਵੀ ਬਾਹਰ ਨਹੀਂ ਹੋਣਾ ਸਿੱਖ ਨੇ ਕਦੇ। ਜੇ ਉਹਦੇ ਭਾਣੇ 'ਚੋਂ ਬਾਹਰ ਨਹੀਂ ਹੋਣਾ, ਜੇ ਉਹਦਾ ਭਾਣਾ ਕਹਿੰਦਾ ਕਿ ਤੁਸੀਂ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਤੇ ਤੁਸੀਂ ਉਹਦਾ ਭਾਣਾ ਮੰਨੋ।
ਜੇ ਉਹਦਾ ਭਾਣਾ ਕਹਿੰਦਾ ਕਿ ਤੁਹਾਡਾ ਸੀਸ ਉਹਦੇ ਚਰਨਾਂ 'ਚ ਜਾਵੇ ਤਾਂ ਤੁਸੀਂ ਮੰਨਣਾ ਹੈ। ਜੇ ਉਹਦਾ ਭਾਣਾ ਕਹਿੰਦਾ ਵੀ ਤੁਹਾਡਾ ਸੀਸ ਦਿੱਲੀ ਦੀ ਹਕੂਮਤ ਦੇ ਖਿਲਾਫ ਗੁਰੂ ਕਿਤੇ ਲਿਖੇ ਲਾ ਦੇਵੇ ਤਾਂ ਉਹਦਾ ਭਾਣਾ ਮੰਨਦਾ। ਸੋ ਇਹ ਮੇਰੀ ਬੇਨਤੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਕਰਨੀ ਹੈ। ਕਈ ਇੱਥੇ ਕਹਿ ਰਹੇ ਵੀ ਅਸੀਂ ਚੂਲਾ ਛਕਣਾ ਹੈ। ਦੇਖੋ ਗੁਰੂ ਨੇ ਸੀਸ ਮੰਗਿਆ, ਤੁਸੀਂ ਕਹੋ ਵੀ ਅਸੀਂ ਗੁਰੂ ਨੂੰ ਚੀਚੀ ਵੱਢ ਕੇ ਦੇ ਦੇਣੀ ਹੈ। ਕੋਈ ਕਹੇ ਮੈਂ ਬਾਂਹ ਵੱਢ ਕੇ ਦੇ ਦੇਣਾ। ਜਦੋਂ ਮੰਗਿਆ ਹੀ ਸੀਸ ਹੈ ਤੇ ਗਾੜੀ ਚੂਲਾ ਕੀ ਹੁੰਦਾ? ਚੂਲਾ ਨਹੀਂ ਛਕੀਦਾ ਹੁੰਦਾ, ਅੰਮ੍ਰਿਤ ਪੂਰਾ ਛਕੀਦਾ। ਗੁਰੂ ਨੂੰ ਜੇ ਗੁਰੂ ਅੱਗੇ ਮਿਟਣਾ ਹੈ ਤਾਂ ਪੂਰੇ ਮਿਟੋ। ਇਹ ਨਹੀਂ ਵੀ ਲੰਮੇ ਪੈ ਕੇ ਨਾਟਕ ਜੇ ਕਰਕੇ ਉਠਾਏ ਕੋਈ ਬਸ ਅਸੀਂ ਖਾਣਾ ਪੂਰਤੀ ਕਰਨੀ, ਇਹਦਾ ਨਹੀਂ ਕੰਮ ਕਰਨਾ। ਚੂਲੇ ਦੀ ਕੋਈ ਮਰਿਆਦਾ ਨਹੀਂ। ਮਰਿਆਦਾ ਖੰਡੇ ਬਾਟੇ ਦੀ ਪਹੁਲ ਦੀ ਪੂਰੀ ਹੈ, ਉਹ ਪੂਰੀ ਖੰਡੇ ਬਾਟੇ ਦੀ ਪਹੁਲ ਛਕਣੀ। ਠੀਕ ਹੈ, ਤਿਆਰੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਟੇਜ ਵਾਲੇ ਵੀਰਾਂ ਨੂੰ ਬੇਨਤੀ ਹੈ ਥੋੜਾ ਸਾਈਡ ਤੇ ਹੋ ਜਾਓ, ਕਿਉਂਕਿ ਤੁਸੀਂ ਅੰਮ੍ਰਿਤ ਛਕਣ ਆਏ ਆ। ਤੇ ਸੁਰ ਸਿੰਘ ਵਾਲੇ ਬਾਬਾ ਜੀ ਜਿਹੜੇ ਸੰਪਰਦਾਇ ਵਿਧੀ ਚੰਦ ਜੀ ਦੀ ਸੰਪਰਦਾ ਦੇ ਵਾਰਸ ਆ, ਉਹਨਾਂ ਨੇ ਖੁਸ਼ ਹੋ ਕੇ ਭਾਈ ਸਾਹਿਬ ਦਾ ਸਨਮਾਨ ਭੇਜਿਆ ਹੈ ਇਸ ਤਖਤ ਤੇ। ਉਹਨਾਂ ਨੂੰ ਜੀ ਸੁਰ ਸਿੰਘ ਵਾਲਿਆਂ ਨੇ ਸਨਮਾਨ ਭੇਜਿਆ ਹੈ। ਬੇਨਤੀ ਇਹ ਹੈ ਕਿ ਜਿਹੜੇ ਅੰਮ੍ਰਿਤ ਭਾਗੀ ਇੱਧਰ ਵੀ ਸਾਈਡ ਹਜੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉੱਠ ਕੇ ਉਹ ਸਾਹਮਣੇ ਕਤਾਰ ਦੇ ਵਿੱਚ ਚਲੇ ਜਾਓ ਜਿਨ੍ਹਾਂ ਨੇ ਅੰਮ੍ਰਿਤ ਛਕਣਾ। ਜਿਹੜੇ ਸੁਰ ਸਿੰਘ ਤੋਂ ਸਿੰਘ ਆਏ ਆ, ਬਾਬਾ ਜੀ ਨੇ ਸਨਮਾਨ ਭੇਜਿਆ। ਸਾਰੇ ਸਿੰਘ ਬੋਲੇ ਸੋ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਹਰ ਵਾਰ ਸਾਡਾ ਸਾਥ ਦਿੱਤਾ ਹੈ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਇਸੇ ਭਾਈ ਸਾਹਿਬ ਸਾਥ ਦੇਣਾ। ਜਿਨ੍ਹਾਂ ਵੀਰਾਂ ਦਾ ਅਜੇ ਮਨ ਨਹੀਂ ਬਣਿਆ, ਮਨ ਬਣਾ ਲਓ। ਮਨ ਬਣਨਾ ਵੀ ਇਸੇ ਅਸਥਾਨ ਤੇ ਆ। ਜੇ ਇਸ ਅਸਥਾਨ ਤੋਂ ਖੁੰਝ ਗਏ ਤੇ ਫਿਰ ਤੁਸੀਂ ਕਿਹੜੇ ਖਾਲਸਾ ਰਾਜ ਦਾ ਦਾਅਵਾ ਕਰੋਗੇ? ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ, ਆਪ ਅੰਮ੍ਰਿਤ ਛਕ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਪੰਜਾਬ ਭੇਜਿਆ ਸੀ ਕਿਉਂਕਿ ਫੇਰ ਖਾਲਸਾ ਰਾਜ ਮਿਲਿਆ ਸੀ। ਤੇ ਜੇ ਤੁਸੀਂ ਅੱਜ ਪਹੁੰਚ ਗਏ ਤੇ ਫਿਰ ਖਾਲਸਾ ਰਾਜ ਆਪਾਂ ਕਿਵੇਂ ਲਵਾਂਗੇ ਜੇ ਅੰਮ੍ਰਿਤਧਾਰੀ ਨਾ ਹੋਏ? ਸੋ ਗੁਰੂ ਦੇ ਬਚਨ ਨੂੰ ਮੰਨੋ। ਵਾਰ-ਵਾਰ ਗੁਰੂ ਬੇਨਤੀ ਕਰ ਰਿਹਾ ਹੈ। ਗੁਰੂ ਦਾ ਵੈਸੇ ਹੁਕਮ ਆ, ਪਰ ਭਾਈ ਸਾਹਿਬ ਬੇਨਤੀ ਕਰ ਰਹੇ ਆ। ਤੇ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਸਰੀਰਕ ਰੂਪ ਵਿੱਚ ਬੇਨਤੀ ਕਰਕੇ ਗਏ ਸੀਗੇ। ਫਿਰ ਉਹਨਾਂ ਤੋਂ ਇਲਾਵਾ ਸੰਘਰਸ਼ ਚੱਲਿਆ, ਉਹਨਾਂ ਨੇ ਬੇਨਤੀਆਂ ਕੀਤੀਆਂ ਤੇ ਹੁਣ ਆਪ ਜੀ ਨੂੰ ਬੇਨਤੀ ਕਰਦੇ ਆ। ਇਹ ਵੀ ਇੱਕ ਸੰਘਰਸ਼ ਆ। ਦੂਜੀ ਬੇਨਤੀ, ਅੱਜ 25 ਸਤੰਬਰ ਆ। ਅੱਜ ਦੇ ਦਿਨ ਬਾਈ ਦੀਪ ਸਿੱਧੂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਦੇ ਦਿਨ ਹੀ ਇਹ ਅਚਨਚੇਤ ਗੱਲ ਹੋਈ ਆ। ਗੁਰੂ ਦਾ ਵਰਤਾਰਾ ਵਰਤਿਆ ਹੈ ਕਿ ਅੱਜ ਦੇ ਦਿਨ ਹੀ ਭਾਈ ਅਮਰਤਪਾਲ ਸਿੰਘ ਜੀ 25 ਸਤੰਬਰ ਨੂੰ ਅੰਮ੍ਰਿਤ ਛਕ ਰਹੇ ਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸੰਘਰਸ਼ ਬਾਈ ਦੀਪ ਸਿੱਧੂ ਛੱਡ ਕੇ ਗਿਆ ਸੀ, ਅੰਮ੍ਰਿਤ ਛਕਣ ਦੀ ਉਹਦੇ ਮਨ ਦੇ ਵਿੱਚ ਇੱਛਾ ਸੀ, ਉਹ ਇੱਛਾ ਅੱਜ ਭਾਈ ਸਾਹਿਬ ਦੀ ਪੂਰੀ ਹੋ ਰਹੀ ਆ। ਸਮਝ ਲਓ ਕਿ ਅੱਜ ਧਰਮ ਯੁੱਧ ਦਾ ਮੋਰਚਾ ਇਸ ਸਥਾਨ ਤੋਂ ਲੱਗ ਚੁੱਕਿਆ ਹੈ। ਇਹ ਧਰਮ ਯੁੱਧ ਤਾਂ ਬਣੂਗਾ ਜੇ ਆਪਾਂ ਗੁਰੂ ਵਾਲੇ ਬਣਾਂਗੇ ਤੇ ਆਪਣੇ ਧਰਮ ਤੇ ਖੜਾਂਗੇ। ਸੋ ਹੁਣੇ ਫੈਸਲਾ ਕਰ ਲਓ, ਦੁਚਿੱਤੀ ਦੇ ਵਿੱਚ ਨਾ ਪਿਓ। ਘਰ-ਬਾਰ ਛੱਡ ਕੇ ਕੱਲ੍ਹ ਦੇ ਤੁਸੀਂ ਆਏ ਆ ਤੇ ਇਹ ਗੁਰੂ ਦੀ ਕਿਰਪਾ ਹੈ ਕਿ ਤੁਸੀਂ 24 ਘੰਟੇ ਗੁਰੂ ਦੇ ਦਰ ਤੇ ਗੋਦ ਦੇ ਵਿੱਚ ਬੈਠੇ ਹੋ। ਸ਼ਾਇਦ ਕਦੇ ਤੁਸੀਂ ਆਏ ਹੋਵੋਗੇ, ਦਰਸ਼ਨ ਮੇਲੇ ਕਰਕੇ ਚਲੇ ਗਏ ਹੋਵੋਗੇ। ਸੋ ਬੇਨਤੀ ਆ ਕਿ ਜਿਨ੍ਹਾਂ ਸਿੰਘਾਂ ਨੇ ਅੰਮ੍ਰਿਤ ਛਕਣਾ ਉਹ ਉੱਠ ਕੇ ਚਲੇ ਜਾਓ। ਬਾਕੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤ ਛਕਣ ਵਾਲਿਆਂ ਤੋਂ ਇਲਾਵਾ ਕੋਈ ਵੀ ਸਿੰਘ ਉੱਠ ਕੇ ਉੱਧਰ ਨਾ ਜਾਵੇ। ਕੋਈ ਵੀ ਸਿੰਘ ਆਪਣੀ ਜਗ੍ਹਾ ਤੋਂ ਨਾ ਉੱਠੇ। ਇਹ ਬੇਨਤੀ ਆ, ਉਹਨੂੰ ਗੁਰੂ ਦਾ ਵਾਸਤਾ ਹੈ ਜਿਹੜਾ ਆਪਣੀ ਜਗ੍ਹਾ ਤੋਂ ਉੱਠੇਗਾ। ਜਥੇ ਨੂੰ ਤੋੜਨਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਆ, ਉਹਨਾਂ ਟਾਈਮ ਤੁਸੀਂ ਮਨ ਬਣਾਓ ਤੇ ਮਹਾਂਪੁਰਖਾਂ ਦਾ ਧਿਆਨ ਕਰੋ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਉਹ ਇੱਕ ਧਾਰਨਾ ਪੜ੍ਹਦੇ ਸੀ, ਉਸ ਧਾਰਨਾ ਨੂੰ ਅੱਜ ਸੱਚ ਕਰਕੇ ਦਿਖਾ ਦਿਓ। ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ, ਦਿੱਤਿਆ ਬਾਜ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਜ ਨੀ ਰਹਿਣਾ।
ਬੰਦਗੀ ਕੇਵਲ ਭੋਰਿਆਂ 'ਚ ਬੈਠ ਕੇ ਨਹੀਂ ਹੁੰਦੀ। ਤੁਸੀਂ ਇੱਥੇ ਗੁਰੂ ਵਾਸਤੇ ਸਮਾਂ ਕੱਢਿਆ ਏ, ਇਹ ਵੀ ਤੁਹਾਡੀ ਬਹੁਤ ਵੱਡੀ ਬੰਦਗੀ ਆ। ਜਿਨ੍ਹਾਂ ਦਾ ਮਨ ਨਹੀਂ ਬਣਿਆ, ਮਨ ਬਣਾ ਲਓ, ਜ਼ਬਰਦਸਤੀ ਕਿਸੇ ਨਾਲ ਨਹੀਂ, ਕਿਉਂਕਿ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ। ਸਾਡੇ ਤਾਂ ਇਹ ਕੰਮ ਆ ਕੇ ਪ੍ਰਚਾਰ ਕਰਨਾ, ਪਰ ਪੰਜ ਪਿਆਰਿਆਂ ਨੇ ਕਹਿਣਾ ਹੈ ਕਿ ਜੇ ਗੁਰੂ ਸੀਸ ਦੇਣਾ ਤੇ ਇੱਥੇ ਬੈਠ ਜਾਓ, ਜੇ ਮਨ ਨਹੀਂ ਕਰਦਾ ਤਾਂ ਬਾਹਰ ਚਲੇ ਜਾਓ, ਜ਼ਬਰਦਸਤੀ ਕਿਸੇ ਨਾਲ ਨਹੀਂ। ਸੋ ਬੇਨਤੀ ਆ ਕਿ ਜਿਨ੍ਹਾਂ ਨੇ ਕੋਈ ਪ੍ਰਸ਼ਾਦਾ ਪਾਣੀ ਛਕਣਾ, ਉਹ ਪ੍ਰਸ਼ਾਦਾ ਪਾਣੀ ਵੀ ਛਕ ਲਓ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ ਉੱਥੇ ਭਾਈ ਸਾਹਿਬ ਦੇ ਨਾਲ ਜਥੇ ਵਿੱਚ ਰਵਾਨਾ ਹੋ ਜਾਓ। ਭਾਈ ਸਾਹਿਬ ਨੇ ਵੀ ਅੰਮ੍ਰਿਤ ਛਕਣਾ ਹੈ। ਸੋ ਇਸ ਕਰਕੇ ਬੇਨਤੀ ਆ ਕਿ ਜਿਹੜੇ ਦੂਰੋਂ ਨੇੜੇ ਛਕ ਆ ਰਹੇ ਆ, ਇਹਨਾਂ ਦੇ ਨਾਮ ਨਹੀਂ ਲਿਖਾਏ, ਉਹ ਵੀ ਲਿਖਾ ਦਿਓ। ਜਿਨ੍ਹਾਂ ਕੋਲ ਕਕਾਰ ਨਹੀਂ ਹੈਗੇ ਉਹ ਵੀ ਇੱਥੋਂ ਕਕਾਰ ਲੈ ਲਓ। ਖੱਬੇ ਹੱਥ ਸਟੇਜ ਲੱਗੀ ਹੋਈ ਆ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਜੇ ਤੁਹਾਡਾ ਵੀ ਮਨ ਬਣ ਗਿਆ ਵੇਖ ਕੇ, ਕੁਛ ਨਹੀਂ ਹੁੰਦਾ, ਸ਼੍ਰੀ ਸਾਹਿਬ ਆਉਣ ਤੋਂ ਕੋਈ ਨਹੀਂ ਰੋਕਦਾ। ਜੇ ਤੁਹਾਡਾ ਚਿਹਰਾ ਮੋਹਰਾ ਸਾਡੇ ਵਰਗਾ ਹੋਊਗਾ ਤੇ ਤੁਹਾਡੇ ਚੈਨਲ ਵਾਲੇ ਵੀ ਕਹਿਣਗੇ ਵੀ ਯਾਰ ਤੇਰਾ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਤੁਸੀਂ ਵੀ ਮਨ ਬਣਾ ਲਓ ਤੇ ਤੁਸੀਂ ਇਹ ਨਾ ਸੋਚਿਆ ਕਰੋ ਕਿ ਜੇ ਅਸੀਂ ਜ਼ਿੰਦਗੀ 'ਚ ਕੰਮ ਕਰਦੇ ਹਾਂ ਤੇ ਅਸੀਂ ਕੋਈ ਵੱਖਰੇ ਹਾਂ, ਪਰ ਤੁਸੀਂ ਸਾਡੇ ਭਰਾ ਹੈ। ਤੇ ਅਸੀਂ ਤੁਹਾਡੇ ਚੈਨਲ ਵਾਲਿਆਂ ਨੂੰ ਇੱਥੇ ਬੇਨਤੀ ਕਰ ਦਿੰਦੇ ਹਾਂ, ਜਿਹੜੇ ਤੁਹਾਡੇ ਚੈਨਲਾਂ ਦੇ ਹੈਡ ਆ, ਵੀ ਭਾਈ ਜੇ ਕੋਈ ਸਾਡਾ ਗੁਰਮੁਖ ਪਿਆਰਾ ਮੀਡੀਆ ਵਾਲਾ ਵੀਰ ਅੰਮ੍ਰਿਤ ਛਕਣਾ ਚਾਹੁੰਦਾ ਤੇ ਉਹਨੂੰ ਅੰਮ੍ਰਿਤ ਜ਼ਰੂਰ ਛਕਾਇਓ। ਇਹ ਤੁਹਾਡੇ ਵੀ ਵੱਡੇ ਪੁੰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਆਪਾਂ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਬੜੇ ਭਾਗਾਂ ਵਾਲੇ ਹੋ ਜੋ ਅੱਜ ਵੀਰ ਅੰਮ੍ਰਿਤਪਾਲ ਦੇ ਸਨੇਹ ਦੇ ਧੰਨ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਇਹ ਸੰਤਾਂ ਦੇ ਦਰਸ਼ਨ ਕਰਨ ਲਈ ਸਾਰੀ ਸੰਗਤ ਇਸ ਸਥਾਨ ਤੇ ਪੁੱਜੀ ਹੈ, ਦੀਵਾਨ ਹਾਲ ਵਿੱਚ ਬੈਠੀ ਹੈ। ਸੋ ਧੰਨ ਭਾਗ ਹੈ ਜੀ, ਆਇਆਂ ਨੂੰ ਬੜੇ ਵੱਡੇ ਭਾਗ ਨੇ ਜਿਹੜੇ ਇਸ ਧਰਤੀ ਤੇ ਆਣ ਕੇ ਦਰਸ਼ਨ ਕਰਨੇ ਨੇ। ਸੋ ਇੱਕ ਆਪਾਂ ਸ਼ਬਦ ਪੜ੍ਹਨਾ ਹੈ, ਆਪ ਸਾਰੀ ਸੰਗਤ ਮਗਰ ਮਗਰ ਜ਼ਰੂਰ ਬੋਲਿਓ, ਬੇਨਤੀ ਆ ਜ਼ਰੂਰੀ। ਉਹ ਜੀ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਛੱਡ ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਛੱਡ ਦਿੱਤਿਆਂ ਬਾਜ ਨਹੀਂ ਰਹਿਣਾ। ਬੋਲੋ ਜੀ, ਸਿੰਘ ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਗਗਨ ਤਮਾਮਾ ਬਾਜਿਓ, ਗਗਨ ਤਮਾਮਾ ਬਾਜਿਓ, ਜੀ ਗਗਨ
ਸਾਡੇ ਕੋਲ ਗਿਆਨੀ ਗੁਰਮੀਤ ਸਿੰਘ ਵੀ ਪਹੁੰਚ ਚੁੱਕੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤੁਸੀਂ ਵੀ ਆ ਜਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ, ਗੁਰੂ ਦੇ ਨਾਮ ਤੇ ਜੁੜੇ ਹੋਈਏ, ਉਹਨੂੰ ਸੰਗਤ ਕਹਿੰਦੇ ਆ। ਆਪਾਂ ਸਾਰੇ ਸੰਗਤੀ ਰੂਪ 'ਚ ਬੈਠੇ ਹੋਏ ਹਾਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਲਾ ਵਰਤ ਰਹੀ ਹੈ ਕਿ ਅੰਮ੍ਰਿਤ ਲਾਗੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੰਮ੍ਰਿਤ ਛਕਣ ਦੇ ਲਈ ਲਗਾਤਾਰ ਤੱਕ ਹਿੱਸਾ ਵੱਲ ਜਾ ਰਿਹਾ ਹੈ। ਇੱਥੇ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸਾਂ ਉਹ ਇਹ ਆ ਕਿ ਜਿਹੜੀ ਰਾਜਸੀ ਤਾਕਤ ਹੈ, ਜਿਹੜੇ ਜੇ ਤੁਸੀਂ ਚੇਤਾ ਕਰੋ ਜਿਹੜੀ ਨਾਲ ਦੀ ਗੱਲ ਕਰਕੇ ਖੜੇ ਹਾਂ ਕਿ ਜਿਹੜੀ ਪੋਲੀਟੀਕਲ ਪਾਵਰ ਹੈ ਉਹਦੇ ਨਾਲ ਹੀ ਧਰਮ ਸੁਰੱਖਿਅਤ ਰਹਿੰਦੇ। ਆਪਾਂ ਵਾਰ-ਵਾਰ ਸਤਿਗੁਰ ਦਾ ਬਚਨ ਦੁਹਰਾਉਂਦੇ ਹਾਂ ਕਿ ਰਾਜ ਤੋਂ ਬਿਨਾਂ ਧਰਮ ਸੁਰੱਖਿਅਤ ਨਹੀਂ ਰਹਿੰਦੇ। ਜੇ ਤੁਹਾਡਾ ਰਾਜ ਨਹੀਂ ਤਾਂ ਫਿਰ ਤੁਹਾਡਾ ਧਰਮ ਜਿਹੜਾ ਵਾ ਉਹਦੇ ਵਿੱਚ ਵੇਖ ਰਹੇ ਹੋ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ ਹਮਲੇ ਹੋ ਰਹੇ। ਇਹ ਹਮਲੇ ਕਿਵੇਂ ਰੁਕਦੇ ਆ? ਪੂਰੀ ਤਰ੍ਹਾਂ ਇਹ ਉਦੋਂ ਹੀ ਰੁਕਦੇ ਆ ਜਦੋਂ ਸਾਡਾ ਆਪਣਾ ਰਾਜ ਭਾਗ ਹੋ ਗਿਆ। ਇਸ ਤੋਂ ਪਹਿਲਾਂ ਅਸੀਂ ਭਾਰਤੀ ਅਦਾਲਤਾਂ ਦੀ ਟੇਕ ਨਹੀਂ ਰੱਖ ਸਕਦੇ। ਇਹ ਕਹੀਏ ਕਿ ਥਾਣੇ ਵਿਚਾਰੇ ਸਾਨੂੰ ਇਨਸਾਫ ਦੇ ਦੇਣਗੇ, ਨਹੀਂ। ਭਾਈ ਜੀ ਜੇ ਇਹ ਗੱਲ ਹੋਵੇ ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਹਮਲੇ ਕੀਤੇ, ਜਿਹਨੂੰ ਅਸੀਂ ਬੇਅਦਬੀ ਕਹਿੰਦੇ ਹਾਂ, ਡੇਰਾ ਸਿਰਸਾ ਜਿਹੜਾ ਜਿਹਦਾ ਮੁਖੀ ਬਹੁਤ ਹੀ ਬਦਨੂਮੇ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਬੰਦ ਹੈ, ਉਸ ਦੇ ਜਿਹੜੇ ਚੇਲਿਆਂ ਨੇ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸੁਰੱਖਿਆ ਜਿਹੜੀ ਹੈ ਸਰਕਾਰ ਦੇ ਰਹੀ। ਜਦੋਂ ਇਹ ਕੁਝ ਵਾਪਰ ਰਿਹਾ ਹੋਵੇ ਫਿਰ ਅਸੀਂ ਕਿਵੇਂ ਨਾ ਕਹੀਏ ਕਿ ਬੇਅਦਬੀਆਂ ਕਰਵਾਉਣ ਦੇ ਵਿੱਚ ਸਰਕਾਰ ਨਹੀਂ ਸ਼ਾਮਲ। ਸੋ ਇਹ ਜਿਹੜਾ ਤੁਸੀਂ ਜਥੇਬੰਦਕ ਹੋਵੋਗੇ, ਇੰਜ ਸੰਗਤ 'ਚ ਬੈਠੋਗੇ, ਫਿਰ ਤੁਹਾਨੂੰ ਸਾਰੀਆਂ ਗੱਲਾਂ ਦੀ ਕਲੈਰਿਟੀ ਆਊਗੀ, ਤੁਹਾਨੂੰ ਸਾਰੀ ਗੱਲਾਂ ਦੀ ਸਮਝ ਲੱਗੂਗੀ ਕਿ ਤੁਹਾਡੇ ਨਾਲ ਵਾਪਰ ਕੀ ਰਿਹਾ। ਕਿਉਂਕਿ ਜਿੰਨਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਉਹ ਤੋਂ ਵੱਡੀ ਸਮਝ ਪੈਦਾ ਹੋ ਜੇ ਤਾਂ ਫਿਰ ਨੁਕਸਾਨ ਰੁਕਿਆ ਕਰਦੇ ਆ। ਤੇ ਜੇ ਸਾਨੂੰ ਸਮਝ ਨਾ ਹੋਵੇ ਕਿ ਸਾਡੇ ਨਾਲ ਹੋ ਕੀ ਰਿਹਾ, ਹੁਣ ਇੱਥੇ ਬਹੁਤ ਹੀ ਪੁੱਠਾ ਜਿਹਾ ਚਰਨ ਚੱਲਿਆ ਹੋਇਆ, ਜਿਹੜਾ ਤੁਹਾਨੂੰ ਜਾਗਰੂਕ ਕਰੇ, ਜਿਹੜਾ ਤੁਹਾਨੂੰ ਜਗਾਵੇ, ਉਹਨੂੰ ਆਪਣੇ ਬੰਦੇ ਕਹਿਣ ਲਈ
ਦੁਸ਼ਮਣ ਤੁਹਾਨੂੰ ਕਿਉਂ ਜਗਾਊਗਾ? ਦੁਸ਼ਮਣ ਤੁਹਾਡੇ 'ਚ ਆਪਣਾ ਬੰਦਾ ਭੇਜ ਕੇ ਕਿਉਂ ਜਗਾਊਗਾ? ਸਾਡਾ ਜਾਗਣਾ ਦੁਸ਼ਮਣ ਦੇ ਲਈ, ਦੁਸ਼ਮਣ ਤਾਕਤਾਂ ਲਈ, ਗੁਰੂ ਪੰਥ ਦੀਆਂ ਦੋਖੀ ਤਾਕਤਾਂ ਦੇ ਲਈ ਖਤਰਨਾਕ ਹੈ। ਆਪਾਂ ਵੇਖ ਰਹੇ ਹਾਂ ਕਿ ਕੱਲ ਤੋਂ ਹੀ ਜਿਹੜੀਆਂ ਭਾਰਤੀ ਖੂਫੀਆ ਏਜੰਸੀਆਂ ਨੇ ਸਰਗਰਮੀ ਦੇ ਨਾਲ ਨੋਟ ਕਰ ਰਹੀਆਂ ਕਿ ਇਸ ਪੰਥ ਦੀ ਸਟੇਜ ਤੋਂ ਕਿਹੜੀ ਆਵਾਜ਼ ਜਾ ਰਹੀ ਹੈ। ਬਕੌਲ ਸੰਤ ਜਰਨੈਲ ਸਿੰਘ ਜੀ ਕਹਿੰਦੇ ਕਿ ਤੁਸੀਂ ਉਸ ਗੱਲ ਦੀ ਸੂਹ ਕਰਨ ਆਓ ਜਿੱਥੇ ਅੰਦਰ ਹੋਰ ਤੇ ਬਾਹਰ ਗੱਲ ਕੋਈ ਹੋਰ ਕਹਿਣੀ ਹੋਵੇ। ਇੱਥੇ ਗੱਲ ਤਾਂ ਚੱਲ ਰਹੀ ਆ ਕਿ ਭਾਈ ਅਮਰਪਾਲ ਸਿੰਘ ਬਾਹਰ ਆਉਂਦੇ ਆ, ਉਹ ਤੁਹਾਨੂੰ ਕਹਿੰਦੇ ਆ ਭਾਈ ਜੀ ਮਨ ਬਣਾਓ ਤੇ ਆਪਾਂ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਬਖਸ਼ੀ ਹੋਈ ਠੰਡੇ ਬਾਟੇ ਦੀ ਪਹੁਲ ਛਕ ਕੇ ਅੰਮ੍ਰਿਤਧਾਰੀ ਹੋ ਜਾਈਏ। ਇਸ ਗੱਲ ਦੀ ਕੋਈ ਸੂਹ ਲੈਣ ਆਵੇ, ਉਹ ਗੱਲ ਸਮਝ ਤੋਂ ਸਾਡੇ ਵੀ ਬਾਹਰ ਹੈ, ਕਿਉਂਕਿ ਗੁਰੂ ਦੇ ਜਹਾਜ਼ੇ ਚੜ੍ਹਨ ਆਏ ਹੋਏ ਸੀ। ਇਸ ਜਹਾਜ਼ੇ ਚੜ੍ਹ ਕੇ ਤੁਸੀਂ ਡੁੱਬਣਾ ਕਦੇ ਨਹੀਂ। ਜਿਹੜੇ ਕੋਈ ਅਨਮਤੀਆਂ ਦੇ ਡੇਰੇ ਜਾਂਦੇ ਆ, ਆਪਣੀ ਸ਼ਰਧਾ ਬੰਦੇ ਦੇ ਅੰਦਰ ਸ਼ਰਧਾ ਹੁੰਦੀ ਆ, ਉਸ ਸ਼ਰਧਾ ਨੂੰ ਜੇ ਈਸਾਈ ਡੇਰਾਵਾਦ ਵਰਤ ਲਵੇ, ਉਹ ਫਿਰ ਪਖੰਡ ਕਰਦੇ ਆ। ਉਹ 'ਚ ਸ਼ੋਸ਼ਣ ਹੁੰਦਾ। ਸਭ ਤੋਂ ਪਹਿਲਾਂ ਸ਼ੋਸ਼ਣ ਪੈਸੇ ਦਾ ਹੁੰਦਾ, ਤੁਹਾਡੇ ਸਮੇਂ ਦਾ ਹੁੰਦਾ। ਤੁਸੀਂ ਜਾਓਗੇ, ਆਪਣਾ ਕਿਰਾਇਆ ਖਰਚ ਕੇ ਆਪਣਾ ਸਮਾਂ ਦਿਓਗੇ। ਹੁਣ ਜਿਹੜਾ ਵੀ ਕੋਈ ਬੰਦਾ ਉਹਨੇ ਕੋਈ ਦਿਹਾੜੀ ਲਾਉਣੀ ਆ, ਆਪਣਾ ਕੰਮਕਾਜ ਕਰਨਾ, ਉਹਦਾ ਉਹ ਵੀ ਨੁਕਸਾਨ ਹੋਣਾ, ਉਹ ਦਿਨ ਵੀ ਟੁੱਟਣਾ। ਉਸ ਤੋਂ ਬਾਅਦ ਅਗਲਾ ਸ਼ੋਸ਼ਣ ਇਹੋ ਜਿਹਾ ਕਿ ਉਹ ਗੱਲ ਕਰ ਲੈਣੀ ਚਾਹੀਦੀ। ਸਾਡੇ ਧੀਆਂ ਭੈਣਾਂ ਬੈਠੀਆਂ ਹੋਈਆਂ, ਇਹ ਨਕਲੀ ਡੇਰੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਰੋੜਦੇ ਆ। ਜੇ ਨਾ ਰੋੜਦੇ ਹੋਣ ਤੇ ਡੇਰਾ ਸਿਰਸਾ ਦੇ ਮੁਖੀ ਦੇ ਉੱਤੇ ਬਲਾਤਕਾਰ ਦੇ ਕੇਸ ਕਿਵੇਂ ਚੱਲ ਜਾਂਦਾ, ਉਹ 'ਚ ਉਹਨੂੰ ਸਜ਼ਾ ਕਿਵੇਂ ਮਿਲ ਜਾਂਦੀ। ਸੋ ਇਹਨਾਂ ਡੇਰਿਆਂ ਨੇ ਸਾਰੇ ਤਰੀਕਿਆਂ ਦਾ ਸ਼ੋਸ਼ਣ ਕਰਨਾ ਹੁੰਦਾ। ਉਹਨਾਂ ਦੀ ਆਦਤ ਹੈ, ਭੋਲੇ ਲੋਕ ਠੱਗੇ ਜਾਂਦੇ ਆ, ਇਹ ਕੁਛ ਵਾਪਰਦਾ। ਤੇ ਜਿਹੜੇ ਦਰ ਤੇ ਤੁਸੀਂ ਆਏ ਹੋ, ਇੱਥੋਂ ਜ਼ਿੰਦਗੀ ਮਿਲਦੀ ਆ, ਇੱਥੋਂ ਦਾਤਾਂ ਮਿਲਦੀਆਂ, ਇੱਥੋਂ ਦੁੱਖ ਕੱਟੇ ਜਾਂਦੇ ਆ। ਇੱਥੇ ਸਿੱਖ ਨੂੰ ਜੇ ਦੁੱਖ ਵੀ ਹੋਵੇ, ਉਹ ਭਾਣੇ 'ਚ ਰਹਿੰਦਾ, ਉਹ ਭਾਣੇ 'ਚ ਕਹਿੰਦਾ ਮਹਾਰਾਜ ਮੇਰੇ ਲਈ ਦੁੱਖ ਤੇ ਸੁੱਖ ਇੱਕੋ ਜਿਹਾ। ਨੌਵੇਂ ਪਾਤਸ਼ਾਹ ਨੇ ਆਪਣੀ ਬਾਣੀ ਸਰੋਗ ਮੱਲਾ ਨਾਵਾਂ ਦੇ ਵਿੱਚ ਵਾਰ-ਵਾਰ ਸਿੱਖਾਂ ਨੂੰ ਕਿਹਾ, ਸਾਡੇ ਲਈ ਮਹਾਰਾਜ ਨੇ ਬਾਣੀ ਰਚੀ ਆ, ਜਿਹੜੀ ਅਕਾਲੀ ਬਾਣੀ ਆ ਉਹ ਸਾਡੇ ਲਈ ਰਚੀ ਆ। ਸਤਿਗੁਰ ਨੇ ਮਹਾਰਾਜ ਨੇ ਕਿਹਾ ਕਿ ਸਿੱਖ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣਦਾ। ਇਹ ਅਵਸਥਾ ਬਹੁਤ ਉੱਚੀ, ਪਰ ਅਸੀਂ ਕੋਸ਼ਿਸ਼ ਤਾਂ ਕਰਨੀ ਹੈ ਨਾ। ਕੋਸ਼ਿਸ਼ ਤਾਂ ਕਰਾਂਗੇ ਜੇ ਸਾਨੂੰ ਪਤਾ ਹੋਊਗਾ। ਪਤਾ ਕਰਨ ਦੇ ਲਈ ਗੁਰੂ ਦੀ ਸ਼ਰਨ 'ਚ ਜਾਣਾ ਪੈਂਦਾ। ਸੋ ਜਿਹੜਾ ਨੇਮ ਮਹਾਰਾਜ ਨੇ ਇੰਨੇ ਸਮੇਂ ਦੇ ਵਿੱਚ ਸਦੀਆਂ ਦੀ ਘਾੜ ਕਮਾਈ ਸਾਡੀ ਝੋਲੀ ਪਾ ਦਿੱਤੀ, ਅੰਮ੍ਰਿਤ ਦਾ ਵਾਟਾ ਤਿਆਰ ਕੀਤਾ, ਇਸ ਮੁਬਾਰਕ ਧਰਤੀ ਦੇ ਉੱਤੇ ਕੀਤਾ, ਉੱਥੇ ਅੰਮ੍ਰਿਤ ਸੰਚਾਰ ਹੋ ਰਿਹਾ। ਭਾਈ ਅਮਰਪਾਲ ਸਿੰਘ ਵਾਰ-ਵਾਰ ਆ ਕੇ ਕਹਿੰਦੇ ਆ, ਜਿਹੜੇ ਨੌਜਵਾਨ ਜੱਗੂ ਤੱਕੀ 'ਚ ਆ ਕਿ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ, ਉਹਨਾਂ ਨੂੰ ਲਕੀਰ ਟੱਪਣੀ ਚਾਹੀਦੀ। ਕਿਉਂਕਿ ਮਨ ਨੂੰ ਜਦੋਂ ਅਸੀਂ ਪਾਪ ਕਰਦੇ ਹਾਂ, ਕੋਈ ਬੰਦਾ ਪਾਪ ਕਰਦਾ, ਦਿਲ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਭਾਈ ਤੂੰ ਪਾਪ ਨਾ ਕਰ। ਕੋਈ ਬੰਦਾ ਚੋਰੀ ਕਰਨ ਲੱਗਦਾ, ਦਿਲ ਇੱਕ ਵਾਰ ਡਰਾਉਂਦਾ ਵਾ ਬੰਦੇ ਨੂੰ ਕਿ ਭਾਈ ਤੂੰ ਚੋਰੀ ਨਾ ਕਰ। ਕੋਈ ਜਿਹੜਾ ਸ਼ਰਾਬ ਦੇ ਠੇਕੇ ਵੱਲ ਚਲ ਜਾਂਦਾ, ਉਸ ਨੂੰ ਪਤਾ ਹੁੰਦਾ ਕਿ ਨਸ਼ਾ ਕਰਕੇ ਬੁਰੀਆਂ ਆਦਤਾਂ ਹੋਣੀਆਂ, ਬੁਰੇ ਕੰਮ ਹੋਣੇ, ਉਸਨੇ ਡਿੱਗਣਾ ਨਸ਼ਾ ਕਰਕੇ, ਪਰ ਉਹ ਬੰਦਾ ਉਸ ਗੱਲ ਨੂੰ ਕੱਢ ਕੇ ਫਿਰ ਵੀ ਸ਼ਰਾਬ ਦੇ ਨਸ਼ੇ ਤੇ ਜਾਂਦਾ। ਸੋ ਇਸ ਤੋਂ ਅੱਗੇ ਅਸੀਂ ਉਸ ਦਿਲ ਦੀ ਆਵਾਜ਼ ਨੂੰ ਸੁਣਨਾ ਕਿ ਜਿਹੜੇ ਆਖਰ ਵਿੱਚ ਹੁਣ ਜਿਹੜੀ ਬੇਨਤੀ ਆਈ ਆ, ਉਹ ਇਹ ਆ ਕਿ ਅਜੇ ਵੀ ਕੋਈ ਪ੍ਰਾਣੀ ਰਹਿੰਦਾ ਹੋਵੇ ਤਾਂ ਉਹ ਕਿਰਪਾ ਕਰਕੇ ਉਸ ਹੱਥ ਮਹਾਰਾਜ ਦੇ ਜਹਾਜ਼ ਦੇ ਸਵਾਰ ਹੋਣ ਲਈ ਜ਼ਰੂਰ ਜਾਵੇ। ਇਹ ਬੜੀ ਕਰਮਾਂ ਦੇ ਨਾਲ ਇਹ ਦਾਤ ਮਿਲਦੀ ਆ। ਅਸੀਂ ਤੁਹਾਨੂੰ ਵਾਰ-ਵਾਰ ਪ੍ਰੇਰ ਰਹੇ ਹਾਂ। ਮੈਂ ਇਸ ਕਰਕੇ ਪ੍ਰੇਰ ਦਾ ਜੋਗਾ ਹੋਇਆ ਕਿ ਗੁਰੂ ਨੇ ਮੈਨੂੰ ਵੀ
ਸੋ ਅਸੀਂ ਜੇ ਖੁਦ ਤੁਸੀਂ ਅੰਮ੍ਰਿਤ ਛਕ ਲਓਗੇ, ਜਿਹਨੇ ਹਾਲੇ ਨਹੀਂ ਛਕਿਆ ਉਹ ਹੋਰਾਂ ਨੂੰ ਪ੍ਰੇਰ ਸਕੂਗਾ। ਸੋ ਮੈਂ ਇਹ ਕੁੱਲ ਜਿਹੜਾ ਕੁਛ ਚੱਲ ਰਿਹਾ, ਮੈਂ ਉਹ ਟੋਟੈਲਿਟੀ ਦੀ ਗੱਲ ਕਰ ਰਿਹਾ ਕਿ ਇੱਥੇ ਕਿਵੇਂ ਸ਼ੋਸ਼ਣ ਹੁੰਦੇ ਆ, ਕਿਵੇਂ ਲੋਕਾਂ ਨੂੰ ਵਰਤਿਆ ਜਾਂਦਾ। ਕੋਈ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਕੋਈ ਕਹਿੰਦਾ ਜੀ ਜੇ ਕੋਈ ਈਸਾਈਆਂ ਦੇ ਡੇਰੇ ਤੇ ਜਾਂਦਾ ਸਾਨੂੰ ਕੀ ਫਰਕ ਪੈਂਦਾ। ਉਹ ਕਹਿੰਦੇ ਜਿਹੜਾ ਕੱਚਾ ਪਹਿਲਾਂ ਜਾਵੇ ਸਾਨੂੰ ਕੀ ਹੈ। ਦੇਖਣ ਨੂੰ ਇਹ ਗੱਲ ਜਾਪਦੀ ਵੀ ਸਹੀ ਹੈ। ਬੰਦੇ ਇਹ ਸੋਚਦੇ ਆ ਜਿਹੜਾ ਗੁਰੂ ਦਾ ਨਾ ਹੋਇਆ ਕਿਸੇ ਹੋਰ ਦੇ ਚਲਾ ਗਿਆ ਤੇ ਚਲਾ ਗਿਆ। ਗੱਲ ਇਹ ਨਹੀਂ ਗੀ, ਗੱਲ ਇੱਥੇ ਨਹੀਂ ਰੁਕੀ। ਉਹਨਾਂ ਡੇਰਿਆਂ ਨੇ ਉਹਨਾਂ ਬੰਦਿਆਂ ਸਾਡਿਆਂ ਬੰਦਿਆਂ ਨੂੰ ਵੜ ਕੇ ਬੇਅਦਬੀਆਂ ਕਰਵਾਉਣੀਆਂ। ਜਿੱਥੇ ਪਖੰਡ ਹੋ ਰਿਹਾ ਹੋਵੇ, ਤੁਸੀਂ ਪਖੰਡ ਨੂੰ ਜਦੋਂ ਡੱਕਣ ਜਾਣਾ, ਉਹਨਾਂ ਬੰਦਿਆਂ ਨੂੰ ਕਿਵੇਂ ਡਾਂਗਾ ਫੜਾ ਲੈਣਗੇ। ਉਹ ਸਾਡੇ ਆਪਣੇ ਬੰਦੇ ਹੀ ਸਾਡੇ ਨਾਲ ਲੜਨੇ। ਸੋ ਇਸ ਕਰਕੇ ਜਿਹੜਾ ਕੋਈ ਭਟਕਿਆ ਹੋਵੇ ਉਹਨੂੰ ਬਹੁਤ ਹੀ ਪ੍ਰੇਮ ਦੇ ਨਾਲ, ਸਿੱਖੀ ਦਾ ਮਾਰਗ ਕੋਈ ਧੱਕੇ ਦਾ ਮਾਰਗ ਨਹੀਂ, ਇਹ ਪ੍ਰੇਮ ਦਾ ਰਾਹ। ਜਿਹੜਾ ਗੁਲਾਬ ਦਾ ਫੁੱਲ ਆ ਉਹਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਮੇਰੇ ਤੋਂ ਖੁਸ਼ਬੂ ਆ ਰਹੀ ਹੈ। ਤੁਸੀਂ ਲਾਗੇ ਜਾਓ, ਤੁਹਾਨੂੰ ਪਤਾ ਲੱਗ ਜਾਣਾ ਕਿ ਗੁਲਾਬ ਆ। ਗੁਲਾਬ ਨੂੰ ਦੱਸਣਾ ਨਹੀਂ ਪੈਂਦਾ ਕਿ ਉਹ ਗੁਲਾਬ ਆ। ਹੁਣ ਇਸ ਤੋਂ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਦਾਸੀਆਂ ਕੀਤੀਆਂ, ਦੂਰ ਦੁਰਾਡੇ ਜਾ ਕੇ ਦੁਨੀਆ ਨੂੰ ਤਾਰਿਆ, ਗੁਰੂ ਨੇ ਕਿਸੇ ਨੂੰ ਨਹੀਂ ਕਿਹਾ ਕਿ ਭਾਈ ਮੇਰਾ ਸਿੱਖ ਬਣ ਜਾ। ਗੁਰੂ ਨੇ ਉਹਦੇ ਨਾਲ ਵਿਚਾਰਾ ਕੀਤਾ ਤੇ ਉਹ ਗੁਰੂ ਦੇ ਚਰਨਾਂ ਦੇ ਵਿੱਚ ਇੱਥੇ ਰਾਜ ਤੈ ਪਏ। ਜਿਨ੍ਹਾਂ ਦਾ ਪੇਸ਼ਾ ਠੱਗੀ ਸੀ ਉਹ ਭਾਈ ਸੱਜਣ ਬਣ ਗਏ। ਸੋ ਇਸ ਕਰਕੇ ਜਿਹੜੇ ਵੀ ਜਿਨ੍ਹਾਂ ਦਾ ਵੀ ਇਸ ਰੂਪ ਦੇ ਵਿੱਚ ਗੁਰੂ ਜਿਨ੍ਹਾਂ ਦੇ ਮਨਾਂ ਤੇ ਕਿਰਪਾ ਕਰ ਰਿਹਾ ਉਹ ਉਸ ਪਾਸੇ ਜਾ ਰਹੇ ਆ। ਜਿਨ੍ਹਾਂ ਦਾ ਹਾਲੇ ਅਜੇ ਮਨ ਨਹੀਂ ਬਣਦਾ, ਕੋਈ ਵਾਰ-ਵਾਰ ਸੋਚਦੇ ਆ ਮੇਰੀ ਤੁਹਾਡੇ ਤੱਕ ਇੱਕੋ ਦਰਖਾਸਤ ਆ ਕਿ ਭਾਈ ਜੀ ਤੁਸੀਂ ਮਹਾਰਾਜ ਦੇ ਅੱਗੇ ਅਰਦਾਸ ਕਰੋ। ਅਰਦਾਸ ਬਹੁਤ ਬਾਰਿਆ, ਅਰਦਾਸ ਕਰੋ ਕਿ ਗੁਰੂ ਸਾਹਿਬ ਸਾਨੂੰ ਇਸ ਦੇ ਯੋਗ ਬਣਾ ਦੇ, ਮਹਾਰਾਜ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼। ਸੋ ਅਸੀਂ ਅਰਦਾਸ ਵਾਰ-ਵਾਰ ਕਰਾਂਗੇ। ਮੈਂ ਕਈ ਗੁਰਸਿੱਖਾਂ ਬਾਰੇ ਜਾਣਦਾ ਜਿਹੜੇ ਹੋਰਾਂ ਗੁਰਸਿੱਖਾਂ ਬਾਰੇ ਅਰਦਾਸ ਕਰਿਆ ਕਰਦੇ ਸਨ ਕਿ ਭਾਈ ਮੇਰਾ ਦੋਸਤ, ਮੇਰਾ ਫਲਾਣਾ ਰਿਸ਼ਤੇਦਾਰ ਗੁਰੂ ਵਾਲਾ ਬਣ ਜਾਏ। ਜਿਹੜਾ ਸੱਚਾ ਸੁੱਚਾ ਸਿੱਖ ਹੋਵੇ ਉਹਦੀ ਕੀਤੀ ਅਰਦਾਸ ਗੁਰੂ ਸੁਣਦਾ, ਉਹ ਫਿਰ ਥਾਂ ਪੈਂਦੀ ਆ, ਉਹਨੂੰ ਫਿਰ ਫਲ ਮਿਲਦਾ। ਸੋ ਮੈਂ ਆਖਰ ਦੇ ਵਿੱਚ ਫਿਰ ਕਹਾਂ, ਸ਼ਾਇਦ ਵਿਚਾਰਾਂ ਦੀ ਇੱਥੇ ਸਮਾਪਤੀ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਹੋਰੇ ਆਉਣਗੇ। ਜੇ ਉਹਨਾਂ ਨੂੰ ਹਾਲੇ ਸਮਾਂ ਲੱਗਣਾ, ਹਾਂਜੀ 2 ਵਾਰ ਜਥੇ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਾ ਚੁੱਕੇ ਆ, ਸੈਂਕੜੇ ਦੀ ਗਿਣਤੀ ਦੇ ਵਿੱਚ। ਹੁਣ ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਨੇ, ਉਹਨਾਂ ਨੂੰ ਉੱਥੇ ਸਮਾਂ ਲੱਗਣਾ। ਹੋਰ ਕਿਸੇ ਭਾਈ ਸਿੰਘ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਜਾਣਾ ਹੋਵੇ ਜਾਂ ਸਾਨੂੰ ਦੱਸ ਦਿਓ, ਜਾਂ ਪਰਲੇ ਪਾਸੇ ਆਪ ਜੀ ਸੱਜਣ ਦੀ ਕਿਰਪਾਲਤਾ ਕਰੋ। ਮੈਂ ਵਿਚਾਰਾਂ ਨੂੰ ਸੰਕੋਚਦਾ ਗੁਰੂ ਦੇ ਦਰ ਦੇ ਉੱਤੇ, ਇਸ ਪਾਵਨ ਇਤਿਹਾਸਿਕ ਥਾਂ ਦੇ ਉੱਤੇ ਕੁਝ ਬੋਲਦਿਆਂ ਖਾਮੀ ਰਹਿ ਗਈ ਹੋਵੇ, ਉਹ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਰੂਪ ਗੁਰੂ ਦੀ ਸੰਗਤ ਤੇ ਸਾਡੇ ਪਾਤਸ਼ਾਹ ਆਪ ਬਖਸ਼ਿੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਪਤਨਦੀਪ ਸਿੰਘ ਜੀ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ 2 ਗਰੁੱਪ ਵੱਡੇ ਸੀਗੇ ਅੰਮ੍ਰਿਤਪਾਨ ਕਰਨ ਵਾਸਤੇ ਉਹ ਜਾ ਚੁੱਕੇ ਨੇ। ਜੇ ਸੰਗਤ ਦੇ ਵਿੱਚ ਅਜੇ ਵੀ ਕੋਈ ਇਹੋ ਜਿਹੀ ਸੰਗਤ ਹੈਗੀ ਆ ਜਿਨ੍ਹਾਂ ਨੂੰ ਅਜੇ ਵੀ ਮਨ 'ਚ ਹੈਗਾ ਕਿ ਅਸੀਂ ਅੰਮ੍ਰਿਤਪਾਨ ਕਰਨਾ, ਜਾਂ ਘਰੋਂ ਤਿਆਰੀ ਕਰਕੇ ਆਏ ਨੇ ਤਾਂ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੋਵੇ ਕਿ ਸ਼ਾਇਦ ਕੋਈ ਹੋਰ ਗਰੁੱਪ ਜਾਊਗਾ, ਉਹਨਾਂ ਨੂੰ ਬੇਨਤੀ ਹੈ ਕਿ ਸੰਗਤ ਸਾਰੀ ਜਿਹੜੀ ਸੀ ਇੱਕ ਵਾਰੀ ਚਲੇ ਗਈ ਹੈ। ਸੋ ਜੇ ਕੋਈ 1-2 ਸਿੰਘ ਜਾਂ ਬੀਬੀਆਂ ਭੈਣਾਂ ਖਰੀਦੀਆਂ ਤਾਂ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਸਟੇਜ ਤੇ ਆ ਕੇ ਦੱਸ ਦਿਓ ਤਾਂ ਕਿ ਆਪਾਂ ਤੁਹਾਨੂੰ ਹੁਣੇ ਜਿਹੜਾ ਉਹ ਇਤਿਹਾਸ ਦੇ ਵਿੱਚ ਪਹੁੰਚਾ ਦਈਏ। ਜੇ ਕੋਈ ਸੰਗਤ ਰਹਿੰਦੀ ਆ ਤਾਂ ਉੱਥੇ ਸਟੇਜ ਤੇ ਆ ਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠ ਕੇ ਤੇ ਮੁਕਤੀ ਪ੍ਰਾਪਤ ਕਰਨ ਦੀ ਤਿਆਰੀ ਕਰੋ। ਵੀਰੇ ਲਾਈਵ ਫੜ ਲਾ, ਥੋੜਾ ਪਿੱਛੇ ਲਾਈਵ ਫੜ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਇੰਤਜ਼ਾਰ ਨਹੀਂ ਕਰਨਾ। ਦੇਖੋ ਇਹ ਨਹੀਂ ਵੀ ਗੁਰੂ ਨੂੰ ਤੁਹਾਡੀ ਲੋੜ ਹੈ, ਇਹ ਭੁਲੇਖਾ ਆਪਣੇ ਮਨ 'ਚੋਂ ਅਸੀਂ ਕੱਢ ਦਈਏ ਵੀ ਗੁਰੂ ਨੂੰ ਸਾਡੀ ਬਹੁਤ ਲੋੜ ਹੈ ਜੀ, ਅਸੀਂ ਉੱਥੇ ਗਿਣਤੀ ਵਧਾਉਣੀ ਹੈ। ਉੱਥੇ ਮਹਾਰਾਜ ਦੀ ਕਲਾ ਦਾ 1.25 ਲੱਖ ਫੌਜ, ਇੱਕ ਨੂੰ 1.25 ਲੱਖ ਕਹਿੰਦੇ ਗੁਰੂ ਸਾਹਿਬ, ਉੱਥੇ ਜਾਣਾ ਇੱਕ ਨਹੀਂ ਆ, ਬਾਹਰ 1.25 ਲੱਖ ਨੇ ਨਿਕਲ ਕੇ ਆਉਣਾ।
ਮਹਾਰਾਜ ਨੂੰ ਤੇ ਕਿਸੇ ਦੀ ਲੋੜ ਨਹੀਂ। ਉਹਨੇ ਨੇ 40 ਸਿੱਖਾਂ ਨੂੰ 10 ਲੱਖ ਦੀ ਫੌਜ ਨਾਲ ਲੜਾ ਦਿੱਤਾ। ਇੱਥੇ 40 ਨੂੰ ਕਿੰਨੇ ਵੱਧ ਗਏ? ਸੈਂਕੜੇ ਦੀ ਗਿਣਤੀ ਪਹੁੰਚ ਕੇ ਹਜ਼ਾਰਾਂ 'ਚ ਪਹੁੰਚ ਜੂ। ਪਰ ਮੈਂ ਤੁਹਾਨੂੰ ਗਾ ਰਿਹਾ, ਬਾਰ-ਬਾਰ ਬੇਨਤੀਆਂ ਤਾਂ ਕਰ ਰਿਹਾ ਤੁਹਾਡੇ ਚਰਨਾਂ 'ਚ। ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਲੱਭਦੇ ਹੁੰਦੇ। ਜਿੱਥੇ ਖੂਹ ਹੋਵੇ ਤੇ ਪਿਆਸ ਲੱਗੀ ਹੋਵੇ ਜੁਗਾਂ ਦੀ ਜਨਮਾਂ ਦੀ, ਤੇ ਖੂਹ ਦੇ ਲਾਗੇ ਆਣ ਕੇ ਵੀ ਪਿਆਸੇ ਰਹੀਏ, ਤੇ ਫਿਰ ਦੋਸ਼ੀ ਕੌਣ? ਗੁਰੂ ਅੱਗੇ ਅਸੀਂ ਦੋਸ਼ੀ ਹਾਂ ਨਾ। ਤੇ ਜੇ ਅਸੀਂ ਦੋਸ਼ੀ ਹਾਂ ਤੇ ਗੁਰੂ ਨੇ ਤਾਂ ਕਿਹਾ ਕਿ ਆਓ ਤੁਹਾਡੇ ਦੋਸ਼ ਮੁਕਤ ਕਰਦੇ। ਜਿਹੜੇ ਮਨ 'ਚ ਸ਼ੰਕੇ ਨੇ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਕਿ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਕਿ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਹੁਣੇ ਅਰਦਾਸ ਕਰੋ ਆਪਣੇ ਮਨ ਦੇ ਵਿੱਚ। ਇੱਕ ਅਰਦਾਸ ਹੁਣੇ ਕਰੋ। ਬਸੰਤ ਸਿੰਘ ਕਰ ਦੇਣਗੇ ਅਰਦਾਸ ਇਹਦੇ ਸਾਰੀ ਸੰਗਤਾਂ ਦੇ ਨਾਂ ਦੀ ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ, ਆਪ ਸੀਸ ਲੈਣ ਵਾਲੇ ਆ, ਆਪ ਮਾਰਨ ਵਾਲੇ ਆ ਤੇ ਆਪ ਜਿਉਣ ਵਾਲੇ ਆ। ਤੇ ਜਿਹੜੇ ਮਹਾਰਾਜ ਨੇ ਆਪ ਮਾਰਨਾ ਜਿਉਣਾ ਸਵਾਸ ਸਵਾਸ ਤੁਹਾਨੂੰ ਬਚਾਈ ਰੱਖਣਾ ਹੈ, ਉਹ ਸਤਿਗੁਰ ਸੱਚਾ ਪਾਤਸ਼ਾਹ ਤੁਹਾਨੂੰ ਤੋਂ ਰਹਿਤ ਵੀ ਦਿਖਾਊਗਾ। ਜੇ ਤੁਸੀਂ ਕਹਿੰਦੇ ਜੋ ਕਿ ਦਿੱਲੀ ਦੀ ਹਕੂਮਤ ਨਾਲ ਲੜਦੇ ਆ, ਸਿਰ ਮਾਰ ਦਿਆਂਗੇ ਅਸੀਂ, ਤੇ ਕਹਿੰਦੇ ਜੋ ਨਾ ਦਾਅਵਾ ਕਰਦੇ ਜੋ ਕਿ ਦਿੱਲੀ ਸਾਨੂੰ ਮੰਗਾ ਕੇ ਵੇਖੇ, ਤੇ ਸਿਰ ਜੇ ਮਹਾਰਾਜ ਦੇ ਚਰਨਾਂ 'ਚ ਨਹੀਂ ਵਾਰਿਆ ਦਿੱਲੀ ਵਾਲੇ ਕਿੱਥੋਂ ਮਾਰਾਂਗੇ? ਇਹਨਾਂ ਸਿਰਾਂ ਦੇ ਮੁੱਲ ਨਹੀਂ ਪਏ ਜਿਹੜੇ ਸਾਡੇ ਆ। ਸਿਰਾਂ ਦੇ ਮੁੱਲ ਉਹਨਾਂ ਗੁਰਸਿੱਖਾਂ ਤੇ ਉਹਨਾਂ ਗੁਰਮੁਖਾਂ ਦੇ ਪਏ ਆ ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁੰਚ ਛੱਡੀ ਸੀ। ਸਾਡੇ ਸਿਰ ਦਾ ਕੋਈ ਮੁੱਲ ਨਹੀਂ ਖੰਡੇ ਬਾਟੇ ਦੀ ਪਹੁੰਚ ਤੋਂ, ਇਹਦੀ ਕਿਸੇ ਨੂੰ ਲੋੜ ਨਹੀਂ। ਤੁਸੀਂ ਦੀਪ ਸਿੱਧੂ ਦੇ ਭੋਗ ਤੇ ਲੱਖਾਂ ਦਾ ਇਕੱਠ ਕੀਤਾ, ਸੰਸਕਾਰ ਤੇ ਇਹ ਨਾਅਰਾ ਲਾਇਆ, ਗੁਰੂ ਅੱਗੇ ਤਰਲਾ ਕੀਤਾ ਕਿ ਸੱਚੇ ਪਾਤਸ਼ਾਹ ਸਾਡੇ ਗਾਦਰੇ ਪਵਾ ਦਿਓ। ਹੁਣ ਗੁਰੂ ਨੇ ਕਕਾਰ ਵੀ ਭੇਟ ਕੀਤੇ, ਸਾਰਾ ਕੁਝ ਹੀ ਦੇਰ ਤੱਕ ਕੋਲੋਂ, ਤੇ ਅਜੇ ਵੀ ਭਾਈ ਦੇ ਫਰੀਏ ਤੇ ਫਿਰ ਉਹ ਮੜੀ ਦੇ ਅਸੀਂ ਝੂਠਾ ਰੋਏ ਸੀ। ਉਹਦਾ ਸੁਪਨਾ ਰਹਿ ਗਿਆ ਕਿ ਮੈਂ ਖੰਡੇ ਬਾਟੇ ਦੀ ਪਹੁਲ ਛਕਾਂ, ਤੇ ਉਹਨੂੰ ਪ੍ਰੇਮ ਕਰਨ ਵਾਲੇ ਜਿਹੜੇ ਆ ਉਹ ਖੰਡੇ ਬਾਟੇ ਦੀ ਪਹੁਲ ਤੋਂ ਲੋਕਦੇ। ਫਿਰ ਇੱਕ ਦਾ ਨਾਮ ਸਾਫ ਹੈ ਸ਼ਹੀਦਾਂ ਦੇ ਨਾਲ। ਕਿਹੜਾ ਸਿੱਖ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਢਿੱਡਾਂ ਵਾਲਿਆਂ ਨੂੰ ਗੁਰੂ ਨੂੰ ਪ੍ਰੇਮ ਕਰੀਏ ਅਸੀਂ? ਉਹਨਾਂ ਦਾ ਗੁਰੂ ਨਾਲ ਪ੍ਰੇਮ ਇੰਨਾ ਅਥਾਹ ਸੀ, ਇੰਨਾ ਅਕਿਆ ਹੈ ਕਿ ਲੁਕਿਆ ਨਹੀਂ ਜਾ ਸਕਦਾ, ਇੰਨਾ ਅਥਾਹ ਹੈ ਕਿ ਉਹਦੇ ਥਾਹ ਨਹੀਂ ਪਾਈ ਜਾ ਸਕਦੀ। ਜਿਨ੍ਹਾਂ ਸਿੰਘਾਂ ਨੇ, ਸਿੰਘਣੀਆਂ ਨੇ, ਭੈਣਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ, ਔਰ ਉਹ ਸਿੰਘਾਂ ਦੇ ਨਾਲ ਜਾ ਕੇ ਖੜ ਜਾਓ। ਮਰਜੀਵੜਿਆਂ ਦੀ ਫੌਜ ਹੈ, ਉਹ ਪਰਵਾਨੇ ਆ ਜਿਨ੍ਹਾਂ ਸ਼ਮਾ ਬਲੀ ਵੇਖ ਲਈ ਹੈ, ਤੇ ਉਹਨਾਂ ਨੇ ਕਿਹਾ ਕਿ ਅੱਜ ਅਸੀਂ ਮਾਰ ਮਿਟਣਾ, ਅਸੀਂ ਕੀੜੇ ਮਕੌੜੇ ਲਾ ਜਾਣਾ ਸਾਰਿਆਂ ਦੇ ਪਿੱਛੋਂ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰੋ, ਗੁਰੂ ਦਾ ਹੁਕਮ ਪ੍ਰਵਾਨ ਕਰੋ। ਮੈਂ ਬੇਨਤੀ ਦੇ ਰੂਪ 'ਚ ਤੁਹਾਨੂੰ ਸੁਣਾ ਰਿਹਾ, ਤੁਹਾਡਾ ਛੋਟਾ ਭਰਾ ਜਾਣ ਕੇ ਮੈਂ ਤੁਹਾਡਾ ਛੋਟਾ ਵੀਰ ਹਾਂ, ਕਿਸੇ ਦਾ ਵੱਡਾ ਹੋਊਗਾ ਉਮਰ ਦੇ ਵਿੱਚ, ਪਰ ਇਹ ਸਮਝ ਲਓ ਕਿ ਗੁਰੂ ਨੇ ਮੇਰੀ ਸੇਵਾ ਇਸ ਕੰਮ ਤੇ ਲਾਈ ਹੈ। ਅੱਛਾ, ਹੁਣ ਸਮਝ ਲੱਗ ਰਹੀ? ਦੇਖੋ, ਮੈਨੂੰ ਬਹੁਤ ਤਜਰਬਾ ਨਹੀਂ ਮਾਈਕਾਂ ਤੇ ਬੋਲਣ ਦਾ, ਪਰ ਮੈਨੂੰ ਇੰਨਾ ਕੁ ਪਤਾ ਹੈ ਕਿ ਜਦੋਂ ਕਿਸੇ ਦੇ ਹਿਰਦੇ 'ਚ ਗੁਰੂ ਪ੍ਰੇਮ ਜਾਗ ਜੇ, ਤੁਸੀਂ ਜਿਹਨੂੰ ਪ੍ਰੇਮ ਕਰੋ ਤੇ ਕੋਈ ਤੁਹਾਨੂੰ ਉਹਦੇ ਤੋਂ ਦੂਰ ਰੱਖਣਾ ਚਾਹਵੇ, ਤਾਂ ਤੁਹਾਡੇ ਮਨ 'ਚ ਹੁੰਦਾ ਵੀ 7 ਸਮੁੰਦਰ ਪਾਰ ਕਰਕੇ ਮੈਨੂੰ ਮਿਲ ਗਏ ਜਾ ਕੇ। ਤੇ ਆਪਾਂ ਗੁਰੂ ਦੀ ਧਰਤੀ ਤੇ ਆਏ ਆ, ਗੁਰੂ ਦੀ ਧਰਤੀ ਤੋਂ ਬੇਵਕੂਫ ਹੋ ਕੇ ਨਹੀਂ ਜਾਣਾ, ਗੁਰੂ ਦੀ ਧਰਤੀ ਤੋਂ ਗੁਰੂ ਵੱਲ ਪਿੱਠ ਕਰਕੇ ਨਹੀਂ ਮੁੜਨਾ, ਗੁਰੂ ਦੀ ਧਰਤੀ ਤੋਂ ਸਿੰਘ ਸੱਜ ਕੇ ਮੁੜਨਾ, ਤੇ ਸਿੰਘਾਂ ਤੇ ਸਦਾ ਗੁਰੂ ਦਾ ਪਹਿਰਾ, ਸ਼ਹੀਦਾਂ ਦਾ ਪਹਿਰਾ ਵੀ ਸਿੰਘਾਂ ਦੀ। ਸੋ ਇਹ ਬੇਨਤੀ ਕਬੂਲ ਕਰੋ। ਹੁਣ ਤੁਸੀਂ ਜਥੇ 'ਚ ਹੋ ਜਾਓ ਸ਼ਾਮ ਨੂੰ, ਜਿਹਦੇ ਕੋਲ ਸਿੰਘ ਕੋਲ ਕਕਾਰ ਨਹੀਂ ਹੈਗੇ ਉਹ ਵੀ ਆ ਜਾਵੇ, ਉਹਨੂੰ ਕਕਾਰ ਭੇਟ ਕਰ ਦੇਣਗੇ। ਸਟੇਜ ਤੇ ਕਕਾਰ ਪਏ ਆ ਜਾਓ, ਆ ਕੇ ਮੇਰਾ ਵੀਰ ਚਲੋ ਸਿਰ ਲਈਏ। ਗੁਰੂ ਨੂੰ ਬਹੁਤ ਅਸੀਂ ਭਟਕਣਾ ਜੀਵਨ ਦੀ ਵੇਖ ਲਈ ਹੈ, ਇਹ 'ਚੋਂ ਹੋਰ ਕੁਛ ਨਹੀਂ ਨਿਕਲਣਾ, ਪਦਾਰਥ ਦੇ ਵਿੱਚੋਂ ਕੁਛ ਨਹੀਂ ਤੁਹਾਨੂੰ ਮਿਲਣਾ। ਕੋਈ ਨਵੀਂ ਚੀਜ਼ ਖਰੀਦੋ 10 ਦਿਨਾਂ ਬਾਅਦ ਪੁਰਾਣੀ ਹੋ ਜਾਂਦੀ, ਕੋਈ ਨਵਾਂ ਰਿਸ਼ਤਾ ਬਣਾਓ 10 ਦਿਨਾਂ ਬਾਅਦ ਪੁਰਾਣਾ ਹੋ ਜਾਂਦਾ। ਗੁਰੂ ਦਾ ਪ੍ਰੇਮ, ਗੁਰੂ ਦੇ ਨਾਲ ਪ੍ਰੇਮ ਇੱਕ ਐਸਾ ਰਿਸ਼ਤਾ ਹੈ ਸਿੱਖ ਦਾ ਜਿਹੜਾ ਦਿਨੋਂ ਦਿਨ ਵੱਧਦਾ, ਕਦੇ ਘਟਦਾ ਨਹੀਂ। ਸੰਸਾਰ ਦੀ ਹਰ ਚੀਜ਼ ਘਟਦੀ ਹੈ, ਨਾਸ਼ਮਾਨ ਹੈ, ਖਤਮ ਹੋ ਰਹੀ ਹੈ। ਇਹ ਧਰਤੀਆਂ, ਬ੍ਰਹਮੰਡ, ਸ੍ਰਿਸ਼ਟੀਆਂ ਖਤਮ ਹੋਣ ਦੇ ਨਾਲ ਤੁਰ ਪਈਆਂ ਨੇ, ਪਰ ਗੁਰੂ ਦਾ ਪ੍ਰੇਮ ਸਿੱਖ ਦਾ ਜਿਹੜਾ ਹੈ ਉਹ ਸਦੀਵ ਕਾਲ ਤੱਕ ਵੱਧਦਾ ਜਾਂਦਾ, ਉਹ ਜੁਗੋ ਜੁਗ ਉਹਨੇ ਵੱਧਦਾ ਹੀ ਜਾਣਾ, ਕਦੇ ਘਟਣਾ ਨਹੀਂ। ਸ਼ਰਤ ਇਹ ਹੈ ਕਿ ਗੁਰੂ ਦੇ ਹੁਕਮ 'ਚੋਂ 1 ਇੰਚ ਵੀ ਬਾਹਰ ਨਹੀਂ ਹੋਣਾ ਸਿੱਖ ਨੇ ਕਦੇ। ਜੇ ਉਹਦੇ ਭਾਣੇ 'ਚੋਂ ਬਾਹਰ ਨਹੀਂ ਹੋਣਾ, ਜੇ ਉਹਦਾ ਭਾਣਾ ਕਹਿੰਦਾ ਕਿ ਤੁਸੀਂ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ, ਤੇ ਤੁਸੀਂ ਉਹਦਾ ਭਾਣਾ ਮੰਨੋ।
ਜੇ ਉਹਦਾ ਭਾਣਾ ਕਹਿੰਦਾ ਕਿ ਤੁਹਾਡਾ ਸੀਸ ਉਹਦੇ ਚਰਨਾਂ 'ਤੇ ਜਾਵੇ ਤਾਂ ਤੁਸੀਂ ਮੰਨਣਾ ਹੈ। ਜੇ ਉਹਦਾ ਭਾਣਾ ਕਹਿੰਦਾ ਵੀ ਤੁਹਾਡਾ ਸੀਸ ਦਿੱਲੀ ਦੀ ਹਕੂਮਤ ਦੇ ਖਿਲਾਫ ਗੁਰੂ ਕਿਤੇ ਲਿਖੇ ਲਾ ਦੇਵੇ ਤਾਂ ਉਹਦਾ ਭਾਣਾ ਮੰਨਦਾ। ਸੋ ਇਹ ਮੇਰੀ ਬੇਨਤੀ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਬੇਨਤੀ ਕਰਨੀ ਹੈ। ਕਈ ਇੱਥੇ ਕਹਿ ਰਹੇ ਕਿ ਅਸੀਂ ਚੂੜਾ ਛਕਣਾ ਹੈ। ਦੇਖੋ ਗੁਰੂ ਨੇ ਸੀਸ ਮੰਗਿਆ, ਤੁਸੀਂ ਕਹੋ ਕਿ ਅਸੀਂ ਗੁਰੂ ਨੂੰ ਚੀਚੀ ਵੱਢ ਕੇ ਦੇ ਦੇਣੀ ਹੈ। ਕੋਈ ਕਹੇ ਮੈਂ ਬਾਂਹ ਵੱਢ ਕੇ ਦੇ ਦੇਣਾ। ਜਦੋਂ ਮੰਗਿਆ ਹੀ ਸੀਸ ਹੈ ਤੇ ਗਾੜੀ ਚੂੜਾ ਕੀ ਹੁੰਦਾ? ਚੂੜਾ ਨਹੀਂ ਛਕੀਦਾ ਹੁੰਦਾ, ਅੰਮ੍ਰਿਤ ਪੂਰਾ ਛਕੀਦਾ। ਗੁਰੂ ਨੂੰ ਜੇ ਗੁਰੂ ਅੱਗੇ ਮਿਟਣਾ ਹੈ ਤਾਂ ਪੂਰੇ ਮਿਟੋ। ਇਹ ਨਹੀਂ ਵੀ ਲੰਮੇ ਪੈ ਕੇ ਨਾਟਕ ਜੇ ਕਰਕੇ ਉੱਠਾਏ ਕੋਈ ਬਸ ਅਸੀਂ ਖਾਣਾ ਪੂਰਤੀ ਕਰ ਲਈ, ਇਹਦਾ ਨਹੀਂ ਕੰਮ ਕਰਨਾ। ਚੂੜੇ ਦੀ ਕੋਈ ਮਰਿਆਦਾ ਨਹੀਂ। ਮਰਿਆਦਾ ਖੰਡੇ ਬਾਣੇ ਦੀ ਪੌਲ ਦੀ ਪੂਰੀ ਹੈ, ਉਹ ਪੂਰੀ ਖੰਡੇ ਬਾਣੇ ਦੀ ਪੌਲ ਛਕਣੀ। ਠੀਕ ਹੈ, ਤਿਆਰੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਟੇਜ ਵਾਲੇ ਵੀਰਾਂ ਨੂੰ ਬੇਨਤੀ ਹੈ ਥੋੜਾ ਸਾਈਡ ਤੇ ਹੋ ਜਾਓ, ਕਿਉਂਕਿ ਤੁਸੀਂ ਅੰਮ੍ਰਿਤ ਛਕਣ ਆਏ ਆ ਤੇ ਸੁਰ ਸਿੰਘ ਵਾਲੇ ਬਾਬਾ ਜੀ ਜਿਹੜੇ ਸੰਪਰਦਾਇ ਵਿਧੀ ਚੰਦ ਜੀ ਦੀ ਸੰਪਰਦਾ ਦੇ ਵਾਰਸ ਆ, ਉਹਨਾਂ ਨੇ ਖੁਸ਼ ਹੋ ਕੇ ਭਾਈ ਸਾਹਿਬ ਦਾ ਸਨਮਾਨ ਭੇਜਿਆ ਹੈ ਇਸ ਤਖਤ ਤੇ। ਉਹਨਾਂ ਜੀ ਸੁਰ ਸਿੰਘ ਵਾਲਿਆਂ ਨੇ ਸਨਮਾਨ ਭੇਜਿਆ ਹੈ। ਬੇਨਤੀ ਇਹ ਹੈ ਕਿ ਜਿਹੜੇ ਅੰਮ੍ਰਿਤ ਭਾਗੀ ਇੱਧਰਲੀ ਸਾਈਡ ਹਜੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉੱਠ ਕੇ ਉਹ ਸਾਹਮਣੇ ਕਤਾਰ ਦੇ ਵਿੱਚ ਚਲੇ ਜਾਓ ਜਿਨ੍ਹਾਂ ਨੇ ਅੰਮ੍ਰਿਤ ਛਕਣਾ। ਜਿਹੜੇ ਸੁਰ ਸਿੰਘ ਤੋਂ ਸਿੰਘ ਆਏ ਆ, ਬਾਬਾ ਜੀ ਨੇ ਸਨਮਾਨ ਭੇਜਿਆ। ਸਾਰੇ ਸੰਗਤ ਬੋਲੇ ਸੋ ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਹਰ ਵਾਰ ਸਾਡਾ ਸਾਥ ਦਿੱਤਾ ਹੈ। ਤੇ ਸੰਗਤ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਇਸੇ ਭਾਈ ਸਾਹਿਬ ਸਾਥ ਦੇਣਾ। ਜਿਨ੍ਹਾਂ ਵੀਰਾਂ ਦਾ ਅਜੇ ਮਨ ਨਹੀਂ ਬਣਿਆ, ਮਨ ਬਣਾ ਲਓ। ਮਨ ਬਣਨਾ ਵੀ ਇਸੇ ਅਸਥਾਨ ਤੇ ਆ। ਜੇ ਇਸ ਅਸਥਾਨ ਤੋਂ ਖੁੰਝ ਗਏ ਤੇ ਫਿਰ ਤੁਸੀਂ ਕਿਹੜੇ ਖਾਲਸਾ ਰਾਜ ਦਾ ਦਾਅਵਾ ਕਰੋਗੇ? ਗੁਰੂ ਸਾਹਿਬ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਆਪ ਅੰਮ੍ਰਿਤ ਛਕ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਪੰਜਾਬ ਭੇਜਿਆ ਸੀ ਕਿਉਂਕਿ ਫੇਰ ਖਾਲਸਾ ਰਾਜ ਮਿਲਿਆ ਸੀ। ਤੇ ਜੇ ਤੁਸੀਂ ਅੱਜ ਪਹੁੰਚ ਗਏ ਤੇ ਫਿਰ ਖਾਲਸਾ ਦਾ ਰਾਜ ਆਪਾਂ ਕਿਵੇਂ ਲਵਾਂਗੇ ਜੇ ਅੰਮ੍ਰਿਤਧਾਰੀ ਨਾ ਹੋਏ? ਸੋ ਗੁਰੂ ਦੇ ਬਚਨ ਨੂੰ ਮੰਨੋ। ਵਾਰ-ਵਾਰ ਗੁਰੂ ਬੇਨਤੀ ਕਰ ਰਿਹਾ ਹੈ। ਗੁਰੂ ਦਾ ਵੈਸੇ ਹੁਕਮ ਆ, ਪਰ ਭਾਈ ਸਾਹਿਬ ਬੇਨਤੀ ਕਰ ਰਹੇ ਆ। ਤੇ ਪਹਿਲਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਸਰੀਰਕ ਰੂਪ ਵਿੱਚ ਬੇਨਤੀ ਕਰਕੇ ਗਏ ਸੀਗੇ, ਫਿਰ ਉਹਨਾਂ ਤੋਂ ਇਲਾਵਾ ਸੰਘਰਸ਼ ਚੱਲਿਆ, ਉਹਨਾਂ ਨੇ ਬੇਨਤੀਆਂ ਕੀਤੀਆਂ ਤੇ ਹੁਣ ਆਪ ਜੀ ਨੂੰ ਬੇਨਤੀ ਕਰਦੇ ਆ। ਇਹ ਵੀ ਇੱਕ ਸੰਘਰਸ਼ ਆ। ਦੂਜੀ ਬੇਨਤੀ, ਅੱਜ 25 ਸਤੰਬਰ ਆ। ਅੱਜ ਦੇ ਦਿਨ ਭਾਈ ਦੀਪ ਸਿੱਧੂ ਨੇ ਸ਼ੰਭੂ ਬਾਰਡਰ ਤੇ ਮੋਰਚਾ ਲਾਇਆ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਅੱਜ ਦੇ ਦਿਨ ਹੀ ਇਹ ਅਚਨਚੇਤ ਗੱਲ ਹੋਈ ਆ। ਗੁਰੂ ਦਾ ਵਰਤਾਰਾ ਵਰਤਿਆ ਹੈ ਕਿ ਅੱਜ ਦੇ ਦਿਨ ਹੀ ਭਾਈ ਅਮਰਤਪਾਲ ਸਿੰਘ ਜੀ 25 ਸਤੰਬਰ ਨੂੰ ਅੰਮ੍ਰਿਤ ਛਕ ਰਹੇ ਆ। ਇਹਦਾ ਮਤਲਬ ਇਹ ਹੈ ਕਿ ਜਿਹੜਾ ਸੰਘਰਸ਼ ਭਾਈ ਦੀਪ ਸਿੱਧੂ ਛੱਡ ਕੇ ਗਿਆ ਸੀ, ਅੰਮ੍ਰਿਤ ਛਕਣ ਦੀ ਉਹਦੇ ਮਨ ਦੇ ਵਿੱਚ ਇੱਛਾ ਸੀ, ਉਹ ਇੱਛਾ ਅੱਜ ਭਾਈ ਸਾਹਿਬ ਦੀ ਪੂਰੀ ਹੋ ਰਹੀ ਆ। ਸਮਝ ਲਓ ਕਿ ਅੱਜ ਧਰਮ ਯੁੱਧ ਦਾ ਮੋਰਚਾ ਇਸ ਸਥਾਨ ਤੋਂ ਲੱਗ ਚੁੱਕਿਆ ਹੈ। ਇਹ ਧਰਮ ਯੁੱਧ ਤਾਂ ਬਣੂਗਾ ਜੇ ਆਪਾਂ ਗੁਰੂ ਵਾਲੇ ਬਣਾਂਗੇ ਤੇ ਆਪਣੇ ਧਰਮ ਤੇ ਖੜਾਂਗੇ। ਸੋ ਹੁਣੇ ਫੈਸਲਾ ਕਰ ਲਓ, ਦੁਚਿੱਤੀ ਦੇ ਵਿੱਚ ਨਾ ਪਿਓ। ਘਰ-ਬਾਰ ਛੱਡ ਕੇ ਕੱਲ੍ਹ ਦੇ ਤੁਸੀਂ ਆਏ ਆ ਤੇ ਇਹ ਗੁਰੂ ਦੀ ਕਿਰਪਾ ਹੈ ਕਿ ਤੁਸੀਂ 24 ਘੰਟੇ ਗੁਰੂ ਦੇ ਦਰ ਤੇ ਗੋਦ ਦੇ ਵਿੱਚ ਬੈਠੇ ਹੋ। ਸ਼ਾਇਦ ਕਦੇ ਤੁਸੀਂ ਆਏ ਹੋਵੋਗੇ, ਦਰਸ਼ਨ ਮੇਲੇ ਕਰਕੇ ਚਲੇ ਗਏ ਹੋਵੋਗੇ। ਸੋ ਬੇਨਤੀ ਆ ਕਿ ਜਿਨ੍ਹਾਂ ਸਿੰਘਾਂ ਨੇ ਅੰਮ੍ਰਿਤ ਛਕਣਾ ਉਹ ਉੱਠ ਕੇ ਚਲੇ ਜਾਓ। ਬਾਕੀ ਸੰਗਤ ਨੂੰ ਬੇਨਤੀ ਆ ਕਿ ਅੰਮ੍ਰਿਤ ਛਕਣ ਵਾਲਿਆਂ ਤੋਂ ਇਲਾਵਾ ਕੋਈ ਵੀ ਸਿੰਘ ਉੱਠ ਕੇ ਉੱਧਰ ਨਾ ਜਾਵੇ। ਕੋਈ ਵੀ ਸਿੰਘ ਆਪਣੀ ਜਗ੍ਹਾ ਤੋਂ ਨਾ ਉੱਠੇ। ਇਹ ਬੇਨਤੀ ਆ, ਉਹ ਗੁਰੂ ਦਾ ਵਾਸਤਾ ਹੈ ਜਿਹੜਾ ਆਪਣੀ ਜਗ੍ਹਾ ਤੋਂ ਉੱਠੇਗਾ। ਜਥੇ ਨੂੰ ਤੋੜਨਾ ਹੈ। ਸਾਰੇ ਭਰਾਵਾਂ ਨੂੰ ਬੇਨਤੀ ਆ, ਉਹਨਾਂ ਟਾਈਮ ਤੁਸੀਂ ਮਨ ਬਣਾਓ ਤੇ ਮਹਾਂਪੁਰਖਾਂ ਦਾ ਧਿਆਨ ਕਰੋ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਉਹ ਇੱਕ ਧਾਰਨਾ ਪੜ੍ਹਦੇ ਸੀ, ਉਸ ਧਾਰਨਾ ਨੂੰ ਅੱਜ ਸੱਚ ਕਰਕੇ ਦਿਖਾ ਲਓ। ਦਿੱਤਿਆ ਬਾਗ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਗ ਨੀ ਰਹਿਣਾ, ਦਿੱਤਿਆ ਬਾਗ ਨੀ ਰਹਿਣਾ, ਦਿੱਤਿਆ ਬਾਗ ਨੀ ਰਹਿਣਾ, ਦਿੱਤਿਆ ਬਾਗ ਨੀ ਰਹਿਣਾ ਧਰਮ ਸਿਰ, ਦਿੱਤਿਆ ਬਾਗ ਨੀ ਰਹਿਣਾ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਗੁਰੂ ਦਾ ਵਾਸਤਾ ਹੈ, ਇੱਥੇ ਭਾਈ ਸਾਹਿਬ ਨੇ ਫਿਰ ਵਾਪਸ ਆ ਜਾਣਾ। ਸਾਰੇ ਵੀਰ ਇੱਥੇ ਸੱਜੇ ਰਹੋ। ਜੇ ਕਿਸੇ ਨੇ ਲੰਗਰ ਪ੍ਰਸ਼ਾਦਾ ਛਕਣਾ, ਜਿਹਦਾ ਅੰਮ੍ਰਿਤ ਛਕਿਆ ਹੈ, ਗੁਰੂ ਦੇ ਦਰਸ਼ਨ ਕਰ ਲਿਓ, ਦਰਸ਼ਨ ਕਰ ਲਓ। ਭਾਈ ਸਾਹਿਬ ਨੇ ਫਿਰ ਇੱਥੇ ਸਟੇਜ ਤੇ ਆ ਜਾਣਾ। ਬਾਕੀ ਸਿੰਘ ਜਿਹੜੇ ਹੈਗੇ ਆ ਗੁਰੂ ਨਾਲ ਪ੍ਰੇਮ, ਦੇਖੋ ਬੰਦਗੀ ਕੇਵਲ ਘੋੜਿਆਂ 'ਤੇ ਬੈਠ ਕੇ ਨਹੀਂ ਹੁੰਦੀ। ਤੁਸੀਂ ਇੱਥੇ ਗੁਰੂ ਵਾਸਤੇ ਸਮਾਂ ਕੱਢਿਆ ਏ, ਇਹ ਵੀ ਤੁਹਾਡੀ ਬਹੁਤ ਵੱਡੀ ਬੰਦਗੀ ਆ। ਜਿਨ੍ਹਾਂ ਦਾ ਮਨ ਨਹੀਂ ਬਣਿਆ, ਮਨ ਬਣਾ ਲਓ, ਜ਼ਬਰਦਸਤੀ ਕਿਸੇ ਨਾਲ ਨਹੀਂ, ਕਿਉਂਕਿ ਅਸੀਂ ਤਾਂ ਪ੍ਰਚਾਰ ਕਰ ਰਹੇ ਹਾਂ। ਸਾਡੇ ਤਾਂ ਇਹ ਕੰਮ ਆ ਕੇ ਪ੍ਰਚਾਰ ਕਰਨਾ, ਪਰ ਪੰਜ ਪਿਆਰਿਆਂ ਨੇ ਕਹਿਣਾ ਹੈ ਕਿ ਜੇ ਗੁਰੂ ਨੂੰ ਸੀਸ ਦੇਣਾ ਤਾਂ ਇੱਥੇ ਬੈਠ ਜਾਓ, ਜੇ ਮਨ ਨਹੀਂ ਕਰਦਾ ਤਾਂ ਬਾਹਰ ਚਲੇ ਜਾਓ। ਜ਼ਬਰਦਸਤੀ ਕਿਸੇ ਨਾਲ ਨਹੀਂ ਕੀਤੀ। ਸੋ ਬੇਨਤੀ ਆ ਕਿ ਜਿਨ੍ਹਾਂ ਨੇ ਕੋਈ ਪ੍ਰਸ਼ਾਦਾ ਪਾਣੀ ਛਕਣਾ, ਉਹ ਪ੍ਰਸ਼ਾਦਾ ਪਾਣੀ ਵੀ ਛਕ ਲਓ। ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ, ਉਹ ਉੱਥੇ ਭਾਈ ਸਾਹਿਬ ਦੇ ਨਾਲ ਜਥੇ ਵਿੱਚ ਰਵਾਨਾ ਹੋ ਜਾਓ। ਭਾਈ ਸਾਹਿਬ ਨੇ ਵੀ ਅੰਮ੍ਰਿਤ ਛਕਣਾ ਹੈ। ਸੋ ਇਸ ਕਰਕੇ ਬੇਨਤੀ ਆ ਕਿ ਜਿਹੜੇ ਦੂਰੋਂ ਨੇੜੇ ਸਿੰਘ ਆ ਰਹੇ ਆ, ਇਹਨਾਂ ਦੇ ਨਾਮ ਨਹੀਂ ਲਿਖਾਏ, ਉਹ ਵੀ ਲਿਖਾ ਦਿਓ। ਜਿਨ੍ਹਾਂ ਕੋਲ ਕਕਾਰ ਨਹੀਂ ਹੈਗੇ, ਉਹ ਵੀ ਇੱਥੋਂ ਕਕਾਰ ਲੈ ਲਓ। ਖੱਬੇ ਹੱਥ ਸਟੇਜ ਲੱਗੀ ਹੋਈ ਆ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਜੇ ਤੁਹਾਡਾ ਵੀ ਮਨ ਬਣ ਗਿਆ ਵੇਖ ਕੇ, ਕੁਛ ਨਹੀਂ ਹੁੰਦਾ। ਸ਼੍ਰੀ ਸਾਹਿਬ ਆਉਣ ਤੋਂ ਕੋਈ ਨਹੀਂ ਰੋਕਦਾ। ਜੇ ਤੁਹਾਡਾ ਚਿਹਰਾ ਮੋਹਰਾ ਸਾਡੇ ਅੱਗਾ ਹੋਊਗਾ ਤੇ ਤੁਹਾਡੇ ਚੈਨਲ ਵਾਲੇ ਵੀ ਕਹਿਣਗੇ ਵੀ ਜਾਨ ਤੇਰਾ ਪਤਾ ਨਹੀਂ ਲੱਗਣਾ। ਸੋ ਇਸ ਕਰਕੇ ਤੁਸੀਂ ਵੀ ਮਨ ਬਣਾ ਲਓ ਤੇ ਤੁਸੀਂ ਇਹ ਨਾ ਸੋਚਿਆ ਕਰੋ ਕਿ ਜੇ ਅਸੀਂ ਜ਼ਿੰਦਗੀ 'ਚ ਕੰਮ ਕਰਦੇ ਹਾਂ ਤੇ ਅਸੀਂ ਕੋਈ ਵੱਖਰੇ ਹਾਂ, ਪਰ ਤੁਸੀਂ ਸਾਡੇ ਭਰਾ ਹੈ। ਤੇ ਅਸੀਂ ਤੁਹਾਡੇ ਚੈਨਲ ਵਾਲਿਆਂ ਨੂੰ ਇੱਥੇ ਬੇਨਤੀ ਕਰ ਦਿੰਦੇ ਹਾਂ, ਜਿਹੜੇ ਤੁਹਾਡੇ ਚੈਨਲਾਂ ਦੇ ਹੈਡ ਆ, ਵੀ ਭਾਈ ਜੇ ਕੋਈ ਸਾਡਾ ਗੁਰਮੁਖ ਪਿਆਰਾ ਮੀਡੀਆ ਵਾਲਾ ਵੀਰ ਅੰਮ੍ਰਿਤ ਛਕਣਾ ਚਾਹੁੰਦਾ ਤੇ ਉਹਨੂੰ ਅੰਮ੍ਰਿਤ ਜ਼ਰੂਰ ਛਕਾਇਓ। ਇਹ ਤੁਹਾਡੇ ਵੀ ਵੱਡੇ ਪੁੰਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਜਿਹੜੀ ਸਟੇਜ ਦੀ ਕਾਰਵਾਈ ਉਹ ਸਾਂਭਣਗੇ। ਸਾਡੇ ਕੋਲ ਗਿਆਨੀ ਬਿਕਰਮਜੀਤ ਸਿੰਘ ਵੀ ਪਹੁੰਚ ਚੁੱਕੇ ਆ, ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਤੁਸੀਂ ਵੀ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਗੁਰੂ ਦੀ ਗੱਲ ਹੁੰਦੀ ਹੋਵੇ, ਗੁਰੂ ਦੇ ਨਾਂ ਤੇ ਜੁੜੇ ਹੋਈਏ, ਉਹਨੂੰ ਸੰਗਤ ਕਹਿੰਦੇ ਆ। ਆਪਾਂ ਸਾਰੇ ਸੰਗਤੀ ਰੂਪ 'ਚ ਬੈਠੇ ਹੋਏ ਹਾਂ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਲਾ ਵਰਤ ਰਹੀ ਹੈ ਕਿ ਅੰਮ੍ਰਿਤ ਲਾਠੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੰਮ੍ਰਿਤ ਛਕਣ ਦੇ ਲਈ ਲਗਾਤਾਰ ਤਕੱਸਾ ਵੱਲ ਜਾ ਰਿਹਾ ਹੈ। ਇੱਥੇ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸਾਂ ਉਹ ਇਹ ਆ ਕਿ ਜਿਹੜੀ ਰਾਜਸੀ ਤਾਕਤ ਹੈ, ਜਿਹੜੇ ਜੇ ਤੁਸੀਂ ਚੇਤਾ ਕਰੋ ਜਿਹੜੀ ਮੈਂ ਅੱਜ ਦੀ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਪੋਲੀਟੀਕਲ ਪਾਵਰ ਹੈ ਉਹਦੇ ਨਾਲ ਹੀ ਧਰਮ ਸੁਰੱਖਿਅਤ ਰਹਿੰਦੇ। ਆਪਾਂ ਵਾਰ-ਵਾਰ ਸਤਿਗੁਰ ਦਾ ਬਚਨ ਦੁਹਰਾਉਂਦੇ ਹਾਂ ਕਿ ਰਾਜ ਤੋਂ ਬਿਨਾਂ ਧਰਮ ਸੁਰੱਖਿਅਤ ਨਹੀਂ ਰਹਿੰਦੇ। ਜੇ ਤੁਹਾਡਾ ਰਾਜ ਨਹੀਂ ਤਾਂ ਫਿਰ ਤੁਹਾਡਾ ਧਰਮ ਜਿਹੜਾ ਵਾ ਉਹਦੇ ਵਿੱਚ ਵੇਖ ਰਹੇ ਹੋ ਕਿ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉੱਤੇ ਹਮਲੇ ਹੋ ਰਹੇ। ਇਹ ਹਮਲੇ ਕਿਵੇਂ ਰੁਕਦੇ ਆ? ਪੂਰੀ ਤਰ੍ਹਾਂ ਇਹ ਉਦੋਂ ਹੀ ਰੁਕਣੇ ਆ ਜਦੋਂ ਸਾਡਾ ਆਪਣਾ ਰਾਜ ਪਾਲ ਹੋਵੇ। ਇਸ ਤੋਂ ਪਹਿਲਾਂ ਅਸੀਂ ਭਾਰਤੀ ਅਦਾਲਤਾਂ ਦੀ ਟੇਕ ਨਹੀਂ ਰੱਖ ਸਕਦੇ। ਇਹ ਕਹੀਏ ਕਿ ਥਾਣੇ ਕਚਹਿਰੇ ਸਾਨੂੰ ਇਨਸਾਫ ਦੇ ਦੇਣਗੇ, ਨਹੀਂ। ਭਾਈ ਜੀ ਜੇ ਇਹ ਗੱਲ ਹੋਵੇ ਤੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਤੇ ਹਮਲੇ ਕੀਤੇ, ਜਿਹਨੂੰ ਅਸੀਂ ਬੇਅਦਬੀ ਕਹਿੰਦੇ ਹਾਂ, ਡੇਰਾ ਸਿਰਸਾ ਜਿਹੜਾ ਜਿਹਦਾ ਮੁਖੀ ਬਹੁਤ ਹੀ ਬਦਨੂਮੇ ਤਰੀਕੇ ਦੇ ਨਾਲ ਜੇਲ੍ਹ ਦੇ ਅੰਦਰ ਬੰਦ ਹੈ, ਉਸ ਦੇ ਜਿਹੜੇ ਚੇਲਿਆਂ ਨੇ ਮਹਾਰਾਜ ਦੀ ਬੇਅਦਬੀ ਕੀਤੀ, ਉਹਨਾਂ ਨੂੰ ਸੁਰੱਖਿਆ ਜਿਹੜੀ ਹੈ ਸਰਕਾਰ ਦੇ ਰਹੀ। ਜਦੋਂ ਇਹ ਕੁਝ ਵਾਪਰ ਰਿਹਾ ਹੋਵੇ ਫਿਰ ਅਸੀਂ ਕਿਵੇਂ ਨਾ ਕਹੀਏ ਕਿ ਬੇਅਦਬੀਆਂ ਕਰਵਾਉਣ ਦੇ ਵਿੱਚ ਸਰਕਾਰ ਨਹੀਂ ਸ਼ਾਮਲ। ਸੋ ਇਹ ਜਿਹੜਾ ਤੁਸੀਂ ਜਥੇਬੰਦਕ ਹੋਵੋਗੇ, ਇੰਜ ਸੰਗਤ 'ਚ ਬੈਠੋਗੇ, ਫਿਰ ਤੁਹਾਨੂੰ ਸਾਰੀਆਂ ਗੱਲਾਂ ਦੀ ਕਲੈਰਿਟੀ ਆਊਗੀ, ਤੁਹਾਨੂੰ ਸਾਰੀ ਗੱਲਾਂ ਦੀ ਸਮਝ ਲੱਗੂਗੀ ਕਿ ਤੁਹਾਡੇ ਨਾਲ ਵਾਪਰ ਕੀ ਰਿਹਾ। ਕਿਉਂਕਿ ਜਿੰਨਾ ਵੱਡਾ ਨੁਕਸਾਨ ਹੋ ਰਿਹਾ ਹੋਵੇ, ਉਹ ਤੋਂ ਵੱਡੀ ਸਮਝ ਪੈਦਾ ਹੋ ਜੇ ਤਾਂ ਫਿਰ ਨੁਕਸਾਨ ਰੁਕਿਆ ਕਰਦੇ ਆ। ਤੇ ਜੇ ਸਾਨੂੰ ਸਮਝ ਨਾ ਹੋਵੇ ਕਿ ਸਾਡੇ ਨਾਲ ਹੋ ਕੀ ਰਿਹਾ, ਹੁਣ ਇੱਥੇ ਬਹੁਤ ਹੀ ਪੁੱਠਾ ਜਿਹਾ ਚਰਨ ਚੱਲਿਆ ਹੋਇਆ ਜਿਹੜਾ ਤੁਹਾਨੂੰ ਜਾਗਰੂਕ ਕਰੇ
ਜਿਹੜਾ ਤੁਹਾਨੂੰ ਜਗਾਵੇ ਉਹਨੂੰ ਆਪਣੇ ਬੰਦੇ ਕਹਿਣਗੇ ਜੀ ਦੁਸ਼ਮਣ ਦਾ ਬੰਦਾ। ਦੁਸ਼ਮਣ ਤੁਹਾਨੂੰ ਕਿਉਂ ਜਗਾਊਗਾ? ਦੁਸ਼ਮਣ ਤੁਹਾਡੇ 'ਚ ਆਪਣਾ ਬੰਦਾ ਭੇਜ ਕੇ ਕਿਉਂ ਜਗਾਊਗਾ? ਸਾਡਾ ਜਾਗਣਾ ਦੁਸ਼ਮਣ ਦੇ ਲਈ, ਦੁਸ਼ਮਣ ਤਾਕਤਾਂ ਲਈ, ਗੁਰੂ ਪੰਥ ਦੀਆਂ ਦੋਖੀ ਤਾਕਤਾਂ ਦੇ ਲਈ ਖਤਰਨਾਕ ਹੈ। ਆਪਾਂ ਵੇਖ ਰਹੇ ਹਾਂ ਕਿ ਕੱਲ ਤੋਂ ਹੀ ਜਿਹੜੀਆਂ ਭਾਰਤੀ ਖੂਫੀਆ ਏਜੰਸੀਆਂ ਨੇ ਸਰਗਰਮੀ ਦੇ ਨਾਲ ਨੋਟ ਕਰ ਰਹੀਆਂ ਕਿ ਇਸ ਪੰਥ ਦੀ ਸਟੇਜ ਤੋਂ ਕਿਹੜੀ ਆਵਾਜ਼ ਜਾ ਰਹੀ ਹੈ। ਬਕੌਲ ਸੰਤ ਜਰਨੈਲ ਸਿੰਘ ਜੀ ਕਹਿੰਦੇ ਕਿ ਤੁਸੀਂ ਉਸ ਗੱਲ ਦੀ ਸੂਹ ਕਰਨ ਆਓ ਜਿੱਥੇ ਅੰਦਰ ਹੋਰ ਤੇ ਬਾਹਰ ਗੱਲ ਕੋਈ ਹੋਰ ਕਹਿਣੀ ਹੋਵੇ। ਇੱਥੇ ਗੱਲ ਤਾਂ ਚੱਲ ਰਹੀ ਆ ਕਿ ਭਾਈ ਅਮਰਪਾਲ ਸਿੰਘ ਬਾਹਰ ਆਉਂਦੇ ਆ, ਉਹ ਤੁਹਾਨੂੰ ਕਹਿੰਦੇ ਆ ਭਾਈ ਜੀ ਮਨ ਬਣਾਓ ਤੇ ਆਪਾਂ ਗੁਰੂ ਦੇ ਲੜ ਲੱਗ ਜਾਈਏ, ਗੁਰੂ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪਹੁਲ ਛਕ ਕੇ ਅੰਮ੍ਰਿਤ ਧਾਰੀ ਹੋ ਜਾਈਏ। ਇਸ ਗੱਲ ਦੀ ਕੋਈ ਸੂਹ ਲੈਣ ਆਵੇ ਉਹ ਗੱਲ ਸਮਝ ਤੋਂ ਸਾਡੇ ਵੀ ਬਾਹਰ ਹੈ, ਕਿਉਂਕਿ ਗੁਰੂ ਦੇ ਜਹਾਜ਼ੇ ਚੜ੍ਹਨ ਆਏ ਹੋਏ ਸੀ। ਇਸ ਜਹਾਜ਼ੇ ਚੜ੍ਹ ਕੇ ਤੁਸੀਂ ਡੁੱਬਣਾ ਕਦੇ ਨਹੀਂ। ਜਿਹੜੇ ਕੋਈ ਅਨਮਤੀਆਂ ਦੇ ਡੇਰੇ ਜਾਂਦੇ ਆ, ਆਪਣੀ ਸ਼ਰਧਾ ਬੰਦੇ ਦੇ ਅੰਦਰ ਸ਼ਰਧਾ ਹੁੰਦੀ ਆ, ਉਸ ਸ਼ਰਧਾ ਨੂੰ ਜੇ ਈਸਾਈ ਡੇਰਾਵਾਦ ਵਰਤ ਲਵੇ ਉਹ ਫਿਰ ਪਖੰਡ ਕਰਦੇ ਆ। ਉਹ 'ਚ ਸ਼ੋਸ਼ਣ ਹੁੰਦਾ। ਸਭ ਤੋਂ ਪਹਿਲਾਂ ਸ਼ੋਸ਼ਣ ਪੈਸੇ ਦਾ ਹੁੰਦਾ, ਤੁਹਾਡੇ ਸਮੇਂ ਦਾ ਹੁੰਦਾ। ਤੁਸੀਂ ਜਾਓਗੇ ਆਪਣਾ ਕਿਰਾਇਆ ਖਰਚ ਕੇ ਆਪਣਾ ਸਮਾਂ ਦਿਓਗੇ। ਹੁਣ ਜਿਹੜਾ ਵੀ ਕੋਈ ਬੰਦਾ ਉਹਨੇ ਕੋਈ ਦਿਹਾੜੀ ਲਾਉਣੀ ਆ, ਆਪਣਾ ਕੰਮਕਾਜ ਕਰਨਾ, ਉਹਦਾ ਉਹ ਵੀ ਨੁਕਸਾਨ ਹੋਣਾ, ਉਹ ਦਿਨ ਵੀ ਟੁੱਟਣਾ। ਉਸ ਤੋਂ ਬਾਅਦ ਅਗਲਾ ਸ਼ੋਸ਼ਣ ਇਹੋ ਜਿਹਾ ਕਿ ਉਹ ਗੱਲ ਕਰ ਲੈਣੀ ਚਾਹੀਦੀ। ਸਾਡੇ ਧੀਆਂ ਭੈਣਾਂ ਬੈਠੀਆਂ ਹੋਈਆਂ ਤੇ ਨਕਲੀ ਡੇਰੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਰੋੜਦੇ ਆ। ਜੇ ਨਾ ਰੋੜਦੇ ਹੋਣ ਤੇ ਡੇਰਾ ਸਿਰਸਾ ਦੇ ਮੁਖੀ ਦੇ ਉੱਤੇ ਬਲਾਤਕਾਰ ਦੇ ਕੇਸ ਕਿਵੇਂ ਚੱਲ ਜਾਂਦਾ, ਉਹ 'ਚ ਉਹਨੂੰ ਸਜ਼ਾ ਕਿਵੇਂ ਮਿਲ ਜਾਂਦੀ। ਸੋ ਇਹਨਾਂ ਡੇਰਿਆਂ ਨੇ ਸਾਰੇ ਤਰੀਕਿਆਂ ਦਾ ਸ਼ੋਸ਼ਣ ਕਰਨਾ ਹੁੰਦਾ। ਉਹਨਾਂ ਦੀ ਆਦਤ ਹੈ, ਭੋਲੇ ਲੋਕ ਠੱਗੇ ਜਾਂਦੇ ਆ, ਇਹ ਕੁਛ ਵਾਪਰਦਾ। ਤੇ ਜਿਹੜੇ ਦਰ ਤੇ ਤੁਸੀਂ ਆਏ ਹੋ, ਇੱਥੋਂ ਜ਼ਿੰਦਗੀ ਮਿਲਦੀ ਆ, ਇੱਥੋਂ ਦਾਤਾਂ ਮਿਲਦੀਆਂ, ਇੱਥੋਂ ਦੁੱਖ ਕੱਟੇ ਜਾਂਦੇ ਆ। ਇੱਥੇ ਸਿੱਖ ਨੂੰ ਜੇ ਦੁੱਖ ਵੀ ਹੋਵੇ ਉਹ ਭਾਣੇ 'ਚ ਰਹਿੰਦਾ, ਉਹ ਭਾਣੇ 'ਚ ਕਹਿੰਦਾ ਮਹਾਰਾਜ ਮੇਰੇ ਲਈ ਦੁੱਖ ਤੇ ਸੁੱਖ ਇੱਕੋ ਜਿਹਾ। ਨੌਵੇਂ ਪਾਤਸ਼ਾਹ ਨੇ ਆਪਣੀ ਬਾਣੀ ਸਰੋਗ ਮੱਲਾ ਨਾਵਾਂ ਦੇ ਵਿੱਚ ਵਾਰ-ਵਾਰ ਸਿੱਖਾਂ ਨੂੰ ਕਿਹਾ। ਸਾਡੇ ਲਈ ਮਹਾਰਾਜ ਨੇ ਬਾਣੀ ਰਚੀ ਹੈ, ਜਿਹੜੀ ਅਕਾਲੀ ਬਾਣੀ ਆ ਉਹ ਸਾਡੇ ਲਈ ਰਚੀ ਹੈ। ਸਤਿਗੁਰ ਨੇ ਮਹਾਰਾਜ ਨੇ ਕਿਹਾ ਕਿ ਸਿੱਖ ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣਦਾ। ਇਹ ਅਵਸਥਾ ਬਹੁਤ ਉੱਚੀ, ਪਰ ਅਸੀਂ ਕੋਸ਼ਿਸ਼ ਤਾਂ ਕਰਨੀ ਹੈ ਨਾ। ਕੋਸ਼ਿਸ਼ ਤਾਂ ਕਰਾਂਗੇ ਜੇ ਸਾਨੂੰ ਪਤਾ ਹੋਊਗਾ। ਪਤਾ ਕਰਨ ਦੇ ਲਈ ਗੁਰੂ ਦੀ ਸ਼ਰਨ 'ਚ ਜਾਣਾ ਪੈਂਦਾ। ਸੋ ਜਿਹੜਾ ਨੇਮ ਮਹਾਰਾਜ ਨੇ ਇੰਨੇ ਸਮੇਂ ਦੇ ਵਿੱਚ ਸਦੀਆਂ ਦੀ ਘਾੜ ਕਮਾਈ ਸਾਡੀ ਝੋਲੀ ਪਾ ਦਿੱਤੀ, ਅੰਮ੍ਰਿਤ ਦਾ ਵਾਢਾ ਤਿਆਰ ਕੀਤਾ, ਇਸ ਮੁਬਾਰਕ ਧਰਤੀ ਦੇ ਉੱਤੇ ਕੀਤਾ, ਉੱਥੇ ਅੰਮ੍ਰਿਤ ਸੰਚਾਰ ਹੋ ਰਿਹਾ। ਭਾਈ ਅਮਰਪਾਲ ਸਿੰਘ ਵਾਰ-ਵਾਰ ਆ ਕੇ ਕਹਿੰਦੇ ਆ, ਜਿਹੜੇ ਨੌਜਵਾਨ ਜੱਟੂ ਤੱਕੀ 'ਚ ਆ ਕਿ ਅੰਮ੍ਰਿਤ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ, ਉਹਨਾਂ ਨੂੰ ਲਕੀਰ ਟੱਪਣੀ ਚਾਹੀਦੀ। ਕਿਉਂਕਿ ਮਨ ਨੂੰ ਜਦੋਂ ਅਸੀਂ ਪਾਪ ਕਰਦੇ ਹਾਂ, ਕੋਈ ਬੰਦਾ ਪਾਪ ਕਰਦਾ, ਦਿਲ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਆ ਕਿ ਭਾਈ ਤੂੰ ਪਾਪ ਨਾ ਕਰ। ਕੋਈ ਬੰਦਾ ਚੋਰੀ ਕਰਨ ਲੱਗਦਾ, ਦਿਲ ਇੱਕ ਵਾਰ ਡਰਾਉਂਦਾ ਵਾ ਬੰਦੇ ਨੂੰ ਕਿ ਭਾਈ ਤੂੰ ਚੋਰੀ ਨਾ ਕਰ। ਕੋਈ ਜਿਹੜਾ ਸ਼ਰਾਬ ਦੇ ਠੇਕੇ ਵੱਲ ਜਦੋਂ ਜਾਂਦਾ, ਉਸ ਨੂੰ ਪਤਾ ਹੁੰਦਾ ਕਿ ਨਸ਼ਾ ਕਰਕੇ ਬੁਰੀਆਂ ਆਦਤਾਂ ਹੋਣੀਆਂ, ਬੁਰੇ ਕੰਮ ਹੋਣੇ, ਉਸਨੇ ਡਿੱਗਣਾ ਨਸ਼ਾ ਕਰਕੇ, ਪਰ ਉਹ ਬੰਦਾ ਉਸ ਗੱਲ ਨੂੰ ਕੱਢ ਕੇ ਫਿਰ ਵੀ ਸ਼ਰਾਬ ਦੇ ਨਸ਼ੇ ਤੇ ਜਾਂਦਾ। ਸੋ ਇਸ ਤੋਂ ਅੱਗੇ ਅਸੀਂ ਉਸ ਦਿਲ ਦੀ ਆਵਾਜ਼ ਨੂੰ ਸੁਣਨਾ ਕਿ ਜਿਹੜੇ ਆਖਰ ਵਿੱਚ ਹੁਣ ਜਿਹੜੀ ਬੇਨਤੀ ਆਈ ਆ ਉਹ ਇਹ ਆ ਕਿ ਅਜੇ ਵੀ ਕੋਈ ਪ੍ਰਾਣੀ ਰਹਿੰਦਾ ਹੋਵੇ ਤਾਂ ਉਹ ਕਿਰਪਾ ਕਰਕੇ ਉਸ ਹੱਥ ਮਹਾਰਾਜ ਦੇ ਜਹਾਜ਼ ਦੇ ਸਵਾਰ ਹੋਣ ਲਈ ਜ਼ਰੂਰ ਜਾਵੇ। ਇਹ ਬੜੀ ਕਰਮਾਂ ਦੇ ਨਾਲ ਇਹ ਦਾਤ ਮਿਲਦੀ ਆ। ਅਸੀਂ
ਅਸੀਂ ਤੁਹਾਨੂੰ ਵਾਰ-ਵਾਰ ਪ੍ਰੇਰ ਰਹੇ ਹਾਂ। ਮੈਂ ਇਸ ਕਰਕੇ ਪ੍ਰੇਮ ਦਾ ਜੋਗਾ ਹੋਇਆ ਕਿ ਗੁਰੂ ਨੇ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੀ ਹੋਈ। ਸੋ ਅਸੀਂ ਜੇ ਖੁਦ ਤੁਸੀਂ ਅੰਮ੍ਰਿਤ ਛਕ ਲਓਗੇ, ਜਿਹਨੇ ਹਾਲੇ ਨਹੀਂ ਛਕਿਆ ਉਹ ਹੋਰਾਂ ਨੂੰ ਪ੍ਰੇਰ ਸਕੂਗਾ। ਸੋ ਮੈਂ ਇਹ ਕੁੱਲ ਜਿਹੜਾ ਕੁਛ ਚੱਲ ਰਿਹਾ, ਮੈਂ ਉਹ ਟੋਟੈਲਿਟੀ ਦੀ ਗੱਲ ਕਰ ਰਿਹਾ ਕਿ ਇੱਥੇ ਕਿਵੇਂ ਸ਼ੋਸ਼ਣ ਹੁੰਦੇ, ਕਿਵੇਂ ਲੋਕਾਂ ਨੂੰ ਵਰਤਿਆ ਜਾਂਦਾ। ਕੋਈ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਕੋਈ ਕਹਿੰਦਾ ਜੀ ਜੇ ਕੋਈ ਈਸਾਈਆਂ ਦੇ ਡੇਰੇ ਤੇ ਜਾਂਦਾ ਸਾਨੂੰ ਕੀ ਫਰਕ ਪੈਂਦਾ। ਉਹ ਕਹਿੰਦੇ ਜਿਹੜਾ ਬੱਚਾ ਪਹਿਲਾਂ ਜਾਵੇ ਸਾਨੂੰ ਕੀ ਹੈ। ਦੇਖਣ ਨੂੰ ਇਹ ਗੱਲ ਜਾਪਦੀ ਵੀ ਸਹੀ ਹੈ। ਬੰਦੇ ਇਹ ਸੋਚਦੇ ਆ ਜਿਹੜਾ ਗੁਰੂ ਦਾ ਨਾ ਹੋਇਆ ਕਿਸੇ ਹੋਰ ਦੇ ਚਲਾ ਗਿਆ ਤੇ ਚਲਾ ਗਿਆ। ਗੱਲ ਇਹ ਨਹੀਂ ਗੀ, ਗੱਲ ਇੱਥੇ ਨਹੀਂ ਰੁਕੀ। ਉਹਨਾਂ ਡੇਰਿਆਂ ਨੇ ਉਹਨਾਂ ਬੰਦਿਆਂ ਸਾਡਿਆਂ ਬੰਦਿਆਂ ਨੂੰ ਵਰਤ ਕੇ ਬੇਅਦਬੀਆਂ ਕਰਵਾਉਣੀਆਂ। ਜਿੱਥੇ ਪਖੰਡ ਹੋ ਰਿਹਾ ਹੋਵੇ, ਤੁਸੀਂ ਪਖੰਡ ਨੂੰ ਜਦੋਂ ਕੱਢਣ ਜਾਣਾ ਉਹਨਾਂ ਬੰਦਿਆਂ ਨੂੰ ਕਿਵੇਂ ਡਾਂਗਾ ਬਣਾ ਲੈਣਗੇ। ਉਹ ਸਾਡੇ ਆਪਣੇ ਬੰਦੇ ਹੀ ਸਾਡੇ ਨਾਲ ਲੜਨੇ। ਸੋ ਇਸ ਕਰਕੇ ਜਿਹੜਾ ਕੋਈ ਭਟਕਿਆ ਹੋਵੇ ਉਹਨੂੰ ਬਹੁਤ ਹੀ ਪ੍ਰੇਮ ਦੇ ਨਾਲ, ਸਿੱਖੀ ਦਾ ਮਾਰਗ ਕੋਈ ਧੱਕੇ ਦਾ ਮਾਰਗ ਨਹੀਂ, ਇਹ ਪ੍ਰੇਮ ਦਾ ਰਾਹ। ਜਿਹੜਾ ਗੁਲਾਬ ਦਾ ਫੁੱਲ ਆ ਉਹਨੂੰ ਇਹ ਨਹੀਂ ਕਹਿਣਾ ਪੈਂਦਾ ਕਿ ਮੇਰੇ ਤੋਂ ਖੁਸ਼ਬੂ ਆ ਰਹੀ ਹੈ। ਤੁਸੀਂ ਲਾਗੇ ਜਾਓ ਤੁਹਾਨੂੰ ਪਤਾ ਲੱਗ ਜਾਣਾ ਕਿ ਗੁਲਾਬ ਆ। ਗੁਲਾਬ ਨੂੰ ਦੱਸਣਾ ਨਹੀਂ ਪੈਂਦਾ ਕਿ ਉਹ ਗੁਲਾਬ ਆ। ਹੁਣ ਇਸ ਤੋਂ ਅੱਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਉਦਾਸੀਆਂ ਕੀਤੀਆਂ, ਦੂਰ ਦੁਰਾਡੇ ਜਾ ਕੇ ਦੁਨੀਆ ਨੂੰ ਤਾਰਿਆ, ਗੁਰੂ ਨੇ ਕਿਸੇ ਨੂੰ ਨਹੀਂ ਕਿਹਾ ਕਿ ਭਾਈ ਮੇਰਾ ਸਿੱਖ ਬਣ ਜਾ। ਗੁਰੂ ਨੇ ਉਹਦੇ ਨਾਲ ਵਿਚਾਰਾ ਕੀਤਾ ਤੇ ਉਹ ਗੁਰੂ ਦੇ ਚਰਨਾਂ ਦੇ ਵਿੱਚ ਇੱਥੇ ਰਾਜ ਪੈ ਪਏ। ਜਿਨ੍ਹਾਂ ਦਾ ਪੇਸ਼ਾ ਠੱਗੀ ਸੀ ਉਹ ਭਾਈ ਸੱਜਣ ਬਣ ਗਏ। ਸੋ ਇਸ ਕਰਕੇ ਜਿਹੜੇ ਵੀ ਜਿਨ੍ਹਾਂ ਦਾ ਵੀ ਇਸ ਰੂਪ ਦੇ ਵਿੱਚ ਗੁਰੂ ਜਿਨ੍ਹਾਂ ਦੇ ਮਨਾਂ ਤੇ ਕਿਰਪਾ ਕਰ ਰਿਹਾ ਉਹ ਉਸ ਪਾਸੇ ਜਾ ਰਹੇ ਆ। ਜਿਨ੍ਹਾਂ ਦਾ ਹਾਲੇ ਅਜੇ ਮਨ ਨਹੀਂ ਬਣਦਾ, ਕੋਈ ਵਾਰ-ਵਾਰ ਸੋਚਦੇ ਆ ਮੇਰੀ ਤੁਹਾਡੇ ਤੱਕ ਇੱਕੋ ਦਰਖਾਸਤ ਆ ਕਿ ਭਾਈ ਜੀ ਤੁਸੀਂ ਮਹਾਰਾਜ ਦੇ ਅੱਗੇ ਅਰਦਾਸ ਕਰੋ। ਅਰਦਾਸ ਬਹੁਤ ਭਾਰਿਆ, ਅਰਦਾਸ ਕਰੋ ਕਿ ਗੁਰੂ ਸਾਹਿਬ ਸਾਨੂੰ ਇਸ ਦੇ ਯੋਗ ਬਣਾ ਦੇ, ਮਹਾਰਾਜ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼। ਸੋ ਅਸੀਂ ਅਰਦਾਸ ਵਾਰ-ਵਾਰ ਕਰਾਂਗੇ। ਮੈਂ ਕਈ ਗੁਰਸਿੱਖਾਂ ਬਾਰੇ ਜਾਣਦਾ ਜਿਹੜੇ ਹੋਰਾਂ ਗੁਰਸਿੱਖਾਂ ਬਾਰੇ ਅਰਦਾਸ ਕਰਿਆ ਕਰਦੇ ਸਨ ਕਿ ਭਾਈ ਮੇਰਾ ਦੋਸਤ, ਮੇਰਾ ਫਲਾਣਾ ਰਿਸ਼ਤੇਦਾਰ ਗੁਰੂ ਵਾਲਾ ਬਣ ਜਾਏ। ਜਿਹੜਾ ਸੱਚਾ ਸੁੱਚਾ ਸਿੱਖ ਹੋਵੇ ਉਹਦੀ ਕੀਤੀ ਅਰਦਾਸ ਗੁਰੂ ਸੁਣਦਾ, ਉਹ ਫਿਰ ਥਾਂ ਪੈਂਦੀ ਆ, ਉਹਨੂੰ ਫਿਰ ਫਲ ਮਿਲਦਾ। ਸੋ ਮੈਂ ਆਖਰ ਦੇ ਵਿੱਚ ਫਿਰ ਕਹਾਂ, ਸ਼ਾਇਦ ਵਿਚਾਰਾਂ ਦੀ ਇੱਥੇ ਸਮਾਪਤੀ ਹੋਵੇ। ਭਾਈ ਗੁਰਪਾਲ ਸਿੰਘ ਹੋਰੇ ਆਉਣਗੇ, ਜੇ ਉਹਨਾਂ ਨੂੰ ਹਾਲੇ ਸਮਾਂ ਲੱਗਣਾ। ਹਾਂਜੀ, 2 ਵਾਰ ਜਥੇ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਾ ਚੁੱਕੇ ਆ, ਸੈਂਕੜੇ ਦੀ ਗਿਣਤੀ ਦੇ ਵਿੱਚ। ਹੁਣ ਇਸ ਤੋਂ ਬਾਅਦ ਭਾਈ ਗੁਰਪਾਲ ਸਿੰਘ ਉੱਥੇ ਨੇ, ਉਹਨਾਂ ਨੂੰ ਉੱਥੇ ਸਮਾਂ ਲੱਗਣਾ। ਹੋਰ ਕਿਸੇ ਭਾਈ ਸਿੰਘ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨਾ ਜਾਣਾ ਹੋਵੇ ਜਾਂ ਸਾਨੂੰ ਦੱਸ ਦਿਓ, ਜਾਂ ਪਰਲੇ ਪਾਸੇ ਆਪ ਜੀ ਸੱਜਣ ਦੀ ਕਿਰਪਾਲਤਾ ਕਰੋ। ਮੈਂ ਵਿਚਾਰਾਂ ਨੂੰ ਸੰਕੋਚਦਾ ਗੁਰੂ ਦੇ ਦਰ ਦੇ ਉੱਤੇ, ਇਸ ਪਾਵਨ ਇਤਿਹਾਸਿਕ ਥਾਂ ਦੇ ਉੱਤੇ ਕੁਝ ਬੋਲਦਿਆਂ ਖਾਮੀ ਰਹਿ ਗਈ ਹੋਵੇ, ਉਹ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਰੂਪ ਗੁਰੂ ਦੀ ਸੰਗਤ ਤੇ ਸਾਡੇ ਪਾਤਸ਼ਾਹ ਆਪ ਬਖਸ਼ਿੰਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਪਤਨਪ੍ਰੀਤ ਸਿੰਘ ਜੀ। ਸੰਗਤ ਨੂੰ ਬੇਨਤੀ ਹੈ ਕਿ ਜਿਹੜੇ 2 ਗਰੁੱਪ ਵੱਡੇ ਸੀਗੇ ਅੰਮ੍ਰਿਤਪਾਨ ਕਰਨ ਵਾਸਤੇ ਉਹ ਜਾ ਚੁੱਕੇ ਨੇ। ਜੇ ਸੰਗਤ ਦੇ ਵਿੱਚ ਅਜੇ ਵੀ ਕੋਈ ਇਹੋ ਜਿਹੀ ਸੰਗਤ ਹੈਗੀ ਆ ਜਿਨ੍ਹਾਂ ਨੂੰ ਅਜੇ ਵੀ ਮਨ 'ਚ ਹੈਗਾ ਕਿ ਅਸੀਂ ਅੰਮ੍ਰਿਤਪਾਨ ਕਰਨਾ, ਜਾਂ ਘਰੋਂ ਤਿਆਰੀ ਕਰਕੇ ਆਏ ਨੇ ਤਾਂ ਉਹਨਾਂ ਨੂੰ ਇੱਦਾਂ ਲੱਗ ਰਿਹਾ ਹੋਵੇ ਕਿ ਸ਼ਾਇਦ ਕੋਈ ਹੋਰ ਗਰੁੱਪ ਜਾਊਗਾ, ਉਹਨਾਂ ਨੂੰ ਬੇਨਤੀ ਹੈ ਕਿ ਸੰਗਤ ਸਾਰੀ ਜਿਹੜੀ ਸੀ ਉਹ ਇੱਕ ਵਾਰੀ ਚਲੇ ਗਈ ਹੈ। ਸੋ ਜੇ ਕੋਈ 1-2 ਸਿੰਘ ਜਾਂ ਬੀਬੀਆਂ ਭੈਣਾਂ ਚਲੇਂਦੀਆਂ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਸਟੇਜ 'ਤੇ ਆ ਕੇ ਦੱਸ ਦਿਓ ਤਾਂ ਕਿ ਆਪਾਂ ਤੁਹਾਨੂੰ ਹੁਣੇ ਜਿਹੜਾ ਹੈ ਉਹ ਤਿਉਹਾਰ ਦੇ ਵਿੱਚ ਪਹੁੰਚਾ ਦਈਏ। ਜੇ ਕੋਈ ਸੰਗਤ ਰਹਿੰਦੀ ਆ ਤਾਂ ਉੱਥੇ ਸਟੇਜ 'ਤੇ ਆ ਕੇ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠ ਕੇ ਤੇ ਮੁਕਤੀ ਪ੍ਰਾਪਤ ਕਰਨ ਦੀ ਤਿਆਰੀ ਕਰੋ। ਵੀਰੇ ਲਾਈਵ ਵੀ ਫੜ ਲਾ, ਥੋੜਾ ਪਿੱਛੇ ਲਾਈਵ ਵੀ ਫੜ। ਸੋ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਤੁਸੀਂ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਇੰਤਜ਼ਾਰ ਨਹੀਂ ਕਰਨਾ। ਦੇਖੋ ਇਹ ਨਹੀਂ ਵੀ ਗੁਰੂ ਨੂੰ ਤੁਹਾਡੀ ਲੋੜ ਹੈ,
ਇਹ ਭੁਲੇਖਾ ਆਪਣੇ ਮਨ ਚੋਂ ਅਸੀਂ ਕੱਢ ਦਈਏ ਕਿ ਗੁਰੂ ਨੂੰ ਸਾਡੀ ਬਹੁਤ ਲੋੜ ਹੈ ਜੀ, ਅਸੀਂ ਉੱਥੇ ਗਿਣਤੀ ਵਧਾਉਣੀ ਹੈ। ਉੱਥੇ ਮਹਾਰਾਜ ਦੀ ਕਲਾ ਦਾ 1.25 ਲੱਖ ਫੌਜ, ਇੱਕ ਨੂੰ 1.25 ਲੱਖ ਕਹਿੰਦੇ ਗੁਰੂ ਸਾਹਿਬ, ਉੱਥੇ ਜਾਣਾ ਇੱਕ ਨੇ ਬਾਹਰ 1.25 ਲੱਖ ਨੇ ਨਿਕਲ ਕੇ ਆਉਣਾ। ਮਹਾਰਾਜ ਨੂੰ ਤੇ ਕਿਸੇ ਦੀ ਲੋੜ ਨਹੀਂ, ਉਹਨਾਂ ਨੇ 40 ਸਿੱਖਾਂ ਨੂੰ 10 ਲੱਖ ਦੀ ਫੌਜ ਨਾਲ ਲੜਾ, ਇੱਥੇ 40 ਨੂੰ ਤਾਂ ਕਿੰਨੇ ਵੱਧ ਗਏ, ਸੈਂਕੜੇ ਦੀ ਗਿਣਤੀ ਪਹੁੰਚ ਕੇ ਹਜ਼ਾਰਾਂ 'ਚ ਪਹੁੰਚ ਜੂਗੀ। ਪਰ ਮੈਂ ਤੁਹਾਨੂੰ ਗਾ ਰਿਹਾ, ਬਾਰ-ਬਾਰ ਬੇਨਤੀਆਂ ਤਾਂ ਕਰ ਰਿਹਾ ਤੁਹਾਡੇ ਚਰਨਾਂ 'ਚ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਲੱਭਦੇ ਹੁੰਦੇ। ਜਿੱਥੇ ਖੂਹ ਹੋਵੇ ਤੇ ਪਿਆਸ ਲੱਗੀ ਹੋਵੇ ਜੁਗਾਂ ਦੀ ਜਨਮਾਂ ਦੀ, ਤੇ ਖੂਹ ਦੇ ਲਾਗੇ ਆਣ ਕੇ ਵੀ ਪਿਆਸੇ ਰਹੀਏ, ਤੇ ਫਿਰ ਦੋਸ਼ੀ ਕੌਣ? ਗੁਰੂ ਅੱਗੇ ਅਸੀਂ ਦੋਸ਼ੀ ਹਾਂ ਨਾ। ਤੇ ਜੇ ਅਸੀਂ ਦੋਸ਼ੀ ਹਾਂ ਤੇ ਗੁਰੂ ਨੇ ਤੇ ਕਿਹਾ ਕਿ ਆਓ ਤੁਹਾਡੇ ਦੋਸ਼ ਮੁਕਤ ਕਰਦੇ। ਜਿਹੜੇ ਮਨ 'ਚ ਸ਼ੰਕੇ ਨੇ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਜਿਹੜੇ ਤੁਹਾਡੇ ਮਨ ਦੇ ਉੱਤੇ ਬੰਦਸ਼ ਹੈ ਵੀ ਸਾਡੇ ਕੋਲ ਮਰਿਆਦਾ 'ਚ ਪਾਲਣ ਨਹੀਂ ਹੋਣਾ, ਹੁਣੇ ਅਰਦਾਸ ਕਰੋ ਆਪਣੇ ਮਨ ਦੇ ਵਿੱਚ। ਇੱਕ ਅਰਦਾਸ ਹੁਣੇ ਕਰੋ, ਬਸੰਤ ਸਿੰਘ ਕਰ ਦੇਣਗੇ ਅਰਦਾਸ ਇਹਦੇ ਸਾਰੀ ਸੰਗਤਾਂ ਦੇ ਨਾਂ ਦੀ, ਕਿ ਮਹਾਰਾਜ ਸੱਚੇ ਪਾਤਸ਼ਾਹ ਆਪ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਵਾਲੇ, ਆਪ ਸੀਸ ਲੈਣ ਵਾਲੇ ਆ, ਆਪ ਮਾਰਨ ਵਾਲੇ ਆ ਤੇ ਆਪ ਜਿਉਣ ਵਾਲੇ ਆ। ਤੇ ਜਿਹੜੇ ਮਹਾਰਾਜ ਨੇ ਆਪ ਮਾਰਨਾ ਜਿਉਣਾ ਸਵਾਸ ਸਵਾਸ ਤੁਹਾਨੂੰ ਬਚਾਈ ਰੱਖਣਾ ਹੈ, ਉਹ ਸਤਿਗੁਰ ਸੱਚਾ ਪਾਤਸ਼ਾਹ ਤੁਹਾਨੂੰ ਤੋਂ ਰਹਿਤ ਵੀ ਦਿਖਾਊਗਾ। ਜੇ ਤੁਸੀਂ ਕਹਿੰਦੇ ਜੋ ਕਿ ਦਿੱਲੀ ਦੀ ਹਕੂਮਤ ਨਾਲ ਲੜਦੇ ਆ, ਸਿਰ ਮਾਰ ਦਿਆਂਗੇ ਅਸੀਂ, ਤੇ ਕਹਿੰਦੇ ਜੋ ਨਾ ਦਾਅਵਾ ਕਰਦੇ ਜੋ ਕਿ ਦਿੱਲੀ ਸਾਨੂੰ ਉਡਾਰ ਕੇ ਦੇਖੇ, ਤੇ ਸਿਰ ਜੇ ਮਹਾਰਾਜ ਦੇ ਚਰਨਾਂ 'ਚ ਨਹੀਂ ਵਾਰਿਆ, ਦਿੱਲੀ ਵਾਲੇ ਕਿੱਥੋਂ ਆਉਣਗੇ? ਇਹਨਾਂ ਸਿਰਾਂ ਦੇ ਮੁੱਲ ਨਹੀਂ ਪਏ ਜਿਹੜੇ ਸਾਡੇ ਆ, ਸਿਰਾਂ ਦੇ ਮੁੱਲ ਉਹਨਾਂ ਗੁਰਸਿੱਖਾਂ ਤੇ ਉਹਨਾਂ ਗੁਰਮੁਖਾਂ ਦੇ ਪਏ ਆ ਜਿਨ੍ਹਾਂ ਨੇ ਖੰਡੇ ਬਾਟੇ ਦੀ ਮੌਲ ਛੱਡੀ ਸੀ। ਸਾਡੇ ਸਿਰ ਦਾ ਕੋਈ ਮੁੱਲ ਨਹੀਂ ਖੰਡੇ ਬਾਟੇ ਦੀ ਮੌਲ ਤੋਂ, ਇਹਦੀ ਕਿਸੇ ਨੂੰ ਲੋੜ ਨਹੀਂ। ਤੁਸੀਂ ਦੀਪ ਸਿੱਧੂ ਦੇ ਭੋਗ ਤੇ ਲੱਖਾਂ ਦਾ ਕੰਮ ਕੀਤਾ, ਸੰਸਕਾਰ ਤੇ ਇਹ ਨਾਅਰਾ ਲਾਇਆ, ਗੁਰੂ ਅੱਗੇ ਤਰਲਾ ਕੀਤਾ ਕਿ ਸੱਚੇ ਪਾਤਸ਼ਾਹ ਸਾਡੇ ਗਾਦਰੇ ਪਵਾ ਦਿਓ। ਹੁਣ ਗੁਰੂ ਨੇ ਕਕਾਰ ਵੀ ਭੇਟ ਕੀਤੇ, ਸਾਰਾ ਕੁਝ ਹੀ ਦੇ ਦਿੱਤਾ ਕੋਲੋਂ, ਤੇ ਅਜੇ ਵੀ ਭਾਈ ਦੇ ਫਰੀਏ, ਤੇ ਫਿਰ ਉਹ ਮੜੀ ਤੇ ਅਸੀਂ ਝੂਠਾ ਰੋਏ ਸੀ। ਉਹਦਾ ਸੁਪਨਾ ਰਹਿ ਗਿਆ ਕਿ ਮੈਂ ਖੰਡੇ ਬਾਟੇ ਦੀ ਪਹੁਲ ਛਕਾਂ, ਤੇ ਉਹਨੂੰ ਪ੍ਰੇਮ ਕਰਨ ਵਾਲੇ ਜਿਹੜੇ ਆ ਉਹ ਖੰਡੇ ਬਾਟੇ ਦੀ ਪਹੁਲ ਤੋਂ ਲੋਕ, ਤੇ ਫਿਰ ਇੱਕ ਦਾ ਨਾ ਇਨਸਾਫ ਹੈ ਸ਼ਹੀਦਾਂ ਦੇ ਨਾਲ। ਕਿਹੜਾ ਸਿੱਖ ਹੈ ਜਿਹੜਾ ਇਹ ਨਹੀਂ ਚਾਹੁੰਦਾ ਕਿ ਸੰਤ ਗਿਆਨੀ ਜਰਨੈਲ ਸਿੰਘ ਢਿੱਡਾਂ ਵਾਲਿਆਂ ਨੂੰ ਗੁਰੂ ਨੂੰ ਪ੍ਰੇਮ ਕਰੀਏ ਅਸੀਂ? ਉਹਨਾਂ ਦਾ ਗੁਰੂ ਨਾਲ ਪ੍ਰੇਮ ਇੰਨਾ ਅਥਾਹ ਸੀ, ਇੰਨਾ ਅਕਿਆਏ ਆ ਕਿ ਲੁਕਿਆ ਨਹੀਂ ਜਾ ਸਕਦਾ, ਇੰਨਾ ਅਥਾਹ ਹੈ ਕਿ ਉਹਦੇ ਥਾਹ ਨਹੀਂ ਪਾਈ ਜਾ ਸਕਦੀ। ਜਿਨ੍ਹਾਂ ਸਿੰਘਾਂ ਨੇ, ਸਿੰਘਣੀਆਂ ਨੇ, ਭੈਣਾਂ ਨੇ, ਬੱਚਿਆਂ ਵਾਲੇ ਦਿਨਾਂ ਦੇ ਵਿੱਚ ਜਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਬਹੁਤ ਵੱਡਾ ਜਜ਼ਬੇ ਲੈ ਕੇ ਆਵੇਗਾ, ਕਿਉਂਕਿ ਸਿੱਖ ਦਾ ਜੀਵਨ ਹਮੇਸ਼ਾ ਸੰਘਰਸ਼ੀ ਰਿਹਾ ਹੈ, ਤੇ ਸਿੱਖ ਦਾ ਜੀਵਨ ਵੀ ਇੱਕ ਦੁਨੀਆ ਤੋਂ ਨਿਰਾਲਾ ਹੋਣਾ ਚਾਹੀਦਾ ਹੈ, ਵੱਖਰਾ ਹੋਣਾ ਚਾਹੀਦਾ ਹੈ। ਕਿਉਂਕਿ ਭਾਈ ਗੁਰਦਾਸ ਸਾਹਿਬ ਜੀ ਨੇ ਕਿਹਾ, ਮਾਰਿਆ ਸਿੰਘਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਤੇ ਅਸੀਂ ਉਸ ਨਿਰਮਲ ਪੰਥ ਦੇ ਵਾਰਸ ਹਾਂ। ਨਿਰਮਲ ਤੋਂ ਭਾਵ ਨਿਰਾਲਾ, ਜਿਹੜਾ ਸਾਰੇ ਦੁਨੀਆ ਦੇ ਧਰਮਾਂ ਦੇ ਨਾਲੋਂ ਵੱਖਰਾ ਇੱਕ ਨਿਰਾਲਾ ਧਰਮ ਹੈ। ਉਸ ਧਰਮ ਦਾ ਨਾਮ ਹੈ ਸਿੱਖ ਧਰਮ, ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੰਨ 1699 ਦੀ ਵਿਸਾਖੀ ਨੂੰ ਸਾਧ ਕੇ ਇੱਕ ਸਿੰਘ ਸ਼ੇਰਾਂ ਦੀ ਕੌਮ ਤਿਆਰ ਕਰ ਦਿੱਤੀ, ਤੇ ਅਸੀਂ ਸ਼ੇਰਾਂ ਦੇ ਪੁੱਤਰ ਆ, ਤੇ ਜਿਹੜੇ ਸ਼ੇਰਾਂ ਦੇ ਪੁੱਤਰ ਹੋਣ ਉਹ ਕਦੀ ਵੀ ਸਾਡੇ ਸਾਹਮਣੇ ਭਾਵੇਂ ਹਕੂਮਤ, ਸਾਹਮਣੇ ਦਾ ਰਾਜਤੰਤਰ, ਸਾਹਮਣੇ ਜੋ ਵੀ ਸਾਡੇ ਵੱਡੀਆਂ ਵੱਡੀਆਂ ਤਾਕਤਾਂ ਜਿਨ੍ਹਾਂ ਦਾ ਸਾਨੂੰ ਸਾਹਮਣਾ ਕਰਨਾ ਪਵੇਗਾ, ਤੇ ਜਿਹੜਾ ਸ਼ੇਰ ਹੈ ਉਹ ਕਦੀ ਵੀ ਡਰਦਾ ਨਹੀਂ ਕਿਸੇ ਤੋਂ, ਹਕੂਮਤ ਚਾਹੇ ਜਿੰਨੀ ਮਰਜ਼ੀ ਵੱਡੀ ਕਿਉਂ ਨਾ ਹੋਵੇ। ਤੇ ਸਾਡਾ ਇਹ ਫਰਜ਼ ਬਣਦਾ ਇਕੱਲੇ ਇਕੱਲੇ ਦਾ, ਜਿਨ੍ਹਾਂ ਨੇ ਅੱਜ ਵੀ ਮਨ ਦੇ ਅੰਦਰ ਇੱਕ ਦੁਬਕਾ ਮਾਰ ਕੇ ਬੈਠ ਕੇ ਨਾ ਆਵੇਗਾ ਸਮਾਂ, ਆਉਣ ਵਾਲੇ ਦਿਨਾਂ ਦੇ ਵਿੱਚ ਆ ਕੇ ਅੰਮ੍ਰਿਤ ਪਾਨ ਕਰਾਂਗੇ। ਸੋ ਇਹ ਸਮਾਂ ਆਉਣਾ ਕਦੋਂ ਹੈ? ਕਦੋਂ ਆਵੇਗਾ ਸਮਾਂ? ਸਮਾਂ ਆ ਗਿਆ, ਕਿਉਂਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਸ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਆਵਾਜ਼ ਮਾਰੀ ਕਿ ਮੈਨੂੰ 5 ਸਿਰ ਚਾਹੀਦੇ ਨੇ, ਇਸ ਕਰਕੇ ਸਿਰ ਮੰਗੇ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪਤਾ ਲੱਗ ਗਿਆ ਕਿ ਹੁਣ ਜੰਗਾਂ ਯੁੱਧਾਂ ਦਾ ਸਮਾਂ ਆ ਗਿਆ, ਫੌਜ ਨੂੰ ਸ਼ਸਤਰਧਾਰੀ ਕਰਨਾ ਜ਼ਰੂਰੀ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਸ਼ਸਤਰਧਾਰੀ ਬਣਾ ਕੇ, ਜਿਨ੍ਹਾਂ ਨੇ ਕਦੀ ਹੱਥਾਂ ਦੇ ਵਿੱਚ ਕਰਦਾ
ਸਕੂਲਾਂ ਕਾਲਜਾਂ ਦੇ ਵਿੱਚ ਪੇਪਰ ਹੁੰਦੇ ਨੇ, ਸਕੂਲਾਂ ਕਾਲਜਾਂ ਦੇ ਵਿੱਚ ਪੇਪਰ ਹੋਣ ਤੋਂ ਪਹਿਲਾਂ ਸਾਡੇ ਕੜੇ ਲਵਾਏ ਜਾਂਦੇ ਨੇ, ਸਾਡੇ ਸ਼ਸਤਰ ਲਵਾਏ ਜਾਂਦੇ ਨੇ, ਸਾਡੀਆਂ ਦਸਤਾਰਾਂ ਕਿਹਾ ਜਾਂਦਾ ਹੈ ਕਿ ਦੁਮਾਲਾ ਬਣ ਕੇ ਕਾਲਜ ਸਕੂਲ ਦੇ ਵਿੱਚ ਨਹੀਂ ਆਉਣਾ। ਇਹ ਸਾਡੀ ਗੁਲਾਮੀ ਹੈ ਤੇ ਇਹ ਜਿਹੜੀ ਗੁਲਾਮੀ ਹੈ ਨਾ, ਇਹ ਜਿਹੜੀ ਹਕੂਮਤ ਦੇ ਖਿਲਾਫ ਸਾਡੀ ਜੰਗ ਹੈ, ਇਹ ਅੱਜ ਦੀ ਨਹੀਂ। ਇੱਕ ਕਵੀ ਬਾਰੇ ਮੈਂ ਪੜ੍ਹਿਆ ਜਿਹਦਾ ਨਾਮ ਸੀ ਕਵੀ ਅਬਦੁਲ ਰੰਧਾਵਾ, ਕਵੀ ਅਬਦੁਲ ਅਹਿਮਦ ਰੰਧਾਵਾ। ਉਹਨੇ ਆਪਣੀ ਕਿਤਾਬ ਦੇ ਵਿੱਚ ਜ਼ਿਕਰ ਕੀਤਾ, ਉਹਦਾ ਜ਼ਿਕਰ ਇਹ ਸੀ ਕਿ ਇਹ ਗੁਲਾਮੀ ਸਾਡੀ ਅੱਜ ਦੀ ਨਹੀਂ ਹੈ, ਇਹ ਗੁਲਾਮੀ ਸਾਨੂੰ 5 ਸਦੀਆਂ ਤੋਂ ਮਿਲੀ ਹੋਈ ਹੈ ਕਿ ਉਸ ਸਮੇਂ ਤੋਂ ਅਸੀਂ ਇਸ ਜ਼ੁਲਮੀ ਹਕੂਮਤ ਦੇ ਖਿਲਾਫ ਇਹ ਜੰਗ ਵੱਢ ਦਿੱਤੀ ਸੀ। ਜਦੋਂ ਸਾਡੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ ਸੀ, ਜਨੇਊ ਪਾਉਣ ਤੋਂ ਨਾ ਕੀਤੀ, ਉਸ ਸਮੇਂ ਤੋਂ ਹੀ ਸਾਡੀ ਜੰਗ ਜਾਰੀ ਹੈ। ਤੇ ਜਿਹੜਾ ਸਿੱਖ ਹੈ ਕਿਸੇ ਧਰਮ ਦਾ ਵਿਰੋਧੀ ਨਹੀਂ। ਆਪਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਜੰਗਾਂ ਸੁਣਦੇ ਤੇ ਪੜ੍ਹਦੇ ਹਾਂ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ 4 ਜੰਗਾਂ ਲੜੀਆਂ। ਪਹਿਲੀ ਜੰਗ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਜਿੱਥੇ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਖਾਲਸਾ ਕਾਲਜ ਹੈ, ਉਸ ਥਾਂ ਤੇ ਪਹਿਲੀ ਜੰਗ ਲੜੀ। ਦੂਸਰੀ ਜੰਗ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ, ਜਿੱਥੇ ਅੱਜ ਸ਼੍ਰੀ ਹਰਗੋਬਿੰਦਪੁਰ ਨਗਰ ਵਸਿਆ ਹੋਇਆ ਹੈ, ਉਸ ਪਾਕ ਪਵਿੱਤਰ ਧਰਤੀ ਤੇ ਜੰਗ ਲੜੀ। ਤੀਸਰੀ ਜੰਗ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਮਾਲਵੇ ਦੇ ਵਿੱਚ ਮਹਾਰਾਜ ਨਗਰ ਪੈਂਦਾ ਹੈ, ਮਹਾਰਾਜ ਨਗਰ ਦੇ ਵਿੱਚ ਲੜੀ। ਚੌਥੀ ਜੰਗ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਰਤਾਰਪੁਰ ਸਾਹਿਬ ਜੀ ਦੀ ਧਰਤੀ ਤੇ ਲੜੀ ਹੈ। ਇਹ ਚਾਰੇ ਜੰਗਾਂ ਕਿਸੇ ਧਰਮ ਦੇ ਖਿਲਾਫ ਨਹੀਂ ਸੀ, ਇਹ ਚਾਰੇ ਜੰਗਾਂ ਕਿਸੇ ਖਿੱਤੇ ਦੇ ਖਿਲਾਫ ਨਹੀਂ ਸੀ, ਇਹ ਚਾਰੇ ਜੰਗਾਂ ਜ਼ੁਲਮ ਦੇ ਖਿਲਾਫ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਲੜੀਆਂ। ਤੇ ਅੱਜ ਵੀ ਜਿੱਥੇ ਕਿਤੇ ਵੀ ਇਸ ਸੰਸਾਰ ਦੇ ਅੰਦਰ ਦੁਨੀਆ ਦੇ ਵਿੱਚ ਜ਼ੁਲਮ ਹੋਵੇਗਾ ਤੇ ਸਿੱਖ ਉਸ ਜ਼ੁਲਮ ਨੂੰ ਠੱਲ ਪਾਉਣ ਵਾਸਤੇ ਖੜ ਜਾਂਦਾ ਹੈ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪਹਿਲੀ ਜੰਗ ਬਾਜ ਤੋਂ ਲੜੀ ਸੀ। ਵੇਖੋ ਸਾਡੇ ਮਨ ਦੇ ਅੰਦਰ ਹੈਰਾਨਗੀ ਹੋਵੇਗੀ ਕਿ ਗੱਲ ਬਾਜ ਦੀ, ਇੰਨੀਆਂ ਫੌਜਾਂ ਮਾਰ ਦਿੱਤੀਆਂ, ਇੰਨੀ ਵੱਡੀ ਜੰਗ ਕਰ ਦਿੱਤੀ, ਗੱਲ ਤੇ ਬਾਜ ਦੀ ਸੀ ਨਾ। ਬਾਜ ਹਕੂਮਤ ਦਾ ਉੱਡ ਕੇ ਆ ਗਿਆ, ਗੁਰੂ ਕੇ ਸਿੱਖਾਂ ਨੇ ਫੜ ਲਿਆ। ਬਾਦਸ਼ਾਹ ਸ਼ਾਹਜਹਾਨ ਆਪਣੀਆਂ ਫੌਜਾਂ ਭੇਜਦਾ ਹੈ ਕਿ ਗੁਰੂ ਦੇ ਕੋਲੋਂ ਤੁਸੀਂ ਬਾਜ ਖੋਹ ਕੇ ਲੈ ਕੇ ਆਓ, ਜੇਕਰ ਗੁਰੂ ਦੀ ਬਾਜ ਨਹੀਂ ਦਿੰਦੇ। ਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬਚਨ ਕਿਹਾ ਸੀ ਕਿ ਜੇਕਰ ਧੱਕੇ ਨਾਲ ਬਾਜ ਖੋਹ ਆਓਗੇ ਤੇ ਅਸੀਂ ਨਹੀਂ ਦਿੰਦੇ, ਕਿਉਂਕਿ ਉਸ ਸਮੇਂ ਉਹਨਾਂ ਦਾ ਰਾਜ ਸੀ। ਉਹ ਕਹਿੰਦੇ ਬਾਜ ਧੱਕੇ ਨਾਲ ਲੈ ਕੇ ਜਾਣਾ ਹੈ, ਬਾਜ ਜ਼ਬਰ ਦੇ ਨਾਲ, ਜ਼ੁਲਮ ਦੇ ਨਾਲ, ਆਪਣੇ ਤਲਵਾਰ ਦੀ ਬਾਲ ਦੇ ਨਾਲ ਲੈ ਕੇ ਜਾਣਾ ਹੈ। ਤੇ ਫਿਰ ਉੱਥੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੱਡੀ ਜੰਗ ਲੜੀ। ਦੂਸਰੀ ਜੰਗ ਪਾਤਸ਼ਾਹ ਜੀ ਦੀ ਹੋਈ। ਆਪਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ 14 ਜੰਗਾਂ ਪੜ੍ਹ ਕੇ ਵੇਖ ਲਈਏ, ਇੱਕ ਵੀ ਜੰਗ ਕਿਸੇ ਧਰਮ ਦੇ ਖਿਲਾਫ ਨਹੀਂ ਸੀ ਜਾਂ ਕਿਸੇ ਖਿੱਤੇ ਦੇ ਖਿਲਾਫ ਨਹੀਂ ਸੀ, ਨਾ ਜ਼ਮੀਨ ਦਾ ਕਰਕੇ ਜੰਗ ਲੜੀ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੰਗਾਂ ਲੜੀਆਂ ਜ਼ੁਲਮ ਦੇ ਖਿਲਾਫ। ਪਹਾੜੀ ਰਾਜਿਆਂ ਨੇ ਅਕਿਰਤ ਘਣਤਾ ਵਾਲਾ ਸੁਭਾਅ ਵਿਖਾਇਆ ਤੇ ਪਹਾੜੀ ਰਾਜਿਆਂ ਦੇ ਨਾਲ ਵੀ ਜੰਗਾਂ ਲੜੀਆਂ। ਜੇਕਰ ਸਮੇਂ ਦਾ ਹੁਕਮਰਾਨ ਉਸ ਸਮੇਂ ਬਾਦਸ਼ਾਹ ਔਰੰਗਜ਼ੇਬ ਸੀ ਤੇ ਔਰੰਗਜ਼ੇਬ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜੰਗ ਲੜੀ ਹੈ। ਇਸੇ ਕਰਕੇ ਅੱਜ ਵੀ ਜਿਹੜਾ ਇੱਕ ਗੁਰੂ ਦਾ ਸਿੱਖ ਹੈ ਉਹ ਜ਼ੁਲਮ ਦੇ ਖਿਲਾਫ ਹਮੇਸ਼ਾ ਡਟਦਾ ਹੈ। ਤੇ ਆਪਾਂ ਸੰਦੀਪ ਸਿੰਘ, ਭਾਈ ਦੀਪ ਸਿੱਧੂ ਦੀ ਗੱਲ ਕਰਦੇ ਹਾਂ। ਉਹਨੇ ਵੀ ਜਦੋਂ ਇਹਨੂੰ ਅਹਿਸਾਸ ਕੀਤਾ, ਵੇਖੋ ਸਾਡੇ ਅੰਦਰ ਜਿਹੜੀ ਸੂਰਮਿਆਂ ਦੀ ਤਿਨਕ ਹੈ ਨਾ, ਉਹ ਪਤਾ ਨਹੀਂ 20 ਸਾਲ ਦੇ ਵਿੱਚ ਉਹ ਤਿਨਕ ਇੱਕ ਚੰਗਿਆੜਾ ਬਣ ਜਾਵੇ, ਭਾਵੇਂ ਉਹ 40 ਸਾਲ ਦੇ ਵਿੱਚ ਚੰਗਿਆੜਾ ਬਣ ਕੇ ਬਾਹਰ ਆ ਜਾਵੇ। ਸਾਡੇ ਅੰਦਰ ਜਿਹੜੀ ਉਹ ਤਿਨਕ ਹੈ ਨਾ, ਸਾਡੀ ਬਹਾਦਰੀ ਵਾਲੀ, ਸਾਡੀ ਪੰਜਾਬੀਅਤ ਵਾਲੀ, ਸਾਡੀ ਅਣਖ ਵਾਲੀ, ਖਾਲਸੇ ਪੰਥ ਵਾਲੀ ਜਿਹੜੀ ਤਿਨਕ ਹੈ, ਉਹ ਕਿਤੇ ਵੀ ਬਾਹਰ ਆ ਸਕਦੀ ਹੈ। ਵੇਖੋ ਸੰਦੀਪ ਸਿੰਘ ਕਿੰਨਾ ਚਿਰ ਉਹਨੇ ਇੰਨੀ ਵੱਡੀ ਪੜ੍ਹਾਈ ਕੀਤੀ, ਉਹਨੇ ਇੱਕ ਚੰਗਾ ਵਧੀਆ ਵਕੀਲ ਬਣਿਆ, ਇੰਨੀਆਂ ਵਧੀਆ ਪੜ੍ਹਾਈਆਂ ਕੀਤੀਆਂ, ਪਰ ਉਹਨੂੰ ਜਦੋਂ ਪਤਾ ਲੱਗਾ ਨਾ ਕਿ ਇੱਥੇ ਤਾਂ ਅਤਿਆਚਾਰ ਹੋ ਰਿਹਾ ਹੈ, ਸਮੇਂ ਦਾ ਹੁਕਮਰਾਨ ਸਿੱਖਾਂ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਿਹਾ ਹੈ, ਜਦੋਂ ਉਸ ਮਰਦ ਸੂਰਮੇ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਪੰਜਾਬ ਦੀ ਧਰਤੀ ਤੇ ਆ ਗਿਆ ਕਿ ਮੈਂ ਤੁਹਾਡੇ ਨਾਲ ਹਾਂ, ਮੈਂ
ਦਲਜੀਤ ਸਿੰਘ ਸਿੱਧੂ, ਉਹ ਵੀ ਇੱਕ ਮਹਾਨ ਸੂਰਮਾ ਸੀ। ਆ ਜਿੰਨੇ ਵੀ ਅਸੀਂ ਸੱਦ ਕੇ ਬੈਠੇ ਹੋਏ ਆ ਨਾ, ਇਹ ਭਾਈ ਦੀਪ ਸਿੱਧੂ ਦੀ ਬਦੌਲਤ ਹੈ, ਜਿਹੜੀ ਚਿਨਕ ਸਾਡੇ ਅੰਦਰ ਲਾ ਗਿਆ ਨਾ ਕਿ ਤੁਸੀਂ ਗੁਲਾਮ ਹੋ। ਕਈ ਵਾਰ ਸਾਡੇ ਮਨ ਦੇ ਅੰਦਰ ਅੱਜ ਵੀ ਇੱਕ ਸਵਾਲ ਹੁੰਦਾ ਕਿ ਗੁਲਾਮ ਕਿਸ ਤਰ੍ਹਾਂ ਹਾਂ। ਵਧੀਆ ਅਸੀਂ ਪੱਗ ਬੰਨ੍ਹ ਕੇ ਕੱਪੜੇ ਪਾ ਕੇ ਦੁਨੀਆ ਦੇ ਅੰਦਰ ਵਿਚਰ ਰਹੇ ਹਾਂ। ਗੁਲਾਮੀ ਇਹਨੂੰ ਨਹੀਂ ਕਹਿੰਦੇ। ਤੁਸੀਂ ਖਾਓ ਪੀਓ ਐਸ਼ ਕਰੋ, ਜਿੰਨੀ ਵੀ ਮौज ਮਸਤੀ ਕਰਨੀ ਹੈ ਕਰੋ, ਤੁਹਾਨੂੰ ਨਾ ਕੋਈ ਸਰਕਾਰ ਰੋਕੇਗੀ। ਸਰਕਾਰਾਂ ਜੇ ਚਾਹੁੰਦੀਆਂ ਤੁਸੀਂ ਨੱਚੋ ਕੁੱਦੋ, ਆਪਣੇ ਧਰਮ ਦੇ ਕੋਲੋਂ ਦੂਰ ਰਹੋ। ਗੁਲਾਮੀ ਦਾ ਪਤਾ ਉਦੋਂ ਲੱਗਦਾ ਹੈ ਜਦੋਂ ਅਸੀਂ ਆਪਣੇ ਹੱਕ ਮੰਗਣ ਵਾਸਤੇ ਤੁਰਦੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਕਿ ਆਹ ਸਾਡਾ ਹੱਕ ਹੈ, ਪਾਣੀ ਸਾਡਾ ਹੱਕ ਨੇ, ਬੰਦੀ ਸਿੰਘਾਂ ਦੀ ਰਿਹਾਈ ਕਰੋ, ਹੋਰ ਕਿੰਨੇ ਮੁੱਦਿਆਂ ਤੇ ਅਸੀਂ ਗੱਲਾਂ ਕਰਦੇ ਹਾਂ। ਤੇ ਜਦੋਂ ਇਹ ਗੱਲਾਂ ਕਰਦੇ ਹਾਂ ਤੇ ਫਿਰ ਹਕੂਮਤ ਸਾਨੂੰ ਇਹ ਹੱਕ ਨਹੀਂ ਦਿੰਦੀ, ਤੇ ਫਿਰ ਸਾਨੂੰ ਪਤਾ ਲੱਗਦਾ ਅਸੀਂ ਗੁਲਾਮ ਹਾਂ। ਅਸੀਂ ਸਾਡੇ ਇਹਨਾਂ ਨੇ ਸਾਡੀ ਮੱਤ ਦੇ ਵਿੱਚ, ਸਾਡੀ ਬੁੱਧ ਦੇ ਵਿੱਚ ਜੰਜੀਰਾਂ ਪਾਈਆਂ ਹੋਈਆਂ ਨੇ। ਸੋ ਇਹ ਸਿੱਖਾਂ ਨੂੰ ਸਮਝਣਾ ਪਵੇਗਾ ਕਿ ਸਾਡੇ ਸਿਰ ਤੇ ਗੁਲਾਮੀ ਮਰ ਦਿੱਤੀ ਹੈ ਸਰਕਾਰਾਂ ਨੇ। ਅਸੀਂ ਆਜ਼ਾਦੀ ਕਿਸ ਤਰ੍ਹਾਂ ਲੈਣੀ ਹੈ, ਅਸੀਂ ਆਪਣਾ ਵੱਖਰਾਪਣ ਕਿਸ ਤਰ੍ਹਾਂ ਵਿਖਾਉਣਾ ਹੈ, ਨਿਰਾਲਾਪਣ ਕਿਸ ਤਰ੍ਹਾਂ ਵਿਖਾਉਣਾ ਹੈ। ਸਭ ਤੋਂ ਪਹਿਲਾਂ ਨਿਰਾਲਾਪਣ ਵਿਖਾਉਣ ਦੀ ਇੱਕੋ ਇੱਕ ਉਦਾਹਰਨ ਹੈ, ਉਹ ਹੈ ਖੰਡੇ ਬਾਟੇ ਦੀ ਪੌੜ। ਅਸੀਂ ਨਿਰਾਲੇ ਬਣੀਏ। ਅਸੀਂ ਭੇਡਾਂ ਬੱਕਰੀਆਂ ਦੇ ਵਿੱਚ ਨਹੀਂ ਆਉਂਦੇ, ਅਸੀਂ ਸ਼ੇਰਾਂ ਦੇ ਵਿੱਚ ਆਉਣ ਵਾਲੀ ਕੌਮ ਹੈ। ਵੇਖੋ ਧੰਨ ਪਾਤਸ਼ਾਹ ਜੀ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਕੀ ਬਚਨ ਹਨ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਯੋਧਾ ਕੌਣ ਹੈ? ਜਿਹੜਾ ਵਰਦੀ ਦੇ ਵਿੱਚ ਭੱਜਦਾ ਨਹੀਂ ਹੈ। ਇੱਕ ਵਾਰ ਕੀ ਹੋਇਆ, ਜਦੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਜੰਗ ਹੋ ਰਹੀ ਸੀ ਤੇ ਬਾਲਕ ਤੇਗ ਬਹਾਦਰ ਜੀ ਦੀ ਉਮਰ ਬਹੁਤ ਛੋਟੀ ਸੀ, 9 ਸਾਲ ਦੀ ਉਮਰ ਦੇ ਵਿੱਚ ਮੈਦਾਨੇ ਜੰਗ ਦੇ ਅੰਦਰ ਚਲੇ ਗਏ। ਜਦੋਂ ਮੈਦਾਨੇ ਜੰਗ ਦੇ ਅੰਦਰ ਗਏ ਨਾ, ਤੇ ਮਾਤਾ ਨਾਨਕੀ ਜੀ ਨੇ ਪਿੱਛੇ ਇੱਕ ਸੇਵਕ ਨੂੰ ਭੇਜਿਆ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਨੇ ਜੰਗ ਲੜੀ ਆ, ਉਹਨਾਂ ਨੂੰ ਕਹੋ ਕਿ ਤੁਹਾਡੀ ਉਮਰ ਛੋਟੀ ਹੈ, ਮੈਦਾਨੇ ਜੰਗ ਦੇ ਵਿੱਚੋਂ ਵਾਪਸ ਆ ਜਾਣ। ਤੇ ਬਾਲਕ ਤੇਗ ਬਹਾਦਰ ਜੀ ਨੇ ਉਸ ਸਮੇਂ ਇੱਕ ਗੱਲ ਕਹੀ ਸੀ ਕਿ ਜਿਹੜਾ ਸੂਰਮਾ ਹੋਵੇ ਨਾ, ਸੂਰਮਾ ਜਿਹੜਾ ਯੋਧਾ ਹੁੰਦਾ ਹੈ, ਉਹ 2 ਤਰੀਕਿਆਂ ਦੇ ਨਾਲ ਘਰ ਵਾਪਸੀ ਕਰਦਾ ਹੈ। ਪਹਿਲਾ ਤਰੀਕਾ ਇਹ ਹੈ, ਜਾਂ ਤੇ ਮੈਦਾਨ ਦਾ ਜੰਗ ਫਤਿਹ ਕਰਕੇ ਘਰ ਵਾਪਸੀ ਕਰੇਗਾ, ਜਾਂ ਮੈਦਾਨੇ ਜੰਗ ਦੇ ਅੰਦਰ ਸ਼ਹਾਦਤ ਦਾ ਜਾਮ ਪੀ ਕੇ ਘਰ ਵਾਪਸੀ ਕਰੇਗਾ। ਇਹ ਸੂਰਮੇ ਦਾ ਧਰਮ ਹੈ। ਜਿਹੜਾ ਸੂਰਮਾ ਹੈ ਘਰ ਵਾਪਸੀ ਫੇਰ ਕਰਦਾ ਹੈ, ਜਾਂ ਤੇ ਮੈਦਾਨ ਦਾ ਜੰਗ ਫਤਿਹ ਹੋ ਜਾਵੇ, ਤੇ ਦੂਜਾ ਤਰੀਕਾ ਇਹ ਹੈ ਸ਼ਹਾਦਤ ਦਾ ਜਾਮ ਪੀ ਲਵੇ। ਇਹ 2 ਤਰੀਕੇ ਹੁੰਦੇ ਨੇ ਸੂਰਮੇ ਦੇ। ਇੱਕ ਵਾਰ ਕੀ ਹੋਇਆ, ਭਾਈ ਜੱਸਾ ਸਿੰਘ ਆਲੂਵਾਲੀਆ ਘੱਲੂਘਾਰਾ ਚੱਲ ਰਿਹਾ ਸੀ। ਘੱਲੂਘਾਰੇ ਦੇ ਵਿੱਚ ਸੰਕਟਾਂ ਦਾ ਸਮਾਂ ਆਇਆ। ਘੱਲੂਘਾਰੇ ਦੇ ਵਿੱਚ ਕੀ ਹੋਇਆ, ਭਾਈ ਜੱਸਾ ਸਿੰਘ ਆਲੂਵਾਲੀਆ ਕੌਮ ਦਾ ਵੱਡਾ ਜਰਨੈਲ, ਉਹਦਾ ਘੋੜਾ ਠਹਿਰ ਗਿਆ ਮੈਦਾਨੇ ਜੰਗ ਦੇ ਵਿੱਚ। ਘੋੜਾ ਇੱਧਰ ਉੱਧਰ ਜਾਂਦਾ ਨਹੀਂ ਸੀ। ਉਹਦੇ ਲਾਗੇ ਇੱਕ ਸਹਾਇਕ ਖੜਾ ਸੀ ਤੇ ਉਹਨੇ ਬੇਨਤੀ ਕੀਤੀ ਕਿ ਤੁਸੀਂ ਕੌਮ ਦੇ ਜਰਨੈਲ ਹੋ, ਤੁਹਾਨੂੰ ਕੌਮ ਸਜਦਾ ਕਰਦੀ ਹੈ, ਤੁਸੀਂ ਕੌਮ ਦੀ ਅਗਵਾਈ ਕਰਨੀ ਹੈ, ਇਸ ਕਰਕੇ ਘੋੜੇ ਨੂੰ ਮੈਂ ਅੱਡੀ ਲਾ ਦਿੰਦਾ, ਤੁਸੀਂ ਘੋੜਾ ਲੈ ਕੇ ਚਲੇ ਜਾਓ। ਤੇ ਜੱਸਾ ਸਿੰਘ ਆਲੂਵਾਲੀਏ ਨੇ ਗੱਲ ਬਹੁਤ ਸੋਹਣੀ ਕਹੀ ਸੀ। ਅੱਜ ਵੀ ਸਾਨੂੰ ਇਹ ਗੱਲ ਯਾਦ ਰੱਖ ਕੇ ਫਿਰ ਇਹਨਾਂ ਕਾਫਲਿਆਂ ਦੇ ਵਿੱਚ ਚੱਲਣਾ ਪੈਣਾ ਹੈ। ਭਾਈ ਜੱਸਾ ਸਿੰਘ ਆਲੂਵਾਲੀਏ ਨੇ ਕਿਹਾ, ਭਾਈ ਸਾਹਿਬ ਜੀ, ਜੇਕਰ ਅੱਜ ਕੌਮ ਦਾ ਜਰਨੈਲ ਕੌਮ ਨੂੰ ਧੋਖਾ ਦੇ ਕੇ ਭੱਜ ਜਾਂਦਾ ਹੈ ਤੇ ਆਉਣ ਵਾਲੀਆਂ ਕਿਤਾਬਾਂ ਦੇ ਵਿੱਚ ਲਿਖਿਆ ਜਾਵੇਗਾ ਕੌਮ ਦੇ ਜਰਨੈਲ ਨੇ ਧੋਖਾ ਦਿੱਤਾ ਸੀ। ਕਹਿੰਦਾ ਮੈਂ ਲਿਖਵਾਉਣਾ ਨਹੀਂ ਚਾਹੁੰਦਾ। ਸੋ ਐਸੇ ਸਾਡੇ ਮਹਾਨ ਜਰਨੈਲ, ਅੱਜ ਬਹੁਤ ਖੁਸ਼ੀ ਹੋਈ ਹੈ। ਪੰਥ ਵਾਸਤੇ ਅੱਜ ਨਵੀਆਂ ਪੈਰਾਂ ਪੁਲੀਆਂ ਗਈਆਂ ਨੇ। ਪੰਥ ਨੂੰ ਫਿਰ ਇੱਕ ਮਾਣ ਮਹਿਸੂਸ ਹੋ ਰਿਹਾ ਹੈ ਕਿ ਕੋਈ ਸਾਡੀ ਗੱਲ ਸੁਣਨ ਵਾਸਤੇ ਤਿਆਰ ਹੈ। ਪੰਥ ਨੂੰ ਮਾਣ ਮਹਿਸੂਸ ਹੈ ਕਿ ਕੋਈ ਸਾਡੇ ਵਾਸਤੇ ਵੱਡੇ ਕਾਰਜ ਅਰਪਣ ਵਾਸਤੇ ਤਿਆਰ ਹੈ, ਕਿਉਂਕਿ ਇਹਨਾਂ ਹਕੂਮਤਾਂ ਦੇ ਖਿਲਾਫ ਬੋਲਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਇਹਨਾਂ ਦੇ ਖਿਲਾਫ ਬੋਲਣ ਵਾਸਤੇ ਜਜ਼ਬਿਆਂ ਦੀ ਲੋੜ ਹੁੰਦੀ ਹੈ, ਬਾਣੀ ਦੀ ਲੋੜ ਹੁੰਦੀ ਹੈ। ਜਿੰਨਾ ਚਿਰ ਸਾਡੇ ਕੋਲ ਬਾਣੀ ਨਹੀਂ, ਜਿੰਨਾ ਚਿਰ ਸਾਡੇ ਕੋਲ ਸ਼ਸਤਰ ਨਹੀਂ, ਜਿੰਨਾ ਚਿਰ ਅਸੀਂ ਆਪ ਪੂਰੇ ਨਹੀਂ ਹੁੰਦੇ, ਉਹਨਾਂ ਚਿਰ ਕਦੀ ਵੀ ਇੰਨੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ। ਸਾਨੂੰ ਮਾਣ ਮਹਿਸੂਸ ਹੈ ਭਾਈ ਅਮਰਪਾਲ ਸਿੰਘ ਤੇ, ਜਿਨ੍ਹਾਂ ਨੇ ਕੌਮ ਦੇ ਹੱਕ ਦੇ ਵਿੱਚ ਆ ਕੇ ਨਾਅਰਾ ਮਾਰਿਆ ਏ, ਕੌਮ ਨੂੰ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਥਾਂ ਪਰ ਥਾਂ ਜਾ ਕੇ ਜਥੇਬੰਦੀਆਂ ਨੂੰ ਹੋਰਾਂ ਨੂੰ ਵੀ ਮਿਲਦੇ ਨੇ ਕਿ ਕੌਮ
ਸਿੱਖ ਰਾਜ ਦੀ ਜੜ ਵੱਧੀ ਹੈ ਉਸ ਮਹਾਨ ਸਥਾਨ ਤੇ ਸਾਡਾ ਮਹਾਨ ਜਰਨੈਲ ਹੈ। ਉਸ ਸਮੇਂ ਪੰਥ ਇਕੱਠਾ ਹੋਇਆ ਤੇ ਰਾਜ ਦੀ ਪ੍ਰਾਪਤੀ ਕੀਤੀ। ਅੱਗੇ ਸਮਾਂ ਲੰਘਿਆ, ਪੰਥ ਫੇਰ ਮਿਸਲਾਂ ਦੇ ਵਿੱਚ ਵੰਡਿਆ ਗਿਆ। ਮਿਸਲਾਂ ਨੂੰ ਇਕੱਠਾ ਕਰਨ ਵਾਲਾ ਸੀ ਮਹਾਰਾਜਾ ਰਣਜੀਤ ਸਿੰਘ। ਮਿਸਲਾਂ ਨੂੰ ਇਕੱਠਿਆਂ ਕਰਕੇ ਖਾਲਸਾ ਰਾਜ ਦੀ ਫੇਰ ਸਥਾਪਨਾ ਕਰ ਦਿੱਤੀ। ਜਦੋਂ ਸੰਨ 1801 ਦੇ ਵਿੱਚ ਖਾਲਸਾ ਰਾਜ ਦੀ ਸਥਾਪਨਾ ਹੋਈ ਨਾ ਤੇ ਮਹਾਰਾਜੇ ਨੇ ਚਾਹਿਆ ਕਿ ਹੁਣ ਸਿੱਕੇ ਤਿਆਰ ਕੀਤੇ ਜਾਣ। ਵੇਖੋ ਰਾਜੇ ਦੇ ਅੰਦਰ ਨਿਮਰਤਾ ਕਿਸ ਤਰ੍ਹਾਂ ਦੀ ਚਾਹੀਦੀ ਹੈ। ਜਿਹੜਾ ਸਿੱਖ ਕੌਮ ਦਾ ਰਾਜਾ ਹੋਵੇ ਉਹਦੇ ਅੰਦਰ ਨਿਮਰਤਾ ਦੇਖੋ ਕਿਸ ਤਰ੍ਹਾਂ ਦੀ ਚਾਹੀਦੀ ਹੈ। ਜਦੋਂ ਪੰਥ ਇਕੱਠਾ ਹੋਇਆ, ਪੰਥ ਨੂੰ ਮੰਗਾਰਿਆ ਮਹਾਰਾਜਾ ਰਣਜੀਤ ਸਿੰਘ ਨੇ, ਫਿਰ ਕੀ ਹੋਇਆ, ਫੈਸਲਾ ਕੀਤਾ ਗਿਆ ਕਿ ਹੁਣ ਸਿੱਕੇ ਤਿਆਰ ਕੀਤੇ ਜਾਣ। ਹੁਣ ਜਦੋਂ ਸਿੱਕੇ ਤਿਆਰ ਹੋਏ ਨਾ, ਇਹਦੇ ਸਿੱਕਿਆਂ ਦੇ ਉੱਪਰ ਨਾਮ ਲਿਖ ਦਿਓ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਮਾਨ ਸਿੰਘ ਦਾ, ਚੜ੍ਹਤ ਸਿੰਘ ਦਾ ਲਿਖ ਦਿਓ, ਮਹਾਰਾਜਾ ਰਣਜੀਤ ਸਿੰਘ ਦਾ ਲਿਖ ਦਿਓ, ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਾ ਲਿਖ ਦਿਓ। ਜਦੋਂ ਮਹਾਰਾਜੇ ਨੂੰ ਪੁੱਛਿਆ ਨਾ ਕਿ ਨਾਮ ਕਿਹਦਾ ਲਿਖੀਏ ਸਿੱਕਾਂ ਦੇ ਉੱਪਰ, ਉਹ ਕਹਿੰਦਾ ਮੈਂ ਕੌਣ ਹੁੰਦਾ ਰਾਜ ਦੀ ਪ੍ਰਾਪਤੀ ਕਰਨ ਵਾਲਾ। ਕਹਿੰਦਾ ਸਿੱਕਿਆਂ ਦੇ ਉੱਪਰ ਲਿਖਣਾ ਹੈ ਨਾ, ਲਿਖੋ ਦੇਖੋ ਦੇਖੋ ਫਤਿਹ ਨੁਸਰਤ ਵੇਦ ਰੰਗ ਜ਼ਾਫਤ ਆਤ ਨਾਨਕ ਗੁਰੂ ਗੋਬਿੰਦ ਸਿੰਘ। ਕਹਿੰਦਾ ਮੇਰਾ ਰਾਜ ਨਹੀਂ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਕਲਗੀਆਂ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦੀ ਬਦੌਲਤ ਆ ਇਹ ਰਾਜ ਦੀ ਪ੍ਰਾਪਤੀ ਕੀਤੀ ਹੈ। ਇਹ ਨਿਮਰਤਾ ਸੀ ਉਸ ਰਾਜੇ ਦੇ ਅੰਦਰ। ਜੇਕਰ ਉਹਨੇ ਮੋਹਰਾਂ ਤਿਆਰ ਕਰਵਾਈਆਂ, ਉਹਨੇ ਸਿੱਕੇ ਤਿਆਰ ਕਰਵਾਏ, ਆਪਣਾ ਨਾਮ ਕਿਤੇ ਨਹੀਂ ਵਰਤਿਆ। ਸੋ ਐਸੇ ਰਾਜ ਭਾਗ ਦੇ ਅਸੀਂ ਵਾਰਸ ਹਾਂ। ਇੰਨੀ ਨਿਮਰਤਾ ਉਸ ਰਾਜੇ ਦੇ ਅੰਦਰ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਪੂਰਨ ਤੌਰ ਤੇ ਰਾਜ ਹੋ ਗਿਆ, ਇਲਾਕੇ ਦੇ ਵਿੱਚ ਕੋਈ ਵੀ ਗਰੀਬ ਨਾ ਰਿਹਾ। ਇੱਕ ਮਾਈ ਸੀ ਤੇ ਮਾਈ ਨਾ ਇੱਕ ਛੋਟੀ ਜਿਹੀ ਜਿਹਨੂੰ ਆਪਾਂ ਕਹਿ ਦਈਏ ਲੋਰੀ ਪੜ੍ਹਦੀ ਸੀ। ਆਕੜ ਵੇ ਮੁੰਡਿਆ ਆਕੜ, ਰਣਜੀਤ ਸਿੰਘ ਤੇਰਾ ਚਾਕਰ, ਮਹਿਤਾਬ ਕੌਰ ਤੇਰੀ ਦਾਈ, ਮਹਿਤਾਬ ਕੌਰ ਤੇਰੀ ਦਾਈ, ਸਦਾ ਕੌਰ ਦੌੜਦੀ ਆਈ, ਸਦਾ ਕੌਰ ਦੌੜਦੀ ਆਈ। ਜਦੋਂ ਇਹ ਲੋਰੀ ਪੜ੍ਹੀ ਨਾ ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਕਿ ਸਾਡਾ ਇੰਨਾ ਵੱਡਾ ਰਾਜਾ ਹੈ, ਰਾਜੇ ਨੂੰ ਨੌਕਰ ਕਹਿ ਦਿੱਤਾ, ਰਾਜੇ ਨੂੰ ਚਾਕਰ ਕਹਿ ਦਿੱਤਾ, ਇਹ ਰਾਜੇ ਦੀ ਬੇਇੱਜ਼ਤੀ ਹੋ ਗਈ। ਤੇ ਕੀ ਹੋਇਆ, ਉਸ ਸੇਵਕ ਨੇ ਜਾ ਕੇ ਮਹਾਰਾਜੇ ਨੂੰ ਦੱਸ ਦਿੱਤਾ ਕਿ ਮਹਾਰਾਜਾ ਜੀ ਤੁਹਾਨੂੰ ਚਾਕਰ ਗਿਆ, ਤੁਹਾਡੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਦਾਈ ਕਹਿ ਦਿੱਤਾ, ਕਿਸੇ ਨੂੰ ਕੁਝ ਕਹਿ ਦਿੱਤਾ। ਜਦੋਂ ਮਹਾਰਾਜੇ ਨੂੰ ਪਤਾ ਲੱਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਉਸ ਮਾਈ ਨੂੰ ਬੁਲਾ ਕੇ ਲੈ ਕੇ ਆਓ। ਉਹ ਮਾਈ ਸੀ ਗਲੀਆਂ ਦੇ ਵਿੱਚ ਝਾੜੂ ਫੇਰਨ ਵਾਲੀ। ਉਸ ਮਾਈ ਦੇ ਪੁੱਛਣ ਛੋਟਾ ਜਿਹਾ ਬੱਚਾ ਸੀ 6 ਮਹੀਨੇ ਦਾ। ਉਸ ਮਾਈ ਨੂੰ ਸੇਵਕ ਬਣਾ ਕੇ ਲੈ ਗਿਆ। ਪਹਿਲਾਂ ਤੇ ਉਹ ਮਾਈ ਆਵੇ ਨਾ ਕਿ ਸਮੇਂ ਦਾ ਹੁਕਮਰਾਨ ਹੈ, ਮਹਾਰਾਜਾ ਰਣਜੀਤ ਸਿੰਘ ਹੈ, ਤੇ ਜੇਕਰ ਇਹਦੇ ਸਾਹਮਣੇ ਪੇਸ਼ ਹੋ ਗਈ ਤੇ ਇਹਨੇ ਤਾਂ ਮੈਨੂੰ ਮਾਰ ਦੇਣਾ ਜਾਂ ਕੋਈ ਸਜ਼ਾ ਦੇਵੇਗਾ। ਫਿਰ ਉਹ ਮਾਈ ਆਈ ਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਨਮੁਖ ਹੋਈ ਤੇ ਮਹਾਰਾਜੇ ਨੇ ਉਸ ਮਾਈ ਨੂੰ ਕਿਹਾ ਕਿ ਹੁਣ ਲੋਰੀ ਪੜ੍ਹ। ਪਹਿਲਾਂ ਤੇ ਡਰਦੀ ਸੁਣਾਵੇ ਨਾ, 2-4 ਵਾਰ ਕਿਹਾ ਤੇ ਫਿਰ ਉਹਨੇ ਸੁਣਾਇਆ। ਫਿਰ ਕਹਿ ਲੱਗੀ ਆਕੜ ਵੇ ਮੁੰਡਿਆ ਆਕੜ, ਰਣਜੀਤ ਸਿੰਘ ਤੇਰਾ ਚਾਕਰ, ਮਹਿਤਾਬ ਕੌਰ ਤੇਰੀ ਦਾਈ, ਸਦਾ ਕੌਰ ਦੌੜਦੀ ਆਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਮਾਈ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ ਕਿ ਮੇਰਾ ਰਾਜ ਸਫਲ ਹੈ। ਮੈਨੂੰ ਮੇਰੀ ਵਿਰਾਸਤ ਦੇ ਲੋਕ, ਮੈਨੂੰ ਮੇਰੇ ਖਿੱਤੇ ਦੇ ਲੋਕ, ਮੇਰੇ ਦੇਸ਼ ਦੇ ਲੋਕ ਮੈਨੂੰ ਅੱਜ ਨੌਕਰ ਕਹਿ ਰਹੇ ਨੇ, ਮੈਨੂੰ ਅੱਜ ਚਾਕਰ ਕਹਿ ਰਹੇ ਨੇ, ਮੇਰਾ ਰਾਜ ਸਫਲ ਹੋ ਗਿਆ। ਇਹ ਨਿਮਰਤਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਅੰਦਰ। ਸੋ ਉਹ ਸਾਡਾ ਰਾਜ ਭਾਗ, ਜਿਹੜਾ ਰਾਜ ਭਾਗ ਅੱਜ ਵੀ ਵੱਡੇ ਵੱਡੇ ਲੋਕ ਉਸ ਰਾਜ ਨੂੰ ਯਾਦ ਕਰਦੇ ਹਨ, ਮਹਾਰਾਜਾ ਰਣਜੀਤ ਸਿੰਘ ਦਾ। ਅਸੀਂ ਉਸ ਤਰ੍ਹਾਂ ਦੇ ਰਾਜ ਦੀ ਸਿਰਜਣਾ ਕਰਨ ਵਾਲੇ ਪਾਸੇ ਤੁਰੇ ਹੋਏ ਹਾਂ ਕਿ ਜਿੱਥੇ ਕੋਈ ਵੀ ਕਤਲ ਨਾ ਹੋਵੇ, ਠੱਗੀਆਂ ਨਾ ਹੋਣ, ਕਿਸੇ ਦੇ ਹੱਕਾਂ ਦੇ ਉੱਪਰ ਡਾਕੇ ਨਾ ਵੱਜਣ, ਇੱਕ ਵਧੀਆ ਬੇਗੁੰਪੁਰਾ ਸ਼ਹਿਰ ਦਾ ਨਾ ਹੋ। ਇਹ ਉਸ ਤਰ੍ਹਾਂ ਦਾ ਰਾਜ ਹੋਵੇ ਜਿੱਥੇ ਸਾਰੇ ਸੁਖੀ ਹੋਣ, ਜਿੱਥੇ ਸਾਰੇ ਧਰਮ ਵਧੀਆ ਪ੍ਰਚਾਰ ਕਰਨ, ਕੋਈ ਵੀ ਕਿਸੇ ਦੇ ਨਾਲ ਵਧੀਕੀ ਨਾ ਹੋਵੇ। ਇਸ ਤਰ੍ਹਾਂ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਸੋ ਭਾਈ ਅਮਰਪਾਲ ਸਿੰਘ ਦੇ ਉੱਪਰ ਸਾਨੂੰ ਮਾਣ ਹੈ। ਕੱਲਾ ਸਾਨੂੰ ਨਹੀਂ ਮਾਣ, ਪੂਰੇ ਪੰਥ ਨੂੰ ਮਾਣ ਹੈ, ਪੂਰੀ ਕੌਮ ਨੂੰ ਮਾਣ ਹੈ। ਪਾਤਸ਼ਾਹ ਦੀ ਕਿਰਪਾ ਕਰਨਾ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਉਹਨਾਂ ਦੀਆਂ ਹੋਰ ਟੁੱਟੀਆਂ ਹੋਈਆਂ ਜਿਹੜੀਆਂ ਲਾਗਾਂ ਉਹ ਅੱਗੇ ਵਧਣਾ। ਅੱਜ ਦਾ ਜੋ ਇਹ ਕਦਮ ਸੀ ਨਾ, ਭਾਈ ਸੰਦੀਪ ਸਿੰਘ ਦੀਪ ਸਿੱਧੂ ਦਾ ਵੀ ਇੱਕ ਸੁਪਨਾ ਸੀ ਕਿ ਮੈਂ ਸਿੰਘ ਸਜਣਾ ਹੈ। ਸੋ ਭਾਈ ਦੀਪ ਸਿੰਘ ਦਾ ਅੱਜ ਉਹ ਸੁਪਨਾ ਪੂਰਾ ਹੋ ਗਿਆ। ਉਸ ਜਥੇਬੰਦੀ ਦੇ ਜੋ ਆਗੂ ਨੇ, ਮੁਖੀ ਆਗੂ, ਮੁਖੀ ਸੇਵਾਦਾਰ, ਉਹਨਾਂ ਨੇ ਅੱਜ ਅੰਮ੍ਰਿਤ ਦੀ ਦਾਤ ਛਕੀ ਹੈ। ਸਾਰੇ ਪੰਥ ਨੂੰ ਖੁਸ਼ੀ ਹੈ। ਸੋ
ਸਾਡੇ ਹਿਰਦਿਆਂ ਦੇ ਅੰਦਰ ਆਨੰਦ ਹੈ ਅੱਜ ਕਿ ਕੌਮ ਨੂੰ ਸ਼ਾਇਦ ਜਿਹਦੀ ਲੋੜ ਸੀ ਨਾ ਉਹ ਸਾਨੂੰ ਮਿਲ ਰਿਹਾ ਹੈ। ਕੌਮ ਜੋ ਲੱਭ ਰਹੀ ਸੀ ਨਾ ਉਹ ਸ਼ਾਇਦ ਸਾਨੂੰ ਲੱਭ ਗਿਆ ਹੈ। ਉਹ ਬਾਕੀ ਸਾਰਾ ਕੁਝ ਸਮਾਂ ਤੈਅ ਕਰੇਗਾ ਕਿ ਅੱਗੇ ਅੱਗੇ ਪੁੱਟੇ ਹੋਏ ਕਦਮਾਂ ਤੇ ਕਿਸ ਤਰ੍ਹਾਂ ਪੰਥ ਅੱਗੇ ਵੱਲ ਵਧਦਾ ਹੈ ਤੇ ਆਪਣੇ ਹੱਥ ਲੈਂਦਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਭਾਈ ਰਜਿੰਦਰ ਸਿੰਘ ਤਲਵੰਡੀ, ਇਹ ਵੀ ਆਪਣਾ ਉਹ ਸੂਰਮਾ ਵੀਰ ਹੈ। ਜਦੋਂ ਪਿਛਲੇ ਦਿਨਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਚੱਪੜਗੜੀ ਦੇ ਮੈਦਾਨ ਦੇ ਵਿੱਚ ਜਿਹੜੀ ਇਮਾਰਤ ਬਣੀ ਹੋਈ ਨਾ ਉੱਚੀ, ਉਹਦੇ ਉੱਪਰ 15 ਅਗਸਤ ਦੇ ਉੱਪਰ ਉਹਨਾਂ ਨੇ ਲਾਈਟਿੰਗ ਕਰ ਦਿੱਤੀ ਸੀ, ਤਿਰੰਗੇ ਵਾਲੀ ਲਾਈਟਿੰਗ ਕਰ ਦਿੱਤੀ ਸੀ। ਉਸ ਚੱਪੜਗੜੀ ਦਾ ਜਿਹੜਾ ਉੱਚਾ ਬੁਰਜ ਬਣਿਆ ਤੇ ਇਹਨੇ ਵੀਰ ਨੇ ਅੱਗੇ ਲੱਗ ਕੇ ਹੋਰ ਸਾਰੇ ਵੀਰਾਂ ਦਾ ਸਾਥ ਨਾਲ ਲੈ ਕੇ ਤੇ ਉਸ ਲੱਗੀਆਂ ਹੋਈਆਂ ਲਾਈਟਾਂ ਨੂੰ ਲਵਾਇਆ, ਜਿਹੜੀ ਉੱਥੇ ਸਰਕਾਰ ਝੁਕਦੀ ਨਹੀਂ ਸੀ। ਇਸ ਤਰ੍ਹਾਂ ਦਾ ਸੰਘਰਸ਼ ਕੀਤਾ ਇਸ ਯੋਧੇ ਨੇ ਅੱਗੇ ਲੱਗ ਕੇ ਕਿ ਉਹਨਾਂ ਨੂੰ ਝੁਕਣਾ ਪੈ ਗਿਆ, ਉਹਨਾਂ ਨੂੰ ਨਿਮਣਾ ਪੈ ਗਿਆ। ਹੁਣ ਭਾਈ ਰਜਿੰਦਰ ਸਿੰਘ ਜੀ ਨੂੰ ਮੈਂ ਬੇਨਤੀ ਕਰਾਂਗਾ ਉਹ ਵੀ ਆਪ ਜੀ ਦੇ ਸਨਮੁਖ ਹੋਣ, ਕੁਝ ਗੁਰਮਤਿ ਵਿਚਾਰਾਂ ਕਰਨ, ਗੱਜ ਕੇ ਫਤਿਹ ਬੁਲਾਓ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜ ਕਰਕੇ ਬੈਠੀਆਂ ਸਾਰੀਆਂ ਸੰਗਤਾਂ, ਜਿਹੜੀ ਸੋਚ ਕਰਕੇ ਅੱਜ ਆਪਾਂ ਇੱਥੇ ਆਏ ਹਾਂ, ਮੈਂ ਗੱਲ ਉੱਥੋਂ ਸ਼ੁਰੂ ਕਰਾਂਗਾ। ਸੰਤਾਂ ਦਾ ਨਾਮ ਲੈ ਕੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਦੀ ਸੋਚ ਕਰਕੇ ਜਿਹੜਾ ਸੰਘਰਸ਼ ਸਾਡੇ ਸੰਤਾਂ ਨੇ ਵਿੱਢਿਆ ਸੀ ਜ਼ੁਲਮ ਦੇ ਖਿਲਾਫ, ਇਹ ਜਿਹੜੀ ਹਕੂਮਤ ਆ ਅੱਜ ਵੀ ਇਹ ਹਕੂਮਤ ਉਹ ਆ। ਹੁਣ ਜਿਹੜੇ ਸੰਘਰਸ਼ਮਈ ਬੰਦੇ ਸੀ, ਜਿਹੜੇ ਇਹਨਾਂ ਨੇ ਸੋਚਿਆ ਕਿ ਅਸੀਂ ਦਬਾ ਲਵਾਂਗੇ, ਕਿਉਂਕਿ ਜੇਕਰ ਕੋਈ ਸਰੀਰ ਹੋਵੇ, ਜੇਕਰ ਕੋਈ ਆਪਣੀ ਇੱਕ ਦਿਲ ਹੋਵੇ, ਫਿਰ ਤਾਂ ਸਾਨੂੰ ਦਬਾ ਲੈ। ਇਹਨਾਂ ਨੇ ਸਾਡੇ ਕਿੰਨੇ ਸ਼ਹੀਦ ਕੀਤੇ, ਕਿੰਨੇ ਨੌਜਵਾਨ ਮੁੰਡੇ ਮਰਵਾਏ, ਜਿਹੜੇ ਉਹ ਜਿੰਨੇ ਵੀ ਸਾਡੇ ਵੱਡੇ ਵਡੇਰੇ ਸ਼ਹੀਦ ਹੋਏ ਨੇ, ਇਹਨਾਂ ਨੇ ਕਿਹਾ ਸੀ ਕਿ ਉਹ ਸੋਚ ਨੂੰ ਦਬਾ ਲਈਏ। ਪਰ ਜੇ ਸਰੀਰ ਹੁੰਦਾ, ਇੱਕ ਮੰਨ ਲਓ ਸ਼ਹੀਦ ਸੰਦੀਪ ਸਿੰਘ ਸਿੱਧੂ ਸੀ, ਜੇ ਇਕੱਲਾ ਸਰੀਰ ਹੁੰਦਾ ਤਾਂ ਇਹਨਾਂ ਨੇ ਉਹਨੂੰ ਮਾਰ ਕੇ ਦਬਾ ਲਿਆ ਸੀ। ਪਰ ਉਹ ਕੀ ਸਰੀਰ ਨਹੀਂ, ਉਹ ਕੀ ਸੀ? ਸੰਤਾਂ ਦੀ ਸੋਚ, ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਸੋਚ, ਜਿਹੜੀ ਕੋਈ ਦਬਾ ਨਹੀਂ ਸਕਦਾ। ਤੇ ਅੱਜ ਉਹ ਸੋਚ ਲੈ ਕੇ ਆਪਾਂ ਸਾਰੇ ਇੱਥੇ ਬੈਠੇ ਆ। ਸਭ ਤੋਂ ਪਹਿਲਾਂ ਰਲ ਕੇ ਗੁਰੂਦੁਆਰਾ ਬਖਸ਼ੀ ਫਤਿਹ ਨਾਲ ਸਾਂਝ ਪਾਈਏ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਰਲ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ। ਉਹ ਸੋਚ ਨੂੰ ਲੈ ਕੇ ਅੱਜ ਆਪਾਂ ਆਏ। ਸਭ ਤੋਂ ਪਹਿਲਾਂ ਜਿਹੜੀ ਇਹ ਸਿੱਖ ਕੌਮ ਨੇ, ਬੀਬੀਆਂ ਬੈਠੀਆਂ, ਭੈਣਾਂ ਬੈਠੀਆਂ ਨੇ, ਬਜ਼ੁਰਗ ਬੈਠੇ ਨੇ, ਬੱਚੇ ਬੈਠੇ ਨੇ, ਸਾਰੇ ਵਧਾਈ ਦੇ ਪਾਤਰ ਨੇ। ਮੈਂ
ਜਿਹਨੂੰ ਭੰਨੀਆਂ ਵਾਲੀ ਆਪਾਂ ਤੋਪ ਕਹਿ ਦਿੰਦੇ ਹਾਂ। ਕਹਿੰਦੇ ਉਹ ਜਦੋਂ ਤੋਪ ਮੰਗਾਈ ਕਿ ਤੋਪ ਦੇ ਜੇਕਰ ਇੱਕ ਜਗ੍ਹਾ ਤੇ ਲਗਾਤਾਰ ਕੋਈ 10-12 ਗੋਲੇ ਚੱਲ ਗਏ ਤਾਂ ਉੱਥੋਂ ਕੰਧ ਪਾੜ ਜਾਊਗੀ। ਜਦੋਂ ਕੰਧ ਪਾੜ ਗਈ ਤੇ ਜਿਹੜੀਆਂ ਸਿੱਖ ਫੌਜਾਂ ਨੇ ਉਹ ਕਿਲੇ ਦੇ ਅੰਦਰ ਜਾਣਗੀਆਂ ਤੇ ਕਿਲੇ ਤੇ ਕਬਜ਼ਾ ਕਰ ਲਿਆ ਜਾਊਗਾ। ਜਿਹੜੇ ਮੁਲਤਾਨ ਦੀ ਜਿਹੜੀ ਜੰਗ ਆ, ਹੁਣ ਇਹ 3-4 ਵਾਰ ਜੰਗ ਹੋਈ ਆ। ਉਸ ਵੇਲੇ ਕਹਿੰਦੇ ਕਿ ਜਿਹੜੀ ਉਹ ਤੋਪ ਸੀ ਜਿਹਦੇ 10-12 ਗੋਲੇ ਇੱਕ ਜਗ੍ਹਾ ਤੇ ਲਗਾਤਾਰ ਚੱਲਦੇ ਤੇ ਉਹ ਕੰਧ ਪਾੜ ਜਾਣੀ ਸੀ ਤੇ ਖਾਲਸੇ ਦੀ ਜਿੱਤ ਹੋਣੀ ਸੀ। ਹੁਣ ਜਦੋਂ ਤੋਪ ਦਾ ਇੱਕ ਗੋਲਾ ਚੱਲਿਆ, ਦੂਜਾ ਚੱਲਿਆ, ਤੀਜਾ ਚੱਲਿਆ ਤੇ ਕੀ ਹੋ ਗਿਆ, ਜਿਹੜਾ ਤੋਪ ਦਾ ਪਹੀਆ ਸੀ ਇੱਕ ਪਾਸੇ ਖੱਬੇ ਪਾਸੇ ਵਾਲਾ ਉਹ ਟੁੱਟ ਜਾਂਦਾ ਹੈ। ਹੁਣ ਜਦੋਂ ਤੋਪ ਅਨਬੈਲੈਂਸ ਹੋ ਗਈ, ਜਦੋਂ ਬੈਲੈਂਸ ਨਾ ਬਣਿਆ ਉਦੋਂ ਉਹ ਚੱਲ ਨਹੀਂ ਸੀ ਸਕਦੀ, ਫਾਇਰ ਨਹੀਂ ਸੀ ਹੋ ਸਕਦਾ, ਆਪਾਂ ਗੋਲਾ ਨਹੀਂ ਸੀ ਦਾਗ ਸਕਦੇ। ਹੁਣ ਉਸ ਵੇਲੇ ਜਿਹੜਾ ਦੁਸ਼ਮਣ ਦਾ ਇੱਕ ਜਸੂਸ, ਕਿਉਂਕਿ ਇਹਨੇ ਜਿਹੜੀਆਂ ਅੱਜ ਜੇ ਆਪਾਂ ਇੱਥੇ ਇਕੱਠ ਦੇ ਵਿੱਚ ਬੈਠੇ ਹਾਂ, ਇੱਥੇ ਵੀ ਦੁਸ਼ਮਣ ਦੇ ਬੜੇ ਜਸੂਸ ਨੇ, ਸਾਰੀਆਂ ਏਜੰਸੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਹੁਣ ਇੱਦਾਂ ਦੁਸ਼ਮਣ ਨੇ ਆਪਣੇ ਜਸੂਸ ਆਪਣੇ ਜਿਹੜੇ ਭੇਸ ਦੇ ਵਿੱਚ ਪਹਿਰਾਵੇ ਦੇ ਵਿੱਚ ਛੱਡੇ ਹੁੰਦੇ ਕਿ ਜਿਹਨਾਂ ਨੂੰ ਆਪਾਂ ਬਾਹਰੀ ਦੇਖ ਤੋਂ ਨਹੀਂ ਪਛਾਣ ਸਕਦੇ। ਹੁਣ ਉਸ ਵੇਲੇ ਉਹ ਗੱਲ ਦੁਸ਼ਮਣ ਦਾ ਜਿਹੜਾ ਜਸੂਸ ਸੀ, ਜਿਹੜਾ ਸਿੱਖਾਂ ਦੇ ਭੇਸ ਦੇ ਵਿੱਚ ਜੰਗ ਦੇ ਮੈਦਾਨ ਦੇ ਵਿੱਚ ਸੀ, ਉਹਨੇ ਲਿਖੀ ਆਪਣੀ ਕਿਤਾਬ ਦੇ ਵਿੱਚ ਆਪਣੀ ਅੱਖੀ ਡਿੱਠੀ ਹੱਥੀ ਕਿ ਸਿੱਖ ਕਿੱਡੇ ਬਹਾਦਰ ਸਨ ਕਿ ਇਹਨਾਂ ਦੇ ਆਗੂ ਕਿਵੇਂ ਦੇ ਸਨ। ਹੁਣ ਕਹਿੰਦੇ ਕਿ ਜਿਹੜਾ ਤੋਪ ਚਲਾਉਣ ਵਾਲਾ ਤੋਪਚੀ ਸੀ, ਉਹਨੇ ਕਿਹਾ ਕਿ ਇਹ ਤੋਪ ਜੇਕਰ 10 ਗੋਲੇ ਹੋਰ ਵੱਜ ਗਏ ਤੇ ਆਪਣਾ ਜਿਹੜਾ ਮੋਰਚਾ ਹੈ ਉਹ ਫਤਿਹ ਆਪਾਂ ਕਿਲੇ ਤੇ ਜਿੱਤ ਪਾ ਲੈਣੀ ਹੈ। ਕਹਿੰਦਾ ਪਰ ਹੁਣੇ ਚੱਲਣੀ ਨਹੀਂ ਹੈ ਕਿਉਂਕਿ 2-3 ਗੋਲੇ ਵੱਜੇ ਆ ਤੇ ਹੁਣ ਜਿਹੜਾ ਦਾ ਪਹੀਆ ਟੁੱਟ ਗਿਆ, ਅਨਬੈਲੈਂਸ ਹੋ ਗਈ, ਹੁਣ ਇਹ ਚੱਲ ਨਹੀਂ ਸਕਦਾ। ਤਾਂ ਉਸ ਵੇਲੇ ਸਿੱਖਾਂ ਦੇ ਵਿੱਚ ਇੱਕ ਹਲਚਲ ਜਿਹੀ ਮੱਚ ਗਈ, ਜਿਵੇਂ ਇੱਥੇ ਭੱਜ ਦੌੜ ਮੱਚ ਜਾਵੇ, ਕੋਈ ਐਨ ਤੁਰਿਆ ਜਾਵੇ, ਕੋਈ ਐਨ ਤੁਰਿਆ ਜਾਵੇ, ਰੌਲਾ ਗੋਲਾ ਪੈ ਜਾਵੇ। ਇੱਦਾਂ ਦਾ ਉੱਥੇ ਮਾਹੌਲ ਬਣ ਗਿਆ, ਹਲਚਲ ਮੱਚ ਗਈ। ਹੁਣ ਜਿਹੜਾ ਦੁਸ਼ਮਣ ਦਾ ਜਸੂਸ ਸੀ, ਜਿਹੜਾ ਸਿੱਖਾਂ ਦੇ ਭੇਸ ਵਿੱਚ ਉੱਥੇ ਫਿਰਿਆ ਸੀ, ਕਹਿੰਦਾ ਬੜੇ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਸੁਣੇ ਮੈਂ ਅੱਜ ਤੱਕ। ਮੈਂ ਸੁਣਿਆ ਮੌਤ ਤੋਂ ਇਹਨਾਂ ਨੂੰ ਡਰ ਨਹੀਂ ਲੱਗਦਾ, ਇੱਕ ਦੂਜੇ ਤੋਂ ਪਹਿਲਾਂ ਹੋ ਕੇ ਕਹਿੰਦੇ ਨੇ ਕਿ ਮੌਤ ਆਉਂਦੀ ਹੈ। ਕਹਿੰਦਾ ਪਰ ਅੱਜ ਮੁਲਤਾਨ ਦੀਆਂ ਸਾਡੀਆਂ ਫੌਜਾਂ ਵੇਖ ਕੇ ਦੁਸ਼ਮਣ ਕਹਿ ਰਿਹਾ ਹੈ, ਸੋਚਦਾ ਮਨ ਦੇ ਵਿੱਚ ਕਿ ਸਾਡੀ ਬਹਾਦਰੀ ਦੇ ਕਿੱਸੇ ਵੇਖ ਕੇ, ਕਿਉਂਕਿ ਮੁਗਲਾਂ ਦੀ ਫੌਜ ਵੀ ਬੜੀ ਬਹਾਦਰੀ ਦੇ ਨਾਲ ਲੜਦੀ ਸੀ। ਉਹਨੇ ਸੋਚਿਆ ਕਿ ਸਾਡੀ ਬਹਾਦਰੀ ਸੁਣ ਕੇ ਸਾਡੇ ਅੱਗੇ ਹੁਣ ਮੈਨੂੰ ਲੱਗਦਾ ਇਹ ਡਰਦੇ ਆ, ਇੱਕ ਦੂਜੇ ਤੋਂ ਪਛਾਣ ਭੱਜ ਰਹੇ ਆ ਕਿ ਅਸੀਂ ਨਹੀਂ ਅੱਗੇ ਜਾਣਾ, ਅਸੀਂ ਨਹੀਂ ਅੱਗੇ ਹੋਣਾ, ਕਿਉਂਕਿ ਮੋਰਚਾ ਥੋੜਾ ਲੰਮਾ ਹੋ ਗਿਆ ਸੀ, ਉਹ ਕਿਲੇ ਦੀ ਕੰਧ ਟੁੱਟ ਨਹੀਂ ਸੀ ਰਹੀ। ਹੁਣ ਕਹਿੰਦੇ ਕਿ ਲੱਗਦਾ ਕਿ ਜਿਹੜੇ ਸਿੱਖ ਆ ਉਹ ਡਰਦੇ ਆ, ਪਛਾਣ ਭੱਜਦੇ ਆ ਕਿ ਘਰੇ ਚੱਲ ਚੱਲੀਏ, ਮੋਰਚਾ ਸਾਡੇ ਤੋਂ ਫਤਿਹ ਨਹੀਂ ਹੋਣਾ, ਮੋਰਚਾ ਵਿੰਡੇ ਛੱਡ ਕੇ ਘਰ ਮੁੜ ਜਾਈਏ। ਪਰ ਸਿੱਖਾਂ ਦੀ ਕੀ, ਸਿੱਖਾਂ ਦਾ ਸਿਧਾਂਤ ਕੀ ਹੈ, ਸਿੱਖਾਂ ਦੇ ਗੁਰੂ ਨੇ ਕੀ ਸਿਖਾਇਆ, ਜਿਵੇਂ ਪਹਿਲਾਂ ਭਾਈ ਚਮਕੌਰ ਸਿੰਘ ਵੀ ਗੱਲ ਕਰਕੇ ਗਏ ਨੇ ਕਿ ਸੂਰਮਾ 2 ਹੀ ਹਾਲਤਾਂ ਦੇ ਵਿੱਚੋਂ ਮੈਦਾਨ ਦੇ ਵਿੱਚੋਂ ਵਾਪਸ ਘਰ ਮੁੜਦਾ, ਜਾਂ ਤਾਂ ਫਤਿਹ ਕਰਕੇ ਤੇ ਜਾਂ ਸ਼ਹਾਦਤ ਦੇ ਰੂਪ ਦੇ ਵਿੱਚ ਸਰੀਰ ਮੁੜਦਾ। ਹੁਣ ਕਹਿੰਦੇ ਕਿ ਉਸ ਵੇਲੇ ਉਹ ਜਾ ਕੇ ਇੱਕ ਸਿੱਖ ਨੂੰ ਪੁੱਛਦਾ ਹੈ ਕਿ ਕੀ ਗੱਲ ਹੋ ਗਈ, ਸਿੱਖਾਂ ਦੇ ਵਿੱਚ ਹਲਚਲ ਬੜੀ ਮੱਚ ਗਈ ਹੈ, ਕੀ ਗੱਲ, ਉਹ ਡਰਦਾ ਹੈ ਉਹ ਦੁਸ਼ਮਣਾਂ ਤੋਂ, ਜਾਂ ਕਹਿੰਦੇ ਕਿ ਮੋਰਚਾ ਵਿੱਚੇ ਛੱਡ ਕੇ ਤੇ ਪਛਾਣ ਭੱਜ ਗਏ। ਤੇ ਉਸ ਵੇਲੇ ਇਹਨਾਂ ਨੇ ਕਿਹਾ, ਕਹਿੰਦੇ ਕਿ ਡਰ ਨਹੀਂ ਆਉਂਦਾ ਜੀ, ਸਿੱਖਾਂ ਦੇ ਵਿੱਚ ਆਪਸ ਦੇ ਵਿੱਚ ਲੜ ਰਹੇ ਨੇ, ਕੋਈ ਕਹਿੰਦਾ ਕਿ ਮੋਢਾ ਮੈਂ ਦਊਂਗਾ ਉਹਦੇ ਥੱਲੇ, ਕਿਉਂਕਿ ਤੋਪ ਜੀ ਨੇ ਕਹਿ ਦਿੱਤਾ ਸੀ ਨਾ ਕਿ ਤੋਪ ਤੇ ਹੁਣ ਤਾਂ ਚੱਲੂਗੀ ਜੇਕਰ ਅਨਬੈਲੈਂਸ ਹੋਵੇ। ਜਿਹੜਾ ਇਹ ਅਨਬੈਲੈਂਸ ਹੋਇਆ ਉਹ ਫਿਰ ਆਪਾਂ ਇੱਕ ਬੈਲੈਂਸ ਬਣਾ ਲਈਏ, ਤੋਪ ਦੇ ਦੋਵੇਂ ਪਹੀਏ ਬਰਾਬਰ ਹੋਣ ਤੇ ਫਿਰ ਆਪਾਂ ਗੋਲਾ ਦਾਗ ਸਕਦੇ ਹਾਂ। ਤੇ ਕਿ ਤਾਂ ਜੰਗ ਦੇ ਮੈਦਾਨ ਦੇ ਵਿੱਚ ਬੈਠੇ ਆ, ਜਿੱਥੇ ਜੰਗ ਦਾ ਮੈਦਾਨ ਹੈ ਉੱਥੇ ਨਾ ਤਾਂ ਉਸ ਵੇਲੇ ਕੋਈ ਰਿਪੇਅਰ ਕਰਨ ਵਾਲਾ ਕਿ ਉਹ ਤੋਪ ਨੂੰ ਦੁਬਾਰਾ ਰਿਪੇਅਰ ਕਰਕੇ ਤੇ ਉਹਦਾ ਆਪਾਂ ਨਵਾਂ ਪਹੀਆ ਪਾ ਲਈਏ। ਕਹਿੰਦਾ ਉੱਥੇ ਹੁਣ ਇੱਥੇ ਤਾਂ ਇੱਕੋ ਹੀ ਹੀਲਾ ਹੋ ਸਕਦਾ ਕਿ ਜੇ ਕੋਈ ਆ ਕੇ ਆਪਣਾ ਸਿੱਖ ਨੌਜਵਾਨ ਜਾਂ ਸਿਪਾਹੀ ਜਿਹੜਾ ਉਹ ਮੋਢਾ ਦੇਵੇ, ਤੋਪ ਦਾ ਜਿਹੜਾ ਪਹੀਆ ਟੁੱਟ ਗਿਆ ਉਸ ਪਾਸੇ ਮੋਢਾ ਦੇਵੇ ਤੇ ਤੋਪ ਨੂੰ ਬਰਾਬਰ ਰੱਖੇ ਦੋਵੇਂ ਪਾਸੇ, ਤੇ ਜਦੋਂ ਗੋਲਾ ਚੱਲੂਗਾ ਉਦੋਂ ਫਿਰ ਜਿੰਨੇ ਮੋਢਾ ਦੱਬਾ ਹੋਊਗਾ ਉਹ ਵੀ ਰੂਹ ਵਾਂਗੂ ਉੱਡ ਜੂਗਾ, ਤੁੰਬਾ ਹੋ ਜੂਗਾ, ਉਹਦਾ ਬਚਣਾ ਨਹੀਂ ਉਹਨੇ। ਹੁਣ ਕਹਿੰਦਾ ਕਿ ਰੌਲਾ ਇਹ ਪੈ ਗਿਆ ਕਿ ਕੋਈ ਕਹਿੰਦਾ ਪਹਿਲਾਂ ਮੋਢਾ ਮੈਂ ਦੇਣਾ, ਦੂਜਾ ਕਹਿੰਦਾ ਪਹਿਲਾਂ ਮੋਢਾ ਮੈਂ ਦੇਣਾ, ਤੀਜਾ ਕਹਿ ਰਿਹਾ ਪਹਿਲਾਂ ਮੋਢਾ ਮੈਂ ਦੇਣਾ। ਜਿਵੇਂ ਆਪਣੇ ਇੱਥੇ ਕੋਈ ਭੀੜ ਬਣ ਜਾਓ, ਮੰਨ ਲਓ ਇੱਥੇ ਕੋਈ ਭੀੜ ਬਣ ਗਈ ਜਾਂ ਕੋਈ ਕੁਰਬਾਨੀ ਦੇਣ ਦਾ ਸਮਾਂ ਆ ਗਿਆ, ਹੁਣੇ ਇੱਥੇ ਕੱਢ ਆ, ਆਪਾਂ ਨੂੰ ਕੋਈ ਪਤਾ ਨਹੀਂ ਆਪਾਂ ਕੁਰਬਾਨੀ ਦੇਣ ਆਏ, ਇੱਥੇ ਆਪਾਂ ਨੂੰ ਲੋੜ ਪੈ ਗਈ ਕਿ ਕੁਰਬਾਨੀ ਦੇਣ ਦੀ, ਕਿ ਇੱਥੇ ਹਲਚਲ ਮੱਚ ਜੇ, ਕੋਈ ਕਹੇ ਕਿ ਪਹਿਲਾਂ ਕੁਰਬਾਨੀ ਮੈਂ ਦੇਣੀ, ਕੋਈ ਕਹੇ ਪਹਿਲਾਂ ਮੈਂ ਦੇਣੀ। ਕਿੱਦਾਂ ਦਾ ਜਜ਼ਬਾ ਸੀ, ਇਹ ਨਹੀਂ ਕਿ ਕਹਿੰਦੇ ਆਗੂ ਹੀ ਚੰਗੇ ਹੋਣੇ ਚਾਹੀਦੇ, ਜਿਹੜੇ ਸਿੱਖ ਸੀ, ਜਿਹੜੇ ਆਪਾਂ ਵਾ ਜਿਨ੍ਹਾਂ ਨੇ ਆਗੂਆਂ ਦੇ ਮਗਰ ਚੱਲਣਾ ਹੈ, ਸਾਡੇ ਵਿੱਚ ਜਜ਼ਬਾ ਕਿੰਨਾ ਗਿਆ। ਕਹਿੰਦੇ ਕਿ ਸਿੱਖਾਂ ਦੇ ਵਿੱਚ ਤੇ ਭੱਜ ਦੌੜ ਮੱਚ ਗਈ, ਕੋਈ ਕਹੇ ਕਿ ਪਹਿਲਾਂ ਸੀਸ ਮੈਂ ਦੇਣਾ, ਪਹਿਲਾਂ ਸ਼ਹੀਦੀ ਮੈਂ ਦੇਣੀ, ਪਹਿਲਾਂ ਕੁਰਬਾਨੀ ਮੈਂ ਦੇਣੀ। ਹੁਣ ਕਹਿੰਦੇ ਕਿ ਉਸ ਵੇਲੇ ਜਦੋਂ ਇਦਾਂ ਹਲਚਲ ਮੱਚ ਰਹੀ ਸੀ, ਸਿੱਖ ਆਪਸ ਦੇ ਵਿੱਚ ਲੜ ਰਹੇ ਸੀ, ਲੜ ਕਿਉਂ ਰਹੇ ਸੀ, ਮਰਨ ਲਈ। ਹੁਣ ਕਹਿੰਦੇ ਕਿ ਜਦੋਂ ਹਲਚਲ ਮੱਚ ਰਹੀ ਸੀ ਤੇ ਇੱਕ ਪਿੱਛੋਂ ਆਵਾਜ਼ ਆਈ, ਉਹ ਜਿਹੜੀ ਪਿੱਛੋਂ ਆਵਾਜ਼ ਆਈ ਉਹ ਪਤਾ ਕੀ ਸੀ,
ਉਹ ਕਹਿੰਦਾ ਕਿ ਸਿੱਖੋ ਕਿਉਂ ਲੜਦੇ ਹੋ, ਤੁਹਾਡਾ ਆਗੂ ਕੌਣ ਆ? ਤੇ ਸਿੱਖਾਂ ਨੇ ਆਵਾਜ਼ ਦਿੱਤੀ ਕਿ ਸਾਡੇ ਆਗੂ ਤੁਸੀਂ ਹੋ। ਕਿਉਂਕਿ ਜਿਹੜੀ ਆਵਾਜ਼ ਆਈ ਸੀ ਉਹ ਕਿਹਦੀ ਆਈ ਸੀ? ਆਗੂ ਦੀ। ਸਿੱਖਾਂ ਨੇ ਕਿਹਾ ਕਿ ਸਾਡੇ ਆਗੂ ਤੁਸੀਂ ਹੋ। ਤੇ ਕਹਿੰਦੇ ਆਗੂ ਦਾ ਕੰਮ ਕੀ ਹੁੰਦਾ ਹੈ? ਆਗੂ ਦਾ ਕੰਮ ਕੀ ਹੁੰਦਾ ਹੈ? ਅੱਗੇ ਲੱਗਣਾ। ਕਹਿੰਦੇ ਕਿ ਫਿਰ ਸਾਰੇ ਪਿੱਛੇ ਹਟ ਜਾਓ, ਅੱਗੇ ਆਓ ਤੁਹਾਨੂੰ। ਉਸ ਆਗੂ ਨੇ ਮੋਢਾ ਦਿੱਤਾ ਤੇ ਤੋਪ ਚੱਲੀ। ਤੇ ਤਾਂ ਉਸ ਤੋਂ ਬਾਅਦ ਸਿੱਖ ਨੇ ਮੋਢਾ ਦਿੱਤਾ, ਦੋਵਾਂ ਤਿੰਨਾਂ ਚੋਂ ਸਿੱਖਾਂ ਨੇ ਮੋਢੇ ਦਿੱਤੇ। ਤੇ ਜਦੋਂ ਫਿਰ 4-5 ਧਾੜਾ ਸਰੀਰ ਇਕੱਠੇ ਹੋ ਗਏ, ਉਦੋਂ ਤੋਪ ਦੇ ਥੱਲੇ ਏਦਾਂ ਲੰਮੇ ਪਾ ਕੇ ਤੋਪ ਨੂੰ ਬਰਾਬਰ ਕਰਕੇ ਗੋਲੇ ਚਲਾਏ ਤੋਂ ਮੋਰਚਾ ਫਤਿਹ ਕੀਤਾ। ਹੁਣ ਜੇਕਰ ਆਪਾਂ ਆਗੂ ਮੰਗਦੇ ਹਾਂ ਉਹ ਵਾਲਾ ਪੁਰਾਣਾ, ਤੇ ਸਿੱਖ ਕਿੱਦਾਂ ਦੇ ਹੋਣੇ ਚਾਹੀਦੇ ਆ ਕਿ ਪਹਿਲਾਂ ਕੁਰਬਾਨੀ ਮੈਂ ਦੇਣੀ ਆ, ਪਹਿਲਾਂ ਮੈਂ ਦੇਣੀ, ਦੂਜੇ ਤੋਂ ਪਹਿਲਾਂ ਮੈਂ ਅੱਗੇ ਲੱਗਣਾ ਹੈ। ਆਗੂ ਤੇ ਆਪਾਂ ਪੁਰਾਣਾ ਮੰਗ ਲਿਆ, ਪਰ ਆਪਾਂ ਕਿੱਦਾਂ ਦੇ ਹੋਣੇ ਚਾਹੀਦੇ? ਜਿਨ੍ਹਾਂ ਨੇ ਪਿੱਛੇ ਤੁਰਨਾ ਹੈ। ਫਿਰ ਆਪਾਂ ਨਾ ਵੇਖੀ ਆਪਾਂ ਡਰੀਏ ਨਾ ਕਿਸੇ ਗੱਲੋਂ, ਕਿਉਂਕਿ ਆਪਾਂ ਤਾਂ ਸ਼ੁਰੂ ਤੋਂ ਜਿਹੜਾ ਭਾਈ ਦੀਪ ਆ, ਸ਼ਹੀਦ ਸੰਦੀਪ ਸਿੰਘ ਸਿੱਧੂ, ਜਿਹਦੇ ਕਰਕੇ ਆਪਾਂ ਕਹਿੰਦੇ ਕਿ ਅੱਜ ਇੱਥੇ ਇਕੱਠ ਹੋਇਆ, ਜਿਹਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ, ਕਿਉਂਕਿ ਉਹ ਇੱਕ ਟਿੰਡ ਲਾ ਕੇ ਗਿਆ ਸੀ। ਹੁਣ ਸੰਦੀਪ ਸਿੰਘ ਸਿੱਧੂ ਕੀ ਕਹਿੰਦਾ ਹੁੰਦਾ ਸੀ ਕਿ ਸਾਡਾ ਸੰਘਰਸ਼ ਕਦੋਂ ਸ਼ੁਰੂ ਹੋ ਗਿਆ ਸੀ? ਜਦੋਂ ਬਾਬੇ ਨਾਨਕ ਨੇ ਪੱਟੀ ਤੇ ਪਾਂਦੇ ਦੀ ਪੱਟੀ ਤੇ ਇੱਕ ਸੰਗਤ ਜੀ ਬੇਨਤੀ ਹੈ ਕਿ ਜਿਹੜੀ ਬੜੀ ਖੁਸ਼ੀ ਵਾਲੀ ਗੱਲ ਹੈ, ਜਿਹੜੀ ਆਪਾਂ ਅੱਜ ਗੁਰੂ ਵਾਲੇ ਬਣ ਰਹੇ ਹਾਂ, ਕਿਉਂਕਿ ਸਤਿਗੁਰੂ ਪਾਤਸ਼ਾਹ ਸਾਡੇ ਨੇ ਕੀ ਕਿਹਾ ਕਿ ਇਹ ਗਰੀਬ ਸਿੱਖਣ ਤੋਂ ਦੇਵੂ ਅਮਤਾਦ ਸ਼ਾਹੀ। ਇਹਨਾਂ ਨੂੰ ਕਿਹਾ ਸਿੱਖਾਂ ਨੂੰ, ਤੇ ਸਿੱਖ ਕਦੋਂ ਬਣਾਂਗੇ? ਜਦੋਂ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤ ਪਹਿਲਾਂ ਪਿਆਰੀ ਹੈ, ਜਦੋਂ ਖੰਡੇ ਬਾਟੇ ਦੀ ਬਾਹੂ ਛਕ ਲਈ। ਜਦੋਂ ਗੁਰੂ ਵਾਲੇ ਬਣ ਗਏ ਤਾਂ ਆਪਾਂ ਸਿੱਖ ਬਣ ਗਏ ਆ। ਤੇ ਉਹਨਾਂ ਸਿੱਖਾਂ ਦੀ ਖੁਸ਼ੀ ਦੇ ਵਿੱਚ ਜਿਹੜੇ ਅੱਜ ਅੰਮ੍ਰਿਤ ਛਕ ਕੇ ਸਿੰਘ ਆ ਰਹੇ ਨੇ, ਆਪਾਂ ਇਹਨਾਂ ਦੀ ਚੜ੍ਹਦੀ ਕਲਾ ਲਈ ਜਕਾਰੇ ਵਜਾਉਣੇ ਨੇ। ਸਾਰਿਆਂ ਨੇ ਬੜੇ ਜੋਸ਼ ਦੇ ਵਿੱਚ ਜਕਾਰੇ ਦਾ ਜਵਾਬ ਦੇਣਾ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆ ਜਿਹੜਾ ਜਥਾ ਆ ਰਿਹਾ, ਜਿੰਨਾ ਵੀ ਨਵੇਂ ਸਿੰਘਾਂ ਦਾ, ਇਹ ਹੁਣ ਅੰਮ੍ਰਿਤ ਛਕ ਕੇ ਜਿਹੜੇ ਸੱਜਣ ਭੈਣ ਭਰਾ ਬਾਹਰ ਨਿਕਲੇ, ਇਹਨਾਂ ਦੀ ਚੜ੍ਹਦੀ ਕਲਾ ਲਈ ਆਪਾਂ ਜਕਾਰੇ ਲਾ ਰਹੇ ਹਾਂ। ਜਿੰਨੇ ਵੀ ਹੁਣ ਸਿੰਘ ਆ ਰਹੇ, ਹੁਣ ਜਥਾ ਛਕ ਕੇ ਆਇਆ ਅੰਮ੍ਰਿਤ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੜੀ ਚੜ੍ਹਦੀ ਕਲਾ ਹੋਈ ਪਈ ਕੌਮ ਦੀ। ਅੱਜ ਸਾਰੀ ਸਮੁੱਚੀ ਜਿਹੜੀ ਕੌਮ ਆ ਵਧਾਈ ਦਾ ਪਾਤਰ ਹੈ, ਵਧਾਈ ਦੀ ਪਾਤਰ ਹੈ। ਇੰਨਾ ਜੋਸ਼, ਇੰਨਾ ਇਹ ਜਿਹੜੇ ਕਹਿੰਦੇ ਨਾ ਕਿ ਇਤਿਹਾਸ ਉਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਜਿਨ੍ਹਾਂ ਤੋਂ ਇਹ ਡਰਦੀਆਂ, ਇਹ ਹਕੂਮਤਾਂ ਸਰਕਾਰਾਂ ਡਰਦੀਆਂ ਨੇ, ਕਹਿੰਦੀਆਂ ਕਿ ਸਟੇਜਾਂ ਤੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਨਾਂ ਨਾ ਲਿਆ ਜਾਵੇ, ਉਹਨਾਂ ਦੀ ਗੱਲ ਨਾ ਕੀਤੀ ਜਾਵੇ। ਹੁਣ ਉਹਨਾਂ ਦੀ ਬਦੌਲਤ ਉਸ ਵੇਲੇ ਵੀ ਇੱਦਾਂ ਹੀ ਜਿਹੜੇ ਸਿੰਘ ਸੀ ਅੰਮ੍ਰਿਤ ਛਕਦੇ ਹੁੰਦੇ ਸੀ, ਜਿੱਦਾਂ ਅੱਜ ਹੋ ਰਿਹਾ ਹੈ। ਬੜੀ ਕਿਰਪਾ ਹੈ ਆਪਣੀ ਕੌਮ ਤੇ। ਸੋ ਆਪਾਂ ਨੂੰ ਜੇ ਆਗੂ ਚੰਗਾ ਚਾਹੀਦਾ, ਤੇ ਜਿਵੇਂ ਗੱਲ ਕੀਤੀ ਆ, ਸਿੱਖ ਵੀ ਫਿਰ ਸੀਸ ਦੇਣ ਵਾਲੇ ਹੋਣ, ਜਿੱਦਾਂ ਮਗਰ ਤੁਰਨਾ ਹੈ। ਇਹ ਨਹੀਂ ਕਿ ਆਗੂ ਆਪਾਂ ਚੰਗਾ ਚੁਣ ਲਿਆ ਤੇ ਜਿਨ੍ਹਾਂ ਨੇ ਮਗਰ ਤੁਰਨਾ ਹੈ ਉਹ ਫਿਰ ਸੀਸ ਦੇਣ ਤੋਂ ਪਿਛਾਂਹ ਨੂੰ ਭੱਜਣ। ਸੋ ਬੇਨਤੀ ਹੈ ਕਿ ਹੁਣ ਫਿਰ ਜੇ ਆਪਾਂ ਇਸ ਪਾਸੇ ਤੁਰੇ ਆ, ਤੇ ਇਹਦਾ ਪਾਸਾ ਕਿਹੜਾ? ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਇਹ ਤੇ ਪਾਸਾ ਉਹ ਆ, ਜੋ ਤਾਂ ਪ੍ਰੇਮ ਖਿਲਣ ਦਾ ਚਾਹੋ, ਸਿਰ ਧਰ ਤਲੀ ਗਲੀ ਮੇਰੀ ਹੋ। ਫਿਰ ਸਿਰ ਤਲੀਆਂ ਤੇ ਰੱਖ ਲਈਏ, ਹੁਣ ਪਰਵਾਹ ਨਾ ਕਰੀਏ। ਜਿਵੇਂ ਭਾਈ ਅੰਮ੍ਰਿਤਪਾਲ ਕਹਿੰਦਾ ਹੈ ਕਿ ਜਿਹੜੇ ਆਪਾਂ ਸੀਸ ਆ ਭੇਟ ਕਰਦੇ ਨੇ, ਤੇ ਇਕੱਲੇ ਆਪਾਂ ਇਦਾਂ ਨਹੀਂ ਭੇਟ ਕਰਨੇ, ਅੰਦਰ ਕਰਕੇ ਮੰਗਣਾ ਹੈ। ਹੁਣ ਇਹ ਤੇ ਗੱਲ ਹੋ ਗਈ ਜੋਸ਼ ਦੀ, ਜਿਹਨੂੰ ਤੱਤੀਆਂ ਗੱਲਾਂ ਕਹਿੰਦੇ, ਤੇ ਗੱਲਾਂ ਕਰਨੀਆਂ ਆਪਾਂ ਤੱਤੀਆਂ ਜਿੰਨੀਆਂ ਹੁਣ ਕੀਤੀਆਂ। ਹੁਣ ਇੱਕ ਹੈਗੀਆਂ ਜਿਹੜੀਆਂ ਆਪਣੀਆਂ ਅਧਿਆਤਮਿਕ ਗੱਲਾਂ, ਜਿੰਨਾਂ ਕਰਕੇ, ਕਿਉਂਕਿ ਆਪਣਾ ਅਧਿਆਤਮਿਕ ਹੋਊਗਾ, ਆਪਣਾ ਨਿਤਨੇਮ ਹੋਊਗਾ, ਆਪਣਾ ਜੀਵਨ ਹੋਊਗਾ, ਆਪਣਾ ਨਾਮ ਹੋਊਗਾ, ਤੇ ਫਿਰ ਹੀ ਆਪਾਂ ਤੱਤੀਆਂ ਗੱਲਾਂ ਕਰ ਸਕਦੇ ਹਾਂ, ਤੇ ਫਿਰ ਹੀ ਉਹ ਤੱਤੀਆਂ ਗੱਲਾਂ ਨੂੰ ਜੀਵਨ ਦੇ ਵਿੱਚ ਕਮਾ ਸਕਦੇ ਹਾਂ। ਸੋ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ, ਜਿੰਨੇ ਵੀ ਸਾਰੇ ਸਿੰਘ ਬੈਠੇ, ਕੁਝ ਤੇ ਪਹਿਲਾਂ ਪੁਰਾਣੇ ਆ, ਉਹਨਾਂ ਨੇ ਅੰਮ੍ਰਿਤ ਛਕੇ ਹੋਏ ਨੇ, ਕੁਝ ਸਿੰਘ ਅੱਜ ਛਕ ਰਹੇ ਨੇ। ਸਾਰਿਆਂ ਨੇ ਅਧਿਆਤਮਿਕ ਪੱਖ ਵੀ ਆਪਣਾ ਪੂਰਾ ਰੱਖਣਾ ਹੈ, ਨਿਤਨੇਮ ਵੀ ਕਰਨਾ ਹੈ, ਗੁਰੂ ਵੀ ਜਪਣਾ ਹੈ, ਕਿਉਂਕਿ ਜਪਾਉਣਾ ਕਿੰਨੇ ਆ? ਉਸ ਪਰਮਾਤਮਾ ਨੇ, ਉਸ ਅਕਾਲ ਪੁਰਖ ਨੇ। ਸੋ ਸਾਰਿਆਂ ਨੂੰ ਸਤਿਗੁਰੂ ਜੀ ਅੰਮ੍ਰਿਤ ਵੇਲੇ ਦੀ ਦਾਤ ਵੀ ਬਖਸ਼ਣ, ਸ਼ਾਸਤਰ ਦੀ ਵੀ ਬਖਸ਼ਣ, ਮੀਰੀ ਪੀਰੀ ਦੋਵੇਂ ਦਾਤਾਂ ਬਖਸ਼ਣ, ਅਸੀਂ ਭਗਤੀ ਵੀ ਕਰ ਸਕੀਏ ਤੇ ਅਸੀਂ ਤਲਵਾਰ ਤੇਗ ਵੀ ਵਾਹ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਕਰਦੀਆਂ, ਕਿਉਂਕਿ ਬੁਲਾਰੇ ਹੋਰ ਵੀ ਬੈਠੇ ਨੇ। ਸੋ ਮੈਂ
ਗੁਰੂ ਨੂੰ ਪਿਆਰੀ ਸਾਧ ਸੰਗਤ ਜੀ, ਜਿਹੜੇ ਸਿੰਘ ਹੁਣ ਅੰਮ੍ਰਿਤ ਛਕ ਕੇ ਆਏ, ਜਿਹੜਾ ਜਥਾ ਅੰਮ੍ਰਿਤ ਛਕ ਕੇ ਪਹੁੰਚ ਗਿਆ ਇੱਥੇ, ਜਿਨ੍ਹਾਂ ਨੇ ਸਵੇਰੇ ਇੱਥੇ ਜਥੇਬੰਦੀ ਦੇ ਵੀਰਾਂ ਕੋਲ ਨਾਮ ਆਪਣੇ ਲਿਖਵਾਏ ਸੀ, ਦਰਜ ਕਰਾਏ ਸੀ ਕਿ ਅਸੀਂ ਅੰਮ੍ਰਿਤ ਛਕਣਾ ਹੈ, ਉਹ ਸਿੰਘ ਤੇ ਦੂਜੇ ਸਿੰਘ ਆ ਜਿਨ੍ਹਾਂ ਨੇ ਉੱਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ, ਉੱਥੇ ਤਖਤ ਸਾਹਿਬ ਦੇ ਸਾਹਮਣੇ ਇੱਕ ਹੈਗਾ ਸਰਕਾਰ ਲਿਟਰੇਚਰ ਗੁਰਮਤਿ ਲਿਟਰੇਚਰ, ਉੱਥੇ ਵੀ ਸਿੰਘ ਨਾਂ ਲਿਖਦੇ ਸੀ, ਇਹ ਕਮੇਟੀ ਨਾਂ ਲਿਖਦੀ ਆ। ਹੁਣ ਕਹਿੰਦੇ ਕਿ ਜਿਨ੍ਹਾਂ ਨੇ ਉੱਥੇ ਨਾਂ ਲਿਖਾਏ ਠੀਕ ਆ, ਪਰ ਕਈਆਂ ਨੇ ਇਕੱਲੇ ਇੱਥੇ ਹੀ ਨਾਂ ਲਿਖਾਏ ਆ। ਉਹ ਜਿਨ੍ਹਾਂ ਨੇ ਇੱਥੇ ਜਥੇਬੰਦੀ ਨੂੰ ਨਾਂ ਲਿਖਾਏ ਸੀ, ਉਹ ਵੀ ਜਾ ਕੇ ਆਪਣੇ ਉੱਥੇ ਨਾਂ ਲਿਖਵਾ ਲੈਣ, ਕਿਉਂਕਿ ਜਿਹੜਾ ਹੈਗਾ ਸਰਟੀਫਿਕੇਟ ਕਮੇਟੀ ਨੇ ਦੇਣਾ ਕਿ ਤਖਤ ਸਾਹਿਬ ਵੱਲੋਂ ਮਿਲਣਾ ਕਿ ਅਸੀਂ ਅੰਮ੍ਰਿਤਪਾਨ ਕੀਤਾ ਹੈ, ਤੇ ਇੱਕ ਸਰਟੀਫਿਕੇਟ ਬਣਾ ਕੇ ਦਿੰਦੇ ਆ। ਵੈਸੇ ਤੇ ਆਪਾਂ ਨੂੰ ਸਰਟੀਫਿਕੇਟ ਦੀ ਲੋੜ ਨਹੀਂ, ਜਿਹੜੇ ਪਾਸੇ ਆਪਾਂ ਜਿਹੜੇ ਰਾਹ ਤੇ ਅੱਜ ਤੁਰ ਲੱਗੇ ਆ, ਪਰ ਫਿਰ ਵੀ ਜੇਕਰ ਕਿਤੇ ਅੱਗੇ ਜਾ ਕੇ ਆਪਾਂ ਨੂੰ ਦੁਨਿਆਵੀ ਤੌਰ ਤੇ ਕਿਤੇ ਲੋੜ ਪੈ ਜਾਂਦੀ ਆ, ਤੇ ਜਿਹੜੇ ਵੀਰਾਂ ਨੇ ਇੱਥੇ ਕਮੇਟੀ ਨੂੰ, ਜਿਹੜੀ ਜਥੇਬੰਦੀ ਨੂੰ ਨਾਂ ਲਿਖਾਏ ਸੀ, ਉਹ ਵੀ ਜਾ ਕੇ ਉੱਥੇ ਤਖਤ ਸਾਹਿਬ ਦੇ ਸਾਹਮਣੇ ਆਪਣੇ ਨਾਂ ਦਰਜ ਕਰਵਾਉਣ, ਤਾਂ ਜੋ ਜਿਹੜਾ ਉਹ ਸਰਟੀਫਿਕੇਟ ਉਹਨਾਂ ਨੂੰ ਤਾਂ ਮਿਲਣਾ, ਤੇ ਜਿਹੜੀ ਆਪਣੇ ਜਿੰਨੇ ਵੀ ਅੰਮ੍ਰਿਤ ਭਲਾਖੀ ਜਿਹੜੀ ਆਪਾਂ ਗਿਣਤੀ ਹੋਣੀ ਕਿ ਕਿੰਨੇ ਸਿੰਘ ਅੱਜ ਸੱਜੇ ਨੇ ਗੁਰੂ ਕੇ, ਜਿਹੜੀ ਗਿਣਤੀ ਹੋਣੀ ਹੈ ਉਹ ਵੀ ਗਿਣਤੀ ਵੀ ਉੱਥੇ ਹੋਣੀ ਜਿਨ੍ਹਾਂ ਨੇ ਉੱਥੇ ਨਾਂ ਲਿਖਵਾਏ ਆ। ਸੋ ਜਿਹੜੇ ਵੀਰਾਂ ਨੇ ਇੱਥੇ ਨਾਂ ਲਿਖਵਾਏ ਸੀ, ਉਹ ਆਪਣੇ ਨਾਮ ਉੱਥੇ ਵੀ ਜ਼ਰੂਰ ਲਿਖਾ ਕੇ ਜਾਣ। ਸੋ ਹੁਣ ਅਗਲੇ ਜਿਹੜੇ ਬੁਲਾਰੇ ਨੇ, ਉਹ ਤੁਹਾਡੇ ਨਾਲ ਆਪਣੀਆਂ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਜਸਕਰਨ ਸਿੰਘ, ਸੋ ਹੁਣ ਇਹ ਤੁਹਾਡੇ ਨਾਲ ਆਪਣੀ ਸਾਂਝ ਪਾਉਣਗੇ। ਬੇਨਤੀ ਇੰਨੀ ਹੈ ਕਿ ਬਸ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਜਿਵੇਂ ਆਪਣੇ ਪੁਰਾਣੇ ਇਤਿਹਾਸ ਤੋਂ ਆਪਾਂ ਸਪੁੱਤਰ ਬਣਨਾ ਹੈ। ਸਪੁੱਤਰ ਆਪਾਂ ਨੂੰ ਗੁਰਬਾਣੀ ਕਹਿ ਰਹੀ ਹੈ ਕਿ ਸਪੁੱਤਰ ਕਿਵੇਂ ਬਣ ਸਕਦੇ ਆ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਸੋ ਇਸ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਸੋ ਅਗਲੇ ਬੁਲਾਰੇ ਹੁਣ ਤੁਹਾਡੇ ਨਾਲ ਸਾਂਝ ਪਾਉਣਗੇ। ਇੱਕ ਵਾਰੀ ਆਪਾਂ ਫਿਰ ਚੜ੍ਹਦੀ ਕਲਾ, ਕਿਉਂਕਿ ਜਿੱਥੇ ਚੜ੍ਹਦੀ ਕਲਾ ਹੈ ਉੱਥੇ ਕੀ ਹੈ, ਜਕਾਰੇ ਆ, ਉੱਥੇ ਜਕਾਰਿਆਂ ਦੀ ਗੂੰਜਾਂ। ਸੋ ਚੜ੍ਹਦੀ ਕਲਾ ਦੇ ਨਾਲ ਜਿਹੜੇ ਸਿੰਘ ਹੋਰ ਵੀ ਸੱਜ ਕੇ ਆ ਰਹੇ ਨੇ, ਬਾਹਰੋਂ ਹੋਰ ਵੀ ਸੱਜ ਕੇ ਆ ਰਹੇ ਨੇ, ਬਾਹਰੋਂ ਜਥਾ ਆ ਰਹੇ, ਉਹਨਾਂ ਦੀ ਚੜ੍ਹਦੀ ਕਲਾ ਲਈ ਕੋਈ ਪਤਾ ਲੱਗ ਜਾਏ ਕਿ ਅੱਜ ਜਿਹੜੇ ਆਪਾਂ ਸੀਸ ਭੇਟ ਕਰਨੇ ਆਏ ਆ। ਇੱਦਾਂ ਜਿਹੜਾ ਸਾਰਾ ਹਾਲ ਆ ਗੂੰਜਣਾ ਚਾਹੀਦਾ ਜਕਾਰੇ ਦੀ ਆਵਾਜ਼ ਦੇ ਵਿੱਚ, ਬੋਲੇ ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ, ਸਤਿਗੁਰੂ ਜੀ ਕਿਰਪਾ ਕਰਨ, ਭੁੱਲਾਂ ਬਖਸ਼ਾ ਲੈਣ ਤੇ ਅੱਗੇ ਤੋਂ ਸੀਸ ਤੇ ਮਿਹਰ ਭਰੇ ਹੱਥ ਰੱਖਣ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਆਏ ਸਤਸੰਗੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਗੋਲ ਦਾ ਨਿਤ ਮੰਨ ਰਹੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚੀ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਸ ਪੰਜਾਬ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਅਮਰਤਪਾਲ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਸਾਰੇ ਹੀ ਪੰਜਾਬ ਨੂੰ ਜਿਹੜਾ ਸੱਦਾ ਦਿੱਤਾ ਗਿਆ ਸੀ ਅੱਜ 25 ਸਤੰਬਰ ਦਾ ਅੰਮ੍ਰਿਤਪਾਨ ਕਰਨ ਦਾ, ਉਸ ਦੇ ਵਿੱਚ ਬਹੁਤ ਹੀ ਵੱਧ ਗਿਣਤੀ ਦੇ ਵਿੱਚ ਜਿਨ੍ਹਾਂ ਪ੍ਰਾਣੀਆਂ ਨੇ ਅੱਜ ਅੰਮ੍ਰਿਤਪਾਨ ਕਰਕੇ ਗੁਰੂ ਦੇ ਜਹਾਜ਼ ਤੇ ਚੜ੍ਹਨਾ ਕੀਤਾ ਹੈ, ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਸਾਹਿਬ ਉਹਨਾਂ ਤੇ ਰਹਿਮਤ ਕਰਨ, ਚੜ੍ਹਦੀ ਕਲਾ ਕਰਨ, ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ਣ। ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਜਥੇਬੰਦੀਆਂ ਦੇ ਫੋਨ ਆ ਰਹੇ ਨੇ, ਵਧਾਈ ਸੰਦੇਸ਼ ਭੇਜ ਰਹੇ ਨੇ ਭਾਈ ਅਮਰਤਪਾਲ ਸਿੰਘ ਨੂੰ। ਉੱਥੇ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਹਰਪਾਲ ਸਿੰਘ ਜੀ ਬਲੇਰ ਸਾਹਿਬ, ਉਹ ਵੀ ਵਧਾਈ ਸੰਦੇਸ਼ ਭੇਜਦੇ ਨੇ। ਸੋ ਸਭ ਤੋਂ ਪਹਿਲਾਂ ਆਪਣਾ ਫਰਜ਼ ਇਹੀ ਬਣਦਾ ਹੈ ਕਿ ਨੌਜਵਾਨੋ ਆਪਾਂ ਗੁਰੂ ਦੇ ਜਹਾਜ਼ ਤੇ ਚੜ੍ਹੀਏ। ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀਆਂ ਮਿਹਨਤਾਂ ਦੇ ਨਾਲ ਨਵਾਜ਼ਿਆ ਹੈ। ਬਾਣੀ ਦੇ ਵਿੱਚ ਪ੍ਰਪੱਕ ਹੋਈਏ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਆਪਣੇ ਕੌਮੀ ਘਰ ਦੀ ਪ੍ਰਾਪਤੀ ਵੱਲ ਵਧੀਏ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿਹੜੀ ਪੰਜਾਬ ਦੇ ਕੋਨੇ-ਕੋਨੇ ਤੋਂ ਜਵਾਨੀ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਕੇ ਜਿਨ੍ਹਾਂ ਨੇ ਅੰਮ੍ਰਿਤਪਾਨ ਕੀਤਾ ਹੈ, ਉਹਨਾਂ ਸਾਰਿਆਂ ਨੂੰ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ। ਗੁਰੂ ਸਾਹਿਬ ਉਹਨਾਂ ਤੇ ਰਹਿਮਤ ਕਰਨ, ਸਿੱਖੀ ਸਿਦਕ ਜਿਹੜਾ ਉਹਨਾਂ ਦਾ ਅੱਗੇ ਸਵਾਸਾਂ ਦੇ ਸੰਗ ਨਿਭ ਜਾਵੇ ਔਰ ਕੌਮ ਦੀ
ਔਰ ਇਸ ਤੋਂ ਬਾਅਦ ਦੇ ਵਿੱਚ ਅਗਲਾ ਪ੍ਰੋਗਰਾਮ ਥੋੜੇ ਸਮੇਂ ਤੋਂ ਬਾਅਦ ਦੇ ਵਿੱਚ ਭਾਈ ਅਮਰਤਪਾਲ ਸਿੰਘ ਜੀ ਗੁਰੂ ਦੀ ਦਾਤ ਪ੍ਰਾਪਤ ਕਰਕੇ ਇਸੇ ਸਟੇਜ ਤੇ ਪਹੁੰਚਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਆਪਾਂ ਸੱਜ ਕੇ ਦੀਵਾਨ ਹਾਲ ਦੇ ਵਿੱਚ ਬੈਠੇ ਰਹਿਣਾ ਹੈ। ਅਗਲਾ ਪ੍ਰੋਗਰਾਮ ਜਿਹੜਾ ਹੈ ਉਹ ਗੁਰਪ੍ਰੀਤ ਸਿੰਘ ਜੀ ਭਿੱਖੀਵਿੰਡ ਆਪ ਸਭ ਸੰਗਤਾਂ ਨੂੰ ਸਰਬੱਤ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਬੁਲਾਰੇ ਬਹੁਤ ਹੀ ਸਤਿਕਾਰਯੋਗ ਸਾਡੇ ਸੁਖਚੈਨ ਸਿੰਘ ਜੀ ਗੋਪਾਲਾ ਸਾਹਿਬ, ਉਹ ਆਪ ਸਰਬੱਤ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਮੈਂ ਬੜੀ ਨਿਮਰਤਾ ਸਹਿਤ ਬੇਨਤੀ ਕਰਦਾ ਭਾਈ ਸੁਖਚੈਨ ਸਿੰਘ ਜੀ ਗੋਪਾਲਾ ਸਾਹਿਬ ਨੂੰ ਕਿ ਆਪ ਸੰਗਤਾਂ ਦੇ ਦਰਸ਼ਨ ਕਰਨ। ਭਾਈ ਸੁਖਚੈਨ ਸਿੰਘ ਜੀ ਗੋਪਾਲਾ। ਸਰਬੰਸਤਾਨੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਪਵਿੱਤਰ ਧਰਤੀ ਅਤੇ ਆਪਣੇ ਹੀ ਘਰ ਦੇ ਵਿੱਚ, ਆਪਣੇ ਹੀ ਅਸਲ ਨਗਰ ਦੇ ਵਿੱਚ, ਅਸਲ ਪਿੰਡ ਦੇ ਵਿੱਚ ਬੈਠੀ ਹੋਈ ਗੁਰੂ ਸ੍ਰੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਪਿਆਰ ਸਹਿਤ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਹੋਈ ਹੈ ਜੋ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਵਾਰਸ ਪੰਜਾਬ ਅੱਜ ਸੱਚਮੁੱਚ ਹੀ ਉਹਨਾਂ ਨੇ ਪੰਜਾਬ ਦੇ ਵਾਰਸ ਬਣ ਕੇ ਵਿਖਾ ਦਿੱਤਾ ਹੈ। ਵਾਰਸ ਦਾ ਮਤਲਬ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਰਾਖਾ, ਰਖਵਾਲਾ, ਧਿਆਨ ਰੱਖਣ ਵਾਲਾ, ਕੇਅਰ ਕਰਨ ਵਾਲਾ। ਕੋਈ ਜ਼ਮੀਨਦਾਰ ਹੋਵੇ, ਜ਼ਮੀਨ ਦਾ ਮਾਲਕ ਹੁੰਦਾ ਹੈ, ਉਹ ਆਪਣੀ ਜ਼ਮੀਨ ਦੇ ਵਿੱਚ ਦੂਜੇ ਨੂੰ ਪੈਰ ਨਹੀਂ ਪਾਉਣ ਦਿੰਦਾ। ਜੇ ਨੁਕਸਾਨ ਹੁੰਦਾ ਹੋਵੇ ਤੇ ਉਹ ਧਿਆਨ ਰੱਖਦਾ ਹੈ। ਜਿਵੇਂ ਇੱਕ ਮਾਲੀ ਹੈ ਜਿਹੜਾ, ਉਹਨੂੰ ਕਿਸੇ ਬਾਗ ਦਾ ਪ੍ਰਬੰਧ ਦੇ ਦਿੱਤਾ ਜਾਵੇ ਤੇ ਉਹ ਬਾਗ ਦੀ ਸੁਧਾਰ ਲਿਆ ਕੇ ਉਹਨੂੰ ਫਲ ਫੁੱਲ ਦੇ ਵਿੱਚ ਤਰੱਕੀ ਵਾਲੇ ਪਾਸੇ ਲਿਜਾਂਦਾ ਹੈ। ਅੱਜ ਸਾਨੂੰ ਸੱਚਮੁੱਚ ਹੀ ਕਲਗੀ ਵਾਲੇ ਪਾਤਸ਼ਾਹ ਨੇ ਇੱਕ ਵਾਰਸ ਦਿੱਤਾ ਹੈ, ਜਿਹਨੇ ਅੱਜ ਖੁਸ਼ੀ ਦਾ ਦਿਨ ਆਇਆ ਹੈ ਕਿ ਅੱਜ ਸੈਂਕੜੇ ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ। ਜੇ ਕਿਤੇ ਮੇਰੇ ਅੱਗੇ ਨੂੰ ਕਹੋ ਕਿ ਅੰਮ੍ਰਿਤ ਛਕਾਉਣਾ ਤੇ ਆਪਾਂ ਬੇਨਤੀ ਕਰੀਏ, ਸਾਡੀ ਇਹ ਭਗਤੀ ਨਹੀਂ ਕਿ ਸਾਡੇ ਕਹਿਣ ਤੇ ਕੋਈ 5 ਜਣੇ ਵੀ ਅੰਮ੍ਰਿਤਪਾਨ ਕਰ ਲੈਣ। ਬੜੀ ਵੱਡੀ ਬੰਦਗੀ ਹੁੰਦੀ ਹੈ, ਜੁਗਾਂ ਦੀ ਭਗਤੀ ਹੁੰਦੀ ਹੈ। ਕਿਸੇ ਦੀ ਜ਼ੁਬਾਨ ਤੋਂ ਨਿਕਲੇ ਹੋਏ ਬੋਲ ਤੇ ਉਹਦੀ ਆਵਾਜ਼ ਸੁਣ ਕੇ, ਉਹਦੀ ਦ੍ਰਿੜਤਾ ਸੁਣ ਕੇ, ਉਹਦੀ ਸਚਾਈ ਨੂੰ ਸੁਣ ਕੇ, ਉਹਦੇ ਨਿਕਲਦੇ ਸੱਚ ਨੂੰ ਸੁਣ ਕੇ ਤੇ ਸੰਗਤਾਂ ਜਿਹੜੀਆਂ ਅੰਮ੍ਰਿਤ ਛਕਣ ਲਈ ਤਿਆਰ ਹੋ ਜਾਣ, ਇਹ ਵੀ ਇੱਕ ਬੜੀ ਵੱਡੀ ਕੁਰਬਾਨੀ ਤੇ ਭਗਤੀ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ ਹੈ। ਖੰਡੇ ਬਾਟੇ ਦਾ ਅੰਮ੍ਰਿਤ ਕੀਤਾ, ਉਸ ਅੰਮ੍ਰਿਤ ਦੇ ਵਿੱਚੋਂ ਭਾਈ ਦਇਆ ਸਿੰਘ ਨੇ ਅੰਮ੍ਰਿਤਪਾਨ ਕੀਤਾ। ਕਲਗੀਆਂ ਵਾਲੇ ਪਾਤਸ਼ਾਹ ਨੇ ਦਇਆ ਦਿੱਤੀ, ਖਾਲਸੇ ਦੀ ਦਇਆ ਆ ਗਈ। ਦਇਆ ਤੋਂ ਬਾਅਦ ਭਾਈ ਧਰਮ ਸਿੰਘ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਤੇ ਧਰਮ ਆਇਆ। ਫਿਰ ਭਾਈ ਹਿੰਮਤ ਸਿੰਘ ਨੇ ਅੰਮ੍ਰਿਤਪਾਨ ਕੀਤਾ, ਖਾਲਸੇ ਨੂੰ ਹਿੰਮਤ ਦਿੱਤੀ। ਭਾਈ ਮੋਹਕਮ ਸਿੰਘ ਨੇ ਅੰਮ੍ਰਿਤਪਾਨ ਕੀਤਾ ਤੇ ਉਹ ਕੰਮ ਹੋਇਆ। ਉਹ ਕੰਮ ਕੀਤਾ ਆਪਣੇ ਪਰਿਵਾਰ ਤੋਂ
ਇਹ ਸਚਾਈ ਹੈ, ਇੰਨੀ ਵੱਡੀ ਜਿਹੜੀ ਦ੍ਰਿੜਤਾ ਹੈ ਉਹ ਜਿਨ੍ਹਾਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਤੇਰੀਆਂ ਅੱਖਾਂ ਦੇ ਵਿੱਚ ਅੰਮ੍ਰਿਤ ਪੈ ਚੁੱਕਾ, ਸਿਰ 'ਚ ਅੰਮ੍ਰਿਤ ਪਿਆ ਹੈ, ਹੁਣ ਕਿਸੇ ਅੱਗੇ ਝੁਕੇ ਨਾ, ਗੁਰੂ ਦਾ ਹੋ ਗਿਆ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਣ ਅੰਮ੍ਰਿਤ ਜਿਹੜਾ ਹੈ ਤੇਰੀਆਂ ਅੱਖਾਂ ਦੇ ਵਿੱਚ ਪੈ ਚੁੱਕਾ ਹੈ। ਇਹਨਾਂ ਅੱਖਾਂ ਦੇ ਨਾਲ ਤੂੰ ਗੁਰੂ ਦੇ ਦਰਸ਼ਨ ਕਰੇ, ਗੁਰੂ ਦੀ ਸੰਗਤ ਦੇ ਦਰਸ਼ਨ ਕਰੇ। ਇਹਨਾਂ ਅੱਖਾਂ ਦੇ ਨਾਲ ਤੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇ। ਇਹ ਅੱਖਾਂ ਕਿਸੇ ਧੀ ਭੈਣ ਵੱਲ ਨਿਗਾਹ ਮਾੜੀ ਨਾਲ ਨਾ ਤੱਕਣ, ਇਹਨਾਂ ਅੱਖਾਂ ਨੂੰ ਬਰਿਆਈ ਵਾਲੀ ਨਿਗਾਹ ਨਾਲ ਨਾ ਤੱਕਿਆ ਜਾਏ। ਫਿਰ ਅੰਮ੍ਰਿਤ ਜਿਹੜਾ ਮੁੱਖ ਦੇ ਵਿੱਚ ਪੈਂਦਾ ਹੈ, ਮੁੱਖ ਦੇ ਵਿੱਚ ਅੰਮ੍ਰਿਤ ਪੈਣ ਦਾ ਮੁੱਖ ਮਕਸਦ ਹੈ ਕਿ ਸਿੱਖਾ ਤੇਰੇ ਮੂੰਹ ਦੇ ਵਿੱਚ ਅੰਮ੍ਰਿਤ ਪੈ ਚੁੱਕਾ ਹੈ, ਇਸ ਮੂੰਹ ਦੇ ਵਿੱਚ ਜ਼ਹਿਰ ਨਾ ਪਵੇ। ਅੱਜ ਤੋਂ ਬਾਅਦ ਇਸ ਮੂੰਹ ਦੇ ਵਿੱਚ ਝੂਠ ਨਾ ਪਵੇ। ਇਸ ਮੁੱਖ ਦੇ ਵਿੱਚ ਤੇਰੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਹੈ ਰੇੜੀਆਂ ਤੋਂ, ਬਾਜ਼ਾਰਾਂ ਦੇ ਵਿੱਚੋਂ ਤਮਾਕੂ ਆਦਿਕ ਜਿਹੜੀਆਂ ਚੀਜ਼ਾਂ ਵਰਤਣ ਵਾਲੇ ਲੋਕ ਨੇ, ਉਹਨਾਂ ਦੀ ਝੂਠ ਜਿਹੜੀ ਹੈ ਉਹ ਤੇਰੇ ਮੂੰਹ ਦੇ ਵਿੱਚ ਨਾ ਪਵੇ। ਇੱਥੇ ਅੰਮ੍ਰਿਤ ਪੈ ਚੁੱਕਾ ਹੈ, ਜ਼ਹਿਰ ਨਾ ਪਵੇ। ਜਿਹੜੀ ਜ਼ਬਾਨ ਨਾਲ ਤੂੰ ਕਹਿ ਚੁੱਕਾ ਹੈ, ਅੰਮ੍ਰਿਤ ਪੈਣ ਲੱਗਿਆ ਮੂੰਹ ਦੇ ਵਿੱਚ ਇਹ ਗੱਲ ਕਹੀ ਹੈ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਮੂੰਹ ਨਾਲ ਤੂੰ ਫਤਿਹ ਬੁਲਾਈ ਹੈ, ਜਿਸ ਜ਼ਬਾਨ ਨਾਲ ਫਤਿਹ ਬੁਲਾਈ ਹੈ, ਇਹ ਜ਼ਬਾਨ ਨਾਲ ਕਿਸੇ ਨੂੰ ਮੰਦਾ ਨਾ ਬੋਲਿਆ ਜਾਏ। ਇਸ ਜ਼ਬਾਨ ਨਾਲ ਕੋਈ ਹੋਰ ਅਪਸ਼ਬਦ ਨਾ ਬੋਲੇ ਜਾਣ। ਇਹ ਜ਼ਬਾਨ ਚੱਲੇ ਤੇ ਸੁਖਮਨੀ ਸਾਹਿਬ ਤੇ ਚੱਲੇ, ਇਹ ਜ਼ਬਾਨ ਚੱਲੇ ਜਪਜੀ ਸਾਹਿਬ ਤੇ, ਜਾਪ ਸਾਹਿਬ ਤੇ, ਸਵਈਆਂ ਤੇ, ਚੌਪੀ ਸਾਹਿਬ ਤੇ, ਆਨੰਦ ਸਾਹਿਬ ਤੇ, ਰਹਿਰਾਸ ਸਾਹਿਬ ਤੇ, ਕੀਰਤਨ ਸੋਹਿਲਾ ਸਾਹਿਬ ਤੇ। ਇਹ ਸਿੱਖਾਂ ਦੀ ਨਿਤਨੇਮ ਦੀਆਂ ਬਾਣੀਆਂ ਤੇ ਜ਼ਬਾਨ ਚੱਲੇ। ਇਹ ਜ਼ਬਾਨ ਦੇ ਨਾਲ ਹੁਣ ਅੱਜ ਤੋਂ ਬਾਅਦ ਤੂੰ ਕੋਈ ਵੀ ਅਪਸ਼ਬਦ ਨਹੀਂ ਬੋਲਣਾ, ਕਿਸੇ ਦਾ ਦਿਲ ਨਹੀਂ ਦੁਖਾਉਣਾ। ਜਿਹੜਾ ਤੇਰੇ ਸ੍ਰੀ ਸਾਹਿਬ ਹੈ ਤੇਰੀ, ਇਹ ਤੇਰੀ ਸ੍ਰੀ ਸਾਹਿਬ ਦਾ ਭੈਣਾਂ ਨੂੰ ਵੀ ਬੇਨਤੀ ਹੈ, ਜਿਹੜੇ ਕਕਾਰ ਪਹਿਨੇ ਗਏ ਨੇ, ਕੇਸ ਗੁਰੂ ਦੀ ਮੋਹਰ ਹਨ। ਕੇਸ ਸਾਡੇ ਗੁਰੂ ਦੀ ਮੋਹਰ ਹੈ। ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਸਫ਼ਰ ਕਰਦਿਆਂ ਸੁਣਿਓ, ਅੱਜ ਕੋਈ ਕੇਸ ਹੀ ਰੱਖ ਕੇ ਚਲਿਆ ਜਾਏ ਜਿਹੜਾ ਅਜੇ ਅੰਮ੍ਰਿਤ ਛਕਣ ਦੀ ਗੱਲ ਨਹੀਂ ਜਿਹਨੇ ਕੀਤੀ, ਉਹ ਸੁਣਿਓ ਕੇਸਾਂ ਦੀ ਕਦਰ ਕੀ ਹੈ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਕਿਸੇ ਸਿੰਘ ਨੇ, ਪੁਰਾਣੇ ਨੇ, ਜਿਹੜਾ ਨਾਲ ਰਹਿੰਦਾ ਸੀ, ਸੰਤਾਂ ਤੋਂ ਉਮਰ ਕਰਕੇ ਵੱਡਾ ਸੀ, ਸੰਤ ਉਹਦੀ ਕਦਰ ਕਰਦੇ ਸਨ, ਉਹ ਖੁੱਲ੍ਹ ਕੇ ਬੋਲ ਲੈਂਦਾ ਸੀ। ਉਹਨੇ ਕਿਹਾ, ਮਹਾਂਪੁਰਸ਼ੋ ਤੁਹਾਨੂੰ ਇੱਕ ਆਦਤ ਹੈ ਜਿਵੇਂ ਦੁਨੀਆ ਨੂੰ ਹੁੰਦੀ ਹੈ, ਧਿਆਨ ਦਿਓ। ਜਿਵੇਂ ਲੋਕਾਂ ਨੂੰ ਆਦਤ ਪੈ ਜਾਂਦੀ ਹੈ, ਕਿਸੇ ਨੂੰ ਅੱਖਾਂ ਝਮਕਣ ਦੀ ਹੁੰਦੀ ਹੈ, ਕਿਸੇ ਨੂੰ ਮੋਢਾ ਚੁੱਕਣ ਦੀ ਹੁੰਦੀ ਹੈ, ਕਿਸੇ ਨੂੰ ਸਿਰ ਹਿਲਾਉਣ ਦੀ ਹੁੰਦੀ ਹੈ, ਕਿਸੇ ਨੂੰ ਨਹੁੰ ਖਾਣ ਦੀ ਆਦਤ ਹੁੰਦੀ ਹੈ। ਆਂਦੇ ਲੋਕਾਂ ਨੂੰ ਤਾਂ ਆਦਤ ਹੋਈ, ਤੁਸੀਂ ਮਹਾਂਪੁਰਸ਼ੋ ਤੁਹਾਨੂੰ ਵੀ ਇੱਕ ਆਦਤ ਹੈ। ਸੰਤਾਂ ਨੇ ਹੱਸ ਕੇ ਕਿਹਾ, ਗੁਰਮੁਖਾ ਦੱਸ ਦੇ ਮੈਨੂੰ ਕਿਹੜੀ ਆਦਤ ਹੈ। ਆਂਦਾ ਮੈਂ ਜਦੋਂ ਵੇਖਦਾ ਨਾ ਤੇ ਤੁਸੀਂ ਆਪਣੇ ਦਾੜੇ ਨੂੰ ਐਦਾਂ ਕਰਦੇ ਹੋ, ਜਦੋਂ ਮੈਂ ਵੇਖਦਾ ਆਪਣੇ ਦਾੜੇ ਨੂੰ ਐਦਾਂ ਥੱਲਿਓਂ ਹੱਥ ਕਰਦੇ ਹੋ, ਤਾਂ ਕਰਦੇ ਹੋ, ਐਦਾਂ ਤੁਸੀਂ 4-4 5-5 ਵਾਰੀ ਕਰਦੇ, ਮੈਂ ਤੁਹਾਨੂੰ ਵੇਖਦਾ।
ਸੰਤ ਕਹਿੰਦੇ ਕਿੱਥੇ ਕਰਦਾ ਮੈਂ? ਜ਼ਿਆਦਾਤਰ ਧਿਆਨ ਦੇ, ਕਿੱਥੇ ਇਦਾਂ ਕਰਦਾ? ਆਂਦਾ ਜੀ ਜ਼ਿਆਦਾਤਰ ਮੈਂ ਤੁਹਾਨੂੰ ਲੰਬੇ ਸਫ਼ਰ 'ਚ ਬੱਸ ਦੇ ਵਿੱਚ ਜੀਪ 'ਚ ਸਫ਼ਰ ਕਰਦਿਆਂ ਵੇਖਦਾ। ਸੰਤ ਕਹਿੰਦੇ ਫਿਰ ਇੱਕ ਗੱਲ ਚੇਤੇ ਕਰ, ਕਲਗੀਆਂ ਵਾਲੇ ਪਾਤਸ਼ਾਹ ਦਾ ਅੰਮ੍ਰਿਤਪਾਨ ਕੀਤਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੰਮ੍ਰਿਤ ਦੀ ਦਾਤ ਲਈ ਹੈ। ਜਦੋਂ ਅੰਮ੍ਰਿਤ ਵੇਲੇ ਲੰਬਾ ਸਫ਼ਰ ਕਰਦੇ, ਰਾਜਸਥਾਨ ਜਾਂਦੇ, ਯੂਪੀ ਨੂੰ ਜਾਂਦੇ ਹੋਈਏ, ਲੰਬੇ ਸਫ਼ਰ 'ਚ ਗੁਰਦੁਆਰਾ ਸਾਹਿਬ ਨਾ ਮਿਲੇ, ਲੰਬੇ ਸਫ਼ਰ ਦੇ ਵਿੱਚ ਮੈਨੂੰ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਹੋਣ, ਸਿੱਖਾ ਉਦੋਂ ਮੇਰੀ ਮਜਬੂਰੀ ਬਣ ਜਾਂਦੀ ਹੈ, ਮੈਂ ਸਰਬੰਸਦਾਨੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਦਿੱਤੇ ਹੋਏ ਕੇਸਾਂ ਦੀ ਦਾਤ, ਕੇਸਾਂ ਦੇ ਵਿੱਚੋਂ ਮੈਂ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਵਾਰ-ਵਾਰ ਦਰਸ਼ਨ ਕਰਨੇ। ਮੈਂ ਵਾਰ-ਵਾਰ ਇਹਨਾਂ ਕੇਸਾਂ ਤੋਂ ਦਰਸ਼ਨ ਕਰ ਲੈਣਾ ਹੈ। ਇਹ ਕੇਸ ਗੁਰੂ ਦੀ ਮੋਹਰ ਹਨ। ਕੜਾ ਇਸ ਵਾਸਤੇ ਹੈ ਕਿ ਸਿੱਖਾ ਤੂੰ ਕੜਾ ਪਾ ਚੁੱਕਾ ਹੈ ਕਿ ਕੰਗੇ ਨਾਲ ਤੂੰ ਦੋਨੋਂ ਵਕਤ ਕੇਸਾਂ ਦੀ ਪਾਲਣਾ ਕਰਨੀ ਹੈ, ਸੇਵਾ ਕਰਨੀ ਹੈ। ਮੁਰਦੇ ਕੇਸਾਂ ਦੀ ਜਿਹੜੀ ਆ ਉਹ ਕੱਢ ਕੇ ਤੇ ਸਾਫ਼ ਸੁਥਰੇ ਕੇਸ ਰੱਖਣੇ ਨੇ। ਤੇ ਕੜਾ ਜਿਹੜਾ ਹੈ ਇਹ ਕੜਾ ਪੈ ਚੁੱਕਾ ਹੈ, ਕਿਸੇ ਦੇ ਗਲਤ ਸਾਈਨ ਕਰਕੇ ਕਿਸੇ ਦੀ ਜ਼ਮੀਨ ਨਾ ਨੱਪੀ ਜਾਏ, ਕਿਸੇ ਦੀ ਗਲਤ ਗਵਾਹੀ ਨਾ ਦਿੱਤੀ ਜਾਏ। ਜੇ ਕੋਈ ਬੇਕਸੂਰ ਜਾਂਦਾ ਹੈ ਉਹਦੇ ਵੱਲ ਉਂਗਲ ਕਰਕੇ ਤੇ ਚੁਗਲਖੋਰ ਬਣ ਕੇ, ਸੂਈਆ ਬਣ ਕੇ ਉਧਰ ਦੁਸ਼ਮਣ ਨੂੰ ਨਾ ਤੋਰਿਆ ਜਾਏ ਕਿ ਉਧਰ ਜਾਂਦਾ ਜੇ ਫੜ ਲਓ, ਤੇਰੀ ਉਂਗਲ ਤੇਰੀ ਬਾਹ ਉਹਦੇ ਵੱਲ ਨਾ ਹੋਵੇ। ਜਿਹੜੀ ਜਿਸ ਹੱਥ ਨਾਲ ਤੂੰ ਕੜਾ ਪਾਇਆ, ਇਹਨਾਂ ਹੱਥਾਂ ਦੇ ਨਾਲ ਬੇਗੁਨਾਹ ਦੇ ਹੱਥ ਨਾ ਉਠਾਇਆ ਜਾਏ, ਇਹਨਾਂ ਹੱਥਾਂ ਦੇ ਨਾਲ ਮਾੜੇ ਕੰਮ ਨਾ ਕੀਤੇ ਜਾਣ। ਤੂੰ ਕੜਾ ਪਾ ਚੁੱਕਾ, ਤੈਨੂੰ ਸ਼ਰਮ ਆਵੇ ਕਿ ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹਾਂ। ਸ੍ਰੀ ਸਾਹਿਬ ਪਾਈ ਹੈ ਤੂੰ, ਤੇ ਜੇ ਭੈਣੇ ਤੂੰ ਸ੍ਰੀ ਸਾਹਿਬ ਪਾਈ ਹੈ, ਤੂੰ ਕਹਿੰਦੀ ਹੈ ਮੈਂ ਰੱਖੜੀ ਮਨਾਉਣੀ ਹੈ, ਤੇ ਰੱਖੜੀ ਬੰਨੇਗੀ ਤੇ ਤੂੰ ਕਹੇਂਗੀ ਭਰਾ ਮੇਰਾ ਜਿਹੜਾ ਮੇਰੀ ਇੱਜ਼ਤ ਪੱਤ ਦਾ ਹਾਮੀ ਹੈ, ਠੀਕ ਹੈ, ਸੱਚ ਹੈ, ਭਰਾ ਜਾਨ ਵਾਰ ਦਿੰਦੇ ਨੇ ਭੈਣਾਂ ਤੋਂ, ਇਹ 'ਚ ਕੋਈ ਸ਼ੱਕ ਨਹੀਂ। ਪਰ ਜੇ ਤੂੰ ਕਹੇ ਧਾਗਾ ਬੰਨਿਆ ਭਰਾ ਮੇਰੀ ਰੱਖਿਆ ਕਰੇਗਾ, ਅੱਜ ਤਾਂ ਭਰਾ ਸਾਰੇ ਕੈਨੇਡਾ, ਅਮਰੀਕਾ, ਇੰਗਲੈਂਡ ਚੱਲ ਗਏ, ਤੇਰੀ ਰੱਖਿਆ ਕੌਣ ਕਰੇਗਾ? ਧਾਗਾ ਨਹੀਂ ਕਰੇਗਾ। 9 ਇੰਚ ਦੀ ਸ੍ਰੀ ਸਾਹਿਬ ਪਾਈ ਹੋਏਗੀ, ਤੇਰੀ ਤਾਂ ਗੱਲ ਤੂੰ ਛੱਡ, ਤੂੰ ਤਾਂ ਆਪਣੀ ਰੱਖਿਆ 9 ਇੰਚ ਦੀ ਸ੍ਰੀ ਸਾਹਿਬ ਨਾਲ ਕਰ ਲਏਂਗੀ। ਤੇਰੇ ਨਾਲ ਬਾਹਮਣਾਂ ਦੀ ਧੀ ਵੀ ਜਾਂਦੀ ਹੋਈ, ਉਹਦੀ ਇੱਜ਼ਤ ਵਾਸਤੇ ਵੀ ਤੂੰ ਸ੍ਰੀ ਸਾਹਿਬ ਦੇ ਨਾਲ ਜ਼ਾਲਮ ਦਾ ਟਾਕਰਾ ਕਰ ਸਕਦੀ ਹੈ, ਦੂਜੇ ਦੀ ਧੀ ਦੀ ਵੀ ਇੱਜ਼ਤ ਬਚਾ ਸਕਦੀ ਹੈ। ਇਸ ਵਾਸਤੇ ਤੈਨੂੰ ਕੜਾ ਤੇ ਕਿਰਪਾਨ ਬਖਸ਼ੀ ਹੋਈ ਹੈ। ਤੇ ਜੇ ਜਿਹੜਾ ਕਸ਼ਹਿਰਾ ਇਹ ਖਾਲਸਾ ਜੀ ਜਤ ਸਤ ਦਾ ਪ੍ਰਤੀਕ ਹੈ। ਸਿੰਘ ਜਤੀ ਹੋਵੇ, ਪਤੀਬ੍ਰਤਾ ਔਰਤ ਹੋਵੇ, ਉਹ ਸਤੀ ਹੋਵੇ। ਸਤੀ ਪ੍ਰਥਾ ਖਤਮ ਕਰ ਦਿੱਤੀ ਹੈ ਗੁਰੂ ਸਾਹਿਬ ਨੇ। ਗੁਰੂ ਸਾਹਿਬ ਨੇ ਸਤੀ ਪ੍ਰਥਾ ਨਹੀਂ ਰਹਿਣ ਦਿੱਤੀ। ਜਿਹੜੀਆਂ ਨਾਲ ਸੜ ਜਾਂਦੀਆਂ ਸੀ ਰਾਣੀਆਂ, ਧੱਕੇ ਨਾਲ ਸਾੜ ਦਿੱਤੀਆਂ ਜਾਂਦੀਆਂ ਸੀ, ਭਾਵੇਂ ਉਹ ਖਤਮ ਹੋ ਗਈ, ਪਰ ਪਤੀਬ੍ਰਤਾ ਧਰਮ ਜਿਹੜਾ ਨਿਭਾਉਣਾ ਹੈ। ਸਿੰਘ ਨੂੰ ਕਿਹਾ ਕਿ ਆਪਣੇ ਬਰੋਬਰ ਦੀ ਨੂੰ ਭੈਣ ਕਹਿਣਾ, ਆਪਣੇ ਤੇ ਛੋਟੀ ਨੂੰ ਧੀ ਸਮਝਣਾ, ਆਪਣੇ ਤੋਂ ਵੱਡੀ ਨੂੰ ਮਾਂ ਸਮਝਣਾ। ਜਤ ਸਤ ਦਾ ਪ੍ਰਤੀਕ ਸਾਨੂੰ ਕਸ਼ਹਿਰਾ ਦਿੱਤਾ ਹੈ। ਇਹਨਾਂ 5 ਕਕਾਰਾਂ ਦਾ ਮੁੱਖ ਮਕਸਦ ਇਹ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਰਹਿਮਤਾਂ ਕਰਕੇ, ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਇੰਨੀ ਵੱਡੀ ਦਾਤ ਦਿੱਤੀ ਹੈ। ਪਰ ਦੁਨੀਆ ਦੇ ਵਿੱਚ ਹੈਰਾਨਗੀ ਦੀ ਗੱਲ ਇਹ ਹੈ, ਕਿਸੇ ਹਿੰਦੂ ਨੂੰ ਕਰੋੜਾਂ ਦੀ ਦੁਨੀਆ ਦੇ ਵਿੱਚ ਕਿਸੇ ਹਿੰਦੂ ਨੂੰ ਪ੍ਰਚਾਰ ਕਰਕੇ ਨਹੀਂ ਕਿਹਾ ਜਾਂਦਾ ਕਿ ਤੂੰ ਹਿੰਦੂ ਧਰਮ ਧਾਰਨ ਕਰ ਤੇ ਤੂੰ ਹਿੰਦੂ ਬਣ ਜਾ। ਦੁੱਖ ਦੀ ਗੱਲ ਹੈ। ਉਹ ਹਿੰਦੂ ਹੈ, ਉਹ ਜੰਮਦਾ ਹਿੰਦੂ ਹੈ, ਉਹ ਆਪਦੇ ਤਰੀਕੇ ਨਾਲ ਆਪਦੇ ਧਰਮ 'ਚ ਹੈ। ਭਾਵੇਂ ਕਿ ਜੰਮਦਾ ਕੋਈ ਹਿੰਦੂ ਨਹੀਂ, ਜੰਮਦਾ ਕੋਈ ਮੁਸਲਮਾਨ ਨਹੀਂ, ਜੰਮਦਾ ਕੋਈ ਈਸਾਈ ਨਹੀਂ। 4 ਧਰਮਾਂ ਦੇ, 4 ਧਰਮਾਂ ਦੇ ਜਿੰਨੇ ਵੀ ਧਰਮ ਹੈ, ਸਾਰੇ ਧਰਮਾਂ ਦੇ ਬੱਚੇ ਇੱਕ ਸਾਂਝੀ ਜਗ੍ਹਾ ਤੇ ਲਿਆਂਦੇ ਜਾਣ, ਉਹਨਾਂ ਦੀ ਪਰਵਰਿਸ਼ ਕੀਤੀ ਜਾਏ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਦਿੱਤਾ ਜਾਏ, ਉਹਨਾਂ ਦੀ ਪਾਲਣਾ ਕੀਤੀ ਜਾਏ, ਉਹਨਾਂ ਨੂੰ ਸਾਂਭਿਆ ਜਾਏ। ਤੇ 18 ਸਾਲਾਂ ਬਾਅਦ ਦੁਨੀਆ ਦੀ ਕੋਈ ਵੀ ਤਾਕਤ ਉਹਦੇ ਵਿੱਚੋਂ ਹਿੰਦੂ ਪਛਾਣ ਕੇ ਵਿਖਾਵੇ ਕਿ ਇਹਨਾਂ ਚੋਂ 4 ਚੋਂ ਹਿੰਦੂ ਕਿਹੜਾ ਹੈ। 18 ਸਾਲ ਦੇ ਨੂੰ, 20 ਸਾਲ ਦੇ ਨੂੰ ਇਹਨਾਂ ਚੋਂ ਹਿੰਦੂ ਕਿਹੜਾ ਨਹੀਂ ਪਛਾਣ ਆਏਗੀ, ਇਹਨਾਂ ਚੋਂ ਮੁਸਲਮਾਨ ਕਿਹੜਾ ਨਹੀਂ ਪਛਾਣ ਆਏਗੀ, ਇਹਨਾਂ ਚੋਂ ਈਸਾਈ ਕਿਹੜਾ ਨਹੀਂ ਪਛਾਣ ਆਏਗੀ। ਕਿਸੇ ਨੂੰ ਪੁੱਛ ਲਿਆ ਜਾਏ ਆ 4 ਬੱਚੇ ਕਿਹਦੇ ਨੇ,
ਤੇ ਸਾਰਿਆਂ ਨੇ ਕਹਿ ਦੇਣਾ ਚਾਰੇ ਬੱਚੇ ਸਿੱਖ ਨੇ, ਕਿਉਂਕਿ ਜੰਮਦਾ ਸਿੱਖ ਹੈ। ਜੰਮਦਾ ਸਿੱਖ ਹੈ। ਕੇਸ ਕਟਾ ਕੇ ਹਿੰਦੂ ਬਣ ਜਾਂਦੇ ਨੇ, ਭਾਵੇਂ ਕਿ ਕੋਈ ਵੀ ਦੇਵੀ ਦੇਵਤਾ ਜਿਹੜਾ ਉਹਨੇ ਕੇਸ ਨਹੀਂ ਕਟਾਏ, ਸਾਰੇ ਕੇਸਾਧਾਰੀ ਹੋਏ ਨੇ, ਕਿਸੇ ਨਹੀਂ ਕਟਾਏ। ਨਾ ਮੁਹੰਮਦ ਸਾਹਿਬ ਨੇ ਕਟਾਏ ਹੈ ਤੇ ਨਾ ਕਿਸੇ ਦੇਵੀ ਦੇਵਤੇ ਨੇ ਕੇਸ ਕਟਾਇਆ, ਸਾਰੇ ਦੇ ਸਾਰੇ ਕੇਸਾਧਾਰੀ ਹੋਏ ਨੇ। ਤੇ ਇਹ ਕੇਸ ਮਨਾ ਕੇ ਕੀਤਾ ਜਾਂਦਾ। ਪਰ ਦੁਨੀਆ ਤੇ ਕਹਿਣ ਦਾ ਮੇਰਾ ਮਤਲਬ ਇਹ ਹੈ, ਨਾ ਮੁਸਲਮਾਨ ਨੂੰ ਕਿਹਾ ਜਾਂਦਾ ਤੂੰ ਮੁਸਲਮਾਨ ਬਣ, ਨਾ ਹਿੰਦੂ ਨੂੰ ਕਿਹਾ ਜਾਂਦਾ ਤੂੰ ਹਿੰਦੂ ਬਣ, ਨਾ ਈਸਾਈ ਨੂੰ ਕਿਹਾ ਜਾਂਦਾ ਤੂੰ ਈਸਾਈ ਬਣ। ਬਸ ਇੱਕ ਬਦਕਿਸਮਤੀ ਕਹਿਣਾ ਤੁਹਾਨੂੰ ਜੀ ਕਰਦਾ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਪਰ ਦੁੱਖ ਦੀ ਗੱਲ ਹੈ ਕਿ ਸਿੱਖ ਦੇ ਪੁੱਤ ਨੂੰ ਕਹਿਣਾ ਪੈਂਦਾ ਕਿ ਤੂੰ ਸਿੱਖ ਬਣ। ਇੱਕ ਸਿੱਖ ਦੇ ਪੁੱਤ ਨੂੰ ਕਹਿਣਾ ਪੈਂਦਾ ਕਿ ਤੂੰ ਸਿੱਖ ਬਣ। ਉਹ ਕਿਉਂ? ਕਿਉਂਕਿ ਉਹਦੇ ਚਿਹਰੇ ਤੋਂ ਪੁੱਛ ਕੇ ਵੇਖ ਲਓ। ਜੇ ਗਦਾਰ ਪੁੱਛੀਏ ਨਾ, ਗਦਾਰ ਕੌਣ ਹੁੰਦਾ ਹੈ? ਗਦਾਰ ਦੇ ਫੱਟੀ ਨਹੀਂ ਲੱਗੀ, ਨਾ ਉਹਦੇ ਕੋਈ ਨੰਬਰ ਪਲੇਟ ਲੱਗੀ ਹੈ, ਗਦਾਰ ਹੈ। ਗਦਾਰ ਉਹ ਹੈ ਜਿਹੜਾ ਦੁਸ਼ਮਣ ਦੀ ਬੋਲੀ ਬੋਲ ਜਾਏ। ਗਦਾਰ ਉਹ ਹੈ ਜਿਹੜਾ ਆਪਣੇ ਦੇ ਨਾਲ ਵਿਤਕਰਾ ਕਰ ਜਾਏ, ਧਰੋਹ ਕਰ ਜਾਏ। ਉਹ ਗਦਾਰੀ ਉਹਦੇ ਅੰਦਰੋਂ ਪਤਾ ਲੱਗ ਜਾਂਦਾ, ਉਹਦੀ ਜ਼ੁਬਾਨ ਚੋਂ ਗਦਾਰੀ ਨਿਕਲਦੀ ਹੈ। ਇਸ ਤਰ੍ਹਾਂ ਜੇ ਕੋਈ ਕਹੇ ਕਿ ਮੈਂ ਸਿੱਖ ਹਾਂ, ਕਲਗੀਆਂ ਵਾਲੇ ਪਾਤਸ਼ਾਹ ਨੂੰ ਪੁੱਛ ਕੇ ਵੇਖੋ, ਸਮਾਂ ਸੀ ਅਸਲੀਅਤ ਗੱਲ, ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਕੋਲੋਂ ਸਿੰਘ ਭੁੱਖੇ ਸਿੰਘਾਂ ਨੇ ਕਹਿ ਦਿੱਤਾ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੋਂ ਭੁੱਖ ਨਹੀਂ ਜਰੀ ਜਾਂਦੀ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਗੁਰੂ ਸਾਹਿਬ ਨੇ ਕਿਹਾ ਜੇ ਨਹੀਂ ਬਰਦਾਸ਼ਤ ਹੁੰਦੀ ਕੋਸ਼ਿਸ਼ ਕਰੋ। ਮਹਾਰਾਜ ਨੇ ਸਮਝਾਇਆ, ਕਹਿੰਦੇ ਨਹੀਂ। ਮਹਾਰਾਜ ਨੇ ਫਿਰ ਜਾਣਾ ਤੇ ਇੱਥੇ ਦੱਸ ਕੇ ਜਾਓ, ਕਹਿ ਕੇ ਜਾਓ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਕਹਿੰਦੇ ਠੀਕ ਹੈ। ਲਿਖ ਕੇ ਦੇ ਦਿੱਤਾ ਕਿ ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ। ਇਹ ਲਿਖ ਕੇ ਦਿੱਤਾ। ਗੁਰੂ ਸਾਹਿਬ ਨੇ ਉਹ ਬਦਾਵਾ ਰੱਖ ਲਿਆ, ਚਲੇ ਗਏ। ਬੀਬੀਆਂ ਨੇ ਘਰੋਂ ਲਾਹਣਤਾਂ ਪਾਈਆਂ, ਵਾਪਸ ਆਏ। ਵਾਪਸ ਆਉਣ ਤੋਂ ਬਾਅਦ ਭਾਈ ਸਾਹਿਬ, ਸੁਣਿਓ ਅਸਲੀਅਤ ਗੱਲ ਆਉਣੀ ਕਿੱਥੇ ਹੈ। ਬਦਾਵਾ, ਬਦਾਵਾ ਕਿਹਨੂੰ ਕਹਿੰਦੇ ਨੇ? ਬਦਾਵਾ ਕੱਲਾ ਉਹ ਹੀ ਨਹੀਂ ਸੀ। ਵਾਪਸ ਆਏ ਭਾਈ ਮਾਹ ਸਿੰਘ ਨੇ ਉਹ ਬਦਾਵਾ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਮੈਦਾਨੇ ਜੰਗ 'ਚ ਬੇਨਤੀ ਕਰਕੇ ਕਿਹਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਦੱਸ ਕੀ ਚਾਹਣਾ ਹੈ? ਕਹਿੰਦਾ, ਮਹਾਰਾਜ ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਸਤਿਗੁਰੂ ਸੱਚੇ ਪਾਤਸ਼ਾਹ ਕੁਝ ਨਹੀਂ ਚਾਹੀਦਾ, ਤੁਹਾਡੇ ਚਰਨਾਂ ਦੀ ਪ੍ਰੀਤ। ਮਹਾਰਾਜ ਕਹਿੰਦੇ ਮੰਗਲਾ ਰਾਜ ਭਾਜ ਮੰਗਲਾ, ਜੋ ਮੰਗਣਾ ਚਾਹੁੰਦਾ ਮੰਗਲਾ। ਜ਼ਬਾਨ ਥਿੜਕਦੀ ਸੀ, ਖੂਨ ਨਿਕਲ ਰਿਹਾ ਸੀ, ਅਖੀਰਲੇ ਸਵਾਸਾਂ ਤੇ ਸੀ ਗੱਲ। ਦੋਵੇਂ ਹੱਥ ਜੋੜੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਜੇ ਤਰੁੱਠੇ ਹੋ ਨਾ, ਕਿਰਪਾ ਕਰੋ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੇ ਵਾਸਤੇ ਕੁਝ ਨਹੀਂ ਮੰਗਿਆ। ਜਦੋਂ ਮੰਗਿਆ ਤੇ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਸਿੰਘ ਮੇਰੇ ਨਾਲ ਸ਼ਹੀਦੀਆਂ ਪਾ ਗਏ ਆ, ਉਹ ਹਿਰਦੇ ਕਰਕੇ ਆਪ ਜੀ ਨੂੰ ਜਾਣੀ ਜਾਣ ਸਮਝ ਕੇ ਤੁਹਾਨੂੰ ਨਹੀਂ ਮਿਲੇ, ਉਹਨਾਂ ਰਾਹ 'ਚ ਸ਼ਹੀਦੀਆਂ ਪਾ ਲਈਆਂ। ਕਿਰਪਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਉਹਨਾਂ ਦਾ ਬਦਾਵਾ ਪਾੜ ਦਿਓ। ਉਹ ਬਦਾਵਾ ਕਿਸੇ ਸੰਦੂਖ ਨਹੀਂ ਸੀ ਪਿਆ, ਉਹ ਬਦਾਵਾ ਕਿਤੇ ਪੇਟੀ 'ਚ ਨਹੀਂ ਸੀ ਪਿਆ। ਉਹ ਬਦਾਵਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾ ਕੇ ਰੱਖਿਆ ਸੀ। ਮਹਾਰਾਜ ਨੇ ਉਹ ਬਦਾਵਾ ਕੱਢਿਆ, ਉਹ ਬਦਾਵਾ ਪਾੜਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਬੇਨਤੀ ਕਰੋ ਕਿ ਕਲਗੀਆਂ ਵਾਲੇ ਪਾਤਸ਼ਾਹ ਤੁਸੀਂ ਲਿਖਿਆ ਬਦਾਵਾ ਪਾੜ ਦਿੰਦੇ ਜੇ। ਸਿੱਖ ਬਦਾਵਾ ਕਦੋਂ ਲਿਖਦਾ ਹੈ? ਸਿੱਖ ਉਦੋਂ ਬਦਾਵਾ ਲਿਖਦਾ ਹੈ ਜਦੋਂ ਗੁਰੂ ਦਾ ਸਿੱਖ ਘੁਆ ਕੇ, ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਘੁਆ ਕੇ, ਸਿਰ ਤੋਂ 5-6 ਮੀਟਰ ਦੀ ਦਸਤਾਰ ਲਾ ਕੇ, ਨਾਈ ਦੀ ਦੁਕਾਨ ਤੇ ਬਹਿ ਕੇ, ਉਹਦੇ ਸ਼ੀਸ਼ੇ ਅੱਗੇ ਬਹਿ ਕੇ, ਪੱਗ ਲਾ ਕੇ ਜਦੋਂ ਕਵੇ ਕਿ ਮੇਰਾ ਜੂੜਾ ਕੈਂਚੀ ਨਾਲ ਕੱਟ ਦੇ, ਮੇਰੀ ਪੱਗ ਲਾ ਦੇ, ਮੇਰੇ ਸਿਰ ਦਾ ਭਾਰ ਹੈ ਜੂੜਾ, ਇਹ ਜੂੜਾ ਮੇਰੇ ਸਿਰ ਤੋਂ ਉਤਾਰ ਦੇ। ਉਹਦਾ ਮਤਲਬ ਇਹ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਬਦਾਵਾ ਲਿਖ ਦਿੱਤਾ। ਅਸਲੀਅਤ ਹੈ। ਗੁਰੂ ਸਾਹਿਬ ਤਾਂ ਕਹਿੰਦੇ ਹੀ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ, ਰਹਿਤ ਪਿਆਰੀ ਮੁਝ ਕੋ, ਮਹਾਰਾਜ ਨੇ ਕਿਹਾ ਰਹਿਤ ਪਿਆਰੀ ਮੁਝ ਕੋ, ਸਿੱਖ ਪਿਆਰਾ ਨਾ ਹੈ। ਕੋਈ ਜਾਤ ਨਹੀਂ, ਕੋਈ ਜੱਟ ਨਹੀਂ, ਕੋਈ ਮਜਬੀ ਨਹੀਂ, ਕੋਈ ਸ਼ੀਂਬਾ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਸਿਰਫ ਤੇ ਸਿਰਫ ਰਹਿਤ ਪਿਆਰੀ ਹੈ। ਕੋਈ ਸਿੱਖ ਦਾ ਨਾਂ ਨਹੀਂ ਲਿਆ। ਕਲਗੀਆਂ ਵਾਲੇ ਪਾਤਸ਼ਾਹ ਤੋਂ ਇਹ ਦਾਤ ਮੰਗਿਆ ਕਰੋ। ਇੱਕ
ਪਿੰਡ ਜੌੜਾ, ਉਹਦੇ ਕੋਲ ਵੀਰ ਕੋਲ ਬਾਤ ਚੱਲ ਜਾਣੀ ਹੈ। ਉਹ ਜੌੜੇ ਪਿੰਡ ਦਾ ਇੱਕ ਨੌਜਵਾਨ, ਉਹਨੇ ਇੱਕ ਸਮਾਗਮ ਹੋਇਆ ਸਾਡੇ ਪਿੰਡ, ਤੇ ਸਮਾਗਮ ਦੇ ਵਿੱਚ ਆਣ ਕੇ ਤੇ ਮੇਰੇ ਕੋਲ ਆਣ ਕੇ ਰੋਇਆ, ਕਹਿੰਦਾ ਅਮਰ ਸੰਚਾਰ ਕੱਲ ਨੂੰ। ਮੈਂ ਕਿਹਾ ਹਾਂਜੀ। ਕਹਿੰਦਾ ਮਮੀ ਅਮਰ ਛਕਣਾ। ਮੈਂ ਕਿਹਾ ਸਮਾਗਮ 'ਚ ਤਾਂ 2 ਦਿਨ ਤੂੰ ਆਇਆ ਨਹੀਂ, ਤੇ ਕੇਸ ਰੱਖੇ ਨੂੰ ਕਿੰਨੇ ਦਿਨ ਹੋ ਗਏ? ਆਂਦਾ 20 ਦਿਨ ਹੋ ਗਏ ਕੇਸ ਰੱਖੇ ਨੂੰ। ਤੇ ਮੈਨੂੰ ਜਾਣਦਾ ਸੀ। ਮੈਂ ਕਿਹਾ ਵੀ ਤੂੰ ਕੇਸ ਰੱਖਣ ਲਈ ਤਾਂ ਤੈਨੂੰ ਬੜਿਆਂ ਨੇ ਪਹਿਲਾਂ ਪ੍ਰੇਰਿਤ ਕੀਤਾ ਸੀ, ਉਦੋਂ ਨਾ ਰੱਖੇ, ਸੁਭਾਵਿਕ ਕਿਹਾ। ਆਂਦਾ ਨਹੀਂ, ਮੇਰੇ ਨਾਲ ਬੜੀ ਵੱਡੀ ਘਟਨਾ ਵਾਪਰੀ ਹੈ। ਮੈਂ ਕਿਹਾ ਕੀ ਘਟਨਾ ਵਾਪਰੀ? ਕਹਿੰਦਾ ਵੀ ਮੈਂ ਆਪਣੇ ਪਿੰਡ ਦੇ ਵਿੱਚ, ਸੁਣਿਓ, ਆਂਦਾ ਮੈਂ ਆਪਣੇ ਪਿੰਡ ਦੇ ਵਿੱਚ ਕੇਸ ਕਟਾਉਣ ਵਾਸਤੇ ਇੱਕ ਦਿਨ ਜਾ ਰਿਹਾ ਸਾਂ, ਤੇ ਉਹ ਹਜਾਮਤੀ ਦੀ ਦੁਕਾਨ, ਮੈਂ ਨਾਈ ਨਾ ਕਵਾਂ, ਹਜਾਮਤੀ ਦੀ ਦੁਕਾਨ ਜਿਹੜੀ ਉਹ ਬੰਦ ਸੀ। ਮੈਂ ਚਲਿਆ ਗਿਆ ਆਪਣੇ ਖੇਤਾਂ ਨੂੰ, ਵਾਪਸ ਆਇਆ, ਮੈਂ ਕਿਹਾ ਹੁਣ ਟਾਈਮ ਮਿਲ ਜੇਗਾ, ਫਿਰ ਵੀ ਦੁਕਾਨ ਬੰਦ। ਫਿਰ ਮੈਂ ਗੇੜਾ ਮਾਰਿਆ, ਫਿਰ ਦੁਕਾਨ ਬੰਦ। ਆਂਦਾ ਜਦੋਂ ਮੈਂ 2 3 4 ਵਾਰ ਇਦਾਂ ਹੋਇਆ ਨਾ, ਤੇ ਫਿਰ ਸ਼ਾਮਾਂ ਪਈਆਂ ਤੇ ਮੈਨੂੰ ਉਹ ਟੱਕਰ ਗਿਆ, ਤੇ ਕਹਿੰਦਾ ਵੀ ਸਵੇਰੇ ਆਈ। ਜਦੋਂ ਸਵੇਰੇ ਵਾਹਿਗੁਰੂ, ਆਂਦਾ ਸ਼ਾਮਾਂ ਨੂੰ ਲੇਟ ਆਈ। ਜਦੋਂ ਸ਼ਾਮਾਂ ਨੂੰ ਗਿਆ ਤੇ ਆਂਦਾ ਵੀ ਮੈਂ 5 6 ਗੇੜੇ ਮਾਰ ਗਿਆ, ਤੂੰ ਮੈਨੂੰ ਦੁਕਾਨ ਤੇ ਨਹੀਂ ਟੱਕਰਿਆ, ਕੀ ਗੱਲ ਹੈ? ਆਂਦਾ ਅੱਜ ਦੇ ਦਿਨ ਤੇ, ਸੁਣਿਓ, ਕਹਿੰਦਾ ਅੱਜ ਦੇ ਦਿਨ ਤੇ ਉਹ ਨਾਈ ਕਹਿੰਦਾ, ਉਹ ਹਜਾਮਤੀ ਕਹਿੰਦਾ ਅੱਜ ਦੇ ਦਿਨ ਤੇ ਮੈਂ ਕੇਸ ਨਹੀਂ ਕੱਟਦਾ। ਉਹ ਕਹਿੰਦਾ ਕਿਉਂ ਨਹੀਂ ਕੱਟਦਾ? ਤੇਰਾ ਤਾਂ ਰੁਜ਼ਗਾਰ ਹੈ। ਇਹ ਅਸਲੀਅਤ ਗੱਲ ਹੈ ਜੀ, ਅਸਲੀਅਤ। ਆਂਦਾ ਅੱਜ ਦੇ ਦਿਨ ਤੇ ਮੈਂ ਕੇਸ ਨਹੀਂ ਕੱਟਦਾ। ਆਂਦਾ ਕਿਉਂ ਨਹੀਂ ਕੱਟਦਾ? ਉਹ ਆਂਦਾ ਮੈਂ ਤਾਂ ਨਹੀਂ ਕੱਟਦਾ, ਅੱਜ ਦੇ ਦਿਨ ਤੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਤਾਂ ਨਹੀਂ ਕੱਟਦਾ। ਆਂਦਾ ਅੱਜ ਦੇ ਦਿਨ ਸਾਹਿਬਜ਼ਾਦੇ ਨੀਆਂ 'ਚ ਚਿਣੇ ਗਏ ਸੀ, ਮੈਂ ਤਾਂ ਕਰਕੇ ਕੇਸ ਨਹੀਂ ਕੱਟਦਾ। ਤੇ ਇਦਾਂ ਗੱਲ ਕਰਦਾ ਕਰਦਾ ਉਹਦੀ ਕੁਰਸੀ ਤੇ ਬੈਠਾ ਸੀ, ਅਚਾਨਕ, ਕਿਉਂਕਿ ਦੁਕਾਨ ਖੁੱਲੀ ਹੈ, ਉਹਨੇ ਉਦਾਂ ਸਫਾਈ ਕਰਨ ਆਇਆ ਹੋਵੇ ਕਿਦਾਂ ਮਰਜੀ, ਆਂਦਾ ਵੀ ਅੱਜ ਦੇ ਦਿਨ ਮੈਂ ਕੇਸ ਨਹੀਂ ਕੱਟਦਾ ਆਪਣਾ। ਆਂਦਾ ਮੈਂ ਸ਼ੀਸ਼ੇ ਦੇ ਵਿੱਚ ਮੂੰਹ ਵੇਖਿਆ, ਆਪਣਾ ਮੂੰਹ ਵੇਖ ਕੇ ਮੇਰਾ ਧਿਆਨ ਸਾਹਿਬਜ਼ਾਦਿਆਂ ਵੱਲ ਗਿਆ, ਕਲਗੀਆਂ ਵਾਲੇ ਪਾਤਸ਼ਾਹ ਵੱਲ ਗਿਆ, ਚਮਕੌਰ ਦੀ ਗੜੀ ਵੱਲ ਧਿਆਨ ਗਿਆ, ਆਪਣੇ ਕੇਸਾਂ ਵੱਲ ਤੇ ਆਪਣੇ ਮੂੰਹ ਵੱਲ। ਜਦੋਂ ਮੈਂ ਸ਼ੀਸ਼ੇ 'ਚ ਵੇਖਿਆ, ਮੈਂ ਆਪਣੇ ਮੂੰਹ ਤੇ ਚਪੇੜਾਂ ਮਾਰੀਆਂ, ਆਪਣਾ ਮੈਂ ਮੂੰਹ ਲਾਲ ਕੀਤਾ, ਰੋਇਆ, ਆਪਣੇ ਮੂੰਹ ਤੇ ਚਪੇੜਾਂ ਮਾਰ ਕੇ ਮੈਂ ਆਪਣੇ ਘਰੇ ਗਿਆ। ਘਰੇ ਜਾ ਕੇ ਤੇ ਮੈਂ ਆਪਣੇ ਘਰ ਵਾਲੀ ਨਾਲ ਸਲਾਹ ਕੀਤੀ, ਤੇ ਆਂਦਾ ਉਹਦੇ ਤੋਂ ਬਾਅਦ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਕੇਸ ਨਹੀਂ ਕਟਾਉਣੇ। ਤੇ ਆਂਦਾ ਕਿਰਪਾ ਕਰਕੇ ਮੈਨੂੰ ਦੱਸ ਦਿਓ ਅੰਮ੍ਰਿਤ ਕਿੱਦਣ ਹੁੰਦਾ ਜਾਂ ਕਿੱਥੇ ਹੋਏਗਾ। ਉਹਨੇ ਅੰਮ੍ਰਿਤ ਪਾਣ ਕੀਤਾ। ਖਾਲਸਾ ਜੀ, ਕਲਗੀਆਂ ਵਾਲੇ ਪਾਤਸ਼ਾਹ ਦੀ ਦਿੱਤੀ ਹੋਈ ਦਾਤ ਨੂੰ ਕਦੇ ਵੀ ਵਿਸਾਰੀਏ ਨਾ, ਦਿੱਤੀ ਹੋਈ ਦਾਤ ਨੂੰ ਕਦੇ ਵੀ ਵਿਸਾਰੀਏ ਨਾ। ਇਹ ਦਾਤ ਕੇਸਗੜ੍ਹ ਜਿੱਥੇ ਬੈਠੇ ਜੇ, ਇੱਥੇ ਕੇਸ ਮਨਾ ਕੇ ਆਉਣਾ, ਇੱਥੇ ਆਣ ਕੇ ਕੇਸਗੜ੍ਹ ਦੇ ਵਿੱਚ ਤੇ ਕਹਿਣਾ ਕਿ ਅਸੀਂ ਆਏ ਆਨੰਦਪੁਰ ਸਾਹਿਬ, ਚਮਕੌਰ ਸਾਹਿਬ ਦੀ ਧਰਤੀ ਤੇ ਆ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਜਾਣਾ। ਉੱਥੇ ਨੌਜਵਾਨ ਕੀ ਕਰਦੇ ਆ? ਸਾਹਿਬਜ਼ਾਦਿਆਂ ਦੀਆਂ ਨੀਆਂ 'ਚ ਚਿਣਿਆ ਗਿਆ। ਇਤਿਹਾਸ ਸਾਹਮਣੇ ਆਉਂਦਾ ਪਿਆ, ਅੱਖਾਂ 'ਚ ਗਲੇਲੇ ਮਾਰੇ ਗਏ, ਕਹਿੰਦੇ ਆਪਣਾ ਸਾਡਾ ਧਰਮ ਕਬੂਲ ਕਰ ਲਓ, ਅੱਖਾਂ ਸੁੱਜ ਗਈਆਂ। ਕਹਿੰਦੇ ਨੇ ਤੂਤ ਦੀਆਂ ਸ਼ਮਕਾਂ ਗਿੱਲੀਆਂ ਮਾਰੀਆਂ ਗਈਆਂ ਬਾਬਾ ਫਤਿਹ ਸਿੰਘ ਜੀ ਦੇ ਸਰੀਰ ਤੇ। ਜਿਹਨੂੰ ਸ਼ਹੀਦ ਕਰ ਦੇਣਾ ਹੋਵੇ, ਜਿਹਨੂੰ ਨੀਆਂ 'ਚ ਚਿਣ ਦੇਣਾ ਹੋਵੇ, ਜਿਹਨੂੰ ਬੱਚੇ ਤੇ ਤਰਸ ਨਾ ਹੋਵੇ, ਜਿਹਨੂੰ ਮਾਸੂਮ ਤੇ ਤਰਸ ਨਾ ਹੋਵੇ, ਮੰਦਾ ਕਿਉਂ ਨਾ ਬੋਲੇਗਾ? ਉਹ ਕੁੱਟੇਗਾ ਕਿਉਂ ਨਾ ਜਿਹਨੇ ਮਾਰ ਦੇਣਾ ਹੋਵੇ? ਬਾਬਾ ਫਤਿਹ ਸਿੰਘ ਦੇ ਚਮੜੀ ਤੇ, ਬਾਬਾ ਫਤਿਹ ਸਿੰਘ ਦੇ ਕੋਮਲ ਸਰੀਰ ਤੇ ਤੂਤ ਦੀਆਂ ਸ਼ਮਕਾਂ ਮਾਰੀਆਂ ਗਈਆਂ, ਅੱਖਾਂ 'ਚ ਗਲੇਲੇ ਮਾਰੇ ਗਏ। ਫਿਰ ਬਾਬਾ ਫਤਿਹ ਸਿੰਘ ਨੂੰ ਪੁੱਛਿਆ ਧਰਮ ਕਬੂਲ ਕਰਦਾ? ਤੇ ਬਾਬਾ ਫਤਿਹ ਸਿੰਘ ਨੇ ਸਿਰ ਹਿਲਾ ਕੇ ਕਿਹਾ ਨਹੀਂ, ਤੇ ਨਾਲੇ ਜਕਾਰਾ ਛੱਡਿਆ। ਕਿਹੜਾ ਜਕਾਰਾ? ਬੋਲ, ਜਕਾਰਾ ਛੱਡ ਕੇ ਵਿਖਾਓ। ਐਦਾਂ ਦੀਆਂ ਗੂੰਜਾਂ ਪਵਾਈਆਂ ਬਾਬਾ ਫਤਿਹ ਸਿੰਘ ਨੇ ਛੋਟੀ ਉਮਰੇ। ਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨੌਜਵਾਨ ਜਾਂਦੇ ਨੇ, ਖੱਟਾ ਪਰਨਾ ਕਰੇਜ ਬਣਾ ਕੇ ਬੰਨ ਲੈਂਦੇ ਨੇ, ਗਲ 'ਚ ਪਾ ਲੈਂਦੇ ਨੇ, ਤੇ ਖੱਟੇ ਪਰਨੇ ਬੰਨ ਕੇ
ਤੇ ਉਹ ਸਿੰਘ ਮਿਲਦੇ ਆ ਉੱਥੋਂ, ਲਾਈਟਾਂ ਵਾਲੇ ਸਿੰਘ ਦੁਕਾਨਾਂ ਤੋਂ ਮਿਲਦੇ ਆ। ਉਹ ਸਿੰਘ ਲਾ ਕੇ ਦੱਸਦੇ ਆ ਕਿ ਕਮਲਿਆਂ ਦੇ ਸਿਰ ਸਿੰਘ ਨਹੀਂ ਹੁੰਦੇ ਪਰ ਸਾਡੇ ਹੈਗੇ। ਉਹ ਸਿੰਘ ਲਾ ਕੇ ਚੱਲਦੇ ਉੱਥੇ। ਇਹੋ ਜਿਹੀਆਂ ਹਰਕਤਾਂ ਕਰਕੇ ਤੇ ਉੱਥੇ ਮੋਟਰਸਾਈਕਲਾਂ ਦੇ ਪਟਾਕੇ ਮਰਾਉਂਦੇ ਆ। ਘੱਟੋ ਘੱਟ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਜਾ ਕੇ ਅਰਦਾਸ ਤਾਂ ਕਰ ਦਿਆ ਕਰੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆਪ ਜੀ ਨੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਹਾ ਪਿਆ ਜੀਵਤ ਲੱਖ ਹਜ਼ਾਰ, ਜੀਵਤ ਕਈ ਹਜ਼ਾਰ। ਸਾਡੇ ਵਾਲਾ ਇਸ਼ਾਰਾ ਕੀਤਾ ਸੀ, ਹੇ ਸਰਬੰਸਦਾਨੀ ਪਿਤਾ ਸਾਨੂੰ ਬਖਸ਼ ਲਓ। ਫਤਿਹਗੜ੍ਹ ਸਾਹਿਬ ਭੋਰਾ ਸਾਹਿਬ 'ਚ ਜਾ ਕੇ ਅਰਦਾਸ ਕਰਿਆ ਕਰੋ। ਕਲਗੀਆਂ ਵਾਲੇ ਪਾਤਸ਼ਾਹ ਅਸੀਂ ਸ਼ਰਮਿੰਦੇ ਹਾਂ, ਆਗੈ ਸਮਝ ਚਲੋ ਨੰਦ ਲਾਲਾ, ਪਾਤਸ਼ਾਹ ਜੋ ਬੀਤੀ ਸੋ ਬੀਤੀ, ਪਿਛਲੀ ਉਮਰ ਗੁਨਾਹੀ ਬੀਤੀ, ਆਗੈ ਸਮਝ ਚਲੋ ਨੰਦ ਲਾਲਾ, ਪਾਤਸ਼ਾਹ ਜੋ ਬੀਤੀ ਸੋ ਬੀਤੀ। ਜੇ ਬਦਾਵਾ ਤੁਸੀਂ ਉਦੋਂ ਪਾੜਿਆ, ਸਤਿਗੁਰੂ ਗਲਤੀ ਸਾਡੇ ਤੋਂ ਅੱਜ ਵੀ ਹੋਈ ਹੈ, ਬਦਾਵਾ ਅਸੀਂ ਵੀ ਲਿਖਿਆ ਸੀ, ਮੇਰਾ ਵੀ ਸਤਿਗੁਰੂ ਸੱਚੇ ਪਾਤਸ਼ਾਹ ਬਦਾਵਾ ਪਾੜ ਦਿਓ। ਗੁਰੂ ਸਮਰੱਥ ਹੈ, ਕਲਗੀਆਂ ਵਾਲੇ ਪਾਤਸ਼ਾਹ ਰਹਿਮਤਾਂ ਵਰਤਾਉਣ ਵਾਲੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਛਾਤੀ ਨਾਲ ਲਾਉਣ ਵਾਲੇ ਨੇ। ਜਿਵੇਂ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਛਾਤੀ ਨਾਲ ਗੁਰੂ ਗੋਬਿੰਦ ਸਿੰਘ ਨੇ ਲਾ ਲਿਆ ਹੈ, ਆਪਣਾ ਲਾਲ ਬਣਾ ਲਿਆ ਹੈ, ਆਪਣਾ ਪੁੱਤਰ ਬਣਾ ਲਿਆ ਹੈ। ਇੱਦਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਰਵੇ। ਬਸ ਆਸ ਰੱਖੀਏ ਕਿ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੋ, ਉਹ ਦਿਨ ਦੂਰ ਨਾ ਹੋਵੇ ਜਿੱਦਣ ਖਾਲਸੇ ਕੋਲ ਆਪਣਾ ਘਰ ਆ ਜਾਏ। ਕਲਗੀਆਂ ਵਾਲੇ ਪਾਤਸ਼ਾਹ ਖਾਲਸੇ ਨੂੰ ਆਪਣਾ ਕਰ ਦਿਓ। ਹੋਈਆਂ ਗਲਤੀਆਂ ਦੀ ਖਿਮਾ। ਅਣਜਾਣ ਬੱਚੇ ਦਮਦਮ ਟਕਸਾਲ ਦਾ ਵਿਦਿਆਰਥੀ ਹੋਣ ਕਰਕੇ ਆਪਣਾ ਫਰਜ਼ ਸਮਝਦਿਆਂ ਹੋਇਆਂ ਸੰਗਤਾਂ ਨਾਲ ਵਿਚਾਰਾਂ ਸਾਂਝੀਆਂ ਪਾਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਦਾ, ਜਿਹੜੇ ਪ੍ਰਾਣੀ ਗੁਰੂ ਦੀ ਦਾਤ ਲੈ ਕੇ ਆਏ ਆ। ਸਾਰਿਆਂ ਨੂੰ ਉਹਨਾਂ ਦੇ ਨਵੇਂ ਜੀਵਨ ਦੀਆਂ ਅੰਮ੍ਰਿਤ ਛਕਣ ਤੇ ਲੱਖ ਲੱਖ ਮੁਬਾਰਕਾਂ। ਤੁਸੀਂ ਵੱਡੇ ਭਾਗਾਂ ਵਾਲੇ ਹੋ ਕਿ ਆਪਣੇ ਗੁਰੂ ਦੇ ਘਰ ਆ ਕੇ ਤੇ ਆਪਣਾ ਜਿਹੜਾ ਜਨਮ ਮਰਨ ਦਾ ਚੱਕਰ ਆ ਅੰਮ੍ਰਿਤ ਛਕ ਕੇ ਤੁਸੀਂ ਇਹਦੇ ਚੋਂ ਮੁਕਤ ਹੋ ਗਏ ਹੋ। ਅੱਗੇ ਜਿਹੜੀ ਪ੍ਰੋਗਰਾਮ ਦੀ ਰੂਪਰੇਖਾ ਹੈ, ਵੈਸੇ ਜਿਹੜਾ ਪ੍ਰੋਗਰਾਮ ਆਪਣਾ ਕੱਲ੍ਹ ਦਾ ਸੀਗਾ ਉਸ ਤੋਂ ਬਾਅਦ ਸਮਾਪਤੀ ਸੀ ਤੇ ਸਾਨੂੰ ਲੱਗਾ ਸੀ ਵੀ ਸ਼ਾਇਦ ਸੰਗਤ ਘਰੋਂ ਘਰੀ ਚਲੇ ਜਾਣਗੇ, ਪਰ ਤੁਹਾਡਾ ਪਿਆਰ ਦੇਖ ਕੇ ਸਾਨੂੰ ਦੁਬਾਰਾ ਸਟੇਜ ਫੇਰ ਸ਼ੁਰੂ ਕਰਨੀ ਪਈ ਆ। ਇਹ ਜਿਹੜਾ ਤੁਹਾਡਾ ਪਿਆਰ ਆ ਉਹਦੇ ਵਾਸਤੇ ਅਸੀਂ ਸਦਾ ਰਿਣੀ ਰਵਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਜਿਹੜਾ ਕਰਜ਼ਾ ਤੁਸੀਂ ਅੱਜ ਸਾਡੇ ਸਿਰ ਚੜਾਇਆ ਏ, ਇਸ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਦਾ ਸੀਸ ਲਾ ਕੇ ਨਿਭਾ ਸਕੀਏ। ਦੂਸਰੀ ਮੈਂ ਬੇਨਤੀ ਕਰਨੀ ਸੀ ਕਿ ਆਪਾਂ ਸਾਰਿਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਕਿਉਂਕਿ ਹੁਣ ਉਹਨਾਂ ਨੇ ਅੰਮ੍ਰਿਤ ਛਕ ਲਿਆ ਏ ਤੇ ਜਿਹੜੇ ਲਕਬ ਸਤਿਕਾਰ ਦੇ ਨਾਲ ਲੱਗਦੇ ਨੇ ਉਹ ਆਪਾਂ ਨੂੰ ਲਾਉਣੇ ਚਾਹੀਦੇ ਨੇ। ਸਾਡੀ ਉਹ ਆਪਣੀ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਵੀ ਨੇ, ਇਸ ਕਰਕੇ ਉਹਨਾਂ ਨੂੰ ਹੁਣ ਜਦੋਂ ਵੀ ਸੰਬੋਧਨ ਕੀਤਾ ਜਾਣਾ ਅਧੂਰਾ ਨਾਮ ਨਾ ਲਿਓ, ਪਿਆਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਕਿਉਂਕਿ ਖਾਲਸਾ ਮਹਾਰਾਜ ਦਾ ਜਿਹੜਾ ਤਖੱਲਸ ਦਿੱਤਾ ਹੋਇਆ ਹੈ ਖਾਲਸੇ ਨੂੰ, ਉਹਦੇ ਵਿੱਚ ਹੁਣ ਤਿਆਰ ਬਰ ਤਿਆਰ ਨੇ। ਮੈਂ ਬੇਨਤੀ ਕਰੂੰ ਭਾਈ ਜਸਵੀਰ ਸਿੰਘ ਜੀ ਨੂੰ, ਜਿਹੜੇ KTV ਤੇ ਬਹੁਤ ਸੋਹਣੀ ਪੱਤਰਕਾਰੀ ਦੀ ਸੇਵਾ ਨਿਭਾਈ ਹੈ ਜਿਨ੍ਹਾਂ ਨੇ, ਉਹ ਹੁਣ ਆਪਣੇ ਨਾਲ ਵਿਚਾਰਾਂ ਦੀਆਂ ਸਾਂਝਾ ਪਾਉਣਗੇ ਕੁਝ ਸਮੇਂ ਵਾਸਤੇ। ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਹਦੀ ਸਮਾਪਤੀ ਇਸ ਤਰ੍ਹਾਂ ਕਰਨੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਆਪ ਜੀ ਦੇ ਪਾਸ ਇੱਥੇ ਸਟੇਜ ਤੇ ਆਉਣਗੇ। ਤੁਹਾਡੇ ਪਿਆਰ ਨੂੰ ਦੇਖਦੇ ਹੋਏ ਅਸੀਂ ਇਹ ਪ੍ਰੋਗਰਾਮ ਬਣਾਇਆ ਹੈ ਕਿ ਤੁਹਾਨੂੰ ਸਾਰਿਆਂ ਨੂੰ ਇੱਥੇ ਫਤਿਹ ਬੁਲਾ ਕੇ ਜਾਣਗੇ ਤੇ ਜਥੇਬੰਦੀ ਵੱਲੋਂ ਇੱਥੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਣਾ ਤੇ ਤੁਸੀਂ ਇਸੇ ਤਰ੍ਹਾਂ ਹੀ ਇਕਾਗਰਤਾ ਬਣਾ ਕੇ ਜਿਵੇਂ ਬਰਾਜੇ ਹੋ ਸਵੇਰ ਤੋਂ ਲੈ ਕੇ ਇਸੇ ਤਰ੍ਹਾਂ ਹੀ ਬਰਾਜੇ ਰਹੋ। ਜੇ ਕਿਸੇ ਨੇ ਪ੍ਰਸ਼ਾਦਾ ਪਾਣੀ ਛਕਣਾ ਹੈ ਉਹ ਜਾ ਕੇ ਛਕ ਸਕਦਾ ਹੈ। ਫਿਰ ਇੱਥੇ ਤੁਸੀਂ ਆ ਜਾਣਾ ਹੈ ਦੀਵਾਨ ਹਾਲ ਦੇ ਵਿੱਚ ਤੇ ਫਿਰ ਆਪਾਂ ਘਰਾਂ ਨੂੰ ਚਾਲੇ ਪਾਉਣੇ ਆ। ਕਿਸੇ ਵੀ ਵੀਰ ਨੇ ਆਪਣੀ ਗੱਡੀ ਲੈ ਕੇ ਜਥੇ ਦੇ ਮਗਰ ਨਹੀਂ ਆਉਣਾ, ਅਸੀਂ ਆਪ ਤੁਹਾਡੇ ਪਿੰਡਾਂ ਦੇ ਵਿੱਚ ਆਵਾਂਗੇ ਜਥਾ ਲੈ ਕੇ, ਕਿਉਂਕਿ ਤੁਸੀਂ ਕੱਲ੍ਹ ਦੇ ਘਰ-ਬਾਰ ਛੱਡ ਕੇ ਇੱਥੇ ਆਏ ਹੋ।
ਗੁਰੂ ਘਰੇ ਭਾਵੇਂ ਕਿ ਅਸਲ ਘਰ ਆਪਣਾ ਇਹੀ ਆ ਜਿਹੜਾ ਖਾਲਸਾ ਰਾਜ ਬਣਾਉਣ ਦੀ ਗੱਲ ਕਰਦੇ ਆ ਆਪਾਂ। ਜੇ ਆਪਾਂ ਆਪਣੇ ਤਖਤ ਸਾਂਭਲੇ ਤੇ ਆਪਣਾ ਖਾਲਸਾ ਰਾਜ ਬਣਿਆ ਹੋਇਆ ਕਿਤੇ ਨਹੀਂ ਗਿਆ ਜੇ ਆਪਾਂ ਖਾਲਸੇ ਸੱਜ ਗਏ। ਸੋ ਹੁਣ ਮੈਂ ਬੇਨਤੀ ਕਰਦਾ ਭਾਈ ਜਸਵੀਰ ਸਿੰਘ ਜੀ ਨੂੰ, ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਇੱਕ ਮੈਂ ਹੋਰ ਬੇਨਤੀ ਕਰਨੀ ਆ ਕਿ ਕੋਈ ਵੀ ਵੀਰ ਜੇ ਕੋਈ ਸੇਵਾ ਕਰਦਾ, ਚਾਹੇ ਮੀਡੀਆ ਵਾਲਾ ਹੀ, ਕੇਵਲ ਉਹਨੂੰ ਇੱਕ ਚੈਨਲ ਨਾਲ ਜਾਂ ਇੱਕ ਕਿੱਤੇ ਨਾਲ ਜੋੜ ਕੇ ਨਾ ਦੇਖਿਆ ਕਰੋ। ਉਹ ਵੀ ਆਪਣੇ ਗੁਰ ਭਾਈ ਨੇ, ਬਹੁਤ ਸਾਰੇ ਸੁਹਿਰਦ ਪੱਤਰਕਾਰ ਆਪਣੇ ਵਿੱਚ ਪਹੁੰਚੇ ਹੋਏ ਨੇ। ਇਹ ਉਹਨਾਂ ਦੀ ਡਿਊਟੀ ਆ, ਕਿਉਂਕਿ ਕਿਰਤ ਕਰਨੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਬਚਨ ਕੀਤੇ ਨੇ ਤੇ ਉਹ ਆਪਣੀ ਕਿਰਤ ਕਰਦੇ ਆ। ਪਰ ਕਈ ਵਾਰੀ ਕੀ ਹੁੰਦਾ ਕਿ ਆਪਾਂ ਉਹਨਾਂ ਦੀ ਇਮੇਜ ਜਿਹੜੀ ਆਪਣੇ ਅੱਖਾਂ ਦੇ ਵਿੱਚ ਇੱਕ ਪੱਤਰਕਾਰ ਵਜੋਂ ਬਣਾ ਲੈਂਦੇ ਆ, ਭਾਵੇਂ ਕਿ ਉਹ ਉਹਨਾਂ ਦਾ ਪੇਸ਼ਾ ਹੁੰਦਾ। ਪਰ ਗੁਰੂ ਦੇ ਸਿੱਖ ਸਾਰੇ ਹੀ ਸਨਮਾਨਯੋਗ ਹੁੰਦੇ ਆ ਤੇ ਸਾਰੇ ਸਮਾਨ ਹੁੰਦੇ ਆ, ਸਾਰਿਆਂ ਦਾ ਸਤਿਕਾਰ ਕਰਨਾ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕਾ। ਹੁਣ ਮੈਂ ਬੇਨਤੀ ਕਰਾਂ ਭਾਈ ਜਸਵੀਰ ਸਿੰਘ ਜੀ ਨੂੰ, ਉਹ ਆਪਣਾ ਸਮਾਂ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੀ ਜਨਮ ਧਰਤੀ ਤੇ ਸੱਜ ਬੈਠੀ ਸਾਧ ਸੰਗਤ ਜੀਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੇ ਵਿੱਚ ਸਭ ਤੋਂ ਜਿਹੜੀ ਸੁਭਾਗੀ ਘੜੀ ਆ ਉਹ ਇਹ ਆ ਕਿ ਜਦੋਂ ਸਾਡੇ ਪਰਿਵਾਰ 'ਚ ਵਾਧਾ ਹੁੰਦਾ। ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ, ਬਹੁਤ ਖੁਸ਼ੀ ਵੀ ਆ, ਬਹੁਤ ਖੁਸ਼ੀ ਆ। ਤੇ ਨਾਲ ਕੋਟਾਨ ਕੋਟ ਸ਼ੁਕਰਾਨਾ ਵੀ ਸੱਚੇ ਪਾਤਸ਼ਾਹ ਦੇ ਵੀ ਸਾਡੀ ਕੌਮ ਜਿਹੜੀ ਆ ਉਹ ਵੱਧ ਰਹੀ ਆ। ਗੁਰਬਾਣੀ ਦਾ ਫਰਮਾਨ ਆ, ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗਿਆ ਹੋਏ ਲੇਤ ਹੈ। ਤੁਸੀਂ 2-2 ਕਦਮ ਪੁੱਟੇ, ਸੱਚੇ ਪਾਤਸ਼ਾਹ ਨੇ ਅੱਜ ਤੁਹਾਨੂੰ ਕਰੋੜਾਂ ਕਦਮ ਅੱਗੇ ਆ ਕੇ ਤੁਹਾਨੂੰ ਗੱਲ ਨਾਲ ਲਾਉਣਾ। ਮੈਂ ਉੱਦਾਂ ਕੋਈ ਪ੍ਰਚਾਰਕ ਤਾਂ ਨਹੀਂ ਗਾ, ਪੱਤਰਕਾਰੀ ਕਰਦਾ। ਇਹ ਜਿਹੜੀ ਧਰਤੀ ਤੇ ਆਪਾਂ ਬੈਠੇ ਆ, ਇਹ ਉਹ ਧਰਤੀ ਆ ਜਦੋਂ ਜਿਸ ਵਕਤ ਪਖੰਡ ਦਾ ਬੋਲਬਾਲਾ ਸੀ, ਬ੍ਰਾਹਮਣ ਹੰਕਾਰਿਆ ਹੋਇਆ ਸੀ, ਮੁਗਲ ਸ਼ਾਸਕ ਜਿਹੜਾ ਐਡਾ ਹੰਕਾਰਿਆ ਹੋਇਆ ਸੀ ਜਿੱਦਾਂ ਹੁਣ ਹੰਕਾਰੇ ਹੋਏ। ਤੇ ਉਸ ਵਕਤ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਸਾਜਿਆ ਤੇ ਸਾਨੂੰ ਨੀਵਿਆਂ ਨੂੰ ਉੱਚੇ ਬਣਾਇਆ। ਤੁਸੀਂ ਕੋਈ ਬੰਦਾ ਵੇਖਿਆ, ਮਾਫ ਕਰਨਾ ਮੈਂ ਸ਼ਬਦ ਇਹ ਵਰਤ ਰਿਹਾ, ਤੁਸੀਂ ਕੋਈ ਬੰਦਾ ਵੇਖਿਆ ਜਿਹੜਾ ਬਹੁਤਾ ਹੀ ਅਮੀਰ ਹੋਵੇ ਤੇ ਉਹ ਕਿਸੇ ਲਿਬੜੇ ਜੇ ਨੂੰ ਤੇ ਮਾੜੇ ਜੇ ਨੂੰ ਕਹੇ ਵੀ ਆਹ ਮੇਰਾ ਮੁੰਡਾ? ਕੋਈ ਹੈ ਦੁਨੀਆ 'ਚ ਇਹੋ ਜਿਹਾ ਬੰਦਾ ਜਿਹੜਾ ਹੋਵੇ ਬਹੁਤ ਤਗੜਾ ਬੰਦਾ ਤੇ ਉਹ ਕਹੇ ਵੀ ਆਹ ਜਿਹੜਾ ਗਰੀਬ ਜਿਹਾ ਨਾ ਵਿਚਾਰਾ ਜਿਹਨੂੰ ਕੋਈ ਪੁੱਛਦਾ ਨਹੀਂ ਗਾ ਤੇ ਟੁੱਟਾ ਇਹਦਾ ਘਰ ਆ, ਪਾਟੇ ਜੇ ਕੱਪੜੇ, ਇਹ ਮੇਰਾ ਬੱਚਾ ਆ। ਅਸੀਂ ਟੁੱਟੇ ਘਰਾਂ ਵਾਲੇ, ਪਾਟੇ ਕੱਪੜਿਆਂ ਵਾਲੇ ਸੀ, ਅਸੀਂ ਰੁਲਦੇ ਖੁੱਲਦੇ ਸੀ। ਤੇ ਸ਼ਹਿਨਸ਼ਾਹ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਚੁੱਕ ਕੇ ਗਲ ਨਾਲ ਲਾਇਆ ਤੇ ਅਸੀਂ ਗੁਰੂ ਦੀ ਗੋਦ ਚੋਂ ਨਿਕਲੇ, ਜਾਂ ਡੇਰਿਆਂ 'ਚ ਧੱਕੇ ਖਾਦੇ। ਅਸੀਂ ਗੁਰੂ ਪਾਤਸ਼ਾਹ ਦੀ ਸੁਹਾਵਣੀ ਗੋਦ ਚੋਂ ਨਿਕਲੇ, ਜਾਂ ਸਾਧਾਂ ਦੇ ਪੈਰ ਕੁੱਟੇ, ਜਾਂ ਬੂਬਣਿਆਂ ਦੇ ਧਾਗੇ ਬੰਨੇ, ਕਈ ਕੁਛ ਕੀਤਾ। ਇਹ ਉਹ ਧਰਤੀ ਹੈ ਜਿੱਥੋਂ ਸੱਚੇ ਪਾਤਸ਼ਾਹ ਨੇ ਸਾਨੂੰ ਗਲ ਨਾਲ ਲਾਇਆ। ਤੇ ਜੇ ਅਸੀਂ ਜਥੇਬੰਦੀ ਵਾਲੀ ਗੱਲ ਕਰੀਏ, ਜਿੱਦਾਂ ਵਾਰਿਸ ਪੰਜਾਬ ਦੇ ਆ, ਦੀਪ ਸਿੱਧੂ ਵੀਰ ਸਾਡਾ ਅੱਜ ਸਾਡੇ 'ਚ ਸਰੀਰ ਕਰਕੇ ਨਹੀਂ ਹੈਗਾ, ਪਰ ਇਸ ਤਰ੍ਹਾਂ ਦੇ ਜਿਹੜੇ ਯੋਧੇ ਬੰਦੇ ਹੁੰਦੇ ਆ ਉਹ ਕਦੇ ਮਰਦੇ ਨਹੀਂ ਹੁੰਦੇ, ਉਹ ਅਮਰ ਹੀ ਹੁੰਦੇ ਆ। ਉਹ ਅੱਜ ਵੀ ਅਮਰ ਆ। ਇਹ ਸਾਡੇ ਸੁਨੇਹੇ, ਸਾਡੀਆਂ ਗੱਲਾਂ ਬਾਤਾਂ, ਤੁਹਾਡੇ ਸਾਰਿਆਂ ਦੇ ਮਨ 'ਚ ਤਸਵੀਰ ਆ ਦੀਪ ਸਿੱਧੂ ਦੀ। ਤਾਂ ਦੀਪ ਸਿੱਧੂ 'ਚ ਕਿਹੜੀ ਇਹੀ ਗੱਲ ਸੀ ਵੀ ਉਹ ਇੱਕ ਬੰਦਾ ਜਿਹੜਾ ਕੁਛ ਸਾਡੇ ਕਈ ਪ੍ਰਚਾਰਕ ਨਹੀਂ ਕਰ ਸਕੇ, ਮਾਫ ਕਰਨਾ ਸ਼ਬਦ ਵਰਤਾ, ਕਈ ਰਾਗੀ ਢਾਡੀ ਨਹੀਂ ਕਰ ਸਕੇ, ਕਈ ਬਾਬੇ ਨਹੀਂ ਕਰ ਸਕੇ, ਇੱਕ ਫਿਲਮਾਂ ਵਾਲਾ ਬੰਦਾ ਉਹਨੇ ਕਰਤਾ। ਕੋਈ ਗੱਲ ਸੀ ਨਾ ਬੰਦੇ 'ਚ। ਤੇ ਸਾਨੂੰ ਪਛਾਣਨਾ ਪਊਗਾ ਅਸੀਂ ਕੌਣ ਆ। ਆਪਾਂ ਸਾਰੇ ਆਏ ਆ ਤਕਰੀਬਨ ਤੁਸੀਂ ਜਿਹੜੇ ਬੰਦੇ ਬੈਠੇ ਜੇ ਨਾ, ਤੁਸੀਂ ਭਾਵਨਾ ਕਰਕੇ ਸਿੱਖ ਜੇ, ਇਕੱਲੇ ਵਿਖਾਵੇ ਵਾਲੀ ਨਹੀਂ। ਮੈਨੂੰ ਪੱਕਾ ਪਤਾ
ਇੱਥੇ ਆਏ ਆ ਮਗਰ ਕਾਪੀਆਂ ਵਾਲੇ ਭਾਊ ਬੈਠੇ CID ਵਾਲੇ। ਇੱਕ ਪਾਸੇ ਤਾਂ ਮੈਨੂੰ ਐ ਹੁੰਦਾ ਯਾਰ ਬੰਦੇ ਬੜੇ, ਚਲੋ ਉਹਨਾਂ ਦੀ ਡਿਊਟੀ ਆ ਵਿਚਾਰਿਆਂ ਦੀ, ਹਨਾ। ਮੈਨੂੰ ਇੱਕ ਵਾਰੀ ਯਾਰ CID ਵਾਲੇ ਬੰਦੇ ਬੜੇ ਤੇਜ਼ ਹੁੰਦੇ ਨਾ, ਇਹਨਾਂ ਨੇ ਲਿਸਟ ਬਣਾ ਕੇ ਲੈ ਜਾਣੀ ਆ, ਜਵਾਕਾਂ ਦੀਆਂ ਵੀ ਲਿਸਟ ਲੈ ਜਾਣੀ ਆ, ਬੁੱਢਿਆਂ ਦੀ ਵੀ ਲੈ ਜਾਣੀ ਆ, ਮੁੰਡਿਆਂ ਦੀ ਵੀ ਲੈ ਜਾਣੀ ਆ, ਤੇ ਉਹਨਾਂ ਨੇ ਦੇਣੀ ਕਿੱਥੇ, ਉਹਦੇ ਲਿਖ ਲੈਣਾ ਜੀ ਇੰਨੇ ਬੰਦੇ ਆਏ ਜੀ, ਉਹ ਅੰਮ੍ਰਿਤ ਛਕ ਲਿਆ ਜੀ ਉਹਨਾਂ ਨੇ ਜੀ, ਹੁਣ ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਤਾਂ ਮੇਰੇ ਮਨ 'ਚ ਸਵਾਲ ਆਉਂਦਾ ਵੀ ਕੀ ਉਹ ਲਿਸਟਾਂ ਬਣਾ ਕੇ ਤੁਹਾਨੂੰ ਕਾਬੂ ਕਰ ਸਕਦੇ ਆ? ਹੁਣ ਕੰਮ ਦੀ ਗੱਲ ਕਰਨੀ, ਮੈਂ ਸਾਰੇ ਧਿਆਨ ਦਿਓ, ਹੁਣ ਆਪਾਂ ਕੰਮ ਦੀ ਗੱਲ ਕਰਨੀ ਆ। ਕੀ ਕੋਈ ਇੰਟੈਲੀਜੈਂਸੀ ਵਾਲਾ, ਕੋਈ CID ਵਾਲਾ ਤੁਹਾਡਾ ਮੇਰਾ ਨਾਂ ਕਾਪੀ ਤੇ ਲਿਖ ਕੇ ਤੁਹਾਨੂੰ ਕਾਬੂ ਕਰ ਸਕਦਾ? ਕਰ ਸਕਦਾ? ਕਰ ਸਕਦਾ? ਦੱਸ ਦਿਓ ਵੀ ਕੋਈ ਬੰਦਾ ਉੱਥੇ ਖਲੋਤਾ ਪਿੱਛੇ, ਬਾਬੂ ਉਹ ਐਨਕਾਂ ਲੱਗੀਆਂ, ਭਲਾ ਉਹ ਮੋਨਾ ਆ ਜਾਂ ਸਰਦਾਰ ਆ, ਉਹਨੇ ਨਾਂ ਲਿਖ ਲਿਆ, ਹਾਂ ਵੀ ਜਸਵੀਰ ਸਟੇਜ ਤੇ ਬੋਲਿਆ, ਇਹੋ ਜਿਹੀ ਪੱਗ ਸੀ, ਇਹੋ ਜਿਹੀਆਂ ਮੁੱਛਾਂ ਸੀ, ਆਹ ਗੱਡੀ ਤੇ ਆਇਆ, ਇੱਥੋਂ ਆਇਆ, ਉਹਦਾ ਨੰਬਰ ਆ, ਉਹਦੀ ਮੇਲ ID ਆ, Facebook Insta Twitter Flickr ਸਭ ਕੁਝ ਲਿਖਤਾ ਉਹਨੇ। ਕੀ ਐ ਕਰਨ ਨਾਲ ਇੰਟੈਲੀਜੈਂਸੀ ਵਾਲੇ ਸਾਨੂੰ ਕਾਬੂ ਕਰ ਸਕਦੇ ਆ? ਨਹੀਂ ਕਰ ਸਕਦੇ। ਜੇ ਕਰ ਸਕਦੇ ਹੁੰਦੇ ਤੇ ਸਤਵੰਤ ਸਿੰਘ ਬੇਅੰਤ ਸਿੰਘ ਨੂੰ ਕਰ ਲੈਂਦੇ। ਨਹੀਂ ਕਰ ਸਕਦੇ। ਆਪਦੇ ਆਪ ਨੂੰ ਪਛਾਣੋ, ਤੁਸੀਂ ਕੀ ਜੇ? ਤੁਸੀਂ ਉਹ ਜੇ ਤੁਸੀਂ ਗੁਰੂ ਤੋਂ ਤਰਲਾ ਪਾ ਕੇ ਆਏ, ਕਿਤੇ ਸੱਚੇ ਪਾਤਸ਼ਾਹ ਅੱਗੇ ਝੋਲੀ ਅੱਡ ਕੇ ਮੰਗੋ, ਤੇ ਕੱਦ ਭਲਾ ਤੁਹਾਡਾ 5.5 ਫੁੱਟ ਹੋਵੇ, ਤੁਸੀਂ ਹਾਥੀ ਢਾ ਸਕਦੇ ਜੇ ਗੁਰੂ ਦੀ ਬਖਸ਼ਿਸ਼ ਹੋ ਜੇ। ਤੇ ਜੇ ਗੁਰੂ ਦੀ ਬਖਸ਼ਿਸ਼ ਨਹੀਂ ਗਈ ਤੇ ਫਿਰ ਭਲਾ 6.5 ਫੁੱਟ ਕੱਦ ਹੋਵੇ, ਫਿਰ ਤੁਸੀਂ ਚਿੱਟੇ ਦੇ ਕੇਸਾਂ ਜੇਲਾਂ ਭੁਗਤਣੀਆਂ, ਜੇ ਗੁਰੂ ਦੀ ਬਖਸ਼ਿਸ਼ ਨਹੀਂ ਗਈ। ਜੇ ਜੋ ਮੰਗੋਗੇ ਉਹੀ ਮਿਲਣਾ ਨਾ। ਜੋ ਗੁਰੂ ਐਡਾ ਡਾਢਾ ਆਇਆ ਸੀ, ਗਏ ਦਰਬਾਰ 'ਚ, ਮੰਗਿਆ ਕੀ? ਮੈਂ ਮੰਗ ਲਿਆ ਮਹਾਰਾਜ ਕਿਰਪਾ ਕਰਦੇ, ਕੈਨੇਡਾ ਦਾ ਗੇੜਾ ਦਵਾ ਦੇ, ਚੈਨਲ ਵਧੀਆ ਮਿਲ ਜੇ, iPhone 14 ਮਿਲ ਜੇ, ਹਨਾ, ਘਰ ਵਾਲੀ ਵਧੀਆ ਮਿਲ ਜੇ, ਪਿਓ ਉਮਰ ਲੰਬੀ ਹੋਵੇ, ਜਵਾਕ ਹੋਣ, ਕੋਠੀ ਹੋਵੇ, ਆਹੀ ਮੰਗਿਆ ਨਾ, ਮਿਲਦਾ ਵੀ ਆ। ਤੇ ਜਿੱਦਣ ਸੱਚੇ ਪਾਤਸ਼ਾਹ ਤੋਂ ਅਸੀਂ ਐ ਮੰਗ ਲਿਆ ਵੀ ਪਾਤਸ਼ਾਹ ਕੌਮ 'ਚ ਮਸੰਦ ਬੜੇ, ਸੱਚੇ ਪਾਤਸ਼ਾਹ ਅੱਜ ਸਾਡੀ ਕੌਮ ਤੇ ਲੋਕ ਹੱਸਦੇ ਆ, ਆ 4% ਦੇ ਕ੍ਰਿਸਚਨ ਜਿਹੜੇ ਐ ਫਾਇਰ ਕਰਦੇ ਆ, ਪਖੰਡ ਕਰਦੇ ਆ, ਇਹ ਸਾਡੇ ਤੇ ਹੱਸਦੇ ਆ। ਲੈ ਕਹਿੰਦਾ ਤੁਹਾਡੇ ਵੀ ਤਾਂ ਸਾਡੇ ਕੋਲ ਆ ਹੀ ਰਹੇ ਨਾ ਗਰੀਬ, ਅਸੀਂ ਤੁਹਾਡੇ ਜਵਾਕਾਂ ਦੇ ਵਿਆਹ ਕਰ ਦਾਂਗੇ ਸਕੂਲਾਂ 'ਚ, ਇਹ ਸਾਡੇ ਤੇ ਹੱਸਦੇ ਆ। ਲੈ ਪਾਤਸ਼ਾਹ ਕਰ ਮਿਹਰ, ਕਿਤੇ ਇਹਨਾਂ ਦੀ ਬੋਲਤੀ ਬੰਦ ਕਰੀਏ ਅਸੀਂ, ਤੇ ਮਹਾਰਾਜ ਮਿਹਰ ਕਰ ਦੇਣਗੇ। ਜਿੱਦਣ ਭਾਈ ਕੇਹਰ ਸਿੰਘ ਨੇ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਨਾਲ ਰਲ ਕੇ ਇੰਦਰਾ ਨੂੰ ਠੋਕਣ ਦੀ ਵਿਉਂਤ ਬਣਾਈ ਹੋਊਗੀ, ਤੇ ਉਹਨਾਂ ਦੇ ਮਨ 'ਚ ਵੀ ਆਇਆ ਹੋਣਾ ਨਾ ਪਰਿਵਾਰ ਦਾ ਖਿਆਲ, ਟੱਬਰ ਦਾ ਖਿਆਲ, ਪਰ ਉਹਨਾਂ ਨੇ ਮੰਗਿਆ ਸੱਚੇ ਪਾਤਸ਼ਾਹ ਤੋਂ। ਜੋ ਮੰਗੋਗੇ ਉਹ ਮਿਲੂਗਾ। ਜੇ ਤੁਸੀਂ ਇਥੋਂ ਚੌਧਰ ਮੰਗੋਗੇ, ਪਾਤਸ਼ਾਹ ਨੇ ਚੌਧਰ ਬੜੀ ਦੇਣੀ ਹੈ। ਸਾਹਮਣੇ ਤਖਤ ਆ ਪਾਤਸ਼ਾਹ ਦਾ, ਸਾਡੇ ਵਾਸਤੇ ਸਭ ਤੋਂ ਵੱਡੀ ਅਦਾਲਤ ਇਹ ਆ, ਸਾਡੇ ਵਾਸਤੇ ਸਭ ਤੋਂ ਵੱਡਾ ਦਰ ਇਹ ਆ। ਦੁਨੀਆ ਦੀ ਕੋਈ ਅਦਾਲਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਤੁੱਲ ਨਹੀਂ ਗੀ। ਅਸੀਂ ਉਹਨਾਂ ਤੋਂ ਕਿਉਂ ਮੰਗਣਾ ਯਾਰ ਵੀ ਸਾਨੂੰ ਕਿਰਪਾਨ ਪਾਉਣ ਦੀ ਆਗਿਆ ਦੇ ਦਿਓ, ਸਾਨੂੰ ਆਹ ਦੇ ਦਿਓ? ਇੱਥੋਂ ਮੰਗੋ। ਸੱਚੇ ਪਾਤਸ਼ਾਹ ਨੇ ਜਦੋਂ ਖਾਲਸਾ ਸਾਜਿਆ, ਮਹਾਰਾਜ ਨੇ ਚਲੋ ਨਿਹੰਗ ਸਿੰਘ ਸਾਜੇ ਸੀ ਨਾ, ਅਸੀਂ ਸਮੇਂ ਅਨੁਸਾਰ ਹੌਲੀ ਹੌਲੀ ਆ ਘਟਨੀਆਂ ਪਾਲੀਆਂ, ਪੱਗ ਵੀ ਅੰਗਰੇਜ਼ਾਂ ਵਾਲੀ ਬੰਨ੍ਹ ਲਈ, ਚਲੋ ਸਮੇਂ ਦੀ ਮਜਬੂਰੀ ਆ, ਅਸੀਂ ਵੀ ਇਹ ਗੁਲਾਮੀ ਧਾਰਨ ਕੀਤੀ ਆ। ਵਿੱਚੇ ਮੈਂ ਪਹਿਲਾਂ ਮੈਂ ਆਪਦੀ ਗੱਲ ਕਰਦਾ, ਤੁਹਾਨੂੰ ਨਹੀਂ ਕਹਿੰਦਾ ਮੈਂ। ਮਹਾਰਾਜ ਨੇ ਸਾਨੂੰ ਖੁਦਾ ਬਣਾਇਆ ਖਾਲਸੇ, ਹੈਨਾ। ਨਿਹੰਗ ਸਿੰਘ ਜਿਹੜੇ ਨਿਸ਼ੰਗ ਹੁੰਦੇ ਆ, ਨਾ ਮੌਤ ਦਾ ਭੈ, ਨਾ ਪਰਿਵਾਰ ਦਾ ਭੈ, ਨਾ ਕਮੇਟੀ ਵਾਲਿਆਂ ਦਾ ਭੈ, ਨਾ ਪੁਲਸੀਆਂ ਦਾ ਭੈ, ਕਿਸੇ ਦਾ ਭੈ ਨਹੀਂਗਾ। ਐਡੇ ਇੱਕ ਬੇਪਰਵਾਹ ਵੀ ਜਿਹੜੀ ਮਰਜ਼ੀ ਤਾਕਤ ਆ ਜੇ, ਮਹਾਰਾਜ ਨੇ ਸਾਨੂੰ ਉਹ ਬਣਾਇਆ। ਅਸੀਂ ਉਹ ਬਣ ਸਕਦੇ ਹਾਂ, ਬੇਸ਼ੱਕ ਪਹਿਰਾਵੇ ਦੇ ਤੌਰ ਤੇ ਜਾਂ ਘੱਟੋ ਘੱਟ ਅੰਦਰੂਨੀ ਤੌਰ ਤੇ। ਪਹਿਲਾਂ ਪਾਤਸ਼ਾਹ ਤੋਂ ਹੀ ਮੰਗ ਕੇ ਜਾਈਏ ਵੀ ਮਹਾਰਾਜ ਜਥੇਬੰਦੀ ਆ ਵਾਰਸ ਪੰਜਾਬ ਦੇ, ਅਸੀਂ ਪੰਥ ਦੇ ਨਿਮਾਣੇ ਜੇ ਸਿੱਖ ਆ, ਅਸੀਂ ਖੁਸ਼ਕਿਸਮਤ ਆ ਵੀ ਤੇਰੇ ਪੰਥ 'ਚ ਅਸੀਂ ਪੈਦਾ ਹੋਏ ਆ। ਜੇ ਕਿਤੇ ਹੋਰ ਪੈਦਾ ਹੋ ਜਾਂਦੇ, ਟੱਲੀਆਂ ਟੁੱਲੀਆਂ ਵਜਾਉਂਦੇ ਹੁੰਦੇ, ਜੇ ਤਿਲਕ ਲਾ ਕੇ ਉੱਥੇ ਬੈਠੇ ਹੁੰਦੇ ਸਵਾਹ ਮਲ ਕੇ, ਹੈਨਾ। ਮਹਾਰਾਜ ਨੇ ਸਾਨੂੰ ਰਾਜੇ ਬਣਾਇਆ, ਰਾਜੇ। ਤੇ ਮਹਾਰਾਜ ਨੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰਿਵਾਰ ਦੀ ਸੁਤਚਾਰ। ਤੁਸੀਂ ਇਹ ਗੱਲ ਇੱਕ ਵਾਰੀ ਮਹਿਸੂਸ ਕਰਕੇ ਵੇਖੋ ਵੀ ਇੱਥੇ ਸੱਚੇ ਪਾਤਸ਼ਾਹ ਜੀ ਆ, ਹੈਨਾ। ਤੇ ਕੋਈ ਬੰਦਾ ਕਹਿੰਦਾ ਵੀ ਆ ਬੰਦੇ ਮਾਰਨੇ ਮੈਂ, ਕੋਈ ਮੁਗਲ ਸ਼ਾਸਕ ਕਹਿੰਦਾ ਵੀ ਆ ਬੰਦੇ ਵੱਢਦੇ ਨੇ ਮੈਂ, ਮਹਾਰਾਜ ਕਹਿੰਦੇ ਨਹੀਂ, ਇਹਨਾਂ ਨੂੰ ਨਾ ਵੱਢੀ, ਲੈ ਮੇਰੇ ਪੁੱਤ ਲੈ ਜਾ, ਇਹਨਾਂ ਨੂੰ ਸ਼ਹੀਦ ਕਰ ਦੇ। ਪਰ ਇਹਨਾਂ ਨੂੰ ਕੁਛ ਨਾ ਕਹੀਂ। ਇੰਨਾ ਪਿਆਰ ਕੋਈ ਕਰ ਸਕਦਾ ਤੁਹਾਨੂੰ? ਕੋਈ ਕਰ ਸਕਦਾ ਬੰਦਾ? ਅਕਲ ਯਾਰ ਮੇਰੇ, ਮਾਫ ਕਰਨਾ ਮੈਂ ਸ਼ਬਦ ਆਪਣੀ ਭਾਸ਼ਾ ਵਰਤ ਰਿਹਾ, ਸੱਚੇ ਪਾਤਸ਼ਾਹ ਨੇ ਕਿਹਾ ਵੀ ਮੇਰੇ ਬੱਚੇ ਲੈ ਜਾ, ਪਰ ਇਹਨਾਂ ਨੂੰ ਕੁੱਖ ਨਾ ਕਹੀਂ। ਕਿਉਂ? ਮਹਾਰਾਜ ਸਾਨੂੰ ਆਪਣੇ ਸਾਹਿਬਜ਼ਾਦਿਆਂ ਤੋਂ ਪਿਆਰੇ ਸਮਝਦੇ ਆ। ਤੇ ਅਸੀਂ ਕਿੱਥੇ ਚੱਲ ਗਏ ਆ? ਅਸੀਂ ਜਿਉਂ ਤੜਕੇ ਲੱਗਦੇ ਫੇਸਬੁੱਕ ਤੇ ਫਲਾਣਾ ਮਾੜਾ, ਟਮਕਾਣਾ ਮਾੜਾ, ਉਹ ਵੀ ਜਥੇਬੰਦੀ ਮਾੜੀ, ਉਹ ਵੀ ਮਾੜੀ, ਉਹ ਵੀ ਵਿਕ ਗਿਆ, ਉਹ ਵੀ ਖਰੀਦ ਲਿਆ। ਕੋਈ ਵਿਕਿਆ ਨਹੀਂ ਇੱਥੇ, ਕੋਈ ਨਹੀਂ ਵਿਕਿਆ ਇੱਥੇ। ਸਿਰਫ ਸਾਡੀ ਈਰਖਾ ਆ। ਮੈਂ ਇੱਥੇ ਖਲੋਤਾ,
ਮਹਾਰਾਜ ਕਿਰਪਾ ਕਰਨ ਮੈਨੂੰ ਵਿਖਾਓ ਕੋਈ ਖਰੀਦ ਕੇ। ਕੌਣ ਖਰੀਦ ਸਕਦਾ ਯਾਰ? ਅਸੀਂ ਤੋਮਤਾਂ ਲਾਲਾ ਬੰਦੇ ਆਪਦੇ ਸੁੱਟੇ ਆ। ਆਓ ਅਸੀਂ ਗਲਵੱਕੜੀ ਵੱਡੀ ਕਰੀਏ, ਸਾਰਿਆਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਅਸੀਂ ਜਿਹੜਾ ਉਹ ਪੰਥ ਨੂੰ ਫੈਲਾਈਏ, ਪੰਥ ਨੂੰ, ਤਾਂ ਕਿ ਜਿਹੜੀਆਂ ਹੁਣ ਆ ਗਿਰਜਾਂ ਸਾਡੇ ਮਗਰ ਪਈਆਂ ਹੋਈਆਂ, ਕਦੇ ਕਿਸੇ ਰੂਪ 'ਚ ਕਦੇ ਕਿਸੇ ਰੂਪ 'ਚ, ਅਸੀਂ ਇਹਨਾਂ ਗਿਰਜਾਂ ਦਾ ਮੁਕਾਬਲਾ ਕਰ ਸਕੀਏ। ਅਸੀਂ ਕਰ ਸਕਦੇ ਹਾਂ। ਜੇ ਦੁਨੀ ਚੰਦ ਭੱਜ ਸਕਦਾ ਤੇ ਅੱਜ ਵਾਲੇ ਦੁਨੀ ਚੰਦ ਦੇ ਵਾਰਸ ਵੀ ਇੱਥੇ ਹੀ ਆ। ਜੇ ਬਾਬਾ ਬਚਿੱਤਰ ਸਿੰਘ ਜੀ ਮਹਾਰਾਜ ਦੀ ਕਿਰਪਾ ਨਾਲ ਹਾਥੀ ਦਾ ਮੁਕਾਬਲਾ ਕਰ ਸਕਦੇ ਆ, ਅੱਜ ਵੀ ਬਾਬਾ ਬਚਿੱਤਰ ਸਿੰਘ ਦੇ ਵਾਰਸ ਹੈਗੇ ਆ। ਅਸੀਂ ਲੱਭੀਏ ਉਹਨਾਂ ਨੂੰ। ਇਹ ਗੱਲਾਂ ਸੱਚੀ ਮੁੱਚੀ ਕਹਿੰਦਾ ਮੈਂ, ਇਹ ਗੱਲਾਂ ਕੱਲੀਆਂ ਕਹਿਣ ਦੀਆਂ ਨਹੀਂ ਗੀਆਂ, ਸੱਚੀ ਕੱਲੀਆਂ ਗੱਲਾਂ ਕਹਿਣ ਦੀਆਂ ਨਹੀਂ ਗੀਆਂ। ਤੁਸੀਂ ਹੁਣੇ ਅੱਖਾਂ ਬੰਦ ਕਰਕੇ ਅਰਦਾਸ ਕਰੋ ਪਾਤਸ਼ਾਹ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਮਿਹਰ ਕਰ। ਅਸੀਂ ਅੱਜ ਤੱਕ ਤੇਰੇ ਤੋਂ ਮੰਗਿਆ ਕਿ ਮੈਂ ਇਹ ਮੰਗ ਲਿਆ ਸੀ ਮਹਾਰਾਜ 12ਵੀਂ ਹੋ ਗਈ, ਕੋਈ ਵਧੀਆ ਨੌਕਰੀ ਦਵਾ ਦੀ, ਕੋਈ 25-30 ਹਜ਼ਾਰ ਮਹੀਨਾ ਆ ਜਾ ਕਰੇ, ਤੇ ਅੱਜ ਮੈਨੂੰ 45 ਮਿਲਦਾ, ਮਿਲ ਗਿਆ ਨਾ। ਮੈਂ ਕਿਹਾ ਮਹਾਰਾਜ ਕਾਰ ਦਵਾ ਦੀ, ਮਹਾਰਾਜ ਨੇ ਦਵਾਤੀ। ਮੈਂ ਕਿਹਾ ਮਹਾਰਾਜ ਕੋਠੀ ਪਾ ਦੀ, ਵਿਆਹ ਵੀ ਹੋ ਗਿਆ, ਜਵਾਬ। ਸਰ ਜੋ ਮੰਗਿਆ ਮਿਲਿਆ। ਹੁਣ ਮੰਗਣਾ ਕੀ ਅਸੀਂ ਮੰਗਣਾ ਪਾਤਸ਼ਾਹ ਮਿਹਰ ਕਰੀ, ਅਸੀਂ ਪੰਥ ਦੀ ਗੁਲਾਮੀ ਗਲੋਂ ਲਾਉਣ ਵਾਸਤੇ ਆਪਦੀ ਜ਼ਿੰਦਗੀ ਦੇ ਸਕੀਏ। ਪਾਤਸ਼ਾਹ ਦੇ ਦੇਣਗੇ। ਆ ਜੋ ਮੰਗੀਏ। ਮੰਗੋਗੇ ਨਾ? ਸੱਚੀ ਮੁੱਚੀ ਸਾਰੀ ਬਿਮਾਰੀ ਦੀ ਜੜ ਇੱਕੋ ਹੀ ਆ ਵੀ ਤੁਸੀਂ ਗੁਲਾਮ ਹੋ। ਜਿੰਦਾ ਘਰ ਹੀ ਨਾ ਆਪਦਾ ਹੋਵੇ, ਉਹ ਬੰਦੇ ਦੀ ਕੀ ਜ਼ਿੰਦਗੀ ਯਾਰ। ਅਸੀਂ ਕਿਰਾਏ ਦੇ ਮਕਾਨ 'ਚ ਰਹਿੰਦੇ ਹੋਈਏ, ਅਸੀਂ ਉੱਥੇ ਰਵਾਂਗੇ, ਅਗਲਾ ਪੌੜੀਆਂ ਚੜ੍ਹਨ ਲੱਗੇ ਵੀ ਟੋਕੂਗਾ, ਹਨਾ। ਅਸੀਂ ਕੋਈ ਗੱਡੀ ਵੱਡੀ ਲੈਂਦੀ, ਅਗਲਾ ਕਹੂਗਾ ਹੋ ਹੈਲੋ ਕਿਰਾਏਦਾਰ ਆ ਤੂੰ, ਬਾਹਰ ਲਾ ਗੱਡੀ, ਹਨਾ। ਸਾਡੇ ਜਵਾਕ ਖੇਡਣਗੇ ਵਿਹੜੇ 'ਚ, ਉਹ ਵੀ ਰੋਕੂਗਾ। ਹੁਣ ਸਾਡੇ ਜਵਾਕ ਗੱਤਕਾ ਖੇਡਦੇ ਨਾ, ਆ ਮੈਟਰੋ ਚੜ੍ਹਦੇ ਆ, ਪੰਥ ਦੇ ਜਵਾਕ ਹੀ ਆ, ਫੌਜ ਆ, ਭਜੰਗ ਫੌਜ। ਵੱਡੀ ਕਿਰਪਾਨ ਨਹੀਂ ਪਾਉਣੀ, ਦਮਾਲਾ ਨਹੀਂ ਬੰਨਣਾ, ਕੜੇ ਤੇ ਟੇਪ ਲਾ ਲਾ। ਕਿਉਂ? ਵੀ ਤੁਹਾਡੇ ਪਿਓ ਦਾ ਰਾਜ ਆ। ਆਜ਼ਾਦੀ ਵਾਸਤੇ ਕੁਰਬਾਨੀਆਂ ਦਈਏ ਅਸੀਂ, ਤੇ ਕਾਨੂੰਨ ਬਣਾਓ ਤੁਸੀਂ। ਬਾਪ ਦਾ ਰਾਜ ਨਹੀਂ। ਉਦੋਂ ਤਾਂ ਕਹਿੰਦੇ ਸੀ ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਬੂ ਨਹੀਂ ਪਕੜੀ। ਉਦੋਂ ਤਾਂ ਕਹਿੰਦੇ ਨੰਗੀ ਕਰਦ ਨਹੀਂ ਫੜ ਸਕਦੇ। ਡੋਲੇ ਇਹਨਾਂ ਦੇ ਲਿਜਾ ਕੇ ਗਜਨੀ ਵਾਲੇ ਬਾਜ਼ਾਰ 'ਚ ਟਕੇ ਦੇ ਵੇਚੇ ਉਹਨਾਂ ਨੇ, ਤੇ ਬਚਾਇਆ ਕਿੰਨੇ? ਸਾਡੇ ਵੱਡ ਵਡੇਰਿਆਂ ਨੇ। ਜੇ ਸਾਡੇ ਵੱਡ ਵਡੇਰੇ ਬਚਾ ਸਕਦੇ ਆ, ਤੇ ਅਸੀਂ ਵੀ ਉਹੀ ਆ ਨਾ। ਆਓ ਮਹਾਰਾਜ ਤੋਂ ਮੰਗੀਏ, ਸੱਚੇ ਪਾਤਸ਼ਾਹ ਸਾਨੂੰ ਬਲ ਦੇਈ। ਜੇ ਮਹਾਰਾਜ ਨੇ ਬਲ ਦੇਤਾ, ਫਿਰ ਤੁਹਾਡੇ ਕੱਦ, ਤੁਹਾਡੀ ਪ੍ਰਾਪਰਟੀ, ਤੁਹਾਡੇ ਪਰਿਵਾਰ, ਤੁਹਾਡੀਆਂ ਜਾਤਾਂ ਪਾਤਾਂ ਕੋਈ ਮਾਇਨੇ ਨਹੀਂ ਰੱਖਦੀਆਂ। ਤੁਸੀਂ ਜਿੱਥੋਂ ਆਏ ਹੋ, ਤੁਸੀਂ ਇਕੱਲੇ 1.25 ਲੱਖ ਦੇ ਬਰਾਬਰ ਹੋ। ਜੇ ਮਹਾਰਾਜ ਨੇ ਬਲ ਨਾ ਦਿੱਤਾ, ਫਿਰ ਤੁਸੀਂ ਭਲਾ ਪ੍ਰਧਾਨ ਦੇ ਮੁੰਡੇ ਹੋਵੋ ਤੇ ਭਲਾ ਜਹੇਦਾਰ ਦੇ ਹੋਵੋ, ਤੁਹਾਡੇ ਪੱਲੇ ਕੱਖ ਨਹੀਂ। ਗੁਰੂ ਪਾਤਸ਼ਾਹ ਤੋਂ ਬਲ ਮੰਗੀਏ। ਸੱਚੇ ਪਾਤਸ਼ਾਹ ਮਿਹਰ ਕਰ। ਅੱਜ ਸਾਡੀ ਕੌਮ ਤੇ ਸਵਾਲ ਖੜੇ ਹੋ ਰਹੇ ਆ, ਲੋਕ ਹੱਸ ਰਹੇ ਸਾਡੀ ਕੌਮ ਤੇ। ਅਸੀਂ ਕਦੇ ਕਿਤੇ ਦਰੀ ਵਿਛਾ ਕੇ ਧਰਨਾ ਲਾਉਣੇ ਆ ਕਾਮਰੇਡਾਂ ਵਾਂਗੂ, ਕਦੇ ਕਿਤੇ ਬਹਿ ਜਾਂਦੇ ਆ। ਅਸੀਂ ਪੈਨਸ਼ਨਾਂ ਲੈਣੀਆਂ, ਅਸੀਂ ਲੈਣਾ ਕੀ ਆ? ਸਾਡੀ ਕੌਮ ਦਾ ਸਤਿਕਾਰ ਨਹੀਂ ਹੈਗਾ। ਜਾਣ ਬੁੱਝ ਕੇ ਸਾਨੂੰ ਜਲੀਲ ਕੀਤਾ ਜਾ ਰਿਹਾ। ਨਾਲੇ ਸਾਡੇ ਇਸ਼ਟ ਦੀ ਬੇਦਬੀ, ਤੇ ਸਾਨੂੰ ਗੰਦੇ ਜਿਹੇ ਥਾਣੇ ਅੱਗੇ ਦਰੀ ਵਿਛਾ ਕੇ ਬਹਿਣਾ ਪੈਂਦਾ। ਇਨਸਾਫ ਦੇ ਦਿਓ ਜੀ। ਆ ਖਾਕੀ ਵਰਦੀ ਵਾਲੇ ਤੁਹਾਨੂੰ ਇਨਸਾਫ ਦੇਣਗੇ, ਜਿਹੜੇ ਸ਼ਾਮ ਨੂੰ ਦਿਨ ਛਿਪਦੇ ਸਾਰ ਬੋਤਲ ਖੋਲ ਲੈਂਦੇ ਆ। ਇਨਸਾਫ ਕਿਹਨੇ ਦੇਣਾ ਸਾਨੂੰ? ਇਨਸਾਫ ਦੇਣਾ ਸੱਚੇ ਪਾਤਸ਼ਾਹ ਨੇ। ਸੱਚੇ ਪਾਤਸ਼ਾਹ ਨੇ ਦੇਣਾ ਨਾ। ਜਿਨ੍ਹਾਂ ਨੇ ਕਰਵਾਇਆ ਉਹਨਾਂ ਨੇ ਇਨਸਾਫ ਨਹੀਂ ਤੁਹਾਨੂੰ ਦੇਣਾ। ਅਸੀਂ ਮਹਾਰਾਜ ਸਭ ਤੋਂ ਜਿਹੜਾ ਸ਼ਕਤੀਸ਼ਾਲੀ ਹੈ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਆ, ਉਹ ਅੱਜ ਵੀ ਹਾਜ਼ਰ ਨਾਜ਼ਰ ਆ। ਮਹਾਰਾਜ ਸਾਡੀਆਂ ਹਾਜ਼ਰੀਆਂ ਪ੍ਰਵਾਨ ਕਰੇ। ਇੱਥੇ ਮਹਾਰਾਜ ਨੇ ਸਾਨੂੰ ਨੀਵਿਆਂ ਨੂੰ, ਡਿੱਗਿਆਂ ਨੂੰ, ਲਿਬੜਿਆਂ ਤਬੜਿਆਂ ਨੂੰ, ਸਾਨੂੰ ਨਾਈਆਂ ਨੂੰ, ਝੀਵਰਾਂ ਨੂੰ, ਚੂੜਿਆਂ ਨੂੰ, ਚਮਿਆਰਾਂ ਨੂੰ ਸੱਚੇ ਪਾਤਸ਼ਾਹ ਨੇ ਖਾਲਸੇ ਬਣਾਇਆ ਨਾ। ਜਿੰਨੇ ਨਾਨਾ ਖਾਲਸਾ ਲੱਗ ਜੇ ਕੋਈ ਆਂਦਾ ਇਹ ਚਮਾਰ ਖਾਲਸਾ, ਇਹ ਮਜ਼੍ਹਬੀ ਖਾਲਸਾ, ਨਹੀਂ ਕਹਿੰਦਾ। ਅਸੀਂ ਬਣਾਏ ਆ। ਸੱਚੇ ਪਾਤਸ਼ਾਹ ਨੇ ਕਿਹਾ 4 ਵਰਨ 1 ਵਰਨ ਕਰਾਇਆ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼, 4 ਵਰਨਾਂ ਕੋ ਸਾਂਝਾ। ਸੱਚੇ ਪਾਤਸ਼ਾਹ ਦੀ ਬਾਣੀ। ਇਸ ਜਗ੍ਹਾ ਤੇ ਜਦੋਂ ਮਹਾਰਾਜ ਨੇ ਖਾਲਸਾ ਸਾਜਿਆ ਹੋਊਗਾ, ਲਾ ਲਓ ਇੱਕ ਹਿਸਾਬ ਜਿਹਾ ਲਾ ਲਓ, ਚਲੋ ਜਦੋਂ ਮਹਾਰਾਜ ਨੇ ਖਾਲਸਾ ਸਾਜਿਆ ਹੋਊਗਾ, ਤੰਬੂ ਲੱਗਿਆ, ਉਸ ਵਕਤ ਇਸ ਸ਼ਹਿਰ ਦਾ ਨਾਮ ਆਨੰਦਪੁਰ ਸਾਹਿਬ ਨਹੀਂ ਸੀ, ਇਹਦਾ ਨਾਮ ਸੀ ਮਾਖੋਵਾਲ। ਮਹਾਰਾਜ ਨੇ ਸਿਰ ਮੰਗੇ 5 ਸਿਰ ਚਾਹੀਦੇ ਆ। ਕਿਤੇ ਮਹਾਰਾਜ ਨੇ ਕਿਹਾ ਵੀ ਜੱਟਾਂ ਦੇ ਚਾਹੀਦੇ ਆ, ਨਾਈਆਂ ਦੇ ਚਾਹੀਦੇ ਆ, ਮਜ਼੍ਹਬੀਆਂ ਦੇ ਚਾਹੀਦੇ ਆ, ਸੁਨਿਆਰਿਆਂ ਦੇ ਨਹੀਂ। ਮਹਾਰਾਜ ਨੇ 5 ਸਿਰ ਹੀ ਮੰਗੇ ਨਾ। ਕੋਈ ਤਾਂ ਅਸੀਂ ਬਣਾਈਆਂ ਬਣ ਗਈਆਂ ਨਾ ਵੀ ਆ ਮਲਵਈ ਆ, ਮਾਝੇ ਵਾਲਾ ਆ, ਇਹ ਮਜ਼੍ਹਬੀ ਆ, ਇਹ ਚਮਿਆਰ ਆ, ਜੱਟ ਆ, ਬਰਾੜ ਆ, ਢੱਲੋਂ ਆ, ਗਰੇਵਾਲ ਆ, ਅਸੀਂ ਬਣਾਏ ਆ। ਮਹਾਰਾਜ ਨੇ ਤੇ ਬੰਦਾ ਬਣਾਇਆ। ਤਾਂ ਮਹਾਰਾਜ ਨੇ 5 ਸਿਰ ਮੰਗੇ ਹੋਣਗੇ, ਤੇ ਉਦੋਂ ਉੱਠ ਖਲੋਤੇ 5 ਸਿੰਘ। ਜਦੋਂ ਮਹਾਰਾਜ ਨੇ ਫਰਕ ਨਹੀਂ ਕੀਤਾ, ਫਿਰ ਅਸੀਂ ਫਰਕ ਕਿਉਂ ਕਰੀਏ? ਅਸੀਂ ਕਿਉਂ ਬਣਾਈਏ? ਗਲਤੀਆਂ ਸਾਡੀਆਂ ਵੀ ਆ,
पर सच्चे पातशाह भुल्लां बख्शा दिंदे आ। आओ महाराज दे चरनां 'च तरला करिए, पातशाह असीं बड़े खुआर होए हैं, असीं सच्ची मुची बहुत खुआर होए हैं, असीं जलील होए हैं। पर पातशाह जदों असीं चौंक 'च दरी विछा के बैठे हुंदे ना, 2 टके दा पुलिसिया साडे सोटी मारदा, पातशाह बेअदबी साडी नहीं हुंदी, ये पग तेरी दी हुंदी। महाराज बख्शिश कर, जदों गुरु पातशाह तेरे स्वरूपां दी बेअदबी हुंदी सानूं अग लगदी है, वो बेअदबी साडी नहीं हुंदी, पातशाह तेरी बाणी दी हुंदी है। ते असीं ईमानदारी नाल कहने आ, तेरे चेले तेरे बच्चे आ, तेरे दर दे कुत्ते आ, साडे तो सेवा लै, अज तो बाद बेअदबियां ना होण। ये जथेबंदियां बनाईयां तां ही सी ना असीं भी प्रचार होऊगा, कि प्रधानगियां वास्ते बनाईयां सी भी 3500 बंदा प्रधान इधर ले फिरूगा, 3500 इधर ले फिरूगा, 20 गड्डियां उंदे मगर ते 20 उंदे मगर। करना प्रचार पंथ दा सी, करी गए आपदा, आपदा दफ्तर बना लिया, उन्हें आपदा बना लिया, उन्हें आपदी प्रॉपर्टी बना ली, उन्हें आपदी बना ली, पंथ उत्थे दी उत्थे। गरीब सिख अजे भी रक्षा चलाउंदे फिरदे आ, है ना। तुसीं बनाई जाओ म्यूजियम। सब तो वड्डा सच्चे पातशाह ने पंथ नूं मान दिता। सच्चे पातशाह जी ने ਜਿਹੜੀਆਂ उस वक्त जिन्होंने ब्राह्मण ने वंडिया समाज च ना भी ये गरीब आ जी, ये पछड़े लोग है, कोई पछड़िया नहीं हुंदा। जिन्होंने पछड़े कहते ना, बाबा वीर सिंह, बाबा धीर सिंह, महाराज बाई अमृतपाल भी सुनाउंदा हुंदा ना साखी, महाराज ने कहा बंदूक की परख करनी आ, ते जिहड़े लालची सी कड़ाह खाने भज गए, ते जिहड़े गुरु नूं प्यार करदे सी वो हिक्कां चौड़ियां करके खलो गए, महाराज मारो गोली, साडे गुरु की गोली भागां वालिਆਂ ਨੂੰ नसीब हुंदी है। सच्चे पातशाह सानूं तेरियां गोलियां भी प्रवान, सच्चे पातशाह सानूं तेरियां तेगां भी प्रवान, सानूं तेरे टैंक भी प्रवान, बस तेरी कौम की विपत्ति हुंदी साथों वेखी नहीं जाती। जदों आ साडा भाईचारा मीडिया वाला आके पुछदा ना की होया जी, बेअदबी हो गई आ, है ना, कित्थे सुट्टिया, नाली सुट्टता, कौन सी डेरे सी, स्वाद लैना ही खबरां दे विच मैं भी किते ना किते। महाराज ये जलालतपना साड तों सहारा नहीं जांदा, साडे ते किरपा कर। अज असीं इकट्ठे होए आ, तेरे दर ते होए आ। बेशक जथेबंदी का नाम है वारस पंजाब दे, असीं पंथ दे सिख आ, असीं कौम का एक हिस्सा आ। साडा जोर ये जथेबंदी नूं अगे वधाउण ते ना लगे, साडा जोर पंथ की चढ़दी कला वास्ते लगे। जिन्ना पैसा इस वक्त सिखां दीयां संस्थावां ला रहीआं आ, जिन्ना पैसा इस वक्त सिखां दीयां जथेबंदियां ला रहीआं आ, अज तक नहीं सी लगा। ते जिन्नी निवाण वाल सिੱਖੀ अज जा रही आ, अज तक नहीं गई। गलती कित्थे रह गई है, कमी कित्थे? मनदे हो ना, साडे दादे पड़दादे कोरे अनपढ़ सी, साडियां दादियां नानियां कोरियां अनपढ़ वैगरू वैगरू करदियां सी। अज असीं गिण गिण पाठ कर लैने, इत्थे पाया हुंदा कंप्यूटर जी वाला, दब्बी दुनिया ने वैगरू वाला मनका चढ़ाया, पाठ तां ही कर ले बड़े। साडे दादे अनपढ़ कोरे, नाने साडे अनपढ़ कोरे, गुरुद्वारे कच्चे, है ना, मारे गए एसी भी नहीं सी, कुछ भी नहीं सी, पर कोई तर्क नहीं सी करदा, है ना। ये नहीं सी कहंदा भी सरोवर च इशनान कीता खुर घटू कि नहीं हटू, वो कहंदे महाराज तेरा ही आ, भला दी गाल दे भला रख ला, तेरे सरोवर ते साडी भावना आ। साडी शरधा तोड़ी गई है, साडी भावना तोड़ी गई है, साडी प्रीत तोड़ी गई है। अज तो 25-30 साल पहला संगतां उदों साधन सूधन उन्ने ही हुंदे सी, तुर तुर जाना दरबार साहब अमृतसर, तुर के जाना, पैरां दे छाले पै जाने, जाके सच्चे पातशाह दे जदों संगतां ने सरोवर इशनान करना, महाराज तू लंगड़ियां नूं भज्जण ला देना सच्चे पातशाह, तू गूंगियां नूं बोलण ला देना सच्चे पातशाह, तू ला देना अन्नियां नूं दिसण, तू किरपा कर। वो शक्तिशाली कर सकदा। साडे एक नवें चल पे प्रचार को सोहणे चोले वाला इधर पटियाले लागे डेरा हुंदा, घग्गरा पा के ठुमक ठुमक जांदा, लै इंदी शक्ति है नहीं, ते तेरे जिहा शक्ति जिहड़ा जनानियां वांगू पा के सूट फिरदा। साडी भावना तोड़ी गई सच्ची मुच्ची। चलो मजाक ते आवदी थां ते इन्हां ने साडा भरोसा तोड़िया गुरु नालों भी दरबार साहब कुछ नहीं हो सकता, ये तो किताब आ, ज्ञान ते गुरु आ, इहो जिहियां बकवास गल्लां मार मार के साडा भरोसा ही खत्म करता। जदों तुसीं अज संगत ने अमृत छकना, जदों कोई आम सिंह आम बंदा पुरानी अमृत छकदा ना, जदों 5 छिट्टे मारदे आ, वो 5 छिट्टे 5 प्यारे नहीं मार रहे, वो गुरु परमेश्वर आप मार रहा, वो गुरु परमेश्वर आप मार रहा तुहाडे केसां 'च, तुहाडे मूँह ते, तुहाडे मुख 'च। वो गुरु पातशाह सच्चे पातशाह अमृत पा रहा। जिदन तुसीं अमृत छक लिया, तुसीं नहीं रह जाओगे, जसवीर सिंह नहीं रह जाता, वो गुरु का रूप हो जाता। ये गल महसूस करो। अमृत छकाया बड़े बाबिया ने, किसी ने 500 नूं छकाता, किसी ने 700 नूं छकाता, वो मैचिंग कर दमाले ते बन्नण लग पे। गल की सी, वो गिनती वाले सी। जदों लोड़ पई वो कहते भी साडा तां बाबा वड्डा, अकाल तख्त नहीं वड्डा, साडा तां बाबे दी मननी, असीं गुरु दी नहीं मननी। गुरु सब तो समर्थ आ, गुरु की मर्यादा सब तो समर्थ आ। अज जिहड़े आ पंजाब च बिकाऊ माल आ, वो कहते भी साडे शक्ति आ, लोग दुखी आ।
ਜਿਹੜਾ ਦੁਖੀ ਬੰਦਾ ਹੁੰਦਾ ਨਾ ਉਹ 100 ਓਟ ਆਸਰੇ ਤੱਕਦਾ, ਮੰਨਦੇ ਜੇ ਨਾ? ਜਿਹੜਾ ਬੰਦਾ ਦੁਖੀ ਹੈ ਨਾ 100 ਓਟ ਆਸਰੇ ਤੱਕਦਾ, ਉਹ ਕਹਿੰਦਾ ਯਾਰ ਫਲਾਣੇ ਡਾਕਟਰ ਤੋਂ ਦਵਾਈ ਲੈ ਲਈਏ, ਉਹਦੇ ਕੋਲ ਚੱਲ ਜੀਏ, ਦਰਖਤਾਂ ਨੂੰ ਤੇਲ ਤੂਲ ਪਾਉਣ ਲੱਗ ਪੈਂਦੇ ਦੁਖੀ ਬੰਦੇ। ਬਸ ਗੱਲ ਕੀ ਸੀ, ਉਹਨਾਂ ਦਾ ਭਰੋਸਾ ਬਣਾਉਣਾ ਸੀ ਗੁਰੂ ਪਾਤਸ਼ਾਹ ਤੇ, ਵੀ ਮਹਾਰਾਜ ਅੱਗੇ ਅਰਦਾਸ ਕਰੋ, ਦੇਗ ਬਣਾ ਕੇ ਘਰੋਂ ਕੇਸੀ ਇਸ਼ਨਾਨ ਕਰਕੇ ਦੇਗ ਲਿਜਾਓ। ਗੁਰੂ ਸੁਣਦਾ ਕਿਉਂ ਨਹੀਂਗਾ? ਗੁਰੂ ਸੁਣਦਾ, ਜੋ ਮੰਗੋਗੇ ਤੁਹਾਡੇ ਨਾਲ ਵਾਅਦਾ ਕਰਦਾ ਮੈਂ, ਸੱਚੀ ਮੁੱਚੀ ਗੁਰੂ ਤੋਂ ਬੜਾ ਮਿਲਿਆ ਸਾਨੂੰ। ਅਸੀਂ ਵੀ ਜਦੋਂ ਨਿੱਕੇ ਨਿੱਕੇ ਹੁੰਦੇ ਸੀ, ਕੱਚਾ ਜਿਹਾ ਘਰ ਸੀ, ਕਦੇ ਸੱਪ ਨਿਕਲ ਆਉਣਾ, ਕਦੇ ਗੰਡੋਏ ਨਿਕਲ ਆਉਣੇ। ਅੱਜ ਪਾਤਸ਼ਾਹ ਨੇ ਬੜੀਆਂ ਰਹਿਮਤਾਂ ਬਖਸ਼ੀਆਂ, ਦਿੱਤੀਆਂ ਤਾਂ ਉਹਨੇ ਹੈ ਨਾ, ਤੇ ਅਸੀਂ ਉਹਨਾਂ ਸਮਾਂ ਕਿਤੇ ਸਾਥ ਦੇ ਐਵੇਂ ਧੱਕੇ ਖਾਂਦੇ ਫਿਰਦੇ, ਕਿਤੇ ਖਾਂਦੇ ਫਿਰਦੇ। ਮਹਾਰਾਜ ਨੇ ਕਿਰਪਾ ਕੀਤੀ, ਖਜ਼ਾਨੇ ਭਰੇ ਆ। ਦੇਣ ਵਾਲਾ ਗੁਰੂ ਆ, ਪਰ ਤੁਹਾਡਾ ਮੂੰਹ ਜਿਹੜਾ ਉਹ ਗੁਰੂ ਵੱਲ ਹੋਣਾ ਚਾਹੀਦਾ, ਨਾ ਕਿ ਵਿਚੋਲਿਆਂ ਵੱਲ ਹੋਣਾ ਚਾਹੀਦਾ। ਜਿਹੜੇ ਪੰਜਾਬ 'ਚ ਵਿਚੋਲੇ ਪੈਦਾ ਹੋ ਗਏ ਆ, ਐਂ ਕਰਕੇ ਤੁਹਾਡਾ ਕੈਂਸਰ ਠੀਕ ਕਰ ਦਿੰਦੇ, ਐਂ ਕਰਕੇ ਤੁਹਾਨੂੰ ਲੰਗੜਿਆਂ ਨੂੰ ਭੱਜਣ ਲਾ ਦਿੰਦੇ ਆ, ਕੁਛ ਨਹੀਂਗਾ। ਬਸ ਤੁਹਾਡਾ ਭਰੋਸਾ ਆ ਉਹ ਗੁਰੂ ਤੇ ਸੀ, ਤੁਸੀਂ ਉਹਨਾਂ ਤੇ ਬਣਾ ਲਿਆ। ਸਾਡੇ ਭੋਲੇ ਗਰੀਬ ਸਿੱਖ ਆ ਜਿਹੜੇ ਉਹਨਾਂ ਦੇ ਡੇਰਿਆਂ ਜਾ ਮੱਥੇ ਟੇਕੀ ਜਾਂਦੇ ਆ। ਭਰੋਸਾ ਕਰੋ, ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥਿਆ ਤੁਹਾਡੀ ਖਾਤਰ ਗੁਰੂ ਪਾਤਸ਼ਾਹ ਨੇ ਬੱਚੇ ਵਾਰੇ, ਪਰਿਵਾਰ ਵਾਰਿਆ, ਹੋਰ ਕੋਈ ਰੌਲਾ ਨਹੀਂ ਸੀਗਾ। ਮਹਾਰਾਜ ਦਾ ਮੁਸਲਮਾਨਾਂ ਨਾਲ ਕੀ ਰੌਲਾ ਸੀ? ਕਿਸੇ ਨੂੰ ਪਤਾ ਕੀ ਰੌਲਾ ਸੀ ਮਹਾਰਾਜ ਦਾ ਮੁਸਲਮਾਨਾਂ ਨਾਲ? ਹੈਗਾ ਸੀ ਕੋਈ? ਨਾ ਕੋਠੀ ਦਾ, ਨਾ ਰਾਜ ਦਾ, ਨਾ ਘੋੜਿਆਂ ਦਾ, ਨਾ ਕੋਈ ਤੀਵੀਂ ਦਾ। ਜਿਵੇਂ ਉਸ ਵਕਤ ਦੇ ਹਿੰਦੂ ਰਾਜਾਂ ਦੇ ਸੀ ਨਾ, ਉਹ ਜਿੱਦਾਂ ਇਹਨਾਂ ਦਾ ਲਛਮਣ ਹੋਣਾ ਦਾ ਉਹ ਨਾਕੀ ਵੜਦਾ ਸੀ ਰਾਵਣ ਦੀ ਭੈਣ ਦਾ। ਕੋਈ ਸਾਡੇ ਤੇ ਵਜੇ ਰੌਲਾ ਹੀ ਨਹੀਂ ਸੀ। ਰੌਲਾ ਕਾਹਦਾ ਸੀ? ਭੈ ਕਾਹੂ ਕੋ ਦੇਤ ਨੇ ਪੈ ਮਾਨ ਧਿਆਨ। ਭੈ ਦੇਣਾ ਨਹੀਂ, ਪੈ ਲੈਣਾ ਨਹੀਂ। ਨਾ ਤਾਂ ਜ਼ੁਲਮ ਕਰਨਾ ਤੇ ਨਾ ਸਹਿਣਾ। ਅੱਜ ਸਾਡੀ ਕੀ ਸਥਿਤੀ ਹੈ? ਜਾਂ ਤਾਂ ਅਸੀਂ ਜ਼ੁਲਮ ਕਰ ਰਹੇ ਹਾਂ, ਮਾਫ ਕਰਨਾ, ਉਹ ਕਿਸੇ ਹੋਰ ਰੂਪ ਦਾ ਹੋਵੇ, ਸਾਡੇ ਚਿਹਰਿਆਂ 'ਚ ਆ ਕੇ ਲੋਕ ਸਿਆਸੀ ਤੌਰ ਤੇ ਕਿਵੇਂ ਵੀ, ਜਾਂ ਅਸੀਂ ਜ਼ੁਲਮ ਸਹਿ ਰਹੇ ਹਾਂ। ਸਾਨੂੰ ਬੈਲੈਂਸ ਬਣਾ ਕੇ ਚੱਲਣਾ ਪੈਣਾ। ਜ਼ੁਲਮ ਕਰਨਾ ਵੀ ਨਹੀਂ, ਜ਼ੁਲਮ ਸਹਿਣਾ ਵੀ ਨਹੀਂ। ਮੇਰਾ ਆਖਰੀ ਸੁਨੇਹਾ, ਮੈਂ ਬਹੁਤ ਲੰਬਾ ਬੋਲ ਗਿਆ, ਸ਼ਾਇਦ ਕੋਈ ਕੰਮ ਦੀ ਗੱਲ ਹੋਵੇ ਤੇ ਪੱਲੇ ਪਾ ਰਿਓ। ਆਖਰੀ ਸੁਨੇਹਾ, ਹੁਣ ਆਪਾਂ ਕਰਨਾ ਕੀ ਆ? ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਜਿਨ੍ਹਾਂ ਨੇ ਨਹੀਂ ਛਕਿਆ, ਜਿਨ੍ਹਾਂ ਨੇ ਪਹਿਲਾਂ ਦਾ ਛਕਿਆ, ਆਪਾਂ ਕੀ ਕਰਨਾ? ਤੁਸੀਂ ਜਿੱਥੇ ਬੈਠੇ ਜੇ, ਤੁਸੀਂ ਜਿੱਥੇ ਨੌਕਰੀ ਕਰਦੇ ਜੇ, ਜਿੱਥੇ ਕਾਰੋਬਾਰ ਕਰਦੇ ਜੇ, ਜਿੱਥੇ ਦਿਹਾੜੀ ਕਰਦੇ ਜੇ, ਜਿੱਥੇ ਵੀ ਕੰਮ ਕਰਦੇ ਜੇ, ਉੱਥੇ ਕਰੋ। ਇੱਕ ਤੁਹਾਡੀ ਪਛਾਣ ਹੋਵੇ। ਜਦੋਂ ਗੱਲ ਗੁਰੂ ਦੀ ਆਵੇ, ਉਦੋਂ ਤੁਸੀਂ ਬਾਂਹ ਖੜੀ ਕਰਕੇ ਕਹਿ ਦਿਓ, ਮੇਰੀ ਨੌਕਰੀ ਵੀ ਇਦੋਂ ਪਿੱਛੇ ਆ, ਮੇਰਾ ਕੰਮ ਵੀ ਇਦੋਂ ਪਿੱਛੇ ਆ, ਮੇਰਾ ਕਾਰੋਬਾਰ ਵੀ ਇਦੋਂ ਪਿੱਛੇ। ਸਭ ਤੋਂ ਪਹਿਲਾਂ ਕੀ ਆ? ਗੁਰੂ। ਇੱਥੋਂ ਹੀ ਕਮੀ ਆਈ ਸਾਡੀ। ਸਾਨੂੰ ਕੀ ਰੌਲਾ ਪੈ ਗਿਆ? ਮੈਨੂੰ ਕਾਲੀਆਂ ਨੇ ਚੇਅਰਮੈਨ ਬਣਾਤਾ, ਗੁਰੂ ਦੀ ਬੇਅਦਬੀ ਹੋਈ, ਮੈਨੂੰ ਲੋਕਾਂ ਕਹਿੰਦੇ ਚੇਅਰਮੈਨੀ ਵਾਲੀ ਪੂਛ ਨਾ ਲੈ ਜੇ, ਮੈਂ ਪੂਛ ਦੇ ਲਈ ਚੱਡਾ ਸਿਰ ਦੇ ਲਿਆ। ਮੈਂ ਆਹੀ ਰੌਲਾ ਹੈ ਨਾ। ਬੇਅਦਬੀ ਹੋਈ, ਮੈਨੂੰ ਲੱਗਿਆ ਯਾਰ ਮੇਰੀ ਤਾਂ ਫਲਾਣੇ ਲੀਡਰ ਨਾਲ ਬੜੀ ਵਧੀਆ, ਤੇ ਉਹ ਨਾ ਵੇ ਉਹ ਕਵੇ ਯਾਰ ਤੂੰ ਕਿਹੜੀ ਸਟੇਟਮੈਂਟ ਦੇਣਾ। ਅਸੀਂ ਚੁੱਪ ਕਰਕੇ, ਸਾਡੇ 'ਚ ਆਹੀ ਰੌਲਾ ਪੈਣਾ 2015 'ਚ। ਅੱਜ ਜਿਹੜਾ ਅਕਾਲੀ ਦਲ ਬਾਦਲ ਲਾਣਾ, ਅੱਜ ਹੁੱਬ ਕੇ ਕਹਿੰਦਾ ਪੰਥ ਨੂੰ ਖਤਰਾ। ਵੇਖੋ ਜੀ ਸਾਡੀ ਹਰਿਆਣਾ ਕਮੇਟੀ ਖੋਲੀ, ਹੋਇਆ ਪੰਥ ਨੂੰ ਖਤਰਾ, ਪਰ ਤੁਹਾਡੇ ਤੋਂ ਵੀ ਬਰਾਬਰ ਆ। ਕੱਲਾ ਉਹਨਾਂ ਤੋਂ ਨਹੀਂਗਾ, ਤੁਹਾਡੇ ਤੋਂ ਵੀ ਬਰਾਬਰ ਆ। ਇਹੀ ਆ ਅੱਜ ਤੋਂ ਬਾਅਦ ਜਦੋਂ ਗੱਲ ਪੰਥ ਦੀ ਆਵੇ, ਤੁਸੀਂ ਜਿੱਥੇ ਬੈਠੇ ਜੇ, ਜਿਹੜੀ ਸਿਆਸੀ ਪਾਰਟੀ 'ਚ ਬੈਠੇ ਜੇ, ਉਦੋਂ ਗੁਰੂ ਵੱਲ ਮੂੰਹ ਕਰ ਲਿਆ ਜੇ। ਆਪਦੇ ਪ੍ਰਧਾਨ ਨੂੰ ਕਹਿ ਦਿਓ, ਆਪਦੇ ਆਗੂ ਨੂੰ ਕਹਿ ਦਿਓ, ਉਹ ਤੇਰਾ ਸਤਿਕਾਰ ਆ ਕਾਕਾ, ਤੇਰਾ ਸਤਿਕਾਰ ਆ, ਪਰ ਪਹਿਲਾਂ ਮੇਰੇ ਵਾਸਤੇ ਗੁਰੂ ਦੀ ਮਰਿਆਦਾ, ਪਹਿਲਾਂ ਮੇਰੇ ਵਾਸਤੇ ਗੁਰੂ ਦਾ ਸਤਿਕਾਰ ਆ, ਗੁਰੂ ਦਾ ਸਿਧਾਂਤ ਆ। ਇਹ ਕਰਨ ਦੀ ਲੋੜ ਆ। ਸਭ ਕੁਝ ਚੜ੍ਹਦੀ ਕਲਾ 'ਚ ਹੋ ਜਾਣੀ ਆ ਜੇ ਅਸੀਂ ਕਹੀਏ ਪਹਿਲਾਂ ਸਾਡਾ ਬਾਬਾ, ਸਾਡਾ ਪ੍ਰਧਾਨ, ਸਾਡੀ ਜਥੇਬੰਦੀ, ਗੁਰੂ ਪਿੱਛੋਂ। ਇਹ ਸਾਡੇ ਵਾਸਤੇ ਮਾੜੀ ਗੱਲ ਹੈ। ਰੌਲਾ ਇਹੋ ਹੀ ਪਿਆ। ਸਾਡੀਆਂ ਏਡੀਆਂ ਸੰਸਥਾਵਾਂ, ਕੋਈ ਇਕੱਲੇ ਚਿੱਟੇ ਲੀੜੇ ਪਾਉਂਦੀ ਆ, ਕੋਈ ਇਕੱਲੇ ਨੀਲੇ ਹੀ ਪਾਉਂਦੀ ਆ, ਕੋਈ ਇਕੱਲੇ ਪੈਂਟਾਂ ਵਾਲੀ ਆ, ਹੈਨਾ, ਕੋਈ ਇਕੱਲੇ ਇੱਥੇ ਲੱਕ ਨੂੰ ਨੀਲਾ ਬੰਨ੍ਹਦੇ ਆ, ਹੈਗੀਆਂ ਆ। ਰੌਲਾ ਕੀ ਆ? ਉਹਨਾਂ ਨੇ ਉਹਨੂੰ ਮੁੱਖ ਬਣਾ ਲਿਆ ਵੀ ਸੰਸਥਾ ਦੀ ਇੱਜ਼ਤ, ਸੰਸਥਾ ਦੇ ਰੂਲਸ, ਸੰਸਥਾ ਦੇ ਨਿਯਮ ਪਹਿਲਾਂ, ਗੁਰੂ ਦਾ ਨੇਮ ਬਾਅਦ 'ਚ। ਹਾਲਾਂਕਿ ਹੋਣਾ ਇਹ ਚਾਹੀਦਾ, ਗੁਰੂ ਦੀ ਗੱਲ ਪਹਿਲਾਂ, ਸੰਸਥਾ ਬਾਅਦ 'ਚ। ਇਹੀ ਹੋਣਾ ਚਾਹੀਦਾ ਨਾ। ਦਰਖਤ ਵੱਡਾ ਕਿ ਟਾਹਣੀਆਂ? ਦਰਖਤ ਵੱਡਾ ਹੁੰਦਾ ਨਾ, ਦਰਖਤ ਵੱਢਿਆ ਨਾ। ਸਾਡਾ ਦਰਖਤ ਹੈ ਸਿੱਖੀ, ਪੰਥ। ਪੰਥ 'ਚ ਨਿਰਮਲੇ ਵੀ ਆ, ਪੰਥ 'ਚ ਮਿਸ਼ਨਰੀ ਵੀ ਆ, ਪੰਥ 'ਚ ਟਕਸਾਲੀ ਵੀ ਆ, ਸਭ ਕੁਛ ਹੀ ਆ। ਸੋ ਆਓ, ਇੰਨੀਆਂ ਕੁ ਬੇਨਤੀਆਂ ਆ। ਅਸੀਂ ਉਹ ਦੀਪ ਬਾਈ ਦੇ ਜਾਣ ਤੋਂ ਬਾਅਦ ਨਾ ਸਾਰਿਆਂ ਦੇ ਮਨ 'ਚ ਆਏ ਸੀ ਵੀ ਕੋਈ ਘੈਂਟ ਜਿਹਾ ਬੰਦਾ ਹੋਵੇ ਤੇ ਅੱਗੇ ਲੱਗੇ ਤੇ ਚੁੱਕ ਫੱਟੇ ਦਈਏ। ਹੁਣ ਬੰਦਾ ਘੈਂਟ ਸਿੰਘਾਂ ਵਾਲਾ ਹੁੰਦਾ, ਲੱਗ ਤਾਂ ਗਿਆ ਤੁਹਾਡੇ ਸਾਹਮਣੇ ਅਮਰਤਪਾਲ ਸਿੰਘ। ਇਹਦੋਂ ਘੈਂਟ ਕੀ ਹੁੰਦਾ? ਘੈਂਟ ਹੀ ਆ ਨਾ। ਆਪਦਾ ਫਰਜ਼ ਨਿਭਾਈਏ। ਜੇ ਅਸੀਂ ਫਰਜ਼ ਨਹੀਂ ਨਿਭਾ ਸਕਦੇ ਫਿਰ ਪਛਤਾਉਣਾ ਪੈਣਾ। ਅਜੇ ਸਾਡੇ ਚੰਗੇ ਦਿਨ ਆ,
ਸਾਡੇ ਸੱਚੀ ਚੰਗੇ ਦਿਨ ਹੈ। ਨਹੀਂ ਤੇ ਤੁਹਾਡੇ ਨਾਲ ਉਹ ਹੋਣੀ ਹੈ ਜਿਹੜੀ ਯੂਪੀ 'ਚ ਮੁਸਲਮਾਨਾਂ ਨਾਲ ਹੁੰਦੀ ਪਈ ਹੈ, ਮੁੜ ਕੇ ਹੱਥ ਲਾ ਲਾ ਵੇਖੋਗੇ। ਠੀਕ ਹੈ ਨਾ, ਤਗੜੇ ਹੋਵੋ। ਗੁਰੂ ਮਹਾਰਾਜ ਨੇ ਸਾਨੂੰ ਸ਼ਸਤਰਧਾਰੀ ਹੋ ਕੇ ਮਾਣ ਨਾਲ ਜਿਉਣਾ ਸਿਖਾਇਆ। ਸਿੱਖ ਦੀ ਜਿਹੜੀ ਪਰਿਭਾਸ਼ਾ ਆ ਬਹੁਤ ਕਮਾਲ ਦੀ ਹੈ। ਦੁਨੀਆ ਜਿਹੜੀ ਅੱਜ ਗੱਲਾਂ ਕਰਦੀ ਆ, ਆਧੁਨਿਕਤਾ ਆ, ਫਲਾਣਾ ਆ, ਧਮਕਾਣਾ ਆ, ਸਾਇੰਸ ਆ, ਇਹ ਸਾਰੀਆਂ ਗੱਲਾਂ ਗੁਰੂ ਪਾਤਸ਼ਾਹ ਦੇ ਜਿਹੜਾ ਸਿਧਾਂਤ ਦੇ ਵਿੱਚ ਬਹੁਤ ਨਿਗੂਣੀਆਂ ਆਈਆਂ, ਨਿੱਕੀਆਂ ਨਿੱਕੀਆਂ ਗੱਲਾਂ ਆ। ਸਿੱਖੀ ਦੀ ਪਰਿਭਾਸ਼ਾ ਬੜੀ ਕਮਾਲ ਦੀ ਆ। ਜਿੰਨਾ ਕੁਛ ਆ ਬਹੁਤੇ ਸਿਆਣੇ ਅੱਜ ਕੱਲ੍ਹ ਕਹਿੰਦੇ ਆ ਜੀ ਸੈਕੂਲਰਿਜ਼ਮ ਆ, ਫਲਾਣਾਇਜ਼ਮ ਆ, ਧਮਕਾਣਾ ਆ, ਇਹ ਸਭ ਕੁਛ ਬਕਵਾਸ ਆ। ਸਭ ਤੋਂ ਉੱਚਾ ਹੈ ਗੁਰੂ ਦਾ ਸਿਧਾਂਤ। ਗੁਰੂ ਪਾਤਸ਼ਾਹ ਨੇ ਕਸ਼ਮੀਰੀ ਪੰਡਤਾਂ ਵਾਸਤੇ ਸਿਰ ਦਿੱਤਾ, ਇਹ ਦੋ ਵੱਡੀ ਉਦਾਹਰਨ ਹੈ ਕਿਤੇ ਮਨੁੱਖੀ ਅਧਿਕਾਰਾਂ ਦੀ। ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਪਾਇਆ ਨਹੀਂ, ਜਨੇਊ ਵਗਾ ਕੇ ਮਾਰਿਆ ਵੀ ਧਾਗਾ ਸਾਡੇ ਕੰਮ ਦਾ ਹੀ ਨਹੀਂਗਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹ ਜਨੇਊ ਕਰਕੇ ਸ਼ਹਾਦਤ ਦਿੱਤੀ ਹੈ। ਉਹ ਤਾਂ ਨਹੀਂ ਦਿੱਤੀ ਵੀ ਵੇਖੀ ਵੇਖੀ ਸਾਡੇ ਹਿੰਦੂ ਨਾ ਮਾਰਦੀ, ਤਾਂ ਵੀ ਜ਼ੁਲਮ ਕਰਨਾ ਵੀ ਪਾਪ, ਜ਼ੁਲਮ ਸਹਿਣਾ ਵੀ ਪਾਪ, ਇੰਨੀ ਗੱਲ ਆ। ਅੱਜ ਵੀ ਇਹੀ ਆ ਸਾਡਾ ਰੌਲਾ ਕਾਲੀਆਂ ਨਾਲ, ਕਾਂਗਰਸੀਆਂ ਨਾਲ, ਆ ਟੋਪੀ ਵਾਲਿਆਂ ਨਾਲ, ਧੋਤੀ ਵਾਲਿਆਂ ਨਾਲ ਕੀ ਆ? ਇੰਨਾ ਕੀ ਆ ਨਾ, ਇਹ ਜ਼ੁਲਮ ਕਰਦੇ ਆ। ਅਸੀਂ ਕਹਿੰਦੇ ਨਾ ਕਰੋ, ਇਹ ਕਹਿੰਦੇ ਅੱਤਵਾਦੀ ਆ ਜੀ, ਇਹ ਖਾਲਿਸਤਾਨੀ ਆ ਜੀ, ਇਹ ਪਾਕਿਸਤਾਨੀ ਆ ਜੀ, ISI ਵਾਲੇ ਆ, ਜੋ ਮਰਜ਼ੀ ਥੱਪੇ ਲਾਈ ਚੱਲੋ, ਇਹ ਲੱਗਣੇ ਹੀ ਤੁਹਾਡੇ ਤੇ, ਅੱਜ ਵੀ ਲੱਗ ਜਾਣੇ ਆ। ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਦਾ ਯੋਧੇ ਦਾ ਰਾਜ ਸੀ, ਉਹਨੂੰ ਵੀ ਕਿਹਾ ਗਿਆ ਵੀ ਇਹਨੇ ਬਗਾਵਤ ਕਰਤੀ ਆ, ਇਹਨੇ ਲੋਕਾਂ ਨੂੰ ਭੜਕਾ ਰਿਹਾ, ਇਹਨੇ ਜਿਹੜਾ ਲੋਕਾਂ ਨੂੰ ਮਾਰ ਰਿਹਾ। ਸਮੇਂ ਦੀਆਂ ਹਕੂਮਤਾਂ ਇਸ ਤਰ੍ਹਾਂ ਦੇ ਹੀ ਜਿਹੜੇ ਸਿਹਰੇ ਦਿੰਦੀਆਂ ਹੁੰਦੀਆਂ। ਜੇ ਸਮੇਂ ਦੀਆਂ ਹਕੂਮਤਾਂ ਇਸ ਤਰ੍ਹਾਂ ਦੇ ਜਿਹੜੇ ਖਿਤਾਬ ਨਾ ਦੇਣ, ਸਵਾਦ ਨਹੀਂ ਆਉਂਦਾ ਕੰਮ ਕਰਨ ਦਾ ਧਰਮ ਨਾਲ। ਕਿਸਾਨ ਮੋਰਚਾ ਲੱਗਿਆ ਸੀ, ਅਸੀਂ ਉੱਥੇ ਖਬਰਾਂ ਕੀਤੀਆਂ, ਸਾਨੂੰ ED ਦੇ ਨੋਟਿਸ ਆ ਗਏ, NIA ਦੇ ਨੋਟਿਸ ਆ ਗਏ। ਅਸੀਂ ਕਿਹੜਾ ਕੋਈ ਵੱਡਾ ਕੰਮ ਕੀਤਾ ਸੀ, ਖਬਰਾਂ ਲਾਈਆਂ ਸੀ। ਇਹਨਾਂ ਵੀ ਇੱਕ ਸਮਾਂ ਹੁੰਦਾ, ਉਦੋਂ ਤੁਹਾਡੀ ਪਰਖ ਹੋਣੀ ਹੁੰਦੀ ਹੈ, ਉਦੋਂ ਤੁਸੀਂ ਉਸ ਗੱਲ ਤੇ ਖਲੋਂਦੇ ਹੋ, ਤੁਹਾਡੇ ਸ਼ਾਬਾਸ਼ ਹੈ। ਜੇ ਤੁਸੀਂ ਥੋੜੀ ਜਿਹੀ ਗੱਲ ਤੇ ਵੀ ਨਹੀਂ ਖਲੋਂਦੇ ਤੇ ਤੁਹਾਡੇ ਲਾਹਨਤ ਆ। ਅੱਜ ਸਮਾਂ ਨਿੱਤਰ ਕੇ ਸਾਹਮਣੇ ਆਉਣ ਦਾ ਵੀ ਸਾਡਾ ਮੁੱਖ ਜਿਹੜਾ ਆ ਉਹ ਗੁਰੂ ਵੱਲ ਹੋਣਾ ਚਾਹੀਦਾ। ਸਾਡੇ ਵਾਸਤੇ ਸਭ ਤੋਂ ਸੁਪਰੀਮ ਕੀ ਆ? ਗੁਰੂ ਆ। ਸਾਡੇ ਵਾਸਤੇ ਸਭ ਤੋਂ ਸੁਪਰੀਮ ਸਾਡੀ ਜਥੇਬੰਦੀ ਨਹੀਂ ਗਈ, ਭਲਾ ਦੀ ਉਹ ਵਾਰਸ ਪੰਜਾਬ ਦੇ ਆ, ਭਲਾ ਦੀ ਕੋਈ ਹੋਰ ਆ। ਸਾਡੇ ਵਾਸਤੇ ਸਭ ਤੋਂ ਜਿਹੜਾ ਸੁਪਰੀਮ ਕੀ ਆ? ਗੁਰੂ ਆ। ਜੇ ਕੱਲ ਨੂੰ ਸਾਡਾ ਪ੍ਰਧਾਨ, ਸਾਡਾ ਆਗੂ, ਸਾਡਾ ਮੁੱਖ ਸੇਵਾਦਾਰ ਸਿਧਾਂਤ ਤੋਂ ਥੜਕਦਾ, ਇਹਨੂੰ ਕਹ ਭਾਈ ਤੂੰ ਘਰੇ, ਸਾਡਾ ਮੂੰਹ ਗੁਰੂ ਵੱਲ ਆ। ਕਮੀ ਇੱਥੇ ਰਹੀ ਹੈ, ਅਸੀਂ ਇਹਨਾਂ ਨਾਲ ਹੀ ਜੁੜ ਗਏ ਪੱਕੇ। ਅਸੀਂ ਕਿਹਾ ਭਲਾ ਦੀ ਇਹ ਜੇ ਢੱਠੇ ਖੂਹ ਜਾਊਗਾ, ਅਸੀਂ ਮਗਰ ਢੱਠੇ ਖੂਹ 'ਚ ਜਾਣਾ। ਡਿੱਗੇ ਵੀ ਗਈ ਹੈ, ਵੇਖੇ ਨਾ, ਆਗੂਆਂ ਨਹੀਂ ਸਦਾ ਕੌਮ ਡੋਬੀ ਆ, ਤੇ ਜੇ ਆਗੂ ਚੰਗੇ ਹੋਣ ਕੌਮਾਂ ਤਰ ਵੀ ਜਾਂਦੀਆਂ। ਅਸੀਂ ਮਹਾਰਾਜ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਅੰਮ੍ਰਿਤਪਾਲ ਸਿੰਘ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ, ਸਾਨੂੰ ਸਭ ਨੂੰ ਹਿੰਮਤ ਬਖਸ਼ੋ। ਇਹ ਜਿਹੜਾ ਲਹਿਰ ਤੁਰੀ ਆ ਖਾਲਸਾ ਪੰਥ ਦੀ, ਅਸੀਂ ਇਹਨਾਂ 'ਚ ਆਪਣਾ ਫਰਜ਼ ਅਦਾ ਕਰ ਸਕੀਏ। ਸਾਥੋਂ ਸੱਚੀ ਨਹੀਂ ਝੱਲਿਆ ਜਾਂਦਾ। ਜਦੋਂ ਗੁਰਬਾਣੀ ਦੀ ਬੇਅਦਬੀ ਹੁੰਦੀ ਆ, ਸਾਨੂੰ ਜਲੀਲ ਕੀਤਾ ਜਾਂਦਾ। 2-2 ਟਕੇ ਦੇ ਪੁਲਿਸ ਗਏ, ਉਹ ਸਾਨੂੰ ਕਹਿੰਦੇ ਆ ਰਿਪੋਰਟ ਲਿਖ ਕੇ ਲਿਆਓ, ਕਿੰਨੇ ਅੰਗ ਕਿੱਥੇ ਪਾਟੇ। ਉਹ ਗੰਦੇ ਟਰੰਕਾਂ 'ਚ ਸਾਹਮ ਅਦਾਲਤਾਂ 'ਚ ਜਾਂਦੇ ਆ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼, ਸਾਨੂੰ ਗੁਰੂ ਸਿਧਾਂਤਾਂ ਅਨੁਸਾਰ ਫੈਸਲੇ ਕਰਨ ਦੀ ਹਿੰਮਤ ਬਖਸ਼। ਗੁਰੂ ਸਮਰੱਥ ਆ, ਉਹਨੇ ਕਲਾ ਵਰਤਾਉਣੀ ਆ, ਪਤਾ ਹੀ ਨਹੀਂ ਕੀ ਹੋ ਸਕਦਾ। ਗੁਰੂ ਚਾਹਵੇ ਤੇ ਟਿੱਬਿਆਂ ਤੇ ਪਾਣੀ ਚੜ ਸਕਦਾ, ਬਾਣੀ ਦਾ ਫਰਮਾਨ ਆ, ਹੈਨਾ। ਗੁਰੂ ਚਾਹਵੇ ਤੇ ਕੁਝ ਵੀ ਹੋ ਸਕਦਾ। ਆਓ ਅਸੀਂ ਗੁਰੂ ਦਾ ਓਟ ਆਸਰਾ ਟੱਕੀਏ। ਉਸ ਵਕਤ ਜਦੋਂ ਸਾਰੇ ਆਂਦੇ ਸੀ ਵੀ ਇਹਨਾਂ ਨੇ ਹੱਥ ਖੜੇ ਕਰਕੇ ਭੱਜਣਾ, 250-300 ਯੋਧਾ ਸੰਤ ਜਰਨੈਲ ਸਿੰਘ ਨਾਲ, ਜੇ ਤਿੰਨਾਂ ਮੁਲਕਾਂ ਦੀ ਫੌਜ ਦਾ ਮੁਕਾਬਲਾ ਕਰ ਸਕਦਾ ਤੇ ਹੈ ਤੇ ਸਿੱਖ ਹੀ ਸੀ ਨਾ। ਆਪਦੇ ਆਪ ਨੂੰ ਪਛਾਣੋ, ਆਪਦੇ ਆਪ ਨੂੰ ਪਛਾਣੋ। ਜਦੋਂ ਤੁਸੀਂ ਪਛਾਣ ਲਓਗੇ, ਹੋ ਸਕਦਾ ਤੁਸੀਂ ਨੌਕਰੀ ਕਰਦੇ ਭਾਈ ਬਲਵੰਤ ਸਿੰਘ ਰਾਜੋਣਾ ਬਣ ਜਾਓ, ਤੁਸੀਂ ਨੌਕਰੀ ਕਰਦੇ ਸ਼ਹੀਦ ਦਿਲਾਵਰ ਸਿੰਘ ਬਣ ਜਾਓ। ਜੇ ਤੁਸੀਂ ਨਾ ਪਛਾਣਿਆ, ਹੋ ਸਕਦਾ ਸਾਰੀ ਉਮਰ ਲੈ ਕੇ ਡੰਡਾ ਮੋੜ ਤੇ ਖਲੋਤੇ, ਸੀਟੀ ਟਪਾ, ਚੱਲ ਗੱਡੀ ਕਰਦੇ ਰਹੋ। ਗੱਲ ਤਾਂ ਫਰਜ਼ ਪਛਾਣਨ ਦੀ ਆ, ਆਪਦੇ ਆਪ ਨੂੰ ਪਛਾਣਨ ਦੀ ਆ। ਅਸੀਂ ਸਾਰੇ ਇੱਕੋ ਜਿਹੇ ਹਾਂ, ਸਾਰੇ ਇੱਕੋ ਜਿਹੇ ਹਾਂ। ਬਸ ਫਰਕ ਕੀ ਆ? ਗੁਰੂ ਮਹਾਰਾਜ ਤੋਂ ਮੰਗੀਏ ਕੀ? ਮਹਾਰਾਜ ਸਾਨੂੰ ਉਹਨਾਂ ਯੋਧਿਆਂ ਵਰਗੇ ਬਣਾ। ਬਹੁਤ ਧੱਕੇ ਖਾ ਲਏ, ਅਸੀਂ ਬੜੇ ਠੇਡੇ ਖਾ ਲਏ ਆ। ਇਹ ਕਰਨ ਦੀ ਲੋੜ ਆ। ਇਹ ਹੋ ਜਾਣਾ, ਇਹ ਵੀ ਵੇਖਿਓ, ਇਹ ਹੋ ਜਾਣਾ ਜੇ ਛੇਤੀ। ਮਹਾਰਾਜ ਨੇ ਕਲਾ ਵਰਤਾਉਣੀ ਹੈ, ਕਿਉਂਕਿ ਸੱਚੇ ਪਾਤਸ਼ਾਹ ਸਰਬ ਕਲਾ ਸਮਰੱਥ ਆ। ਅੱਜ ਆਪਾਂ ਸਾਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਸਿੰਘ ਸਜੇ ਆ। ਤੁਸੀਂ ਜਿਹੜੇ ਪਹਿਲਾਂ ਸਜੇ ਆ ਉਹ ਵੀ ਵਧਾਈ ਦੇ ਪਾਤਰ।
ਜਿਹੜੇ ਅੱਜ ਸੱਜੇ ਆ ਉਹ ਵੀ ਵਧਾਈ ਦੇ ਪਾਤਰ। ਸਦਾ ਹੀ ਜਦੋਂ ਗੁਰੂ ਪਾਤਸ਼ਾਹ ਨੂੰ ਨਮਸਕਾਰ ਕਰਨੀ ਆ, ਮਹਾਰਾਜ ਨੂੰ ਕਹਿਣਾ, ਮਹਾਰਾਜ ਸਾਨੂੰ ਆਪਣੇ ਇਤਿਹਾਸ ਵਰਗੇ ਸਿੱਖ ਬਣਾ। ਆਪਸੀ ਜਿਹੜੀ ਤੂੰ ਤੇ ਮੈਂ ਕੁੜੱਤਣ ਆ ਮਹਾਰਾਜ ਉਹ ਪਿੱਛੇ ਰਹਿ ਜਾਵੇ, ਅੱਗੇ ਗੁਰੂ ਕਾ ਪੰਥ ਰਹਿ ਜਾਵੇ, ਅਸੀਂ ਪੰਥ ਨੂੰ ਸਨਮੁਖ ਲੈ ਕੇ ਚੱਲੀਏ। ਫਿਰ ਜਿਹੜਾ ਜਿੱਦਾਂ ਮਿਸਲਾਂ ਦੇ ਸਮੇਂ ਇਕੱਠੀਆਂ ਹੋ ਕੇ ਮਿਸਲਾਂ ਸਿੱਖ ਰਾਜ ਆਇਆ ਸੀ, ਫਿਰ ਰਾਜ ਵੀ ਹੋਊਗਾ, ਸਭ ਕੁਝ ਹੀ ਹੋਊਗਾ। ਤੇ ਜੇ ਅਸੀਂ ਐਂ ਹੀ ਕਰਦੇ ਰਹੇ ਫਿਰ ਪੱਗ ਤੁਹਾਡੀ ਵੀ ਲੈਣੀ ਤੇ ਮੇਰੀ ਵੀ ਲੈਣੀ ਆ, ਤੁਹਾਡੀ 2 ਦਿਨ ਪਹਿਲਾਂ ਲੈ ਜੂ, ਮੇਰੀ 2 ਦਿਨ ਬਾਅਦ ਚ ਲੈ ਜੂਗੀ। ਇੰਨਾ ਕੀ ਫਰਕ ਹੈ ਨਾ। ਆਓ ਪਾਤਸ਼ਾਹ ਤੋਂ ਮੰਗੀਏ, ਕੋਈ ਬੋਲਦੇ ਚਲਦੇ ਗਲਤੀ ਹੋ ਗਈ ਹੋਵੇ ਤੇ ਖਿਮਾ ਦਾ ਜਾ ਚੁੱਕਿਆ। ਇਤਿਹਾਸ ਸਾਡਾ ਬੜਾ ਅਗਾਧ ਬੋਧ ਆ, ਬੜਾ ਪਵਿੱਤਰ ਆ, ਸੰਗਤ ਤੇ ਸਤਿਗੁਰੂ ਜੀ ਬਖਸ਼ਣੇ ਹੋ ਗਿਆ। ਬੜਾ ਚੰਗਾ ਮਹਿਸੂਸ ਹੋ ਰਿਹਾ ਅੱਜ ਇਸ ਸਥਾਨ ਤੇ ਖਲੋ ਕੇ। ਤੁਸੀਂ ਵੀ ਮਹਿਸੂਸ ਕਰੋ ਜਦੋਂ ਤਖਤ ਸਾਹਿਬ ਤੇ ਮੱਥਾ ਟੇਕੋਗੇ ਜਾਣ ਲੱਗੇ, ਇਹ ਉਹੀ ਤਖਤ ਆ ਜਿੰਨੇ ਭਾਰਤੀ ਤਖਤੀ ਜਿਹੜੀ ਆ ਉਹ ਇੱਟ ਨਾਲ ਇੱਟ ਖੜਕਾਈ, ਇਹ ਅੱਜ ਵੀ ਖੜਕਾ ਦੂਗਾ। ਅਸੀਂ ਖੜਕਾਉਣੀ ਹੈ। ਸਾਡੇ ਤੇ ਸੱਚੇ ਪਾਤਸ਼ਾਹ ਨੇ ਉਹ ਜ਼ਿੰਮੇਵਾਰੀਆਂ ਬਖਸ਼ੀਆਂ, ਤੁਹਾਡੇ ਤੇ ਬਖਸ਼ੀਆਂ ਆ। ਮਹਾਰਾਜ ਤੋਂ ਪੱਲਾ ਅੱਡ ਕੇ ਮੰਗੀਏ, ਪਾਤਸ਼ਾਹ ਮਿਹਰ ਕਰ, ਅਸੀਂ ਤੇਰੇ ਦਰ ਦੇ ਕੂਕਰ ਆ। ਜੇ ਮਿਹਰ ਸੱਚੇ ਪਾਤਸ਼ਾਹ ਕਰ ਦੇਵੇ ਤੇ ਅਸੀਂ ਕੂਕਰ ਵੀ ਸ਼ੇਰ ਬਣ ਜਾਾਂਗੇ, ਤੇ ਜੇ ਮਹਾਰਾਜ ਤੋਂ ਮਿਹਰ ਨਾ ਮੰਗੀ ਅਸੀਂ ਸ਼ੇਰ ਵੀ ਕੁੱਤੇ ਹੀ ਆ। ਇਹ ਮਹਾਰਾਜ ਤੋਂ ਮਿਹਰ ਮੰਗੀਏ। ਹੋਈਆਂ ਭੁੱਲੋਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਭਾਈ ਜਸਵੀਰ ਸਿੰਘ ਜੀ ਦਾ। ਹੁਣ ਥੋੜੇ ਸਮੇਂ ਤੱਕ ਹੀ, ਬਸ ਕੋਈ 20-25 ਮਿੰਟ ਤੱਕ ਭਾਈ ਅਮਰਤਪਾਲ ਸਿੰਘ ਜੀ ਤੇ ਸਾਰੀ ਸੰਗਤ ਜਿਹੜੇ ਅੰਮ੍ਰਿਤਪਾਨ ਕਰਕੇ ਸਾਡੇ ਵਿੱਚ ਪਹੁੰਚ ਜਾਣਗੇ। ਸੋ ਉਸ ਤੋਂ ਪਹਿਲਾਂ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਤੇ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ। ਜਿਹੜੇ ਸਿੰਘ ਅੱਜ ਅੰਮ੍ਰਿਤਪਾਨ ਕਰਕੇ ਆਏ ਨੇ ਉਹਨਾਂ ਸਾਰਿਆਂ ਨੂੰ ਬੇਅੰਤ ਵਧਾਈਆਂ। ਤੇ ਜਿਹੜੇ ਸਿੰਘ ਅਜੇ ਵੀ ਸੋਚ ਰਹੇ ਨੇ ਕਿ ਦੁਚਿੱਤੀ ਦੇ ਵਿੱਚ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕੋਸ਼ਿਸ਼ ਕਰਾਂਗੇ ਜਥੇਬੰਦੀ ਹਰ ਮਹੀਨੇ ਜਾਂ ਕੁਝ 2-3 ਮਹੀਨਿਆਂ ਦੇ ਬਾਅਦ ਜਿਹੜਾ ਇਹ ਸਮਾਗਮ ਇਸ ਤਰ੍ਹਾਂ ਦਾ ਹੋਇਆ ਕਰੂਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਸੰਗਤ ਜਿਹੜੀ ਆ ਆਪਣਾ ਮਨ ਬਣਾ ਸਕਦੀ ਹੈ। ਹੁਣ ਆਪਾਂ ਸਤਨਾਮ ਵਾਹਿਗੁਰੂ ਦਾ ਜਾਪ ਜਿਹੜਾ ਉਹ ਕੁਝ ਸਮੇਂ ਵਾਸਤੇ ਕਰਦੇ ਹਾਂ। ਉਸ ਤੋਂ ਬਾਅਦ ਜਦੋਂ ਭਾਈ ਸਾਹਿਬ ਤੇ ਸਾਰੀ ਸੰਗਤ ਆ ਜਾਏਗੀ, ਫਿਰ ਆਪਾਂ ਬੈਠ ਕੇ ਉਹਨਾਂ ਦਾ ਸਾਰੇ ਸਵਾਗਤ ਕਰਾਂਗੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ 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 ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਜੋ ਤੋ ਪ੍ਰੇਮ ਖੇਲਣ ਕਾ ਚਾਓ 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 ਸਿਰ ਧਰ ਤਲੀ ਗਲੀ ਮੇਰੀ ਆਓ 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 ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ
पहला मरण कबूल, पहला मरण कबूल। पहला मरण कबूल, पहला मरण कबूल। जीवन की छड़ आस, जीवन की छड़ आस। जीवन की छड़ आस, जीवन की छड़ आस। हो सबन की रेण का, हो सबन की रेण का। तो आओ हमारे पास, तो आओ हमारे पास। तो आओ हमारे पास। मेरा सिखी सिदक ना जावे, सिर जावे तां जावे। मेरा सिखी सिदक ना जावे। सिर जावे तां जावे, मेरा सिखी सिदक ना जावे। सिर जावे तां जावे, मेरा सिखी सिदक ना जावे। सूरा सो पहचानिए, सूरा सो पहचानिए। सूरा सो पहचानिए, सूरा सो पहचानिए। जो लर दीन के हेत, जो लर दीन के हेत। जो लर दीन के हेत, जो लर दीन के हेत। पुरजा पुरजा कट मरै, पुरजा पुरजा कट मरै। पुरजा पुरजा कट मरै, पुरजा पुरजा कट मरै। कबहू न छाड़ै खेत, कबहू न छाड़ै खेत। कबहू न छाड़ै खेत, कबहू न छाड़ै खेत। कबहू न छाड़ै खेत, मेरा सिखी सिदक ना जावे। सिर जावे तां जावे, मेरा सिखी सिदक ना जावे। सिर जावे तां जावे, मेरा सिखी सिदक ना जावे। सिर जावे तां जावे, मेरा सिखी सिदक ना जावे।
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ ਚਾਓ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ। ਸਿਰ ਧਰ ਤਲੀ ਗਲੀ ਮੇਰੀ ਆਓ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਸਿਦਕ ਨਾ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ। ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ। ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ। ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਜ ਨਹੀਂ ਰਹਿਣਾ।
देह शिवा बर मोह इह, देह शिवा बर मोह इह। देह शिवा बर मोह इह, देह शिवा बर मोह इह। शुभ कर मन ते कबहू न टरो, शुभ कर मन ते कबहू न टरो। शुभ कर मन ते कबहू न टरो, शुभ कर मन ते कबहू न टरो। शुभ कर मन ते कबहू न टरो, शुभ कर मन ते कबहू न टरो। ना डरो अर स्यों जब जाए लरो, ना डरो अर स्यों जब जाए लरो। ना डरो अर स्यों जब जाए लरो, ना डरो अर स्यों जब जाए लरो। निश्चय कर अपनी जीत करो, निश्चय कर अपनी जीत करो। निश्चय कर अपनी जीत करो, निश्चय कर अपनी जीत करो। दित्तियां बाज नहीं रहना धर्म सिर, दित्तियां बाज नहीं रहना, दित्तियां बाज नहीं रहना धर्म सिर, दित्तियां बाज नहीं रहना। दित्तियां बाज नहीं रहना धर्म सिर, दित्तियां बाज नहीं रहना, दित्तियां बाज नहीं रहना धर्म सिर, दित्तियां बाज नहीं रहना। अर सिखो अपने ही मन को, अर सिखो अपने ही मन को। अर सिखो अपने ही मन को, अर सिखो अपने ही मन को। ए लालच हो गुण तो उचरो, ए लालच हो गुण तो उचरो। जब आव की ओद निदान बने, जब आव की ओद निदान बने। जब आव की ओद निदान बने, जब आव की ओद निदान बने। अत ही रण में तब जूझ मरो, अत ही रण में तब जूझ मरो। अत ही रण में तब जूझ मरो, अत ही रण में तब जूझ मरो। दित्तियां बाज नहीं रहना धर्म सिर, दित्तियां बाज नहीं रहना, दित्तियां बाज नहीं रहना धर्म सिर, दित्तियां बाज नहीं रहना। वाहेगुरु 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 वाहेगुरु।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਓ ਹੁਣ ਆਪਾਂ ਸੰਗਤੀ ਰੂਪ ਦੇ ਵਿੱਚ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ। ਜਿੰਨਾ ਚਿਰ ਦੇ ਵਿੱਚ ਸੰਗਤ ਆਪਣੇ ਕੋਲ ਆਉਂਦੀ ਹੈ ਉਹਨਾਂ ਚਿਰ ਆਪਾਂ ਸੰਗਤੀ ਰੂਪ ਦੇ ਵਿੱਚ ਸਾਰੀ ਸੰਗਤ ਨਾਲ ਜਾਪ ਕਰੇ ਆਪਾਂ ਚੌਪਈ ਸਾਹਿਬ ਦਾ ਪਾਠ ਕਰਦੇ ਹਾਂ ਜੀ। ਉਹਨਾਂ ਚਿਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੌਪਈ। हमरी करो हाथ दे रक्षा पूरन होए चित की इच्छा तब चरणन मन रहे हमारा अपना जान करो प्रतपारा। हमरे दुष्ट सबे तुम कावो आप हाथ दे मोहे बचाव। सुखी बसै मोरो परिवार सेवक सिख सबे मोर रक्षा निज कर दे करिए। पूरन होए हमारी आशा तुम्हें छाड़ कोई अवर न त्याऊं। सेवक सिख हमारे तारिए आप हाथ दे मुझे उबरिए। हु जो सदा हमारे पश्चा राख ले हो मोहे राखन हारे। दीन बंद दुष्टन के हंता काल पाए ब्रह्मा बपतरा। काल पाए कर बिसन प्रकाशा जवन काल जोगी शिव कियो। जवन काल सब लोक सवारा जवन काल सब जगत बनायो। आद अंत एक अवतारा सोई गुरु समझो। नमस्कार तिस ही को हमारी शिव कन को शिव गुण सुख दियो। कट कट के अंतर की जानत चिंटी ते कुंचर अस्थूला। संतन दुख पाए ते दुखी एक एक की पीर पछानै। जाबे उद करख करा कर तारा जाबे आ करख करत हो कबहू। जेते बदन सृष्ट सब तारै तुम सब ही ते रहत निरालम। निरंकार निर्विकार निर्लंब ताका मूड़ उचारत भेदा। ताको कर पाहन अनुमानत महादेव को कहत सदा शिव। आप अपनी बुध है जेती
तुमरा लखा न जाए पसारा, एक रूप अनूप स्वरूपा, अंडज जेरज से तज कीनी, कहूँ फूल राजा है बैठा, सगरी सृष्ट दिखाए अचंभव, अब रक्षा मेरी तुम करो, दुष्ट जिते उठवत उत्पाता, जे अस तुझ तब सरनी परे, पुरख जवन पग परे तिहारे, जो कल को एक बार त्यय है, रक्षा होए ताहे सब काला, कृपा दृष्ट तन जाय निहर हो, रिद्ध सिद्ध कर्मो सब होई, एक बार जिन तुम्हें संभारा, जिन नर नाम तिहारो कहा, खड़ग केत में शरण तिहारी, सर्ब ठौर मोह सहाई, खड़ग केत में शरण तिहारी, सर्ब ठौर मोह सहाई, वाहे गुरु वाहे गुरु वाहे गुरु वाहे गुरु। वाहेगुरु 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 वाहेगुरु। सतनाम वाहेगुरु सतनाम वाहेगुरु। वाहेगुरु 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 वाहेगुरु। हमरी करो हाथ दे रक्षा, तब चरणन मन रहे हमारा। हमरे दुष्ट सबे तुम कावो, सुखी बसै मोरो परिवारा। मोरक्षा निज कर दे करिए, पूरन होए हमारी आशा। तुम्हें छाड़ कोई अबर न त्याऊं, सेवक सिख हमारे तारिए। आप हाथ दे मुझे उबरिए, हू जो सदा हमारे पश्चा। राख ले हो मोहे राखन हारे, दीन बांध दुष्टन के हंता। काल पाए ब्रह्मा बपतरा, काल पाए कर विष्णु प्रकाशा। जवन काल जोगी शिव कियो, जवन काल सब लोक सवारा। जवन काल सब जगत बनायो, आद अंत एक अवतारा। नमस्कार तिस ही को हमारी,
ਸਿਵਕਨ ਕੋ ਸਿਵ ਗੁਣ ਸੁਖ ਦਿਓ, ਘਟ ਘਟ ਕੇ ਅੰਤਰ ਕੀ ਜਾਣਤ, ਚੀਂਟੀ ਤੇ ਕੁੰਚਰ ਅਸਥੂਲਾ, ਸੰਤਨ ਦੁਖ ਪਾਏ ਤੇ ਦੁਖੀ, ਏਕ ਏਕ ਕੀ ਪੀਰ ਪਛਾਨੈ, ਜਾਬੇ ਉਦ ਕਰਖ ਕਰਾ ਕਰਤਾਰਾ, ਜਾਬੇ ਆ ਕਰਖ ਕਰਤ ਹੋ ਕਬੂ, ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਤੁਮ ਸਭ ਹੀ ਤੇ ਰਹਿਤ ਨਿਰਾਲਮ, ਨਿਰੰਕਾਰ ਨਿਰਭਕਾਰ ਨਿਰਲੰਭ, ਤਾਕਾ ਮੂੜ ਉਚਾਰਤ ਭੇਦਾ, ਤਾਕੋ ਕਰ ਪਾਹਨ ਅਨੁਮਾਨਤ, महादेव को कहत सदा शिव, आप आपनी बुध है जेती, तुमरा लखा न जाए पसारा, एक रूप अनूप स्वरूपा, अंडज जेरज से तज कीनी, कहूँ फूल राजा है बैठा, सगरी सृष्ट दिखाए अचंभ, अब रक्षा मेरी तुम करो, दुष्ट जिते उठवते उत्पाता, जे अस तुझ तब सरनी परे, पुरख जवन पग परे तिहारे, जो कल को एक बार त्यय है, रक्षा होए ताहि सब काला, कृपा दृष्ट तन जाय निहर हो, रिद्ध सिद्ध कर्मो सब होई, एक बार जिन तुम्हें संभारा, जिन नर नाम तिहारो कहा, खड़ग केत में शरण तिहारी, सर्ब ठौर मोह सहाई, खड़ग केत में शरण तिहारी, सर्ब ठौर मोह सहाई, वाहे गुरु वाहे गुरु वाहे गुरु वाहे गुरु, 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 सतनाम वाहे गुरु सतनाम वाहे गुरु, सतनाम वाहे गुरु
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। हमरी करो हाथ दे रक्षा, तब चरणन मन रहे हमारा। हमरे दुष्ट सबै तुम कावो, सुखी वसै मोरो परिवारा। मोरक्षा निज कर दे करिए, पूरन होए हमारी आशा। तुम्हें छाड़ कोई अवर न त्याऊं, सेवक सिख हमारे तारिए। आप हाथ दे मुझे उबरिए, पूजो सदा हमारे पश्चा। राख ले हो मोहे राखन हारे, दीन बंद दुष्टन के हंता। काल पाए ब्रह्मा बपतरा, काल पाए कर बिसन प्रकाशा। जवन काल जोगी शिव कियो, जवन काल सब लोक सवारा। जवन काल सब जगत बनायो, आदि अंत एक अवतारा। नमस्कार तिस ही को हमारी, शिव कन को शिव गुण सुख दियो। कट कट के अंतर की जानत, चींटी ते कुंचर अस्थूला। संतन दुख पाए ते दुखी, एक एक की पीर पछानै। जाबे उद करख करा कर तारा, जाबे आकरख करत हो कबू। जेते बदन सृष्ट सब तारै, तुम सब ही ते रहत निरालम। निरंकार निरवकार निरलंब, ताका मूड उचारत भेदा। ताको कर पाहन अनुमानत, महादेव को कहत सदाशिव। आप अपनी बुध है जेती, तुमरा लखा न जाए पसारा। एक रूप अनूप स्वरूपा, रंक पयो राव कई भूपा। अंडज जेरज से तज कीनी,
कहूँ फूल राजा हो बैठा, सगरी सृष्ट दिखाए अचंभव, अब रक्षा मेरी तुम करो, दुष्ट जिते उठवत उत्पाता, जे अस तुझ तब शरणी परे, पुरख जवन पग परे तिहारे, जो कल को एक बार ते है, रक्षा होए ताहे सब काला, कृपा दृष्ट तन जाए निहर हो, रिद्ध सिद्ध कर्मो सब होई, एक बार जिन तुम्हें संभारा, जिन नर नाम तिहारो कहा, खड़ग केत में शरण तिहारी, सर्ब ठौर मोह सहाई, खड़ग केत में शरण तिहारी, सर्ब ठौर मोह सहाई, सर्ब ठौर मोह सहाई। वाहिगुरु जी का खालसा, वाहिगुरु जी की फतेह। आप समूह संगत ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਨਾਮ ਸਿਮਰਨ ਦੇ ਵਿੱਚ ਅਤੇ ਚੌਪਈ ਸਾਹਿਬ ਦੇ ਜਾਪ ਕਰਨ ਦੇ ਵਿੱਚ ਆਪ ਸਭ ਨੇ ਸੰਗਤੀ ਰੂਪ ਦੇ ਵਿੱਚ ਸਾਥ ਦਿੱਤਾ। ਹੁਣ ਆਪ ਜੀ ਦੇ ਨਾਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਗੁਰਦਾਸਪੁਰ ਜ਼ਿਲ੍ਹਾ ਦੇ ਸੇਵਾਦਾਰ ਭਾਈ ਤੂਫਾਨ ਸਿੰਘ ਜੀ ਆਪ ਜੀ ਨਾਲ ਕੁਝ ਸਮੇਂ ਤੱਕ ਵਿਚਾਰ ਸਾਂਝੇ ਕਰਨਗੇ। ਆਪ ਜੀ ਉਹਨਾਂ ਦੇ ਵਿਚਾਰ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सन्मानयोग खालसे की जन्म भूमि तख्त सचखंड श्री केसगढ़ साहब दशमेश हाल च मन बिरतियां एकागर करके लंबे समय तो तकरीबन रात्रि के दीवाना तो जुड़ बैठे सत्संगी जनों, आओ कुछ क गुरमत विचारां दी आरंभता करन तो पहला गुरु कलगीधर पिता दे खालसे दी जन्म भूमि नूं लगाओ हाजरी, गज के आखो जी वाहिगुरू जी का खालसा, वाहिगुरू जी की फतेह। कुछ क समय तक कौम दे नौजवानों के दिलों की धड़कन हजारां लखां मावां दे बजुर्गां दे महापुरखां दे आशीर्वाद दे रहनुमाई हेठ कौम की अगवाई करने दे लई धुर तो मैं कहूंगा धुर तो अगवाई करने की सेवा लगी है भाई अमृतपाल सिंह होरां दी। इंसान दे हथ नहीं भी किसी नूं शोहरत दे दे, किसी नूं गुरगद्दी दे दे, किसी नूं किसी मुखी दा
ਥਾਪੜਾ ਦੇ ਦੇ ਜਾਂ ਕੋਈ ਗੱਦੀ ਦੇ ਦੇ, ਇਹ ਧੁਰ ਦਰਗਾਹ ਤੋਂ ਸੇਵਾਵਾਂ ਲੱਗਦੀਆਂ ਨੇ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਲੱਗੀਆਂ ਨੇ। ਸੋ ਇਹ ਹਜ਼ਾਰਾਂ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਦੱਸਦਾ ਆ ਵੀ ਕੌਮ ਨੂੰ ਲੰਬੇ ਸਮੇਂ ਤੋਂ ਜਿਹੜੇ ਜ਼ਖਮਾਂ ਤੋਂ, ਜਿਹੜੀ ਗੁਲਾਮੀ ਦੀਆਂ ਜੰਜੀਰਾਂ 'ਚ ਕੌਮ ਜਕੜੀ ਹੋਈ ਸੀ, ਉਹ ਕੌਮ, ਜਿਹੜੀ ਕੌਮ ਨੇ 40 ਸਾਲ ਦਾ ਰਾਜ ਤੋਂ ਬਾਅਦ, ਜਦੋਂ ਮਹਾਰਾਜਾ ਰਣਜੀਤ ਸਿੰਘ ਦੇ 40 ਸਾਲ ਰਾਜ ਤੋਂ ਬਾਅਦ, ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਅੱਖਾਂ ਬੰਦ ਹੋਣ ਦੀ ਦੇਰ ਆ, 10 ਸਾਲ ਦੇ ਵਿੱਚ ਹੀ ਦੁਬਾਰਾ ਤੋਂ ਸਾਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਪੰਥ ਨੂੰ, ਕੌਮ ਨੂੰ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਇਹਨਾਂ ਸਲਤਨਤਾਂ ਨੇ ਜਕੜ ਕੇ ਰੱਖ ਦਿੱਤਾ। ਅੱਜ ਉਸੇ ਗੁਲਾਮੀ ਦੀਆਂ ਜੰਜੀਰਾਂ ਦਾ ਆਜ਼ਾਦ ਕਰਾਉਣ ਦੀ ਨੀਤੀ ਨੂੰ ਰੱਖਦੇ ਹੋਏ ਭਾਈ ਅੰਮ੍ਰਿਤਪਾਲ ਸਿੰਘਰਾ ਨੇ ਹਾਂ ਦਾ ਨਾਰਾ ਮਾਰਿਆ। ਹਕੂਮਤ ਦੇ ਖਿਲਾਫ, ਉਹਨਾਂ ਦੇ ਅਤਿਆਚਾਰ ਦੇ, ਸਿੱਖਾਂ ਦੀ ਨਸਲਕੁਸ਼ੀ ਦੇ ਲਈ ਜਿਹੜੇ ਹੋ ਰਹੇ ਅਤਿਆਚਾਰ, ਸੱਚ ਹੱਕ ਦੀ ਆਵਾਜ਼ ਬੁਲੰਦ ਕਰਨ ਦੇ ਲਈ ਪੰਜਾਬ ਤੋਂ ਸਿੱਖ ਕੌਮ ਦੀ ਅਗਵਾਈ ਦਾ ਥਾਪੜਾ ਲੈਣ ਧੰਨ ਗੁਰੂ ਕਲਗੀਧਰ ਪਿਤਾ ਮਹਾਰਾਜ ਜੀ ਦੇ ਉੱਚੇ ਤੇ ਸੁੱਚੇ ਸੱਚਖੰਡ ਦਰਬਾਰ 'ਚ ਆਸ਼ੀਰਵਾਦ ਲੈਣੇ ਨੇ। ਨੌਜਵਾਨਾਂ ਦੇ ਪਿਆਰ ਨੂੰ ਦੇਖਦੇ ਹੋਏ, ਉਤਸ਼ਾਹ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਆਸ ਜਾਗੀ ਆ, ਆਸਾ ਦੀ ਕਿਰਨ ਜਾਗੀ ਆ ਵੀ ਸ਼ਾਇਦ ਕਿਤੇ ਕੌਮ ਦਾ ਚੰਗਾ ਭਲਾ ਆਉਣ ਵਾਲਾ ਸਮਾਂ ਚੰਗਾ ਭਲਾ ਹੋਵੇ। ਨਹੀਂ ਤੇ ਕੌਮ ਨੇ ਬਹੁਤ ਜ਼ਬਰ ਜ਼ੁਲਮ ਤੇ ਤਸੀਹੇ ਚੱਲੇ ਆ। ਸਿੱਖਾਂ ਦਾ ਆਉਣ ਵਾਲਾ 5-4 ਸਾਲ ਚੰਗੇ ਨਹੀਂ। ਇਸ ਕਰਕੇ ਸਾਨੂੰ ਭਾਈ ਅੰਮ੍ਰਿਤਪਾਲ ਸਿੰਘਰਾਂ ਦਾ ਸਾਥ ਦੇਣਾ ਪੈਣਾ ਹੈ। ਬਿਨਾ ਨੁਕਤਾਚੀਨੀ ਤੋਂ, ਬਿਨਾ ਰੋਕ ਟੋਕ ਤੋਂ, ਬਿਨਾ ਨੁਕਸ ਕੱਢਣ ਤੋਂ ਇਸ ਵਕਤ ਜਿਹੜਾ ਆਗੂ, ਜਿਹੜਾ ਇਨਸਾਨ ਗੁਲਾਮੀ ਦੀਆਂ ਜੰਜੀਰਾਂ ਤੋਂ ਮੁਕਤ ਕਰਾਉਣ ਦੀ ਗੱਲ ਕਰਦਾ ਹੈ, ਆਜ਼ਾਦ ਕਰਾਉਣ ਦੀ, ਜਿਹੜਾ ਗੱਲ ਕਰਦਾ ਹੈ ਆਪਣੇ ਘਰ ਦੀ, ਜਿਹੜਾ ਗੱਲ ਕਰਦਾ ਆ ਆਪਣਾ ਅਸਲ ਘਰ ਆਨੰਦਪੁਰ ਸਾਹਿਬ ਦੀ, ਤੇ ਨੌਜਵਾਨਾਂ ਨੂੰ ਪਰਤਣ ਦਾ ਸੱਦਾ ਦਿੰਦਾ ਆ, ਜਿਹੜਾ ਗੱਲ ਕਰਦਾ ਖੰਡੇ ਪਾਟੇ ਦੀ ਭੋੜ ਦੀ, ਉਹ ਭਰਾਓ ਤੱਤੀਆਂ ਗੱਲਾਂ ਵਾਲਾ ਕਿੱਦਾਂ ਹੋ ਸਕਦਾ? ਉਹ ਆਰਐਸਐਸ ਦਾ ਕਿਵੇਂ ਹੋ ਸਕਦਾ? ਸੋ ਬੜਾ ਦੁੱਖ ਹੁੰਦਾ ਆ ਜਦੋਂ ਸਾਡੇ ਭੇਖ ਦੇ ਵਿੱਚ, ਸਾਡੇ ਲਿਬਾਸ ਦੇ ਵਿੱਚ ਹੀ ਸਾਡੇ ਹੀ ਪ੍ਰਚਾਰਕ ਸਾਨੂੰ ਭੰਡਦੇ ਆ। ਉਹੋ ਹੀ ਜਿਹੜੇ 7-8 ਮਹੀਨੇ ਪਹਿਲਾਂ ਭਾਈ ਸੰਦੀਪ ਸਿੰਘ, ਭਾਈ ਦੀਪ ਸਿੱਧੂ ਨੂੰ ਸਟੇਜਾਂ ਤੋਂ ਗਦਾਰਾਂ ਦੇ ਸਰਟੀਫਿਕੇਟ ਦਿੱਤੇ। ਇਹ ਗਦਾਰਾਂ ਦੇ ਸਰਟੀਫਿਕੇਟ ਕਿਸੇ ਨੇ ਜੇਬ 'ਚ ਪਾਏ ਆ ਵੀ ਜਦੋਂ ਦਿਲ ਕੀਤਾ ਉਦੋਂ ਦੇ ਦਿੱਤੇ। ਪਰ ਇਹ ਮਤ ਜਾਣਿਓ ਸਾਡੇ ਕਹਿਣ ਦੇ ਨਾਲ ਕੁਝ ਹੋ ਜਾਣਾ, ਜਾਂ ਜਿਹੜੇ ਤੋਹਮਤਾਂ ਲਾਉਂਦੇ ਆ, ਇਹ ਧੁਰ ਦਰਗਾਹ ਤੋਂ ਡਿਊਟੀਆਂ ਲੱਗੀਆਂ ਆ। ਚਾਹੇ ਜਿੰਨੀ ਮਰਜ਼ੀ ਕੋਈ ਕੋਸ਼ਿਸ਼ਾਂ ਕਰ ਲੇ, ਕਿੰਨੇ ਕੁ ਮਗਾਉਣਗੇ, ਕਿੰਨੇ ਕੁ? ਜੇ ਇੱਕ ਦੀਪ ਸੁੱਤਾ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਦੀਪ ਜਾਗ ਪਏ ਆ। ਕਿੰਨੇ ਕੁ ਆਵਾਜ਼ਾਂ ਨੂੰ ਬੁਲੰਦ ਕਰੋਗੇ? ਇੱਕ ਆਵਾਜ਼ ਨੂੰ ਬੁਲੰਦ ਕਰੋਗੇ, ਹਜ਼ਾਰਾਂ ਆਵਾਜ਼ਾਂ ਜਿਹੜੀਆਂ ਫੇਰ ਉੱਠ ਜਾਣੀਆਂ ਬਗਾਵਤ ਨੂੰ ਲੈ ਕੇ। ਜਦੋਂ ਭਾਈ ਸੰਦੀਪ ਸਿੰਘ ਸਿੱਧੂ ਦਾ, ਜਦੋਂ ਭਾਈ ਦੀਪ ਸਿੱਧੂ ਦਾ ਅੰਤਿਮ ਸੰਸਕਾਰ ਹੋਇਆ, ਨੌਜਵਾਨਾਂ ਨੇ ਧਾਹਾ ਮਾਰ-ਮਾਰ ਕੇ ਕਿਹਾ, ਬਾਜਾਂ ਵਾਲਿਆ ਸਾਨੂੰ ਅੰਮ੍ਰਿਤ ਦੀ ਦਾਤ ਦੇ ਦੇ, ਸਾਨੂੰ ਖੰਡੇ ਬਾਟੇ ਦੀ ਪੌੜ ਦੇ ਦੇ, ਸਾਡੇ ਗਾਤਰੇ ਪਵਾ ਦੇ। ਤੇ ਅੱਜ ਬਾਜਾਂ ਵਾਲਿਆਂ ਨੇ ਪਵਾ ਦਿੱਤੇ,
ਹੁਣ ਸਮਾਂ ਆ, ਕੁਝ ਕੁ ਸਮੇਂ ਤੋਂ ਇੰਨੀ ਕੁ ਕਿਰਪਾ ਵਾਪਰਦੀ ਹੈ ਨਾ, ਇੰਨੀ ਕੁ ਕਿਰਪਾ ਵਰਤ ਰਹੀ ਆ। ਕੌਮ ਡੁੱਬੀ ਹੋਈ ਕੌਮ, ਬਿਨਾਂ ਆਸਾਂ ਦੀ ਕਿਰਨ ਤੋਂ ਲੈ ਕੇ ਜਿਹਦੀਆਂ ਆਸਾਂ ਦੇ ਪਾਣੀ ਫਿਰ ਚੁੱਕਾ ਸੀ, ਜਿਹੜੀ ਕੌਮ ਨੂੰ ਭਰੋਸਾ ਟੁੱਟ ਚੁੱਕਾ ਸੀ, ਸਾਡੇ ਵਿੱਚ ਹੀ ਵੜ ਕੇ ਜਿਹੜੇ ਪਿੱਠ 'ਚ ਛੁਰੇ ਖੋਬੇ, ਤੇ ਕੌਮ ਤੇ ਨੌਜਵਾਨੀ ਘਰਾਂ ਦੇ ਵਿੱਚ ਬੈਠੀ ਸੀ ਵੀ ਕੋਈ ਆਵੇਗਾ, ਕੋਈ ਆਏ ਗਏ ਕੋ ਗਾਹਕੀ, ਕੋਈ ਆਓ ਮਿਲੇ ਕੋ ਗਾਹਕੀ, ਲਹਿੰਗੇ ਮਹਿੰਗੇ ਮੋਲ। ਗੁਰਬਾਣੀ ਦਾ ਫਰਮਾਨ ਆ, ਇਹ ਕੋਈ ਸੌਦਾ ਸਸਤਾ ਨਹੀਂ ਆ। ਇਹ ਖੰਡਿਓ ਤਿੱਖੀ ਵਾਲਿਓ ਨਿੱਕੀ ਏਤ ਮਾਰ ਕੇ ਜਾਣਾ, ਇਹ ਸਸਤਾ ਨਹੀਂ, ਕਹਿ ਦੇਣਾ ਸੌਖਾ। ਕੋਈ ਆਏ ਮਿਲੇ ਕੋ ਗਾਹਕੀ, ਲਹਿੰਗੇ ਮਹਿੰਗੇ ਮੋਲ। ਉਹ ਮਹਿੰਗਾ ਮੁੱਲ ਕਿਹੜਾ ਆ? ਉਹ ਮਹਿੰਗਾ ਮੁੱਲ ਉਹ ਹੀ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਰਾਣੇ ਨੇ ਕਿਹਾ ਵਾ, ਆ ਸੀਸ ਤੇ ਸਿਰ ਧਰ ਕੇ ਤੇ ਫਿਰ ਜੂਝਣਾ ਆ। ਤੇ ਉਸ ਤੋਂ ਪਹਿਲਾਂ ਇਹ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਟ ਕਰਨਾ ਆ। ਤੇ ਅੱਜ ਵਧਾਈ ਦੇ ਪਾਤਰ ਨੇ, ਭਾਵੇਂ ਕੋਈ 40 ਲੱਖ ਦੀ ਗੱਡੀ ਲੈ ਲੇ, ਭਾਵੇਂ ਕੋਈ ਅਰਬਾਂ ਖਰਬਾਂ ਰੁਪਈਆ ਲੈ ਲੇ, ਭਾਵੇਂ ਕੋਈ ਵਿਦੇਸ਼ਾਂ ਦੀ ਸਿਟੀਜ਼ਨਸ਼ਿਪ ਲੈ ਲੇ, ਭਾਵੇਂ ਜਿੰਨੀਆਂ ਮਰਜ਼ੀ ਦੁਨਿਆਵੀ ਬਰਕਤਾਂ, ਦੁਨਿਆਵੀ ਖੁਸ਼ੀਆਂ ਮਿਲ ਜਾਣ, ਅਸੀਂ ਵਧਾਈਆਂ ਦਿੰਨੇ ਆ ਨਾ। ਪਰ ਅੱਜ ਜਿਹੜੀ ਖੰਡੇ ਬਾਟੇ ਦੀ ਪਹੁਲ ਵਾਲੀ ਵਧਾਈ ਆ ਨਾ, ਇਹਦੇ ਅੱਗੇ ਸਾਰੀ ਦੁਨਿਆਵੀ ਵਧਾਈਆਂ ਜਿਹੜੀਆਂ ਫੇਲ ਆ। ਅੱਜ ਕੌਮ ਦੀ ਆਸ ਤੇ ਜਿਹੜੇ ਸਿੱਖੀ ਦੇ ਬੂਟੇ ਨੂੰ, ਜਿਹੜੇ ਘਰ ਦੇ ਬੂਟੇ ਨੂੰ ਸਾਡੇ ਸ਼ਹੀਦਾਂ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ 20ਵੀਂ ਸਦੀ ਦੇ ਯੋਧੇ ਜਰਨੈਲ ਨੇ, ਧੜਕ ਸੂਰਮੇ, ਜਿਨ੍ਹਾਂ ਨੇ ਖੂਨ ਦਾ ਛਿੱਟਾ ਦੇ ਦੇ ਕੇ ਇਸ ਰੁੱਖ ਨੂੰ ਪਾਲਿਆ ਸੀ। ਸਾਡਿਆਂ ਨੇ, ਆਪਣਿਆਂ ਨੇ, ਸਾਡਿਆਂ ਆਪਣਿਆਂ ਨੇ ਇਸ ਬੂਟੇ ਨੂੰ ਕੱਟਣ ਵੱਢਣ ਦੀ ਜੁਰਤ ਕੀਤੀ। ਪਤਾ ਨਹੀਂ ਕਿੰਨੀ ਵਾਰੀ, ਕਦੀ 78 ਦੇ ਸਾਕੇ ਵਿੱਚ ਸਾਡਾ ਬੂਟਾ ਕੱਟਿਆ, 84 ਦੇ ਵਿੱਚ, 70 ਦੇ ਵਿੱਚ, ਤੇ ਕਦੀ 2020, ਕਦੀ 2022। ਆ ਕਿਸਾਨੀ ਮੋਰਚਾ ਵੀ ਉਹਦੇ ਵਿੱਚੋਂ ਨਿਕਲਿਆ, ਭਾਵੇਂ ਕੋਈ ਜੋ ਮਰਜ਼ੀ ਸਮਝੇ। ਪਰ ਇਸ ਬੂਟੇ ਨੂੰ ਹਰਿਆ ਭਰਿਆ ਤੇ ਦੁਬਾਰਾ ਫੇਰ ਉੱਪਰ ਨੂੰ ਹਰਿਆ ਕਰਨ ਦੇ ਲਈ ਭਾਈ ਦੀਪ ਸਿੰਘ ਸਿੱਧੂ ਨੇ ਆਪਣੀ ਸ਼ਹਾਦਤ ਦੇ ਕੇ, ਆਪਣੇ ਖੂਨ ਦਾ ਬਲੀਦਾਨ ਦੇ ਕੇ ਇਸ ਬੂਟੇ ਨੂੰ ਪਾਲਿਆ ਵਾ, ਤੇ ਜਿਹਦੀ ਵਾਗਡੋਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਕੋਲ ਆਈ ਆ। ਹੁਣ ਇਸ ਵਾਗਡੋਰ ਨੂੰ ਇਹ ਨਹੀਂ ਵੀ ਭਾਈ ਅੰਮ੍ਰਿਤਪਾਲ ਸਿੰਘ ਇਕੱਲੇ ਅਗਵਾਈ ਤੇ ਜ਼ਰੂਰ ਇੱਕ ਹੀ ਯੋਧਾ ਕਰਦਾ ਆ, ਪਰ ਕੌਮ ਨੂੰ ਸਾਥ ਦੇਣਾ ਪੈਣਾ, ਨੌਜਵਾਨਾਂ ਨੂੰ ਸਾਥ ਦੇਣਾ ਪੈਣਾ। ਭਾਈ ਕਹਿੰਦੇ ਵੀ ਮੈਂ ਕੋਈ ਆਗੂ ਨਹੀਂ, ਮੈਂ ਜਰਨੈਲ ਨਹੀਂ, ਮੈਂ ਕੋਈ ਮੁਖੀ ਨਹੀਂ। ਉਹ ਕਹਿੰਦੇ ਵੀ ਮੈਂ ਤੁਹਾਡਾ ਛੋਟਾ ਭਰਾ ਵਾਂ। ਜਿਹੜਾ ਆਗੂ ਸਾਨੂੰ ਭਰਾ ਤੇ ਮਾਵਾਂ ਦਾ ਪੁੱਤ ਤੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਤੇ ਕੌਮ ਦੀ ਅਗਵਾਈ ਕਰਨ ਤੁਰਿਆ ਆ, ਤੇ ਸਾਰੀ ਕੌਮ ਨੂੰ ਕੀ ਮੈਂ ਕਹਿੰਦਾ ਸਾਰੇ ਭਾਈਚਾਰਿਆਂ ਨੂੰ ਸਾਥ ਦੇਣਾ ਚਾਹੀਦਾ ਆ। ਕਿਉਂਕਿ ਗੱਲ ਇਕੱਲੇ ਸਿੱਖਾਂ ਦੀ ਨਹੀਂ, ਗੱਲ ਇੱਥੇ ਆ ਹੋਂਦ ਦੀ। ਹੋਂਦ ਦੇ ਵਿੱਚ ਭਾਵੇਂ ਇੱਥੋਂ ਤੱਕ ਵੀ ਕਹਿ ਦਿੱਤਾ ਆ, ਭਾਵੇਂ ਕੋਈ ਵੀ ਭਾਈਚਾਰਾ ਵਾ ਕਿਸੇ ਵੀ ਧਰਮ ਮਤ ਭੇਦ ਤੋਂ ਰੱਖਦਾ ਆ, ਵਾਰਸ ਪੰਜਾਬ ਦੀ ਜਥੇਬੰਦੀ ਤੇ ਭਾਈ ਅੰਮ੍ਰਿਤਪਾਲ ਸਿੰਘ ਰਾਣਾ ਦੇ ਹੋਈ ਆ ਕਿ ਸਾਰਿਆਂ ਦਾ ਪੂਰਾ ਸਾਥ ਦਿੱਤਾ ਜਾਵੇਗਾ, ਸਾਰਿਆਂ ਨੂੰ ਕਲਾਵੇ 'ਚ ਲੈ ਕੇ ਤੇ ਏਕਤਾ ਦਾ ਝੰਡਾ ਜਿਹੜਾ ਕਾਇਮ ਕੀਤਾ ਜਾਵੇਗਾ। ਤੇ ਭਰਾਓ, ਹੁਣ ਜਿਹੜਾ ਸਮਾਂ ਆ ਇਹ ਧੜਿਆਂ ਬਾਜ਼ੀਆਂ ਵਾਲੀਆਂ ਨਹੀਂ, ਇਹ ਸਮਾਂ ਵਖਰੇਵੇਂ ਪਾਉਣ ਵਾਲਾ ਨਹੀਂ, ਇਹ ਸਮੇਂ ਵੱਖਰੇ ਵੱਖਰੇ ਪੜਾਵਾਂ ਵਾਲਾ ਨਹੀਂ। ਇਹ ਜਿਹੜਾ ਸਮਾਂ ਆ ਇਹ ਸ਼੍ਰੀ ਨਿਸ਼ਾਨ ਸਾਹਿਬ ਦੀ ਇਕੱਤਰਤਾ ਨੂੰ ਲੈ ਕੇ ਉਸ ਕੇਸਰੀ ਨਿਸ਼ਾਨ ਸਾਹਿਬ ਦੀ ਥੱਲੇ, ਝੰਡੇ ਦੇ ਥੱਲੇ ਇਕੱਤਰ ਹੋ ਜਾਓ। ਜਿਹੜਾ ਜਿਹੜਾ ਉਸ ਨਿਸ਼ਾਨ ਸਾਹਿਬ ਦੇ ਝੰਡੇ ਦੀ ਛਾਂ ਦੇ ਹੇਠ ਆ ਗਿਆ, ਉਹਨੂੰ ਫਿਰ ਗੁਰੂ ਕਲਗੀਧਰ ਪਿਤਾ ਤੱਤੀ ਵਾਮ ਨਹੀਂ ਲੱਗਣ ਦੇਵੇਗਾ। ਇਹ ਤੁਹਾਨੂੰ ਵਿਸ਼ਵਾਸ ਕਰਨਾ ਪੈਣਾ। ਅਕਾਲ ਤਖਤ ਸਾਹਿਬ ਦੇ
ਹੁਕਮਰਾਨ ਨੂੰ ਰੱਖਦੇ ਹੋਏ ਨਿਸ਼ਾਨ ਸਾਹਿਬ ਦੀ ਅਗਵਾਈ ਤੋਂ ਬਿਨਾ ਤੁਹਾਡਾ ਕਿਤੇ ਵੀ ਫਤਿਹ ਨਹੀਂ, ਤੁਹਾਡੀ ਫਤਿਹ ਨਹੀਂ ਹੋਣੀ। ਫਤਿਹ ਨਿਸ਼ਾਨ ਸਾਹਿਬ ਦੀ ਅਗਵਾਈ ਹੇਠਾਂ ਹੀ ਹੋਣੀ ਆ। ਤੇ ਮੈਂ ਤੇ ਦੂਜੇ ਭਰਾਵਾਂ ਨੂੰ ਵੀ ਸੱਦਾ ਦਿੰਨਾ ਵੀ ਜਿਹੜੇ ਭਰਾ ਆਪ ਆਪਣੇ ਝੰਡੇ ਫੜ ਕੇ ਤੁਰੇ ਫਿਰਦੇ ਆ, ਕਦੀ ਕਿਤੇ ਧਰਨਾ ਲਾ ਲਿਓ, ਉਹ ਭਰਾਓ ਇਹ ਝੰਡੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਝੰਡਾ ਸਾਡਾ ਉਹ ਹੀ ਜਿਹੜੇ ਝੰਡੇ ਦੇ ਰਹਿਨਮਾਈ ਹੇਠ 40 ਸਾਲ ਰਾਜ ਕੀਤਾ। ਇੱਥੋਂ ਨਹੀਂ ਖੈਬਰ ਤੱਕ, ਅਫਗਾਨ ਤੱਕ, ਕਾਬਲ ਕੰਧਾਰ ਤੱਕ ਰਾਜ ਰਿਹਾ। ਮੁਗਲਿਆ ਸਲਤਨਤ ਨੂੰ ਭਾਜੜਾ ਪਾਈਆਂ, ਜ਼ਾਲਮਾਂ ਦੀਆਂ ਫਾਈਆਂ ਵੱਡੀਆਂ। ਚੋਟੀ ਦੇ ਜਰਨੈਲ ਸਰਦਾਰ ਹਲੀ ਸਿੰਘ ਨਲੂਏ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ ਵਰਗੇ, ਨਵਾਬ ਕਪੂਰ ਸਿੰਘ ਵਰਗੇ, ਉਹ ਜਦੋਂ ਇਹੋ ਜਿਹੇ ਨਿਧੜਕ ਯੋਧੇ ਸਾਡੇ ਹੱਥੋਂ ਚਲੇ ਗਏ, ਫਿਰ ਸਾਡਾ ਰਾਜ ਵੀ ਸਾਡੇ ਕੋਲੋਂ ਖੁੱਸਦਾ ਗਿਆ। ਬੜੇ ਲੰਮੇ ਸਮੇਂ ਬਾਅਦ ਇੱਕ ਆਸਾ ਦੀ ਕਿਰਨ ਜਾਗੀ ਆ। ਨਦੀ ਨਾਮ ਸੰਜੋਗੀ ਮੇਲੇ ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵਲਾਈ। ਮਹਾਰਾਜ ਦਾ ਵੀ ਫਰਮਾਨ ਆ। ਮਹਾਰਾਜ ਕਹਿੰਦੇ ਜਿਹੜੇ ਕੰਮ ਦਾ, ਜਿਹੜੇ ਮਕਸਦ ਦਾ ਕੋਈ ਹੱਲ ਨਾ ਲੱਭੇ, ਉਹਨੂੰ ਫਿਰ ਇਕੱਤਰ ਹੋ ਕੇ, ਇਕੱਠੇ ਹੋ ਕੇ, ਇੱਕ ਨਿਸ਼ਾਨ ਸਾਹਿਬ ਉੱਤੇ ਹੋ ਕੇ ਉਹਦਾ ਹੱਲ ਕੱਢਿਆ ਜਾਂਦਾ ਆ। ਸਤਿਗੁਰਾਂ ਅੱਗੇ ਸਤਿਗੁਰ ਜਾਗਤਾ ਹੈ ਦੇਹੋ, ਜਿਉਂਦਾ ਜਾਗਦਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਾ। 10 ਗੁਰੂਆਂ ਦੀ ਟੇ ਉਹ ਜੋਤ ਉਹਨੂੰ ਕਹਿੰਦੇ ਆ। ਕਹਿਣ ਦੇ ਨਾਲ ਨਹੀਂ ਹੋਣਾ, ਨਤਮਸਤਕ ਗੁਰੂ ਸਾਹਿਬ ਦੇ ਅੱਗੇ ਹੁੰਨੇ ਆ ਨਾ ਆਪਾਂ, ਪਰ ਗੁਰੂ ਤੋਂ ਵੱਡਾ ਕੋਈ ਨਹੀਂ ਜੀ। ਮਹਾਰਾਜ ਕਹਿੰਦੇ ਵੀ ਕੌਮ ਦੀ ਅਗਵਾਈ ਤੇ ਇੱਕ ਪਾਸੇ ਆ, ਅਗਵਾਈ ਕਰਨ ਦੇ ਨਾਲ ਨਾਲ ਆ ਜਿਹੜਾ ਸਮਾਂ ਹੈ ਨਾ, ਵਰਤਾਰਾ ਵਰਤ ਰਿਹਾ ਆ, ਇਸ ਵਰਤਾਰੇ ਦੇ ਵਿੱਚ ਤੁਹਾਨੂੰ ਨਾਮ ਬਾਣੀ ਬੰਦਗੀ ਦੇ ਨਾਲ, ਸਿਮਰਨ ਦੇ ਨਾਲ ਵੀ ਤੁਹਾਨੂੰ ਪੂਰਾ ਭਰਪੂਰ ਹੋਣਾ ਪੈਣਾ। ਫੇਰ ਜਾ ਕੇ ਤੁਸੀਂ ਆਪਣੇ ਮਕਸਦ 'ਚ ਕਾਮਯਾਬ ਹੋਣਾ। ਸਾਡਾ ਮਕਸਦ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ, ਸਾਡਾ ਮਕਸਦ ਕਿਸੇ ਤੇ ਅਤਿਆਚਾਰ ਨਹੀਂ ਕਰਨਾ, ਸਾਡਾ ਮਕਸਦ ਕਿਸੇ ਤੇ ਤੋਹਮਤਾਂ ਲਾਉਣੀਆਂ ਨਹੀਂ। ਸਿੱਖੀ ਦੇ ਅਨੁਕੂਲ, ਸਿੱਖੀ ਦੇ ਸਿਧਾਂਤਾਂ ਨੂੰ ਜਾਣੀਏ। ਸਿੱਖੀ ਦੇ ਸਿਧਾਂਤ ਕਹਿੰਦੇ ਆ ਵੀ ਸਾਰੇ ਏਕ ਪਿਤਾ ਏਕ ਸਿੱਕੇ ਹਮ ਬਾਰਕ, ਚੌ ਵਰਨਾ ਕੋ ਅਵਦੇਸ਼ ਸਾਂਝਾ, ਰਾਹ ਦੋਵੇਂ ਖਸਮ ਇੱਕ। ਕਿੱਥੇ ਕਿੱਥੇ ਮਹਾਰਾਜ ਨੇ ਗੁਰਬਾਣੀ ਦੇ ਫਰਮਾਨ ਕੀਤੇ ਆ। ਸਾਡੀ ਵਿਚਾਰਧਾਰਾ ਗਲਤ ਹੋ ਸਕਦੀ ਆ, ਪਰ ਗੁਰਬਾਣੀ ਦਾ ਕਦੇ ਵੀ ਨਿਚੋੜ ਗਲਤ ਨਾ ਕੱਢੀਏ। ਚੰਗੀ ਡੈਫੀਨੇਸ਼ਨ, ਉਹਦੀ ਚੰਗੀ ਜਿਹੜੀ ਵਿਆਖਿਆ ਦਸੀਏ। ਪ੍ਰਚਾਰਕਾਂ ਅੱਗੇ ਵੀ ਇਹੋ ਬੇਨਤੀ ਆ ਤੇ ਗੁਰਬਾਣੀ ਦਾ ਵਿਆਖਿਆ ਉਹ ਸੰਸਾਰ ਕਰਿਆ ਕਰੀਏ ਜਿਹੜੀ ਵਿਸ਼ਾ ਵਿਆਖਿਆ ਗੁਰੂ ਸਾਹਿਬ ਨੇ ਅਸਲ ਰੂਪ 'ਚ ਕੀਤੀ ਆ। ਗੁਰਬਾਣੀ ਦੀ ਵਿਆਖਿਆ ਆਪਣੇ ਫਾਇਦੇ ਲਈ ਜਾਂ ਕਿਸੇ ਮੰਤਰੀਆਂ ਨੂੰ ਖੁਸ਼ ਕਰਨ ਦੇ ਲਈ ਕਿਰਪਾ ਕਰਕੇ ਨਾ ਕਰਿਆ ਕਰੀਏ। ਇਹ ਖਾਸ ਤੌਰ ਤੇ ਬੇਨਤੀ ਆ। ਸਾਡਾ ਸਭ ਤੋਂ ਵੱਡਾ ਅਫਸਰ, ਸਾਡਾ ਸਭ ਤੋਂ ਵੱਡਾ ਮੰਤਰੀ, ਚਾਰਾਂ ਜਹਾਨਾਂ ਦਾ ਮਾਲਕ, ਜਿਨਨੇ ਸਾਨੂੰ ਜਹਾਜ਼ ਤੋਂ ਸਮੁੰਦਰਾਂ ਤੋਂ ਪਾਰ ਲੰਘਾਉਣਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਹਾਜ਼ਰ ਨਾਜ਼ਰ ਦਤਾਰ ਪਿਤਾ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾ ਹੋਰ ਜਿਹੜਾ ਮਰਜੀ ਦੇਹਧਾਰੀ ਗੁਰੂ ਆ, ਚਾਹੇ ਉਹ ਡੇਰੇ ਆ, ਕੁਛ ਵੀ ਆ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਜਿੱਥੇ ਮਰਜੀ ਤੁਸੀਂ ਭਟਕ ਲਓ, ਜਿੱਥੇ ਮਰਜੀ ਤੁਸੀਂ ਚੌਂਕੀਆਂ ਭਰ ਲਓ, ਜਿੱਥੇ ਮਰਜੀ ਧਾਗੇ ਤਵੀਤ ਕਰ ਲਓ, ਜਿੰਨੇ ਮਰਜੀ ਚੌਂਕੀਆਂ ਨੱਕ ਗੋਡੇ ਰਗੜ ਲਓ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਤੁਹਾਡੀ ਕਿਸੇ ਨੇ ਵੀ, ਕਿਸੇ ਗੁਰੂ ਨੇ ਸਾਰ ਨਹੀਂ ਜੇ ਲੈਣੀ। ਜੇ ਤੁਹਾਡੀ ਸਾਰ ਲੈਣੀ ਆ, ਸਾਖਸ਼ਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਲੈਣੀ ਆ। ਕਿਉਂਕਿ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਕਿਉਂਕਿ ਮਹਾਰਾਜ ਜਿਹੜਾ ਗੁਰੂ ਕਹਿ ਰਿਹਾ ਵੀ ਨਾ ਕੋਈ ਮੇਰਾ ਵੈਰੀ ਆ ਤੇ ਨਾ ਕੋਈ ਮੇਰਾ ਬੇਗਾਨਾ ਆ, ਤੇ ਸਾਰੇ ਮੇਰੇ ਆਪਣੇ ਹੀ ਆ। ਮੰਦਾ ਕਿਸ ਨੂੰ ਆਖੀਏ ਜਾਂ ਤਿਸ ਬਿਨ ਕੋਈ ਨਾ ਹੈ। ਛੇਤੀ ਦੇ ਨਾਲ ਤੋਮਤਾ ਲਾ ਦਿੰਦੇ। ਹਰ ਇੱਕ ਦੇ ਵਿੱਚ ਤੇ ਉਹਦਾ ਸਰੂਪ ਆ, ਹਰ ਇੱਕ ਦੇ ਵਿੱਚ ਉਹਦੀ ਜੋਤ ਆ। ਸਾਰਿਆਂ ਦਾ ਆਦਰ ਸਨਮਾਨ, ਨੌਜਵਾਨਾਂ ਦੇ ਵਿੱਚ ਪਿਆਰ ਹੋਣਾ ਬੜਾ ਜ਼ਰੂਰੀ ਆ। ਬੇਨਤੀ ਆ ਨੌਜਵਾਨ ਭਰਾਵਾਂ ਨੂੰ, ਖੰਡੇ ਬਾਟੇ ਦੀ ਪੌੜ ਜੇ ਤੁਸੀਂ ਜਿਨ੍ਹਾਂ ਨੇ ਛਕ ਲਈ ਉਹਨਾਂ ਦਾ ਤੇ ਬਹੁਤ ਧੰਨਵਾਦ, ਵੱਡਿਆ ਭਾਗਾਂ ਵਾਲਿਆਂ ਨੇ, ਕਿਉਂਕਿ ਇਹ ਖੰਡੇ ਬਾਟੇ ਦੀ ਬੌਲ ਕਰਮਾ ਭਾਗਾਂ ਦੇ ਨਾਲ ਮਿਲਦੀ ਆ। ਤੇ ਜਿਨ੍ਹਾਂ ਨੇ ਨਹੀਂ ਛਕੀ ਉਹ ਕਿਰਪਾ ਕਰਕੇ ਜੇ 5 ਬਾਣੀਆਂ ਨਿਤਨੇਮ ਨਹੀਂ ਤੇ ਘੱਟੋ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਅੰਮ੍ਰਿਤ ਵੇਲੇ ਜਾਂ ਜਦੋਂ ਸਮਾਂ ਕੱਢ ਕੇ 15-20 ਮਿੰਟ ਦਾ ਤੇ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੀਏ, ਹਾਜ਼ਰੀ ਭਰਿਆ ਕਰੀਏ।
ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਵਾਇਆ ਕਰੀਏ, ਫੇਰ ਹੀ ਕਿਤੇ ਸਾਡਾ ਕਿਤੇ ਜੀਵਨ ਦੇ ਵਿੱਚ ਆਉਣਾ ਕਿਤੇ ਸਫਲਾ ਹੋ ਜਾਏਗਾ। ਤੇ ਨਹੀਂ ਤਾਂ ਫਿਰ ਇਹ ਜੀਵਨ ਦੇ ਵਿੱਚੋਂ ਕੁਝ ਨਹੀਂ ਖੱਟ ਕੇ ਗਏ, ਜਿਵੇਂ ਆਇਆ ਤੇ ਤਿਵੇਂ ਗਿਆ। ਮਹਾਰਾਜ ਕਹਿੰਦੇ ਸੁਣਨੇ ਘਰ ਕਾ ਪਹੁਣਾ, ਜਿਉਂ ਆਇਆ ਤਿਉਂ ਜਾਇਆ। ਸਤਿਗੁਰ ਬਾਜੋ ਗੁਰ ਨਹੀਂ ਕੋਈ, ਨਿਗੁਰੇ ਕਾਹੈ ਨਾ ਬੁਰਾ, ਨਿਗੁਰੇ ਕਾਹੈ ਨਾ ਬੁਰਾ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਇਆ ਕਿਸੇ ਦੀ ਸ਼ਾਨ ਦੇ ਖਿਲਾਫ ਅਣਜਾਣ ਬੱਚਾ ਸਮਝ ਕਰ ਮਾਫ ਕਰਨਾ। ਅੰਤ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹੋ। ਨੌਜਵਾਨ ਏਕਤਾ ਦਾ ਪੂਰਾ ਹੋਕਾ ਦਿੰਦੇ ਹੋਏ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ। ਜੇ ਤੁਹਾਨੂੰ ਲੱਗਦਾ ਵੀ ਇਹ ਆਗੂ ਉਹ ਆ ਜਿਹਨੂੰ ਆਪਾਂ ਬੜੇ ਚਿਰ ਦਾ ਲੱਭ ਰਹੇ ਹਾਂ, ਤੇ ਭਰਾਓ ਮੋਢੇ ਨਾਲ ਮੋਢਾ ਚਲਾ ਕੇ ਭਾਈ ਸਾਹਿਬ ਦਾ ਸਾਥ ਦਿਓ, ਫੇਰ ਜਾ ਕੇ ਕਿਤੇ ਅਗਲੀਆਂ ਲੜਾਈਆਂ ਲੜੀ ਜਾਣੀਆਂ। ਬੇਅੰਤ ਭੁੱਲਾਂ ਖਿਮਾ ਦੀ ਮਾਫੀ ਬਖਸ਼ ਕਰਨੀ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਸਭ ਰੱਬ ਵਰਗੀਆਂ ਰੂਹਾਂ ਬਖਸ਼ ਜੋਗੇ ਦਰਸ਼ਨ ਦਿਦਾਰੇ ਕਰਦੇ ਫਿਰਦੇ ਆ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਹੁਣਾਂ ਨੇ ਬੜੇ ਜੋਸ਼ੀਲੇ ਬਚਨਾਂ ਦੇ ਵਿੱਚ ਪੰਥ ਦੀ ਸੰਘਰਸ਼ ਦੀ, ਭਾਈ ਸਾਹਿਬ ਦੇ ਜੀਵਨ ਦੀ, ਖਾਲਸਾ ਪੰਥ ਦੀ ਅੰਮ੍ਰਿਤ ਦੀ ਦਾਤ ਦੀ ਗੱਲ ਕੀਤੀ ਹੈ। ਸਤਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਇੰਨੇ ਜਕਾਰੇ ਸੰਗਤ ਨੇ ਛੱਡੇ ਆ। ਹੁਣ ਇੱਕ ਐਸਾ ਨਾਂ ਲੈਣਾ, ਉਹ ਆਪਣੇ ਆਪ ਹੀ ਸੰਗਤ ਨੇ ਜਕਾਰੇ ਛੱਡ ਦੇਣੇ ਆ। ਭਾਈ ਅੰਮ੍ਰਿਤਪਾਲ ਸਿੰਘ ਹੁਣੀ ਤਾਂ ਆਉਣ ਵਾਲੇ ਨੇ, ਪਰ 5-7 ਮਿੰਟ ਵਾਸਤੇ ਬੇਨਤੀ ਹੈ ਕਿ ਜਿਹੜਾ 26 ਜਨਵਰੀ ਨੂੰ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਨਿਸ਼ਾਨ ਸਾਹਿਬ ਚਲਾਇਆ, ਉਹ ਜੁਗਰਾਜ ਸਿੰਘ ਬੈਠਾ ਸਟੇਜ ਤੇ। ਉਸ ਕੇਸਰੀ ਨਿਸ਼ਾਨ ਸਾਹਿਬ ਚਲਾਉਣ ਵਾਲੇ ਉਸ ਬਘੇਲ ਸਿੰਘ ਦੇ ਵਾਰਸ ਨੇ 5 ਮਿੰਟ ਹਾਜ਼ਰੀ ਲਵਾਉਣੀ ਆ। ਜਕਾਰਾ ਛੱਡੋ ਇੱਕ ਭਾਈ ਜੁਗਰਾਜ ਸਿੰਘ ਦੀ ਕੇਸਰੀ ਨਿਸ਼ਾਨ ਸਾਹਿਬ ਚਲਾਉਣ ਵਾਲੇ। ਸਾਰੀ ਸੰਗਤ ਨੇ ਇਸੇ ਤਰ੍ਹਾਂ ਬੈਠੇ ਰਹਿਣਾ। ਇਹ ਬੇਨਤੀ ਜ਼ਰੂਰ ਮੰਨਣੀ ਆ। ਭਾਈ ਸਾਹਿਬ ਹੁਣੀ ਆਉਣ ਵਾਲੇ ਆ, ਜਥਾ ਆਉਣ ਵਾਲਾ ਚੜ੍ਹਦੀ ਕਲਾ ਦੇ ਨਾਲ। ਤੇ ਵਰਤਾਰਾ ਗੁਰੂ ਸਾਹਿਬ ਦਾ ਵਰਤਿਆ। ਕਿੱਡੇ ਮਰਜੀ ਢਾਡੀ ਲੱਗੇ ਹੁਣ ਚੰਗੇ ਹੁੰਦੇ ਨੇ, ਕਵੀਸ਼ਰ ਚੰਗੇ ਹੁੰਦੇ ਆ, ਚੰਗੀ ਗੱਲ ਹੈ। ਪਰ ਦੀਵਾਨਾਂ ਦੇ ਵਿੱਚ 2 ਘੰਟਿਆਂ ਬਾਅਦ ਸੰਗਤ ਉੱਠ ਕੇ ਚੱਲ ਜਾਂਦੀ ਹੈ। ਕਲਗੀਆਂ ਵਾਲੇ ਪਾਤਸ਼ਾਹ ਕੱਲੇ ਕੱਲੇ 'ਚ ਵਸ ਕੇ ਅੱਜ ਬਿਠਾ ਕੇ ਬੈਠੇ ਆ ਸਤਿਗੁਰੂ ਸੱਚੇ ਪਾਤਸ਼ਾਹ ਦਾ। ਇਹ ਵੀ ਇੱਕ ਵਰਤਾਰਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਬਹੁਤ ਵੱਡੇ ਕਰਮਾਂ ਵਾਲੇ ਹੋ, ਵਡਭਾਗੇ ਹੋ। ਅਸੀਂ ਵੀ ਆਪਣੇ ਆਪ ਨੂੰ ਸਮਝਦੇ ਹਾਂ ਕਿ ਸਾਨੂੰ ਏਡੀਆਂ ਰੱਬ ਵਰਗੀਆਂ ਰੂਹਾਂ ਸੰਗਤਾਂ ਦੇ ਦਰਸ਼ਨ ਕਰਨ ਨੂੰ ਮਿਲੇ ਨੇ। ਕਲਗੀਧਰ ਦਮਦੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਬੁਲਾਈ ਹੋਈ ਫਤਿਹ ਗੱਜ ਕੇ ਜਕਾਰੇ ਦੇ ਜਵਾਬ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਗੁਰੂ ਪਿਆਰਿਓ, ਮੇਰੇ ਤੋਂ ਪਹਿਲਾਂ ਵੀਰ ਨੇ ਤੁਹਾਨੂੰ ਬੜੇ ਢੰਗ ਤਰੀਕੇ ਦੇ ਨਾਲ ਸਮਝਾਇਆ ਹੈ। ਆਪ ਬਹੁਤ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ, ਜਿਨ੍ਹਾਂ ਨੇ ਗੁਰੂ ਪੌਲ ਦੀ ਅੰਮ੍ਰਿਤ ਦੀ ਦਾਤ ਲਈ ਹੈ ਗੁਰੂ ਸਾਹਿਬ ਤੋਂ। ਗੁਰੂ ਸਾਹਿਬ ਦੇ ਲੜ ਲੱਗੇ ਹੋ। ਚੰਗੀਆਂ ਕਰਮਾਂ ਤੋਂ ਬਿਨਾਂ, ਚੰਗੀਆਂ ਭਾਗਾਂ ਤੋਂ ਬਿਨਾਂ ਅੰਮ੍ਰਿਤ ਦੀ ਦਾਤ ਨਹੀਂ ਮਿਲਦੀ। ਆਪਾਂ ਜਾਇਦਾਦਾਂ ਦੇ ਮਾਲਕ ਆ। ਕਈਆਂ ਕੋਲ ਪੈਸਾ ਬਹੁਤ ਹੁੰਦਾ ਹੈ, ਕਈਆਂ ਕੋਲ ਘੱਟ ਹੁੰਦਾ ਹੈ। ਜਿਨ੍ਹਾਂ ਕੋਲ ਜ਼ਿਆਦਾ ਹੁੰਦਾ ਕੁਛ ਖਰੀਦ ਲੈਂਦੇ ਨੇ, ਘਰ ਬਣਾ ਲੈਂਦੇ ਨੇ, ਪਰ ਅੰਮ੍ਰਿਤ ਦੀ ਦਾਤ ਮੁੱਲ ਨਹੀਂ ਮਿਲਦੀ। ਚੰਗੀਆਂ ਕਰਮਾਂ ਤੋਂ ਬਿਨਾਂ, ਚੰਗੀਆਂ ਭਾਗਾਂ ਤੋਂ ਬਿਨਾਂ ਅੰਮ੍ਰਿਤ ਦੀ ਦਾਤ ਨਹੀਂ ਮਿਲਦੀ, ਬਾਣੇ ਦੀ ਦਾਤ ਨਹੀਂ ਮਿਲਦੀ। ਜਿਹੜੀਆਂ ਵਡਿਆਈਆਂ ਗੁਰੂ ਆਪ ਆਪਣੇ ਕੋਲੋਂ ਦਿੰਦਾ ਹੈ, ਕਦੀ ਬਾਜ਼ਾਰੋਂ ਮੁੱਲ ਨਹੀਂ ਮਿਲਦੀਆਂ। ਇਹ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਧਰਤੀ ਤੇ ਬੈਠੇ ਹੋ। ਇੱਕ ਗੱਲ ਹੋਰ, ਮੰਨ ਲਓ ਇੰਤੂ ਕਰਿੰਤੂ ਤਾਂ ਮੰਨ ਲਓ ਕਰੀ ਜਾਂਦੇ ਨੇ, ਪਰ ਆਪਾਂ ਕਿਸੇ ਦੇ ਵਿਰੁੱਧ ਨਹੀਂ ਬੋਲਣਾ, ਨਾ ਬੋਲਣ ਦੀ ਲੋੜ ਹੈ। ਕਿਉਂਕਿ ਸਾਨੂੰ ਪਹਿਲਾਂ ਹੀ ਉਲਝਾ ਕੇ ਰੱਖਿਆ ਹੋਇਆ ਹੈ ਕਿ ਸਾਡੇ ਤੇ ਕੋਈ ਨਾ ਕੋਈ ਟਿੱਪਣੀ ਕਰੇ, ਆਪਾਂ ਵੀ ਬੋਲ ਗਏ ਉਹਨਾਂ ਤੇ ਉਹ ਵੀ ਬੋਲੀ ਜਾਣ, ਕਿ ਸਮਾਂ ਬਰਬਾਦ ਹੁੰਦਾ ਜਾਵੇ। ਨਸ਼ੇ ਦੇ ਹੜ ਵਗਾਈ ਜਾਂਦੇ ਨੇ, ਕਹੀ ਜਾਂਦੇ ਨੇ ਕਿ 24 ਘੰਟਿਆਂ 'ਚ ਆਹ ਕੁਛ ਹੋ ਜਾਊਗਾ, ਬੇਅਦਬੀ ਦਾ ਇਨਸਾਫ ਮਿਲ ਜੂਗਾ ਜੀ। ਪਰ ਕਿੱਥੇ? ਆਪਾਂ ਨੂੰ ਖੁਦ ਇਨਸਾਫ ਖਾਲਸੇ ਨੇ ਆਪ ਲਿਆ ਹੈ, ਆਪ ਹੀ ਲਹੇਗਾ। ਕੌਣ ਸਾਨੂੰ ਰਾਜ ਦੇਣ ਵਾਲਾ, ਕੌਣ ਸਾਨੂੰ ਇਨਸਾਫ ਦੇਣ ਵਾਲਾ?
ਸਰਕਾਰਾਂ ਆ ਗਈਆਂ ਨੇ, ਕਈ ਆ ਗਈਆਂ, ਕਈ ਚਲ ਗਈਆਂ, ਕਈ ਆ ਵੀ ਜਾਣਗੀਆਂ, ਪਰ ਸਾਨੂੰ ਕਿਸੇ ਤੇ ਉਮੀਦ ਨਹੀਂ। ਉਮੀਦ ਹੈ ਤੇ ਕਲਗੀਆਂ ਵਾਲੇ ਤੇ ਉਮੀਦ ਆ ਜਿਨ੍ਹਾਂ ਨੇ ਖਾਲਸਾ ਪੰਥ ਸਾਜਿਆ, ਜਿਸ ਕਿੱਡੀਆਂ ਸੋਹਣੀਆਂ ਦਸਤਾਰਾਂ ਬੰਨੀਆਂ ਹੋਈਆਂ, ਕਿੰਨੇ ਨੌਜਵਾਨ ਬੈਠੇ ਹੋਏ ਨੇ ਜਿਨ੍ਹਾਂ ਨੇ ਅੱਜ ਅੰਮ੍ਰਿਤ ਛਕਿਆ। ਬਹੁਤ ਕਰਮਾਂ ਵਾਲੇ ਨੇ, ਬਹੁਤ ਵਡਭਾਗੇ ਨੇ ਜਿਨ੍ਹਾਂ ਨੂੰ ਅੱਜ ਅੰਮ੍ਰਿਤਪਾਲ ਦੀ ਦਾਤ ਬਖਸ਼ੀ ਹੈ। ਗੁਰੂ ਸਾਹਿਬ ਨੇ ਆਪਣੇ ਚਰਨਾਂ ਵਿੱਚ ਜਗ੍ਹਾ ਦਿੱਤੀ ਹੈ। ਭਾਈ ਡੱਲੇ ਨੇ ਕਿੰਨੀ ਸੇਵਾ ਕੀਤੀ ਗੁਰੂ ਸਾਹਿਬ ਦੀ, ਕਿੰਨੇ ਸ਼ਸਤਰ ਭੇਟ ਕੀਤੇ, ਕਈਆਂ ਦੇ ਲੰਗਰ ਲਾਏ, ਕਈ ਕੁਛ ਮੰਨ ਲਓ ਭੇਟਾ ਕੀਤਾ। ਤੇ ਡੱਲੇ ਨੇ ਆਖਿਆ ਕਿ ਮੈਨੂੰ ਚਰਨਾਂ ਵਿੱਚ ਗੁਰੂ ਸਾਹਿਬ ਥਾਂ ਦੇ ਦਿਓ ਪੀੜੀ ਜਿੰਨੀ। ਡੱਲੇ ਨੂੰ ਜਵਾਬ ਦਿੱਤਾ, ਨਹੀਂ ਡੱਲਿਆ, ਚਰਨਾਂ 'ਚ ਉਹਨਾਂ ਚਿਰ ਜਗ੍ਹਾ ਨਹੀਂ ਮਿਲਣੀ ਜਿੰਨਾ ਤੇ ਤੂੰ ਅੰਮ੍ਰਿਤ ਦੀ ਪੌਲ ਦੀ ਦਾਤ ਨਾ ਛਕੀ, ਗੁਰੂ ਵਾਲਾ ਨਾ ਬਣਿਆ। ਗੁਰੂ ਸਾਹਿਬ ਨੇ ਆਪ ਵੇਖੋ ਖੁਦ ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਦੀ ਪੌਲ ਲਈ ਹੈ। ਇਸੇ ਕਰਕੇ ਆਪਾਂ ਜਿਹੜਾ ਹੁਣ 1000 ਬੰਦੇ ਨੇ ਅੰਮ੍ਰਿਤ ਛਕਿਆ, ਇਹ ਕਿਸੇ ਨਸ਼ਿਆਂ ਵੱਲ ਤੇ ਨਾ ਜਾਊਗਾ, ਕਮ ਸੇ ਕਮ ਬਾਣੀ ਤੇ ਪੜੂਗਾ ਨਾ, ਆਪਣੀ ਗੁਰੂ ਦੇ ਨਾਲ ਤੇ ਜੁੜ ਗਿਆ ਨਾ 1000 ਬੰਦਾ। ਅੱਜ ਜੇ ਮੰਨ ਲਓ ਇਹੋ ਹੀ 1000 ਬੰਦਾ ਤੁਰਿਆ ਫਿਰਦਾ, ਇਹਨਾਂ 'ਚੋਂ 1000 ਬੰਦੇ 'ਚੋਂ ਕੋਈ 500-700 ਬੰਦਾ, ਕੋਈ 200 ਨਸ਼ਿਆਂ ਦੇ ਹਾੜ 'ਚ ਵਗ ਜਾਂਦਾ, ਕੋਈ ਬਾਹਰ ਚਲੇ ਜਾਂਦਾ, ਕਿਸੇ ਤੇ ਪਰਚੇ ਪੈ ਜਾਣੇ ਸੀ। ਹਾਂ, ਇਹ ਵੀ ਗੱਲ ਇੱਕ ਹੋਰ ਪਰਚਿਆਂ ਦੀ ਗੱਲ, ਕਈ ਮੈਨੂੰ ਕਹਿ ਦਿੰਦੇ ਵੀਰ ਜੀ ਤੁਹਾਡੇ ਤੇ ਪਰਚਾ ਹੋ ਗਿਆ। ਮੈਂ ਕਿਹਾ ਸਿੱਖਾਂ ਲਈ ਬਣਿਆ ਹੀ ਪਰਚੇ ਨੇ, ਜੇਲਾਂ ਹੀ ਬਣੇ ਨੇ, ਤੇ ਪਰਚੇ ਹੀ ਹੋਣੇ ਸਾਡੇ ਤੇ। ਜੇ ਮੰਨ ਲਓ ਕਿ ਅਸੀਂ ਆਪਣੇ ਹੱਕਾਂ ਲਈ ਲੜਦੇ ਹਾਂ ਤੇ ਪਰਚੇ ਹੀ ਹੋਣੇ ਨੇ, ਜੇਲਾਂ ਹੀ ਹੋਣੀਆਂ ਨੇ। ਕੀ ਹੋਣੇ ਨੇ? ਜਿਹੜੇ ਅੱਜ ਬੰਦੀ ਸਿੰਘ ਬੋਰਡ ਵੇਖੇ ਤੁਸੀਂ ਲੱਗੇ ਕਿ ਬੰਦੀ ਸਿੰਘ ਆਪਣੇ ਜੇਲਾਂ 'ਚ ਨੇ, ਇਹਨਾਂ ਦਾ ਕੋਈ ਸਿਆਸੀ ਕੋਈ ਨਿੱਜੀ ਮਾਮਲਾ ਤਾਂ ਹੈ ਨਹੀਂ ਸੀ ਘਰ ਦਾ ਵੱਟ ਬੰਨੇ ਦਾ ਕਿ ਮੰਨ ਲਓ ਲੜ ਪਏ, ਕੌਮ ਬਦਲੇ ਲੜੇ ਨਾ, ਤੇ ਕੌਮ ਬਦਲੇ ਲੜੇ ਤੇ ਕੌਮ ਬਦਲੇ ਤੇ ਜੇਲ੍ਹ ਮਿਲਣੀ, ਪਰਚਾ ਵੀ ਮਿਲੂਗਾ ਤੇ ਜੇਲ੍ਹ ਵੀ ਮਿਲੂਗੀ। ਇਸ ਕਰਕੇ ਕਿਸੇ ਨੇ ਡਰਨਾ ਨਹੀਂ, ਪਰਚਿਆਂ ਤੋਂ ਨਹੀਂ ਡਰਨਾ, ਕਿਸੇ ਜੇਲ੍ਹਾਂ ਤੋਂ ਨਹੀਂ ਡਰਨਾ। ਤੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਹੈ, ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹੋ, ਸਾਥ ਦਿਆ ਕਰੋ ਚੰਗੇ ਬੰਦੇ ਦਾ। ਹੁਣ ਆਪਾਂ ਨੂੰ ਇਹ ਅੰਮ੍ਰਿਤਪਾਲ ਵੀਰ ਮਿਲੇ ਨੇ, ਕਿ ਚੰਗਾ ਆਗੂ ਨਹੀਂ ਮਿਲਦਾ। ਮੰਨ ਲਓ ਸਾਰੇ ਛਿੱਛੋ ਪੰਜੇ 'ਚ ਪਏ ਹੀ ਕਿ ਦੀਪ ਬਾਈ ਚਲਾ ਗਿਆ, ਹੁਣ ਪਤਾ ਨਹੀਂ ਸਾਨੂੰ ਕਦੋਂ ਆਗੂ ਮਿਲੂਗਾ ਕਦੋਂ ਨਹੀਂ ਮਿਲੂਗਾ। ਚਲੋ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਰਾ ਕੁਛ ਹੀ ਇੱਕਦਮ ਚੇਂਜ ਹੋ ਗਿਆ। ਤੇ ਆ ਨੌਜਵਾਨਾਂ ਦਾ ਹੜ ਵੇਖੋ ਵਗ ਰਹੇ ਨੇ, ਇਸ ਕਰਕੇ ਕਿ ਚੰਗੇ ਬੰਦੇ ਦਾ ਸਾਥ ਆਪਾਂ ਨੂੰ ਦੇਣਾ ਚਾਹੀਦਾ ਹੈ ਤੇ ਬਾਣੀ ਨਾਲ ਜੁੜਨਾ। ਹਾਂ, ਇਹ ਵੀ ਨਹੀਂ ਕਿ ਗੱਲ ਇੱਕ ਅੰਮ੍ਰਿਤ ਛਕ ਲਿਆ ਆਪਾਂ ਕਿ ਬਸ ਇੱਕ ਗਿਣਤੀ ਪੂਰੀ ਕਰ ਲਈ ਆ, ਗਿਣਤੀ ਵੀ ਨਹੀਂ ਪੂਰੀ ਕਰਨੀ। ਜੋ ਪੰਜਾਂ ਪਿਆਰਿਆਂ ਵੱਲੋਂ ਹੁਕਮ ਹੈ, ਚੁਗਲੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਸੇ ਦਾ ਧੋਖਾ ਨਹੀਂ ਕਰਨਾ ਕਿਸੇ ਦੇ ਨਾਲ। ਜੋ ਪੰਜਾਂ ਬਾਣੀਆਂ ਦੇ ਨਿਤਨੇਮ ਨੇ ਉਹ ਪੜ੍ਹਨੇ ਨੇ, 2 ਟਾਈਮ ਨੂੰ 3 ਟਾਈਮ ਦੀ ਜਦੋਂ ਰਹਿ ਰਸ ਨੇ ਸ਼ਾਮ ਦੇ ਬਾਣੀਆਂ ਨੇ ਉਹ ਪੜ੍ਹਨੀਆਂ ਨੇ। ਤੇ ਗੁਰੂ ਸਾਹਿਬ ਆਪ ਹੀ ਸਾਰਾ ਕੁਛ ਆਪ ਹੀ ਵਰਤਾ ਰਹੇ ਨੇ ਬਾਜਾਂ ਵਾਲੇ। ਇਸ ਕਰਕੇ ਅਸੀਂ ਥੋੜੀ ਜਿਹੀ ਬੇਨਤੀ ਕਰਨੀ ਸੰਗਤ ਨੂੰ ਕਿ ਮੰਨ ਲਓ ਕਿਸੇ ਦੇ ਦੁਬਿਧਾ ਵਿੱਚ ਨਹੀਂ ਪੈਣਾ ਕਿ ਮੈਂ ਉਹ ਪਾਰਟੀ ਦਾ, ਮੈਂ ਇਸ ਪਾਰਟੀ ਦਾ। ਜਿੱਥੇ ਤੁਹਾਨੂੰ ਸਿੱਖ ਕੌਮ ਦਾ ਕਾਰਜ ਦਾ ਪਤਾ ਲੱਗਦਾ ਤੁਸੀਂ ਜ਼ਰੂਰ ਪਹੁੰਚੋ। ਸਿੱਖ ਕੌਮ ਦੇ ਕਾਰਜਾਂ ਵਾਸਤੇ ਆਪਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ ਹੈ। ਹੁਣ ਕਿਸਾਨੀ ਅੰਦੋਲਨ ਚੱਲਿਆ, ਵੇਖੋ ਕਿੰਨੀਆਂ ਆਪਣੀਆਂ 700 ਤੋਂ ਵੱਧ 800 ਤੋਂ ਮੰਨ ਲਓ ਨੌਜਵਾਨ ਆਪਣੇ ਜਿਹੜੇ ਕਿਸਾਨ ਸੀ ਮੰਨ ਲਓ ਮੌਤਾਂ ਹੋ ਗਈਆਂ, ਸ਼ਹੀਦੀਆਂ ਦਿੱਤੀਆਂ ਨਾ। ਤੇ ਜੇ ਮੰਨ ਲਓ ਪਹਿਲਾਂ ਹੀ ਚਮਕੌਰ ਸਾਹਿਬ ਦੀ ਜੰਗ ਲੈ ਲਓ, ਹੋਰ ਕਿੰਨੀਆਂ ਗੁਰੂ ਸਾਹਿਬ ਨੇ ਕਿੰਨੀਆਂ ਜੰਗਾਂ ਲੜੀਆਂ, ਉਹਨਾਂ ਵਿੱਚ ਇਹ ਤਾਂ ਹੈ ਨਹੀਂ ਕਿ ਆਪਣਾ ਕੁਝ ਹੋਇਆ ਨਾ ਹੋਵੇ, ਆਪਾਂ ਜੰਗ ਜਿੱਤ ਲਈ, ਪਰ ਗੁਰੂ ਸਾਹਿਬ ਨੇ ਸ਼ਹੀਦੀਆਂ ਦੇ ਕੇ ਫੇਰ ਹੀ ਆਪਾਂ ਨੂੰ ਕੁਝ ਮਿਲਿਆ ਹੈ। ਇਹ ਜਿਹੜੀ ਦਸਤਾਰ ਹੈ, ਜਿਹੜਾ ਮੰਨ ਲਓ ਬਾਣਾ ਹੈ, ਸ਼ਸਤਰ ਹੈ, ਵਿਦਿਆ, ਸਾਰਾ ਕੁਝ ਆਪਾਂ ਨੂੰ ਬਾਣੇ ਤੋਂ ਹੀ ਮਿਲੀ ਹੈ। ਹਾਂ, ਆਪਾਂ ਕਰੀ ਜਾਂਦੇ ਆ ਸਟੇਜਾਂ ਤੇ ਕਿ ਮਹਾਰਾਜਾ ਰਣਜੀਤ ਵਾਲਾ ਰਾਜ ਚਾਹੀਦਾ ਹੈ, ਮਹਾਰਾਜਾ ਰਣਜੀਤ ਵਾਲਾ ਰਾਜ ਚਾਹੀਦਾ ਹੈ, ਰਾਜ ਚਾਹੀਦਾ ਹੈ, ਪਰ ਆਪਣੇ ਕੋਲ ਰਾਜ ਵਾਲੇ ਗੁਣ ਨਹੀਂ ਹੈਗੇ। ਆਪਾਂ ਬਾਣੀ ਤੋਂ ਟੁੱਟ ਚੁੱਕੇ ਹਾਂ, ਆਪਾਂ ਸਿਧਾਂਤ ਆਪਣੇ ਤੋਂ ਟੁੱਟ ਚੁੱਕੇ ਹਾਂ, ਤੇ ਕਿੱਥੋਂ ਆਪਾਂ ਰਾਜ ਕਰ ਲਾਂਗੇ। ਹੁਣ ਮੰਨ ਲਓ ਅੰਗਰੇਜ਼ ਵੇਖ ਲਓ ਤੁਸੀਂ, ਬਾਹਰਲੇ ਮੁਲਕਾਂ ਦੇ ਵਿੱਚ ਆਪਣੇ ਗੁਰੂ ਦੇ ਨਾਲ ਜੁੜ ਰਹੇ ਨੇ, ਆਪਣੇ ਗੁਰੂ ਨੂੰ ਉਹਨਾਂ ਨੇ ਪੜ੍ਹਿਆ ਹੈ, ਤੇ ਉਹ ਆਪਣੇ ਗੁਰੂ ਨੂੰ ਆਪਣਾ ਜਾਣ ਕੇ
ਆਪ ਅੰਮ੍ਰਿਤਧਾਰੀ ਹੋ ਰਹੇ ਨੇ ਤੇ ਆਪਾਂ ਗੁਰੂ ਵਾਲੇ ਹੀ ਆਪਾਂ ਗੁਰੂ ਤੋਂ ਬੇਮੁਖ ਹੋ ਗਏ ਹਾਂ। ਇਸ ਕਰਕੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਸਾਹਿਬ ਚੜ੍ਹਦੀ ਕਲਾ ਵਿੱਚ ਰੱਖਣ। ਜਿਨ੍ਹਾਂ ਨੇ ਅਜੇ ਨਹੀਂ ਗੁਰੂ ਸਾਹਿਬ ਦੀ ਪਾਲ ਲਈ ਖੰਡੇ ਬਾਟੇ ਦੀ ਉਹ ਲਹਿਣ ਅਲ ਗੁਰੂ ਵਾਲੇ ਬਣ। ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਹਾਂ ਇੱਕ ਗੱਲ ਕਹਿ ਦਿੰਦੇ ਕਿ ਗੁਰਦੁਆਰਾ ਸਾਹਿਬ ਬਾਬੇ ਤੇ ਦੋਸ਼ ਲਾ ਦਿੰਦੇ ਕਿ ਸਾਡੇ ਪਿੰਡ ਦਾ ਬਾਬਾ ਪੜ੍ਹਾਉਂਦਾ ਹੀ ਕੁਛ ਨਹੀਂ, ਕਿ ਬੱਚਿਆਂ ਨੂੰ ਬਾਬਿਆਂ ਤੇ ਗੱਲ ਥੋਪ ਦਿੰਦੇ। ਸਭ ਤੋਂ ਵੱਡੀ ਗੱਲ ਹੁੰਦੀ ਹੈ ਮਾਂ ਪਿਓ ਦੀ ਬੱਚੇ ਨੂੰ ਸਾਂਭਣਾ। ਜੋ ਬੱਚੇ ਨੂੰ ਸਿਖਾਤਾ, ਜੇ ਹੁਣ ਬੱਚਾ ਮਿੱਟੀ ਖਾਂਦਾ ਤਾਂ ਆਪਾਂ ਟੋਕ ਦਿੰਦੇ ਨਾ ਉਹਨੂੰ ਕਿ ਤੂੰ ਮਿੱਟੀ ਨਹੀਂ ਖਾਣੀ। ਉਹਨੂੰ ਇੱਕ ਵਾਰ ਟੋਕਦੇ, 2 ਵਾਰ ਟੋਕਦੇ, ਤੀਜੀ ਵਾਰ ਉਹਨੂੰ ਐਡੋਮੈਟਿਕ ਹੀ ਪਤਾ ਲੱਗ ਜਾਂਦੇ ਕਿ ਮੇਰਾ ਮਾਂ ਪਿਓ ਇਸ ਚਾਹੇ ਤੋਂ ਮੈਨੂੰ ਟੋਕਦਾ ਹੈ, ਮੈਂ ਮਿੱਟੀ ਨਹੀਂ ਖਾਣੀ, ਚਾਹੇ ਮੈਨੂੰ ਗੰਦੀ ਜਗ੍ਹਾ ਤੇ ਨਹੀਂ ਹੱਥ ਮਾਰਨੇ। ਇਸੇ ਕਰਕੇ ਆਪਣੇ ਹੀ ਬੱਚਿਆਂ ਨੂੰ ਤੁਸੀਂ ਖੁਦ ਆਪਣੇ ਟ੍ਰੇਨਡ ਕਰੋ, ਬਾਣੀ ਨਾਲ ਜੋੜੋ, ਗੁਰੂ ਘਰ ਲੈ ਕੇ ਜਾਇਆ ਕਰੋ ਤੇ ਆਉਣ ਵਾਲੀ ਨੌਜਵਾਨੀ ਆਪਣੀ ਆਟੋਮੈਟਿਕ ਹੀ ਗੁਰੂ ਘਰ ਨਾਲ ਜੁੜੂਗੀ, ਕੌਮ ਨਾਲ ਜੁੜੂਗੀ। ਇਸ ਕਰਕੇ ਸਾਰਿਆਂ ਵੀਰਾਂ ਨੂੰ, ਨੌਜਵਾਨਾਂ ਨੂੰ, ਮਾਈਆਂ ਭਾਈਆਂ ਨੂੰ ਬੇਨਤੀ ਹੈ, ਮੇਰੇ ਭੈਣ ਭਰਾਵਾਂ ਨੂੰ, ਕਿ ਆਪਾਂ ਗੁਰੂ ਦੇ ਨਾਲ ਜੁੜ ਗਏ। ਗੁਰੂ ਹੀ ਆਪਣਾ ਗੁਰੂ ਹੈ। ਇਸ ਤੋਂ ਵੱਧ ਮੰਨ ਲਓ ਹੁਣ ਬਾਈ ਸਾਹਿਬ ਨੇ ਕਿਹਾ ਹੈ ਕਿ ਧਾਗਿਆਂ ਤਵੀਤਾਂ ਵਿੱਚ ਜ਼ਿਆਦੀ ਆਪਣੀ ਕੌਮ ਥੋੜੀ ਜਿਹੀ ਉਜਲ ਗਈ। ਕਿਉਂਕਿ ਆਪਣਾ ਜਿਵੇਂ ਹੁਣ ਆਪਾਂ ਫਟਕ ਦੀ ਨਹੀਂ ਲਾ ਦਿੰਦੇ ਨਾ ਫੋਨ ਕਿ WhatsApp ਤੇ ਨੈਟ ਚੱਲ ਲੱਗਿਆ, ਕੋਈ ਵੀਡੀਓ ਆ ਗਈ, ਇਸੇ ਤਰ੍ਹਾਂ ਹੀ ਆਪਾਂ ਕਹਿ ਦਿੰਦੇ ਕਿ ਆਪਾਂ ਨੂੰ ਪਤਾ ਨਹੀਂ ਧਾਗੇ ਤਵੀਤ ਵਾਲਾ ਵੀ ਮਿੰਟੋ ਮਿੰਟ ਮਾਲੋ ਮਾਲ ਕਰ ਦੂ ਕਿ ਪਤਾ ਨਹੀਂ ਕੀ ਇਹਨੇ ਕਰ ਦੇਣਾ, ਮੈਨੂੰ ਬਾਹਰ ਘੱਲ ਦੇ। ਕੋਈ ਇਹੋ ਜਿਹੇ ਬਾਬੇ ਕਹਿ ਦਿੰਦੇ ਫੂਕ ਮਾਰਿਆ ਮੈਨੂੰ ਬਾਬਾ ਜੀ ਆਈਲੈਟਸ ਆ ਜੇ। ਗੁਰੂ ਸਾਹਿਬ ਤੋਂ ਤੁਸੀਂ, ਜਿਹੜਾ ਸਾਡਾ ਗੁਰੂ ਉਹਨੂੰ ਤੁਸੀਂ ਭੁੱਲ ਗਏ ਜੇ, ਧਾਗਿਆਂ ਤਵੀਤਾਂ ਵਾਲੇ ਚਲੇ ਗਏ ਜੇ। ਇਸ ਕਰਕੇ ਭਾਈ ਸਾਹਿਬ ਗੁਰੂ ਪਿਆਰ ਵਾਲਿਓ, ਗੁਰੂ ਨਾਲ ਜੁੜੋ, ਗੁਰੂ ਦੇ ਸਿਧਾਂਤ ਨੂੰ ਜਾਣੋ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਕਿਸੇ ਵੱਲੋਂ ਭੁੱਲ ਚੁੱਕ ਵੱਧ ਘੱਟ ਬੋਲਿਆ ਗਿਆ ਹੋਵੇ ਮਾਫ ਕਰ ਦੇਣਾ। ਬਾਕੀ ਵੀਰ ਅੰਮ੍ਰਿਤ ਦੀ ਵੇਟ ਕਰ ਰਹੇ ਨੇ। ਪੂਰੀ ਸੰਗਤ ਵੇਖੋ, ਪੂਰੀ ਦਿਨ ਨਸ ਗਿਆ ਹੈ। ਪੂਰੇ ਢੰਗ ਤਰੀਕੇ ਦੇ ਨਾਲ ਗੁਰੂ ਬਾਣੀ ਦਾ ਜਾਪ ਹੋਇਆ, ਵਾਹਿਗੁਰੂ ਮੰਤਰ ਦਾ ਮੂਲ ਮੰਤਰ ਦਾ ਜਾਪ ਕੀਤਾ ਵੀਰ ਵੱਲੋਂ ਕਰਵਾਇਆ ਗਿਆ ਹੈ। ਇਸ ਕਰਕੇ 10 ਮਿੰਟ 5 ਮਿੰਟ ਪੂਰੇ ਮਨ ਧਨ ਦੇ ਨਾਲ ਆਪਣੇ ਗੁਰੂ ਘਰ ਜਾਇਆ ਕਰੋ, ਗੁਰੂ ਦੇ ਲਈ ਟਾਈਮ ਕੱਢਿਆ ਕਰੋ। ਬਾਕੀ ਗੁਰੂ ਸਾਹਿਬ ਦੀ ਕਿਰਪਾ ਹੈ, ਸਿੱਖ ਕੌਮ ਕਦੀ ਨਾ ਮਰੀ ਹੈ ਨਾ ਮਰਨੀ ਹੈ। ਕਈ ਮਾਰਨ ਵਾਲੇ ਆ ਗਏ, ਕਈ ਹੀ ਚਲ ਗਏ, ਕਈਆਂ ਨੇ ਆਉਣਾ ਵੀ ਆ। ਇਹ ਵੀ ਨਹੀਂ ਕਿ ਆਉਣਾ ਨਹੀਂ, ਖਰੇ ਖਤਮ ਹੋ ਗਏ, ਕਈ ਆਉਣਾ ਨਹੀਂ ਆਉਣਗੇ ਜ਼ਰੂਰ, ਪਰ ਤੁਸੀਂ ਆਪਾਂ ਆਪਣੇ ਸਿਧਾਂਤ ਤੇ ਪੈਰਾ ਦੇਣਾ ਹੈ। ਗੁਰੂ ਵਾਲੇ ਬਣੀਏ। ਹਾਂ, ਕਿਸੇ ਵੇਲੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾ ਪਤਾ ਨਹੀਂ ਕਿ ਮੰਨ ਲਓ ਅਨੰਦਪੁਰ ਸਾਹਿਬ ਨੂੰ ਜਾਂਦਿਆਂ, ਚਾਹੇ ਮੰਨ ਲਓ ਹਜ਼ੂਰ ਸਾਹਿਬ ਜਾਂਦਿਆਂ ਨੂੰ ਕੋਈ ਨੌਜਵਾਨਾਂ ਤੇ ਅਟੈਕ ਕਰ ਦਿੰਦਾ ਕਿ ਯਾਰ ਉਹਦੀ ਦਸਤਾਰ ਲਾਤੀ, ਫਲਾਨ ਕਰਤਾ, ਢੀਂਗ ਕਰਤਾ, ਉਹਦੇ ਕੇਸ ਪੱਟ ਤੇ। ਜਦੋਂ ਆਪਣੇ ਕੋਲ ਸ਼ਸਤਰ ਹੋਊਗਾ ਕੋਈ ਕਿਸੇ ਨੂੰ ਕੁਛ ਨਹੀਂ ਕਹੂਗਾ। ਆਪਣੇ ਕੋਲ ਸ਼ਸਤਰ ਹੋਣਾ ਜ਼ਰੂਰੀ, ਬਹੁਤ ਜ਼ਰੂਰੀ ਆ, ਕਿਉਂਕਿ ਇਹੀ ਆਪਣਾ ਰਖਵਾਲੀ ਹੈ। ਸ਼ਸਤਰ ਕੇ ਅਧੀਨ ਹੈ ਸਭ ਰਾ, ਸਾਰਾ ਕੁਝ ਸ਼ਸਤਰ ਦੇ ਕੋਲ ਹੀ ਹੈ। ਇਸ ਕਰਕੇ ਕਿਤੇ ਵੀ ਜਾਣਾ ਹੈ, ਰਾਤ ਬਰਾਤੇ ਜਾਣਾ ਹੈ, ਆਪਣਾ ਸ਼ਸਤਰ ਜ਼ਰੂਰ ਰੱਖਿਆ ਕਰੋ। ਜਿਹੜੇ ਮੰਨ ਲਓ ਨੌਜਵਾਨੀ ਹੈ, ਇਹਨਾਂ ਨੇ ਹੁਣ ਵੇਖੋ ਦਸਤਾਰਾਂ ਬੰਨ ਲਈਆਂ ਨੇ, ਕੇਸ ਰੱਖ ਲਏ ਨੇ, ਸਹਿਜੇ ਸਹਿਜੇ ਇਸ ਵੱਲ ਨੂੰ ਆ ਰਹੇ ਨੇ। ਬਾਕੀ ਗੁਰੂ ਪਿਆਰ ਵਾਲਿਓ, ਗੁਰੂ ਘਰ ਜ਼ਰੂਰ ਜਾਇਆ ਕਰੋ, ਗੁਰੂ ਦੇ ਨਾਲ ਜੁੜੋ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਜੁਗਰਾਜ ਸਿੰਘ ਜੀ ਵਾਂ, ਜਿਨ੍ਹਾਂ 26 ਜਨਵਰੀ ਨੂੰ ਲਾਲ ਕਿਲ੍ਹੇ ਦੇ ਉੱਪਰ ਕੇਸਰੀ ਝੰਡਾ ਚੜਾਇਆ ਸੀ। ਬਹੁਤ ਸੋਹਣੇ ਵਿਚਾਰ ਵੀਰ ਨੇ ਪੇਸ਼ ਕੀਤੇ ਨੇ ਸੰਗਤ ਨੂੰ। ਸੰਗਤ ਦਾ ਬਹੁਤ ਵੱਡਾ ਧੰਨਵਾਦ ਹੈ, ਜਿਹੜੇ ਕੱਲ ਰਾਤ ਦੇ ਦੀਵਾਨ ਤੋਂ ਬਾਅਦ ਤੋਂ ਲਗਾਤਾਰ ਇਸੇ ਤਰ੍ਹਾਂ ਦੀਵਾਨ ਹਾਲ ਦੇ ਵਿੱਚ ਸੱਜ ਕੇ ਬੈਠੇ ਨੇ। ਬਸ ਸੰਗਤ ਜੀ, ਥੋੜਾ ਸਮਾਂ ਬਾਕੀ ਹੈ। ਸਿੰਘ ਸਾਹਿਬ, ਭਾਈ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਜੀ ਪੂਰੀ ਜਥੇਬੰਦੀ ਦੇ ਸਮੇਤ ਔਰ ਜਿੰਨੇ ਵੀ ਪ੍ਰਾਣੀਆਂ ਨੇ ਅੱਜ ਅੰਮ੍ਰਿਤ ਛਕਿਆ ਹੈ, ਉਹਨਾਂ ਦੇ ਸਮੇਤ ਬਸ ਥੋੜੇ ਹੀ ਸਮੇਂ ਤੱਕ ਇਸ ਦੀਵਾਨ ਹਾਲ ਦੇ ਵਿੱਚ ਪਹੁੰਚਣ ਵਾਲੇ ਹਨ। ਸੋ ਅਸੀਂ
ਸਰਬੱਤ ਸਾਧ ਸੰਗਤ ਵੱਲੋਂ, ਸਮੁੱਚੇ ਖਾਲਸਾ ਪੰਥ ਵੱਲੋਂ ਭਾਈ ਸਾਹਿਬ ਨੂੰ ਔਰ ਜਿੰਨੇ ਵੀ ਪ੍ਰਾਣੀਆਂ ਨੇ ਅੱਜ ਗੁਰੂ ਕੇ ਜਹਾਜ਼ ਤੇ ਚੜ੍ਹ ਕੇ ਅੰਮ੍ਰਿਤਪਾਨ ਕੀਤਾ ਹੈ, ਸਾਰਿਆਂ ਨੂੰ ਕਰੋੜ ਕਰੋੜ ਮੁਬਾਰਕਾਂ ਦਿੰਦੇ ਹਾਂ ਔਰ ਸੰਗਤ ਦਾ ਵੱਡਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਰਾਤਰੀ ਦੇ ਦੀਵਾਨ ਤੋਂ ਬਾਅਦ ਦੇ ਵਿੱਚ ਸੰਗਤ ਬਹੁਤ ਸ਼ਾਂਤੀ ਦੇ ਨਾਲ ਦੀਵਾਨ ਹਾਲ ਦੇ ਵਿੱਚ ਸੱਜ ਕੇ ਬੈਠੀ ਹੈ। ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ। ਸਟੇਜ ਤੋਂ ਸੱਜੇ ਹੱਥ ਮੇਰੇ ਵੀਰ ਬੈਠੇ ਨੇ ਅੰਮ੍ਰਿਤਸਰ ਸਾਹਿਬ ਤੋਂ ਰਈਆ ਪਹੁੰਚੇ ਮੋਟਰਸਾਈਕਲਾਂ ਦੇ ਉੱਪਰ, ਤੇ ਉਸ ਵੇਲੇ ਬਰਸਾਤ ਜਿਹੜੀ ਸ਼ੁਰੂ ਹੋ ਚੁੱਕੀ ਸੀ। ਜਦੋਂ ਕਾਫਲਾ ਤਕਰੀਬਨ 12 ਸਵਾ 12 ਵਜੇ ਤੋਂ ਬਾਅਦ ਜਦੋਂ ਰਈਆ ਮੰਡੀ ਤੋਂ ਕਾਫਲਾ ਜਿਹੜਾ ਸਿੱਖ ਸੰਗਤਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਇਆ, ਉਸ ਵੇਲੇ ਇਹ ਵੀਰ ਜਿਹੜੇ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਵਰਦੇ ਮੀਂਹ ਦੇ ਵਿੱਚ ਗੱਡੀਆਂ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ। ਸੋ ਇਹਨਾਂ ਵੀਰਾਂ ਦਾ ਵੀ ਬਹੁਤ ਧੰਨਵਾਦ। ਸੋ ਇਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਖਾਲਸੇ ਦੀ ਜਨਮ ਭੂਮੀ ਸ੍ਰੀ ਕੇਸਗੜ੍ਹ ਸਾਹਿਬ ਵਰਦੇ ਮੀਂਹ ਦੇ ਵਿੱਚ ਪਹੁੰਚੇ। ਸਵੇਰ ਤੋਂ ਬੁਲਾਰੇ ਤੁਹਾਡੇ ਰੂਬਰੂ ਹੋ ਰਹੇ ਨੇ, ਸੰਗਤਾਂ ਦੇ ਸਨਮੁਖ ਹੋ ਰਹੇ ਨੇ, ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਗੱਲ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਸਾਨੂੰ ਗੁਰੂ ਵਾਲੇ ਬਣਨਾ ਪੈਣਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲੇ ਬਣ ਕੇ ਕੌਮ ਦੀ ਸੇਵਾ ਕਰਨੀ ਪੈਣੀ ਹੈ। ਬਹੁਤ ਲੰਮੇ ਸਮੇਂ ਤੋਂ ਇਹ ਨਿਗਾਰ ਜਿਹੜਾ ਕੌਮ ਦੇ ਵਿੱਚ ਆਇਆ, ਕਿਤੇ ਨਾ ਕਿਤੇ ਅਸੀਂ ਵੀ ਵਿੱਚ ਦੋਸ਼ੀ ਬਣ ਜਾਂਦੇ ਹਾਂ ਜਦੋਂ ਆਪਾਂ ਇਹ ਗੱਲ ਕਹਿ ਦਿੰਦੇ ਹਾਂ ਕਿ ਚਲੋ ਛੱਡੋ, ਸਾਨੂੰ ਕੀ, ਸਾਡਾ ਪ੍ਰਸ਼ਾਦਾ ਪਾਣੀ ਚੱਲ ਰਿਹਾ। ਪਰ ਕੁਰਬਾਨ ਜਾਈਏ ਉਹਨਾਂ ਰੂਹਾਂ ਦੇ ਜਿਹੜੀਆਂ ਸੁੱਖ ਆਰਾਮ ਦੀ ਜ਼ਿੰਦਗੀ ਛੱਡ ਕੇ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾ ਰਹੀਆਂ ਨੇ। ਖਾਲਸਾ ਜੀ ਜਦੋਂ ਕੌਮੀ ਕਾਰਜਾਂ ਦੇ ਵਿੱਚ ਹਿੱਸਾ ਲੈਂਦੇ ਆ ਤਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਜਾਣਦੇ ਹੋ, ਤੁਸੀਂ ਸਾਰੇ ਸੰਘਰਸ਼ੀ ਹੋ, ਤੁਸੀਂ ਸਾਰਿਆਂ ਨੇ ਕਿਤੇ ਨਾ ਕਿਤੇ ਕੋਈ ਨਾ ਕੋਈ ਸੰਘਰਸ਼ ਲੜਿਆ ਹੈ। ਚਾਹੇ ਉਹ ਪਰਿਵਾਰ ਨੂੰ ਚਲਾਉਣ ਦਾ ਸੰਘਰਸ਼ ਹੋਵੇ, ਚਾਹੇ ਉਹ ਕੌਮ ਦਾ ਸੰਘਰਸ਼ ਹੋਵੇ, ਹਰ ਪ੍ਰਾਣੀ ਦੇ ਹਿੱਸੇ ਕੋਈ ਨਾ ਕੋਈ ਸੰਘਰਸ਼ ਜ਼ਰੂਰ ਹਿੱਸੇ ਦੇ ਵਿੱਚ ਆਇਆ ਹੈ। ਅੱਜ ਪਦਾਰਥਵਾਦ ਦਾ ਯੁੱਗ ਹੈ, ਅਸੀਂ ਪਰਿਵਾਰਵਾਦ ਦੇ ਵਿੱਚ ਜਕੜ ਕੇ ਬੈਠ ਗਏ ਹਾਂ। ਗੁਰੂ ਸਾਹਿਬ ਰਹਿਮਤਾਂ ਕਰਨ, ਗੁਰੂ ਸਾਹਿਬ ਕਿਰਪਾ ਕਰਨ। ਪਤਾ ਨਹੀਂ ਕਿਸ ਛਿਣ ਗੁਰੂ ਸਾਹਿਬ ਨੇ ਕਿਹੜੇ ਸਿੰਘ ਦੇ ਉੱਪਰ, ਕਿਹੜੇ ਸਿੱਖ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖ ਦੇਣਾ, ਆਪਣੀ ਨਜ਼ਰ ਸਵੱਲੀ ਗੁਰੂ ਸਾਹਿਬ ਨੇ ਰੱਖ ਦੇਣੀ ਹੈ ਤੇ ਉਹ ਤੋਂ ਕੌਮ ਦੀ ਸੇਵਾ ਲੈ ਲੈਣੀ ਹੈ। ਸੋ ਸਭ ਤੋਂ ਪਹਿਲੋਂ ਆਪਾਂ ਨੂੰ ਅੰਮ੍ਰਿਤਧਾਰੀ ਹੋਣ ਦੀ ਲੋੜ ਹੈ। ਖੰਡੇ ਬਾਟੇ ਦੀ ਪਹੁਲ ਲੈ ਕੇ ਸ਼ਸਤਰਧਾਰੀ ਹੋਣਾ ਬਹੁਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਗੁਰ ਇਤਿਹਾਸ ਸੁਣਾਇਆ ਕਰੋ, ਸਿੱਖੀ ਵਿਰਸੇ ਨਾਲ ਜੋੜਨ ਦਾ ਯਤਨ ਕਰਿਆ ਕਰੋ। ਆਪਣੇ ਬੱਚਿਆਂ ਨੂੰ ਗੁਰਮਤ ਦੀਆਂ ਬੂੰਦਾਂ ਪਿਲਾਇਆ ਕਰੀਏ ਤਾਂ ਜੋ ਮਨਮਤ ਦੇ ਪੋਲੀਓ ਹੋਣ ਤੋਂ ਉਹਨਾਂ ਦਾ ਬਚਾਅ ਹੋ ਸਕੇ। ਅੱਜ ਦੀ ਜਿਹੜੀ ਨੌਜਵਾਨੀ ਹੈ, ਜੇ ਆਪਾਂ ਇਹ ਵੀ ਕਹਿ ਦਈਏ ਕਿ ਪੂਰੀ ਤਰ੍ਹਾਂ ਨਸ਼ਿਆਂ ਦੇ ਵਿੱਚ ਗਲਤਾਨ ਹੈ, ਕਈ ਸਟੇਜਾਂ ਤੋਂ ਪ੍ਰਚਾਰਕ ਬੋਲਦੇ ਵੀ ਨੇ, ਅਸੀਂ ਵੀ ਬੋਲ ਦਿੰਦੇ ਹਾਂ, ਇਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੱਲ ਠੀਕ ਨਹੀਂ। ਬਹੁਤ ਨੌਜਵਾਨ ਜਿੰਨੇ ਵੀ ਇੱਥੇ ਪਹੁੰਚੇ ਨੇ, ਦੇਖੋ ਕੱਲ ਦੀ ਬਰਸਾਤ ਹੋ ਰਹੀ ਹੈ,
ਕਿੱਡੇ ਹੌਸਲੇ ਬੁਲੰਦ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਲੈਣ ਦੇ ਵਾਸਤੇ, ਖੰਡੇ ਬਾਟੇ ਦੀ ਪਹੁਲ ਲੈਣ ਦੇ ਵਾਸਤੇ ਇੱਕ ਦੂਜੇ ਤੋਂ ਮੂਹਰੇ ਹੋ ਕੇ ਮੈਦਾਨ ਦੇ ਵਿੱਚ ਨਿੱਤਰ ਰਹੇ ਨੇ, ਪੂਰਾ ਸੰਘਰਸ਼ ਦੇ ਵਿੱਚ ਕੁੱਦ ਰਹੇ ਨੇ। ਜਿਹੜੇ ਵੀਰ ਕੁਝ ਨਿੱਜੀ ਕਾਰਨਾਂ ਦੇ ਕਰਕੇ ਮਾੜੀ ਸੰਗਤ ਦੇ ਵਿੱਚ ਪੈ ਚੁੱਕੇ ਨੇ, ਉਹਨਾਂ ਨੂੰ ਆਪਾਂ ਪ੍ਰੇਮ ਸਹਿਤ ਬੇਨਤੀ ਕਰਦੇ ਹਾਂ, ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਘਰ ਵਾਪਸੀ ਕਰੋ। ਅੱਜ ਦੀ ਤਰੀਕ ਦੇ ਵਿੱਚ ਜੇ ਕਿਸੇ ਪਰਿਵਾਰ ਦਾ ਬੱਚਾ, ਕੋਈ ਨੌਜਵਾਨ ਵੀਰ ਜਿਹੜਾ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ, ਉਸ ਦੇ ਮਾਂ-ਬਾਪ ਤੇ ਕੀ ਬੀਤਦੀ ਹੈ ਉਸ ਦਾ ਮਾਂ-ਬਾਪ ਹੀ ਜਾਣਦਾ ਹੈ। ਸਮਾਜ ਦੇ ਵਿੱਚ ਜਿਹੜਾ ਤੁਹਾਡਾ ਇੱਜ਼ਤ ਰਸੂਖ ਹੈ ਉਹ ਬਹੁਤ ਨੀਵੇਂ ਪੱਧਰ ਤੇ ਚਲਾ ਜਾਂਦਾ ਹੈ। ਤੇ ਜਦੋਂ ਤੁਸੀਂ ਇਹਨਾਂ ਚੀਜ਼ਾਂ ਦਾ ਤਿਆਗ ਕਰਕੇ ਗੁਰਬਾਣੀ ਪੜ੍ਹ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਦੇ ਲੜ ਲੱਗ ਜਾਂਦੇ ਹੋ ਤਾਂ ਯਕੀਨ ਕਰਿਓ ਤੁਹਾਡਾ ਰੁਤਬਾ ਹੋਰ ਵੀ ਵੱਧ ਜਾਂਦਾ ਹੈ। ਬਹੁਤ ਦੁਨੀਆ ਤੇ ਬਹੁਤ ਐਸੇ ਲੋਕ ਹੋਏ ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਦੇ ਨਸ਼ੇ ਕੀਤੇ, ਵੇਚੇ, ਪਰ ਸਮਾਂ ਆਉਣ ਤੇ ਸੋਝੀ ਉਹਨਾਂ ਨੂੰ ਆ ਗਈ। ਉਹਨਾਂ ਸਭ ਕੁਝ ਛੱਡ ਕੇ, ਉਹਨਾਂ ਚੀਜ਼ਾਂ ਨੂੰ ਛੱਡ ਕੇ ਸੰਘਰਸ਼ ਦੇ ਵਿੱਚ ਵੀ ਕੁੱਦੇ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਖੰਡੇ ਬਾਟੇ ਦੀ ਪਹੁਲ ਲੈ ਕੇ ਆਪਣਾ ਜੀਵਨ ਸਫਲਾ ਕੀਤਾ। ਨੌਜਵਾਨ ਵੀਰਾਂ ਨੂੰ ਮੈਂ ਖਾਸ ਤੌਰ ਤੇ ਬੇਨਤੀ ਕਰਦਾ ਜਿਹੜੇ ਭਟਕ ਚੁੱਕੇ ਨੇ, ਵੀਰੋ ਮਾਂ-ਬਾਪ ਬੜੀਆਂ ਰੀਝਾਂ ਦੇ ਨਾਲ ਤੁਹਾਨੂੰ ਪਾਲਦੇ ਨੇ, ਤੁਹਾਡਾ ਪਾਲਣ ਪੋਸ਼ਣ ਕਰਦੇ ਨੇ, ਤੁਹਾਡੀਆਂ ਪੜ੍ਹਾਈਆਂ ਤੇ ਖਰਚੇ ਕਰਦੇ ਨੇ। ਇਸ ਤਰ੍ਹਾਂ ਨਾ ਕਰਿਆ ਕਰੀਏ। ਜਦੋਂ ਇੱਕ ਮਾਂ ਦਾ ਦਿਲ ਦੁਖਦਾ ਹੈ ਤਾਂ ਸੱਚ ਜਾਣਿਓ ਇਹ ਚੀਜ਼ ਜਿਹੜੀ ਹੈ ਕਾਲਜੇ ਵਿੱਚ ਮਾਵਾਂ ਦੇ ਜਿਹੜੀ ਪੈਂਦੀ ਆ ਉਹ ਪੱਥਰ ਵੀ ਰਵਾ ਦਿੰਦੀ ਹੈ। ਤੇ ਕਈ ਵਾਰ ਮਾਵਾਂ ਇਹ ਕਹਿਣ ਨੂੰ ਮਜਬੂਰ ਹੋ ਜਾਂਦੀਆਂ ਕਿ ਤੂੰ ਨਾ ਹੀ ਜੰਮਦਾ ਤੇ ਚੰਗਾ ਸੀ। ਵੀਰੋ ਇਹਨਾਂ ਚੀਜ਼ਾਂ ਦਾ ਆਪਾਂ ਤਿਆਗ ਕਰੀਏ। ਇਹ ਹੌਲੀ ਹੌਲੀ ਕੋੜ ਜਿਹੜਾ ਹੈ ਇਹਨੂੰ ਲਾਈਏ। ਨਸ਼ਾ ਇਹ 2-4 ਮਿੰਟ ਦਾ ਸਵਾਦ ਤੁਹਾਡੀ ਸਾਰੀ ਜ਼ਿੰਦਗੀ ਤਬਾਹ ਕਰ ਦਿੰਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਛੱਡ ਕੇ, ਇਹਨਾਂ ਚੀਜ਼ਾਂ ਨੂੰ ਗਰੇਜ ਕਰਕੇ, ਇਹਨਾਂ ਚੀਜ਼ਾਂ ਤੋਂ ਗੁਰੂ ਸਾਹਿਬ ਤੋਂ ਸੇਧ ਲੈ ਕੇ ਖੰਡੇ ਬਾਟੇ ਦੀ ਪਹੁਲ ਛਕ ਕੇ ਅੰਮ੍ਰਿਤ ਪਾਨ ਕਰਕੇ ਜਦੋਂ ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ ਤਾਂ ਤੁਹਾਡਾ ਰੁਤਬਾ ਹੋਰ ਵੀ ਉੱਚਾ ਹੋ ਜਾਂਦਾ ਹੈ। ਜਿਹੜੇ 2-4 ਸਿੰਘ ਤੁਹਾਡੇ ਤੋਂ ਪਿੱਛੇ ਹਟ ਜਾਂਦੇ ਨੇ, ਤੁਹਾਨੂੰ ਬੁਲਾਉਣੋਂ ਹਟ ਜਾਂਦੇ ਨੇ ਕਿ ਇਹ ਨਸ਼ਾ ਕਰਦਾ ਹੈ, ਚਾਹੇ ਕਿਤੇ ਚੋਰੀ 'ਚ ਇਹਦਾ ਨਾਂ ਨਾ ਆ ਜਾਵੇ ਤੇ ਸਾਡਾ ਵੀ ਨਾਂ ਬਦਨਾਮ ਹੋਊਗਾ, ਤੇ ਤੁਹਾਡਾ ਜਿਹੜਾ ਸਮਾਜ ਹੈ ਉਹ ਤੁਹਾਡੇ ਤੋਂ ਥੋੜਾ ਜਿਹਾ ਪਿੱਛੇ ਹੋਇਆ ਹੁੰਦਾ। ਤੇ ਜਦੋਂ ਤੁਸੀਂ ਖੰਡੇ ਬਾਟੇ ਦੀ ਪਹੁਲ ਲੈ ਕੇ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਉਸੇ ਹੀ ਸਮਾਜ ਦੇ ਵਿੱਚ ਵਿਚਰਦੇ ਹੋ ਤਾਂ ਫਿਰ ਉਹ ਸਮਾਜ ਤੁਹਾਨੂੰ ਆਪਣੀਆਂ ਅੱਖਾਂ ਤੇ ਬਿਠਾ ਲੈਂਦਾ। ਬਹੁਤ ਫਰਕ ਪੈ ਜਾਂਦਾ ਹੈ। ਬਹੁਤ ਨੌਜਵਾਨ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਵੇਖੇ ਨੇ ਜਿਹੜੇ ਕੁਝ ਕਾਰਨਾਂ ਕਰਕੇ ਕੇਸ ਕਤਲ ਕਰਵਾ ਲੈਂਦੇ ਨੇ, ਗਲਤ ਸੰਗਤ ਦੇ ਵਿੱਚ ਪੈ ਜਾਂਦੇ ਨੇ, ਪਰ ਬਾਅਦ ਦੇ ਵਿੱਚ ਘਰ ਵਾਪਸੀ ਜ਼ਰੂਰ ਕਰਦੇ ਨੇ। ਸਾਡੇ ਨਾਲ ਵੀ ਸਿੰਘ ਅਜਿਹੇ ਹੈਗੇ ਨੇ, ਅਸੀਂ ਵੀ ਪਹਿਲੋਂ ਪਤਤ ਪੁਣੇ ਦੇ ਵਿੱਚ ਸੀ, ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਹੋਈ, ਖੰਡੇ ਬਾਟੇ ਦੀ ਪਹੁਲ ਮਿਲੀ। ਤੇ ਇਸੇ ਤਰ੍ਹਾਂ ਹੀ ਸਾਰੇ ਨੌਜਵਾਨ ਵੀਰ ਜਿਸ ਵੀ ਤਰੀਕੇ ਦਾ ਤੁਸੀਂ ਸੰਘਰਸ਼ ਲੜ ਸਕਦੇ ਹੋ, ਸੰਘਰਸ਼ ਬਹੁਤ ਤਰੀਕਿਆਂ ਨਾਲ ਲੜਿਆ ਜਾਂਦਾ ਹੈ। ਕਈ ਵਾਰ ਮਨ ਕਰਕੇ ਸੰਘਰਸ਼ ਲੜਨਾ ਪੈਂਦਾ ਬੰਦੇ ਨੂੰ। ਜਿਹੜੇ ਮਨ ਤੋਂ ਕਮਜ਼ੋਰ ਹੁੰਦੇ ਨੇ ਉਹ ਤਨ ਕਰਕੇ ਸੰਘਰਸ਼ ਲੜਦੇ ਨੇ। ਜਿਹੜੇ ਤਨ ਕਰਕੇ ਸੰਘਰਸ਼ ਨਹੀਂ ਲੜ ਸਕਦੇ ਉਹ ਲਿਖ ਕੇ ਸੰਘਰਸ਼ ਕਰਦੇ ਨੇ। ਤੇ ਜਿਹੜੇ ਲਿਖ ਕੇ ਵੀ ਸੰਘਰਸ਼ ਨਹੀਂ ਕਰ ਸਕਦੇ ਉਹ ਬੋਲ ਕੇ ਸੰਘਰਸ਼ ਕਰ ਸਕਦੇ ਨੇ। ਤੇ ਕਈ ਵਾਰ ਜਿਨ੍ਹਾਂ ਦੇ ਕੋਲ ਧਨ ਦੀ ਕਮੀ ਹੁੰਦੀ ਹੈ, ਵੈਸੇ ਗੁਰੂ ਸਾਹਿਬ ਕਿਰਪਾ ਰੱਖਣ, ਕਿਸੇ ਚੀਜ਼ ਦੀ ਕਮੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਸੱਜਣ ਦੇ, ਕਿਸੇ ਵੀ ਸਿੰਘ ਦੇ, ਕਿਸੇ ਵੀ ਸਿੱਖ ਦੇ ਨਾ ਆਵੇ, ਪਰ ਮਜਬੂਰੀ ਵਸ ਕਿਸ ਵੇਲੇ ਉਹ ਬੰਦਾ ਧਨ ਦੇ ਨਾਲ ਸੇਵਾ ਨਹੀਂ ਕਰ ਸਕਦਾ ਤਾਂ ਉਹ ਬੰਦਾ ਮਨ ਦੇ ਨਾਲ ਸੇਵਾ ਕਰ ਲੈਂਦਾ। ਸੰਘਰਸ਼ਾਂ ਦੀ ਰੂਪ ਰੇਖਾ ਤਿਆਰ ਕਰਨੀ। ਜਿਹੜੇ ਲਿਖ ਨਹੀਂ ਸਕਦੇ ਉਹ ਬੋਲੋ, ਜਿਹੜੇ ਬੋਲ ਨਹੀਂ ਸਕਦੇ ਉਹ ਲਿਖੋ, ਜਿਹੜੇ ਲਿਖ ਨਹੀਂ ਸਕਦੇ ਉਹ ਸਾਥ ਦਿਓ।
ਇਹ ਸੰਘਰਸ਼ ਕਿਸੇ ਇਕੱਲੇ ਜਾਣੇ ਦਾ ਲੜਿਆ ਜਾਣ ਵਾਲਾ ਨਹੀਂ ਹੈ, ਇਹ ਸਾਰੀ ਕੌਮ ਦਾ ਸੰਘਰਸ਼ ਹੈ। ਸੋ ਸਾਰੀ ਕੌਮ ਨੂੰ ਆਪਾਂ ਇਸ ਮਾਧਿਅਮ ਰਾਹੀਂ ਬੇਨਤੀ ਵੀ ਕਰਦੇ ਹਾਂ, ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪੈਣਾ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੋ ਜਾਣੀ ਹੈ, ਅੱਜ ਨਹੀਂ ਤੇ ਕੱਲ ਹੋ ਜਾਵੇ। ਬਸ ਥੋੜੇ ਸਮੇਂ ਤੱਕ ਮੈਨੂੰ ਪਤਾ ਸੰਗਤ ਜਿਹੜੀ ਸਵੇਰ ਦੀ ਥੱਕੀ ਹੋਈ ਆ, ਤੁਸੀਂ ਰਾਤਰੀ ਦੇ ਦੀਵਾਨ ਤੋਂ ਹੀ ਸੱਜ ਕੇ ਬੈਠੇ ਹੋ। ਰਹਿਰਾ ਸਾਹਿਬ ਦਾ ਸਮਾਂ ਵੀ ਹੋ ਚੁੱਕਿਆ ਹੈ, ਭਾਈ ਸਾਹਿਬ ਵੀ ਬਸ ਚੰਦ ਹੀ ਮਿੰਟਾਂ ਤੱਕ ਆਪਣੇ ਕਾਫਲੇ ਦੇ ਨਾਲ ਪਹੁੰਚਣ ਵਾਲੇ ਨੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਤੁਸੀਂ ਆਪੋ ਆਪਣੀ ਜਗ੍ਹਾ ਤੇ ਬੈਠੇ ਰਹੋ ਪਲੀਜ਼। ਸਾਰੀ ਸੰਗਤ ਨੂੰ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬੋਲੇ ਸੋ ਨਿਹਾਲ ਜੀ ਆਇਆਂ ਨੂੰ ਸਮੁੱਚੇ ਸਿੱਖ ਪੰਥ ਵੱਲੋਂ, ਸਮੁੱਚੀਆਂ ਸਿੱਖ ਜਥੇਬੰਦੀਆਂ ਵੱਲੋਂ, ਸਮੁੱਚੀ ਸਿੱਖ ਸੰਗਤ ਵੱਲੋਂ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਦਾ ਅੰਮ੍ਰਿਤਪਾਨ ਕਰਕੇ ਦਸ਼ਮੇਸ਼ ਦੀਵਾਨ ਹਾਲ ਪਹੁੰਚਣ ਤੇ ਸਵਾਗਤ ਹੈ ਜੀ। ਬੋਲੇ ਸੋ ਨਿਹਾਲ, ਜਕਾਰੇ ਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ। ਸੋ ਨਿਹਾਲ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਕਲਗੀਧਰ ਦੇ ਜਾਇਆਂ ਨੂੰ, ਗੁਰੂ ਕਲਗੀਧਰ ਦੇ ਜਾਇਆਂ ਨੂੰ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹਨੂੰ ਥੋੜਾ ਜਿਹਾ ਸਾਈਡ ਤੇ ਕਰੋ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ, ਪਰ ਬੇਨਤੀ ਇਹ ਆ ਕਿ ਜਿੱਥੇ ਵੀ ਜਗ੍ਹਾ ਮਿਲਦੀ ਆ ਉੱਥੇ ਬੈਠ ਜਾਓ। ਆਪਣੇ ਜਦੋਂ ਦੇ ਸਵੇਰ ਦੇ ਤੁਸੀਂ ਬੈਠੇ ਹੋ, ਪਿਆਰ ਦਾ ਸਬੂਤ ਦਿਓ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ, ਆਪਣੇ ਕੈਮਰੇ ਫਿੱਟ ਕਰ ਲਓ ਤਾਂ ਕਿ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਤੁਸੀਂ ਸਾਰੇ ਹੀ ਸਤਿਕਾਰਯੋਗ ਆ, ਜਿੰਨੇ ਵੀ ਵੀਰ ਇੱਥੇ ਆਏ ਹੋ। ਬੇਨਤੀ ਇਹ ਆ ਕਿ ਜੇ ਭਾਈ ਸਾਹਿਬ ਨੇ ਜਾਣਾ ਹੁੰਦਾ ਤਾਂ ਅੰਮ੍ਰਿਤ ਛਕ ਕੇ ਉਧਰ ਦੀ ਜਾ ਸਕਦੇ ਸੀ, ਪਰ ਤੁਹਾਡੇ ਪਿਆਰ ਨੂੰ ਦੇਖਦੇ ਹੋਏ ਤੁਹਾਨੂੰ ਫਤਿਹ ਬੁਲਾਉਣ, ਫਤਿਹ ਸਾਂਝੀ ਕਰਨ ਤੇ ਕੁਝ ਵਿਚਾਰਾਂ ਸਾਂਝੀਆਂ ਕਰਨ ਇੱਥੇ ਪਹੁੰਚੇ ਨੇ। ਸੋ ਇਸ ਕਰਕੇ ਬੇਨਤੀ ਆ, ਸ਼ਾਂਤੀ ਬਣਾ ਕੇ ਰੱਖੋ। ਜਿਹੜੇ ਤੁਸੀਂ ਜਕਾਰੇ ਲਾਉਂਦੇ ਹੋ, ਨਾਰੇ ਲਾਉਂਦੇ ਹੋ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਭਾਈ ਸਾਹਿਬ ਜਿਹੜਾ ਇੱਥੋਂ ਸੰਦੇਸ਼ ਦੇਣਗੇ ਜਾਂ ਵਿਚਾਰ ਤੁਹਾਡੇ ਨਾਲ ਕਰਨਗੇ, ਸਤਿ ਸ੍ਰੀ ਅਕਾਲ, ਜਿਹੜੀ ਵੀ ਵਿਚਾਰ ਤੁਹਾਡੇ ਨਾਲ ਕਰਨਗੇ, ਵਿਚਾਰ ਸੁਣਨ ਦਾ ਫਾਇਦਾ ਤਾਂ ਹੈ ਕਿ ਜੇ ਤੁਸੀਂ ਚੁੱਪ ਕਰਕੇ ਬੈਠੋਗੇ। ਦੂਜੀ ਬੇਨਤੀ ਇਹ ਆ, ਜਿੱਥੇ ਆਪਾਂ 24 ਘੰਟਿਆਂ ਤੋਂ ਇੱਥੇ ਬੈਠੇ ਆ ਆਪਣੇ ਘਰੇ, ਆਪਣੇ ਤਖਤ ਤੇ, ਆਪ ਸਾਰਿਆਂ ਨੂੰ ਬੇਨਤੀ ਆ ਕਿ ਥੱਲੇ ਬੈਠ ਜਾਓ ਤਾਂ ਕਿ ਪਿੱਛੇ ਜਿਹੜੀ ਸੰਗਤ ਆ ਉਹਨਾਂ ਨੂੰ ਸਾਰਾ ਕੁਝ ਦਿਸ ਸਕੇ। ਹੁਣ ਤੁਹਾਡੇ ਸਾਹਮਣੇ ਭਾਈ ਅਮਰਤਪਾਲ ਸਿੰਘ ਜੀ ਖਾਲਸਾ, ਹਾਂਜੀ, ਸੋ ਪਹਿਲਾਂ ਤਾਂ ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ।
ਤੇ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਨੂੰ ਵੀ ਸਾਰੀ ਸੰਗਤ ਵੱਲੋਂ ਤੇ ਸਾਰੀ ਜਥੇਬੰਦੀ ਵੱਲੋਂ, ਵਾਸ ਪੰਜਾਬ ਦੀ ਵੱਲੋਂ ਤੇ ਅਨੇਕਾਂ ਜਥੇਬੰਦੀਆਂ ਵੱਲੋਂ ਜਿਨ੍ਹਾਂ ਨੇ WhatsApp Facebook ਤੇ ਮੈਸੇਜ ਪਾ ਕੇ ਸੰਗਤਾਂ ਨੂੰ ਵਧਾਈਆਂ ਦਿੱਤੀਆਂ, ਉਹਨਾਂ ਦਾ ਧੰਨਵਾਦ ਹੈ। ਤੇ ਹੁਣ ਮੈਂ ਬੇਨਤੀ ਕरूं ਕਿ ਵਾਰਸ ਪੰਜਾਬ ਦੀ ਜਥੇਬੰਦੀ ਦੀ ਟੀਮ ਭਾਈ ਸਾਹਿਬ ਦਾ ਸਨਮਾਨ ਕਰ ਰਹੀ ਆ ਤੇ ਸਾਰੇ ਵੀਰਾਂ ਨੇ ਇੱਕੋ ਜਕਾਰੇ ਦੇ ਵਿੱਚ ਜਵਾਬ ਦੇਣਾ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਇੱਥੇ ਆ ਜਾਓ। ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਥੋੜਾ ਜਿਹਾ ਬੈਠ ਜਾਓ, ਸੰਗਤ ਨੂੰ ਥੋੜੀ ਜਿਹੀ ਪ੍ਰੋਬਲਮ ਹੁੰਦੀ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ, ਝੂਲ ਦੇ ਨਿਸ਼ਾਨ ਰਹਿਣ। ਬੋਲੇ ਸੋ ਨਿਹਾਲ। ਅੱਜ ਦੇ ਦਿਨ ਬਾਈ ਦੀਪ ਸਿੱਧੂ ਨੇ ਸ਼ੰਭੂ ਮੋਰਚਾ ਆਰੰਭ ਕੀਤਾ ਸੀ ਤੇ ਸਾਨੂੰ ਇੰਜ ਪ੍ਰਤੀਤ ਹੋ ਰਿਹਾ ਏ, ਇਹ ਸਾਡੀਆਂ ਭਾਵਨਾ ਨਿੱਜੀ ਤੌਰ ਤੇ ਮੈਂ ਬੇਨਤੀ ਕਰਦਾ ਕਿ ਸਾਨੂੰ ਇੰਜ ਜਾਪ ਰਿਹਾ ਜਿਵੇਂ ਅੱਜ ਬਾਈ ਦੀਪ ਸਿੱਧੂ ਨੇ ਅੰਮ੍ਰਿਤ ਛਕਿਆ ਹੋਵੇ। ਉਹਨਾਂ ਨੂੰ ਯਾਦ ਕਰਦੇ ਹੋਏ ਜਕਾਰਾ ਦੀ ਸਾਂਝ ਪਾਈਏ ਜੀ। ਬੋਲੇ ਸੋ ਨਿਹਾਲ। ਹੁਣ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਉਹ ਤੁਹਾਡੇ ਨਾਲ ਵਿਚਾਰਾ ਕਰਨਗੇ। ਮੀਡੀਆ ਵਾਲਿਆਂ ਵੀਰਾਂ ਨੂੰ ਬੇਨਤੀ ਆ ਕਿ ਤੁਸੀਂ ਥੋੜਾ ਜਿਹਾ ਥੱਲੇ ਬੈਠ ਜਾਓ, ਅਸੀਂ ਤੁਹਾਡੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਤੇ ਸੰਗਤ ਨੂੰ ਵੀ ਬੇਨਤੀ ਆ ਕਿ ਤੁਹਾਡੇ ਪਿੱਛੇ ਬਹੁਤ ਸੰਗਤ ਖੜੀ ਆ, ਬੈਠ ਜਾਓ। ਤੇ ਹੁਣ ਤੁਹਾਡੇ ਰੂਬਰੂ ਸਿੰਘ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਉਹਨਾਂ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕ ਇੱਕ ਨਵੇਂ ਜਨਮ ਦੀ, ਜਿਹੜਾ ਜਨਮ ਅੱਜ ਖੰਡੇ ਬਾਟੇ ਦੀ ਪਹੁਲ ਚੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਹੈ। ਸਾਡੇ ਜੀਵਨ ਦੇ ਅਨੇਕ ਪਾਪ ਜਿਹੜੇ ਨੇ ਉਹਨਾਂ ਨੇ ਆਪਣੀ ਝੋਲੀ ਪਵਾਲੇ ਨੇ ਤੇ ਸਾਨੂੰ ਇੱਕ ਸੁੱਚਾ ਸੱਚਾ ਜੀਵਨ ਮਰਿਆਦਾ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੀਣ ਨੂੰ ਆਖਿਆ। ਉਹਨਾਂ ਦੇ ਹੁਕਮਾਂ 'ਚ ਆਪਾਂ ਚੱਲਣਾ ਹੈ। ਸਾਰੇ ਹੀ ਜਿਹੜੇ ਸਿੱਖ ਨੇ, ਜਿਨ੍ਹਾਂ ਨੇ ਅੱਜ ਸਿੱਖ ਬਣ ਗਏ ਨੇ, ਖਾਲਸੇ ਸੱਜ ਗਏ ਨੇ, ਉਹਨਾਂ ਲਈ ਇੱਕ ਜਕਾਰਾ ਛੱਡਣਾ ਹੈ। ਬੋਲੇ ਸੋ ਨਿਹਾਲ। ਜਿਹੜੇ ਅੱਜ ਰਹਿ ਗਏ ਨੇ ਉਹਨਾਂ ਨੂੰ ਅਗਲੀ ਵਾਰੀ ਘੇਰਾਂਗੇ ਅਸੀਂ। ਦੇਖੋ ਸਮਾਂ ਐਸਾ ਆ ਗਿਆ ਵੀ ਗੁਰੂ ਦੀ ਐਡੀ ਵੱਡਮੁੱਲੀ ਦਾਤ ਹੈ। ਜੇ ਤੁਸੀਂ ਮੈਨੂੰ ਪੁੱਛੋ ਵੀ ਕੀ ਮਹਿਸੂਸ ਹੋਇਆ ਤੇ ਮੇਰੇ ਖਿਆਲ ਨਾਲ ਸ਼ਬਦਾਂ ਦੇ ਵਿੱਚ ਉਸ ਵਰਤਾਰੇ ਨੂੰ ਬਿਆਨਿਆ ਨਹੀਂ ਜਾ ਸਕਦਾ। ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਘਰੇ ਬੁਲਾ ਕੇ ਇੰਨਾ ਮਾਣ ਬਖਸ਼ਿਆ। ਜੇ ਕੋਈ ਦੁਨੀਆ ਦੇ ਉੱਤੇ ਤੁਸੀਂ ਆਪਣੀ ਪੀੜ੍ਹੀ ਵੇਖੋ, ਕਿਸੇ ਨੇ ਕੋਈ ਚੰਗਾ ਕੰਮ ਕੀਤਾ, ਕਿਸੇ ਨੇ ਮਾੜਾ ਕੀਤਾ, ਤੁਹਾਡੇ ਪੁਰਖਿਆਂ ਨੇ, ਤੁਹਾਨੂੰ ਮਾਣ ਹੋ ਸਕਦਾ, ਤੁਹਾਨੂੰ ਉਹਨਾਂ ਤੇ ਸ਼ਰਮ ਆ ਸਕਦੀ ਹੈ, ਪਰ ਕਲਗੀਧਰ ਪਾਤਸ਼ਾਹ ਨੇ ਅੱਜ ਸਾਨੂੰ ਉੱਥੇ ਬੁਲਾ ਕੇ ਤੇ ਸਾਨੂੰ ਆਪਣੀ ਪੀੜ੍ਹੀ 'ਚ ਸ਼ਾਮਲ ਕਰ ਲਿਆ, ਸਾਨੂੰ ਆਪਣੇ ਪੁੱਤਰ ਬਣਾ ਲਿਆ, ਸਾਰਿਆਂ ਨੂੰ ਧੀਆਂ ਪੁੱਤਰ ਬਣਾ ਲਿਆ ਤੇ ਅੱਜ ਉਸ ਕਲਗੀਧਰ ਪਾਤਸ਼ਾਹ ਦੇ ਪੁੱਤਰ ਬਣ ਗਏ ਆ। ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡਾ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ। ਉਸ ਤੋਂ ਬਿਨਾਂ ਹੋਰ ਨਹੀਂ, ਉਹੋ ਹੀ ਸਾਡਾ ਵਾਲੀ ਹੈ, ਉਹੋ ਹੀ ਵਾਰਸ ਹੈ। ਸੋ ਮੇਰੀ ਨੌਜਵਾਨਾਂ 'ਚ ਬੇਨਤੀ ਹੈ ਅੱਜ ਵੀ ਜਿਹੜੇ ਨੌਜਵਾਨ ਅੱਜ ਵਾਂਝੇ ਰਹਿ ਗਏ, ਜਿਹੜੇ ਨੌਜਵਾਨ ਅੱਜ ਪਿਆਸੇ ਰਹਿ ਗਏ ਨੇ, ਜਿਨ੍ਹਾਂ ਦੇ ਮਨ 'ਚ ਗੁਰੂ ਪ੍ਰੇਮ ਹੈ, ਜਿਨ੍ਹਾਂ ਦੇ ਮਨ ਵਿੱਚ ਗੁਰੂ ਪ੍ਰਤੀ ਤ੍ਰਿਸ਼ਨਾ ਹੈ, ਜਿਨ੍ਹਾਂ ਦੇ ਮਨ ਵਿੱਚ ਤਾਂਘ ਹੈ ਗੁਰੂ ਨੂੰ ਮਿਲਣ ਦੀ, ਉਹ ਤਿਆਰੀ ਕਰ ਲਓ। ਸਮਾਂ ਤੁਹਾਡੇ ਕੋਲ ਜ਼ਿਆਦਾ ਕੱਟਿਆ ਨਹੀਂ ਜਾਣਾ।
ਕਿਉਂਕਿ ਜਿਹੜੀ ਇਹ ਤਾਂਘ ਹੈ ਸਤਿਗੁਰ ਸੱਚੇ ਪਾਤਸ਼ਾਹ ਨਾਲ ਮਿਲਣ ਦੀ, ਇਹ ਇੰਨੀ ਪ੍ਰਬਲ ਹੋ ਜਾਣੀ ਇੱਕ ਮੌਕੇ ਤੇ ਵੀ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਣੀ ਤੇ ਦਿਨੇ ਚੈਨ ਨਹੀਂ ਆਉਣਾ। ਤੁਹਾਨੂੰ ਐ ਲੱਗਣਾ ਵੀ ਸੋ ਜਿਨ੍ਹਾਂ ਨੇ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਜਿਹੜੇ ਮੇਰੇ ਗੁਰੂ ਭਾਈ ਬਣ ਗਏ ਨੇ, ਉਹਨਾਂ ਦਾ ਮੈਂ ਵੀ ਭਾਈ ਹਾਂ। ਸੋ ਮੈਂ ਅੱਜ ਇੱਕ ਲਹਿਰ ਵੀ ਚਲਾਉਣੀ ਆ ਆਪਾਂ। ਉਹ ਲਹਿਰ ਦਾ ਨਾਂ ਹੀ ਗੁਰ ਭਾਈ ਲਹਿਰ ਹੈ। ਭੈਣਾਂ ਵੀ ਉੱਚੀ ਆਉਣਗੀਆਂ ਸਾਰੀਆਂ। ਉਸ ਲਹਿਰ ਦੇ ਵਿੱਚ ਉਸ ਲਹਿਰ 'ਚ ਜਿਹੜਾ ਸਿੱਖ ਅੰਮ੍ਰਿਤ ਛਕ ਕੇ ਗੁਰੂ ਕਾ ਸਿੰਘ ਬਣੂਗਾ, ਜਿਹੜਾ ਗੁਰੂ ਨੂੰ ਆਪਣਾ ਸਭ ਕੁਝ ਮੰਨੂਗਾ, ਉਹ ਮੇਰਾ ਭਾਈ, ਉਹ ਮੇਰੀ ਭੈਣ ਬਣ ਜੂ। ਅਸੀਂ ਸਾਰੇ ਗੁਰ ਭਾਈ ਬਣ ਜਾਾਂਗੇ। ਗੁਰ ਭਾਈ ਦਾ ਅਰਥ ਹੈ ਭੈਣ ਭਰਾ, ਪਰ ਉਹ ਭੈਣ ਭਰਾ ਜਿਹੜੇ ਖੂਨ ਦੇ ਰਿਸ਼ਤੇ ਤੋਂ ਭਾਵੇਂ ਭੈਣ ਭਰਾ ਨਾ ਹੋਣ, ਭਾਈ ਭਾਈ ਨਾ ਹੋਣ, ਪਰ ਜਿੰਨਾ ਗੁਰੂ ਇੱਕ ਧਾਰ ਲਿਆ ਉਹਦੇ ਬੱਚੇ ਬਣ ਗਏ ਤੇ ਸਾਰੇ ਆਪਾਂ ਭੈਣ ਭਰਾ ਬਣ ਸਕਦੇ ਹਾਂ। ਸੋ ਇਹ ਤੁਸੀਂ, ਤੁਹਾਡੇ ਮਨ 'ਚ ਅੱਜ ਵੀ ਜੇ ਕੋਈ ਸ਼ੰਕੇ ਆ, ਬਹੁਤ ਪੁਰਾਣੀਆਂ ਨੇ ਉੱਥੇ ਅੰਮ੍ਰਿਤ ਛਕਿਆ, 1000 ਤੋਂ ਵੱਧ ਮੇਰੇ ਖਿਆਲ ਨਾਲ ਸੰਖਿਆ ਹੋ ਗਈ ਹੈ, ਪਰ ਪਤਾ ਨਹੀਂ ਸ਼ਾਇਦ 1500 2000 ਹੈ ਕਿ 1000 ਹੈ, ਮੈਨੂੰ ਇਹਨਾਂ ਗਿਣਤੀ ਨਹੀਂ, ਇਹ ਮਹਾਰਾਜ ਜਾਣਦੇ ਨੇ। ਪਰ ਇਹਦੀ ਸ਼ੁਰੂਆਤ ਇੱਦਾਂ ਹੋਈ ਸੀ ਵੀ ਅਸੀਂ ਇੱਕ ਇੰਟਰਵਿਊ 'ਚ ਕਹਿਤਾ ਵੀ ਅਸੀਂ ਅੰਮ੍ਰਿਤ ਛਕਣਾ ਹੈ ਸਵਾਲ ਦੇ ਜਵਾਬ 'ਚ, ਤੇ ਜਥੇ ਦੇ ਰੂਪ ਛਕਣਾ ਹੈ। ਜਥੇ ਤੋਂ ਸਾਡਾ ਭਾਵ ਸੀ ਵੀ ਜਿਹੜੇ ਸਿੰਘ ਨਾਲ ਵਿਚਰਦੇ ਆ ਇਹਨਾਂ ਨੇ ਵੀ ਅੰਮ੍ਰਿਤਪਾਨ ਕਰਨਾ ਹੈ। ਭਾਈ ਗੁਰਮੀਤ ਸਿੰਘ ਨੇ ਅੰਮ੍ਰਿਤ ਛਕਿਆ, ਇਹਨਾਂ ਲਈ ਇੱਕ ਜਗਾਰਾ ਛੱਡੋ, ਬੋਲੇ ਸੋ ਨਿਹਾਲ। ਸੋ ਅਸੀਂ ਜਥੇ ਦਾ ਰੂਪ ਇਹ ਸਮਝੀ ਫਿਰਦੇ ਸੀ ਵੀ ਕੋਈ 10-20 ਸਿੰਘ ਜਾਵਾਂਗੇ ਤੇ ਅੰਮ੍ਰਿਤਪਾਨ ਕਰਾਂਗੇ, ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲੇ ਬਣ ਜਾਾਂਗੇ। ਨਾਲ ਸਾਡੇ ਇੱਕ ਸਿੰਘ ਨੇ ਸਤਨਾਮ ਸਿੰਘ ਪਟਿਆਲਾ ਜਥੇਬੰਦੀ ਦੇ, ਉਹਨਾਂ ਵੀ ਅੰਮ੍ਰਿਤ ਛਕਿਆ। ਹੋਰ ਅਨੇਕਾਂ ਸਿੰਘਾਂ ਨੇ ਅੰਮ੍ਰਿਤ ਛਕਿਆ ਜਿਹੜੇ ਸਾਡੇ ਨਾਲ ਵਿਚਰਦੇ ਨੇ। ਉਹਨਾਂ ਨੂੰ ਅਸੀਂ ਕਿਹਾ ਵੀ ਨਹੀਂ ਇੱਕ ਵਾਰੀ ਵੀ ਤੁਸੀਂ ਅੰਮ੍ਰਿਤ ਛਕੋ। ਉਹ ਜਿਵੇਂ ਸਾਥ ਬਣਿਆ, ਜਿਹੋ ਜਿਹੀ ਸੰਗਤ ਬਣ ਗਈ, ਉਹੋ ਜਿਹਾ ਉਹਨਾਂ ਦਾ ਜੀਵਨ ਹੋ ਗਿਆ। ਸੋ ਮਹਾਰਾਜ ਦੀ ਕਿਰਪਾ ਹੋਈ ਆ। ਇਹ ਜਥਾ ਅਸੀਂ 10-20 ਬੰਦਿਆਂ ਦਾ ਸੋਚ ਕੇ ਬੈਠੇ ਸੀ, ਨਾ ਇਸ ਪ੍ਰੋਗਰਾਮ ਸੰਬੰਧੀ ਅਸੀਂ ਕੋਈ ਤਿਆਰੀ ਕੀਤੀ। ਆ ਫਲੈਕਸ ਵੀ ਇੱਥੇ ਇੱਕ ਸਿੰਘ ਹੈ ਅਨੰਦਪੁਰ ਸਾਹਿਬ ਦਾ, ਉਹਨੇ ਆਪ ਹੀ ਸਾਨੂੰ ਪੁੱਛੇ ਬਿਨਾਂ ਬਣਾ ਕੇ ਲਾ ਦਿੱਤੇ। ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਇਹ ਪ੍ਰੋਗਰਾਮ ਏਡੇ ਵੱਡੇ ਪੱਧਰ ਤੇ ਮਹਾਰਾਜ ਆਪ ਕਲਾ ਵਰਤਾਉਣਗੇ, ਤੇ ਆਪ ਜਿਹੜੀ ਉਹਨਾਂ ਨੇ ਮੇਰੇ ਹੱਥੋਂ ਸੇਵਾ ਲੈਣੀ ਸੀ, ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣਾ ਦਾਸ ਸਮਝ ਕੇ ਲਈ ਹੈ। ਮੇਰੇ ਮਨ 'ਚ ਇਹਦਾ ਕੋਈ ਹੰਕਾਰ ਨਾ ਆਵੇ, ਪਰ ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਦੇ ਭੈ 'ਚ ਕਹਿਣਾ ਹੈ ਕਿ ਇਹ ਸੇਵਾ ਸਭ ਤੋਂ ਉੱਤਮ ਸੇਵਾ ਹੈ। ਜੇ ਕੋਈ ਇੱਕ ਸਿੱਖ ਕਿਸੇ ਦੂਜੇ ਨੂੰ, ਭਟਕੇ ਨੂੰ ਗੁਰੂ ਦੇ ਲੜ ਲਾਉਂਦਾ ਹੈ ਤੇ ਆਪ ਲੱਗਦਾ ਹੈ, ਇਸ ਤੋਂ ਵੱਡੀ ਸੇਵਾ ਸੰਸਾਰ 'ਚ ਕੋਈ ਨਹੀਂ। ਮੈਂ ਤੁਹਾਨੂੰ ਹੁਣ ਇੱਕ ਅਪੀਲ ਕਰਨੀ ਹੈ, ਜਿਨ੍ਹਾਂ ਨੇ ਅੱਜ ਅੰਮ੍ਰਿਤ ਛਕਿਆ ਉਹਨਾਂ ਇੱਕ ਪ੍ਰਣ ਕਰਨਾ ਹੈ ਵੀ ਅੱਗੇ 5-5 ਸਿੱਖਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਉਹਨਾਂ ਨੇ ਅੰਮ੍ਰਿਤਪਾਨ ਕਰਾਉਣਾ ਹੈ। ਇਹ ਜ਼ਿੰਦਗੀ ਦਾ ਤਹਈਆ ਮੰਨ ਲਓ ਵੀ ਜਿੰਨਾ ਚਿਰ ਤੁਸੀਂ 5 ਸਿੱਖਾਂ ਨੂੰ ਅੰਮ੍ਰਿਤ ਨਹੀਂ ਛਕਾਉਂਦੇ, ਉਹਨਾਂ ਚਿਰ ਤੁਹਾਡਾ ਜੀਵਨ ਸਫਲ ਨਹੀਂ ਹੋਣਾ। ਇਹ ਸਿੰਘ ਜਿਹੜੇ ਤੁਹਾਡੇ ਸਾਹਮਣੇ ਖੜੇ ਆ, ਜਦੋਂ ਅਸੀਂ ਕੱਲ ਆ ਰਹੇ ਸੀ, ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਅਸੀਂ ਕਾਰਾਂ 'ਚ ਬਹਿ ਕੇ ਆਏ ਹਾਂ, ਕਿਤੇ ਭਿੱਜੇ ਨਹੀਂ, ਮਾੜਾ ਮੋਟਾ ਕਿਤੇ ਸੰਗਤ ਨੂੰ ਮਿਲਣ ਉਤਰੇ ਸੀ। ਇਹਨਾਂ ਨੌਜਵਾਨਾਂ ਨੇ ਪੂਰੀ ਜਿਹੜੀ ਬਰਸਾਤ ਹੈ ਆਪਣੇ ਉੱਤੇ ਵਹਾਈ ਹੈ, ਮੋਟਰਸਾਈਕਲ ਤੇ ਆਏ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇੱਕ ਵਾਰੀ ਰਾਹ 'ਚ ਨਹੀਂ ਰੁਕੇ, ਕਾਫਲੇ ਦੇ ਨਾਲ ਹੀ ਆਏ। ਸੋ ਜਿਹੜੀ ਗੁਰੂ ਨੇ ਇਹਨਾਂ ਦੀ ਪ੍ਰੀਖਿਆ ਲਈ ਹੈ, ਉਹ ਪ੍ਰੀਖਿਆ ਦੇ ਵਿੱਚ ਇਹ ਪੂਰਨ ਤੌਰ ਤੇ ਸਫਲ ਹੋਏ। ਸਗੋਂ ਵੱਧ ਚੜ ਕੇ ਜਦੋਂ ਗੁਰੂ ਪ੍ਰੀਖਿਆ ਲੈਣ ਦੀ ਗੱਲ ਕਰਦਾ ਹੈ, ਇਹਨਾਂ ਲਈ ਇੱਕ ਜਕਾਰਾ ਛੱਡੋ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਿੰਘ ਸਾਹਿਬ ਗਏ ਅੱਗੇ ਸਰੋਪਾ ਆ ਫੜੋ, ਮੈਂ ਤੁਹਾਡੀ ਜ਼ਿੰਮੇਵਾਰੀਆਂ ਪਾ ਦੇਣੀ ਗੱਲ ਦੀ। ਇਹ ਉਹ ਸਿੰਘ ਨੇ ਜਿਨ੍ਹਾਂ ਨੇ ਕਕਾਰਾਂ ਦੀ ਸੇਵਾ ਕੀਤੀ ਹੈ। ਸਰਦਾਰ ਲਿਟਰੇਚਰ ਹਾਊਸ ਤੋਂ ਇਹਨਾਂ ਨੇ ਤੁਹਾਨੂੰ ਆਇਆਂ ਦਾ ਜੀ ਆਇਆਂ ਕੀਤਾ ਹੈ।
ਤੇ ਨਾਲ ਜਿਹੜੇ ਜਿਹੜੇ ਸਿੰਘਾਂ ਕੋਲ ਕਕਾਰ ਨਹੀਂ ਸਨ ਉਹਨਾਂ ਨੂੰ ਕੰਗਾਰ ਭੇਟ ਕੀਤੇ ਨੇ। ਸੋ ਇਹਨਾਂ ਦਾ ਇੱਕ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਅੱਗੇ ਤੋਂ ਵੀ ਸੇਵਾ ਨਿਭਾਉਂਦੇ ਰਹਿਣ। ਨਾਲ ਇਹਨਾਂ ਦੇ ਸਹਿਯੋਗ ਦਿੱਤਾ ਹੈ ਭਾਈ ਰਣਜੋਤ ਸਿੰਘ USA ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਹੀਂ ਨਹੀਂ ਕੋਈ ਨਹੀਂ ਸੇਵਾ ਆ ਫੜੋ ਸੁਦਾ ਸਾਹਿਬ ਫੜ ਲਓ, ਮਾਇਆ ਦੀ ਗੱਲ ਕਰ ਫੜੋ ਫੜੋ, ਮੈਂ ਤੁਹਾਨੂੰ ਕਹਿੰਦਾ ਤੁਸੀਂ ਸੇਵਾ ਕੀਤੀ ਕੋਈ ਨਹੀਂ ਕੋਈ ਨਹੀਂ। ਦੇਖੋ ਇਹਨਾਂ ਨੂੰ ਸਰੋਪਾ ਭੇਟ ਕਰਨਾ ਹੈ, ਜਕਾਰਾ ਛੱਡਣਾ ਹੈ ਉੱਚੀ। ਇਹਨਾਂ ਨੇ ਜਿਹੜੀ ਸੇਵਾ ਕੀਤੀ ਹੈ, ਜਦੋਂ ਇੱਕ ਸਿੱਖ ਅੰਮ੍ਰਿਤ ਛਕਣ ਲਈ ਜਾਂਦਾ ਹੈ ਉਹਨੂੰ ਕੁਝ ਕਕਾਰਾਂ ਦੀ ਲੋੜ ਹੈ, ਤੇ ਦੂਜਾ ਸਿੱਖ ਜਦੋਂ ਇਹ ਭਾਵਨਾ ਦੇ ਤਹਿਤ ਵੇਖਦਾ ਵੀ ਇੱਕ ਸਿੱਖ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨ ਚੱਲਿਆ, ਇਹ ਕਿਸੇ ਕੋਲੋਂ ਵਾਂਝਾ ਨਾ ਰਹਿ ਜੇ, ਇਹਦੇ ਮਨ 'ਚ ਕੋਈ ਬਹਾਨਾ ਨਾ ਆ ਜੇ। ਇਹ ਸੇਵਾ ਇਹਨਾਂ ਨੇ ਨਿਭਾਈ ਹੈ, ਰਣਜੋਤ ਸਿੰਘ ਹੋਣਾ USA ਤੋਂ, ਤੇ ਇਹਨਾਂ ਨੇ ਮਿਲ ਕੇ ਨਿਭਾਈ ਹੈ। ਇਕੱਠਾ ਹੀ ਸਰੋਪਾ ਇਹਨਾਂ ਨੂੰ ਦੇ ਰਹੇ ਹਾਂ, ਜਕਾਰਾ ਛੱਡਣਾ ਹੈ ਉੱਚੀ। ਅੱਜ ਜਿਹੜੇ ਇਸ ਮਹਾਰਾਜ ਦੀ ਜਿਹੜੀ ਕਲਾ ਵਰਤੀ ਹੈ, ਇਸ ਤੋਂ ਵਾਂਝੇ ਰਹਿ ਗਏ ਨੇ। ਆਪਣੇ ਮਨ 'ਚ ਤੁਸੀਂ ਕੋਈ ਮਾੜਾ ਖਿਆਲ ਨਹੀਂ ਲਿਆਉਣਾ, ਨਾ ਇਹ ਸੋਚਣਾ ਹੈ ਵੀ ਸਾਡਾ ਮੌਕਾ ਖੁੰਝ ਗਿਆ, ਨਾ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਆਵਾਜ਼ ਮਾਰਨੋਂ ਹਟਣਾ ਹੈ, ਤੇ ਨਾ ਸਿੱਖਾਂ ਨੇ ਉਹਦੇ ਦਰ ਤੇ ਸੀਸ ਦੇਣੋਂ ਹਟਣਾ। 29 ਤਰੀਕ ਨੂੰ ਪਿੰਡ ਰੋਡੇ ਪ੍ਰੋਗਰਾਮ ਹੈ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡ ਰਾਣਿਆਂ ਦੇ ਪਿੰਡ ਪ੍ਰੋਗਰਾਮ ਹੈ। ਜਿਵੇਂ ਦੇ ਅੰਮ੍ਰਿਤਧਾਰੀ ਸਿੰਘ ਉਹ ਰਹੇ ਨੇ, ਦੁਨੀਆ ਦੇ ਵਿੱਚ ਮਿਸਾਲ ਕਾਇਮ ਕੀਤੀ ਹੈ ਸੰਤ ਤੇ ਸਿਪਾਹੀ ਦੀ। ਇੱਕ ਜਕਾਰਾ ਉਹਨਾਂ ਦੇ ਨਾਂ ਦਾ ਛੱਡਣਾ ਹੈ ਉੱਚੀ, ਬੋਲੇ ਸੋ ਨਿਹਾਲ। ਨਹੀਂ ਇਹ ਸੇਵਾ ਤੁਹਾਡੇ ਕੋਲ ਜਾਣੀ ਹੈ ਜੀ, ਫੜੀ ਜੋ ਬਸ। ਦੇਖੋ ਉਹਨਾਂ ਦੇ ਪਿੰਡ ਜਦੋਂ 29 ਤਰੀਕ ਨੂੰ ਪ੍ਰੋਗਰਾਮ ਹੋਣਾ, ਜਥੇਬੰਦੀ ਦੀ ਵਰ੍ਹੇਗੰਢ ਹੈ, ਨਾਲ ਅੰਮ੍ਰਿਤ ਸੰਚਾਰ ਵੀ ਹੋਊਗਾ। ਅੰਮ੍ਰਿਤ ਸੰਚਾਰ ਦੇ ਵਿੱਚ ਜਿਹੜੇ ਅੱਜ ਇੱਥੇ ਗੁਰੂ ਦੇ ਸਾਹਮਣੇ ਨਹੀਂ ਪੇਸ਼ ਹੋ ਸਕੇ, ਉੱਥੇ ਵੀ ਗੁਰੂ ਨੇ ਬੈਠੇ ਹੋਣਾ, ਤੇ ਉੱਥੇ ਨਹੀਂ ਭੱਜਣਾ। ਉੱਥੇ ਭੱਜੋਗੇ ਤੇ ਅਗਲੇ ਪ੍ਰੋਗਰਾਮ 'ਚ ਫੇਰ ਘੇਰ ਲੈਣਾ ਤੁਹਾਨੂੰ। ਖਹਿੜਾ ਤੁਹਾਡਾ ਮੈਂ ਨਹੀਂ ਛੱਡਦਾ ਹੁਣ, ਤੇ ਜਿੱਥੇ ਤੁਸੀਂ ਭੱਜ ਕੇ ਵੇਖਣਾ ਵੇਖ ਲਓ। ਇਹ ਨੌਜਵਾਨ ਨੇ ਸਾਡੇ, ਇਹਨਾਂ ਨੇ ਸਾਰਾ ਪ੍ਰੋਗਰਾਮ ਜਿਹੜਾ ਮਾੜੇ ਚੰਗੇ ਪ੍ਰਬੰਧ ਸਾਡੇ ਕੋਲ ਹੋਏ ਨੇ ਸਮੇਂ ਰਹਿੰਦਿਆਂ ਸ਼੍ਰੋਮਣੀ ਕਮੇਟੀ ਦੀ ਮਦਦ ਦੇ ਨਾਲ, ਉਹ ਇਹਨਾਂ ਨੇ ਵੇਖੇ ਨੇ। ਇਹਨਾਂ ਦੇ ਨਾਂ ਦਾ ਇੱਕ ਜਕਾਰਾ ਛੱਡੋ ਉੱਚੀ, ਬੋਲੇ ਸੋ ਨਿਹਾਲ। ਇਹ ਪਤਾ ਹੀ ਹੈ ਸਾਰੇ, ਇਹਨਾਂ ਨੂੰ ਲੈ ਆਓ। ਇਹ ਸਿੰਘ ਜਿਹੜੇ ਨੇ, ਇਹਨਾਂ ਦੀ ਚਾਲ ਢਾਲ ਵੇਖੋਗੇ ਤੇ ਚੀਤੇ ਨੂੰ ਵੀ ਤੇਜ਼ ਆ। ਸਾਡੇ ਸਾਰੇ ਬੰਦੇ ਮਿਲ ਕੇ ਉਹਨਾਂ ਕੰਮ ਨਹੀਂ ਕਰ ਸਕਦੇ ਜਿਨ੍ਹਾਂ ਨੇ ਇਕੱਲਿਆਂ ਕੀਤਾ ਇੱਥੇ ਸਮਾਗਮ ਦੇ ਵਿੱਚ। ਸੋ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਅਸੀਂ, ਤੇ ਇਹਨਾਂ ਦੇ ਰਿਣੀ ਆ। ਅੱਗੇ ਤੋਂ ਵੀ ਅਨੰਦਪੁਰ ਸਾਹਿਬ ਕੋਈ ਪ੍ਰੋਗਰਾਮ ਹੁੰਦਾ, ਇਹਨਾਂ ਨੂੰ ਯਾਦ ਕਰ ਲਿਆ ਕਰੋ, ਇਹ ਸੇਵਾ 'ਚ ਹਾਜ਼ਰ ਨੇ। ਬੋਲੇ ਸੋ ਨਿਹਾਲ। ਦੇਖੋ ਮੈਂ ਹੁਣ 2-4 ਗੱਲਾਂ ਕਰਨੀਆਂ ਨੇ। ਅੰਮ੍ਰਿਤ ਛਕ ਕੇ ਕੀ ਹੁੰਦਾ ਹੈ, ਤੁਹਾਡੇ ਮਨ 'ਚ ਇਹ ਸਵਾਲ ਹੈ। ਮੈਂ ਇਹ ਨਹੀਂ ਦੱਸਣਾ ਵੀ ਉਹਦੇ ਦੌਰਾਨ ਕੀ ਹੁੰਦਾ ਹੈ, ਉਹ ਪਰਦੇ ਪਿੱਛੇ ਦੀ ਗੱਲ ਹੈ, ਆਪ ਜਾ ਕੇ ਦੇਖ ਲਿਓ। ਪਰ ਮੈਂ ਇਹ ਦੱਸ ਦੇਣਾ ਵੀ ਉਹਦੇ ਛਕਣ ਤੋਂ ਬਾਅਦ ਕੀ ਹੁੰਦਾ ਹੈ। ਪਹਿਲਾਂ ਤੇ ਮਨ ਵਿਰਾਗਮਈ ਹੈ ਵੀ ਗੁਰੂ ਸਾਹਿਬ ਤੋਂ ਅਸੀਂ 29 ਸਾਲ ਦੀ ਉਮਰ ਤੱਕ ਭਟਕੇ ਰਹੇ ਹਾਂ। 29 ਸਾਲ ਦੀ ਉਮਰ ਤੱਕ ਅਸੀਂ ਭਟਕਣਾ ਝੱਲੀ ਹੈ, ਕਦੀ ਕਿਸ ਦਰ ਦੇ, ਕਦੀ ਕਿਸੇ ਦਰ ਦੇ। ਕਦੀ ਕਿਸੇ ਨੂੰ ਮਨ 'ਚ ਗੁਰੂ ਮੰਨ ਲਿਆ, ਕਦੀ ਕਿਸੇ ਨੂੰ ਮਨ 'ਚ ਗੁਰੂ ਮੰਨ ਲਿਆ, ਕਿਉਂਕਿ ਗੁਰੂ ਤੇ ਪੂਰਨ ਭਰੋਸਾ ਨਹੀਂ ਸੀ। ਅੱਜ ਸਤਿਗੁਰ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ, ਉਹਨਾਂ ਦੀ ਕਿਰਪਾ ਸਦਕਾ, ਉਹਨਾਂ ਦਾ ਬੁਲਾਵਾ ਹੈ, ਇਹਦੇ 'ਚ ਮੇਰਾ ਕੋਈ ਨਹੀਂ ਤੇ ਜਿੱਥੇ 29 ਸਾਲ ਭਟਕੇ ਰਹੇ ਸੀ, ਰਹਿੰਦੇ 2-4 ਸਾਲ ਵੀ ਲੰਘ ਜਾਣੇ ਸੀ। ਹੁਣੇ 2-4 ਸਾਲ ਹੀ ਮੈਨੂੰ ਲੱਗਦਾ ਉਹ ਵੀ ਲੰਘ ਜਾਣੇ ਸੀ, ਉਹ ਵੀ ਇਸੇ ਭਟਕਣਾ 'ਚ ਲੰਘ ਜਾਣੇ ਸੀ। ਪਰ ਗੁਰੂ ਸਾਹਿਬ ਨੇ ਏਡੀ ਵੱਡੀ ਬਖਸ਼ਿਸ਼, ਏਡੀ ਵੱਡੀ ਦਾਤ ਜਿਹੜੀ ਹੈ ਉਹ ਦਿੱਤੀ ਹੈ ਵੀ ਮੈਂ ਸ਼ਬਦਾਂ ਦੇ ਵਿੱਚ ਨਾ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਸਕਦਾ,
ਕਿਉਂਕਿ ਉਹਨਾਂ ਦਾ ਸ਼ੁਕਰਾਨਾ ਜਿਹੜਾ ਉਹ ਕੀਤਾ ਨਹੀਂ ਜਾ ਸਕਦਾ। ਉਹਨਾਂ ਦਾ ਗੁਰੂ ਸਾਹਿਬ ਦਾ ਕੋਈ ਅਹਿਸਾਨ ਐਸਾ ਨਹੀਂ ਜਿਹੜਾ ਅਸੀਂ ਲਾ ਸਕੀਏ। ਉਹਨਾਂ ਨੇ ਸਾਡਾ ਰੋਮ ਰੋਮ ਕਰਜ਼ਾਈ ਕੀਤਾ। ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕਰਕੇ ਸਾਡੇ ਤੋਂ ਤੇ ਸਾਡਾ ਸਾਰਾ ਕੁਝ ਕਰਜ਼ਾਈ ਕਰ ਛੱਡਿਆ। ਅਸੀਂ ਉਹਨਾਂ ਦੇ ਕਰਜ਼ੇ ਹੇਠ ਅਨੰਤ ਕਾਲ ਤੱਕ ਰਹਿਣਾ, ਜਿਉਂ ਤੱਕ ਸਿੱਖੀ ਹੈ, ਜਿਉਂ ਤੱਕ ਗੁਰੂ ਸਾਹਿਬ, ਕਿਉਂਕਿ ਉਹ ਅਕਾਲ ਰੂਪ ਨੇ, ਉਹਨਾਂ ਸਦੀਵ ਰਹਿਣਾ ਤੇ ਅਸੀਂ ਵੀ ਸਦੀਵ ਉਹਨਾਂ ਦੇ ਕਰਜ਼ਾਈ ਰਹਿਣਾ। ਸੋ ਮੇਰੀ ਬੇਨਤੀ ਇਹ ਹੈ ਵੀ ਜਿਹੜੇ ਇਸ ਰਸਨਾ ਤੋਂ ਵਾਂਝੇ ਨੇ, ਗੁਰੂ ਪਿਆਰਿਓ, ਤੁਹਾਡੇ ਮਨ 'ਚ ਗੁਰੂ ਪ੍ਰਤੀ ਬੜਾ ਪ੍ਰੇਮ ਹੈ, ਗੁਰੂ ਪ੍ਰਤੀ ਤੁਹਾਡੇ ਮਨ ਦੇ ਵਿੱਚ ਗੁਰੂ ਨੂੰ ਮਿਲਣ ਦੀ ਬੜੀ ਇੱਛਾ ਹੈ, ਤਾਂਘ ਹੈ, ਪਰ ਕਈ ਵਾਰ ਕੁਝ ਸ਼ੰਕੇ ਹੁੰਦੇ ਨੇ ਜਿਹੜੇ ਮਨੁੱਖ ਨੂੰ ਗੁਰੂ ਤੋਂ ਦੂਰ ਰੱਖਦੇ ਨੇ। ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ ਵੀ ਗੁਰੂ ਸਾਹਿਬ ਕਿਰਪਾ ਕਰਕੇ ਆਪ ਉਹਨਾਂ ਸ਼ੰਕਿਆਂ ਨੂੰ ਦੂਰ ਕਰਨ ਤੇ ਸਾਨੂੰ ਸਾਰਿਆਂ ਨੂੰ ਸਾਡੇ ਨਾਲ, ਅਸੀਂ ਹੁਣ ਗੁਰੂ ਲੇਖੇ ਲੱਗ ਚੁੱਕੇ ਹਾਂ, ਅਸੀਂ ਮੌਤ ਦੇ ਭੈ ਤੋਂ ਮੁਕਤ ਹੋ ਚੁੱਕੇ ਹਾਂ। ਅੱਜ ਅਸੀਂ ਦਾਅਵੇ ਨਾਲ ਕਹਿ ਦਿੰਦੇ ਹਾਂ, ਜਿਹੜੀ ਮੌਤ ਹੈ ਉਹ ਬੰਦੇ ਨੂੰ ਇੱਕ ਵਾਰ ਮਾਰਦੀ ਹੈ, ਤੇ ਇੱਕ ਵਾਰੀ ਸੀ ਕਿਉਂ ਮਰੇ ਆ ਜਾ ਕੇ ਗੁਰੂ ਕੋਲ, ਦੂਜੀ ਵਾਰ ਕੋਈ ਮਨੁੱਖ ਨਹੀਂ ਮਰਦਾ। ਇੱਕੋ ਵਾਰ ਮੌਤ ਹੁੰਦੀ ਹੈ ਜੀਵਨ ਦੇ ਵਿੱਚ, ਉਹ ਅਸੀਂ ਮੌਤ ਆਪਣੀ ਗੁਰੂ ਦੇ ਚਰਨਾਂ ਦੇ ਵਿੱਚ ਵੇਖੀ ਹੈ। ਉਸ ਤੋਂ ਅੱਗੇ ਕੋਈ ਮਨੁੱਖ ਨਹੀਂ ਮਰਦਾ, ਦੂਜੀ ਵਾਰ ਕੋਈ ਮਰੇ ਨੂੰ ਕੋਈ ਨਹੀਂ ਮਾਰ ਸਕਦਾ। ਸੋ ਅਸੀਂ ਉਹਦੇ ਚਰਨਾਂ 'ਚ ਮਰ ਮਿਟੇ ਹਾਂ। ਹੁਣ ਸਾਨੂੰ ਨਾ ਤੇ ਹਿੰਦੁਸਤਾਨ ਦੀ ਹਕੂਮਤ ਮਾਰ ਸਕਦੀ ਹੈ, ਨਾ ਸੰਸਾਰ ਦੀਆਂ ਕੋਈ ਫੌਜਾਂ ਮਾਰ ਸਕਦੀਆਂ ਨੇ, ਨਾ ਦੁਨਿਆਵੀ ਕੋਈ ਬੰਦਾ ਮਾਰ ਸਕਦਾ, ਨਾ ਕੋਈ ਤਖਤ ਮਾਰ ਸਕਦਾ, ਨਾ ਕੋਈ ਤਾਜ ਮਾਰ ਸਕਦਾ ਹੈ। ਹੁਣ ਮਰਾਂਗੇ ਉਦਣ ਜਿੱਦਣ ਗੁਰੂ ਦੀ ਦਰਸਾਈ ਮਰਿਆਦਾ ਤੇ ਗੁਰੂ ਦੇ ਦਰਸਾਏ ਰਸਤੇ ਤੋਂ ਭਟਕਾਂਗੇ, ਉਦਣ ਬਿਨਾਂ ਕਿਸੇ ਦੇ ਮਾਰਿਆਂ ਮਰ ਜਾਾਂਗੇ। ਜੇ ਉਹਦੇ ਰਸਤੇ ਤੇ ਚੱਲਦੇ ਰਹੇ ਤੇ ਸਰੀਰ ਮਰ ਸਕਦਾ ਹੈ, ਆਤਮਾ ਸਦਾ ਅਮਰ ਰਹੇਗੀ। ਗੁਰੂ ਦੇ ਚਰਨਾਂ 'ਚ ਲੱਗੀ ਆ, ਉੱਥੇ ਹੀ ਰਹੇਗੀ, ਇਹਨੇ ਕਿਤੇ ਨਹੀਂ ਜਾਣਾ। ਇਹ ਸਿੰਘ ਜਿਹੜੇ ਨੇ ਨਾ, ਅਸਲ 'ਚ ਗੁਰੂ ਦੀ ਪ੍ਰੀਖਿਆ ਇਹ ਲੰਘੇ ਨੇ। ਸਾਨੂੰ ਤੇ ਫੁੱਲਾਂ ਵਾਲੀ ਸੇਜ ਹੀ ਮਿਲੀ ਹਾਲ ਤੱਕ। ਇਹਨਾਂ ਨੇ ਮੋਟਰਸਾਈਕਲ ਤੇ ਸਫ਼ਰ ਕੀਤਾ, ਰਾਹ 'ਚ ਕਿਤੇ ਮਸ਼ੀਨਰੀ ਖਰਾਬ ਹੋ ਗਈ, ਉਦੋਂ ਬਾਅਦ ਬਣਾ ਕੇ ਇੱਥੇ ਪਹੁੰਚੇ ਨੇ। ਇਹ ਉਹਨਾਂ ਲੋਕਾਂ ਵਾਸਤੇ ਉਦਾਹਰਨ ਨੇ ਜਿਨ੍ਹਾਂ ਦੇ ਘਰ ਸਾਧਨ ਸਾਰਾ ਕੁਝ ਮੌਜੂਦ ਹੈ ਤੇ ਘਰੇ ਬੈਠੇ ਆ, ਗੁਰੂ ਦੇ ਹਜ਼ੂਰ ਨਹੀਂ ਆ ਰਹੇ। ਇਹ ਉਹਨਾਂ ਲੋਕਾਂ ਵਾਸਤੇ, ਉਹਨਾਂ ਸਿੱਖਾਂ ਵਾਸਤੇ ਉਦਾਹਰਨ ਨੇ ਵੀ ਗੁਰੂ ਦੇ ਬੁਲਾਵੇ ਤੇ ਸਭ ਨੂੰ ਜਾਣਾ ਚਾਹੀਦਾ। ਇਹ ਨਹੀਂ ਵੀ ਅੱਜ ਅਸੀਂ ਕੋਈ ਸੱਦਾ ਦਿੱਤਾ ਤਾਂ ਆਉਣਾ। ਗੁਰੂ ਸਦਾ ਇੱਥੇ ਵਿਰਾਜਮਾਨ ਹੈ। ਜਿੱਥੇ ਜਿੱਥੇ ਅੰਮ੍ਰਿਤਪਾਨ ਹੁੰਦਾ ਉੱਥੇ ਉੱਥੇ ਜਾ ਕੇ ਅੰਮ੍ਰਿਤ ਛਕਣਾ ਸਿੱਖ ਦਾ ਫਰਜ਼ ਹੈ। ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਵੱਡੇ ਸਮਾਗਮ ਜਿਹੜੀ ਜਥੇਬੰਦੀ ਕਰਾਊਗੀ ਸਾਡੀ, ਉੱਥੇ ਅੰਮ੍ਰਿਤਪਾਨ ਜ਼ਰੂਰ ਕਰਾਇਆ ਜਾਵੇ, ਤਾਂ ਜੋ ਜਿਹੜੇ ਸਿੱਖ ਨੇ ਉਹ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਸਕਣ। ਹੁਣ ਇਹਨਾਂ ਦਾ ਸਨਮਾਨ ਕਰਨਾ। ਜਕਾਰੇ ਤੁਸੀਂ ਆਪ ਛੱਡੀ ਜਾਇਓ। ਸੈਦਕ ਨਹੀਂ ਛੱਡਿਆ, ਦੋਵਾਂ ਨੂੰ ਹੀ ਲੈ ਬਾਬਾ ਜੱਗੀ ਨੂੰ। ਹੁਣ ਸਾਡੇ 'ਚ ਦੋ ਨੌਜਵਾਨ ਨੇ, ਜਦੋਂ ਕਿਸਾਨੀ ਮੋਰਚਾ ਲੱਗਾ, ਹਿੰਦੁਸਤਾਨ ਦੀ ਹਕੂਮਤ ਨੇ 3 ਕਾਲੇ ਕਾਨੂੰਨ ਪਾਸ ਕੀਤੇ ਸੀ, ਤੁਸੀਂ ਦੋਨਾਂ ਨੂੰ ਜਾਣਦੇ ਹੋ। ਇੱਕ ਨੇ ਲਾਲ ਕਿਲੇ ਤੇ ਦਿੱਲੀ ਦੀ ਹਿੱਕ ਤੇ ਝੰਡਾ ਚਲਾਇਆ ਸੀ, ਜੁਗਰਾਜ ਸਿੰਘ ਵਾਂ ਪਿੰਡ ਤੋਂ, ਭਾਈ ਜੁਗਰਾਜ ਸਿੰਘ। ਬਾਬਾ ਜੱਗੀ ਜੀ, ਇਹਨਾਂ ਬਾਰੇ ਮੈਂ ਦੱਸਾਂ ਤੇ ਮੇਰੇ ਖਿਆਲ ਨਾਲ ਆਪਣੇ ਆਪ ਨੂੰ ਵੱਡਾ ਕਰਨ ਵਾਲੀ ਗੱਲ ਹੈ। ਇਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਕਿਵੇਂ ਇਹਨਾਂ ਨੇ ਮੋਰਚੇ ਤੇ ਹਮਲਾ ਕਰਨ ਵਾਲੀ ਭੀੜ ਦਾ ਮੁਕਾਬਲਾ ਕੀਤਾ ਸੀ। ਸੋ ਇਹਨਾਂ ਦਾ ਸਨਮਾਨ ਸਦਾ ਕਰਦੇ ਰਹੀਏ ਤਾਂ ਵੀ ਠੀਕ ਹੈ। ਇੰਗਲੈਂਡ ਦੀਆਂ
ਇੰਗਲੈਂਡ ਦੀਆਂ ਸੰਗਤਾਂ ਨੇ ਉੱਥੋਂ ਵਧਾਈ ਭੇਜੀ ਹੈ ਸਾਡੇ ਨਵੇਂ ਜਨਮ ਦੀ, ਤੇ ਅਸੀਂ ਆਸ ਕਰਦੇ ਹਾਂ ਵੀ ਤੁਹਾਨੂੰ ਵੀ ਸੰਗਤਾਂ ਕਿਸੇ ਦਿਨ ਵਧਾਈ ਦੇਣ ਜਿਹੜੇ ਰਸਨਾ ਤੋਂ ਵਾਂਝੇ ਨੇ। ਜਿਨ੍ਹਾਂ ਵਧਾਈ ਭੇਜੀ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਤੇ ਉਹਨਾਂ ਨੇ ਅੱਗੇ ਅਸੀਂ ਹੱਥ ਜੋੜ ਕੇ ਇਹ ਕਹਿੰਦੇ ਹਾਂ ਵੀ ਸਾਡੇ ਲਈ ਅਰਦਾਸ ਬੇਨਤੀ ਜ਼ਰੂਰ ਕਰੋ ਵੀ ਜਿਹੜੇ ਮਾਰਗ ਤੇ ਗੁਰੂ ਨੇ ਪਾਇਆ ਹੈ ਉਸ ਤੋਂ ਪਿੱਛੇ ਨਾ ਹਟੀਏ। ਕੱਲ ਜਿਹੜੇ ਗੁਰਧਾਮ ਸਾਡੇ ਤੋਂ ਵਿਛੜ ਗਏ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਜਿਸ ਜਗ੍ਹਾ ਤੇ ਹੋਇਆ ਸ੍ਰੀ ਨਨਕਾਣਾ ਸਾਹਿਬ, ਉੱਥੋਂ ਦੇ ਸਿੰਘਾਂ ਨੇ ਰਲ ਕੇ ਚੜ੍ਹਦੀ ਕਲਾ ਲਈ, ਜਥੇਬੰਦੀ ਦੀ ਚੜ੍ਹਦੀ ਕਲਾ ਲਈ ਤੇ ਮੇਰੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ। ਹਾਲਾਂਕਿ ਮੈਂ ਇੰਨੇ ਜੋਗਾ ਨਹੀਂ, ਮੇਰੀ ਕੋਈ ਕਮਾਈ ਨਹੀਂ, ਪਰ ਫਿਰ ਵੀ ਉਹਨਾਂ ਮਾਣ ਬਖਸ਼ਿਆ, ਗੁਰੂ ਅੱਗੇ ਅਰਦਾਸ ਕੀਤੀ ਹੈ ਵੀ ਮੇਰੀ ਚੜ੍ਹਦੀ ਕਲਾ ਵਾਸਤੇ ਉਹਨਾਂ ਦੇ ਨਾਂ ਦਾ ਇੱਕ ਜਕਾਰਾ, ਜਿਹੜੀ ਸੰਗਤ ਸਾਡੀ ਉਸ ਪਾਰ ਬੈਠੀ ਹੈ, ਕਿਸੇ ਦਿਨ ਇਹ ਲਕੀਰ ਮਿਟੂਗੀ ਤੇ ਸਾਡੇ ਅਸੀਂ ਦਰਸ਼ਨ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਮਿਲੇਗਾ। ਇਹਦੇ ਨਾਂ ਤੇ ਇੱਕ ਜਕਾਰਾ ਛੱਡਣਾ ਹੈ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਲ ਬਾਬਾ ਵਿਧੀ ਚੰਦ ਸੰਪਰਦਾ ਤੋਂ ਭਾਈ ਸਾਹਿਬ ਵਾਸਤੇ ਸਰੋਪਾਓ ਆਇਆ ਸੀ, ਉਹਨਾਂ ਨੇ ਸਵੇਰੇ ਸਨਮਾਨ ਕੀਤਾ ਸੀ, ਤੇ ਹੁਣ ਉਹਨਾਂ ਦੇ ਸਿੰਘ ਆਏ ਨੇ ਜੋ ਪੰਜਾਂ ਪਿਆਰਿਆਂ 'ਚ ਸੇਵਾ ਨਿਭਾਉਂਦੇ ਨੇ। ਤੋ ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੇ ਸਿੰਘਾਂ ਦਾ ਸਨਮਾਨ ਜਥੇਬੰਦੀ ਵੱਲੋਂ ਹੋਣਾ ਹੈ। ਉਹਨਾਂ ਨੂੰ ਬੇਨਤੀ ਆ, ਹਾਂਜੀ ਜਲ ਜਲ ਲੈ ਕੇ ਜਿਨ੍ਹਾਂ ਨੇ ਕਕਾਰ ਵੰਡੇ ਨੇ ਉਹਨਾਂ ਨੇ ਸੰਗਤਾਂ ਨੂੰ ਦਸਤਾਰਾਂ ਵੀ ਦੇਣੀਆਂ, ਜੇ ਕਿਸੇ ਨੇ ਲੈਣੀਆਂ ਕਰ ਦੇ, ਤੁਸੀਂ ਆ ਸਨਮਾਨ ਕਰੋ। ਇੱਥੇ ਮਾੜਾ ਜਗ੍ਹਾ ਬਣਾ, ਇੱਧਰ ਇੱਧਰ ਆ ਜਾਓ ਭਾਈ ਸਾਹਿਬ। ਬੋਲੇ ਸੋਨਿਆ ਸਤਿ ਸ੍ਰੀ ਅਕਾਲ। ਹੁਣ ਦਲ ਬਾਬਾ ਵਿਧੀ ਚੰਦ ਸੰਪਰਦਾਏ, ਉਹਨਾਂ ਦੇ ਸਿੰਘ ਆਏ ਨੇ, ਉਹਨਾਂ ਦਾ ਹੁਣ ਸਨਮਾਨ ਕਰਨਾ, ਕਿਉਂਕਿ ਬਾਬਾ ਜੀ ਨੇ ਸਵੇਰੇ ਸਨਮਾਨ ਭੇਜਿਆ ਸੀ ਜਥੇਬੰਦੀ ਵੱਲੋਂ। ਸਿੰਘ ਦਾ ਸਨਮਾਨ ਹੋਣਾ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀਰਾਂ ਨੇ ਕਕਾਰਾਂ ਦੀ ਸੇਵਾ ਕੀਤੀ ਸੀ, ਹੁਣ ਉਹ ਦਸਤਾਰਾਂ ਦੀ ਸੇਵਾ ਕਰ ਰਹੇ ਨੇ। ਜਿਸ ਵੀਰ ਭਰਾ ਨੂੰ ਦਸਤਾਰਾਂ ਚਾਹੀਦੀਆਂ ਨੇ, ਖੱਬੇ ਪਾਸੇ ਉਹਨਾਂ ਨੇ ਲਾਈ ਹੋਈ ਆ ਸਟਾਲ, ਤੇ ਉੱਥੋਂ ਤੁਸੀਂ ਲੈ ਸਕਦੇ ਹੋ ਦਸਤਾਰਾਂ। ਦੇਖੋ, ਅਖੀਰ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰੀਏ, ਸ਼੍ਰੋਮਣੀ ਕਮੇਟੀ ਦਾ। ਸਾਡੇ ਸੌਤ ਰਾਜ ਨੇ ਉਹਨਾਂ ਦੇ ਨਾਲ, ਪਰ ਉਹਨਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ, ਅਸੀਂ ਬਿਨਾਂ ਤਿਆਰੀ ਤੋਂ ਆਏ ਸੀ, ਉਹਨਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਬੜੀ ਸੰਗਤਾਂ ਦੀ ਹਮਾਇਤ ਕੀਤੀ ਹੈ, ਸਾਡੀ ਹਮਾਇਤ ਕੀਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਮੀਦ ਆ ਵੀ ਉਹ ਗੁਰੂ ਦੇ ਦਰਸਾਏ ਮਾਰਗ ਤੇ ਚੱਲਣਗੇ, ਆਈਆਂ ਤਰੁੱਟੀਆਂ ਨੂੰ ਦੂਰ ਕਰਕੇ ਸੰਗਤਾਂ ਦੀ ਸੇਵਾ ਦੇ ਵਿੱਚ ਲੱਗੇ ਰਹਿਣਗੇ। ਉਹਨਾਂ ਦੇ ਨਾਂ ਦਾ ਇੱਕ ਜਗਾਰਾ ਛੱਡਿਓ, ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ ਹੈ। ਬੋਲੇ ਸੋ ਨਿਹਾਲ। ਹੁਣ ਸਮਾਪਤੀ ਵਧੀਆ। ਦੇਖੋ, ਇੱਕ ਬੇਨਤੀ ਹੋਰ ਕਰਨੀ ਹੈ ਵੀ ਜਿਹੜੀ ਸੰਗਤ ਆਈ ਹੈ, ਤੁਸੀਂ ਆਪਣੇ ਨਾਲ 2-2 4-4 ਸਿੱਖਾਂ ਨੂੰ ਆਪਣੇ ਪਿੰਡ ਰੋਡੇ ਲੈ ਕੇ ਆਉਣਾ ਹੈ। ਅੰਮ੍ਰਿਤ ਛਕ ਲਿਆ, ਖੰਡੇ ਬਾਟੇ ਦੀ ਪੌਲ ਛਕ ਲਈ ਹੈ, ਮੌਤ ਦਾ ਡਰ ਕੱਢ ਲਿਆ, ਸੀਸ ਦੇਣਾ ਹੈ। ਸੀਸ ਦੇਣ ਲਈ ਉਸ ਮਹਾਨ ਜਰਨੈਲ ਦੇ ਪਿੰਡ ਆਉਣਾ ਹੈ, ਜਿਹਨੇ ਸੀਸ ਦੇ ਕੇ ਦੱਸਿਆ ਵੀ ਸੀਸ ਦਈਦਾ ਕਿਵੇਂ। ਇੱਕ ਧਾਰਨਾ ਸੰਤ ਪੜ੍ਹਦੇ ਸੀ, ਉਹ ਪੜ੍ਹਨੀ ਹੈ। ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਦਿੱਤਿਆਂ ਬਾਜ ਨਹੀਂ ਰਹਿਣਾ, ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸੋ ਜੇ ਤੁਸੀਂ ਸਿੱਖੀ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਜੋ, ਗੁਰੂ ਖਾਲਸੇ ਨੂੰ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਜੋ, ਤੇ ਸੀਸ ਤਲੀ ਤੇ ਧਰ ਲਓ। ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਸ ਬਚਨਾਂ ਤੇ ਪਹਿਰਾ ਦੇਣਾ ਮਹਾਰਾਜ ਦਾ ਹੁਕਮ ਹੈ।
ਜਿਹੜੇ ਜਿਹੜੇ ਸਿੱਖਾਂ ਨੇ ਅੱਜ ਅੰਮ੍ਰਿਤਪਾਨ ਨਹੀਂ ਕੀਤਾ ਉਹ ਤਹਈਆ ਕਰਕੇ ਇੱਥੇ ਜਾਓ, ਇਹ ਚੜ੍ਹਦੀ ਕਲਾ ਵੇਖ ਕੇ ਜਾਓ ਤੇ ਫੈਸਲਾ ਕਰੋ ਵੀ ਅਸੀਂ ਅਗਲੀ ਵਾਰ ਜਦੋਂ ਇੱਥੇ ਆਏ ਜਾਂ ਅਗਲੀ ਵਾਰ ਜਿੱਥੇ ਅੰਮ੍ਰਿਤਪਾਨ ਦਿਖਿਆ, ਜਿੱਥੇ ਗੁਰੂ ਸਾਹਿਬ ਬਿਰਾਜਮਾਨ ਹੋਏ, ਖੰਡੇ ਬਾਟੀ ਦੀ ਪੌਲ ਤਿਆਰ ਹੋਈ, ਉੱਥੇ ਜਾ ਕੇ ਅਸੀਂ ਅੰਮ੍ਰਿਤ ਛਕਣਾ। ਤੇ ਜਿਹੜੇ ਨੌਜਵਾਨ ਇਸ ਰਚਨਾ ਤੋਂ ਵਾਂਝੇ ਰਹਿ ਗਏ ਨੇ ਉਹ ਆਪਣੀ ਰਹਿਤ 'ਚ ਆਉਣਾ ਸ਼ੁਰੂ ਕਰੋ, ਅੰਮ੍ਰਿਤ ਛਕਣ ਦੀ ਇੱਕ ਤਿਆਰੀ ਕਰੋ, ਆਪਣੀ ਰਹਿਤ 'ਚ ਆਉਣਾ ਸ਼ੁਰੂ ਕਰੋ। ਕੇਸਾਂ ਦਾ ਕਤਲ ਕਰਨਾ ਬੰਦ ਕਰ ਦਿਓ। ਇਹ ਮਹਾਰਾਜ ਦੀ ਸਤਿਗੁਰ ਸੱਚੇ ਪਾਤਸ਼ਾਹ ਦੀ ਮੋਹਰ ਨੇ, ਉਹਨਾਂ ਨੇ ਕੇਸਾਂ ਨਾਲ ਇੰਨਾ ਪ੍ਰੇਮ ਕੀਤਾ ਤੇ ਇਸ ਕਰਕੇ ਤੁਸੀਂ ਗੁਰੂ ਰੂਪ ਜਾਣ ਕੇ ਕੇਸਾਂ ਨੂੰ ਇਹਨਾਂ ਦਾ ਸਤਿਕਾਰ ਕਰਨਾ ਹੈ। ਸਿਰ ਤੋਂ ਲੈ ਕੇ ਪੈਰਾਂ ਤੱਕ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਕਿਸੇ ਤਰੀਕੇ ਨਾਲ ਵੀ। ਜਿਹੜਾ ਆਪਣਾ ਬਾਣਾ ਹੈ ਉਹ ਵੀ ਆਪਾਂ ਆਪਣੇ ਪੰਜਾਬ ਦੇ ਬਾਣੇ ਜਿਹੜੇ ਨੇ ਉਹਨਾਂ ਚਾਹੀਏ, ਕੋਈ ਪਜਾਮੇ ਕੁੜਤੇ ਨੇ, ਕੋਈ ਬਾਣੇ ਨੇ, ਉਹਨਾਂ ਚਾਹੀਏ। ਦੇਖੋ ਜਿਹੜਾ ਵੈਸਟਰਨ ਮਾਡਰਨਿਟੀ ਦਾ ਪ੍ਰਭਾਵ ਹੈ ਇਹ 'ਚ ਅਸੀਂ ਸੋਹਣੇ ਨਹੀਂ ਲੱਗਦੇ, ਇਹਦੇ 'ਚ ਅਸੀਂ ਅਜੀਬ ਜਿਹੇ ਲੱਗਦੇ ਹਾਂ। ਬੇਸ਼ੱਕ ਮੁੰਡੇ ਪੈਂਟਾਂ ਕਮੀਜ਼ਾਂ ਪਾਉਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਕਿ ਇਹਦੀ ਮਜਬੂਰੀ ਹੋ ਸਕਦੀ ਹੈ, ਪਰ ਇੱਕ ਵਾਰੀ ਤੁਸੀਂ ਬਾਣੀ ਦੇ ਧਾਰਨੀ ਬਣ ਕੇ ਵੇਖੋ। ਜਿਹੜਾ ਜਾਹੋ ਜਲਾਲ ਤੁਹਾਡੇ ਚਿਹਰੇ ਤੇ ਫਿਰ ਆਉਂਦਾ ਹੈ ਉਹ ਅਕਹਿ ਹੈ, ਉਹਨੂੰ ਕਿਹਾ ਨਹੀਂ ਜਾ ਸਕਦਾ। ਸੋ ਅਸੀਂ ਉਸ ਲੀਹ ਤੇ ਤੁਰਨਾ ਹੈ ਜਿਹੜੀ ਲੀਹ ਸਾਡੀ 1849 'ਚ ਟੁੱਟੀ ਸੀ। ਜਿੱਦਾਂ ਦੀ ਚੜ੍ਹਦੀ ਕਲਾ ਸਾਡੀ 1849 'ਚ ਟੁੱਟੀ ਸੀ, ਉਹੋ ਹੀ ਚੜ੍ਹਦੀ ਕਲਾ 'ਚ ਅਸੀਂ ਦੁਬਾਰਾ ਜਿਹੜਾ ਵਾ ਆਉਣਾ ਹੈ ਸੰਗਤਾਂ ਨੇ। ਹੁਣ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਲੰਗਰ ਤਿਆਰ ਹੈ, ਪ੍ਰਸ਼ਾਦਾ ਛਕ ਲਓ ਤੇ ਆਪੋ ਆਪਣੇ ਘਰਾਂ ਨੂੰ ਚਾਲੇ ਪਾਉਣੇ ਨੇ। ਹੁਣ ਘਰ ਸਾਡਾ ਵੈਸੇ ਇਹ ਹੈ, ਹੁਣ ਉਹਨਾਂ ਘਰਾਂ ਨੂੰ ਜਾਣਾ ਪੈਣਾ ਹੈ ਜਿਨ੍ਹਾਂ 'ਚ ਜੰਮੇ ਪਲੇ ਸੀ ਕਦੇ। ਉਹਨਾਂ ਨੂੰ ਫਤਿਹ ਬੁਲਾ ਦਿਓ ਘਰ ਜਾ ਕੇ ਵੀ ਕੋਈ ਪਤਾ ਨਹੀਂ ਸਤਿਗੁਰ ਸੱਚੇ ਪਾਤਸ਼ਾਹ ਦਾ ਕਦੋਂ ਬੁਲਾਵਾ ਆ ਜੇ, ਕਦੋਂ ਸੀਸ ਤਲੀ ਦੇ ਧਰ ਕੇ ਸਾਨੂੰ ਜਾਣਾ ਪਵੇ। ਤੇ ਘਰਦਿਆਂ ਨੂੰ ਸਮਝਾ ਦਿਓ ਵੀ ਸਾਨੂੰ ਰੋਕਣਾ ਨਹੀਂ, ਕਿਉਂਕਿ ਗੁਰੂ ਤੇ ਮਾਰਗ ਤੇ ਜਾਣ ਤੋਂ ਜਿਹੜਾ ਮਨੁੱਖ ਰੋਕਦਾ ਉਹਦੇ ਨਾਲ ਰਿਸ਼ਤਾ ਸਾਡਾ ਕੋਈ ਨਹੀਂ। ਇਹ ਗੱਲ ਸਤਾਈ ਤਰੀਕ ਨੂੰ ਬਾਬਾ ਮੇਜਰ ਸਿੰਘ ਸੋਢੀ ਜਿਹੜੇ ਨੇ, ਜਿਨ੍ਹੇ ਅਸਾਈ ਪਾਸਟਰਾਂ ਦਾ ਪਖੰਡ ਰੋਕਿਆ ਸੀ, ਜਿਨ੍ਹਾਂ ਨੇ ਪਾਸਟਰਾਂ ਨੂੰ ਚਮਤਕਾਰ ਦਿਖਾਇਆ ਸੀ ਛੋਟਾ ਜਿਹਾ ਇੱਕ, ਉਹਨਾਂ ਨੇ ਹੁਣ 27 ਤਰੀਕ ਨੂੰ ਪੰਜਾਬ ਬੰਦ ਦਾ ਕੋਈ ਸੱਦਾ ਦਿੱਤਾ ਪਾਸਟਰਾਂ ਨੇ। ਇਹਨਾਂ ਦਾ ਕੰਮ ਇਹ ਆ ਵੀ ਕੱਲ ਦੀ ਭੂਤਨੀ ਸਿਵਿਆਂ 'ਚ ਅੱਧ ਨਾ। ਇਹਨਾਂ ਪੰਜਾਬ ਲਈ ਕਦੀ, ਪੰਜਾਬੀ ਦੀ ਕਹਾਵਤ ਹੈ ਵੀ ਵੱਡੀ ਉਂਗਲ ਤੇ ਨਹੀਂ ਮੂਤੇ ਅੱਜ ਤੱਕ ਇਹਨਾਂ ਨੇ। ਸੋ ਇਸ ਕਰਕੇ ਇਹਨਾਂ ਲੋਕਾਂ ਦਾ ਕੋਈ ਦਾਅਵਾ ਨਹੀਂ ਪੰਜਾਬ ਦੇ ਉੱਤੇ, ਇਹ ਪ੍ਰਚਾਰ ਕਰਨ, ਪਰ ਜੇ ਇਹ ਪਖੰਡ ਕਰਦੇ ਨੇ ਕਿਤੇ, ਹਰ ਸਿੱਖ ਦਾ ਫਰਜ਼ ਹੈ ਇਹਨਾਂ ਦਾ ਵਿਰੋਧ ਕਰਨਾ। ਬਾਬੇ ਮੇਜਰ ਸਿੰਘ ਸੋਢੀ ਦਾ ਬਹੁਤ ਬਹੁਤ ਧੰਨਵਾਦ ਹੈ, ਪਹਿਲਾਂ ਰੋਕਿਆ। ਹੁਣ ਜੇ ਇਹ ਇਕੱਠੇ ਹੋ ਕੇ ਕਹਿਣਗੇ ਵੀ ਸਿੱਖਾਂ ਨੂੰ ਘੇਰਨਾ ਹੈ ਤੇ ਇਹਨਾਂ ਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪਊਗਾ। ਦੇਖੋ 29 ਤਰੀਕ ਨੂੰ ਸਿੰਘ ਨੇ, ਇਹਨਾਂ ਨੇ ਬਾਬਾ ਦੀਪ ਸਿੰਘ ਨਿਵਾਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬੱਸਾਂ ਤੋਰਨੀਆਂ ਨੇ ਪਿੰਡ ਰੋਡੇ ਵਾਸਤੇ, ਤੇ ਬਹਾਨਾ ਨਾ ਬਣਾਇਆ ਵੀ ਸਾਡੇ ਕੋਲ ਸਾਧਨ ਕੋਈ ਨਹੀਂ ਸੀ ਆਉਣ ਦਾ। ਜਿਹੜੇ ਆਉਣ ਵਾਲੇ ਸੀ ਉਹ ਮੋਟਰਸਾਈਕਲਾਂ ਤੇ ਆ ਕੇ ਤੁਰ ਕੇ ਵੀ ਆ ਜਾਣਾ ਉਹਨਾਂ ਨੇ, ਪਰ ਤੁਹਾਡੇ ਲਈ ਬੱਸਾਂ ਖੜੀਆਂ ਨੇ। 29 ਤਰੀਕ ਨੂੰ ਪਹੁੰਚਣਾ ਹੈ। ਮੈਨੂੰ ਚਿਹਰੇ ਯਾਦ ਨਹੀਂ ਤੇ ਜਿਹੜੇ 29 ਨੂੰ ਆਏ ਬਾਅਦ 'ਚ ਆ ਕੇ ਤੇ ਮੈਂ ਘੇਰ ਲੈਣੇ ਜੇ ਬਾਅਦ 'ਚ। ਤੇ ਮੀਡੀਆ ਦਾ ਵੀ ਮੀਡੀਆ ਦਾ ਖਾਸ ਕਰਕੇ ਧੰਨਵਾਦ ਹੈ, ਤੁਸੀਂ ਸਬਰ ਕੀਤਾ। ਸਾਡਾ ਕਿਤੇ ਇੱਧਰ ਉੱਧਰ ਕਰਦਿਆਂ ਤੁਹਾਨੂੰ ਧੱਕਾ ਮੁੱਕੀ ਹੋ ਗਈ ਵੀ ਮਾੜੀ ਮੋਟੀ, ਉਹਦੇ ਲਈ ਖਿਮਾ ਦੇ ਜਾ ਚੁੱਕਿਆ। ਪੰਜਾਬ ਦੇ ਲਈ, ਪੰਥ ਦੇ ਲਈ ਡਟ ਕੇ ਹਮਾਇਤ ਕਰਦੇ ਰਹੋ, ਸੱਚ ਦੀ ਬਾਤ ਪਾਉਂਦੇ ਰਹੋ, ਸੱਚੀਆਂ ਖਬਰਾਂ ਲਾਉਂਦੇ ਰਹੋ, ਉਹਨਾਂ ਚਿਰ ਤੁਹਾਡੇ ਹਮਾਇਤੀ ਰਵਾਂਗੇ। ਇੰਨੀਆਂ ਕਿ ਬੇਨਤੀਆਂ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਡੇ ਨਾਲ ਪਿਆਰਿਓ, ਇੱਕ ਬੇਨਤੀ ਕਰਨੀ ਜ਼ਰੂਰੀ ਹੈ। ਜਿਹੜੇ ਸਾਡੇ ਨਾਲ ਆਏ ਸੀ, ਸਤਿ ਸ੍ਰੀ ਅਕਾਲ ਜੀ ਪੁੱਤ, ਜਿਹੜੇ ਸਾਡੇ ਨਾਲ ਜਥੇ 'ਚ ਆਏ ਸੀ ਪਿੰਡੋਂ ਜੱਲੂਪੁਰ ਖੈੜੇ ਤੋਂ ਇੱਕ ਬੱਸ ਆਈ ਹੈ, ਉਹ 'ਚ ਜਿਹੜੇ ਬਹਿ ਕੇ ਆਏ ਆ ਉਹ ਗਵਾਚੇ ਨਾ ਰਿਓ। 8:30 ਵਜੇ ਬੱਸ ਤੁਰ ਪੈਣੀ ਹੈ, ਛੱਡ ਜਾਣਾ ਜੇ ਇੱਥੇ ਤੁਹਾਨੂੰ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਵਾਸਤੇ ਸ਼ਾਂਤੀ ਬਣਾਈ ਰੱਖੋ ਜੀ। ਕੁਝ ਮੁਸਲਿਮ ਵੀਰ ਆਏ ਆ, ਇਹ ਉਹ ਲੋਕ ਨੇ ਜਿਹੜੇ ਸਾਈ ਮੀਆਂ ਮੀਰ ਵਾਂਗ ਸਿੱਖੀ ਦੇ ਨਾਲ ਚੱਲਦੇ ਆਏ ਨੇ। ਸੋ ਉਹ ਸ਼੍ਰੀ ਸਾਹਿਬ ਲੈ ਕੇ ਭਾਈ ਸਾਹਿਬ ਵਾਸਤੇ ਆਏ ਨੇ, ਉਹਨਾਂ ਨੇ ਵੀ ਸਨਮਾਨ ਕਰਨਾ। ਉਹਨਾਂ ਨੂੰ ਬੇਨਤੀ ਆ,
ਸਿੰਘ ਖੜੇ ਆ ਕਿੱਥੇ ਕਿੱਥੇ ਸੋ ਜਿਹੜੇ ਵੀਰ ਮੁਸਲਮਾਨ ਭਰਾ ਆਪਣੇ ਦੇਖੋ ਧਰਮ ਸਾਰਿਆਂ ਦੇ ਮੁਬਾਰਕ ਨੇ ਸੋ ਜੇ ਪਿਆਰ ਦੇ ਨਾਲ ਸਨਮਾਨ ਲੈ ਕੇ ਆਏ ਆ ਤੁਸੀਂ ਇਹ ਵੀਰ ਬਾਈ ਜੀ ਵਾਸਤੇ ਸਨਮਾਨ ਲੈ ਕੇ ਆਏ ਨੇ ਮੜੇ ਤਾਂ ਗੱਲ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਹੁਣ ਜੀ ਪ੍ਰੋਗਰਾਮ ਦੀ ਸਮਾਪਤੀ ਆ ਜਿੰਨੇ ਵੀ ਗੁਰਸਿੱਖ ਸੰਗਤਾਂ ਆਈਆਂ ਹਾਂਜੀ ਸੋ ਪ੍ਰੈਸ ਕਾਨਫਰੰਸ ਵਾਲੇ ਵੀਰ ਜਿਹੜੇ ਕਾਨਫਰੰਸ ਹਾਲ ਚ ਆ ਜਾਓ ਇੱਥੇ ਆਪਣਾ ਭੀੜ ਭੜੱਕੇ 'ਚ ਗੱਲਬਾਤ ਨਹੀਂ ਹੋਣੀ ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੈ ਕਾਨਫਰੰਸ ਹਾਲ ਚ ਆ ਜਾਓ ਕਿੱਧਰ ਸੰਗਤ ਨੂੰ ਬੇਨਤੀ ਹੈ ਮੈਨੂੰ ਲੰਘ ਲੈਣ ਦਿਓ ਮੈਂ ਮਿਸ਼ਨ ਤੇ ਜਾਣਾ ਹੁਣ ਹੈਂ ਐਂ ਦੀ ਉੱਤਰ ਜਾ